ਤਸਵੀਰਾਂ ਤੁਹਾਨੂੰ ਮਾਨਸਾ ਤੋਂ ਦਿਖਾ ਰਹੇ ਹਾਂ। ਇੰਡੋਜ਼ ਟੀਵੀ ਤੇ ਲਗਾਤਾਰ ਲੱਗੇ ਹੋਏ ਆ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰ ਇੱਕ ਮਾਨਸਾ ਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਹੋਇਆ, ਜਿੱਥੇ ਵੱਡੇ ਇਕੱਠ ਦੇ ਵਿੱਚ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਕਾਫੀ ਨੌਜਵਾਨ, ਕਾਫੀ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚੇ ਨੇ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਾਫੀ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਪਹੁੰਚੀਆਂ ਨੇ ਤੇ ਹੋਰ ਲੋਕ ਵੀ ਜਿਹੜੇ ਕਿ ਇੱਥੇ ਪਹੁੰਚੇ ਨੇ। ਅਸੀਂ ਅੱਗੇ ਚੱਲ ਕੇ ਤਸਵੀਰਾਂ ਜਿਹੜੀਆਂ ਕਿ ਤੁਹਾਨੂੰ ਦਿਖਾਵਾਂਗੇ ਤਾਂ ਕਿ ਅੱਜ ਪ੍ਰਵਿੰਦਰ ਸਿੰਘ ਝੋਟਾ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਸੀ ਲਗਾਤਾਰ, ਤਾਂ ਉਸ ਨੂੰ ਲੈ ਕੇ ਕਾਫੀ ਕੁਝ ਆ ਜਿਹੜਾ ਕਿ ਉਹ ਵਾਇਰਲ ਹੋਇਆਗਾ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਬਹੁਤ ਕੁਝ ਆ ਜਿਹੜਾ ਕਿ ਤੁਹਾਨੂੰ ਸਾਂਝਾ ਕਰਾਂਗੇ। ਬਾਈ, ਨੰਗਲ ਦੇ ਵਿੱਚੋਂ ਆਏ ਹੋ ਤਾਂ ਜਿਹੜੀਆਂ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਨੇ। ਅੱਜ ਕੀ ਕੁਝ ਆ ਜਿਹੜਾ ਕਿ ਇੱਥੇ ਸਾਹਮਣੇ ਨਿਕਲਿਆ ਹੈਗਾ? ਬਾਈ, ਅੱਜ ਤੁਸੀਂ ਇਕੱਠ ਦੇਖ ਕੇ ਤੁਹਾਨੂੰ ਆਪ ਨੂੰ ਪਤਾ ਲੱਗ ਹੀ ਗਿਆ ਹੋਣਾ, ਹੈ ਨਾ। ਇਹ ਮੈਂ ਤਾਂ ਇਸ ਨੂੰ ਇੱਕ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਸਮਝਦਾ। ਠੀਕ ਹੈ ਬਾਈ, ਜਿਹੜੇ ਨੌਜਵਾਨ, ਜਿਹੜੇ ਬਜ਼ੁਰਗ ਇੱਥੇ ਆਏ ਆ, ਉਹਨਾਂ ਦੇ ਬਾਈ ਅੰਦਰੋਂ ਜ਼ਮੀਰ ਜਾਗੇ ਆ। ਅੱਜ ਇੱਥੇ ਜਿਹਦੀਆਂ ਜ਼ਮੀਰਾਂ ਜਾਗੀਆਂ ਹੋਈਆਂ ਉਹ ਲੋਕ ਪਹੁੰਚੇ ਆ। ਸਾਰਿਆਂ ਨੂੰ ਪਤਾ ਕਿ ਕੀ ਹਾਲਤ ਆ ਪੰਜਾਬ ਦੀ, ਨਸ਼ੇ ਨਾਲ ਕੀ ਹਾਲਾਤ ਹੋ ਚੁੱਕੇ ਆ। ਸਾਰਿਆਂ ਨੂੰ ਪਤਾ। ਜਿਹੜੇ ਬੰਦੇ ਇੱਥੇ ਪਹੁੰਚੇ ਆ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਾਈ। ਬਈ, ਜੇ ਹਾਲਾਤਾਂ ਦੀ ਗੱਲ ਕਰੀ ਜਾਵੇ, ਪ੍ਰਵਿੰਦਰ ਸਿੰਘ ਝੋਟੇ ਵਰਗੇ ਨੌਜਵਾਨ ਤੇ ਪਰਚਾ ਦਰਜ ਕਰ ਦਿੱਤਾ ਗਿਆ ਜਿਹੜਾ ਨਸ਼ਿਆਂ ਦੇ ਖਿਲਾਫ ਬੋਲਦਾ ਸੀ, ਪਰ ਸਰਕਾਰ ਕਹਿੰਦੀ ਅਸੀਂ ਨਸ਼ਿਆਂ ਨੂੰ ਨੱਥ ਪਾ ਰਹੇ ਹਾਂ, ਠੱਲ ਪਾ ਰਹੇ ਹਾਂ। ਬਾਈ ਜੀ, ਕੋਈ ਇੱਥੇ ਠੱਲ ਨਹੀਂ ਪੈ ਰਹੀ। ਪਹਿਲਾਂ ਆਪਾਂ ਅਕਾਲੀਆਂ ਨੂੰ ਮਾੜਾ ਕਹਿੰਦੇ ਰਹੇ ਕਿ ਉਹ ਚਿੱਟਾ ਲੈ ਕੇ ਆਏ। ਉਸ ਤੋਂ ਬਾਅਦ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ। ਠੀਕ ਹੈ ਜੀ, ਆਪਾਂ ਉਹਨਾਂ ਨੂੰ ਵੀ ਥੱਲੇ ਲਾਇਆ। ਉਹਨਾਂ ਦੋਨੇ ਪਾਰਟੀਆਂ ਨੂੰ ਥੱਲੇ ਲਾ ਕੇ ਆਪਾਂ ਇੱਕ ਤੀਜੀ ਪਾਰਟੀ ਚੁਣੀ ਸੀ ਬਾਈ। ਉਹਦਾ ਆਪਾਂ ਨੂੰ ਆਪਾਂ ਦੇਖ ਹੀ ਰਹੇ ਹਾਂ ਅੱਜ ਵੀ ਆਪਾਂ ਨੂੰ ਕਿੰਨਾ ਕੁ ਉਹਨਾਂ ਦਾ ਰਿਜ਼ਲਟ ਮਿਲਿਆ। ਪਿਛਲੇ 10 ਸਾਲਾਂ ਦੇ ਵਿੱਚ ਅਸੀਂ ਚਿੱਟਾ ਨਹੀਂ ਦੇਖਿਆ ਸੀ। ਜਿਹੜਾ ਆਹ ਸਾਲ 2 ਸਾਲ ਦੇ ਵਿੱਚ ਛੋਟਾ ਜਿਹਾ ਬੱਚਾ ਫੜ ਲਓ ਜਿਹਤੇ ਤੁਹਾਨੂੰ ਇਹ ਲੱਗਦਾ ਕਿ ਹਾਂ ਇਹ ਚਿੱਟਾ ਪੀਂਦਾ ਹੈ, ਉਹਦੀ ਜੇਬ 'ਚੋਂ ਬਾਈ ਜੀ ਪੂੜੀ ਨਾ ਨਿਕਲੇ, ਆਪਾਂ ਮੇਰੇ ਸਿਰ 'ਚ 20 ਛਿੱਤਰ ਮਾਰਿਓ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਜਵਾਨੀ ਲਗਾਤਾਰ ਪ੍ਰਵਾਸ ਕਰ ਰਹੀ ਆ, ਪਰ ਫਿਰ ਪੰਜਾਬ ਦੇ ਵਿੱਚ ਐਡੇ ਵੱਡੇ ਇਕੱਠ ਹੋ ਰਹੇ ਨੇ, ਪੰਜਾਬ ਦੇ ਲੋਕ ਫਿਰ ਸਮਝਾ ਰਹੇ ਨੇ, ਪਰ ਪੰਜਾਬ ਦੀ ਜਵਾਨੀ ਸਮਝਣ ਨੂੰ ਤਿਆਰ ਨਹੀਂ। ਬਾਈ ਜੀ, ਪੰਜਾਬ ਦੀ ਜਵਾਨੀ ਨੂੰ ਲਾ ਹੀ ਇਸ ਪਾਸੇ ਰੱਖਿਆ। ਸਾਡੇ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਸਰਕਾਰਾਂ ਕੋਲ। ਜੇ ਬਾਈ ਜੀ ਚਿੱਟਾ ਖਤਮ ਹੋ ਗਿਆ ਤੇ ਬਾਈ ਜੀ ਸਰਕਾਰਾਂ ਕੋਲ ਇੱਕ ਮੁੱਦਾ ਹੈ ਹੀ ਨਹੀਂ ਕੋਈ। ਉਹ ਵੋਟਾਂ ਆਪਾਂ ਤੋਂ ਕਿਹਦੇ ਨਾਮ ਤੇ ਲੈਣਗੇ ਬਾਈ? ਪਾਣੀਆਂ ਦੇ ਨਾਮ ਤੇ ਲੈਣਗੇ, ਸਾਨੂੰ ਚੰਗੇ ਫਸਲਾਂ ਦੇ ਰੇਟ ਦਿਵਾਉਣ ਦੇ ਨਾਮ ਤੇ ਲੈਣਗੇ। ਬਾਈ ਜੀ ਇਹਨਾਂ ਕੋਲ ਮੁੱਦਾ ਹੀ ਇੱਕ ਹੈ ਨਾ। ਇਹਨਾਂ ਕੋਲ ਇਹ ਮੁੱਦਾ ਹੀ ਤੁਹਾਨੂੰ ਚੰਗੇ ਐਜੂਕੇਸ਼ਨ ਦੇਵਾਂਗੇ, ਚੰਗੇ ਸਕੂਲ ਦੇਵਾਂਗੇ, ਚੰਗੇ ਮੈਡੀਕਲ ਕਾਲਜ ਦੇਵਾਂਗੇ। ਆ ਮਾਨਸਾ ਏਰੀਆ ਜਿੱਥੇ ਆਪਾਂ ਖੜੇ ਆ, ਤੁਸੀਂ ਇਹਦੇ ਵਿੱਚ ਬਾਈ ਜੀ ਇੱਕ ਵੀ ਕੋਈ ਮੈਡੀਕਲ ਕਾਲਜ ਨਹੀਂ, ਇੱਕ ਵੀ ਮੈਡੀਕਲ ਕਾਲਜ ਨਹੀਂ ਹੈਗਾ। ਠੀਕ ਹੈ, ਕੋਈ ਚੰਗਾ ਹਸਪਤਾਲ ਨਹੀਂ ਹੈਗਾ, ਕੋਈ ਚੰਗਾ ਵਧੀਆ ਕੋਈ ਯੂਨੀਵਰਸਿਟੀ ਨਹੀਂ ਜਿੱਥੇ ਬੱਚੇ ਪੜ੍ਹ ਸਕਦੇ ਹੋਣ। ਬਸ ਇੱਕੋ ਹੀ ਮੁੱਦਾ ਬਾਈ ਜੀ ਇੱਥੇ, ਇਹ ਅਸੀਂ ਨਸ਼ਾ ਖਤਮ ਕਰ ਦਿਆਂਗੇ। ਉਹ ਅੱਜ ਤੱਕ ਨਾ ਹੋਇਆ ਤੇ ਨਾ ਇਹਨਾਂ ਤੋਂ ਬਾਈ ਹੋਣਾ। ਜਿਹੜੇ ਨੌਜਵਾਨ ਕੋਈ ਇਸ ਨਸ਼ੇ ਨੂੰ ਖਤਮ ਕਰਨ ਦੇ ਲਈ ਪਹਿਲ ਕਦਮੀ ਕਰਦੇ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ। ਭਗਵੰਤ ਮਾਨ ਦੀ ਤਸਵੀਰ ਲੱਗੀ ਆ। 10 ਜੂਨ ਨੂੰ ਕਿਹਾ ਗਿਆ ਕਿ ਮਾਨਸਾ ਦੇ ਵਿੱਚ ਅਸੀਂ ਪੰਜਾਬ ਸਰਕਾਰ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦੇਵੇਗੀ, ਵਚਨਬੰਦ ਹੋਏਗੀ। ਇਹ ਕੀ ਸੁਵਿਧਾਵਾਂ ਦੇ ਕੇ ਗਈ ਹੈ ਜਿਹੜੀ 10 ਜੂਨ ਨੂੰ ਭਗਵੰਤ ਮਾਨ ਦੀ ਤਸਵੀਰ ਦੇ ਉੱਪਰ ਇੰਨਾ ਕੁਝ ਲਿਖਿਆ ਗਿਆ? ਇਹ ਇੱਥੋਂ ਲੱਗ ਜਾਓ, ਸਾਰੇ ਬਾਜ਼ਾਰ ਦਾ ਘੇੜਾ ਮਾਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਇਕੱਲੇ ਬੋਰਡਾਂ ਤੋਂ ਬਿਨਾਂ ਕੀ ਦੇ ਕੇ ਗਏ ਆ। ਪੂਰੇ ਮਾਨਸਾ ਜ਼ਿਲ੍ਹੇ ਨੂੰ ਪੂਰੀ ਹੋਲਡਿੰਗ ਨਾਲ ਭਰਿਆ ਹੋਇਆ, ਪੂਰੇ ਮਾਨਸਾ ਜ਼ਿਲ੍ਹੇ ਨੂੰ ਹੋਲਡਿੰਗ ਦੇ ਨਾਲ ਭਰਿਆ ਹੋਇਆ। ਇੱਥੇ ਜਿਹੜੇ ਇੱਕ ਦੋ ਨੌਜਵਾਨ ਝੋਟਾ ਵੀ ਆਇਆ ਸੀ ਗੱਲ ਕਰਨ ਦੇ ਲਈ, ਉਹਨੂੰ ਵੀ ਭਗਵੰਤ ਮਾਨ ਨੂੰ ਨਹੀਂ ਮਿਲਣ ਦਿੱਤਾ ਗਿਆ। ਜਿਹੜੇ ਕੋਈ ਨੌਜਵਾਨ ਇਸ ਤਰ੍ਹਾਂ ਦੀ ਗੱਲ ਕਰਨ ਆਉਂਦੇ ਆ ਬਾਈ ਜੀ, ਉਹਨਾਂ ਨੂੰ ਤਾਂ ਕੜਾ ਚੌਧਰੀ ਮੂਰੇ ਉਹ ਲੱਗਣੀ ਦਿੰਦੇ ਲਵੇ। ਬਾਕੀ ਆ ਤੁਸੀਂ ਦੇਖ ਲਓ, ਤੁਹਾਨੂੰ ਪਤਾ ਲੱਗ ਗਿਆ ਵਿਕਾਸ ਹੋਇਆ, ਤੁਹਾਨੂੰ ਦਿਖ ਹੀ ਰਿਹਾ ਹੋਊਗਾ ਪੂਰੀ ਸੜਕ ਦੇ ਉੱਪਰ। ਤੁਸੀਂ ਉਧਰੋਂ ਅੱਗੇੋਂ ਆਏ ਹੋਵੋਗੇ ਵੀ ਜਿੰਨੀ ਹੋਲਡਿੰਗ ਤੇ ਖਰਚਾ ਹੋ ਰਿਹਾ, ਮੈਂ ਕਹਿੰਦਾ ਉਨੇ ਦਾ ਹੜ੍ਹ ਪੀੜਤਾਂ ਨੂੰ ਦਿੱਤੇ ਹੁੰਦੇ ਬਾਈ, ਅੱਜ ਨੂੰ ਸਾਰੇ ਬੰਦ ਹੋ ਜਾਣੇ ਸੀ। ਪਰ ਉਹ ਤਾਂ ਕਹਿੰਦੇ ਅਸੀਂ ਕਰ ਰਹੇ ਹਾਂ, ਕਹਿੰਦੇ ਸਾਡੀ ਸਰਕਾਰ ਬਹੁਤ ਕੁਝ ਕਰ ਰਹੀ ਆ। ਘੱਗਰ ਕਹਿੰਦੇ ਇਸ ਵਾਰ ਨਹੀਂ ਚੜ੍ਹ ਕੇ ਆਊਗਾ। ਭਗਵੰਤ ਮਾਨ ਦੀਆਂ ਸਪੀਚਾਂ ਸੀ। ਆਹ ਤੁਸੀਂ ਦੇਖ ਲਓ ਬਾਈ ਕੀ ਹਾਲ ਹੋਇਆ ਪਿਆ। ਜਦੋਂ ਸਰਕਾਰ ਹੀ ਲੋਕਾਂ ਦੀ ਮੰਗਤੀ ਹੋ ਜੇ ਬਾਈ, ਉਹ ਸਰਕਾਰ ਤੋਂ ਆਪਾਂ ਆਸ ਕੀ ਰੱਖ ਸਕਦੇ ਹਾਂ? ਜਦੋਂ ਸਰਕਾਰ ਹੀ ਲੋਕਾਂ ਨੂੰ ਕਹਿ ਰਹੀ ਹੈ ਕਿ ਇੱਥੇ ਵੱਧ ਤੋਂ ਵੱਧ ਮਦਦ ਲਈ ਪਹੁੰਚੋ, ਇਹ ਕੰਮ ਬਾਈ ਜੀ ਲੋਕਾਂ ਦਾ ਹੁੰਦਾ ਸਰਕਾਰ ਤੋਂ ਮੰਗਣਾ, ਨਾ ਕਿ ਸਰਕਾਰ ਦਾ ਕੰਮ ਇਹ ਹੁੰਦਾ ਕਿ ਉਹ ਲੋਕਾਂ ਤੋਂ ਮਦਦ ਮੰਗੇ। ਬਾਈ ਜੀ ਲੋਕਾਂ ਨੇ ਤਾਂ ਆਪਣੀ ਬਾਹ ਲਾ ਹੀ ਰੱਖੀ ਹੈ। ਤੁਸੀਂ ਪਿਛਲੇ 1 ਮਹੀਨੇ ਉਹ ਦੇਖ ਰਹੇ ਹੋ, ਜਿਹਦਾ ਜਿੰਨਾ ਬਲ ਪੈਂਦਾ ਹੈ, ਰੋਟੀ ਦਾ, ਪਾਣੀ ਦਾ, ਲੰਗਰ ਦਾ, ਖਾਲੀ ਗੱਟਿਆਂ ਦਾ, ਟਰੈਕਟਰਾਂ ਦਾ, ਜਿੰਨਾ ਵੀ ਜਿਹਦਾ ਬਲ ਪੈਂਦਾ ਬਾਈ ਹਰ ਇੱਕ ਬੰਦਾ ਉਹਨਾਂ ਜ਼ੋਰ ਲਾ ਰਿਹਾ ਆਪਦਾ। ਪਰ ਸਰਕਾਰ ਕੀ ਕਰ ਰਹੀ ਆ? ਸਵਾਲ ਤਾਂ ਇੱਥੇ ਇਹ ਬਣਦਾ।
ਅਸੀਂ ਬਾਈ ਦੇ ਨਾਲ ਗੱਲ ਕੀਤੀ ਆ। ਬਾਈ ਹੋਰੇ ਉਹ ਸਨ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਨਸ਼ਾ ਬੰਦ ਕਰਨ ਦੀ ਗੱਲ ਕੀਤੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਅੱਜ ਸਾਂਝੀਆਂ ਕਰਾਂਗੇ, ਕਿਉਂਕਿ ਅਸੀਂ ਖੁਦ ਵੀ ਮਾਫੀ ਚਾਹਾਂਗੇ, ਥੋੜਾ ਜਿਹਾ ਲੇਟ ਹੋ ਗਿਆ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਨੂੰ, ਪਰ ਇਹ ਤਸਵੀਰਾਂ ਜਿੰਨੀਆਂ ਕੁ ਹੋ ਸਕੀਆਂ ਉਨੀ ਕੁ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਕਚਹਿਰੀਆਂ ਦੇ ਵਿੱਚ ਜਿਹੜਾ ਕਿ ਇੱਕ ਪ੍ਰਦਰਸ਼ਨ ਹੋ ਰਿਹਾ, ਇੱਕ ਪ੍ਰੋਟੈਸਟ ਹੋ ਰਿਹਾ ਕਚਹਿਰੀਆਂ ਦੇ ਲਾਗੇ, ਤਾਂ ਉਹ ਤਸਵੀਰਾਂ ਨੇ, ਉੱਥੋਂ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਜ਼ਰੀਏ ਕੀ ਕੁਝ ਸਾਹਮਣੇ ਆਉਂਦਾ ਤਾਂ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆ ਜਿਹੜਾ ਕਿ ਉਹ ਵੀ ਖੜਾ ਹੋਇਆ, ਪਰ ਨੌਜਵਾਨੀ ਇੱਥੇ ਵੱਧ ਚੜ ਕੇ ਜਿਹੜੀ ਕਿ ਪਹੁੰਚ ਰਹੀ ਆ। ਚੱਲਦੇ ਰਹੋ ਮਾੜਾ ਮਾੜਾ ਵਕੀਲ ਸਾਹਿਬ, ਐਡਵੋਕੇਟ ਸਾਹਿਬ ਕਹਿੰਦੇ ਅਸੀਂ ਵੀ ਕੁਝ ਬੋਲਣਾ ਕਿਉਂਕਿ ਭੀੜ ਬੜੀ ਹੋ ਜਾਣੀ ਆ। ਤੁਸੀਂ ਗੱਡੀ ਲਾ ਕੇ ਆ ਜਾਓ, ਆਪਾਂ ਕਰ ਲੈਂਦੇ ਅੰਦਰ ਗੱਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਾਫੀ ਕੁਝ ਜਿਹੜਾ ਕਿ ਸਾਹਮਣੇ ਬਿਆਨ ਹੋਣਾ, ਕਿਉਂਕਿ ਅੱਜ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਇੱਕੋ ਇੱਕ ਮੁੱਦਾ ਜਿਹੜਾ ਕਿ ਨਸ਼ੇ ਦਾ। ਕੋਈ ਵੀ ਸਰਕਾਰ ਹੋਵੇ, ਹਰ ਇੱਕ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਅਬੋਹਰ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆ ਜਾਓ ਉਰੇ ਆ ਜਾਓ, ਨੌਜਵਾਨ ਆ ਤਾਂ ਅਸੀਂ ਆਮ ਲੋਕਾਂ ਦੀ ਵੀ ਗੱਲ ਸੁਣਨੀ ਆ। ਅਸੀਂ ਕੋਈ ਵੱਡੇ ਚਿਹਰਿਆਂ ਨੂੰ ਨਹੀਂ ਫੜਨਾ। ਅੱਜ ਕਿੱਥੋਂ ਆਏ ਹੋ, ਕਿਹੜਾ ਇਲਾਕਾ ਪੈ ਜਾਂਦਾ, ਕਿੰਨਾ ਕੁ ਨਸ਼ਾ ਗਾ ਇਲਾਕੇ ਦੇ ਵਿੱਚ? ਆਪਾਂ ਜੀ ਫਤਿਹਗੜ੍ਹ ਸਾਹਿਬ ਤੋਂ ਆਏ ਜੀ। ਹਾਂਜੀ, ਤੇ ਅੱਜ ਕੱਲ੍ਹ ਦੇਖੋ ਜੀ ਹੁਣ ਚਿੱਟਾ ਸ਼ਰੇਆਮ ਵਿਕ ਰਿਹਾ ਜੀ। ਜਿਹੜਾ ਚਿੱਟਾ ਦੇਖ ਲਓ ਵੀ ਉਹ ਵੀ ਹੁਣ ਪਿੰਡਾਂ 'ਚ ਵੀ ਪਹਿਲਾਂ 10 ਘਰ ਵੇਚਦੇ ਸੀ, ਹੁਣ 15 ਘਰ ਵੇਚਣ ਲੱਗ ਗਏ ਜੀ, ਦੇਖ ਲਓ। ਹਾਂਜੀ, ਕਿੰਨਾ ਕੁ ਨਸ਼ਾ ਕਿੰਨਾ ਕੁ ਹੈਗਾ, ਜਿਹੜਾ ਨੌਜਵਾਨ ਕਿੰਨੇ ਕੁ ਜਿਹੜੇ ਕਿ ਓਵਰਡੋਜ਼ ਦੇ ਨਾਲ ਮਰ ਰਹੇ ਨੇ? ਓਵਰਡੋਜ਼ ਨਾਲ ਜੀ ਬਹੁਤ ਲੋਕ ਮਰ ਰਹੇ ਨੇ। ਦੇਖੋ ਜੀ ਪੰਜਾਬ ਵਿੱਚ ਜਿਹੜੀ ਦਿੱਲੀ ਹੈ, ਦਿੱਲੀ ਪੰਜਾਬ ਤੇ ਪੰਜਾਬ ਨੂੰ ਦੱਬਣ ਨੂੰ ਫਿਰਦੇ, ਮਤਲਬ ਵੀ ਦਿੱਲੀ ਪੰਜਾਬ ਜਿਹੜੀ ਦਿੱਲੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਤੇ ਉਹਨਾਂ ਨੇ ਕਬਜ਼ਾ ਕਰ ਲੈਣਾ ਮੈਨੂੰ ਲੱਗਦਾ ਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹੋਰ ਅੱਗੇ ਚੱਲ ਕੇ ਸਾਂਝੀਆਂ ਕਰਦੇ ਹਾਂ, ਕਿਉਂਕਿ ਆਮ ਲੋਕਾਂ ਦੀ ਆਵਾਜ਼ ਆ ਜਿਹੜੀ ਕਿ ਉਹ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਆਮ ਲੋਕਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਕੁਝ ਆ ਜਿਹੜਾ ਕਿ ਉਹ ਸਾਹਮਣੇ ਆ ਰਿਹਾ। ਨਾ ਅਸੀਂ ਲਗਾਤਾਰ ਕੋਸ਼ਿਸ਼ ਆ ਕਿ ਉਹਨਾਂ ਲੋਕਾਂ ਦੇ ਨਾਲ ਗੱਲ ਕੀਤੀ ਜਾਵੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਜਿਹੜੇ ਲੋਕ ਨੌਜਵਾਨ ਜਿਹੜੇ ਕਿ ਇੱਥੇ ਗੱਲ ਕਰ ਰਹੇ ਨੇ। ਤਾਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਛ ਹੈ ਜਿਹੜਾ ਕਿ ਅਜਿਹਾ ਬਿਆਨ ਹੋਣਾ। ਸੁਖੀ ਤਸਵੀਰ ਦਿਖਾ ਦੇ, ਸਾਰੇ ਪੰਡਾਲ ਦੀ ਤਸਵੀਰ ਦਿਖਾ ਦੇ। ਤਾਂ ਦਰਸ਼ਨਪਾਲ ਜੀ ਇੱਧਰ ਨੂੰ ਆਜੋ ਮਾੜਾ ਜਿਹਾ ਆਪਾਂ ਗੱਲ ਕਰ ਲਈਏ। ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਤਾਂ ਸਾਡੇ ਨਾਲ ਕਿਸਾਨ ਆਗੂ ਦਰਸ਼ਨਪਾਲ ਜੀ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਇੱਥੇ ਇਕੱਠ ਹੋਇਆ, ਇਕੱਠ ਦੇ ਵਿੱਚ ਕਾਫੀ ਕੁਝ ਸਾਹਮਣੇ ਆਇਆ। ਨੌਜਵਾਨ ਤੇ ਪਰਚਾ ਹੋ ਜਾਂਦਾ, ਲਗਾਤਾਰ ਧੱਕਾ ਕੀਤਾ ਜਾਂਦਾ। ਨੌਜਵਾਨ ਕਹਿੰਦਾ ਮੈਂ ਨਸ਼ਾ ਨਹੀਂ ਵਿਕਣ ਦੇਣਾ, ਪਰ ਫਿਰ ਵੀ ਨੌਜਵਾਨ ਨੂੰ ਡੋਪ ਟੈਸਟ ਦੇ ਵਿੱਚ ਸਾਹਮਣੇ ਲਿਆਂਦਾ ਜਾਂਦਾ। ਨਹੀਂ ਦੇਖੋ, ਡੋਪ ਟੈਸਟ ਕਿਹਨੇ ਕੀਤਾ, ਕਿਉਂ ਕਰਾਇਆ, ਉਹਦੇ ਪਿੱਛੇ ਮਨਸ਼ਾ ਹੀ ਗਲਤ ਹੈ। ਡੋਪ ਟੈਸਟ ਕਿਉਂ ਕਰਾਇਆ ਗਿਆ ਉਹਦਾ? ਜਿਹੜਾ ਨਸ਼ਾ ਐਕਚੁਅਲੀ ਨਸ਼ਿਆਂ ਦਾ ਵਪਾਰ ਐਡਾ ਬਲਕਿ ਵਿਸ਼ਾਲ ਹੈ, ਐਡਾ ਵੱਡਾ ਮਾਫੀਆ ਇਹ ਲੈ ਕੇ ਅਮਰੀਕਾ ਤੋਂ ਪੂਰੇ ਗਲੋਬ ਦੇ ਵਿੱਚ ਇਹਦਾ ਮਾਫੀਆ ਬਣਿਆ ਹੋਇਆ। ਮੈਕਸੀਕੋ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਕੋਲੰਬੀਆ ਹੋ ਗਿਆ, ਹਰ ਜਗ੍ਹਾ ਦੇ ਉੱਤੇ ਪੈਦਾਵਾਰ ਵੀ ਹੁੰਦੀ ਹੈ, ਉਹਨੂੰ ਰਿਫਾਈਨ ਕਰਕੇ ਡਿਫਰੈਂਟ ਜਿਹੜੇ ਨਸ਼ੇ ਤਿਆਰ ਕੀਤੇ ਜਾਂਦੇ ਨੇ। ਨੰਬਰ 1। ਨੰਬਰ 2, ਬਹੁਤ ਸਾਰੇ ਸਿੰਥੈਟਿਕ ਡਰੱਗਸ ਨੇ, ਜਿਨ੍ਹਾਂ ਜਿਹੜੇ ਸਿੰਥੈਟਿਕ ਡਰੱਗਸ ਨੇ ਉਹ ਮੋਰਫਿਨ ਟਾਈਪ, ਕੋਡੀਨ ਟਾਈਪ, ਡੀਆਕਸੀ ਪੌਕਸੀਫੀਨ ਵਗੈਰਾ, ਉਹ ਸਾਰੇ ਨੇ ਜਿਹੜੇ ਖੁੱਲ੍ਹੇਆਮ ਵਿਕ ਰਹੇ ਨੇ। ਬਲਕਿ ਬੈਨ ਹੋਣ ਦੇ ਬਾਵਜੂਦ ਵੀ ਨਹੀਂ ਵੇਚਣੇ। ਬਹੁਤ ਸਾਰੀਆਂ ਦੁਕਾਨਾਂ ਐਸੀਆਂ ਨੇ ਜਿਨ੍ਹਾਂ ਦੇ ਉੱਤੇ ਵੇਚੇ ਜਾਂਦੇ ਨੇ। ਲੋਕ ਨੇ ਜਿਹੜੇ ਉਹ ਕੁਦਰਤੀ ਨਸ਼ੇ ਜਦੋਂ ਨਹੀਂ ਮਿਲਦੇ ਤਾਂ ਉਹਦੀ ਪ੍ਰਸੰਗ ਦੇ ਵਿੱਚ ਉਹ ਫਿਰ ਸਿੰਥੈਟਿਕ ਖਰੀਦਣੇ ਸ਼ੁਰੂ ਕਰ ਦਿੰਦੇ ਨੇ। ਅਤੇ ਸਿੰਥੈਟਿਕ ਨਸ਼ਿਆਂ ਦਾ ਇੱਕ ਤਾਂ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ, ਮਹਿੰਗੇ ਬਹੁਤ ਨੇ, ਲੁੱਟ ਬਹੁਤ ਹੁੰਦੀ ਹੈ, ਅਤੇ ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਲੋਕ ਨੇ ਜਿਹੜੇ ਮਤਲਬ ਕਿ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ, ਫਾਈਨੈਂਸ਼ੀਅਲੀ ਲੋਕਾਂ ਦਾ ਕਚੁੰਬਰ ਨਿਕਲ ਜਾਂਦਾ। ਇਸ ਕਰਕੇ ਇਹ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਉਹਨਾਂ ਸਿੰਥੈਟਿਕ ਨਸ਼ੇ ਵੇਚਣ ਵਾਲੇ ਲੋਕਾਂ ਦੇ ਵਿਰੁੱਧ ਇੱਕ ਮੁਹਿੰਮ ਸੀ। ਉਸ ਮੁਹਿੰਮ ਦੇ ਵਿੱਚ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਨਾ ਮੈਂ ਜਾਣਦਾ ਕਿ ਜਿੰਨੇ ਦੁੱਧ ਵਾਲੇ ਡੈਰੀਆਂ ਵਾਲੇ ਨੇ ਉਹਨਾਂ ਤੋਂ ਵੀ ਮਹੀਨਾ ਜਾਂਦਾ, ਜਿੰਨੇ ਕਮਿਸ਼ਨ ਨੇ ਉਹਨਾਂ ਕੋਲੋਂ ਵੀ ਮਹੀਨਾ ਜਾਂਦਾ, ਜਿੰਨੇ ਕੋਈ ਵੀ ਇਸ ਕਿਸਮ ਦੇ ਪ੍ਰੋਡਕਸ਼ਨ ਜਾਂ ਵੇਚਣ ਵਾਲੇ ਨੇ ਮਹੀਨਾ ਇਕੱਠਾ ਕਰਦੇ ਨੇ ਏਜੰਟ ਨੇ ਜਿਹੜੇ। ਪ੍ਰਸ਼ਾਸਨ ਕਹਿੰਦਾ ਇੱਕ ਮੈਡੀਕਲ ਵਾਲੇ ਦੀ ਮਾਨਹਾਨੀ ਹੋ ਗਈ ਆ, ਇਸ ਕਰਕੇ ਇਹਦੇ ਤੇ ਪਰਚਾ ਦਰਜ ਕੀਤਾ। ਮੈਡੀਕਲ ਵਾਲੇ ਤੋਂ ਹਫ਼ਤਾ ਮੰਗਦਾ ਸੀ, ਇਸ ਕਰਕੇ ਪ੍ਰਵਿੰਦਰ ਸਿੰਘ ਝੋਟੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਨਹੀਂ ਦੇਖੋ, ਮੈਂ ਫਿਰ ਦੁਬਾਰਾ ਕਹਿ ਰਿਹਾ
ਕਿ ਇਹ ਇੱਕ ਇਸ ਕਿਸਮ ਦਾ ਸਿਸਟਮ ਹੈ ਜਿਹਦੇ ਵਿੱਚ ਗਲਤ ਕੰਮ ਹੈ ਜਿਹੜਾ ਉਹ ਰਾਜ ਸੱਤਾ ਖੁਦ ਕਰਾਉਂਦੀ ਹੈ। ਰਾਜ ਸੱਤਾ ਦੇ ਜਿਹੜੇ ਬਿਊਰੋਕਰੇਟ ਨੇ, ਉਹਨਾਂ ਦੇ ਟੈਕਨੋਕਰੇਟ ਨੇ। ਮੈਂ ਸਿਹਤ ਮਹਿਕਮੇ ਨਾਲ ਜੁੜਿਆ ਰਿਹਾ। ਸਿਹਤ ਮਹਿਕਮੇ ਦਾ ਤੁਸੀਂ ਕਦੇ ਐਨਾਲਿਸਿਸ ਕਰ ਲਿਓ, ਜਿਹੜੇ ਵੀ ਡਿਸਟ੍ਰਿਕਟ ਲੈਵਲ ਦੇ ਅਫਸਰ ਨੇ, DHO ਨੇ, ਡਿਸਟ੍ਰਿਕਟ ਫੈਮਿਲੀ ਪਲੈਨਿੰਗ ਆਫੀਸਰ ਨੇ, DIOs ਵਗੈਰਾ ਨੇ, ਸਾਰੇ ਜਿਹੜੇ ਨੇ ਮਹੀਨਾ ਦੁਕਾਨਦਾਰਾਂ ਤੋਂ ਲੈਂਦੇ ਨੇ। ਕੁਆਲਿਟੀ ਕੰਟਰੋਲ ਬਿਲਕੁਲ ਨਹੀਂ ਕਰਦੇ, ਉਹ ਕੁਆਲਿਟੀ ਦੇਖਦੇ ਨਹੀਂ। ਸਿਮਿਲਰਲੀ ਇਹ ਜਿਹੜੇ ਕਮਿਸ਼ਨ ਸ਼ਾਪ ਨੇ, ਡਰੱਗ ਇੰਸਪੈਕਟਰ ਨੇ, ਜਿਹੜੇ ਸਰਕਾਰੀ ਅਫਸਰ ਨੇ ਜ਼ਿਲ੍ਹਿਆਂ ਦੇ, ਉਹ ਮਹੀਨਾ ਲੈ ਕੇ ਇਹਨਾਂ ਨੂੰ ਸ਼ਰੇਆਮ 2 ਨੰਬਰ ਦਾ ਕੰਮ ਕਰਨ ਦਾ ਜਿਹੜਾ ਸਮਾਂ ਦਿੰਦੇ ਨੇ, ਇਹ ਵੇਚਦੇ ਨੇ ਤੇ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਬਰਬਾਦ ਹੁੰਦੀ ਹੈ। ਇਸ ਲਈ ਇਹ ਲੋਕਾਂ ਵੱਲੋਂ ਲੜਿਆ ਜਾ ਰਿਹਾ ਅੰਦੋਲਨ ਇਹੀ ਇੱਕ ਸਮੇਂ ਦੇਸ਼ 'ਚ ਜਿਹੜੀ ਇੱਕ ਤਰ੍ਹਾਂ ਦੀ ਕਹਿ ਲਓ ਕਿ ਲੋਕਾਂ ਦੇ ਵਿੱਚ ਇੱਕ ਚੇਤਨਤਾ ਪੈਦਾ ਕਰੂਗਾ। ਲੜਾਈ, ਜਨਤਾ ਦੀ ਲੜਾਈ ਜਦੋਂ ਬਣ ਜਾਂਦੀ ਹੈ ਕੋਈ, ਉਦੋਂ ਸਮਾਜ ਅਤੇ ਸਰਕਾਰ ਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਬਦਲਣਾ ਪੈਂਦਾ। ਜੋ ਨਸ਼ਿਆਂ ਦੀ ਲੜਾਈ ਅੱਜ ਮੈਂ ਇੱਥੇ ਵੀ ਕਹਿਣਾ ਚਾਹੁੰਦਾ ਵੀ ਇਕੱਲੀ ਮਾਨਸਾ ਦੀ ਨਹੀਂ, ਇਹ ਮਾਨਸਾ ਵਾਲਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹਨੂੰ ਮੁੱਦੇ ਨੂੰ ਚੱਕਿਆ, ਲੇਕਿਨ ਇਹ ਇਸ਼ੂ ਪੰਜਾਬ ਦੇ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਸਾਂਝਾ ਮਸਲਾ ਬਣਾ ਕੇ ਇਹਦੇ ਤੇ ਚਰਚਾ ਹੋਣੀ ਚਾਹੀਏ। ਸਰਕਾਰ ਬੈਠ ਕੇ ਲੋਕਾਂ ਦੇ ਨੁਮਾਇੰਦਿਆਂ ਨਾਲ ਗੱਲ ਕਰੇ ਔਰ ਅਸੀਂ ਹੱਲ ਸੁਝਾਵਾਂਗੇ ਕਿ ਇਹਦੇ ਹੱਲ ਕੀ ਨੇ। ਡਾਕਟਰ ਸਾਹਿਬ, ਤੁਹਾਡੇ ਉੱਪਰ ਬੜੇ ਸਵਾਲ ਉੱਠਦੇ ਨੇ। ਕਹਿੰਦੇ ਕਿ ਕਿਸਾਨ ਜਥੇਬੰਦੀਆਂ ਹਰੇਕ ਜਗ੍ਹਾ ਤੇ ਪਹੁੰਚ ਜਾਂਦੀਆਂ ਨੇ। ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਵੀ ਪਿਛਲੀ ਦਿਨਾਂ ਦੇ ਦੌਰਾਨ ਇੱਕ ਬਿਆਨ ਦਿੱਤਾ ਸੀ, ਕਹਿੰਦੇ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਹੈ ਕਹਿੰਦਾ ਇਹਨਾਂ ਕੋਲ ਧਰਨਾ ਲਾਉਣ ਦੀ। ਅੱਜ ਕੀ ਵਜ੍ਹਾ ਆ ਗਈ ਕਿ ਜਗ੍ਹਾ ਆ ਗਈ ਆ? ਜੇ ਇਹ ਵਜ੍ਹਾ ਵੀ ਠੀਕ ਹੈ, ਜਗ੍ਹਾ ਵੀ ਠੀਕ ਹੈ। ਦੇਖੋ, ਅਸੀਂ ਕਿਸਾਨਾਂ ਦੇ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਇੱਕ ਆਪਣੀ ਥਾਂ ਬਣਾਈ ਹੈ ਸਮਾਜ ਦੇ ਅੰਦਰ। ਅੱਜ ਲੋਕ ਵੀ, ਬਾਕੀ ਜਥੇਬੰਦੀਆਂ ਵੀ, ਬਾਕੀ ਤਬਕੇ ਵੀ ਕਿਸਾਨ ਜਥੇਬੰਦੀਆਂ ਤੋਂ ਕੁਛ ਆਸ ਕਰਦੇ। ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਫਰਜ਼ ਪੂਰਾ ਕਰ ਰਹੀਆਂ ਨੇ। ਇਹ ਜਗ੍ਹਾ ਤੇ ਵਜ੍ਹਾ ਵਾਲਾ ਜਿਹੜਾ ਦੋਸ਼ ਬਿਲਕੁਲ ਗਲਤ ਹੈ। ਇਹ ਕਿਸਾਨ ਜਥੇਬੰਦੀਆਂ ਅਗਰ ਗਲਤ ਜਗ੍ਹਾ ਚੁਣ ਕੇ ਬਿਨਾਂ ਕਿਸੇ ਵਜ੍ਹਾ ਤੋਂ ਲਾਉਂਦੇ ਹੋਣ, ਇਹ ਗਲਤ ਗੱਲ ਹੈ। ਇੱਦਾਂ ਕਹਿਣਾ ਕੋਈ ਫਾਇਦਾ ਨਹੀਂ। ਮੁੱਖ ਮੰਤਰੀ ਨੇ ਗਲਤ ਕਿਹਾ ਹੈ, ਭਗਵੰਤ ਮਾਨ ਉਹਨਾਂ ਨੂੰ ਸੋਚਣਾ ਚਾਹੀਦਾ। ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ, ਲੋਕਾਂ ਦੇ ਮੁੱਦਿਆਂ ਦੇ ਨਾਲ ਖੜਾ ਤੇ ਖੜਾ ਰਹੂਗਾ। ਇਸ ਕਰਕੇ ਵਜ੍ਹਾ ਵੀ ਸਹੀ ਹੈ ਤੇ ਜਗ੍ਹਾ ਵੀ ਸਹੀ ਹੈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਅੱਗੇ ਚੱਲ ਕੇ ਤੁਹਾਨੂੰ ਤਸਵੀਰਾਂ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਬਿਆਨ ਹੋਣਾ, ਕਿਉਂਕਿ ਅੱਜ ਇੱਕ ਵੱਡਾ ਇਕੱਠ ਆ ਜਿਹੜਾ ਕਿ ਮਾਨਸਾ ਦੇ ਵਿੱਚ ਸੱਦਿਆ ਗਿਆ। ਮਾਨਸਾ ਦੇ ਵਿੱਚ ਜੋ ਇਕੱਠ ਸੱਦਿਆ ਗਿਆ, ਉਸ ਇਕੱਠ ਦੇ ਵਿੱਚ ਗਵਾਹੀ ਭਰਦੇ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਲਗਾਤਾਰ ਉਹਨਾਂ ਤਸਕਰਾਂ ਦੇ ਖਿਲਾਫ ਡਟੇ ਰਵਾਂਗੇ ਜਿਹੜੇ ਤਸਕਰ ਨਸ਼ਾ ਵੇਚਦੇ ਨੇ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਕਾਫੀ ਕੁਝ ਆ ਜਿਹੜਾ ਕਿ ਉਹ ਸਾਂਝਾ ਕਰ ਰਹੇ ਹਾਂ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕਿਉਂਕਿ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਆਗੂਆਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕਰਾਉਣ ਦੀ ਜਿਹੜੀ ਕਿ ਗੱਲ ਕੀਤੀ ਜਾ ਰਹੀ ਆ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁਝ ਸਾਹਮਣੇ ਆ ਰਿਹਾ। ਸੰਵਿਧਾਨ ਦੇ ਬਾਰੇ ਲਿਖਿਆ ਗਿਆ ਸੀ ਕਿ ਜਿਹੜਾ ਭਾਰਤ ਦਾ ਸੰਵਿਧਾਨ ਉਹ ਠੋਸ ਵੀ ਹੈ ਤੇ ਲਚਕੀਲਾ ਵੀ ਹੈ। ਉਸ ਸਮੇਂ ਉਮਰ ਦੀ ਮੈਚੁਰਿਟੀ ਹੋਣ ਕਾਰਨ ਜਦੋਂ ਪ੍ਰੋਫੈਸਰ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਕਾਕਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ। ਅੱਜ ਗੱਲ ਉਹ ਸਮਝ ਦੇ ਵਿੱਚ ਆ ਗਈ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਤਾਂ ਸਾਡੇ ਨਾਲ ਕਾਕਾ ਸਿੰਘ ਕੋਡਾ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਬਈ ਥੋੜੀ ਸਾਈਡ ਦੇ ਦਿਓ, ਇੱਥੇ ਆ ਜਾਓ ਜੀ, ਇੱਥੇ ਆਜੋ ਆਵਾਜ਼ ਆਜੂ, ਸਾਰਾ ਕੁਝ ਗੁੰਡਾਗਰਦੀ ਕਰਨ ਵਾਲੇ ਲੋਕ ਬਲੈਕ ਮਾਰਕੀਟੀਏ। ਕੋਡਾ ਸਾਹਿਬ, ਅੱਜ ਸੰਵਿਧਾਨ ਉਹਨਾਂ ਲਈ ਲਚੀਲਾ ਹੈ। ਸਿਆਸਤ ਬੜੀ ਗੁੱਝੀ ਹੋ ਗਈ ਆ। ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਂਦੇ ਨੇ, ਕਿਸੇ ਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ, ਕਿਸੇ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਜਾਂਦਾ। ਅੱਜ ਦੇ ਹਾਲਾਤ ਕੀ ਕਹਿੰਦੇ ਨੇ? ਦੇਖੋ, ਹਾਲਾਤ ਨੌਜਵਾਨ ਮਰਨੇ ਸ਼ੁਰੂ ਹੋ ਗਏ। ਸਾਡੇ ਵੀਰ ਪ੍ਰਵਿੰਦਰ ਸਿੰਘ ਇਸ ਜਿਹੜਾ ਵਰਗ ਕੋਈ ਬਚਿਆ ਹੀ ਨਹੀਂ ਇਸ ਦਰਿਆ ਤੋਂ। ਜਿਵੇਂ ਮੈਨੂੰ ਲੱਗਦਾ ਵੀ ਇੱਕ ਛੋਟਾ ਜਿਹਾ ਹਿੱਸਾ ਸੀ ਪੰਜਾਬ ਦੇ ਹਰੇਕ ਪਾਸੋਂ ਮਾਰ ਪੈ ਰਹੀ ਹੈ। ਚਾਹੇ ਉਹ ਹੜ੍ਹ ਪੀੜਤਾਂ ਪਾਣੀ ਵਾਲੀ ਮਾਰ ਪੈ ਰਹੀ ਹੈ, ਚਾਹੇ ਉਹ ਨਸ਼ਿਆਂ ਵਾਲੀ ਜਿਹੜੀ ਮਾਰ ਪੈ ਰਹੀ ਹੈ। ਉਹ ਤੇ ਜੋ ਨੌਜਵਾਨਾਂ ਨੇ ਬੀੜਾ ਚੁੱਕਿਆ ਅੱਜ ਉਹ ਵਾਕਈ ਹੀ ਠੀਕ ਹੈ। ਸਰਕਾਰ ਉਸ ਮੂਵਮੈਂਟ ਨੂੰ ਦਬਾਉਣਾ ਚਾਹੁੰਦੀ ਹੈ। ਬਚਿਆ ਕਿਹਦਾ? ਸਿਆਸਤਦਾਨ ਦਾ ਬੱਚਾ ਨਹੀਂ ਬਚਿਆ, ਪੁਲਿਸ ਵਾਲਿਆਂ ਦਾ ਬੱਚਾ ਨਹੀਂ ਬਚਿਆ, ਪਟਵਾਰੀਆਂ ਦਾ ਨਹੀਂ। ਮੈਨੂੰ ਤਾਂ ਕੋਈ ਗਨਾਵੇ ਵੀ ਨਸ਼ਾ ਹੈ ਹੀ ਨਹੀਂ। ਤਕਰੀਬਨ ਸਾਰੇ ਘਰਾਂ ਦੇ ਵਿੱਚ ਘਰ ਕਰ ਗਿਆ ਨਸ਼ਾ। ਉਸ ਦੀ ਤਹਿਤ ਅੱਜ ਜਿਹੜੇ ਪੰਜਾਬ ਦੇ ਲੋਕ ਮਾਨਸਾ 'ਚ ਇਕੱਠੇ ਹੋਏ ਨੇ। ਅਸੀਂ ਜਿਹਦੇ ਤੋਂ ਇਹ ਨੌਜਵਾਨ ਉਹ ਗ੍ਰਿਫਤਾਰ ਹੋਇਆ,
ਜਿੱਦੇ ਤੋਂ ਪ੍ਰਸ਼ਾਸਨ ਦੇ ਬਿਆਨ ਆਉਣੇ ਸ਼ੁਰੂ ਹੋਏ ਨੇ ਕਿ ਇਸ ਨੌਜਵਾਨ ਨੇ ਕਾਨੂੰਨ ਆਪਦੇ ਹੱਥ 'ਚ ਲੈਤਾ ਹੈ, ਤਾਂ ਜਿਹੜੇ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾਉਣਾ ਉਹ ਆਗਿਆ ਨਹੀਂ ਦਿੰਦਾ। ਠੀਕ ਹੈ, ਵਾਕਿਆ ਹੀ ਨਹੀਂ ਆਗਿਆ ਦਿੰਦਾ, ਪਰ ਪੁਲਿਸ ਕਿੱਥੇ ਸੀ? ਜਿਹੜਾ ਨੌਜਵਾਨਾਂ ਨੂੰ ਇਹ ਕੰਮ ਕਰਨਾ ਪਿਆ, ਕਿਉਂ ਕਰਨਾ ਪਿਆ? ਲੋਕਾਂ ਨੂੰ ਪੁਲਿਸ ਨੇ ਫੜਨਾ ਸੀ, ਪੁਲਿਸ ਤਾਂ ਨਾਲ ਜਾ ਕੇ ਖੜਦੀ ਹੈ। ਤਾਂ ਇਹਦੇ ਨਾਲ ਇਹੋ ਜਿਹੀ ਮੂਵਮੈਂਟ ਦੇ ਨਾਲ ਜਦੋਂ ਇਹ ਮੂਵਮੈਂਟ ਵਧੀ, ਅਸੀਂ ਉਹਦੀ ਮੀਟਿੰਗ ਕਰਕੇ ਆਏ ਹਾਂ। 17 ਨੂੰ ਇੱਥੇ ਨਾਨਕ ਸਿੰਘ ਨੂੰ ਮੰਗ ਪੱਤਰ ਵੀ ਦਿੱਤਾ, ਖੁਦ ਪੰਜਾਬ ਸਰਕਾਰ ਨੂੰ, ਕਿ ਮੁੱਖ ਮੰਤਰੀ ਦੇ ਕਹਿਣ ਤੇ ਬੰਦੇ ਫੜੇ ਆ ਜਾਂ ਨਾਨਕ ਸਿੰਘ ਕਹੇ ਵੀ ਐਸਐਸਪੀ ਦੇ ਕਹਿਣ ਤੇ ਫੜੇ। ਇਹ ਇਦਾਂ ਕਿਉਂ ਹੁੰਦਾ? ਕਿਉਂਕਿ ਪੁਲਿਸ ਵਾਲਿਆਂ ਦੇ ਬੱਚੇ ਵੀ ਤੁਸੀਂ ਕਿਹਾ ਕਿ ਲਪੇਟ ਦੇ ਵਿੱਚ ਆ ਨਸ਼ੇ ਦੇ ਵਿੱਚ, ਪਰ ਪੁਲਿਸ ਵਾਲੇ ਉਹਨਾਂ ਨੂੰ ਚੁੱਕ ਰਹੇ ਨੇ। ਪੁਲਿਸ ਵਾਲੇ ਕਿਉਂ ਚੁੱਕ ਰਹੇ ਨੇ ਜੇਕਰ ਪੁਲਿਸ ਵਾਲਿਆਂ ਦੇ ਬੱਚੇ ਨਸ਼ੇ ਦੀ ਲਪੇਟ 'ਚ ਆ? ਦੇਖੋ, ਪੁਲਿਸ ਵਾਲਿਆਂ ਨੂੰ ਸੋਚਣਾ ਪੈਣਾ। ਠੀਕ ਹੈ, ਮਜਬੂਰੀ ਹੈ ਨੌਕਰੀ ਕਰਨੀ, ਪਰ ਬੱਚਾ ਬਚਾਉਣਾ ਵੀ ਮਾਂ ਪਿਓ ਦਾ ਫਰਜ਼ ਬਣਦਾ ਨਾ। ਭਾਵੇਂ ਉਹ ਪੁਲਿਸ ਵਾਲਾ, ਭਾਵੇਂ ਕੋਈ ਮਜ਼ਦੂਰ ਵਰਗ ਚੋਂ ਹੈ, ਭਾਵੇਂ ਕਿਸਾਨੀ ਵਰਗ ਚੋਂ ਹੈ, ਜਿਹੜਾ ਵੀ ਪਿਓ ਕਿਤੇ ਵੀ ਸੰਸਥਾ 'ਚ ਕੰਮ ਕਰਦਾ ਹੈ, ਪਰ ਉਹਨੂੰ ਆਪਦਾ ਫਰਜ਼ ਆਪਦੇ ਬੇਟਾ ਨੂੰ ਬਚਾਉਣ ਵਾਸਤੇ ਤਾਂ ਕਰਨਾ ਚਾਹੀਦਾ ਹੈ। ਮੈਨੂੰ ਇਹ ਲੱਗਦਾ ਜਿਹੜੀ ਪੁਲਿਸ ਵਾਲੀ ਗੱਲ ਆ ਰਹੀ ਹੈ, ਪੁਲਿਸ ਵਾਲਿਆਂ ਨੂੰ ਰੋਲ ਆਪਦੇ ਪਿਓ ਵਾਲਾ ਨਿਭਾਉਣਾ ਚਾਹੀਦਾ ਹੈ ਕਿ ਜਿਹੜਾ ਨਸ਼ਾ ਪੰਜਾਬ 'ਚ ਵਿਕ ਰਿਹਾ ਹੈ, ਇਹਨੂੰ ਰੋਕਣ ਤੇ ਜੇ ਸਰਕਾਰ ਉਹਨੂੰ ਦਾਖਲ ਉੱਤੇ ਦਬਾਉਂਦੀ ਹੈ, ਤਾਂ ਇਹੋ ਜਿਹੇ ਸਮੇਂ ਦੇ ਵਿੱਚੋਂ ਕਿੰਨਾ ਕੁ ਚਿਰ ਕਰ ਲਓਗੇ ਤੁਸੀਂ ਨੌਕਰੀ? 5 ਸਾਲ ਕਰ ਲਓਗੇ, 10 ਸਾਲ ਕਰ ਲਓਗੇ, ਜੋ ਸਾਡੇ ਘਰ ਹੀ ਬਰਬਾਦ ਹੋ ਰਹੇ ਹੈ। ਤਾਂ ਮੈਨੂੰ ਲੱਗਦਾ ਸਿਆਣੇ ਅਫਸਰਾਂ ਨੂੰ, ਸਿਆਣੇ ਪੁਲਿਸ ਮੁਲਾਜ਼ਮਾਂ ਨੂੰ ਇਸ ਮੂਵਮੈਂਟ 'ਚ ਹਿੱਸਾ ਬਣਨਾ ਚਾਹੀਦਾ ਹੈ ਤੇ ਸਰਕਾਰ ਦੇ ਖਿਲਾਫ ਖੜਨਾ ਚਾਹੀਦਾ ਹੈ। ਕੀ ਲੱਗਦਾ ਵੀ ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕੀਤਾ ਜਾਊ ਅੱਜ ਦੇ ਇਕੱਠ ਤੋਂ ਬਾਅਦ, ਜਿਹੜਾ ਐਡਾ ਵੱਡਾ ਇਕੱਠ ਹੋਇਆ ਮਾਨਸਾ ਦੇ ਵਿੱਚ? ਵੇਖੋ, ਉਹ ਨੌਜਵਾਨਾਂ ਨੇ ਬੀੜਾ ਚੁੱਕਿਆ। ਇਹ ਪੁਲਿਸ ਦੀ, ਸਰਕਾਰ ਦੀ ਮਰਜ਼ੀ ਹੈ ਕਿ ਉਹਨਾਂ ਨੂੰ ਰਿਹਾ ਕਰਦੀ ਹੈ, ਪਰ ਉਹਨੇ ਇੰਨਾ ਕੰਮ ਜਿਹੜਾ ਅੱਜ ਅੰਦਰ ਜਾਣ ਨਾਲ ਹੋਇਆ, ਮੈਨੂੰ ਲੱਗਦਾ ਬਾਹਰ ਰਹਿਣ ਕਰਕੇ ਨਹੀਂ ਹੋਣਾ ਸੀ। ਸਰਕਾਰ ਭਾਵੇਂ ਇਹਨੂੰ ਕੁਛ ਸੋਚੇ, ਮੈਨੂੰ ਲੱਗਦਾ ਹੈ ਜਿੰਨਾ ਜ਼ਿਆਦਾ ਚਿਰ ਜੇਲ੍ਹ 'ਚ ਰੱਖੂਗੀ ਸਰਕਾਰ, ਆਹ ਮੂਵਮੈਂਟ ਉਨੀ ਵਧੂਗੀ। ਇਹ ਪੰਜਾਬ ਦੀ ਗੱਲ ਕਰਦਾ, ਉਹਨੂੰ ਜਾਂ ਤਾਂ ਜੇਲ੍ਹ ਮਿਲ ਜਾਂਦੀ ਹੈ ਤੇ ਜਾਂ ਫਿਰ ਗੋਲੀ ਮਿਲ ਜਾਂਦੀ ਹੈ। ਇਹ ਲਗਾਤਾਰ ਹੁੰਦਾ, ਕਦੋਂ ਤੱਕ ਹੁੰਦਾ ਰਹੂ ਪੰਜਾਬ ਦੇ ਨਾਲ? ਦੇਖੋ, ਜਿੰਨਾ ਚਿਰ ਲੋਕ ਚੇਤਨ ਨਹੀਂ ਹੁੰਦੇ, ਲੋਕ ਇਹਨਾਂ ਦੀ ਸਿਆਸਤ ਨਹੀਂ ਸਮਝਦੇ। ਲੱਗਦਾ ਤੁਹਾਨੂੰ ਵੀ ਲੋਕ ਚੇਤਨ ਹੋ ਜਾਣਗੇ? ਕਿਉਂਕਿ ਬੜੇ ਲੋਕ ਉਹਨਾਂ ਦੇ ਸਪੋਰਟਰ ਨੇ, ਬੜੇ ਪੋਸਟਰ ਲੱਗੇ ਦੇਖੇ ਨੇ ਇੱਥੇ। ਅਸੀਂ ਇਹਦੇ ਪਿਛਲੇ ਪਾਸੇ ਵੀ ਭਗਵੰਤ ਮਾਨ ਦਾ ਪੋਸਟਰ ਲੱਗਿਆ ਜਿਸ ਦੇ ਉੱਪਰ ਲਿਖਿਆ ਪਿਆ ਵੀ ਯੋਗ ਕਰਨਾ ਜ਼ਰੂਰੀ ਹੈ, ਪਰ ਰੋਜ਼ ਕਰੋ ਇਸ ਨੂੰ। ਦੇਖੋ, ਪਹਿਲਾਂ ਜਿੰਨੀਆਂ ਗੱਲਾਂ ਦਾ ਸਾਡਾ ਮੁੱਖ ਮੰਤਰੀ ਵਿਰੋਧ ਕਰਦਾ ਰਿਹਾ, ਪਹਿਲਾਂ ਮਖੌਲ ਡਾਉਂਦਾ ਰਿਹਾ ਹੈ ਉਹ ਰਾਮਦੇਵ ਦਾ ਕਿ ਸਾਹ ਲੈਣਾ, ਹੇਠਾਂ ਚੜਾਉਣਾ, ਤਾਂ ਚੜਾਉਣਾ। ਅੱਜ ਉਹਨਾਂ ਦੀ ਉਸੇ ਲੈਣ ਨੂੰ ਗਾਹਾਂ ਤੋਰਨ ਲੱਗ ਗਿਆ ਮੁੱਖ ਮੰਤਰੀ। ਤਾਂ ਮੁੱਖ ਮੰਤਰੀ ਅੱਜ ਮੈਨੂੰ ਲੱਗਦਾ ਜਿਹੜੇ ਲੋਕਾਂ ਨੇ ਬਣਾਇਆ ਪੰਜਾਬ ਦੇ ਮੁੱਦਿਆਂ ਤੇ, ਇਹ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਸਰਕਾਰ ਪੰਜਾਬ ਦੀ 202 ਮਹੀਨਿਆਂ ਤੋਂ ਵੀ ਟੁੱਟਦੀ ਰਹੀ ਹੈ। ਟੁੱਟਦੀ ਕਿਦੋਂ ਰਹੀ ਹੈ? ਜਿਹੜੇ ਲੋਕ, ਜਿਹੜੇ ਐਮਐਲਏ, ਜਿਹੜੇ ਮੁੱਖ ਮੰਤਰੀ ਲੋਕਾਂ ਨਾਲ ਖੜਦੇ ਰਹੇ ਹੈ, ਤੇ ਜਿਹੜੇ ਕੇਂਦਰ ਨਾਲ ਆੜੀ ਪਾਉਂਦੇ ਰਹੇ ਹੈ, ਉਹ ਸਰਕਾਰਾਂ ਚੱਲੀਆਂ ਨੇ। ਤਾਂ ਇਹ ਹੁਣ ਇਹਨਾਂ ਨੇ ਫੈਸਲਾ ਕਰਨਾ ਹੈ ਕਿ ਲੋਕਾਂ ਨੇ 92 ਜਿਤਾਏ ਨੇ, ਉਹ 92 ਲੋਕਾਂ ਦੀ ਭਾਵਨਾਵਾਂ ਮੁਤਾਬਕ, ਲੋਕਾਂ ਦੇ ਮਸਲੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਤਾਕਤ ਲੈ ਕੇ ਕਰਦਾ ਹੈ ਜਾਂ ਦਿੱਲੀ ਤੋਂ ਕੇਜਰੀਵਾਲ ਦੀ ਸੋਚ ਲੈ ਕੇ ਕਰਦਾ ਹੈ? ਕੀ ਲੱਗਦਾ ਹੈ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹ ਕਹਿੰਦਾ ਮੈਂ ਪੰਜਾਬ ਦਾ, ਕਹਿੰਦਾ ਪੰਜਾਬ ਦੀ ਗੱਲ ਕਰ ਰਿਹਾ, ਹਰ ਇੱਕ ਜਗ੍ਹਾ ਤੇ ਜਾ ਕੇ ਪੰਜਾਬ ਦੀ ਹੀ ਗੱਲ ਕਰਾਂਗਾ। ਵੇਖੋ, ਕਹਿਣ ਨੂੰ ਕੁਛ ਕਹੀ ਜਾਣ, ਸਵਾਲ ਇਕੱਲੇ ਵਿਅਕਤੀ ਦਾ ਨਹੀਂ, ਸਵਾਲ ਲੈਣ ਦਾ ਹੈ। ਜਿਹੜੀ ਨੀਤੀ ਹੈ, ਉਹਦਾ ਜਿਹੜੀ ਨੀਤੀ ਦੀ ਲਖੀਰ ਖਿੱਚੀ ਹੈ, ਕਿ ਉਹ ਲਖੀਰ ਤੋਂ ਪਾਸੇ ਨਿਕਲਦਾ ਭਗਵੰਤ ਮਾਨ, ਕਿ ਜਾਂ ਕੇਂਦਰ ਵਾਲੀ ਨੀਤੀ ਤੇ ਪਾਸ ਕਰਦਾ ਹੈ। ਸਵਾਲ ਪੰਜਾਬ ਨੂੰ ਹਰੇਕ ਪੁਲਿਸ ਵਾਲੇ ਵੀ ਕਹਿੰਦੇ ਨੇ, ਜਦੋਂ ਅਸੀਂ ਕਿਤੇ ਧਰਨਾ ਲਾਉਂਦੇ ਆ, ਜਿੱਦੇ ਕਿਤੇ ਘਰਾਉਂਦੇ ਆ, ਉਹ ਵੀ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤਾਂ। ਫਿਰ ਕਿਸਾਨਾਂ ਦੇ ਪੁੱਤਾਂ ਲਖੀਰ ਕਿਉਂ ਖਿੱਚੀ ਹੈ? ਕਿਸਾਨਾਂ ਦੇ ਪੁੱਤਾਂ ਤਾਂ ਆਓ ਬੈਠੋ ਬਰਾਬਰ, ਕਹਿਣ ਨੂੰ ਪੰਜਾਬ ਦੇ ਆ, ਪਰ ਜੋ ਹਾਲਾਤ ਹੈ, ਜੋ ਪੈਸਾ, ਜੋ ਉਹਦੀ ਨੀਤੀ ਹੈ, ਉਹਨਾਂ ਨੂੰ ਹਵਾ ਆ ਗਈ। ਉਹਨੂੰ ਵਰਤ ਰਿਹਾ ਹੈ ਕੇਜਰੀਵਾਲ ਕਿ ਪੰਜਾਬ ਦੇ ਲੋਕਾਂ ਦੀ ਤਾਕਤ, ਲੋਕਾਂ ਦਾ ਪੈਸਾ ਵਰਤ ਕੇ ਮੈਂ ਆਪਦਾ ਕੇਂਦਰ ਲੈਵਲ ਦਾ ਪਾਰਟੀ ਬਣਾ ਲਾਂ। ਪਰ ਇਹ ਪੰਜਾਬ ਵਾਲਿਆਂ ਨੂੰ ਸੋਚਣਾ ਬਣਦਾ ਹੈ ਕਿ ਦੁਖੀ ਹੋਏ ਜਾਂ ਅਕਾਲੀ ਜਾਂ ਕਾਂਗਰਸੀ ਜਾਂ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਸਰਕਾਰ ਬਣਾਈ ਹੈ। ਜੇ ਉਹਨਾਂ ਦੀ ਨਾਲ ਹੀ ਸਮਝੌਤੇ ਕਰਨੇ ਆ,
ਉਹਨਾਂ ਨਾਲ ਹੀ ਇਕੱਠੇ ਇਲੈਕਸ਼ਨ ਲੜਨਾ ਹੈ ਤਾਂ ਫਿਰ ਆ ਲੋਕਾਂ ਨੂੰ ਜਿਹੜੇ 92 ਦਿੱਤੇ ਆ ਇਹ ਬੜਾ ਚਿਰ ਨਹੀਂ ਰਹਿਣੇ, ਕਿਉਂਕਿ ਅੱਜ ਕਾਂਗਰਸ ਨਾਲ ਸਮਝੌਤਾ ਕਰੀ ਬੈਠੇ ਨੇ ਕੇਂਦਰ ਲੈਵਲ ਦੇ। ਕੀ ਭਗਵੰਤ ਮਾਨ ਨੂੰ ਇਸ ਦੀ ਰਾਏ ਨਾਲ ਵਿੱਚ ਸਹਿਮਤ ਕਰ ਲਿਆ ਤੇ ਲੋਕਾਂ ਨੇ ਕਾਂਗਰਸ ਨੂੰ ਦੁਖੀ ਕੀਤਾ, ਤੁਹਾਡੀ ਸਰਕਾਰ ਬਣਾਈ ਹੈ। ਫਿਰ ਇੱਥੇ ਕੈਪਟਨ ਦਾ ਕੀ ਰੌਲਾ, ਚੰਨੀ ਦਾ ਕੀ ਰੌਲਾ ਜਾਂ ਬਾਦਲ ਦਾ ਕੀ ਰੌਲਾ? ਜੇ ਲੋਕਾਂ ਨੂੰ ਉਹਨਾਂ ਤੋਂ ਵੱਖਰੇਵੇਂ, ਇਹ ਤਾਂ ਖੇਤੀ ਮੰਤਰੀ ਦਾ ਬਿਆਨ ਆ ਗਿਆ ਕਿ ਐਡਾ ਵੱਡਾ ਹੜ੍ਹਾਂ ਨਾਲ ਨੁਕਸਾਨ ਹੋ ਗਿਆ, ਅਸੀਂ ਤਾਂ ਪੂਰਤੀ ਨਹੀਂ ਕਰ ਸਕਦੇ। ਜੇ ਕੇਂਦਰ ਦੇਊ ਤਾਂ ਫਿਰ ਕੁਝ ਮਿਲ ਸਕਦਾ ਹੈ। ਇਹਦਾ ਮਤਲਬ ਤੁਸੀਂ ਕੇਂਦਰ ਦੇ ਖਿਲਾਫ ਮੋਰਚਾ ਖੋਲੋ, ਕੇਂਦਰ ਦੇ ਖਿਲਾਫ ਮੋਰਚਾ ਖੋਲੋ। ਜਿੰਨਾ ਖਜ਼ਾਨੇ 'ਚ ਪੈਸਾ ਪਿਆ, ਜਿੰਨਾ ਉਹ ਲੋਕਾਂ ਨੂੰ ਦਿਓ ਕਿ ਇੰਨਾ ਪੈਸਾ ਸੀ ਵੰਡਤਾ, ਉਹ ਤੋਂ ਮੰਗ ਕਰੋ। ਉਹਨਾਂ ਦੇ ਖਿਲਾਫ ਧਰਨੇ ਤੇ ਬੈਠੋ। ਜੇ ਕੇਸਰੀਵਾਲ ਦੇ ਖਿਲਾਫ ਛਡਾਉਣ ਲਈ ਧਰਨਾ ਲਾ ਸਕਦੇ ਹੋ, ਲੋਕ ਮਰ ਰਹੇ ਇਹਨਾਂ ਦੀ ਖਾਤਰ ਨਹੀਂ ਲਾ ਸਕਦੇ, ਤਾਂ ਇਹ ਸਰਕਾਰ ਨੂੰ ਲਾਜ਼ਮੀ ਸੋਚਣਾ ਪੈਣਾ। ਤੇ ਜਿਹੇ ਜਿਹੇ ਹਾਲਾਤ ਨੇ, ਵਾਕਿਆ ਤੁਸੀਂ ਸਵਾਲ ਜਿਹੜਾ ਸ਼ੁਰੂ ਕੀਤਾ ਸੀ ਪੰਜਾਬ ਦੀ, ਵਾਕਿਆ ਚਿੰਤਾ ਦਾ ਵਿਸ਼ਾ ਪੰਜਾਬ ਦਾ। ਸਾਰੇ ਲੋਕਾਂ ਨੂੰ ਇਕੱਠੇ ਬੈਠ ਕੇ ਸੋਚਣਾ ਪੈਣਾ। ਜਿਹੜੀ ਸਾਡੀ ਮਾੜੀ ਮੋਟੀ ਨੌਜਵਾਨੀ ਬੱਚੀ ਹੈ ਉਹ ਬਾਹਰ ਨੂੰ ਜਾ ਰਹੀ ਹੈ, ਜਿਹੜੀ ਮਾੜੀ ਮੋਟੀ ਇੱਥੇ ਰਹਿ ਰਹੀ ਹੈ ਉਹ ਆਹਾ ਨਸ਼ਿਆਂ ਦੇ ਦਰਿਆ 'ਚ ਡੁੱਬ ਰਹੀ ਹੈ। ਤਾਂ ਜਿਹੜੀ ਮਾੜੀ ਮੋਟੀ ਸਾਡੀ ਜਿਹੜੀ ਉਮਰ ਹੈ, ਆਪਾਂ ਸਮਝਾਉਂਦੇ ਰਹੇ ਹਾਂ, ਲੜਕੀ ਦੇ ਰਹੇ ਹਾਂ ਬੱਚਿਆਂ ਲਈ। ਤੇ ਇਸ ਕਰਕੇ ਪੰਜਾਬ ਦੇ ਖਾਸ ਕਰਕੇ ਹਰੇਕ ਪਰਿਵਾਰ ਨੂੰ, ਹਰੇਕ ਵਰਗ ਨੂੰ ਇਸ ਮੁੱਦੇ ਤੇ, ਨਸ਼ੇ ਵਾਲੇ ਤੇ ਇਹ ਸੋਚਣਾ ਪੈਣਾ। ਸੋਚ ਕੇ ਅਸੀਂ ਇਹੋ ਜਿਹੀ ਲੜਾਈ ਬਣਾਈਏ, ਮਜਬੂਰ ਕਰੀਏ ਕਿ ਜਿਹੜੀ ਇੱਥੋਂ ਦੀ ਕੋਈ ਸਿਆਸਤ ਬਿਆਨ ਹੀ ਨਾ ਦੇ ਸਕੇ। ਹੁਣ ਇੱਥੋਂ ਦਾ ਨਸ਼ੇ ਤੇ ਜੇ ਇਹਨਾਂ ਦਾ ਪੱਖ ਸੁਣਨਾ ਹੋਵੇ ਵੀ ਪੁਲਿਸ ਬਹੁਤ ਕੁਝ ਕਰ ਰਹੀ ਹੈ ਤਾਂ ਕਰ ਰਹੀ ਹੈ, ਪਰ ਲੋਕ ਆਹ ਜਿਹੜੇ ਕਮਲੇ ਨੇ, ਜਿਹੜੇ ਆ ਕੇ ਲੱਖਾਂ ਲੋਕ ਇੱਥੇ ਆ ਗਏ, ਤਾਂ ਇਸ ਇਲਾਕੇ ਤੋਂ ਲੋਕਾਂ ਨੂੰ ਵਿਸ਼ਵਾਸ ਉੱਠ ਚੁੱਕਿਆ ਇਹਨਾਂ ਤੋਂ। ਤਾਂ ਲੋਕਾਂ ਨੂੰ ਲੱਗਿਆ ਜੇ ਲੜਨਾ ਤਾਂ ਸਾਨੂੰ ਆਪ ਲੜਨਾ ਪੈਣਾ। ਅੱਜ ਦਾ ਇਕੱਠ ਤੋਂ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਫੌਰੀ ਜਿਹੜੇ ਸਾਡੇ ਨੌਜਵਾਨ ਫੜੇ ਆ, ਜਿਹੜੇ ਨੌਜਵਾਨਾਂ ਨੇ ਬੀੜਾ ਚੁੱਕਿਆ, ਉਹਨਾਂ ਨੂੰ ਰਿਹਾ ਕਰਕੇ 15 ਅਗਸਤ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਤੇ ਜਿਹੜੇ ਪੁਲਿਸ ਵਾਲੇ ਫੜੇ ਗਏ 10-10 20-20 ਲੱਖ ਲੈ ਕੇ, ਉਹਨਾਂ ਨੂੰ ਉਸ ਦਿਨ ਕਾਲਾ ਦਿਨ ਮਨਾਉਣਾ ਚਾਹੀਦਾ, ਉਹਨਾਂ ਨੂੰ ਕਾਰਵਾਈ ਕਰਕੇ ਜੇਲ੍ਹ 'ਚ ਭੇਜਣਾ ਚਾਹੀਦਾ। ਤਾਂ ਹਾਲਾਤ ਇਹ ਹੈਗੇ, ਤੁਰਤ ਮੁੱਖ ਮੰਤਰੀ ਸੋਚੇ। ਕੱਲੇ ਐਸਐਸਪੀ ਤਾਂ ਮੈਨੂੰ ਨਹੀਂ ਲੱਗਦਾ ਇਹਦੇ ਵੱਸ ਦੀ ਗੱਲ ਹੈ। ਸਾਰੀ ਪੰਜਾਬ ਦੀ ਵਿਉਂਤਬੰਦੀ, ਜੇ ਕੱਲੇ ਮਾਨਸਾ ਦਾ ਮਸਲਾ ਹੁੰਦਾ ਤੇ ਘੁੰਮਣ ਕਲਾ ਕਿਉਂ ਪਰਚਾ ਹੁੰਦਾ, ਤਾਂ ਮਦਈ ਕਿਹੜਾ ਭਾਲਿਆ ਜਿਹੜਾ ਨਸ਼ਾ ਵੇਚਣਾ। ਤਾਂ ਇਸ ਕਰਕੇ ਲੋਕ ਖੁਦ ਸਰਕਾਰ ਫੈਸਲਾ ਲਵੇ, ਤੁਰਤ ਰਿਹਾ ਕਰੇ ਤੇ ਪੰਜਾਬ ਦੇ ਨਸ਼ਿਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਮੀਟਿੰਗ ਸੱਦੇ ਸਾਰਿਆਂ ਦੀ। ਜੀ ਬਹੁਤ ਧੰਨਵਾਦ। ਤਾਂ ਇਹ ਇਕੱਠ ਆ ਜਿਹੜਾ, ਇਹ ਇਕੱਠ ਉਹਨਾਂ ਲੋਕਾਂ ਦਾ ਜਿਹੜੇ ਲੋਕ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਆਏ ਨੇ। ਤਾਂ ਅਸੀਂ ਅੱਗੇ ਚੱਲ ਕੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਸੁਖੀਏ ਤਸਵੀਰਾਂ ਦਿਖਾ ਦੇ ਸਾਰੀਆਂ। ਇਹ ਇਕੱਠ ਦੇ ਲਈ ਪਹੁੰਚੇ ਨੇ ਲੋਕ। ਇਹ ਤਸਵੀਰਾਂ ਸਾਰੀਆਂ ਦਿਖਾ ਦੇ। ਲੋਕ ਇਕੱਠ ਦੇ ਲਈ ਪਹੁੰਚੇ ਨੇ ਤਾਂ ਕਿ ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕੀਤਾ ਜਾਵੇ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ। ਅਸੀਂ ਅੱਗੇ ਚੱਲ ਕੇ ਤਸਵੀਰ ਆ ਜਿਹੜੀ ਉਹ ਦਿਖਾਵਾਂਗੇ। ਤਾਂ ਅਸੀਂ ਅੱਗੇ ਚੱਲ ਕੇ ਬਹੁਤ ਕੁਝ ਜਿਹੜਾ ਕਿ ਸਾਹਮਣੇ ਨੇ ਆਉਣਾ। ਜੇ ਉਹ ਪਰਚਾ ਦਰਜ ਕੀਤਾ, ਅਸੀਂ ਉਸ ਦਿਨ ਤੋਂ ਬਾਅਦ ਇਹ ਕਿਹਾ ਸੀ ਕਿ ਪਹਿਲਾਂ ਸਾਡੀ ਡਿਊਟੀ ਸੀ ਕਿ ਕੇਵਲ ਮਾਨਸਾ ਡਿਸਟ੍ਰਿਕਟ ਇੱਥੇ ਆਏਗਾ, ਬਾਕੀ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੱਡੀ ਲੜਾਈ ਦੀ ਤਿਆਰੀ ਕਰਾਂਗੇ ਔਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆ ਕੇ ਡੀਸੀਆਂ ਨੂੰ ਦੱਸਾਂਗੇ ਕਿ ਮਾਨਸਾ ਜਿਹੜਾ ਕੁਝ ਹੋ ਰਿਹਾ ਉਹਦੇ ਨੂੰ ਕੰਟਰੋਲ ਕਰੋ। ਉਹ ਇਕੱਲੇ ਮਾਨਸਾ ਦਾ ਇਸ਼ੂ ਨਹੀਂ ਹੈ, ਪੂਰੇ ਪੰਜਾਬ ਦਾ ਇਸ਼ੂ ਹੈ, ਹਰ ਘਰ ਦਾ ਇਸ਼ੂ ਬਣ ਚੁੱਕਿਆ ਹੈ। ਸੋ ਇਸ ਕਰਕੇ ਹੁਣ ਬਹੁਤ ਸਮੇਂ ਤਾਂ ਲਗਾਤਾਰ ਬਣੇ ਹੋਏ ਆ, ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਨੌਜਵਾਨ ਪਹੁੰਚੇ ਨੇ। ਵਾਹਿਗੁਰੂ ਫਤਿਹ ਜੀ। ਤਾਂ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਬਣੇ ਹੋਏ ਹੋ। ਕਾਫੀ ਨੌਜਵਾਨੀ ਪਹੁੰਚੀ ਆ ਬਈ। ਪ੍ਰਵਿੰਦਰ ਸਿੰਘ ਝੋਟਾ ਇੱਕ ਨੌਜਵਾਨ ਸੀ, ਉਸ ਨੂੰ ਅੰਦਰ ਕਰ ਦਿੱਤਾ ਗਿਆ। ਤੁਹਾਡਾ ਕੀ ਵਿਚਾਰ ਆ ਉਸ ਦੇ ਬਾਰੇ, ਕਿਉਂਕਿ ਇਕੱਠ ਹੋਇਆ ਉਸ ਨੂੰ ਬਾਹਰ ਕੱਢਣ ਦੇ ਲਈ? ਵੀਰ ਜੀ ਝੋਟਾ ਵੀਰ ਬਿਲਕੁਲ ਤੁਹਾਨੂੰ ਸਭ ਨੂੰ ਪਤਾ ਜੀ ਨਿਰਦੋਸ਼ ਆ ਜੀ, ਠੀਕ ਹੈ ਜੀ। ਜੋ ਕੰਮ ਕਰ ਰਿਹਾ ਸੀ ਉਹ ਸਭ ਬਿਲਕੁਲ ਜੋ ਕੰਮ ਪੁਲਿਸ ਦਾ ਵਾ, ਜੋ ਕੰਮ ਉਹ ਕਰ ਰਿਹਾ ਸੀ,
ਠੀਕ ਹੈ ਜੀ। ਸਭ ਨੂੰ ਪਤਾ ਪੰਜਾਬ ਦੇ ਵਿੱਚ ਨਸ਼ਾ ਕਿਸ ਪੱਧਰ ਤੇ ਵਿਕ ਰਿਹਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਪਤਾ ਵਾ ਵੀ ਜੇ ਇਕੱਠ ਹੋਊਗਾ ਤੇ ਸਰਕਾਰਾਂ ਨੂੰ ਪਤਾ ਲੱਗੂਗਾ, ਠੀਕ ਹੈ ਨਹੀਂ। ਬਾਕੀ ਭਾਜੀ ਤੁਸੀਂ ਸਮਝਦੇ ਆ ਸਾਰੀ ਗੱਲਬਾਤ ਮੇਰਾ ਵੀਰ, ਸੌਰੀ ਯਾਰ। ਕਿਹੜੇ ਇਲਾਕੇ ਤੋਂ ਆਏ ਹੋ ਤੁਸੀਂ? ਕਿਹੜੇ ਇਲਾਕੇ ਤੋਂ ਆਏ ਹੋ? ਜਲੰਧਰ ਤੋਂ ਜੀ। ਐਡੀ ਦੂਰ ਪਹੁੰਚੇ ਹੋ ਜਲੰਧਰ ਤੋਂ ਆ ਕੇ। ਜਿਹੜਾ ਨੌਜਵਾਨੀ ਦੇ ਵਿੱਚ ਕਾਫੀ ਜਿਹੜਾ ਕਿ ਪਹਿਲਾਂ ਦਾ ਪ੍ਰਵਾਸ ਕਰਨ ਦੀ ਗੱਲ ਆ, ਤੁਹਾਡੇ ਏਰੀਆ ਦੇ ਵਿੱਚ ਪ੍ਰਵਾਸ ਬਹੁਤ ਹੋ ਗਿਆ। ਉਸ ਤੋਂ ਬਾਅਦ ਇੱਥੇ ਲਗਾਤਾਰ ਨਸ਼ਿਆਂ ਦੀ ਜਿਹੜੀ ਮੁਹਿੰਮ ਉਹ ਸ਼ੁਰੂ ਹੋਈ ਆ, ਨਸ਼ਿਆਂ ਦੇ ਖਿਲਾਫ। ਜਿਹੜਾ ਕੋਈ ਬੋਲਦਾ ਉਸ ਨੂੰ ਅੰਦਰ ਕਰ ਦਿੱਤਾ ਜਾਂਦਾ ਜਾਂ ਉਸ ਤੇ ਪਰਚੇ ਪਾ ਦਿੱਤੇ ਜਾਂਦੇ। ਉਹ ਪਰਚੇ ਜੀ, ਉਹ ਸਰਕਾਰਾਂ ਦਾ ਆਪਦਾ ਨਸ਼ਾ ਵਿਕਦਾ ਜੀ। ਸਰਕਾਰਾਂ ਹੋਰ ਕੀ ਕਰਦੀਆਂ ਵਾ? ਹੁਣ ਸਾਡੇ ਵਰਗਾ ਨਸ਼ਾ ਜੇ ਕੋਈ ਕਰਦਾ ਵਾ ਮਰ ਜਾਂਦਾ, ਪੀੜ੍ਹੀ ਮੁਕਾਉਣੀ ਚਾਹੁੰਦੇ ਆ ਜੀ, ਠੀਕ ਆ ਜੀ। ਨਾ ਭੁੱਕੀ ਇੱਦਾਂ ਦਾ ਕੰਮ ਨਹੀਂ ਚਲਾਉਂਦੇ, ਠੀਕ ਆ ਜੀ। ਹੁਣ ਇਹ ਕੰਮ ਚੰਗਾ ਕਰਦਾ ਜੀ ਪਰਮਿੰਦਰ ਸਿੰਘ ਝੋਟਾ, ਇਹ ਬਹੁਤ ਵਧੀਆ ਕੰਮ ਕਰਦਾ ਵਾ। ਇਹਨੂੰ ਚਾਹੀਦਾ ਵਾ, ਅਸੀਂ ਇਹਦੇ ਮਗਰ ਆ ਜੀ, ਸਦਾ ਹੀ ਮਗਰ ਖੜੇ ਰਵਾਂਗੇ ਜੀ ਜਿੰਨਾ ਚਿਰ ਰਹੂ। ਸਪੈਸ਼ਲ ਇੱਥੇ ਆਏ ਸੀ ਜਾਂ ਫਿਰ ਗਾਂਹ ਜਾ ਰਹੇ ਸੀ? ਇੱਥੇ ਆਏ ਸੀ ਜੀ ਅਸੀਂ, ਹਾਂਜੀ 70-80 ਕਿਲੋਮੀਟਰ ਤੋਂ ਸਪੈਸ਼ਲ ਜੀ 7 ਵਜੇ ਤੁਰ ਕੇ ਆਏ। ਅਸੀਂ ਘਰ ਦੇ ਸਾਰੇ ਕੰਮ ਛੱਡ ਕੇ ਅਸੀਂ ਕਿਹਾ ਜੀ ਜਾਣਾ, ਅਸੀਂ ਉਹਦੇ ਮਗਰ ਆ ਜੀ। ਹਾਂਜੀ ਨਸ਼ਾ ਚੱਲ ਵੀ ਬਹੁਤ ਰਿਹਾ ਭਾਈ ਪੰਜਾਬ ਦੇ ਵਿੱਚ, ਕਿ ਜਵਾਨੀਆਂ ਖਾ ਗਈਆਂ, ਅੱਧੀਆਂ ਹੜਾ ਖਾਈ ਜਾਂਦਾ, ਅੱਧਾ ਕੁ ਨਸ਼ਾ ਖਾਈ ਜਾਂਦਾ, ਅੱਧਾ ਕੁ ਉੱਦਾਂ ਸਰਕਾਰਾਂ ਖਾਈ ਜਾਂਦੀਆਂ ਵਾ। ਇਹ ਸਾਰਾ ਕੁਛ ਜੀ ਸਰਕਾਰਾਂ ਦਾ ਕੀਤਾ ਕਰਾਇਆ ਜੀ। ਹਾਂ, ਤਸਵੀਰ ਅਸੀਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਆ, ਬੜੀ ਦੂਰੋਂ ਚੱਲ ਕੇ ਆਏ ਨੇ ਨੌਜਵਾਨ। ਤਾਂ ਇਹਨਾਂ ਦੇ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਹਰ ਇੱਕ ਜਥੇਬੰਦੀ ਪਹੁੰਚ ਰਹੀ ਹੈ ਇੱਥੇ। ਇੱਕ ਤਸਵੀਰ ਸੁੱਖੀ ਇਹ ਦਿਖਾ ਦੇ, ਇਹ ਤਸਵੀਰ ਆ ਪੰਜਾਬ ਦੇ ਮੁੱਖ ਮੰਤਰੀ ਦੀ। CM ਦੀ ਯੋਗਸ਼ਾਲਾ 20 ਜੂਨ 2023 ਦਿਨ ਮੰਗਲਵਾਰ, PAP ਗਰਾਊਂਡ ਜਲੰਧਰ। ਯੋਗ ਜ਼ਰੂਰੀ ਹੈ, ਰੋਜ਼ ਕਰੋ। ਤਾਂ ਇਹ ਤਸਵੀਰ ਲਿਖੀ ਹੋਈ ਆ। ਤਸਵੀਰ ਦੇ ਨਾਲ ਜਿਹੜੇ ਸਲੋਗਨ ਲਿਖੇ ਗਏ ਨੇ। ਤਾਂ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜੇਕਰ ਪੰਜਾਬ ਦੇ ਨੌਜਵਾਨ ਲਗਾਤਾਰ ਚਿੱਟੇ ਤੇ ਲੱਗਦੇ ਰਹੇ, ਪੰਜਾਬ ਦੇ ਨੌਜਵਾਨ ਲਗਾਤਾਰ ਮਰਦੇ ਰਹੇ, ਤਾਂ ਫਿਰ ਇਹ ਯੋਗ ਕੌਣ ਕਰੂ? ਇਹ ਸਵਾਲ ਖੜਾ ਹੁੰਦਾ। ਬੇਸ਼ੱਕ ਮੁੱਖ ਮੰਤਰੀ ਨੇ ਇਹ ਗੱਲਾਂ ਲਿਖਤੀਆਂ, ਪਰ ਦੂਸਰੇ ਪਾਸੇ ਚਿੱਟੇ ਦੇ ਖਿਲਾਫ ਜਿਹੜਾ ਕਿ ਇੱਕ ਵੱਡਾ ਇਕੱਠ ਹੋਇਆ ਹੋਇਆ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਬਹੁਤ ਕੁਝ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਅਸੀਂ ਤੁਹਾਡੇ ਨਾਲ ਜਿਹੜਾ ਕਿ ਸਾਂਝਾ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇੱਕ ਪਾਸੇ ਪੰਜਾਬ ਹੜ੍ਹਾਂ ਦੇ ਵਿੱਚ ਰੁੜ ਰਿਹਾ ਤੇ ਦੂਸਰੇ ਪਾਸੇ ਨੌਜਵਾਨੀ ਚਿੱਟੇ ਦੇ ਨਾਲ ਮਰ ਰਹੀ ਹੈ। ਤੇ ਉਹਨਾਂ ਨੂੰ ਰੋਕਣ ਦੇ ਲਈ ਜਦੋਂ ਕੋਈ ਤਹਈਆ ਕੀਤਾ ਜਾਂਦਾ ਤਾਂ ਉਹਨਾਂ ਨੂੰ ਪਰਚੇ ਪਾ ਦਿੱਤੇ ਜਾਂਦੇ ਆ ਜਾਂ ਫਿਰ ਜੇਲ੍ਹਾਂ ਦੇ ਵਿੱਚ ਡੱਕ ਕੀਤਾ ਜਾਂਦਾ। ਤਾਂ ਅੱਜ ਅਸੀਂ ਇੰਡੋਜ਼ TV ਆਸਟ੍ਰੇਲੀਆ ਤੋਂ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਤਾਂ ਅੱਜ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਕਰ ਰਹੇ ਹਾਂ। ਥੋੜ੍ਹੀ ਜਿਹੀ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਮੌਜੂਦ ਨੇ, ਚਮਕੌਰ ਸਿੰਘ ਸਿੱਧੂ। ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਧੰਨਵਾਦ ਜੀ ਤੁਹਾਡਾ। ਤਾਂ ਜੀ ਸ਼ੁਰੂਆਤ ਇਹੀ ਨਹੀਂ ਪਤਾ ਲੱਗ ਰਿਹਾ ਕਿ ਕਿੱਥੋਂ ਕਰੀਏ, ਕਿਵੇਂ ਕਰੀਏ, ਕਿਉਂਕਿ ਕਾਫੀ ਕੁਛ ਜਿਹੜਾ ਕਿ ਸਾਹਮਣੇ ਨਿਕਲ ਰਿਹਾ ਪਰ ਸਰਕਾਰਾਂ ਸੁਣ ਨਹੀਂ ਰਹੀਆਂ। ਅੱਜ ਇਹ ਨੌਜਵਾਨ ਦਾ ਇਕੱਠ ਹੋਇਆ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਨੌਜਵਾਨ ਇੱਕ ਜੇਲ੍ਹ ਦੇ ਵਿੱਚ ਆ। ਜੇਕਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਹ ਇਸ ਸੰਸਾਰ ਤੋਂ ਚਲੇ ਗਏ, ਪਰ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਹ ਦਰਅਸਲ ਸਰਕਾਰ ਦੇ ਜੂੰ ਤਾਂ ਨਹੀਂ ਸਰਕਦੀ ਵੀ ਇਹਦੇ ਵਿੱਚ ਸਰਕਾਰਾਂ ਹੀ ਮਿਲੀਆਂ ਹੋਈਆਂ ਨੇ। ਜਿਹੜੀ ਮੇਨ ਗੱਲ ਹੈ, ਕੋਈ ਝੋਟੇ ਦਾ ਸਵਾਲ ਨਹੀਂ ਇੱਥੇ। ਇਹ ਕੋਈ ਨਸ਼ਾ ਅੱਜ ਦਾ ਨਹੀਂ ਵਿਕਦਾ। ਜਿਹੜੇ ਮੈਡੀਕਲ ਨਸ਼ੇ ਵਾਲਿਆਂ ਦੀ ਇਹ ਗੱਲ ਕਰਦੇ ਆ, ਇਹਨਾਂ ਦੀ ਕੈਮਿਸਟ ਦੁਕਾਨਾਂ ਦੀ, ਇਹ ਘੱਟੋ ਘੱਟ ਪਿਛਲੇ 30-35 ਸਾਲਾਂ ਤੋਂ ਨਸ਼ਾ ਵੇਚਦੇ ਆ। ਕੋਈ ਅੱਜ ਦੇ ਨਹੀਂ ਵੇਚਦੇ ਇਹ। ਇਹਨਾਂ ਦੇ ਹਰ ਇੱਥੇ ਕੋਈ ਵੀ SSP ਆ ਜੇ, ਕੋਈ ਵੀ ਪੁਲਿਸ ਅਫਸਰ ਆ ਜੇ, ਹਰੇਕ ਨਾਲ ਇਹ ਪਹਿਲਾਂ ਹੀ ਇਹਨਾਂ ਦੀ ਉਹ ਮਤਲਬ ਉਹਦੇ ਵਾਸਤੇ ਉਹਨੂੰ ਕੋਈ ਨਵਾਂ ਉਪਰਾਲਾ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਸਿਸਟਮ ਬਣਿਆ ਹੋਇਆ, ਉਹ ਜਿਹੜਾ ਪੁਰਾਣਾ ਜਾਂਦਾ ਨਵੇਂ ਨੂੰ ਆਪੇ ਹੀ ਦੱਸ ਜਾਂਦਾ, ਉਹ ਆਟੋਮੈਟਿਕਲੀ ਚੱਲਦਾ ਰਹਿੰਦਾ। ਇਹਦੇ 'ਚ ਕੋਈ ਨਵੀਂ ਗੱਲ ਨਹੀਂ ਹੈ। ਜਿਹੜੀ ਗੱਲ ਹੁਣ ਝੋਟੇ ਨੇ ਤੇ ਕੇਸ ਵਾਲੀ ਹੈ, ਇਹ ਸਾਰੀ ਨਿਰਮੂਲ ਹੈ। ਜਿੱਥੋਂ ਤੱਕ ਉਹਦੇ ਪਿਛਲੇ ਕਰੈਕਟਰ ਦੀ ਗੱਲ ਕਰਦੇ, ਉਹ ਤਾਂ ਆਪ ਕਹਿੰਦਾ ਵੀ ਮੈਂ ਤਾਂ ਨਸ਼ਾ ਕਰਦਾ ਸੀ। ਜੇ ਤਾਂ ਉਹ ਕਿਹੜੇ ਇਸ ਗੱਲ ਤੋਂ ਮੁੱਕਰਦਾ ਹੈ? ਜੇ ਅੱਜ ਉਹ ਛੱਡ ਕੇ ਕਿਸੇ ਚੰਗੇ ਪਾਸੇ ਲੱਗਿਆ, ਇਹ ਥੋੜ੍ਹੀ ਹੈ ਵੀ ਉਹਨੂੰ ਆਪਾਂ ਉਸ ਗੱਲ ਨੂੰ ਰੋਕਣ ਲੱਗ ਜਾਈਏ ਬਜਾਏ ਇਹਨਾਂ ਨੂੰ ਰੋਕਣ ਦੀ ਬਜਾਏ। ਇਹ ਸਾਲਾ ਪ੍ਰਸ਼ਾਸਨ ਆ ਜਿਹੜਾ ਆਪਦੀ ਅਸਲ 'ਚ ਡਿਊਟੀ 'ਚ ਫੇਲ ਹੋ ਚੁੱਕਿਆ ਤੇ ਦੂਸਰਿਆਂ ਤੇ ਇਹਨੂੰ ਮਤਲਬ ਮੈਂ ਤਾਂ ਇਹ ਕਹੂੰਗਾ ਸਹੀ ਢੰਗ ਨਾਲ ਨਜਿੱਠਣ ਦੀ ਬਜਾਏ ਟੇਢੇ ਵਿੰਗੇ ਢੰਗ ਵਰਤਦੇ ਆ। ਕਾਰਨ ਕਿਉਂਕਿ ਸਰਕਾਰ ਦਾ ਪ੍ਰੈਸ਼ਰ ਆ ਵੀ ਇਹਨੂੰ ਪ੍ਰੈਸ਼ਰ ਨਹੀਂ ਦਬਾ ਦਿਓ ਤਾਂ ਕਿ ਲੋਕਾਂ ਦੇ ਵਿੱਚ ਇਹ ਮੁੱਦਾ ਹੀ ਨਾ ਬਣੇ। ਪਰ ਇਹ ਤੁਸੀਂ ਤੁਹਾਡੇ ਸਾਹਮਣੇ ਆ ਵੀ ਉਹ ਪ੍ਰੈਸ਼ਰ ਨਾ ਦਬਾਉਣ ਦੇ ਬਾਵਜੂਦ ਇਹਦਾ ਉਲਟਾ ਅਸਰ ਹੋਇਆ। ਸ਼ਾਇਦ ਇਹ ਸਾਰੇ ਪੰਜਾਬ ਲੈਵਲ ਦਾ ਹੀ ਕੋਈ ਮੁੱਦਾ ਬਣ ਜੇ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਹਰ ਇੱਕ ਜਗ੍ਹਾ ਤੇ ਜਾਂਦੇ ਹੋ, ਝੋਲੀ ਅੱਡ ਕੇ ਕਹਿ ਲਓ ਕਿ ਸਾਡੇ ਘਰ ਨੂੰ ਜਿੰਦਾ ਲੱਗ ਗਿਆ, ਕਿਸੇ ਦੇ ਹੋਰ ਘਰ ਨੂੰ ਜਿੰਦਾ ਨਾ ਲੱਗੇ। ਅੱਜ ਵੀ ਇਸ ਜਗ੍ਹਾ ਤੇ ਇਹੋ ਹੀ ਗੱਲਾਂ ਜਿਹੜੀਆਂ ਕਿ ਤੁਹਾਡੇ ਮੂੰਹੋਂ ਸੁਣਨ ਨੂੰ ਮਿਲੀਆਂ ਕਿ ਭਾਈ ਸਾਡਾ ਘਰ ਜਿਹੜਾ ਕਿ ਉਹਨਾਂ ਗੈਂਗਸਟਰਾਂ ਨੇ ਪੱਟਤਾ, ਸਾਡੇ ਘਰ ਨੂੰ ਜਿੰਦਾ ਲੱਗ ਗਿਆ, ਪਰ ਕਿਸੇ ਦੇ ਹੋਰ ਘਰ ਨੂੰ ਜਿੰਦਾ ਨਾ ਲੱਗੇ। ਝੋਟੇ ਦੀ ਸਪੋਰਟ ਕਰੋ ਵੱਧ ਤੋਂ ਵੱਧ। ਪਰ ਪੰਜਾਬ ਦੇ ਲੋਕ ਚੱਲਦੇ ਨੇ ਫਿਰ ਬੈਠ ਜਾਂਦੇ ਨੇ। ਇਸ ਬਾਰੇ ਕੀ ਵਿਚਾਰ ਨੇ? ਕਿਉਂਕਿ ਪੰਜਾਬ ਦੇ ਲੋਕ ਇੱਕ ਵਾਰ ਤਾਂ ਇਕੱਠੇ ਹੁੰਦੇ ਨੇ, ਬਾਅਦ ਦੇ ਵਿੱਚੋਂ ਖਿੰਡ ਖੁੰਡ ਜਾਂਦੇ ਨੇ। ਨਹੀਂ ਅਸਲ ਵਿੱਚ ਨਾ ਸਾਨੂੰ ਛੋਟੇ ਛੋਟੇ ਲਾਲਚਾਂ 'ਚ ਨਾ ਲੋਕਾਂ ਨੇ ਵੰਡ ਲਿਆ। ਇਹ ਸਾਡੀ ਮਾਨਸਿਕਤਾ ਸਮਝ ਗਏ ਵੀ ਇਹਨਾਂ ਨੂੰ ਮੁਫਤ ਤੇ ਲਾ ਦਿਓ ਜਾਂ ਹੋਰ। ਇਹ ਸਾਰੇ ਨਾ ਅਸਲ 'ਚ ਪਲਾਨਡ ਪ੍ਰੋਗਰਾਮ ਨੇ, ਕੋਈ ਵੀ ਇਦਾਂ ਦੀ ਗੱਲ ਨਹੀਂ। ਇਹ ਤਾਂ ਧੁਰ ਦਿੱਲੀ ਤੋਂ ਲੈ ਕੇ ਪਲਾਨਡ ਸਾਰੀਆਂ ਬਣਾਈਆਂ ਹੋਈਆਂ ਸਕੀਮਾਂ ਨਾਲ ਸਾਨੂੰ ਸ਼ਿਕਾਰ ਬਣਾਇਆ ਜਾ ਰਿਹਾ, ਜਿਹੜੀ ਤਾਂ ਗੱਲ ਹੈਗੀ। ਪਰ ਹਰ ਬੰਦੇ ਦੀ ਉਹ ਗੱਲ ਸਮਝ 'ਚ ਨਹੀਂ ਆਉਂਦੀ। ਚਾਹੇ ਤਾਂ ਜਿਹੜਾ ਕੋਈ ਨਸ਼ੇ ਨਾਲ ਮਰਦਾ ਉਹ ਨਸ਼ੇ ਨਾਲ ਮਾਰ ਦਿਓ, ਬੇਰੁਜ਼ਗਾਰੀ ਵਾਲੇ ਮੁੰਡੇ ਬਾਹਰ ਭੱਜ ਜਾਣਗੇ। ਜਿਹੜਾ ਕੋਈ ਇਹਨਾਂ ਨੂੰ ਐਂ ਲੱਗਦਾ ਵੀ ਇਸ ਫੀਲਡ 'ਚੋਂ ਨਿਕਲ ਕੇ ਅੱਗੇ ਲੱਗ ਗਿਆ, ਕੋਈ ਯੋਗ ਅਗਵਾਈ ਕਿਸੇ ਸਮਾਜ ਨੂੰ ਦੇ ਸਕਦਾ, ਉਹਦੇ ਵਾਸਤੇ ਇਹਨਾਂ ਕੋਲ ਗੋਲੀਆਂ ਹੈਗੇ ਨੇ, ਗੈਂਗਸਟਰਵਾਦ ਹੈਗਾ। ਇਹ ਸਾਰਾ ਜਿਹੜੇ ਸਾਡੇ ਮੁੰਡੇ ਦੀ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਅਸੀਂ ਬਹੁਤੀਆਂ ਗੱਲਾਂ ਤਾਂ ਨਹੀਂ ਬੋਲਦੇ ਕਿਉਂਕਿ ਇਨਵੈਸਟੀਗੇਸ਼ਨ ਹੈ। ਅਸੀਂ ਉਸ ਦੇ ਕੇਸ ਦੇ ਵਿੱਚ ਇੱਕ ਧਿਰ ਹਾਂ। ਸਾਡੇ ਮੂੰਹੋਂ ਕੱਢੀ ਹੋਈ ਗੱਲ ਮਤਲਬ ਕਈ ਵਾਰੀ ਕੇਸ ਤੇ ਕੋਈ ਬੈਡ ਇਫੈਕਟ ਕਰਦੀ ਹੈ, ਇਸ ਕਰਕੇ ਨਹੀਂ ਬੋਲਦੇ। ਪਤਾ ਸਾਨੂੰ ਵੀ ਹੈ ਕਿਸੇ ਕੋਈ ਗੈਂਗਸਟਰਾਂ ਦੇ ਤਾਂ ਇਹ ਸਾਰੀ ਗੱਲਬਾਤ ਮੂੰਹ 'ਚ ਪਾਈ ਗਈ ਹੈ। ਇਹਨੂੰ ਕਤਲ ਕਰਨ ਵਾਲੇ ਤਾਂ ਹੋਰ ਲੋਕ ਨੇ, ਉਹ ਤਾਂ ਕੁਰਸੀਆਂ ਤੇ ਕਾਬਜ ਹੈ। ਉਹਨਾਂ ਤੋਂ ਅਸੀਂ ਨਿਆਂ ਮੰਗਦੇ ਫਿਰਦੇ ਹਾਂ। ਨਿਆਂ ਉਹਨਾਂ ਨੇ ਸਾਨੂੰ ਕੀ ਦੇਣਾ? ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਆ ਜਾਂਦੀਆਂ ਨੇ, ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਪਰ ਇਕੱਠ ਨਹੀਂ ਹੁੰਦਾ, ਅੰਮ੍ਰਿਤਪਾਲ ਵਾਲਾ ਕੇਸ ਆ ਜਾਂਦਾ, ਅਜਿਹਾ ਕੁਝ ਸਾਹਮਣੇ ਬੜਾ ਆਉਂਦਾ ਉਸ ਵਕਤ। ਪਰ ਉਸ ਤੋਂ ਬਾਅਦ ਫੇਰ ਤੁਸੀਂ ਜਲੰਧਰ ਦੇ ਵਿੱਚ ਜਾਂਦੇ ਹੋ, ਜਲੰਧਰ ਦੇ ਵਿੱਚ ਫੇਰ ਲੋਕ ਤੁਹਾਡੀ ਗੱਲ ਨਹੀਂ ਮੰਨਦੇ ਹੈਗੇ, ਨਹੀਂ ਸੁਣਦੇ ਹੈਗੇ। ਇਸ ਦੇ ਪਿੱਛੇ ਵੀ ਕੋਈ ਏਜੰਸੀਆਂ ਦੀ ਚਾਲ ਹੋ ਸਕਦੀ ਹੈ? ਨਹੀਂ, ਜਿੱਥੋਂ ਤੱਕ ਜਲੰਧਰ ਦੀ ਗੱਲ ਆ, ਦੇਖੋ ਆਪਾਂ ਆਪ ਦੀ ਗੱਲ ਰੱਖਣੀ, ਅਸੀਂ ਤਾਂ ਹੁਣ ਵੀ ਰੱਖਾਂਗੇ। ਕਿਸੇ ਤੋਂ ਗੱਲ ਕੋਈ ਜ਼ਬਰਦਸਤੀ ਮਨਾਈ ਨਹੀਂ ਜਾ ਸਕਦੀ। ਆਪਦੀ ਗੱਲ ਲੋਕਾਂ 'ਚ ਰੱਖੀ ਜਾ ਸਕਦੀ ਹੈ। ਜੇ ਉਹਨੂੰ ਚੰਗੀ ਲੱਗੂ ਲੋਕਾਂ ਨੂੰ ਮੰਨ ਲੈਣਗੇ, ਜੇ ਉਹ ਆਪਦਾ ਭਲਾ ਸੋਚਦੇ ਹੋਣਗੇ ਮੰਨ ਲੈਣਗੇ। ਜੇ ਹਜੇ ਵੀ ਇਹਨਾਂ ਨੂੰ ਇਹ ਚੰਗੇ ਲੱਗਦੇ ਨੇ ਤਾਂ ਫਿਰ ਉਹ ਥੋੜਾ ਸਮਾਂ ਪਾ ਕੇ ਮੰਨ ਜਾਣਗੇ। ਆਖਰ ਨੂੰ ਤਾਂ ਹਰ ਕਨਾਈਆ ਵਾਲ ਕਿੱਡੇ ਮੂਹਰੇ ਡਿੱਗੀ ਪੈਣੇ ਨੇ। ਆ ਤੁਹਾਡੇ ਸਾਹਮਣੇ ਹੀ ਹੈ, ਅੱਜ ਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੀ ਹੈ ਵੀ ਇੱਥੇ ਕੀ ਚੱਲ ਰਿਹਾ। ਇਹੀ ਗੱਲ ਅਸੀਂ ਉੱਥੇ ਕਹਿਣ ਗਏ ਸੀ ਵੀ ਇਹ ਬੰਦੇ ਠੀਕ ਕੰਮ ਨਹੀਂ ਕਰਦੇ ਭਾਈ, ਇਹ ਕਿਸੇ ਹੋਰ ਦੇ ਚਲਾਏ ਚੱਲ ਰਹੇ, ਇਹਨਾਂ ਦਾ ਆਪਦਾ ਕੋਈ ਵਿਜ਼ਨ ਨਹੀਂ। ਮੈਂ ਤਾਂ ਇਹਨੂੰ ਹਮੇਸ਼ਾ ਹੀ ਵਿਦਆਊਟ ਵਿਜ਼ਨ ਮੁੱਖ ਮੰਤਰੀ ਕਹਿਣਾ ਹੁੰਦਾ। ਜਿਹੜਾ ਸ਼ਾਮ ਨੂੰ ਸ਼ਰਾਬ ਪੀ ਲੈਂਦਾ, ਸਵੇਰੇ 10 ਵਜੇ ਤੱਕ ਉਹਨੂੰ ਸੁਰਤ ਨਹੀਂ ਆਉਂਦੀ, ਅਫਸਰ ਨੂੰ ਪਰਚੀ ਫੜਾਉਂਦੇ ਨੇ, ਜਿਵੇਂ ਜੀ ਕਰਦਾ ਉਵੇਂ ਪੜ੍ਹ ਕੇ ਗਾਹਾਂ ਹੋ ਜਾਂਦਾ। ਉਹ ਆਪਦਾ ਉਹਦਾ ਕੀ ਵਿਜ਼ਨ ਹੈ ਦੱਸ ਦਿਓ ਮੈਨੂੰ ਕੋਈ। ਤੁਸੀਂ ਛੱਡ ਦਿਓ ਗੱਲਾਂ, ਆਪਾਂ ਜਾਣਦੇ ਹੀ ਹਾਂ +2 ਪਾਸ ਬੰਦਾ ਹੈ, ਕਿੰਨੀ ਕੁ ਉਹਦੀ ਸਮਝ ਹੈ, ਕਿੰਨਾ ਕੁ ਪੜ੍ਹਿਆ ਲਿਖਿਆ, ਕਿੰਨੀ ਕੁ ਗੱਲ ਕਰਨ ਦੀ ਜਾਂਦਾ। ਕਮੇਡੀ ਕਰਕੇ ਅਸੀਂ ਲੋਕ ਆ, ਸਾਡੇ ਵੋਟਾਂ ਦੀ ਗਿਣਤੀ ਨਾਲ ਬੰਦਾ ਬਣਦਾ। ਵੋਟਾਂ ਪੈ ਗਈਆਂ ਬਣ ਗਿਆ। ਅਯੋਗ ਬੰਦੇ ਕਿਹੜਾ ਚੁਣੇ ਨਹੀਂ ਜਾਂਦੇ, ਡਾਕੂ ਚੁਣੇ ਜਾਂਦੇ ਨੇ ਬਥੇਰਾ। ਇੱਥੇ ਬਣੇ ਹੋਏ ਨੇ MP, ਅੱਧੋ ਵੱਧ ਤੇ ਕ੍ਰਿਮੀਨਲ ਕੇਸ ਨੇ। ਬੜੇ ਵਿਧਾਇਕਾਂ ਨਾਲ ਗੱਲ ਹੁੰਦੀ ਹੈ ਕਿ ਸਿੱਧੂ ਮੂਸੇਵਾਲੇ ਦਾ ਕੇਸ ਕਿੱਥੇ ਜੇ ਪਹੁੰਚਿਆ। ਵਿਧਾਇਕ ਕਹਿੰਦੇ ਨੇ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਇੱਥੇ ਕੋਈ ਮੁੱਦਾ ਨਹੀਂ ਬਣਦਾ ਅਜਿਹਾ। ਜਿਵੇਂ ਵਿਧਾਨ ਸਭਾ ਦਾ ਇਜਲਾਸ ਹੋਇਆ ਤਾਂ ਨਾਮ ਵੀ ਲਵਾਂਗੇ ਵਿਧਾਇਕ ਦਾ, ਬਜਿੰਦਰ ਸਿੰਗਲੇ ਨੂੰ ਸਵਾਲ ਕੀਤਾ ਗਿਆ, ਤੁਹਾਡੇ ਏਰੀਏ ਦਾ ਜਿਹੜਾ ਵਿਜੇ ਸਿੰਗਲਾ ਉਸ ਨੂੰ ਸਵਾਲ ਕੀਤਾ ਗਿਆ। ਉਹ ਕਹਿੰਦਾ ਕਿ ਇਹ ਤਾਂ ਇੱਥੇ ਕੋਈ ਮੁੱਦਾ ਨਹੀਂ ਸੀ, ਅੱਜ ਤਾਂ ਮੁੱਦਾ ਕੋਈ ਹੋਰ ਸੀਗਾ, ਸਿੱਧੂ ਮੂਸੇਵਾਲੇ ਵਾਲਾ ਤਾਂ ਕੋਈ ਮੁੱਦਾ ਹੀ ਨਹੀਂ। ਨਹੀਂ ਇਹਨਾਂ ਦੇ ਮੁੱਦੇ ਤਾਂ ਅੱਜ ਵਾਲੇ ਨੇ ਨਾ। ਇਹ ਤਾਂ ਜਿਵੇਂ ਕਹਿੰਦੇ ਆ ਵੀ ਰੱਜੀਆਂ ਮੱਖੀਆਂ ਪਾਸੇ ਹੋ ਗਈਆਂ, ਭੁੱਖੀਆਂ ਬੈਠ ਗਈਆਂ। ਇਹਨਾਂ ਦੇ ਮੁੱਦੇ ਤਾਂ ਹੁਣ ਸਾਂਝਾਂ ਪਾਉਣੇ ਆ ਚੋਰਾਂ ਠੱਗਾਂ ਤੇ ਉਹਨਾਂ ਨਾਲ। ਇਹ ਇਹਨਾਂ ਨੂੰ ਮੁੱਦਾ ਲੱਗਦਾ ਹੀ ਨਹੀਂ ਵੀ ਕਿਸੇ ਦਾ ਘਰ ਉਜਾੜਤਾ, ਵਰਲਡ ਲੈਵਲ ਦਾ ਬੰਦਾ ਸੀ, ਤੁਸੀਂ ਮਾਰਤਾ, ਤੁਹਾਡੀਆਂ ਏਜੰਸੀਆਂ ਨੇ ਮਰਵਾਇਆ। ਕੌਣ ਕਹਿੰਦਾ ਨਹੀਂ ਮਰਵਾਇਆ? 7 ਦਿਨ ਗਰਨੇਡ ਲੈ ਕੇ AK-47 ਲੈ ਕੇ ਇੱਥੇ ਗੱਡੀ ਫਿਰਦੀ ਰਹੀ, 7 ਦਿਨ ਲਗਾਤਾਰ ਫਿਰਦੇ ਰਹੇ ਉਹ। ਤੇ ਉਦੋਂ ਇਹਨਾਂ ਦਾ ਕਾਨੂੰਨ ਕਿੱਥੇ ਗਿਆ ਸੀਗਾ? ਗਰਨੇਡ ਉਹਦੇ 'ਚ ਸੀ, AK-47 ਉਹਦੇ 'ਚ ਸੀਗੇ, ਪਿਸਟਲ ਉਹਦੇ 'ਚ ਸੀਗੇ, ਇੰਨੇ ਬੰਦੇ ਸੀ, 3 ਗੱਡੀਆਂ ਸੀਗੀਆਂ। ਤੇ ਉਹ ਸਾਰਾ ਦਿਨ ਇੱਥੇ 7 ਦਿਨ ਗੇੜੇ ਦੇਈ ਗਈਆਂ ਨੇ। ਰੋਜ਼ ਦੇ ਪਿਛਲੇ 7-7 ਦਿਨਾਂ ਦੇ ਕੈਮਰੇ 'ਚ ਆ ਗਏ, 18 ਦੇ ਸਾਰੇ ਟਾਵਰ ਆ ਗਏ, ਜਿੱਥੇ ਜਾ ਕੇ ਠਹਿਰਦੇ ਰੱਖੀ ਨੂੰ ਕੀ ਤੇ ਕਾਰਵਾਈ ਕੀਤੀ ਹੈ। ਇੱਕ ਗੋਲੀ ਮਾਰਨ ਵਾਲੇ ਨੂੰ ਫੜ ਲਿਆ, ਉਹ ਤਾਂ ਕਿਰਾਏ ਦੇ ਸੀ ਸਾਰੇ। ਜਿਹੜੇ ਇਹਦੇ ਅਸਲ ਇਹੀ ਆਪਣਾ ਇਹਨਾਂ ਨੇ ਰੌਲਾ ਚੱਲਦਾ ਨਾ। ਪਰ ਹੁਣ ਜਿਹੜੇ ਖੁਦ ਹੀ ਉਹਦੇ 'ਚ ਸ਼ਾਮਲ ਆ, ਉਹਨਾਂ ਨੇ ਕੀ ਤਾਂ ਗੱਲ ਸੁਣਨੀ ਹੈ ਕੀ ਨਾ ਸੁਣਨੀ। ਕੋਈ ਸਮਾਂ ਬਣ ਜਾਂਦਾ, ਕਈ ਵਾਰੀ ਕੋਈ ਚੇਂਜ ਹੋਊਗਾ, ਉਦੋਂ ਦੇਖੀ ਜਾਊ, ਹੋ ਸਕਦਾ ਰਾਹ ਪਾ ਜੇ। ਇਹ ਨਹੀਂ ਪਾਉਂਦੇ। 4 ਮਹੀਨੇ ਹੋ ਗਏ ਇੰਟਰਵਿਊ ਹੋਈ ਨੂੰ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਤੁਹਾਡੇ ਖਰੜ ਦੇ CI ਸਟਾਫ 'ਚ ਉਹਦੀ ਇੰਟਰਵਿਊ ਹੋਈ ਹੈ ਔਰ ਤੁਹਾਡੇ DC ਨੂੰ ਪਤਾ ਹੈ। 2 ਬੰਦੇ ਕਰਨ ਤੇ ਕਰਾਉਣ ਵਾਲੇ ਨੇ, ਦੱਸੋ ਕੀ ਗੱਲ ਹੈ? ਤੁਹਾਡੇ ਜਿਹੜੀ ਕਾਲੇ ਪਰਦਿਆਂ ਵਾਲੀ ਇੰਟਰਵਿਊ, ਪਹਿਲੀ ਇੰਟਰਵਿਊ ਆਈ ਹੈ CI ਖਰੜ ਸਟਾਫ 'ਚ ਹੋਈ ਹੈ, ਥਾਣੇ ਦੇ ਵਿੱਚ ਹੋਈ ਹੈ। ਦੱਸੋ, ਦਿਓ ਤਾਂ ਸਹੀ ਜਵਾਬ, ਜਾਂ ਕੰਡਮ ਕਰੋ ਗੱਲ ਨੂੰ ਵੀ ਨਹੀਂ ਹੋਈ। ਦੂਜੀ ਬਠਿੰਡੇ ਜੇਲ੍ਹ 'ਚ ਹੋਈ ਹੈ। ਤੁਸੀਂ ਆਪ ਇੰਟਰਵਿਊ ਕਰਵਾਓ, ਸਿਰਫ ਉਹਦੀ ਜਿਹੜੀ ਕਿਰਦਾਰਕੁਸ਼ੀ ਦੀ ਆਪਾਂ ਗੱਲ ਕਰਦੇ ਹਾਂ, ਨਵੀਂ ਤੋਂ ਨਵੀਂ ਗੱਲ ਘੜਦੇ ਨੇ ਵੀ ਉਹਦੀ ਕਿਵੇਂ ਨਾ ਕਿਵੇਂ ਕਿਰਦਾਰਕੁਸ਼ੀ ਕਰਕੇ ਇਸ ਮੁੱਦੇ ਨੂੰ ਖਤਮ ਕਰ ਦਈਏ। ਇਹ ਲੋਕਾਂ ਦੇ ਮਨਾਂ 'ਚ ਜਿਹੜੀਆਂ ਗੱਲਾਂ ਉਤਰ ਜਾਂਦੀਆਂ ਨੇ, ਇਹ ਐਂ ਖਤਮ ਨਹੀਂ ਹੁੰਦੀਆਂ। ਆਖਰ ਨੂੰ ਇਹ ਹੱਥ ਕੰਡੇ ਵਰਤਣ ਵਾਲੀ ਸਤਾ ਤੋਂ ਪਰੇ ਹੋ ਜਾਣਗੇ। ਜਿਹੜੀ ਕੋਈ ਭੂਮਿਕਾ ਰਹੀ ਹੈ, ਕਿਉਂਕਿ ਮੀਡੀਆ ਹਮੇਸ਼ਾ ਇਹ
ਹਰ ਇੱਕ ਪੱਖ ਤੋਂ ਜਿਹੜੀ ਕਿ ਗੱਲ ਚੁੱਕ ਰਿਹਾ। ਮੀਡੀਆ ਦੀ ਕਿੰਨੀ ਕੁ ਭੂਮਿਕਾ ਰਹੀ ਹੈ, ਕਿਉਂਕਿ ਤੁਹਾਡੇ ਵਿੱਚ ਤੁਸੀਂ ਮੀਡੀਆ ਦੀ ਗੱਲ ਦੱਸੋ। ਅਸੀਂ 11 ਜਨ ਇੱਥੇ ਕੈਂਡਲ ਮਾਰਚ ਰੱਖਿਆ ਸੀਗਾ, ਸਵੇਰੇ ਘਰੇ ਭੋਗ ਪਾਇਆ, ਉਸ ਵੇਲੇ 60 ਤੋਂ 62 ਮੀਡੀਆ ਵਾਲੇ ਸਾਡੇ ਕੋਲੇ ਸੀਗੇ। ਜਦੋਂ ਅਸੀਂ ਮਾਨਸਾ ਨੂੰ ਤੁਰ ਲੱਗੇ 4 ਸੀ ਤਕਰੀਬਨ। ਸਾਨੂੰ ਉਹਦੇ ਚੋਂ 15 ਬੰਦੇ ਮੈਨੂੰ ਦੱਸ ਕੇ ਗਏ ਨੇ ਵੀ ਅੰਕਲ ਜੀ ਅਸੀਂ ਤਾਂ ਚੱਲੇ ਆ, ਸਾਨੂੰ ਸਾਡੇ ਮਾਲਕਾਂ ਦਾ ਸੁਨੇਹਾ ਆ ਗਿਆ, ਸਰਕਾਰ ਨੇ ਕਿਹਾ ਮੂਸਾ ਛੱਡ ਕੇ ਉਰੇ ਆ ਜਾਓ। ਫਿਰ ਇਹ ਮੀਡੀਆ ਕੀ ਹੈ, ਸਰਕਾਰ ਖਾਤਰ ਕੰਮ ਕਰਦਾ ਕਿ ਲੋਕਾਂ ਖਾਤਰ ਕਰਦਾ? ਠੀਕ ਹੈ, ਗਿਣਵੇਂ ਚੁਣਵੇਂ ਤੁਸੀਂ ਅੱਜ ਇੱਥੇ ਵੀ ਆਏ ਹੋ, ਹਰੇਕ ਤਾਂ ਗਿਣਵੇਂ ਚੁਣਵੇਂ ਆਉਂਦੇ, ਬਾਕੀ ਤਾਂ ਇਹਨਾਂ ਨੇ ਖਰੀਦ ਲਏ 850 ਕਰੋੜ ਰੁਪਈਆ। ਕਾਹਦੇ ਵਾਸਤੇ ਰੱਖੇ? ਇਸੇ ਕੰਮ ਨੂੰ ਰੱਖੇ। ਇੱਕ ਲਾਸਟ ਦੇ ਵਿੱਚ ਪੁੱਛਾਂਗੇ, ਤੁਸੀਂ ਲਗਾਤਾਰ ਬਲਤੇਜ ਪੰਨੂ ਦਾ ਨਾਮ ਲੈਂਦੇ ਹੋ, ਬਲਤੇਜ ਪੰਨੂ ਦੇ ਵੱਲੋਂ ਵੀ ਟਵੀਟ ਕੀਤੇ ਜਾਂਦੇ ਸੀ, ਉਹ ਪੋਸਟ ਹਲੇ ਤੱਕ ਵੀ ਪਈ ਹੈ ਜਿਹੜੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਦਡਰਾਅ ਕੀਤੀ ਗਈ ਸੀ, ਪਰ ਜਦੋਂ ਸਰਕਾਰ ਨੂੰ ਸਵਾਲ ਕਰਦੇ ਹੋ ਕਿ 4 ਬੰਦੇ ਸੀਗੇ ਸਿੱਧੂ ਮੂਸੇਵਾਲੇ ਕੋਲੇ, ਉਹ ਲੈ ਜਾਂਦੇ ਅਜਿਹਾ ਕੁਛ ਉਹ ਬੋਲ ਦਿੰਦੇ ਨੇ, ਜਵਾਬ ਤੋਂ ਭੱਜ ਜਾਂਦੇ ਨੇ ਸਵਾਲਾਂ। ਬਲਤੇਜ ਪੰਨੂ ਤਾਂ ਜਿਹੜਾ ਹੈ ਨਾ, ਉਹ ਤਾਂ ਕ੍ਰਿਮੀਨਲ ਆਦਮੀ ਹੈ। ਉਹਦਾ ਰਿਕਾਰਡ ਕੱਢ ਕੇ ਦੇਖ ਲਓ, ਕੈਨੇਡਾ ਦੇ ਵਿੱਚੋਂ ਉਹਦੇ ਖਿਲਾਫ ਕੋਰਟ ਨੇ ਸ਼ੂ ਕੀਤਾ ਹੈ, ਉੱਥੋਂ ਭੱਜ ਕੇ ਆ ਗਿਆ। $70,000 ਦਾ ਉਹਨੂੰ ਜੁਰਮਾਨਾ ਹੋਇਆ ਹੋਇਆ, ਬਲਾਤਕਾਰ ਦੇ ਕੇਸ ਉਹਤੇ ਚੱਲੇ ਹੋਏ ਨੇ। ਜਦੋਂ ਇਹੋ ਜਿਹੇ ਬੰਦੇ ਸਾਡੇ ਮੁੱਖ ਮੰਤਰੀ ਨੂੰ ਗਵਾਹੀ ਦੇਣਗੇ ਤੇ ਅਸੀਂ ਨਿਆਂ ਭਾਲਾਂਗੇ ਕਿੱਥੋਂ? ਇਹ ਕ੍ਰਿਮੀਨਲ ਲੋਕ ਨੇ, ਉਹ ਲੋਬੀ ਉਹਦੇ ਦੁਆਲੇ ਇਕੱਠੀ ਹੋ ਗਈ। ਇਹ ਸ਼ਾਮ ਨੂੰ ਸ਼ਰਾਬ ਪੀ ਲੈਂਦਾ, ਦੂਸਰੀ ਕੋਈ ਗੱਲ ਨਹੀਂ। ਇਹਨਾਂ ਬੰਦਿਆਂ ਨੇ, ਇਹਨਾਂ ਦੇ ਪੱਲੇ ਕੁਝ ਗੱਲਬਾਤ ਹੈ ਨਹੀਂ, ਇਹ ਤਾਂ ਕਿਤੋਂ ਹੋਰ ਸਿਸਟਮ ਚੱਲ ਰਿਹਾ ਹੈ। ਹੁਣ ਜਿੰਨਾ ਚਿਰ ਫਸੇ ਆ ਉਹ ਤਾਂ ਫਿਰ ਹੁਣ ਟਾਈਮ ਲੰਘਾਉਣਾ ਹੀ ਪੈਣਾ ਜੀ। ਤਾਂ ਅਸੀਂ ਬਹੁਤ ਸ਼ੁਕਰੀਆ ਕਰਾਂਗੇ। ਸਾਡੇ ਨਾਲ ਚਮਕੌਰ ਸਿੰਘ ਸਿੱਧੂ ਮੂਸੇਵਾਲੇ ਮੌਜੂਦ ਸਨ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਸਨ। ਤਾਂ ਇੱਕ ਦੁੱਖ ਦੀ ਘੜੀ ਉਦੋਂ ਆਈ ਜਦੋਂ 29 ਮਈ ਨੂੰ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਪਰਿਵਾਰ ਆ ਉਸ ਦੁੱਖ ਦੀ ਘੜੀ ਦੇ ਵਿੱਚ ਪਿਸ ਰਿਹਾ, ਉਸ ਦੁੱਖ ਦੀ ਘੜੀ ਨੂੰ ਸਾਹਮਣੇ ਰੱਖ ਰਿਹਾ ਤੇ ਲਗਾਤਾਰ ਜਿਹੜੇ ਕਿ ਨਾਮ ਆ ਲੈ ਰਿਹਾ, ਕਹਿ ਰਿਹਾ ਕਿ ਸਾਡੇ ਪੁੱਤ ਦਾ ਇਨਸਾਫ ਆ ਹਲੇ ਤੱਕ ਨਹੀਂ ਮਿਲਿਆ। ਪਰ ਜੇਕਰ ਉੱਥੇ ਕੋਈ ਆਵਾਜ਼ ਚੁੱਕਦਾ ਜਾਂ ਕੋਈ ਬੋਲਦਾ ਤਾਂ ਉਸ ਦੇ ਉੱਪਰ ਵੀ ਜਿਹੜਾ ਕਿ ਸਰਕਾਰ ਦੇ ਵੱਲੋਂ ਜਾਂ ਵਿਰੋਧੀ ਧਿਰਾਂ ਦੇ ਵੱਲੋਂ ਸਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਸੀਂ ਲਗਾਤਾਰ ਅੱਜ ਇੱਥੇ ਮਾਨਸਾ ਤੋਂ ਜਿਹੜਾ ਇਕੱਠ ਹੋਇਆ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਨਸ਼ਿਆਂ ਦੀ ਤਸਕਰੀ ਵੱਧ ਰਹੀ ਆ ਤਾਂ ਲੋਕ ਇਕੱਠੇ ਹੋ ਰਹੇ ਨੇ। ਜੇਕਰ ਲੋਕ ਨਸ਼ਾ ਰੋਕਣ ਦੀ ਗੱਲ ਕਰਦੇ ਨੇ, ਨੌਜਵਾਨ ਨਸ਼ਾ ਰੋਕਣ ਦੀ ਗੱਲ ਕਰਦੇ ਨੇ, ਤਾਂ ਲਗਾਤਾਰ ਉਹਨਾਂ ਦੇ ਉੱਪਰ ਪਰਚੇ ਪਾਏ ਜਾਂਦੇ ਨੇ, ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ। ਜੇਕਰ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਉਸ ਨੂੰ ਗੋਲੀਆਂ ਮਿਲਦੀਆਂ ਨੇ ਜਾਂ ਫਿਰ ਜੇਲ੍ਹਾਂ ਮਿਲਦੀਆਂ ਨੇ। ਸਾਡੇ ਨਾਲ ਮਾਨ ਸਿੰਘ ਮਾਨ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ। ਤਾਂ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਨਸ਼ਿਆਂ ਦੀ ਗੱਲ ਹੋ ਰਹੀ ਆ, ਨਸ਼ਿਆਂ ਦੀ ਤਸਕਰੀ ਵੱਧਦੀ ਜਾ ਰਹੀ ਆ, ਸਰਕਾਰਾਂ ਮੂੰਹ ਮੋੜਦਿਆਂ ਨਜ਼ਰ ਆ ਰਹੀਆਂ ਨੇ। ਪ੍ਰਵਿੰਦਰ ਸਿੰਘ ਝੋਟੇ ਵਰਗਿਆਂ ਦੇ ਉੱਪਰ ਪਰਚੇ ਦਰਜ ਹੋ ਗਏ ਨੇ। ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਪੰਜਾਬ ਨੂੰ ਕਿਵੇਂ ਦੇਖਦੇ ਹੋ? ਕਿੱਥੇ ਖੜਾ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ? ਇਹ ਲਗਾਤਾਰ ਪੁਲਿਸ ਤੇ ਜਿਹੜਾ ਸਟੇਟ ਹੈ ਇਹ ਸੰਗਤ ਦੇ ਨਾਲ ਇਹ ਧੋਖਾ ਕਰਦਾ ਆਇਆ। ਜਦ ਤੋਂ ਸਟੇਟ ਹਾਵੀ ਹੋਇਆ ਪੰਜਾਬ 'ਚ, ਕਹਿਣ ਦਾ ਭਾਵ ਕਿ ਜਦ ਤੋਂ ਪ੍ਰੈਜ਼ੀਡੈਂਟ ਰੂਲ ਲੱਗਿਆ ਤੇ ਸਾਰੀ ਹੁਕੂਮਤ ਪੁਲਿਸ ਅਧੀਨ ਕਰਤੀ ਸੀਗੀ। ਗਵਰਨਰ ਰੂਲ 'ਚ KPS ਗਿੱਲ ਦੀ ਚੱਲਦੀ ਸੀ, ਉਦੋਂ ਕੋਈ ਹੋਰ ਚੀਫ ਸੈਕਟਰੀ ਨਹੀਂ ਸੀ, ਕੋਈ ਨਹੀਂ ਸੀ। ਪੁਲਿਸ ਨੇ ਸਾਰੀ ਐਡਮਿਨਿਸਟ੍ਰੇਸ਼ਨ ਤੇ ਕਬਜ਼ਾ ਕੀਤਾ ਸੀ, ਸਾਰੇ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੂੰ ਖਤਮ ਕਰਤਾ। ਕਹਿਣ ਦਾ ਭਾਵ ਜਿਵੇਂ ਮੈਡੀਕਲ ਅਫਸਰ ਹੁੰਦਾ ਜ਼ਿਲ੍ਹੇ ਦਾ, ਉਹਨੇ ਚੈੱਕ ਕਰਨਾ ਹੁੰਦਾ ਦੁਕਾਨਾਂ ਨੂੰ, ਉਹ ਵੀ ਪੁਲਿਸ ਨੂੰ ਜਾ ਕੇ ਲੀਕ ਕਰਕੇ ਉਹਨਾਂ ਨਾਲ ਸਿੱਧੀ ਟਾਈ ਅਪ ਕਰ ਰਹੀ ਹੈਗੀ ਹੈ। ਪੁਲਿਸ ਨੇ ਸਮਾਜ ਜਿਹੜਾ ਉਰੇ ਪੰਜਾਬ ਦਾ ਸੀ ਉਹਨੂੰ ਕਰਪਟ ਕੀਤਾ, ਨਸ਼ਿਆਂ 'ਚ ਪਾਇਆ, ਔਰ ਇਸ ਦੀ ਜਿਹੜੀ ਪਾਵਰ ਹੈ ਉਹਨੂੰ ਕੋਈ ਵੀ ਹੁਕੂਮਤ ਚੈੱਕ ਨਹੀਂ ਕਰ ਸਕੀ, ਕਿਉਂਕਿ ਜਿਹੜੇ ਜ਼ੁਲਮ ਪੁਲਿਸ ਨੇ ਕੀਤੇ ਸੀ, ਜੋ ਸਟੇਟ ਨੇ ਕਰਵਾਏ ਸੀ ਕਿ ਸਿੱਖਾਂ ਨੂੰ ਦਬਾ ਦਿਓ, ਕੁਚਲ ਦਿਓ, ਖਤਮ ਕਰ ਦਿਓ, ਉਹਦੇ ਵਿੱਚ ਸਭ ਕੁਝ ਜਾਇਜ਼ ਸੀ। ਇਹਨਾਂ ਨੂੰ ਨਸ਼ਿਆਂ ਤੇ ਲਾ ਦਿਓ, ਘਰਾਂ ਤੋਂ ਚੱਕ ਕੇ ਮਾਰ ਦਿਓ, ਇਹਨਾਂ ਦੀ ਪੋਸਟਮਾਰਟਮ ਠੀਕ ਨਹੀਂ ਹੋਣੇ, ਇਹਨਾਂ ਦਾ ਕੋਈ ਰਿਕਾਰਡ ਨਹੀਂ ਰੱਖਣਾ ਹੈਗਾ, ਮੈਡੀਕਲ ਅਫਸਰਾਂ ਨੇ ਕੋਈ ਇਹਨਾਂ ਦਾ ਠੀਕ ਇਲਾਜ ਨਹੀਂ ਕਰਨਾ ਹੈਗਾ। ਜੇ ਕੋਈ ਮੌਤ ਹੋਈ ਹੈ ਜੁਡੀਸ਼ੀਅਲ ਪੁਲਿਸ ਕਸਟਡੀ 'ਚ ਉਹ ਵੀ ਮਾਫ ਕਰ ਦਿੱਤੀ ਹੈਗੀ ਹੈ। ਕੋਈ ਲਾਅ ਐਂਡ ਆਰਡਰ ਰੱਖਿਆ ਨਹੀਂ ਹੈਗਾ। ਉਸ ਦੇ ਨਤੀਜੇ ਸਾਨੂੰ ਅੱਜ ਦੇਖਦੇ ਹਾਂ, ਜਦ ਲੁੱਟੂ ਟੋਲੇ ਅਫਸਰਾਂ ਦੇ, ਜਿਨ੍ਹਾਂ ਨੇ ਲੈਂਡ ਮਾਫੀਆ, ਪ੍ਰਾਪਰਟੀ ਮਾਫੀਆ, ਸੈਂਡ ਮਾਫੀਆ ਸਾਰੇ 'ਚ ਹਿੱਸੇ ਪਾਏ ਹੋਏ ਆ। ਨਵੀਆਂ ਕਲੋਨੀਆਂ ਇਹ ਇਕੱਠੀਆਂ ਕਰਦੇ ਆ ਕਿਉਂਕਿ ਇਹ ਸਾਰਾ ਪੈਸਾ ਇਕੱਠਾ ਕਰਦੇ ਆ। ਔਰ ਇਹ ਸਿਸਟਮ ਆਏ ਹੈ ਕਿ ਜਿਹੜਾ ਉਰੇ ਮੈਡੀਕਲ ਸਟੋਰ ਰਾਹੀਂ ਵਿਕਰੀ ਹੁੰਦੀ ਹੈ ਗਲਤ ਡਰੱਗਾਂ ਦੀ, ਉਹਦੇ ਕੇਸ ਨਹੀਂ ਲਿਖੇ ਜਾਂਦੇ। ਜਿਹੜੇ ਪਿੰਡਾਂ 'ਚ ਸਪਲਾਈ ਕਰਦੇ ਆ ਉਹ ਪੁਲਿਸ ਦੀ ਨੌਲੇਜ 'ਚ ਕਰਦੇ ਆ। ਇਹ ਸਾਰਾ ਸਿਸਟਮ ਹੈ ਇਹ ਕਰਪਟ ਹੋਇਆ, ਜਿਸ ਕਰਕੇ ਜੋ ਪਰਮਿੰਦਰ ਸਿੰਘ ਨੇ ਕੀਤਾ ਉਹ ਐਡੀ ਇੱਕ ਮਾੜੀ ਹੁਕੂਮਤ ਤੋਂ ਵੱਖਰੇ ਹੋ ਕੇ ਉਹਨੇ ਜਿਹੜਾ ਡਰੱਗ ਸਕੈਂਡਲ ਐਕਸਪੋਜ਼ ਕੀਤੇ ਆ, ਉਹਦੇ ਅੱਜ ਉਹੀ ਮਾਫੀਆ ਹਾਵੀ ਹੋ ਰਿਹਾ। ਤੇ ਇਹ ਪਹਿਲੀ ਵਾਰੀ ਹੈ ਜਿਹੜੀ ਸੰਗਤ ਇਕੱਠੇ ਹੀ ਹੋ ਕੇ ਉਸ ਹੁਕੂਮਤ ਦੇ ਬਰਖਲਾਫ ਖੜੀ ਹੈ। ਸੋ ਇਹ ਇਕੱਠ ਬਹੁਤ ਮਹੱਤਵਪੂਰਨ ਹੈ ਤੇ ਇਹਦੇ ਕਰਕੇ ਹੌਲੀ ਹੌਲੀ ਤਬਦੀਲੀ ਆਊਗੀ, ਜਮਹੂਰੀਅਤ ਰਾਹੀਂ ਆਊਗੀ। SSP ਨਾਨਕ ਸਿੰਘ ਕਹਿੰਦੇ ਕਿ ਪ੍ਰਵਿੰਦਰ ਸਿੰਘ ਝੋਟੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਆਪਣੇ ਹੱਥ ਦੇ ਵਿੱਚ ਲਿਆ, ਇਸੇ ਕਰਕੇ ਉਸ ਨੂੰ
ਚੁੱਕ ਕੇ ਅੰਦਰ ਕਰ ਦਿੱਤਾ ਗਿਆ। ਅਜਿਹਾ ਕੁਝ ਉਹਨਾਂ ਨੇ ਬਿਆਨ ਦਿੱਤਾ। ਸਰ ਨਾਨਕ ਸਿੰਘ ਉਹਨਾਂ ਦੇ ਸਾਥੀ ਹੋਰ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ ਜਿਨ੍ਹਾਂ ਨੇ ਇਸ ਕਾਨੂੰਨ ਤੇ ਹਾਲਾਤ ਨੂੰ ਇੰਨਾ ਮਾੜਾ ਕੀਤਾ ਹੈ, ਉਸ ਸਥਿਤੀ ਦੇ ਵਿੱਚ ਸਰ ਪਰਮਿੰਦਰ ਸਿੰਘ ਨੇ ਉਹ ਕਾਨੂੰਨ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ 6ਵੇਂ ਪਾਤਸ਼ਾਹ ਨੇ ਜ਼ਬਰ ਦੇ ਬਰਖਲਾਫ ਖੜਨ ਵਾਸਤੇ ਸਾਨੂੰ ਹੁਕਮ ਕੀਤਾ ਸੀ, ਉਸ ਕਾਨੂੰਨ ਅਧੀਨ ਆਪਣੀ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਬਚਾਉਣ ਵਾਸਤੇ ਇਹ ਡਰੱਗ ਮਾਫੀਆ ਐਕਸਪੋਜ਼ ਕੀਤਾ ਹੈ ਤੇ ਅਸੀਂ ਇਹਦੀ ਬਹੁਤ ਵੱਡੀ ਸ਼ਲਾਘਾ ਕਰਦੇ ਹਾਂ। ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਵਿੰਦਰ ਸਿੰਘ ਦੇ ਉੱਪਰ ਲਗਾਤਾਰ ਪਰਚੇ ਪਏ, ਪ੍ਰਵਿੰਦਰ ਸਿੰਘ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਲਗਾਤਾਰ ਜਿਹੜਾ ਕਿ ਉਸਦੇ ਘਰ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਉਸਦੇ ਘਰਦਿਆਂ ਉੱਪਰ ਵੀ ਤਸ਼ੱਦਦ ਕਰਨ ਦੀਆਂ ਜਿਹੜੀਆਂ ਕਿ ਗੱਲਾਂ ਕੀਤੀਆਂ ਗਈਆਂ। ਅਜਿਹਾ ਕੁਝ ਸਾਹਮਣੇ ਆਉਂਦਾ, ਪਰ ਮੁੱਖ ਮੰਤਰੀ ਨੇ ਇੱਥੇ ਇੱਕ ਸੁਖਿਆ ਤਸਵੀਰ ਦਿਖਾ ਦੇ ਪਿਛਲੇ ਪਾਸੇ। ਮੁੱਖ ਮੰਤਰੀ ਨੇ ਇੱਥੇ ਲਿਖਿਆ ਕਿ ਸੀਐਮ ਯੋਗਸ਼ਾਲਾ PAPA ਗਰਾਊਂਡ ਜਲੰਧਰ ਦੇ ਵਿੱਚ ਯੋਗ ਜ਼ਰੂਰੀ ਹੈ, ਰੋਜ਼ ਕਰੋ। ਅਜਿਹਾ ਕੁਝ ਲਿਖ ਦਿੰਦੇ ਨੇ, ਅਜਿਹੇ ਪੋਸਟਰ ਥਾਂ ਥਾਂ ਤੇ ਮਿਲ ਜਾਂਦੇ ਨੇ ਸੀਐਮ ਸਾਹਿਬ ਦੇ। ਉਹ ਕਹਿੰਦੇ ਕਿ ਅਸੀਂ ਪੰਜਾਬ ਨੂੰ ਪੰਜਾਬ ਬਣਾ ਰਹੇ ਹਾਂ, ਰੰਗਲਾ ਪੰਜਾਬ ਬਣਾ ਰਹੇ ਹਾਂ। ਮੇਰਾ ਖਿਆਲ ਇਹ ਕਹਿਣੀ ਤੇ ਕਰਨੀ ਦੇ ਬਿਲਕੁਲ ਇੱਕ ਨਹੀਂ ਹੈਗੇ। ਇਹਨਾਂ ਨੇ, ਮੈਨੂੰ ਯਾਦ ਹੈ ਜਦ ਬਰਗਾੜੀ 'ਚ ਭੋਗ ਪਿਆ ਸੀ ਗੁਰੂ ਸਾਹਿਬ ਦੇ ਸਰੂਪ ਜਦ ਗੰਦੀ ਨਾਲੀ 'ਚ ਸੁੱਟ ਕੇ ਸਾੜ ਕੇ ਬਾਲ ਕੇ ਉੱਥੇ ਹੋਇਆ ਸੀ ਤੇ ਉਹਦਾ ਅਫਸੋਸ ਦਾ ਸ਼ੋਕ ਦਾ ਭੋਗ ਪਿਆ ਸੀ। ਇਹ ਖੁਦ ਸ਼ਰਾਬ ਪੀ ਕੇ ਉੱਥੇ ਸਟੇਜ ਤੇ ਲੁੜਕ ਰਹੇ ਸੀਗੇ, ਇਹਨਾਂ ਨੂੰ ਉੱਥੋਂ ਕੱਢਣਾ ਪਿਆ ਸੀਗਾ। ਜਿਹੜਾ ਸਟੇਟ ਦਾ ਮੁੱਖ ਮੰਤਰੀ ਆਪ ਨਸ਼ੇ ਦੇ ਅਧੀਨ ਇੱਕ ਆਪਣੇ ਆਪ ਮਰੀਜ਼ ਹੋਏ, ਉਹ ਅੱਜ ਸਾਨੂੰ ਯੋਗ ਵਿੱਦਿਆ ਰਾਹੀਂ ਉੱਤੇ ਚੱਕਣ ਦਾ ਮੇਰਾ ਨਹੀਂ ਖਿਆਲ ਕਿ ਉਹਦੀ ਨੀਤ ਇਹੋ ਜਿਹੀ ਹੈਗੀ ਕਿ ਉਹ ਕਰ ਸਕੇ। ਇਹ ਤਾਂ ਜਿਹੜਾ ਨੇ ਜਾ ਕੇ ਅਸਲ 'ਚ ਰੋਕਿਆ, ਜਿਵੇਂ ਪਰਮਿੰਦਰ ਸਿੰਘ ਨੇ ਰੋਕਿਆ, ਅਸੀਂ ਉਹਨਾਂ ਨੂੰ ਅੱਜ ਮੰਨਦੇ ਹਾਂ ਤੇ ਅਸੀਂ ਅੱਜ ਇਹ ਵੀ ਬੇਨਤੀ ਕਰਦੇ ਹਾਂ ਕਿ ਇਹ ਇਕੱਲਾ ਅੱਜ ਦਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਜਦ ਹੁਣ ਚੋਣ ਆਉਣਗੇ, ਜਿਹੜੀਆਂ ਪਾਰਟੀਆਂ ਨਸ਼ਾ ਵੰਡਦੀਆਂ ਉਹਨਾਂ ਨੂੰ ਸੰਗਤ ਪੱਕੇ ਹੱਥ ਫੜੇ, ਉਹਨਾਂ ਨੂੰ ਅੰਦਰ ਕਰੇ। ਮੈਂ ਖੁਦ ਆਪਣੇ ਵਿਰੋਧੀਆਂ ਤੇ ਕੇਸ ਪਾਇਆ ਸੀ ਜਦ ਵਿਧਾਨ ਸਭਾ 'ਚ ਲੜਿਆ ਸੀ, ਉਹ ਮੈਂ ਸਿਰੇ ਤਾਈਂ ਲੈ ਕੇ ਗਿਆ ਸੀਗਾ। ਸੋ ਇਹ ਜਿਹੜਾ ਸਾਡੇ ਘਰਾਂ ਤਾਈਂ ਆਪਣੇ ਬੱਚਿਆਂ ਨੂੰ ਬਰਬਾਦੀ ਲੈ ਕੇ ਆ ਰਿਹਾ ਨਸ਼ਾ, ਇਹਦੇ ਪੱਕੇ ਹੱਥ ਪਰਮਿੰਦਰ ਸਿੰਘ ਵਾਂਗੂ ਆਪਾਂ ਨੂੰ ਇਹਦੇ ਟੁੱਟ ਕੇ ਪੈਣਾ। ਤੁਸੀਂ ਕਿਹਾ ਕਿ ਜਿਹੜੀਆਂ ਪਾਰਟੀਆਂ ਨਸ਼ਾ ਵੰਡਦੀਆਂ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਆਮ ਆ, ਕਹਿੰਦੇ ਅਸੀਂ ਤਾਂ ਨਸ਼ਾ ਕੋਈ ਨਹੀਂ ਵੰਡ ਰਿਹਾ, ਨਾ ਹੀ ਅਸੀਂ ਕੋਈ ਕਿਸੇ ਦੇ ਘਰ ਦੇ ਵਿੱਚ ਪੈਸੇ ਦੇ ਕੇ ਆਏ ਆ। ਭਗਵੰਤ ਮਾਨ ਖੁਦ ਇਹੋ ਜਿਹੀਆਂ ਸਪੀਚਾਂ ਕਰਦੇ ਰਹੇ ਨੇ, ਕਹਿੰਦੇ ਸਾਨੂੰ ਸਬੂਤ ਦਿਓ, ਕਹਿੰਦੇ ਅਸੀਂ ਕਿੱਥੇ ਨਸ਼ਾ ਵੰਡਿਆ। ਮੈਂ ਜਿਹੜੇ ਚੋਣ ਆਪ ਲੜੇ ਆ ਉਹਦੇ ਵਿੱਚ ਜਿਹੜੀ ਵੰਡ ਹੋਈ ਹੈ ਨਸ਼ਿਆਂ ਦੀ, ਉਹਦੇ ਕੇਸ ਪਾਏ ਹੋਏ ਆ। ਉਹ ਮੈਂ ਉਸ ਸਮੇਂ ਦੇ ਅਕਾਲੀ ਦਲ ਦੇ ਨੁਮਾਇੰਦੇ ਦਿਦਾਰ ਸਿੰਘ ਭੱਟੀ ਦੇ ਬਰਖਲਾਫ ਪਾਇਆ ਸੀਗਾ। ਐਤਕਾਂ ਜਿੱਥੇ ਵੀ ਸਾਨੂੰ ਮਿਲੂਗਾ ਅਸੀਂ ਫੇਰ ਇਹਦੇ ਪਿੱਛੇ ਪਵਾਂਗੇ। ਜੀ ਤਾਂ ਬਹੁਤ ਧੰਨਵਾਦ। ਤਾਂ ਸਾਡੇ ਨਾਲ ਮਾਨ ਸਿੰਘ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਅਕਾਲੀ ਦਲ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਸੀ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੀ ਵੀ ਚੋਣ ਹੋਊਗੀ, ਜਿਹੜਾ ਕੋਈ ਪਾਰਟੀ ਦਾ ਨੁਮਾਇੰਦਾ ਨਸ਼ਾ ਬਣੂਗਾ ਤਾਂ ਉਸ ਦੇ ਖਿਲਾਫ ਅਸੀਂ ਕੇਸ ਪਾਵਾਂਗੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਅੱਜ ਕਵਰੇਜ ਕਰਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਲਗਾਤਾਰ ਅਫੀਮ ਭੁੱਕੀ ਦੀ ਮੰਗ ਕਰਨ ਵਾਲੇ ਡਾਕਟਰ ਰਣਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਅਫੀਮ ਦੀ ਖੇਤੀ ਹੋਵੇ ਜਾਂ ਭੁੱਕੀ ਦੀ ਖੇਤੀ ਹੋਵੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਕਿ ਉਹ ਖਤਮ ਕੀਤਾ ਜਾ ਸਕਦਾ। ਤਾਂ ਅਸੀਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਬਹੁਤ ਸਵਾਗਤ ਹੈ। ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਲਗਾਤਾਰ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਕਹਿੰਦੇ ਹੋ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ ਤੇ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋ ਜਾਊਗਾ। ਪਰ ਜਿਹੜਾ ਨਸ਼ਾ ਉਹ ਵੀ ਤਾਂ ਅਫੀਮ ਵੀ ਤਾਂ ਨਸ਼ਾ ਹੀ ਹੈ ਇੱਕ। ਨਹੀਂ ਬਾਈ ਜੀ, ਇੱਕ ਕੈਮੀਕਲ ਹੁੰਦਾ ਵਾ, ਇੱਕ ਧਰਤੀ ਮਾਂ ਦੀ ਹਿੱਕ ਦੇ ਵਿੱਚੋਂ ਪੈਦਾ ਹੁੰਦਾ ਵਾ। ਹੁਣ ਤੁਸੀਂ ਰੋਟੀ ਖਾ ਕੇ ਐਡੇ ਵੱਡੇ ਹੋਏ ਹੋ, ਤੁਸੀਂ ਰੋਟੀ ਖਾ ਕੇ ਵੱਡੇ ਹੋਏ ਹੋ ਤੇ ਰੋਟੀ ਧਰਤੀ ਮਾਂ ਦੇ ਵਿੱਚੋਂ ਪੈਦਾ ਹੁੰਦੀ ਹੈ। ਇਹ ਤਾਂ WHO ਨੇ ਭਾਰਤੀ ਲੀਡਰਾਂ ਨੂੰ ਖਰੀਦ ਕੇ ਇਹਨੂੰ ਅਫੀਮ ਡੋਡਿਆਂ ਨੂੰ ਇੱਕ ਘਾਤਕ ਨਸ਼ਾ ਸਿੱਧ ਕਰਤਾ। 1870 ਦੇ ਵਿੱਚ ਅਮਰੀਕੀ ਲੋਕ ਅਫੀਮ ਨੂੰ ਰੱਬ ਦੀ ਦਿੱਤੀ ਦੇਣ ਦੱਸਦੇ ਸੀ ਤੇ 1839 ਦੇ ਵਿੱਚ ਤੇ 1842 ਦੇ ਵਿੱਚ ਇੰਗਲੈਂਡ ਤੇ ਚੀਨ ਦਾ ਯੁੱਧ ਹੋਇਆ ਸੀ ਅਫੀਮ ਦੇ ਪਿੱਛੇ। ਤੇ ਬਾਈ ਜੀ, ਅਫੀਮ ਆਰੀਓਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਹੁਣ ਚੌਥਾ ਪੈਗ ਪੀ ਕੇ ਬੰਦਾ ਬਾਂਹ ਫੜਦਾ ਵਾ, ਚਾਹੇ ਤੁਸੀਂ ਡੋਡਿਆਂ ਦਾ ਪਹਿਲਾ ਕਾਰਡ ਲਾਓ, ਦੂਜਾ ਕਾਰਡ ਲਾਓ, ਤੀਜਾ ਕਾਰਡ ਲਾਓ, ਬੰਦਾ ਆਪਣੇ ਆਪ 'ਚ ਰਹਿੰਦਾ ਵਾ, ਭੈਣ ਜੀ ਕਰਦਾ ਵਾ, ਕਿਸੇ ਦੀ ਧੀ ਭੈਣ ਨੂੰ ਨਹੀਂ ਛੇੜਦਾ। ਅੱਜ ਤੁਸੀਂ ਮਾਰੂ ਨਸ਼ੇ ਦੇਖੋ, ਅੱਜ ਮਾਰੂ ਨਸ਼ੇ ਕਰਕੇ ਇੱਕ ਪਿਓ ਧੀ ਦੇ ਨਾਲ ਬਲਾਤਕਾਰ ਕਰ ਰਿਹਾ ਵਾ। ਕਪੂਰਥਲੇ ਦੇ ਵਿੱਚ ਚਲੇ ਜਾਓ, ਇੱਕ ਪੁੱਤ ਨੇ ਮਾਰੂ ਨਸ਼ੇ ਕਰਕੇ ਆਪਣੀ 70 ਸਾਲ ਦੀ ਮਾਂ ਦੇ ਨਾਲ ਬਲਾਤਕਾਰ ਕੀਤਾ। ਇਹਦੇ ਕਰਕੇ ਬਾਈ ਜੀ, ਅਫੀਮ ਡੋਡਾ ਕੋਈ ਨਸ਼ਾ ਨਹੀਂ ਹੈਗਾ, ਇੱਕ ਆਰੀਓਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਇਹ ਤਾਂ WHO ਨੇ ਭਾਰਤੀ ਲੀਡਰਾਂ ਨੂੰ ਖਰੀਦ ਕੇ ਅਫੀਮ ਡੋਡਿਆਂ ਨੂੰ ਘਾਤਕ ਨਸ਼ਾ ਸਿੱਧ ਕਰਤਾ। ਮੈਨੂੰ ਇੱਕ ਵੀ ਥਾਣਿਆਂ ਦੇ ਵਿੱਚ ਕੇਸ ਦਿਖਾ ਦਿਓ
ਜਿਹੜਾ ਕਿ ਅਫੀਮ ਡੋਡੇ ਖਾ ਕੇ ਕਿਸੇ ਦਾ ਕੋਈ ਕੇਸ ਦਰਜ ਹੋਇਆ ਹੋਵੇ। ਅਫੀਮ ਡੋਡੇ ਨਸ਼ਾ ਨਹੀਂ, ਇਸ ਤਾਂ ਲੱਖਾਂ ਰੁਪਏ ਦਾ ਨਾਮ ਰੱਖਿਆ ਹੋਇਆ ਵਾ ਵੀ ਸਾਨੂੰ ਅਫੀਮ ਡੋਡਿਆਂ ਦਾ ਘਾਤਕ ਗੁਣਾਂ ਬਾਰੇ ਦੱਸੋ, ਸਾਡੇ ਤੋਂ ਜਿੱਤ ਦਿਓ। ਇੱਕ ਮੁਕਤਸਰ ਦੇ ਵਿੱਚ ਪਲਾਟ ਤੇ ਲੱਖਾਂ ਰੁਪਇਆ ਸਾਡੇ ਤੋਂ ਨਾਮ ਦਾ ਵਿੱਚ ਲੈ ਜਾਓ। ਭਾਈ ਜੀ ਅਫੀਮ ਡੋਡੇ ਨਸ਼ਾ ਨਹੀਂ, ਇੱਕ ਦਵਾਈ ਆ। ਡਾਕਟਰ ਸਾਹਿਬ ਲਗਾਤਾਰ ਜਿਹੜਾ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਦਵਾਈ ਆ, ਅਫੀਮ ਡੋਡੇ ਨਸ਼ਾ ਨਹੀਂ ਹੈਗੇ, ਪਰ ਜਿਨ੍ਹਾਂ ਦੇ ਘਰ ਪੱਟੇ ਗਏ ਅਫੀਮ ਡੋਡਿਆਂ ਦੇ ਨਾਲ ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਬਸੇਰਿਆਂ ਨੇ ਜ਼ਮੀਨਾਂ ਵੇਚਤੀਆਂ ਅਫੀਮ ਡੋਡੇ ਖਾ ਕੇ, ਭੁੱਕੀਆਂ ਖਾ ਕੇ। ਦੇਖੋ ਬਾਈ ਜੀ, ਜਿਹੜੇ ਅਫੀਮ ਡੋਡੇ ਖਾ ਕੇ ਦੇਖੋ ਹਰ ਕੈਟਾਗਰੀ, ਇੱਕ ਤਾਂ ਸਾਡੇ ਮਹਿੰਗੀ ਹੈ, ਇੱਕ ਹਰ ਸਮਾਜ ਦੇ ਵਿੱਚ 2-4% ਵਿਹਲੜ ਵੀ ਹੁੰਦੇ ਨੇ। ਹਰ ਸਮਾਜ ਦੇ ਵਿੱਚ 2-4% ਵਿਹਲੜ ਵੀ ਹੁੰਦੇ ਨੇ, ਜਿੱਥੋਂ ਅਫੀਮ ਖਾਂਦੇ ਨੇ ਉੱਥੇ ਹੋਰ ਨਸ਼ੇ ਵੀ ਕਰਦੇ ਨੇ, ਕੋਈ ਕੰਮ ਨਹੀਂ ਕਰਦੇ। ਆ ਵੀਰ, ਮੈਂ ਤੁਹਾਨੂੰ ਹੁਣ ਮੇਰੇ ਸਾਹਮਣੇ ਖੜਾ ਸੀਗਾ ਵੀਰ, ਇਹਦਾ ਪਿਓ ਅਫੀਮ ਤੇ ਡੋਡੇ ਖਾਂਦਾ ਸੀ। 2 ਕਿੱਲੇ ਸੀ, 2 ਕਿੱਲਿਆਂ ਤੋਂ 16 ਕਿੱਲੇ ਬਣਾ ਲਏ। 2-4% ਹਰ ਸਮਾਜ ਦੇ ਵਿੱਚ ਹੁੰਦੇ ਨੇ। ਪਰ ਬਾਈ ਜੀ ਅੱਜ ਦਾ ਤੁਸੀਂ ਦੇਖੋ ਸਮਾਜ, ਅੱਜ ਤੁਸੀਂ ਦੇਖੋ ਰੋਜ਼ 14 ਸਾਲ ਦੇ, 16 ਸਾਲ ਦੇ, 18 ਸਾਲ ਦੇ ਮੁੱਛ-ਮੁੱਛ ਗੱਭਰੂ ਚਿੱਟੇ ਦੇ ਨਾਲ ਮਰ ਰਹੇ ਨੇ, ਘਰਾਂ ਦੇ ਵਿੱਚ ਬਹਿਣ ਪੈ ਰਹੇ ਨੇ। ਫੀਮ ਡੋਡੇ ਖਾ ਕੇ ਕੋਈ ਮਰਦਾ ਤਾਂ ਨਹੀਂ ਹੈਗਾ, ਫੀਮ ਡੋਡੇ ਖਾ ਕੇ ਕੋਈ ਤਲਾਕ ਤਾਂ ਨਹੀਂ ਹੁੰਦਾ ਹੈਗਾ, ਫੀਮ ਡੋਡੇ ਖਾ ਕੇ ਕੋਈ ਐਕਸੀਡੈਂਟ ਤਾਂ ਨਹੀਂ ਕਰਦਾ, ਫੀਮ ਡੋਡੇ ਖਾ ਕੇ ਕੋਈ ਲੁੱਟਾ ਖੋਹਾ ਤਾਂ ਨਹੀਂ ਕਰਦਾ। ਤੇ ਅੱਜ ਤਾਂ ਤੁਸੀਂ ਦੇਖ ਲਓ ਚਿੱਟੇ ਵਾਲੇ ਜਿੱਥੇ ਲੁੱਟਾ ਖੋਹਾ ਕਰ ਰਹੇ ਨੇ, ਉੱਥੇ ਦੁਕਾਨਾਂ 'ਚ ਮਾਰ ਕੇ ਗੋਲੀਆਂ ਵੀ ਮਾਰ ਰਹੇ ਨੇ। ਭਾਈ ਭੈਣ ਦੇ ਨਾਲ ਬਲਾਤਕਾਰ ਕਰ ਗਿਆ, ਪੁੱਤ ਆਪਣੀ ਮਾਂ ਦੇ ਨਾਲ ਬਲਾਤਕਾਰ ਕਰ ਰਿਹਾ ਵਾ। ਬਾਈ ਜੀ ਅਫੀਮ ਡੋਡੇ ਮੁੱਖ ਲੋੜ ਵਾ। ਇਹ ਤਾਂ ਮੈਂ ਫੇਰ ਕਹਿਣਾ ਵਾ ਵੀ ਇਹਨੂੰ ਭਾਰਤੀ ਲੀਡਰਾਂ ਨੂੰ ਖਰੀਦ ਕੇ ਇੱਕ ਬੂਟੀ ਨੂੰ ਘਾਤਕ ਨਸ਼ਾ ਸਿੱਧ ਕਰਤਾ, ਜਦ ਕਿ ਇਹ ਸਮੇਂ ਦੀ ਮੁੱਖ ਲੋੜ ਆ। ਜੇ ਹੁਣ ਭਗਵੰਤ ਮਾਨ ਅਫੀਮ ਡੋਡਿਆਂ ਨੂੰ ਲਾਗੂ ਕਰ ਦੇਵੇ, ਆ ਦੇਖ ਲਓ ਚਿੱਟੇ ਨੂੰ ਪੁੱਛਣਾ ਤੱਕ ਨਹੀਂ ਕਿਸੇ ਨੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚੋਂ ਇਹ ਲਗਾਤਾਰ ਵੱਧਦਾ ਜਾ ਰਿਹਾ, ਮਾਵਾਂ ਪੁੱਤਾਂ ਦੀਆਂ ਲਾਸ਼ਾਂ ਤੇ ਸਿਹਰੇ ਬਣਦੀਆਂ ਨਜ਼ਰ ਆਉਂਦੀਆਂ ਨੇ। ਮਾਵਾਂ ਪੁੱਤਾਂ ਦੇ ਬਰਾਤ ਚੜ੍ਹਨ ਦੀ ਥਾਂ ਤੇ ਸਿਵਿਆਂ ਦੀ ਇੱਕ ਜਿਹੜੀ ਕਿ ਪੌੜੀ ਚੜ੍ਹਦੀਆਂ ਨੇ, ਉਹ ਨਜ਼ਰ ਆ ਜਾਂਦੀਆਂ ਨੇ। ਦੇਖੋ ਬਾਈ ਜੀ, ਇਹ ਸਿਲਸਿਲਾ ਤਾਂ ਉਸ ਦਿਨ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋਇਆ, ਅਸੀਂ ਬੜੇ ਕਹਿੰਦੇ ਆ ਚੌੜੇ ਹੋ ਕੇ ਵੀ ਅਸੀਂ ਇੰਦਰਾ ਗਾਂਧੀ ਮਾਰਤੀ। ਜਿੱਦਣ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਸੀਗਾ, ਉਸ ਦਿਨ ਤੋਂ ਹੀ ਪੰਜਾਬ ਨੂੰ ਖਤਮ ਕਰਨ ਦੀਆਂ ਪਲੈਨਿੰਗਾਂ ਸ਼ੁਰੂ ਹੋ ਗਈਆਂ ਸੀਗੀਆਂ। ਫਿਰ ਸਾਡੇ ਪੰਜਾਬ ਦੇ ਵਿੱਚ ਸਫੈਦਾ ਹੈ, ਰਾਜੀਵ ਗਾਂਧੀ ਨੇ ਪਹਿਲਾਂ ਆਪਣੀਆਂ ਏਜੰਸੀਆਂ ਨੂੰ ਬਿਠਾਇਆ, ਸਫੈਦਾ ਪੂਰੀ ਪਲੈਨਿੰਗ ਨਾਲ ਪੰਜਾਬ ਦੇ ਵਿੱਚ ਲੈ ਕੇ ਆਂਦਾ ਗਿਆ। ਕੀਟਨਾਸ਼ਕਾਂ ਸਾਡੇ ਪੰਜਾਬ ਦੇ ਵਿੱਚ ਪੂਰੀ ਪਲੈਨਿੰਗ ਨਾਲ ਲਿਆਂਦੀਆਂ ਗਈਆਂ। ਤੇ ਤੁਸੀਂ ਦੇਖੋ ਹਰ ਘਰ ਦੇ ਵਿੱਚ ਇਹਨਾਂ ਨੇ ਮਰੀਜ਼ ਪੈਦਾ ਕਰਤਾ। ਆ ਝੋਨਾ ਸਾਡੀ ਫਸਲ ਥੋੜਾ ਸੀਗੀ, ਆ ਝੋਨਾ ਸਾਡੇ ਇੱਥੇ ਲਾ ਕੇ ਹਰੇਕ ਸਾਲ ਇੱਕ ਝੋਨੇ ਦੀ ਨਕਲੀ ਝੀਲ ਬਣਦੀ ਆ, ਜਿਹੜੀ ਕਿ 10 ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਪੀ ਜਾਂਦੀ ਹੈ। ਹੁਣ ਤਾਂ ਬਲਬੀਰ ਸਿੰਘ ਰਾਜੇਵਾਨ ਨੇ ਪ੍ਰੈਸ ਕਾਨਫਰੰਸ ਕਰਤੀ ਵੀ ਸਾਡੇ 4-5 ਸਾਲ ਦਾ ਪਾਣੀ ਬਚਿਆ ਵਾ। ਆ ਸਾਡੇ ਤਾਂ ਤੁਸੀਂ ਦੇਖੋ ਲੋਕ ਪਾਣੀ ਪਿੱਛੇ ਤਰਸਿਆ ਕਰਨਗੇ। ਇਹ ਬਾਈ ਜੀ ਭਾਰਤ ਦੇ ਦੇਸ਼ ਦੀ ਹਰੇਕ ਸਟੇਟ ਦਾ ਬੰਦਾ ਸਾਡੇ ਵਿੱਚ ਪੰਜਾਬ 'ਚ ਆਈ ਜਾਂਦਾ। ਇਹ ਬਾਈ ਜੀ ਪੂਰੀ ਪਲੈਨਿੰਗ ਦੇ ਨਾਲ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ ਵਾ, ਪੂਰੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਸਾਨੂੰ ਬਿਮਾਰ ਕਰਤਾ, ਪੂਰੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਵਾ। ਕਿੰਨੇ ਕੁ ਲੋਕ ਆ ਜਿਹੜੇ ਤੁਹਾਡੇ ਨਾਲ ਸਹਿਮਤ ਨੇ ਕਿ ਅਫੀਮ ਭੁੱਕੀ ਦੀ ਖੇਤੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ? 95% ਲੋਕ ਸਹਿਮਤ ਨੇ। 95% ਸਾਡੇ ਨਾਲ 95% ਲੋਕ ਸਹਿਮਤ ਨੇ। ਜਦੋਂ ਤੁਸੀਂ ਮਾਗੀ ਤੇ ਇਕੱਠ ਕੀਤਾ, ਬਹੁਤ ਥੋੜੇ ਲੋਕ ਦੇਖਣ ਨੂੰ ਮਿਲੇ। ਇਦਾਂ ਨਾ ਹੁਣ ਦੇਖੋ ਜਿਹੜੇ ਲੋਕ ਵਿੱਚ ਤਾਂ ਸੰਗਦੇ ਨਹੀਂ ਆਉਂਦੇ ਹੈਗੇ। ਹੁਣ ਮੈਂ ਵੀ ਦੇਖ ਲਓ, ਮੈਂ ਇੱਥੇ ਆਇਆ, ਮੈਂ 170 ਕਿਲੋਮੀਟਰ, ਉਹ ਵੀ ਮੈਂ 2-4 ਬੰਦਿਆਂ ਦੀ ਗੱਡੀ ਵਾਲਿਆਂ ਦੀ ਭਰਾਵਾਂ ਨੂੰ ਬੇਨਤੀ ਕੀਤੀ, ਉਹ ਮੈਨੂੰ ਲੈ ਕੇ ਆਏ ਨੇ। ਬੰਦੇ ਬਹੁਤ ਆਉਣੇ ਚਾਹੁੰਦੇ ਨੇ, ਪਰ ਬਾਈ ਜੀ ਉਹਨਾਂ ਕੋਲ ਸਰੋਤ ਨਹੀਂ ਹੈਗੇ। ਅਸੀਂ ਕਿਹੜਾ ਸੁਖਬੀਰ ਬਾਦਲ ਹੋਣਾ ਕਾਂਗਰਸ ਵਾਂਗੂ, ਅਸੀਂ ਅਮੀਰ ਸਾਡੀ ਪਾਰਟੀ ਹੈ ਬਹੁਤ। ਜੇਕਰ ਚਾਹੁੰਦੇ ਨੇ ਸਾਰੇ ਅਫੀਮ ਡੋਡੇ ਹੁਣ ਇਕੱਠ ਕਰਨਾ ਚਾਹੁੰਦੇ ਨੇ, ਪਰ ਭਾਈ ਜੀ ਉਹਨਾਂ ਕੋਲ ਵਿਚਾਰੇ ਕੋਈ ਸਰੋਤ ਨਹੀਂ ਹੈਗੇ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ, ਪਿੰਡਾਂ ਦੇ ਵਿੱਚ ਲੌਸਮੈਂਟ ਕਰਾਉਂਦੇ ਆ, ਉੱਥੇ ਭੀੜ ਇਕੱਠੀ ਹੋ ਜਾਂਦੀ ਹੈ। ਕਿੰਨਾ ਕੁ ਟਾਈਮ ਝੋਟੇ ਵਰਗੇ ਅੰਦਰ ਰਹਿਣਗੇ? ਜਿਹੜਾ ਪ੍ਰਵਿੰਦਰ ਸਿੰਘ ਝੋਟਾ ਇਸ ਤੋਂ ਉੱਪਰ ਪਰਚਾ ਪਾਤਾ, ਕਿੰਨਾ ਕੁ ਟਾਈਮ ਜਿਹੜੇ ਪੰਜਾਬ ਦੇ ਪੁੱਤ ਮੋਢਿਆਂ ਦਾ ਭਾਰ ਬਣਦੇ ਰਹਿਣਗੇ ਪਿਓਾਂ ਦਾ? ਦੇਖੋ ਬਾਈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ 85% ਪੰਜਾਬ ਦੇ ਲੋਕ ਮੁਰਦਾ ਨੇ। ਜਿੱਥੇ ਪੰਜਾਬ ਦੇ ਵਿੱਚ ਏਜੰਸੀਆਂ ਨੇ ਹਰ ਘਰ ਦੇ ਵਿੱਚ ਮਰੀਜ਼ ਪੈਦਾ ਕੀਤਾ, ਧਰਤੀ ਨੂੰ ਬੰਜਰ ਬਣਾਉਣ ਦੇ ਨੇੜੇ ਕਰਤਾ, ਪੰਜਾਬ ਉੱਥੇ 85% ਲੋਕਾਂ ਦੀਆਂ ਜ਼ਮੀਰਾਂ ਵੀ ਮਾਰੀਆਂ ਨੇ। ਇਹ ਤਾਂ ਅਕਾਲ ਪੁਰਖ ਪਰਮਾਤਮਾ ਕਿਰਪਾ ਕਰੇ, ਪੰਜਾਬ ਦੇ ਲੋਕਾਂ ਦੀ ਅਣਖ ਤੇ ਗੈਰਤ ਜਾਗੇ, ਪੰਜਾਬ ਦੇ ਵਿੱਚ ਇੱਕ ਲੋਕ ਰੋ ਉੱਠੇ, ਤਾਂ ਪੰਜਾਬ ਨੂੰ ਬਚਾਇਆ ਜਾ ਸਕਦਾ, ਨਹੀਂ ਰੱਬ ਰੱਖਾ ਪੰਜਾਬ ਦਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਡਾਕਟਰ ਰਣਜੀਤ ਸਿੰਘ ਹੋਰਾਂ ਦਾ। ਲਗਾਤਾਰ ਇਹੋ ਹੀ ਕਹਿਣਾ ਕਿ ਅਫੀਮ ਦੀ ਖਸਖਸ ਦੀ ਜਿਹੜੀ ਖੇਤੀ ਆ ਉਹ ਹੋਣੀ ਚਾਹੀਦੀ ਆ। ਉਹ ਕਿਉਂ ਹੋਣੀ ਚਾਹੀਦੀ ਆ, ਇਹ ਡਾਕਟਰ ਰਣਜੀਤ ਸਿੰਘ ਹੋਰਾਂ ਨੇ ਦੱਸ ਹੀ ਦਿੱਤਾ ਕਿ ਜੇਕਰ ਖਸਖਸ ਦੀ ਖੇਤੀ ਹੋਊਗੀ ਤਾਂ ਪੰਜਾਬ ਬਚ ਸਕਦਾ।
ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਜ ਲਗਾਤਾਰ ਤਸਵੀਰਾਂ ਮਾਨਸਾ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਜਦੋਂ ਕਿਤਾਬਾਂ ਪੜ੍ਹਦੇ ਹਾਂ ਬੜਾ ਕੁਝ ਲਿਖਿਆ ਜਾਂਦਾ ਕਿਤਾਬਾਂ ਦੇ ਵਿੱਚ। ਇੱਕ ਕਿਤਾਬ ਪੜ੍ਹ ਰਹੇ ਸੀ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਜਦੋਂ ਸਰਕਾਰਾਂ ਨਸ਼ੇ ਦੇ ਪੈਸੇ ਤੇ ਚੱਲਣ ਲੱਗ ਜਾਣ ਤਾਂ ਲੋਕਾਂ ਨੂੰ ਇਨਸਾਫ ਦੀ ਜਿਹੜੀ ਮੰਗ ਆ ਉਹ ਛੱਡ ਦੇਣੀ ਚਾਹੀਦੀ ਆ। ਤਾਂ ਕੁਝ ਅਜਿਹਾ ਹੀ ਹੋਇਆ ਪ੍ਰਵਿੰਦਰ ਸਿੰਘ ਝੋਟੇ ਦੇ ਨਾਲ। ਤਾਂ ਪ੍ਰਵਿੰਦਰ ਸਿੰਘ ਝੋਟੇ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਸਾਬਕਾ ਫੌਜੀ ਨੇ ਭੀਮ ਸਿੰਘ ਜੀ। ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜੀ ਸਾਹਿਬ, ਤੁਹਾਡਾ ਪੁੱਤਰ ਅੰਦਰ ਆ, ਤੁਸੀਂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚੋਂ, ਫਿਰ ਵੀ ਸਰਕਾਰ ਨੂੰ ਲਲਕਾਰ ਰਹੇ ਹੋ ਕਿ ਅਜਿਹੇ ਝੋਟੇ ਬੜੇ ਪੈਦਾ ਕਰਾਂਗੇ ਅਸੀਂ ਹੁਣ। ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ। ਉਹ ਕਾਲਪੁਰ ਬਾਗ ਦੇ ਲੜ ਲੱਗੇ ਆ ਤੇ ਇਹ ਸਰਕਾਰਾਂ ਦਾ ਤਾਂ ਕੰਮ ਹੀ ਹੁੰਦਾ ਤੇ ਪੁਲਿਸ ਦਾ ਵੀ ਇਹੀ ਕੰਮ ਹੈ। ਅਸੀਂ ਨਾ ਤਾਂ ਸਰਕਾਰ ਤੋਂ ਕਿਸੇ ਕੋਈ ਮੰਗ ਐਪਲੀਕੇਸ਼ਨ ਮੰਗ ਕਰਦੇ ਆ, ਨਾ ਪੁਲਿਸ ਤੋਂ। ਅਸੀਂ ਤਾਂ ਜੇ ਕੋਈ ਜਾਵਾਂਗੇ ਹਾਈ ਕੋਰਟ ਤੇ ਸੋਚ ਰੱਖਾਂਗੇ ਵੀ ਸਾਨੂੰ ਕੋਈ ਰਾਇਤ ਦੇਊਗੀ। ਤੇ ਇਹ ਸਰਕਾਰਾਂ ਤਾਂ ਝੂਠੀਆਂ ਗੱਲਾਂ ਕਰਕੇ ਬਣੇ ਹੁੰਦੇ ਨੇ। ਇਸੇ ਤਰ੍ਹਾਂ ਪੁਲਿਸ ਅਫਸਰਾਂ ਨੂੰ ਰਿਸ਼ਵਤ ਚਾਹੀਦੀ ਹੈ, ਚਾਹੇ ਉਹ ਬਿਲਕੁਲ ਡੀਜੀਪੀ ਹੋਵੇ, ਪਰ ਰਿਸ਼ਵਤ ਬਣਾ ਉਹਨੂੰ ਸਾਬਰ ਨਹੀਂ ਆਉਂਦਾ। ਉਹਨਾਂ ਦੇ ਖਰਚੇ ਇਹੋ ਜਿਹੇ ਹੁੰਦੇ ਨੇ, ਤੁਹਾਨੂੰ ਵੀ ਪਤਾ ਹੀ ਹੈ। ਵੀ ਰਹੀ ਗੱਲ ਪ੍ਰਵਿੰਦਰ ਸਿੰਘ ਝੋਟੇ ਦੀ, ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਜੇ ਉਹਨੇ ਚੰਗਾ ਕੰਮ ਕੀਤਾ, ਅੱਜ ਪੰਜਾਬ ਦੇ ਲੋਕ ਮਾਨਸਾ ਪੈਰ ਰੱਖਣ ਨੂੰ ਥਾਂ ਨਹੀਂ ਮਿਲ ਰਿਹਾ। ਇੰਨਾ ਇਕੱਠ ਕਿਵੇਂ ਹੋ ਗਿਆ? ਇੰਨਾ ਇਕੱਠ ਦਾ ਖੁਦ ਮੁੱਖ ਮੰਤਰੀ ਭਗਵੰਤ ਮਾਨ ਜਾਂਦਾ, ਉੱਥੇ ਨਹੀਂ ਹੁੰਦਾ ਕਿ ਹੁੰਦਾ? ਦੱਸ ਦਿਓ ਕਿੱਥੋਂ ਹੈ। ਮੁੱਖ ਮੰਤਰੀ ਕਹਿੰਦਾ ਮੇਰੇ ਪੈਰ ਲਿਬੜਿਆ, ਮੈਂ ਪੰਜਾਬ ਦੇ ਲੋਕਾਂ ਨਾਲ ਖੜਾ। ਕਹਿੰਦਾ ਮੇਰੇ ਦੇਖੋ, ਕਹਿੰਦਾ ਪਹੁੰਚੇ ਲਿਬੜੇ ਪਿਆ। ਇੱਕ ਨੌਜਵਾਨ ਨਾਲ ਬਹਿਸ ਹੁੰਦੀ ਆ ਮੁੱਖ ਮੰਤਰੀ ਦੀ। ਉਹਦੇ ਪੈਰ ਨਹੀਂ ਲਿਬੜੇ ਜੀ, ਉਹ ਫੋਟੋ ਖਿਚਾਈ ਆ। ਉਹਦਾ ਤਾਂ ਹੈਲੀਕਾਪਟਰ ਤਾਂ ਤੇ ਜਹਾਜ਼ ਵਾਸਤੇ ਤਾਂ ਲੜਾਈ ਕਰਦਾ ਵੀ ਮੈਂ ਇਕੱਲਾ ਵਰਤੂੰਗਾ, ਜਦਕਿ ਗਵਰਨਰ ਨੂੰ ਵੀ ਉਹੀ ਹੈਲੀਕਾਪਟਰ ਵਰਤੋਂ ਨੂੰ ਤਾਂ ਕਹਿੰਦਾ ਮੈਂ ਤੈਨੂੰ ਦਿੰਦਾ ਨਹੀਂ, ਮੇਰਾ ਮੈਂ ਵਰਤੂੰਗਾ। ਉਹਦਾ ਜਹਾਜ਼ਾਂ ਦੇ ਝੂਟੇ ਲੈਂਦਾ, ਪੈਰ ਨਹੀਂ ਲਿਬੜਦੇ। ਉਹ ਭਗਵੰਤ ਮਾਨ ਨਹੀਂ ਰਿਹਾ। ਫੌਜੀ ਸਾਹਿਬ, ਜਿਹੜਾ ਭਗਵੰਤ ਮਾਨ ਲਗਾਤਾਰ ਆਵਾਜ਼ ਚੁੱਕਦਾ ਰਿਹਾ, ਕੈਸਟਾਂ ਦੇ ਵਿੱਚ ਕੁਲਫੀ ਗਰਮਾ ਗਰਮ ਵਰਗੀਆਂ ਕੈਸਟਾਂ ਸਾਹਮਣੇ ਲਿਆਂਦੀਆਂ, ਸਰਕਾਰਾਂ ਦੇ ਵਿਰੋਧ ਦੇ ਵਿੱਚ ਚੱਲਦਾ ਰਿਹਾ, ਅੱਜ ਖੁਦ ਸਿਸਟਮ ਦਾ ਹਿੱਸਾ। ਅੱਜ ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਇੱਕ ਪਰਚਾ ਹੋ ਜਾਂਦਾ। ਕਿਉਂ ਨਹੀਂ ਬੋਲ ਰਹੇ ਮੁੱਖ ਮੰਤਰੀ ਸਾਹਿਬ? ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਆ? ਦੇਖੋ ਜੀ, ਤੁਸੀਂ ਠੀਕ ਸਵਾਲ ਕੀਤਾ। ਜਦੋਂ ਕਾਫੀ ਪੁਰਾਣੇ ਜ਼ਮਾਨੇ 'ਚ ਦੇਖੋ ਡੇਢ ਪਲਾਨ ਦਾ MP ਰਹਿ ਲਿਆ, ਹੁਣ ਮੁੱਖ ਮੰਤਰੀ ਆ। ਉਹ ਤੋਂ ਪਹਿਲਾਂ ਇਹ ਹਾਰਦਾ ਵੀ ਰਿਹਾ। ਇਹ ਮਤਲਬ ਉਹ ਮੈਂ ਇਹਦੀਆਂ ਪਹਿਲਾਂ ਬਹੁਤ ਸੁਣਦਾ ਵੀ ਲੋਕ ਐਂ ਖਾ ਜਾਂਦੇ ਨੇ, ਬਜਰੀ ਬਰੇਤੀ ਐਂ ਖਾ ਜਾਂਦੇ ਨੇ, ਕਾਗਜ਼ ਐਂ ਖਾ ਜਾਂਦੇ ਨੇ। ਹਰੇਕ ਮਹਿਕਮੇ ਦੀ ਇਹ ਲਾਉਂਦਾ ਸੀ। ਈਵਨ ਇਹ ਉਹ ਸਟੂਡੈਂਟ ਬਣ ਕੇ ਬਹਿ ਜਾਂਦਾ, ਮੈਡਮਾਂ ਦੀਆਂ ਲਾਉਂਦਾ, ਸਕੂਲ 'ਚ ਕੀ ਹੁੰਦਾ। ਪਰ ਜਦੋਂ ਕੁਰਸੀ 'ਤੇ ਬਹਿ ਗਿਆ, ਹੁਣ ਉਹਦਾ ਖੋਪੜੀ ਜਿਹੜਾ ਦਿਮਾਗ ਹੈ ਉਹ ਖਤਮ ਹੈ। ਹੁਣ ਤਾਂ ਜੋ ਉਹਦੇ ਸਲਾਹਕਾਰ ਨੇ ਉਹੀ ਚਲਾਉਂਦੇ ਨੇ, ਜਾਂ ਜੋ ਉਹਦੇ ਮਾਨਸਾ ਦੇ ਟਾਊਟ ਨੇ ਉਹਨੂੰ ਗਲਤ ਰਿਪੋਰਟ ਦੇ ਰਹੇ ਨੇ। ਹੋਰ ਕੋਲ ਨਹੀਂ, ਆਹੀ ਗੱਲ ਹੈ। ਅਸੀਂ ਵੀ ਕਈ ਮਤਲਬ ਵੋਟਾਂ ਪੈ ਲਈਆਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਪੂਰਾ ਜ਼ੋਰ ਸ਼ੋਰ ਨਾਲ ਵੋਟਾਂ ਪਾਈਆਂ, ਸਪੋਰਟ ਕੀਤੀ ਹੈ। ਪਰ ਜਦੋਂ ਕੁੱਤਾ ਹਲਕ ਗਿਆ, ਹੁਣ ਅਸੀਂ ਵੀ ਇਹਨੂੰ ਕੁੱਤਾ ਹਲਕ ਗਿਆ ਕਹਿਣਾ ਹੀ ਹੈ, ਕਹਿੰਦੇ ਆ। ਇਹ ਵੀ ਹੁਣ ਇਹ ਕਹੇ ਵੀ ਇੱਕ ਮੁੱਖ ਮੰਤਰੀ ਨੂੰ ਕੁੱਤਾ ਹਲਕ ਗਿਆ ਕਹਿਣਾ, ਉਹ 'ਤੇ ਪਰਚਾ ਦਰਜ ਕਰੋ। ਨਾਨਕ ਸਿੰਘ ਨੂੰ ਕਹਿ ਦੇ ਮੇਰੇ 'ਤੇ ਵੀ ਕਰੋ। ਉਹਦੇ ਨਾਲ ਅਸੀਂ ਦੋਨੇ ਪਿਓ ਪੁੱਤ ਇਕੱਠੇ ਹੋ ਜਾਾਂਗੇ। ਮੈਂ ਜਾ ਕੇ ਉਹਨੂੰ ਸ਼ਾਬਾਸ਼ ਦੇਵਾਂਗਾ ਵੀ ਸ਼ੇਰਾ ਕੋਈ ਗੱਲ ਨਹੀਂ, ਤੇ ਆਪਾਂ ਸਾਰੇ ਪੰਜਾਬ ਤੱਕ ਲਾਮਬੰਦ ਹੋਵਾਂਗੇ। ਇੱਕ ਜ਼ਿਲ੍ਹਾ ਕੱਢਿਆ ਕਰਾਂਗੇ ਰੋਜ਼, ਫਿਰ ਦੂਜਾ, ਤੀਜਾ, ਜਿੰਨੇ 27 28 ਜ਼ਿਲ੍ਹੇ ਨੇ। ਅਸੀਂ, ਮੈਂ, ਮੇਰੀ ਵਾਈਫ, ਮੇਰਾ ਬੇਟਾ, ਉਹਦੀ ਵਾਈਫ, ਉਹਦੇ ਬੱਚੇ ਵੀ ਉਹਨਾਂ ਚਿਰ ਦਮ ਨਹੀਂ ਲੈਂਦੇ ਜਿੰਨਾ ਚਿਰ ਨਸ਼ੇ ਨੂੰ ਬੰਦ ਨਹੀਂ ਕਰਦੇ। ਕੰਮ ਸਰਕਾਰ ਦਾ, ਕੰਮ ਪੁਲਿਸ ਦਾ ਹੈ, ਉਹ ਨਹੀਂ ਕਰਦੀ। ਆਹ ਲੋਕ ਕਰਨਗੇ, ਆਹ ਲੋਕ ਜਿਹੜੇ ਆਏ ਨੇ। ਫੌਜੀ ਸਾਹਿਬ, ਤੁਸੀਂ ਕਿਹਾ ਕਿ ਅਸੀਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਜਾਵਾਂਗੇ, ਦੂਜੇ ਜ਼ਿਲ੍ਹੇ ਤੋਂ ਤੀਜੇ ਜ਼ਿਲ੍ਹੇ ਜਾਵਾਂਗੇ, ਤੀਜੇ ਜ਼ਿਲ੍ਹੇ ਤੋਂ ਸਾਰਾ ਪੰਜਾਬ ਕੱਢਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ। ਪਰ ਸਿੱਧੂ ਮੂਸੇਵਾਲੇ ਦੇ ਕਤਲ ਹੋਏ ਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਉਸਦੇ ਮਾਂ-ਬਾਪ ਲਗਾਤਾਰ ਜਾ ਰਹੇ ਨੇ। ਤਾਏ ਨਾਲ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹ ਵੀ ਕਹਿੰਦੇ ਅਸੀਂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰਾਂਗੇ, ਸਾਡਾ ਕੰਮ ਆ ਹੋਕਾ ਦੇਣਾ। ਪਰ ਲੋਕ ਕਿੰਨੇ ਕੁ ਖੜਦੇ ਨੇ ਨਾਲ? ਇਹ ਕਹਿੰਦੇ ਲੋਕਾਂ ਦਾ ਕੰਮ ਆ। ਜਲੰਧਰ ਦੇ ਵਿੱਚੋਂ ਫੇਰ ਲੋਕਾਂ ਨੇ ਆਮ ਆਦਮੀ ਪਾਰਟੀ ਦਾ MP ਬਣਾ ਕੇ ਤੋਰਤਾ। ਤੁਸੀਂ ਕਹਿ ਰਹੇ ਹੋ ਹੁਣ ਅਸੀਂ ਜਾਵਾਂਗੇ ਪਿੰਡਾਂ ਦੇ ਵਿੱਚ, ਕੀ ਲੱਗਦਾ ਵੀ ਲੋਕ ਤੁਹਾਡੇ ਨਾਲ ਖੜਨਗੇ, ਲੋਕ ਤੁਹਾਡੀ ਗੱਲ ਸੁਣਨਗੇ? ਸੁਣੋ ਜੀ, ਜਿਹੜਾ ਤੁਸੀਂ ਕਿਹਾ ਵੀ ਜਲੰਧਰ ਤੋਂ ਆਮ ਆਦਮੀ ਪਾਰਟੀ ਦਾ ਜਿੱਤਿਆ ਤਾ, ਝਾੜੂ ਵਾਲਾ ਜਿੱਤਿਆ ਤਾ ਨਾ, ਮੈਨੂੰ ਐਂ ਦੱਸੋ ਇਹ ਸੰਗਰੂਰ ਤੋਂ ਇਹਦਾ ਹਲਕਾ, ਉੱਥੋਂ ਕਹਿੰਦਾ ਜਿੱਤਿਆ। ਜਦੋਂ ਉੱਥੋਂ ਲੋਕਾਂ ਨੇ ਭਗਵੰਤ ਮਾਨ ਦੀ ਟੂਹੀ ਕੁੱਟਤੀ, ਫਿਰ ਇਹਨਾਂ ਨੇ ਸੋਚਿਆ ਹੁਣ ਆਪਾਂ ਆਮ ਆਦਮੀ ਪਾਰਟੀ ਵਾਲੀ ਗੱਲ ਛੱਡੋ, ਖਾਸ ਹੋ ਜਾਓ।
ਇਹਨਾਂ ਨੇ ਕਿਹਾ ਆਪਣੀ ਬੇਇੱਜ਼ਤੀ ਹੋਊਗੀ। ਕੁੱਲ ਅਫਸਰ ਖਿੱਚਦਾ, ਕੁੱਲ ਥਾਣੇਦਾਰ ਖਿੱਚਦੇ, ਸਰਪੰਚਾਂ ਨੂੰ ਕਹਤਾ ਤੁਹਾਡੇ ਨਾਲ ਐਂ ਕਰਾਂਗੇ, ਜੇ ਜ਼ਿਲ੍ਹੇ ਸਰਪੰਚ ਦੇ ਪਿੰਡ 'ਚੋਂ ਘੱਟ ਵੋਟ ਪਊਗੀ ਗ੍ਰਾਂਟ ਨਹੀਂ ਦਿੰਦੇ, ਅੰਦਰ ਕਰਾਂਗੇ। ਸਭ ਡਰਾ ਕੇ ਜਿਹੜਾ ਰਹਿੰਦਾ ਖੁੰਦਾ ਸੀ ਉਹਨੂੰ ਨਸ਼ੇ ਦੇ ਕੇ ਜਾਂ ਪੈਸੇ ਦੇ ਕੇ, ਇਹ ਉਹੀ ਪਹਿਲਾਂ ਵਾਲੀ ਲੋਕਾਂ ਵਾਲੀ ਪਾਰਟੀਆਂ ਦੀ ਰਵਾਇਤ ਨਾਲ ਵੀ ਸਾਡੀ ਬੇਇੱਜ਼ਤੀ ਨਾ ਹੋ ਜੇ, ਇਹਨਾਂ ਨੇ ਪੈਸਾ ਹੀ ਵੰਡਿਆ, ਨਸ਼ੇ ਵੀ ਵੰਡੇ ਨੇ। ਐਂ ਜਿੱਤੀ ਆ ਜਲੰਧਰ ਵਾਲੀ ਵੀ ਉਹ ਪਹਿਲਾਂ ਬੇਇੱਜ਼ਤੀ ਹੋ ਗਈ ਸੀ ਡਾਂਗ ਦੇ ਜ਼ੋਰ ਨਾਲ, ਡੀਜੀਪੀ ਦੇ ਜ਼ੋਰ ਨਾਲ, ਮਤਲਬ ਜਾਂ ਕਹਿ ਲਓ ਡਾਇਰੈਕਟਰ ਪੰਚਾਇਤ ਵਾਲਾ ਵੀ ਕਹਿ ਦੂਗਾ, ਵੀਡੀਓ ਕਹਿ ਦੂਗਾ ਸਰਪੰਚਾ ਵੋਟਾਂ ਘੱਟ ਗਈਆਂ ਤੇਰੇ ਪਿੰਡ 'ਚੋਂ ਝਾੜੂ ਨੂੰ ਨਾ ਇੱਥੇ ਨਾ ਬਣੀ, ਉਲਟਾ ਵੀ ਤੇਰੀ ਸਰਪੰਚੀ ਕੈਂਸਲ ਵੀ ਕਰ ਸਕਦੇ ਨੇ। ਇਹ ਐਂ ਜਿੱਤੀ ਹੈ ਜੀ ਇਹ। ਫੌਜੀ ਸਾਹਿਬ ਆਖਰ ਦੇ ਵਿੱਚ ਸਵਾਲ ਪੁੱਛਾਂਗੇ, ਪਰਵਿੰਦਰ ਸਿੰਘ ਝੋਟੇ ਨੂੰ ਕਿੰਨੇ ਕੁ ਵਾਰ ਮਿਲ ਚੁੱਕੇ ਹੋ ਜਦੋਂ ਦਾ ਉਹਨਾਂ ਨੂੰ ਅਰੈਸਟ ਕੀਤਾ ਗਿਆ, ਜਦੋਂ ਦਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ? ਸਿਰਫ 1.5 ਮਿੰਟ, ਇੱਕ ਦਿਨ 1.5 ਮਿੰਟ ਸ਼ੁਰੂ ਮਿਲਣ ਦਿੱਤਾ ਗਿਆ, ਹੋਰ ਕਿਸੇ ਨੂੰ ਨਹੀਂ। 15 ਮੁੰਡੇ ਮਿਲਣ ਗਏ ਸੀ ਤੇ ਉਹ ਤੋਂ ਬਾਅਦ ਕਹਿੰਦੇ ਸਮਾਨ ਕੋਈ ਨਹੀਂ ਦੇਣਾ, ਪੈਸਾ ਕੋਈ ਨਹੀਂ ਦੇਣਾ, ਵੀ ਉਹ ਭੁੱਖਾ ਰਹੇ। ਅੱਛਾ ਠੀਕ ਆ ਭਾਈ, ਅਸੀਂ 1.5 ਮਿੰਟ ਦੇ ਵਿੱਚ ਉਹਨੂੰ ਪੁੱਛਿਆ, ਉਹਨੇ ਆਪ ਹੀ ਕਹਿਤਾ ਕੋਈ ਗੱਲ ਨਹੀਂ, ਮੈਂ ਜੇ ਲੱਗਿਆ ਟਾਈਮ ਫੋਨ ਕਰੂੰਗਾ, ਆਈਡੀ ਬਣ ਗਈ ਉਦੋਂ ਮੈਂ ਬੋਲੂੰਗਾ। ਵੀ ਹੁਣ ਨਾ ਤੁਹਾਨੂੰ ਮੈਂ ਦੱਸਦਾ, ਉਦੋਂ ਤੁਸੀਂ ਨਾਲ ਮੀਡੀਆ ਵਾਲਾ ਹੋਊਗਾ ਉਹਨੂੰ ਦੇ ਦਿਓ, ਨਾਲੇ ਉਹ ਕਰ ਲਿਓ, ਰਿਕਾਰਡ ਕਰ ਲਿਓ। ਉਹਦੀ ਜਦੋਂ ਆਈ ਪਾਤੀ ਉਦੋਂ ਬਾਅਦ ਉਹ ਬੰਦ ਕਰਤਾ ਕੰਮ ਇਹਨਾਂ ਨੇ। ਤੇ ਉਹ ਤੋਂ ਬਾਅਦ ਇਹ ਆ ਵੀ ਸਾਨੂੰ ਇਹ ਪਤਾ ਲੱਗ ਗਿਆ ਸੀ ਜਦੋਂ ਉੱਥੇ ਗਏ ਗੇਟ ਤੇ ਵੀ ਇਸ ਨੂੰ ਘਟੀਆ ਮਿਆਦ ਦਾ ਖਾਣਾ ਦਿੱਤਾ ਜਾ ਰਿਹਾ ਹੈ। ਉਹ ਜੇਲ੍ਹ ਮੰਤਰੀ ਨੂੰ ਵੀ ਚਾਹੀਦਾ ਹੈ, ਜੇ ਉਹਦੇ 'ਚ ਅਣਖ ਹੈ। ਜੇ ਜੇਲ੍ਹ ਮੰਤਰੀ ਨਹੀਂ ਕਰਦਾ, ਮੈਂ ਬੇਨਤੀ ਕਰੂੰਗਾ ਮਾਨਸਾ ਕੋਰਟ ਦੇ ਸੈਸ਼ਨ ਜੱਜ ਸਾਹਿਬ ਨੂੰ ਵੀ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ ਉਹ ਹੁਣ ਇਹਨਾਂ ਨੇ ਝੂਠੇ ਪਰਚੇ ਪਾਏ ਨੇ, ਉਹ ਕੈਦੀ ਨਹੀਂ ਹੈ, ਉਹ ਇੱਕ ਇਨਸਾਫ ਪਸੰਦ ਕੈਦੀ ਹੋ ਗਿਆ। ਵੀ ਇਨਸਾਫ ਪਸੰਦ ਕੈਦੀ ਦੀ ਖਾਣੇ ਪਾਣੀ ਦੀ, ਰਹਿਣ ਸਹਿਣ ਦੀ, ਮਨੁੱਖੀ ਅਧਿਕਾਰਾਂ ਮੁਤਾਬਕ ਗੌਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ, ਤਾਂ ਇਹ ਤਸਵੀਰ ਆ, ਭਾਵੁਕ ਵੀ ਕਰਦੀ ਆ ਤਸਵੀਰ, ਕਿਉਂਕਿ ਅਸੀਂ ਜਿਹੜੀ ਗੱਲਬਾਤ ਕੀਤੀ ਆ ਉਹ ਗੱਲਬਾਤ ਕਾਫੀ ਜਿਹੜੀ ਕਿ ਭਾਵੁਕ ਸੀ। ਬਜ਼ੁਰਗ ਪਿਤਾ ਹਾਲੇ ਵੀ ਚੜ੍ਹਦੀ ਕਲਾ ਦੇ ਵਿੱਚ ਆ। ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਪਿੰਡ-ਪਿੰਡ ਜਾਵਾਂਗੇ, ਪੰਜਾਬ ਦੇ ਸ਼ਹਿਰ-ਸ਼ਹਿਰ ਜਾਵਾਂਗੇ ਤੇ ਪੰਜਾਬ ਦੇ ਜ਼ਿਲ੍ਹੇ-ਜ਼ਿਲ੍ਹੇ ਜਾਵਾਂਗੇ, ਜਿੰਨਾ ਟਾਈਮ ਸਾਡੇ ਪੁੱਤ ਦੀ ਰਿਹਾਈ ਨਹੀਂ ਹੁੰਦੀ ਤੇ ਜਿੰਨਾ ਟਾਈਮ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਨਹੀਂ ਹੁੰਦਾ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਪੰਜਾਬ ਸਰਕਾਰ ਦੇ ਖਿਲਾਫ ਵੱਡਾ ਇਕੱਠ ਹੋਇਆ ਮਾਨਸਾ ਦੇ ਵਿੱਚ, ਤਾਂ ਦਲ ਖਾਲਸਾ ਤੋਂ ਬਾਬਾ ਹਰਦੀਪ ਸਿੰਘ ਮਹਾਰਾਜ ਤੋਂ ਪਹੁੰਚੇ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਪਰਵਿੰਦਰ ਸਿੰਘ ਝੋਟੇ ਦੀ ਰਿਹਾਈ ਨੂੰ ਕੀ ਕਹਿੰਦੀ ਆ ਸਰਕਾਰ? ਕੋਈ ਗੱਲਬਾਤ ਹੋਈ ਇਕੱਠ ਦੇ ਦੌਰਾਨ, ਕੋਈ ਸੁਨੇਹਾ ਆਇਆ ਹੋਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਜਿਹੜਾ ਉਹਨਾਂ ਨੇ ਪਰਚੇ ਕਰਦੀ ਹੈ ਨਾ ਸਰਕਾਰ, ਸਾਨੂੰ ਜਿਸ ਮੁੱਦੇ ਨੂੰ ਅਸੀਂ ਲੈ ਕੇ ਚੱਲਦੇ ਹਾਂ ਉਹ ਤੋਂ ਭੜਕਾਉਣ ਵਾਸਤੇ, ਵੀ ਇਹ ਧਰਨੇ ਮੁੜ ਕੇ ਪਰਚਿਆਂ ਨੂੰ ਰੱਦ ਕਰਾਉਣ ਵਾਸਤੇ, ਰਿਹਾਈਆਂ ਵਾਸਤੇ ਸ਼ੁਰੂ ਹੋ ਜਾਣਗੇ। ਜੋ ਆਪਣਾ ਇਹਨਾਂ ਦਾ ਅਸਲੀ ਮਸਤਕ ਆ ਉਤੋਂ ਇਹ ਪਾਸੇ ਚਲੇ ਜਾਣਗੇ। ਤੇ ਮੈਨੂੰ ਲੱਗਦਾ ਵੀ ਉਹ ਸੰਘਰਸ਼ੀ ਕਿਹੜਾ ਹੁੰਦਾ ਜਿਹਦੇ ਵਿੱਚ ਪਰਚੇ ਨਾ ਹੋਣ, ਗ੍ਰਿਫਤਾਰੀਆਂ ਨਾ ਹੋਣ, ਸ਼ਹੀਦੀਆਂ ਨਾ ਹੋਣ। ਤੇ ਮੈਂ ਸਮਝਦਾ ਵੀ ਸਾਨੂੰ ਅਸਲ ਉਸੇ ਹੀ ਲਾਈਨ ਨੂੰ ਲੱਗੇ ਲੈ ਕੇ ਚੱਲਣਾ ਚਾਹੀਦਾ। ਨਸ਼ਿਆਂ ਵਾਲੀ ਨੂੰ, ਜਦੋਂ ਅਸੀਂ ਨਸ਼ਿਆਂ ਵਾਲੀ 'ਚ ਕਾਮਯਾਬ ਹੋ ਗਏ ਨਾ, ਰਿਹਾਈਆਂ ਤਾਂ ਸਾਡੀਆਂ ਆਪਦੇ ਆਪ ਹੋ ਜਾਣੀਆਂ ਨੇ। ਇਸ ਵਾਸਤੇ ਸਾਨੂੰ ਜ਼ਿਆਦਾ ਜਿਹੜੀ ਟਾਰਗੇਟ ਜਿਹੜਾ ਆ ਰਿਹਾਈ ਨਾਲੋਂ, ਸਾਨੂੰ ਜ਼ਿਆਦਾ ਤਰਜੀਹ ਨਸ਼ੇ ਬੰਦ ਕਰਾਉਣ ਤੇ, ਸਮਗਲਰਾਂ ਨੂੰ ਨੱਥ ਪਾਉਣ ਤੇ ਉਹਦੇ ਤੇ ਦੇਣੀ ਚਾਹੀਦੀ ਆ। ਲੱਖਾ ਸਿਧਾਣਾ ਬੜੇ ਸਮੇਂ ਤੋਂ ਲੱਗਿਆ ਹੋਇਆ, ਪੰਜਾਬੀ ਬੋਲੀ ਦੀ ਗੱਲ ਕਰ ਰਿਹਾ ਲੱਖਾ ਸਿੰਘ ਸਿਧਾਣਾ, ਲਗਾਤਾਰ ਨਸ਼ੇ ਦੀ ਗੱਲ ਕਰ ਰਿਹਾ ਲੱਖਾ ਸਿੰਘ ਸਿਧਾਣਾ, ਪਰ ਲੱਖਾ ਸਿੰਘ ਸਿਧਾਣਾ ਦੇ ਉੱਪਰ ਵੀ ਉਲਟਾ ਚਿੱਟੇ ਦਾ ਪਰਚਾ ਪਾ ਦਿੱਤਾ ਗਿਆ ਸੀ। ਇਹਦਾ ਦੇਖੋ, ਕੋਈ ਵੀ ਚੰਗਾ ਕੰਮ ਕਰੂਗਾ ਨਾ ਇਸ ਸਮਾਜ ਦੇ ਵਿੱਚ, ਇੱਕ ਇਹ ਜਿਹੜਾ ਇੱਥੋਂ ਦਾ ਸਮਾਜ ਆ, ਇਹ ਮਾੜੇ ਅਨਸਰਾਂ ਨੂੰ ਤੇ ਪ੍ਰਮੋਟ ਕਰਦਾ। ਚੰਗਾ ਕੋਈ ਵੀ ਕੰਮ ਕਰਨ ਵਾਲਾ, ਉਹ ਕੋਈ ਵੀ ਕਰਦਾ ਹੋਵੇ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਸਮਾਜ ਦੇ ਵਿੱਚ ਕੋਈ ਚੰਗੀ ਗੱਲ ਨਾ ਲੈ ਆਵੇ। ਇਸ ਵਾਸਤੇ ਜਿੰਨਾ ਚਿਰ ਤੁਸੀਂ ਇੱਕ ਲੀਹ ਬਣਾ ਕੇ ਚੱਲੋਗੇ ਵੀ ਅਸੀਂ ਪੰਜਾਬੀ ਤੇ ਵੀ ਕੰਮ ਕਰਨਾ, ਅਸੀਂ ਨਸ਼ਿਆਂ ਤੇ ਵੀ ਕਰਨਾ, ਜ਼ੁਲਮ ਦੇ ਖਿਲਾਫ ਲੜਨਾ ਅਸੀਂ, ਤੇ ਫਿਰ ਤੁਹਾਡੇ ਤੇ ਪਰਚੇ ਪੈਣਗੇ। ਪਹਿਲੋਂ ਵੀ ਪੈਂਦੇ ਆਏ ਆ, ਗਾਂ ਵੀ ਪੈਂਦੇ ਰਹਿਣਗੇ। ਤੇ ਸਾਨੂੰ ਉਹਨਾਂ ਪਰਚਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਲੜਾਈਆਂ ਜਿਹੜੀਆਂ ਨੇ ਇਹ ਲੜੀਆਂ ਹੀ ਜਿੱਤੀਆਂ ਜਾਂਦੀਆਂ ਨੇ, ਤੇ ਲੜਾਈਆਂ ਸਾਨੂੰ ਲੜਨੀਆਂ ਪੈਣਗੀਆਂ। ਪੰਜਾਬ ਦੀ ਫਿਤਰਤ ਆ ਵੀ ਜਦੋਂ ਇਹ ਲੜਾਈ 'ਚੋਂ ਬਾਹਰ ਹੋਇਆ, ਸੰਘਰਸ਼ ਤੋਂ ਪਾਸੇ ਹੋਇਆ ਆ, ਇਹ ਉਦੋਂ ਹੀ ਇਹ ਥੱਲੇ ਡਾਉਣ ਗਿਆ ਆ ਜਿੰਨਾ ਚਿਰ ਪੰਜਾਬ ਸੰਘਰਸ਼ ਦੇ ਵਿੱਚ ਰਹੂਗਾ। ਨਹੀਂ ਤਾਂ ਨਾ ਹੀ ਖੁਦਕਸ਼ੀਆਂ ਹੁੰਦੀਆਂ ਸੀ ਜਦੋਂ ਸਾਡੀ ਮੂਵਮੈਂਟ ਚੱਲਦੀ ਸੀ, ਖੜਕੂ ਮੂਵਮੈਂਟ ਚੱਲਦੀ ਸੀ,
ਕਿਤੇ ਕੋਈ ਕਿਸਾਨ ਖੁਦਕੁਸ਼ੀ ਨਹੀਂ ਸੀ ਕਰਦਾ, ਕਿਤੇ ਕੋਈ ਇਹੋ ਜਿਹੀ ਨੌਬਤ ਨਹੀਂ ਸੀ ਆਉਂਦੀ, ਕਿਤੇ ਬਲਾਤਕਾਰ ਨਹੀਂ ਸੀ ਹੁੰਦਾ, ਕਿਤੇ ਨਸ਼ਾ ਨਹੀਂ ਸੀ। ਹਾਲਾਂਕਿ ADGP ਦਾ ਸ਼ਸ਼ੀ ਕਾਂਤ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਤੁਹਾਨੂੰ ਕਿਤੇ ਨਾ ਕਿਤੇ ਮਿਲ ਜਾਊਗਾ। ਉਹਦਾ ਸਪੈਸ਼ਲ ਇਹ ਬਿਆਨ ਦਿੱਤਾ ਸੀ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਖਾੜਕੂ ਮੂਵਮੈਂਟ ਸਿਖਰਾਂ ਤੇ ਰਹੀ ਆ, ਉਹਨਾਂ ਚਿਰ ਪੰਜਾਬ ਦੇ ਵਿੱਚ ਕੋਈ ਅਲਾਮਤ ਮਾੜੀ, ਕਿਸੇ ਨਾਲ ਕੋਈ ਬਲਾਤਕਾਰ, ਕੋਈ ਨਸ਼ਾ ਪੰਜਾਬ ਦੇ ਵਿੱਚ ਹੈ ਨਹੀਂ ਸੀ। ਉਸ ਤੋਂ ਬਾਅਦ ਸਾਰਾ ਕੁਝ ਆਇਆ ਹੈ। ਤੁਸੀਂ ਕਿਹਾ ਕਿ ਖਾੜਕੂ ਮੂਵਮੈਂਟ ਰਹੀ ਆ, ਪਰ ਆਪਦੇ ਹੀ ਕਈ ਵਾਰ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਖਾੜਕੂ ਮੂਵਮੈਂਟ 'ਚੋਂ ਖੱਟਿਆ ਕੀ ਆ, 2-2.5 ਲੱਖ ਮੁੰਡਾ ਮਰਵਾ ਲਿਆ, ਫਿਰ ਵੀ ਉੱਥੇ ਦੀ ਉੱਥੇ ਹੀ ਰਹੇ ਆ। ਨਹੀਂ, ਇਹ ਤਾਂ ਹੁਣ ਜਿਹਨੂੰ ਸਮਝ ਹੀ ਨਹੀਂ ਗਈ, ਮੈਂ ਉਹਦੀ ਗੱਲ ਤਾਂ ਉਹ ਤਾਂ ਇਹ ਗੱਲ ਕਰ ਲੇ, ਜਾਂ ਜਿੰਨੇ ਸਾਡੇ ਨੌਜਵਾਨਾਂ ਨੂੰ ਡਰਾਉਣਾ ਆ ਵੀ ਉਹ 'ਚੋਂ ਯਾਰ ਖੱਟਿਆ ਕੀ, ਇਹ ਗੱਲਾਂ ਤਾਂ ਕਿਤੇ ਬੈਠ ਕੇ ਅਸਲ ਕਰਨ ਵਾਲੀਆਂ ਜਾਂ ਕਿਤਾਬਾਂ ਪੜ੍ਹਨ ਤੋਂ ਪਤਾ ਲੱਗਦਾ ਵੀ ਅਸੀਂ ਉਹ 'ਚੋਂ ਖੱਟਿਆ ਕੀ ਆ ਤੇ ਅਸੀਂ ਗਵਾਇਆ ਕੀ ਆ। ਮੈਂ ਇਹ ਗੱਲ ਕਹਿਣਾ ਕਿ 78 ਤੋਂ 95 ਤੱਕ ਦਾ ਤੁਸੀਂ ਲੇਖਾ ਜੋਖਾ ਕਰ ਲਓ। ਸਾਡੀਆਂ ਸ਼ਹੀਦੀਆਂ ਹੋਈਆਂ, ਕੁਰਬਾਨੀਆਂ ਹੋਈਆਂ, ਅਸੀਂ ਬੜੇ ਬੜੇ ਕੰਮ ਵੀ ਕੀਤੇ, TC ਵਾਲੇ ਬੇਰ ਵੀ ਤੋੜੇ ਨੇ, ਜਿਨ੍ਹਾਂ ਨੇ ਸਾਡੀ ਪੱਗ ਲਾਈ ਸੀ ਨਾ, ਅਸੀਂ ਉਹਨਾਂ ਨੂੰ ਜ਼ਮੀਨ 'ਚ ਵੀ ਧਸਾਇਆ ਆ। ਤੇ ਕੀ ਉਹ ਪ੍ਰਾਪਤੀਆਂ ਨਹੀਂ ਸੀ? ਲਲਿਤ ਮਾਕਣ ਵਰਗੇ, ਇੰਦਰਾ ਗਾਂਧੀ ਵਰਗੇ, ਬੇਅੰਤ ਵਰਗੇ, ਜਨ ਵੈਦਿਆ ਵਰਗੇ, ਕੀ ਉਹ ਪ੍ਰਾਪਤੀਆਂ ਨਹੀਂ ਸੀ? ਉਹ ਕੀ ਨੁਕਸਾਨ ਸੀ ਸਾਡਾ? ਇਹਦਾ ਮਤਲਬ ਉਹਨਾਂ ਨੂੰ ਛੱਡ ਦਿੰਦੇ ਤੇ ਸਾਡੇ ਜੇ 4 ਸੁੱਖਾ ਤੇ ਜਿੰਦਾ ਫਾਂਸੀ ਨਾ ਲੱਗਦੇ ਤੇ ਕੋਈ ਪ੍ਰਾਪਤੀ ਸੀ? ਇਹ ਗੱਲ ਵੀ ਇਹਨਾਂ ਨੂੰ ਪੁੱਛਣੀ ਚਾਹੁੰਦੇ ਆ। ਤੁਸੀਂ 95 ਤੱਕ ਦਾ ਲੇਖਾ ਜੋਖਾ ਕਰ ਲਓ। ਕੱਲ੍ਹ ਨੂੰ ਸਾਡਾ ਦੇਸ਼ ਬਣਨਾ ਆ, ਆਜ਼ਾਦੀ ਆਉਣੀ ਆ, ਸਾਡਾ ਆਪਣਾ ਦੇਸ਼ ਖਾਲਿਸਤਾਨ ਬਣਨਾ, ਤੇ ਇਹ ਜਿੰਨੇ ਨੌਜਵਾਨ 78 ਤੋਂ ਲੱਗ ਕੇ ਹੁਣ ਤੱਕ ਜੋ ਵੀ ਖਾਲਸੇ ਮੂਵਮੈਂਟ ਦੇ ਵਿੱਚ ਸੰਘਰਸ਼ ਦੇ ਵਿੱਚ ਰਹੇ ਨੇ, ਉਹ ਇੱਕ ਸ਼ਹੀਦਾਂ ਦੀ ਕਤਾਰ ਦੇ ਵਿੱਚ ਹੋਣਗੇ। ਇਹ ਸਾਡੇ ਸ਼ਹੀਦ ਨੇ, ਜਿਵੇਂ ਅਸੀਂ ਆਜ਼ਾਦੀ ਤੋਂ ਪਹਿਲਿਆਂ ਨੂੰ ਸ਼ਹੀਦ ਮੰਨਦੇ ਹਾਂ, 47 ਤੋਂ ਪਹਿਲਿਆਂ ਨੂੰ ਜਿਹਨਾਂ ਨੇ ਲੜਾਈ ਲੜੀ ਆ, ਇਸੇ ਤਰ੍ਹਾਂ ਹੀ ਸਾਡੇ ਇਹ ਸ਼ਹੀਦ ਹੋਣਗੇ। ਪਰ ਉਸ ਤੋਂ ਬਾਅਦ ਤੁਸੀਂ ਲੇਖਾ ਜੋਖਾ ਕਰੋ। ਮੇਰੀ ਗੱਲ ਇਸ ਨੂੰ ਧਿਆਨ ਰੱਖ ਲਿਓ, ਤੁਸੀਂ ਖੁਦ ਡਾਟਾ ਕਢਵਾ ਲਿਓ 95 ਤੋਂ ਹੁਣ ਤੱਕ ਦਾ ਡਾਟਾ, ਵੀ ਖੁਦਕਸ਼ੀਆਂ ਕਿੰਨੀਆਂ ਹੋਈਆਂ ਨੇ, ਚਿੱਟੇ ਨਾਲ, ਨਸ਼ਿਆਂ ਨਾਲ ਤੇ ਫਾਹ ਲੈ ਕੇ ਜਾਂ ਹੋਰ ਕਈ ਕਿਸਮਾਂ ਨਾਲ ਕਿੰਨੇ ਗੁਣਾ ਉਸ ਤੋਂ ਵੱਧ ਮੌਤਾਂ ਹੋਈਆਂ ਨੇ। ਉਹਦਾ ਜ਼ਿੰਮੇਵਾਰ ਕੌਣ ਆ? ਉਹਨੂੰ ਨੁਕਸਾਨ ਕਿਉਂ ਨਹੀਂ ਮੰਨਦੇ? ਜਿਹੜਾ ਨੁਕਸਾਨ ਹੋਇਆ ਉਹਨੂੰ ਤਾਂ ਨੁਕਸਾਨ ਹੀ ਨਹੀਂ ਮੰਨਦੇ, ਤੇ ਜਿਹੜਾ ਨੁਕਸਾਨ ਨਹੀਂਗਾ, ਜਿਹੜੀ ਅਸੀਂ ਲੜਾਈ ਆਪਣੀ ਹੋਂਦ ਦੀ ਲੜਾਈ ਲੜੀ ਆ, ਅਸੀਂ ਨਸਲ ਦੀ ਲੜਾਈ ਲੜੀ ਆ, ਉਹਨੂੰ ਅਸੀਂ ਨੁਕਸਾਨ ਮੰਨਦੇ, ਉਹਨੂੰ ਅਸੀਂ ਕਾਲੇ ਦਿਨ ਵੀ ਕਹਿ ਦਿੰਦੇ ਆ। ਕਾਲੇ ਦਿਨ ਉਹ ਨਹੀਂ ਸੀ, ਉਹ ਸੁਨਹਿਰੀ ਦਿਨ ਸੀ ਸਾਡੀ ਕੌਮ ਵਾਸਤੇ। ਅੱਜ ਜਿਹੜੇ ਦਿਨ ਨੇ ਚੱਲ ਰਹੇ, ਉਸ 95 ਤੋਂ ਮਗਰੋਂ ਹੁਣ ਤੱਕ ਤੁਸੀਂ ਆਈ ਜਾਂਦੇ ਜੇ, ਨਿਤ ਕਾਲੇ ਤੋਂ ਕਾਲਾ, ਅਗਲੇ ਤੋਂ ਅਗਲਾ ਕਾਲਾ, ਉਸ ਤੋਂ ਜ਼ਿਆਦਾ ਕਾਲਾ ਦਿਨ ਹੁੰਦੇ ਨੇ। ਕਾਲੇ ਦਿਨ ਹੁਣ ਚੱਲ ਰਹੇ ਨੇ, ਉਦੋਂ ਕੋਈ ਕਾਲੇ ਦਿਨ ਨਹੀਂ ਸੀ। ਤੇ ਉਹ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਨੇ, ਜਿਹਨੂੰ ਕਿਸੇ ਨੂੰ ਸ਼ੱਕ ਆ ਉਹ ਬੈਠ ਕੇ ਗੱਲਬਾਤ ਕਰ ਸਕਦਾ। ਲਗਾਤਾਰ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਇੱਕ ਮੁਹਿੰਮ ਆ ਜਿਹੜੀ ਉਹ ਸ਼ੁਰੂ ਹੋਈ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦੇਣਾ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਭਾਨਾ ਸਿੰਘ ਸਿੱਧੂ ਅੱਗੇ ਲੱਗੇ ਹੋਏ ਨੇ, ਨਾਲ ਲੱਖਾ ਸਿੰਘ ਸਧਾਣਾ ਨੇ, ਪ੍ਰਵਿੰਦਰ ਸਿੰਘ ਝੋਟਾ ਨੇ, ਤੇ ਹੋਰ ਕਾਫੀ ਨੌਜਵਾਨ ਨੇ ਜਿਹੜੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਬਈ ਬਹੁਤ ਬਹੁਤ ਸਵਾਗਤ ਆ ਪਹਿਲਾਂ ਦਾ। ਧੰਨਵਾਦ ਜੀ, ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਲਗਾਤਾਰ ਮੁਹਿੰਮ ਸ਼ੁਰੂ ਹੋਈ ਆ ਕਿ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ ਦੇਣਾ। ਪਿਓਾਂ ਦੇ ਮੋਢਿਆਂ ਤੇ ਇਸ ਵਾਰ ਪੁੱਤਾਂ ਦਾ ਭਾਰ ਨਹੀਂ ਪੈਣ ਦੇਣਾ, ਪਰ ਸਰਕਾਰ ਕੀ ਚਾਹੁੰਦੀ ਹੈਗੀ? ਸਰਕਾਰ ਤਾਂ ਜਿਹੜਾ ਕੋਈ ਸਰਕਾਰ ਚਾਹੁੰਦੀ ਆ, ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਸ਼ਰੇਆਮ ਨਸ਼ਾ ਪਕਾਉਣਾ। ਸਰਕਾਰ ਤਾਂ ਕਹਿੰਦੀ ਵੀ ਜਿਹੜਾ ਨਸ਼ਾ ਵੇਚਦਾ ਉਹ 'ਤੇ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜਿਹੜਾ ਛਡਾਉਣ ਦੀ ਗੱਲ ਕਰੂ ਉਹਨੂੰ ਅਸੀਂ ਜੇਲ੍ਹ ਛੱਟਾਂਗੇ, ਉਹਦੇ ਪਰਚਾ ਪਾਵਾਂਗੇ। ਜੇ ਜੇਲ੍ਹ 'ਚ ਸਿੱਟਤਾ, ਬਾਹਰ ਕਿਹਨਾਂ ਲੋਕਾਂ ਨੇ ਕਢਾ ਲਿਆ, ਇਸ ਤੋਂ ਬਾਅਦ ਉਹਦੇ ਅਸੀਂ ਜਿਹੜੀ ਕੋਈ ਹੋਰ ਧਾਰਾ ਉਹਨੂੰ, ਜਿਵੇਂ ਕਿ ਉਹਦੀ ਕਿਰਦਾਰ ਕੁਸ਼ੀ ਕਰਾਂਗੇ ਵੀ ਕਿਸੇ ਮੰਨ ਕੇ ਚੱਲ ਜਨਾਨੀ ਨੂੰ, ਔਰਤ ਨੂੰ ਕਹਿ ਕੇ, ਜਿਹੜੇ ਅਣਖੀ ਬੰਦੇ ਹੁੰਦੇ ਨੇ ਨਾ, ਉਹ ਔਰਤਾਂ ਵਾਲੇ ਜਦੋਂ ਕੰਮ ਤੋਂ ਇਹ ਤਾਂ ਬਹੁਤ ਡਰਦੇ ਹੁੰਦੇ ਨੇ, ਉਹਦੇ ਦਾਗ ਲਾਉਂਦੇ ਨੇਗੇ। ਉਹ ਕਹਿੰਦੀ ਸਰਕਾਰ ਕਹਿੰਦੀ ਉਹ ਤੋਂ ਅਸੀਂ ਬਿਆਨ ਦਵਾ ਕੇ, ਕਿਸੇ ਦੇ ਵੀ ਅਸੀਂ ਜਨਾਨੀ ਤੋਂ ਬਿਆਨ ਦਵਾ ਕੇ, ਸਰਕਾਰ ਕਹਿੰਦੀ ਅਸੀਂ ਕੀ ਕਰਾਂਗੇ, ਅਸੀਂ ਉਹ ਤੋਂ ਪਰਚਾ ਬਲਾਤਕਾਰ ਦਾ ਪਵਾਵਾਂਗੇ। ਪਰ ਜਦੋਂ ਬਲਾਤਕਾਰ ਦਾ ਪਰਚਾ ਤੋਂ ਬਿਆਨ ਦਵਾ ਕੇ ਪਵਾਤਾ, ਫਿਰ ਵੀਡੀਓ ਵੀ ਸਾਹਮਣੇ ਆ ਗਈ, ਮਤਲਬ ਧੱਕੇ ਨਾਲ ਸਰਕਾਰ ਨੇ ਜਿਹੜਾ ਧੱਕੇ ਨਾਲ ਪਰਚਾ ਦਵਾਇਆ। ਸਰਕਾਰ ਕਹਿੰਦੀ ਫਿਰ ਵੀ ਇਹ ਠੀਕ ਹੈ ਜੀ। ਇਸ ਤੋਂ ਵੱਡੀ ਗੱਲ ਕੀ ਹੋਊਗੀ? ਸਰਕਾਰ ਇਹ ਕਹਿੰਦੀ ਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਜਿਹੜਾ ਸੰਵਿਧਾਨ ਬਣਾਇਆ ਹੋਇਆ ਡਾਕਟਰ ਭੀਮ ਰਾਓ ਅੰਬੇਦਕਰ ਨੇ, ਜਿਹੜਾ ਸੰਵਿਧਾਨ ਹੈ ਉਹਦੀ ਅਸੀਂ ਗਲਤ ਵਰਤੋਂ ਕਰਾਂਗੇ। ਸਰਕਾਰ ਇਹ ਕਹਿੰਦੀ ਆ ਵੀ ਜਿਹਦੇ ਸੰਵਿਧਾਨ ਉਹ ਸਰਕਾਰ ਲਈ, ਉਹ ਕਹਿੰਦੇ ਵੀ ਜਿਹੜੇ ਵੱਡੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ, ਲੋਕਾਂ ਨੇ ਕੁਰਬਾਨੀਆਂ ਦੇ ਕੇ ਸਾਡੇ ਲਈ ਸੰਵਿਧਾਨ ਜਿਹੜਾ ਸਾਡੇ ਲਈ ਬਣਾਇਆ ਸੀਗਾ, ਲੀਡਰ ਕਹਿੰਦੇ ਅਸੀਂ ਉਹ ਆਪਣੇ ਤਰੀਕੇ ਨਾਲ ਸੰਵਿਧਾਨ ਨੂੰ ਚਲਾਵਾਂਗੇ, ਲੋਕਾਂ ਦੇ ਤਰੀਕੇ ਨਾਲ ਸੰਵਿਧਾਨ ਨੂੰ ਨਹੀਂ ਚਲਾਉਂਦੇ। ਇਹ ਗੱਲ ਕਹਿੰਦੀ ਹੈ ਸਰਕਾਰ ਵੀ ਜਿਹੜਾ ਲੋਕਾਂ ਲਈ ਸੰਵਿਧਾਨ ਬਣਿਆ ਉਹ ਲੋਕਾਂ ਲਈ ਸੰਵਿਧਾਨ ਨਹੀਂ ਸੀ ਬਣਿਆ। ਜਿਹੜੇ ਐਡੇ ਐਡੇ ਬੜੀਆਂ ਕੁਰਬਾਨੀਆਂ ਦੇ ਗਏ, ਭਗਤ ਸਿੰਘ ਵਰਗੇ ਸਾਡੇ ਗੁਰੂ ਸਾਹਿਬਾਨ ਸ਼ਹੀਦਾਂ ਦੇ ਗਏ, ਉਹ ਲੀਡਰ ਕਹਿੰਦੇ ਸਾਡੇ ਲਈ ਸੰਵਿਧਾਨ ਬਣਿਆ ਸੀ, ਉਹਦੀ ਆਪਣੇ ਤਰੀਕੇ ਨਾਲ ਜਿਹਦੇ ਤੇ ਮਰਜ਼ੀ ਧਾਰਾ ਲਾ ਕੇ ਐਕਟ ਲਾਵਾਂਗੇ, ਜਿਹਦੇ ਮਰਜ਼ੀ ਕਾਨੂੰਨ ਲਾਵਾਂਗੇ। ਸਰਕਾਰ ਇਹ ਕਹਿੰਦੀ ਹੈ। ਭਗਵੰਤ ਮਾਨ ਕਹਿੰਦਾ ਮੈਂ ਆਮ ਘਰ ਚੋਂ ਉੱਠਿਆ, ਕਹਿੰਦਾ ਮੇਰੇ ਪੈਰ ਵੀ ਲਿਬੜਿਆ। ਪਿਛਲੇ ਦਿਨੀ ਤੁਸੀਂ ਵੀ ਹੜ੍ਹਾਂ ਦੇ ਵਿੱਚ ਦੇਖੀ ਹੋਣੀ ਆ ਤਸਵੀਰ ਇੱਕ। ਕਹਿੰਦਾ ਮੈਨੂੰ ਐਂ ਕਹਿਣਾ, ਮੈਂ ਗੱਲ ਸੁਣ, ਚੱਲ ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਮੈਂ ਤੇਰੀ ਗੱਲ ਨੂੰ ਮੰਨ ਗਿਆ, ਤੇਰੇ ਕੋਲੇ ਸਮਾਂ ਨਹੀਂ ਹੈਗਾ। ਜਿਹੜੇ ਤੂੰ ਕਹਿਣਾ
ਪਹਿਲੀ ਗੱਲ ਤੂੰ ਟਵੀਟ ਕਰ ਦੇਣਾ ਮੇਰੀ ਪ੍ਰਸ਼ਾਸਨ ਤੇ ਨਿਗਾਹ, ਮੇਰੀ ਇਹ ਨਿਗਾਹ। ਪਹਿਲਾਂ ਤਾਂ ਪ੍ਰਸ਼ਾਸਨ ਦਾ ਜਾ ਕੇ ਉੱਥੇ ਹਾਲ ਦੇਖ ਲੈ ਵੀ ਤੇਰਾ ਪ੍ਰਸ਼ਾਸਨ, ਤੇਰੇ ਲੀਡਰ ਉੱਥੇ ਜਾ ਰਹੇ ਨੇਗੇ, ਉੱਥੇ ਲੋਕਾਂ ਨੂੰ ਜਾ ਕੇ ਪੁੱਛੋ। ਤੇਰਾ ਐਮਐਲਏ ਸਰਦੂਲਗੜ੍ਹ ਦਾ ਐਮਐਲਏ ਜਾਂ ਕੋਈ ਤੇਰਾ ਹੋਰ ਐਮਐਲਏ ਸਾਡੇ ਨਾਲ 2 ਘੰਟੇ ਲੋਕਾਂ ਦੀ ਸੇਵਾ ਦੀ ਲਾ ਦੀ, ਜਿਵੇਂ ਅਸੀਂ ਕਰਦੇ ਹਾਂ। ਜੇ ਸਾਡੇ ਨਾਲ 2 ਘੰਟੇ ਕੱਟ ਗਿਆ ਤਾਂ ਕਹਿ ਦਾਂਗੇ ਅਸੀਂ ਵੀ ਇਹਨਾਂ ਦੇ ਐਮਐਲਏ ਬੜੇ ਵਧੀਆ ਨੇਗੇ ਜੀ, ਬੜੇ ਵਧੀਆ ਬੰਦੇ ਨੂੰ ਟਿਕਟਾਂ ਦਿੱਤੀਆਂ। ਜੇ ਨਾ ਡਿੱਗਿਆ ਤਾਂ ਮੈਨੂੰ ਭਾਨਾ ਸਿੱਧੂ ਨਾ ਕਹੀਂ। ਕੱਲਾ ਕੁੜਤੇ ਪਜਾਮੇ 'ਚ ਫੋਟੋਆਂ ਖਿਚਾਉਣ ਜਾਣਦੇ ਨੇ ਯਾਰ। ਆਓ ਸਾਡੇ ਨਾਲ ਲੋਕਾਂ ਨਾਲ ਬਰਾਬਰ ਕੰਮ ਕਰਾ ਕੇ ਦਿਖਾਓ। ਜਿਹੜਾ ਭਗਵੰਤ ਮਾਨ ਬਾਈ ਇਹ ਗੱਲਾਂ ਕਰਦਾ ਸੀਗਾ ਵੋਟਾਂ ਤੋਂ ਪਹਿਲਾਂ, ਸਿਵਿਆਂ ਦੀ ਚੁੱਲ੍ਹਿਆਂ ਦੀ ਅੱਗ ਬੁਝ ਗਈ, ਸਿਵਿਆਂ ਦੇ ਵਿੱਚ ਲਾਟਾਂ ਪੈ ਰਹੀਆਂ ਨੇ। ਅੱਜ ਉਹ ਅੱਜ ਲੋਕ ਕਹਿੰਦੇ ਇਹਦੀ ਸਰਕਾਰ ਦੇ ਵਿੱਚ 10 ਗੁਣਾ ਨਸ਼ਾ ਵੱਧ ਗਿਆ, 10 ਗੁਣਾ। ਕਰੋ ਗੱਲ, ਦਿਓ ਜਵਾਬ, ਕੀ ਦਿੰਦੇ ਹੋ ਪੰਜਾਬ ਦੇ ਲੋਕਾਂ ਨੂੰ, ਜਵਾਬ ਦਿਓ। ਤੁਹਾਨੂੰ ਕੱਲ ਨੂੰ ਇਹ ਵੀ ਸਵਾਲ ਖੜੇ ਹੋ ਜਾਣਗੇ ਕਿ ਭਾਨਾ ਤਾਂ ਸੋਸ਼ਲ ਮੀਡੀਆ ਤੇ ਬੋਲੀ ਜਾਂਦਾ ਰਹਿੰਦਾ, ਆਪ ਨਹੀਂ ਮਾਰੀ ਜਾਂਦਾ ਰਹਿੰਦਾ। ਹਾਂ, ਇਹ ਤਾਂ ਗੱਲ ਸੋਸ਼ਲ ਮੀਡੀਆ ਵਾਲੀ ਗੱਲ ਤਾਂ ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ ਕਿ ਤੂੰ ਪਹਿਲਾਂ ਲੀਡਰਾਂ ਦੀ ਮੰਜੀ ਬਹੁਤ ਠੋਕੀ ਹੈ, ਤੇਰਾ ਧੰਨਵਾਦ। ਭਗਵੰਤ ਮਾਨ ਦਾ ਸਾਥ ਦੇਣ ਵਾਲੇ, ਭਗਵੰਤ ਮਾਨ ਦਾ ਜਦੋਂ ਕੋਈ ਬੋਰਡ ਨਹੀਂ ਸੀ ਪਿੰਡਾਂ ਦੇ ਵਿੱਚ ਲਾਉਂਦਾ ਜਾਂ ਕੋਈ ਪੋਲਿੰਗ ਬੂਥ ਨਹੀਂ ਸੀ ਕੱਢਦਾ, ਉਦੋਂ ਭਾਨੇ ਵਰਗਿਆਂ ਨੇ ਖੋਲ੍ਹੇ ਨੇਗੇ। ਭਗਵੰਤ ਮਾਨ ਨੇ ਮੰਜੀ ਉਹਨਾਂ ਦੀ ਵੀ ਠੋਕੀ ਹੈ। ਅੱਜ ਵਿਰੋਧੀ ਉਹ ਵੀ ਮੰਨਦੇ ਨੇ ਕਿ ਸਾਡੀ ਮੰਜੀ ਠੋਕੀ ਹੈ ਨੌਜਵਾਨਾਂ ਨੇ। ਅੱਜ ਅਸੀਂ ਜਮਾਂ ਇਹਨਾਂ ਨੇ ਕੱਖੋਂ ਹੌਲੇ ਕਰਤੇ। ਹੁਣ ਤੂੰ ਵੀ ਇਹ ਗੱਲ ਸੋਚ ਲੈ, ਮੰਜੀ ਤੇਰੀ ਵੀ ਉਨੀ ਠੁਕੂਗੀ। ਤੈਨੂੰ ਵੀ ਅਸੀਂ, ਜੇ ਅਸੀਂ ਸੋਸ਼ਲ ਮੀਡੀਆ ਚੜਾਉਣ ਵਾਲੇ ਆ, ਸੋਸ਼ਲ ਮੀਡੀਆ ਵਾਲੇ ਗੱਲ ਸੁਣ ਲੈ, ਸੋਸ਼ਲ ਮੀਡੀਆ ਸਭ ਤੋਂ ਵੱਡੀ ਪਾਵਰ ਹੈ। ਸੋਸ਼ਲ ਮੀਡੀਆ ਦੀ ਤੇਰੀ ਮੰਜੀ ਠੋਕਣਗੇ, ਇਹ ਗੱਲ ਯਾਦ ਰੱਖ ਲਈ। ਨਹੀਂ, ਤੁਸੀਂ ਕਿਹਾ ਕਿ ਮੰਜੀ ਠੋਕਣ ਨੇ ਪਛਤਾਵਾ ਹੋ ਰਿਹਾ ਕਿ ਅਸੀਂ ਭਗਵੰਤ ਮਾਨ ਦੀ ਸਪੋਰਟ ਕਰੀ, ਅਸੀਂ ਪੋਲਿੰਗ ਬੂਥ ਲਾਏ, ਪਛਤਾਵਾ ਹੋ ਰਿਹਾ ਅੱਜ? ਪਛਤਾਵਾ, ਮੇਰੀ ਗੱਲ ਸੁਣੋ, ਪਛਤਾਵਾ ਉਹ ਬੰਦੇ ਨੂੰ ਹੁੰਦਾ ਜੇ ਕੋਈ ਬੰਦਾ ਮੰਨ ਕੇ ਚੱਲ ਗਲਤ ਕੰਮ ਕਰੇ। ਅਸੀਂ ਜਿਹੜੀ ਲੋਕਾਂ ਨੇ ਇਕੱਲੇ, ਮੈਂ ਨਹੀਂ ਸੀ, ਸਾਰੇ ਪੰਜਾਬ ਨੇ 92 ਸੀਟਾਂ ਦਿੱਤੀਆਂ ਨੇ, ਸਮਝ ਆਈ ਗੱਲ? ਇਕੱਲੇ ਸਾਰੇ ਨੌਜਵਾਨ ਖੜੇ, ਇਹਨਾਂ ਨੇ ਜਿਤਾਇਆ, ਠੀਕ ਹੈ। ਜਦੋਂ ਜਿਤਾਇਆ ਤਾਂ ਪਛਤਾਵਾ ਤਾਂ ਸਾਰਿਆਂ ਨੂੰ ਵੈਸੇ ਹੋ ਰਿਹਾ, ਪਰ ਪਛਤਾਵਾ ਤਾਂ ਕੋਈ ਗੱਲ ਨਹੀਂ। ਉਹਨਾਂ ਨੂੰ ਤੁਸੀਂ ਖੁੰਡ ਪੱਟਤੇ, ਇਹ ਤਾਂ ਜੀ ਬੜਾ ਜਲਦੀ ਪੱਟ ਦਾਂਗੇ ਇਹਨਾਂ ਦਾ। ਅਸੀਂ, ਤੂੰ ਫਿਕਰ ਨਾ ਕਰ, ਧੌਣ ਚੋਂ ਕਿੱਲਾ ਬੜਾ ਜਲਦੀ ਕੱਢ ਦਾਂਗੇ। ਅੱਧਾ ਕੱਢਤਾ, ਅੱਧਾ ਕੱਢ ਦਾਂਗੇ, ਫਿਕਰ ਨਾ ਕਰੋ। ਇਹਨਾਂ ਦਾ ਹੰਕਾਰ ਗਮਾਨ, ਜਿਹੜਾ ਇਹ ਗੱਲ ਕਹਿੰਦਾ ਸੀਗਾ ਕਿ ਹੋਰਾਂ ਲੀਡਰਾਂ ਦੇ ਰੋੜੇ ਮਾਰੋ, ਲੀਡਰਾਂ ਤੇਰਾਂ ਦੇ ਬਰਾਬਰ ਰੋੜੇ ਵੱਜਣਗੇ, ਬਸ ਇਹ ਚੀਜ਼ ਦਾ ਧਿਆਨ ਰੱਖ ਲੈ। ਤੁਸੀਂ ਲਗਾਤਾਰ ਬੋਲਦੇ ਹੋ ਕਿ ਲੀਡਰਾਂ ਦੇ ਰੋੜੇ ਪੈਣਗੇ। ਪਿਛਲੇ ਦਿਨਾਂ ਦੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਰਿਹਾ ਕਿ ਲੀਡਰਾਂ ਦੇ ਰੋੜੇ ਮਾਰੋ। ਹੁਣ ਭਾਈ ਤੇਰੇ ਲੀਡਰਾਂ ਦੇ ਵੀ ਰੋੜੇ ਵੱਜਣਗੇ। ਪਿਛਲੇ ਦਿਨਾਂ ਦੇ ਦੌਰਾਨ ਇਸੇ ਗੱਲਾਂ ਕਰਕੇ ਜੇਲ੍ਹ ਕੱਟ ਕੇ ਆਏ ਹੋਗੇ। ਜੇਲ੍ਹਾਂ ਕੀ ਕਰਨਾ? ਜੇਲ੍ਹਾਂ ਦਾ ਮੇਰਾ ਦਾਦਾ ਬਥੇਰਾ ਟਾਈਮ ਰਿਹਾ। ਜੇਲ੍ਹਾਂ 'ਚ ਹੋਰ ਭੇਜਦੇ ਨੇ। ਜੇਲ੍ਹਾਂ ਕਿੱਡੀ ਕੁ ਵੱਡੀ ਗੱਲ ਨੇ? ਜੇਲ੍ਹਾਂ ਸਾਡੇ ਲਈ ਬਣੀਆਂ ਨੇਗੀਆਂ। ਜੇਲ੍ਹਾਂ ਦਾ ਕੋਈ ਪਰਵਾਹ ਨਹੀਂ ਹੈਗੀ। ਬਥੇਰਾ ਉਹਨਾਂ ਨੇ ਜ਼ੋਰ ਲਾਇਆ ਵੀ ਤੂੰ ਵੀਡੀਓ ਪਾ ਦੇ, ਮਾਫੀ ਮੰਗ ਲਾ। ਨਾ, ਅਸੀਂ ਤਾਂ ਆਪਦੇ ਸਟੈਂਡ ਤੇ ਖੜਾਂਗੇ। ਤੁਸੀਂ ਜਿਹੜੇ ਗੱਲਾਂ ਕਰਦੇ ਸੀ ਐਮਐਲਏ, ਦੇਖੋ ਜੀ, ਜਿਹੜੀਆਂ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੇ ਸੀਗੇ, ਕੋਈ ਤੁਹਾਡੇ 'ਚੋਂ ਕਿਸੇ ਦਾ ਸਟੈਂਡ ਹੈਗਾ? ਜਵਾਬ ਦਿਓ, ਕਿਹਦਾ ਸਟੈਂਡ ਹੈਗਾ? ਆ ਜਿੰਨੇ ਮੰਤਰੀ ਸ਼ਾਂਤਰੀ ਅਨਮੋਲ ਗਾਗਨ ਮਾਰਨ ਵਰਗੇ ਬਣੇ ਫਿਰਦੇ ਨੇ, ਤੁਹਾਡਾ ਕਿਹਦਾ ਸਟੈਂਡ ਹੈਗਾ ਕਿਸੇ ਗੱਲ ਤੇ? ਟੀਚਰਾਂ ਦੀ ਗੱਲ ਕਰਦੇ, ਟੀਚਰ ਤੁਸੀਂ ਕੁੱਟੇ, ਲੋਕ ਤੁਸੀਂ ਕੁੱਟੇ, ਗਲਤ ਪਰਚੇ ਤੁਸੀਂ ਪਾਏ, ਤੁਹਾਡਾ ਸਟੈਂਡ ਕਿੱਥੇ ਮੈਨੂੰ ਦੱਸੋ? ਤੁਹਾਡੇ ਕੇਜਰੀਵਾਲ ਦਾ ਸੁਪਰੀਮੋ ਦਾ ਸਟੈਂਡ ਕਿੱਥੇ ਆ? ਸੁਪਰੀਮੋ ਤੁਹਾਡੇ ਨੇ ਮਾਫੀ ਮੰਗੀ ਆ ਮਜੀਠੀਏ ਤੋਂ, ਤੁਹਾਡੇ ਸੁਪਰੀਮੋ ਦਾ ਸਟੈਂਡ ਕਿੱਥੇ ਆ? ਤੁਹਾਡੇ ਕਿਹੜੇ ਸੁਪਰੀਮੋ ਨੂੰ ਤੁਸੀਂ ਆਪਦਾ ਉਸਤਾਦ ਮੰਨਦੇ ਹੋ? ਕਿਹਨੂੰ ਤੁਸੀਂ ਸੁਪਰੀਮੋ ਕਹਿੰਦੇ? ਤੁਹਾਡੇ ਸੁਪਰੀਮੋ ਦਾ ਕੋਈ ਸਟੈਂਡ ਹੀ ਨਹੀਂ ਹੈਗਾ। ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਕੋਈ ਸਟੈਂਡ ਨਹੀਂ ਹੈਗਾ। ਰਾਹੁਲ ਗਾਂਧੀ ਨੂੰ ਬੁਰਾ ਬੋਲਦਾ ਜਾਂ ਹੱਥ ਮਿਲਾਉਣ ਲਈ ਪਿੱਛੇ ਲੇਲਣੀਆਂ ਕੱਢਦਾ ਫਿਰਦਾ। ਤੁਹਾਡੇ ਸੀਐਮ ਦਾ ਕਿਤੇ ਸਟੈਂਡ ਆ? ਜਵਾਬ ਦਿਓ ਜਵਾਬ ਮੰਗਦਾ ਮੈਂ। ਅੱਜ ਵਾਲੇ ਇਕੱਠ ਚੋਂ ਕੀ ਨਿਕਲਿਆ? ਜੇਕਰ ਅੱਜ ਵਾਲੇ ਇਕੱਠ ਦੀ ਗੱਲ ਕਰੀਏ, ਇਕੱਠਾਂ 'ਚ ਬਥੇਰਾ ਕੁਛ ਨਿਕਲਦਾ। ਉਹ ਪੈ ਨੇਗੇ, ਸਾਹ ਸੁੱਕੇ ਪੈ ਨੇਗੇ। ਜਾ ਕੇ ਦੇਖ ਲੈ ਸਰਕਾਰ ਦੇ ਨਾਲੇ ਪ੍ਰਸ਼ਾਸਨ ਦੇ, ਜਾ ਕੇ ਦੇਖ ਲੈ ਕਿਵੇਂ ਮੰਜੀ ਠੋਕੀ ਪਈ ਹੈ। ਮੰਜੀ ਅੱਜ ਵਾਲਾ ਇਕੱਠ ਇਹ ਮੰਜੀ ਠੋਕੂਗਾ ਇਹਨਾਂ ਦੀ, ਕਿ ਤੂੰ ਦੇਖਦਾ ਜਾਈਂ ਕਿ ਇਹਨਾਂ ਦੇ ਜੇ ਨਾ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਤਾ, ਨਾ ਇਹਨਾਂ ਦੇ ਐਮਐਲਏ, ਕੋਈ ਅਗਲੀ ਵਾਰੀ ਇਹਨੂੰ ਕੋਈ ਸੀਟ ਹੀ ਨਹੀਂ ਆਉਣੀ। ਇਹ ਜਲੰਧਰ ਵਾਲੀ ਜਿਮਨੀ ਚੋਣ ਜਿੱਤ ਕੇ ਖੁਸ਼ ਹੁੰਦੇ ਨੇ। 20-15% ਵੋਟ ਪਈ ਹੈ ਤੁਹਾਨੂੰ ਜਲੰਧਰ ਵਾਲੀ ਜਿਮਨੀ ਚੋਣ 'ਚ। 12 ਲੱਖ ਚੋਂ 1,80,000 ਵੋਟ ਪਈ ਹੈ। ਕਿਹੜੀ ਥੋੜੀ ਜਿੱਤ ਹੈ? ਸਰਕਾਰੀ ਤੰਤਰ ਮੰਤਰ ਸਾਰਾ ਕੁਝ ਲਾ ਕੇ ਤੁਸੀਂ ਜਿਮਨੀ ਚੋਣ ਜਿੱਤੋ। ਇਹ ਕਾਹਦੀ ਜਿੱਤ ਹੈ? ਜਿੱਤਣਾ ਲੋਕਾਂ ਨੇ ਦਿਲ ਜਿੱਤੋ। ਜਿਵੇਂ ਪਹਿਲਾਂ ਤੁਸੀਂ ਦਿਲ ਜਿੱਤੇ ਸੀਗੇ, ਉਵੇਂ ਦਿਲ ਜਿੱਤੋ। ਜਿਵੇਂ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਕਰਦਾ ਸੀ, ਉਹ ਸਟੈਂਡ ਤੇ ਆ। ਫਿਰ ਬਾਤ ਕਰਾਂਗੇ। ਧੰਨਵਾਦ ਬਹੁਤ ਬਹੁਤ ਜੀ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਨਾ ਸਿੰਘ ਸਿੱਧੂ ਮੌਜੂਦ ਸਨ। ਤਾਂ ਇਹਨਾਂ ਨੇ ਕਿਹਾ ਕਿ ਲੋਕਾਂ ਦੇ ਦਿਲ ਜਿੱਤਣੇ ਬਹੁਤ ਜ਼ਰੂਰੀ ਨੇ। ਦੇਖਦੇ ਹਾਂ ਕਿ ਲੋਕਾਂ ਦਾ ਦਿਲ ਸਰਕਾਰ ਜਿੱਤਦੀ ਆ ਜਾਂ ਫਿਰ ਇਸੇ ਤਰ੍ਹਾਂ ਧਰਨੇ ਮੁਜ਼ਾਹਰੇ ਹੁੰਦੇ ਨੇ। ਤੁਸੀਂ ਜੁੜੇ ਰਹਿਣਾ ਇੰਡੋਲਸ ਟੀਵੀ ਦੇ ਨਾਲ। ਬੜੇ ਕੁਝ ਸਲੋਗਨ ਲਿਖੇ ਜਾਂਦੇ ਨੇ, ਬੜਾ ਕੁਝ ਲਿਖਿਆ ਜਾਂਦਾ। ਪੰਜਾਬ ਦੇ ਉੱਪਰ ਬੜੀ ਜਿਹੜੀ ਕਿ ਇੱਕ ਅੱਜ ਭੀੜ ਪਈ ਹੋਈ ਆ। ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਵਿੱਚੋਂ ਲੰਘ ਰਹੇ ਨੇ। ਦੂਜੇ ਪਾਸੇ ਨੌਜਵਾਨੀ ਚਿੱਟੇ ਦਾ ਸ਼ਿਕਾਰ ਹੋ ਰਹੀ ਹੈ। ਜੇਕਰ ਕੋਈ ਆਵਾਜ਼ ਚੁੱਕਦਾ ਤਾਂ ਚਿੱਟੇ ਦੇ ਖਿਲਾਫ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਜਾਂਦਾ। ਇਸੇ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ। ਮਾਨਸਾ ਦੇ ਵਿੱਚ ਇਕੱਠ ਹੋਇਆ। ਇਕੱਠ ਦੇ ਦੌਰਾਨ ਅਸੀਂ ਗੱਲਬਾਤ ਕਰਾਂਗੇ। ਬਾਈ ਅਮਤੋਜ ਮਾਨ ਸਾਡੇ ਨਾਲ ਮੌਜੂਦ ਨੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ। ਬਾਈ ਇਕੱਠ ਹੋਇਆ, ਚਿੱਟੇ ਦੀ ਖਿਲਾਫ ਆਵਾਜ਼ ਚੁੱਕੀ ਜਾਂਦੀ ਆ, ਪਰਚੇ ਦਿੱਤੇ ਜਾਂਦੇ ਨੇ, ਲਗਾਤਾਰ ਅੰਦਰ ਸੁੱਟ ਦਿੱਤਾ ਜਾਂਦਾ, ਬੜੇ ਸਲੋਗਨ ਲਿਖੇ ਜਾਂਦੇ ਨੇ, ਬੜੀਆਂ ਫੋਰਸਾਂ ਬਣ ਜਾਂਦੀਆਂ ਨੇ, ਪਰ ਫਿਰ ਵੀ ਇਹ ਨਸ਼ਿਆਂ ਦੇ ਉੱਪਰ ਕਾਬੂ ਨਹੀਂ ਪੈਂਦਾ। ਇਸੇ ਲਈ ਤਾਂ ਅੱਜ ਇਕੱਠ ਹੋਇਆ ਠਾਠਾਂ ਮਾਰਦਾ। ਇਹ ਇਕੱਠ ਕਿਉਂ ਹੋਇਆ? ਇਸੇ ਕਰਕੇ ਹੋਇਆ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਸੀਗਾ।
ਇਸੇ ਲਈ ਲੋਕ ਆ ਗਏ ਆਂਦੇ ਇਹ ਤਾਂ ਆਂਦੇ ਨਾ ਤੁਸੀਂ ਸਾਡੇ ਕੰਮ 'ਚ ਦਖਲ ਦਿੱਤਾ, ਉਹ ਆਂਦੇ ਹਾਂ ਦਿੱਤਾ ਦਖਲ, ਤੁਸੀਂ ਨਹੀਂ ਰੋਕ ਰਹੇ ਤਾਂ ਅਸੀਂ ਰੋਕਾਂਗੇ ਨਸ਼ਾ। ਇੱਕ ਪਰਮਿੰਦਰ ਨੂੰ ਫੜਿਆ, ਕਿੰਨੇ ਪਰਮਿੰਦਰ ਬੈਠੇ ਨੇ, ਕਿੰਨੀਆਂ ਸਮਿਤੀ ਬਣ ਗਈ ਨਾ, ਇੱਕ ਕਮੇਟੀ ਬਣ ਗਈ ਨਾ, ਉਹਦੇ ਪਿੰਡ ਪਿੰਡ 'ਚ ਜਾ ਕੇ ਐਕਸਪੋਜ਼ ਕਰਾਂਗੇ। ਇਹ ਕਮਾਲ ਦੀ ਗੱਲ ਹੈ, ਇਹ ਆਪਣੇ ਆਪ 'ਚ ਬਹੁਤ ਕਮਾਲ ਦੀ ਗੱਲ ਹੈ। ਜੇ ਮਾਨਸਾ 'ਚੋਂ ਬਣ ਸਕਦੀਆਂ ਕਮੇਟੀਆਂ ਪਿੰਡਾਂ 'ਚ ਜਾ ਕੇ ਐਕਸਪੋਜ਼ ਕਰਨ, ਪਿੰਡ ਵਾਲਿਆਂ ਨੂੰ ਨਾਲ ਲੈਣ, ਤਾਂ ਇਹ ਬਾਕੀ ਪੰਜਾਬ 'ਚ ਵੀ ਬਣਨਗੀਆਂ। ਬਈ ਜੇਕਰ ਗੱਲ ਕੀਤੀ ਜਾਵੇ ਕਮੇਟੀ ਬਣ ਜਾਂਦੀ ਹੈ, ਕਮੇਟੀ ਦੇ ਮਗਰ ਪੈਰਵਾਈ ਕਰਨ ਵਾਲਾ ਕੋਈ ਵੀ ਨਹੀਂ ਹੁੰਦਾ। ਜਦੋਂ ਇੱਕ ਵਾਰ ਇਕੱਠ ਦਿਖਾਤਾ ਲੋਕਾਂ ਨੇ, ਬਾਅਦ ਦੇ ਵਿੱਚੋਂ ਹੌਲੀ ਹੌਲੀ ਹਟ ਜਾਂਦੇ। ਇਹ ਜ਼ਿੰਮੇਵਾਰੀਆਂ ਲੈਣੀਆਂ ਪੈਣਗੀਆਂ। ਲੋਕ ਇੱਕ ਵਾਰੀ ਆਉਂਦੇ ਹੁੰਦੇ ਆ, ਫਿਰ ਦੂਜੀ ਵਾਰੀ ਆਉਣਗੇ ਜਦੋਂ ਵੱਡਾ ਇਕੱਠ ਮਹੀਨੇ ਬਾਅਦ ਸੱਦਿਆ ਜਾਊਗਾ। ਜਿਹੜੀਆਂ ਉਹ ਬੁਲਾਉਣ ਵਾਲੇ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਉਹਨਾਂ ਦਾ ਕੰਮ ਹੈ ਇਸ ਨੂੰ ਕੰਟੀਨਿਊ ਕਰਨਾ। ਇਸੇ ਲਈ ਕਮੇਟੀ ਬਣੀ ਹੈ। ਕਮੇਟੀ ਦੇ ਵਿੱਚ ਜਿਹੜੇ ਮੁੰਡੇ ਤੁਸੀਂ ਖੜੇ ਵੇਖੇ ਆ ਉੱਤੇ, ਉਹ ਇੱਥੇ ਕੰਮ ਕਰਨਾ ਸ਼ੁਰੂ ਕਰਤਾ ਉਹਨਾਂ ਨੇ, ਉਹ ਪਿੰਡਾਂ 'ਚ ਵੀ ਕੰਮ ਕਰਨਗੇ। ਔਰ ਫਿਰ ਇੱਕ ਹੋਰ ਗੱਲ ਸਭ ਤੋਂ ਅਹਿਮ ਪਤਾ ਕੀ ਹੈ, ਪਹਿਲਾਂ ਇਹ ਗੱਲਾਂ ਹੁੰਦੀਆਂ ਸੀ, ਜਮਾਂ ਨਹੀਂ ਹੁੰਦੀਆਂ ਸੀ। ਪਹਿਲਾਂ ਤਾਂ ਕੋਈ ਗੱਲ ਹੀ ਨਹੀਂ ਕਰਦਾ ਸੀ। ਕਿਹੜਾ ਪਰਮਿੰਦਰ ਹੁੰਦਾ ਸੀ ਪਹਿਲਾਂ ਕਿ ਜਾ ਕੇ ਛਿੱਤਰਾਂ ਦਾ ਹਾਰ ਪਾ ਕੇ ਗੇੜਾ ਕਢਾਵੇ ਨਸ਼ੇ ਵੇਚਣ ਵਾਲੇ ਦਾ? ਕੋਈ ਨਹੀਂ ਹੁੰਦਾ ਸੀ। ਹੁਣ ਤਾਂ ਹੋ ਗਏ ਨਾ। ਸੋ ਦਿਨੋਂ ਦਿਨ ਆਪਾਂ ਬੈਟਰ ਆਪਦੇ ਲੋਕ ਲਹਿਰ ਜਿਹਨੂੰ ਬਣਾਉਣਾ ਕਹਿੰਦੇ, ਲੋਕ ਆਪ ਰਿਐਕਟ ਕਰਨ ਲੱਗ ਜਾਣ, ਜਿਹਦੇ ਨਾਲ ਮੈਂ ਉਹਨਾਂ ਨੂੰ ਸੱਚੀ ਮੁੱਚੀ ਦੀ ਤਰੱਕੀ ਹੁੰਦੀ ਹੈ, ਉਹ ਸ਼ੁਰੂ ਹੋ ਗਿਆ। ਜਦੋਂ ਲੋਕ ਰਿਐਕਟ ਕਰਦੇ ਆ, ਫਿਰ ਲੋਕਾਂ ਦੇ ਉੱਪਰ ਪਰਚੇ ਹੁੰਦੇ ਆ, ਲੋਕਾਂ ਨੂੰ ਕਿਹਾ ਜਾਂਦਾ ਕਿ ਇਹ ਲਾਅ ਐਂਡ ਆਰਡਰ ਦੀ ਸਥਿਤੀ ਆਪਣੇ ਹੱਥ ਦੇ ਵਿੱਚ ਲੈ ਰਹੇ ਨੇ, ਤੇ ਫਿਰ ਲੋਕਾਂ ਦੇ ਨਾਲ ਲੋਕ ਖੜਦੇ ਵੀ ਨੇ ਨਾ ਕਿ ਨਾਲ। ਅੱਜ ਵੇਖ ਲਓ ਕਿੰਨੇ ਲੋਕ ਨੇ। ਕੁੜੀ ਨੇ ਬਿਆਨ ਦਿੱਤਾ ਸੀ ਮੇਰੇ ਨਾਲ ਛੇੜਛਾੜ ਕੀਤੀ, ਪੁਲਿਸ ਨੇ ਆਹੀ ਕਿਹਾ ਸੀ ਨਾ। ਅੱਜ ਕੁੜੀ ਦਾ ਬਿਆਨ ਆ ਗਿਆ ਕਿ ਮੈਥੋਂ ਧੱਕੇ ਨਾਲ ਇਹ ਬਿਆਨ ਦਵਾਇਆ ਗਿਆ। ਇਹ ਕਿਵੇਂ ਆ ਗਿਆ ਬਿਆਨ? ਉਹਨੂੰ ਕਿਸੇ ਡੀਜੀਪੀ ਨੇ ਨਹੀਂ ਕਿਹਾ, ਉਹਨੂੰ ਲੋਕਾਂ ਦਾ ਦਬਾਅ ਆਇਆ ਔਰ ਉਹਦੀ ਆਤਮਾ ਜਾਗਰਤ ਹੋਈ ਔਰ ਆਪਦੀ ਜ਼ਮੀਰ ਤੋਂ ਸੱਚ ਬੋਲੀ, ਉਹ ਤਾਂ ਹੋ ਪਾਇਆ। ਤੁਸੀਂ ਅਮਰਤਪਾਲ ਸਿੰਘ ਦੇ ਹੱਕ 'ਚ ਬੋਲੇ ਉਦੋਂ। ਅਮਰਤਪਾਲ ਸਿੰਘ ਡਿਬਰੂਗੜ੍ਹ ਬੈਠੇ ਨੇ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ। ਪ੍ਰਵਿੰਦਰ ਸਿੰਘ ਝੋਟੇ ਨੇ ਨਸ਼ੇ ਬੰਦ ਕਰਨ ਦੀ ਗੱਲ ਕੀਤੀ। ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਪਰਚਾ ਦੇ ਕੇ ਉਹ ਵੀ ਜੇਲ੍ਹ ਦੇ ਵਿੱਚ ਕਰ ਦਿੱਤਾ ਗਿਆ। ਦੇਖੋ ਪਰਮਿੰਦਰ ਤਾਂ ਬਹੁਤ ਜਲਦੀ ਬਾਹਰ ਆਊਗਾ, ਇਹ ਪੱਕੀ ਗੱਲ ਹੈ। ਔਰ ਰਹੀ ਅੰਮ੍ਰਿਤਪਾਲ ਦੀ ਗੱਲ, ਉਹ ਵੀ ਆ ਜਾਣਗੇ ਬਾਹਰ, ਕੋਈ ਗੱਲ ਨਹੀਂ। ਕਿੰਨਾ ਕੁ ਚਿਰ ਤੁਸੀਂ ਦੇਖੋ ਧੱਕੇ ਨਾਲ, ਕਿੰਨਾ ਕੁ ਚਿਰ ਯਾਰ। ਇੱਥੇ 1975 'ਚ ਐਮਰਜੈਂਸੀ ਲਾਈ ਸੀ, ਕਿੰਨਾ ਚਿਰ ਭਾਈ ਸੀ ਅੰਦਰ ਬੰਦੇ। ਉਹ ਪ੍ਰੋਬਲਮ ਇਹ ਸੀ ਕਿ ਲੋਕਾਂ ਨੇ ਆਪਦੇ ਵੱਲੋਂ ਭੇਜੇ ਸੀਗੇ ਸਾਡੇ ਲਈ ਲੜਨਗੇ, ਉਹ ਜਾ ਕੇ ਉਹਨਾਂ ਨਾਲ ਰਲ ਗਏ। ਸਾਡਾ ਧਿਆਨ ਇੱਕੋ ਗੱਲ ਤੇ ਹੋਣਾ ਚਾਹੀਦਾ ਕਿ ਜਿਹੜੇ ਬੰਦਿਆਂ ਨੂੰ ਅਸੀਂ ਚੁਣ ਕੇ ਅੱਗੇ ਭੇਜੀਏ ਉਹ ਸਾਡੇ ਵੱਲ ਦੇ ਰਹਿ ਜਾਣ, ਉਹ ਉਹਨਾਂ ਨਾਲ ਨਾ ਹੋ ਜਾਣ, ਜਿਹੜਾ ਕਿ ਆਮ ਤੌਰ ਤੇ ਹੋ ਜਾਂਦਾ ਹੈ। ਹੁਣ ਆ ਜਿਹੜੇ 92 ਆਪਾਂ ਚੁਣ ਕੇ ਭੇਜੇ ਆ, ਇਹ ਕੁਛ ਹੋਰ ਕਰਨ ਪਜਾਮੇ ਟੰਗ ਕੇ ਪਾਣੀ 'ਚ ਖੜੇ ਤਾਂ ਹੋ ਗਏ ਆ ਕੇ ਹੜਾਂ ਕਰਕੇ। ਉਹ ਕਿੰਨਾ ਕੁ ਕੰਮ ਕਰ ਰਹੇ ਆ ਉਹ ਬਾਅਦ ਦੀ ਗੱਲ ਹੈ। ਪਹਿਲੇ ਤਾਂ ਯਾਰ ਮਹਿਲ 'ਚੋਂ ਹੀ ਨਹੀਂ ਨਿਕਲੇ ਅਸੀਂ 4 ਸਾਲ ਤੱਕ। ਕਮ ਸੇ ਕਮ ਅਸੀਂ ਖੇਤਾਂ 'ਚ ਤਾਂ ਠੱਲ ਲਏ। ਇਹ ਨਹੀਂ ਕਰਨਗੇ, ਜਿੱਥੇ ਪਹਿਲੇ ਗਏ ਇਹ ਵੀ ਜਾਣਗੇ। ਜਿੰਨਾ ਕੁ ਕਰ ਲਿਆ ਉਹਨਾਂ ਕੁ ਮੁਬਾਰਕ ਸਹੀ, ਚੱਲ ਹਟ ਪਾਸੇ ਅਗਲਾ ਸਹੀ। ਅਗਲਾ ਕੌਣ ਆਊਗਾ? ਅਗਲਾ ਗੱਲ ਇਹੀ ਹੈ ਨਾ, ਸਵਾਲ ਇਹੀ ਖੜੇ ਹੁੰਦੇ ਵੀ ਅਗਲਾ ਕੌਣ ਆਊਗਾ। ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਕਿਸਾਨਾਂ ਦੇ ਉੱਪਰ ਬੜਾ ਵਿਸ਼ਵਾਸ ਰੱਖਿਆ ਲੋਕਾਂ ਨੇ, ਬਾਅਦ ਦੇ ਵਿੱਚੋਂ ਲੋਕਾਂ ਨੇ ਉਹਨਾਂ ਨੂੰ ਹੀ ਨਹੀਂ ਵੋਟਾਂ ਪਾਈਆਂ ਆਗੂਆਂ ਨੂੰ। ਇਹ ਧੋਖੇ ਹੁੰਦੇ ਰਹਿਣਗੇ, ਜਿਵੇਂ ਕਿ ਉਹਨਾਂ 'ਚੋਂ ਕੁਝ ਬੰਦੇ ਗਲਤ ਵੀ ਨਿਕਲ ਗਏ। ਇਹੋ ਜਿਹੇ ਧੋਖੇ ਹੁੰਦੇ ਰਹਿਣਗੇ, ਸਾਨੂੰ ਅੱਗੇ ਵੱਧਦੇ ਰਹਿਣਾ ਪਊਗਾ। ਜੇ ਹੁਣ ਅੱਜ ਕਿੰਨੇ ਪੱਖੀ, ਪਹਿਲਾਂ ਦੱਸੋ 2 ਪੱਖੀ ਮੁਕਾਬਲਾ ਹੁੰਦਾ ਸੀ, ਹੁਣ 5 ਕੇ 4 ਪੱਖੀ ਮੁਕਾਬਲਾ ਹੋਣ ਲੱਗ ਗਿਆ। ਅਗਲੀ ਵਾਰੀ ਇਹ 6 ਪੱਖੀ ਜਾਂ 7 ਪੱਖੀ ਨਹੀਂ ਹੋਊਗਾ, ਇਹ ਕੌਣ ਕਹਿ ਸਕਦਾ। ਲੋਕ ਆਉਂਦੇ ਰਹਿਣਗੇ ਸ਼ੇਰਾ, ਲੋਕਾਂ 'ਚੋਂ ਹੀ ਲੋਕ ਨਿਕਲਦੇ ਨੇ। ਔਰ ਜਿਹੜੇ ਲੋਕ ਆ ਅੰਦੋਲਨ ਚਲਾਉਂਦੇ ਨੇ ਨਾ, ਇਹਨਾਂ 'ਚੋਂ ਹੀ ਲੀਡਰ ਪੈਦਾ ਹੋ ਜਾਂਦੇ ਨੇ। ਭਗਵੰਤ ਨਾਲ ਕਮ ਸੇ ਕਮ ਇੱਕ ਗੱਲ ਤਾਂ ਸਾਬਤ ਹੋ ਗਈ ਨਾ, ਭਗਵੰਤ ਮਾਨ ਇੱਕ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਸਕਦਾ ਤਾਂ ਬਾਕੀ ਕਿਉਂ ਨਹੀਂ ਬਣ ਸਕਦੇ? ਜੇ ਆਮ 92 ਬੰਦੇ MLA ਬਣ ਸਕਦੇ ਨੇ ਤਾਂ ਆਮ ਬਾਕੀ ਦੇ ਕਿਉਂ ਨਹੀਂ ਬਣ ਸਕਦੇ? ਕਿਉਂ ਨਹੀਂ ਬਣ ਸਕਦੇ? ਬਣ ਗਏ ਯਾਰ। ਬਈ ਇਹ ਵੀ ਸਵਾਲ ਬੜਾ ਵੱਡਾ ਗਾ, ਜਿਹੜਾ ਕਿ ਪਿਓ ਆ ਜਿਹੜੇ ਆਪਣੇ ਪੁੱਤਾਂ ਦਾ ਭਾਰ ਕਿੰਨਾ ਟਾਈਮ ਮੋਢਿਆਂ ਤੇ ਰੱਖਦੇ ਰਹਿਣਗੇ, ਕਿੰਨਾ ਟਾਈਮ ਜਿਹੜਾ ਲਾਸ਼ਾਂ ਤੇ ਸਿਹਰੇ ਬਣਦੀਆਂ ਰਹਿਣੀਆਂ ਮਾਵਾਂ। ਆਹੀ ਆ ਜਾਗਰਤੀ ਬਚਾਊਗੀ। ਜਦੋਂ ਅਸੀਂ ਸਮਾਜਿਕ ਬਾਈਕ, ਦੇਖੋ ਇੱਕ ਬੰਦੇ ਨੂੰ ਫੜ ਕੇ ਪੁਲਿਸ ਲੈ ਜੇ ਤੇ ਉਹਨੂੰ ਛਡਾ ਲਿਆ ਜਾਵੇ, ਉਹ ਦਬਾਅ ਉਹਨਾਂ ਨਹੀਂ ਗਾ ਹੁੰਦਾ ਹੈ, ਪਰ ਉਹਨਾਂ ਦਬਾਅ ਨਹੀਂ ਜਿੰਨਾ ਇਹ ਹੈ ਕਿ ਤੈਨੂੰ ਸਾਰੇ ਨੇੜੇ ਤੇੜੇ ਦੇ ਘਰ ਥੂ ਕਰਨ ਲੱਗ ਜਾਣ, ਤੇਰੇ ਨਾਲ ਸਮਾਜਿਕ ਬਾਈਕਾਟ ਕਰ ਦੇਣ। ਇਹ ਦਬਾਅ ਬਹੁਤ ਵੱਡਾ ਹੁੰਦਾ ਹੈ। ਇਹ ਜਦੋਂ ਆਪਾਂ ਸ਼ੁਰੂ ਕਰ ਲਿਆ ਨਾ ਲੋਕ ਲਹਿਰ ਦੇ ਤੌਰ ਤੇ, ਤਾਂ ਤੂੰ ਵੇਖੀ ਬਾਕੀ ਸਾਰੀਆਂ ਚੀਜ਼ਾਂ ਚੇਂਜ ਹੋ ਜਾਣਗੀਆਂ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਬਾਈ ਅਮਤੋਜ ਮਾਨ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਕਿਉਂਕਿ ਇਹ ਗੱਲਬਾਤ ਚਿੱਟੇ ਨੂੰ ਲੈ ਕੇ ਆ। ਚਿੱਟੇ ਦੀ ਇੱਕ ਮੁਹਿੰਮ ਸ਼ੁਰੂ ਹੋਈ, ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ, ਨਸ਼ੇ ਦੇ ਖਿਲਾਫ ਖੜੇ ਹੋਏ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧ ਰਿਹਾ ਤੇ ਪੰਜਾਬ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਆ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ
ਅਸੀਂ ਲਗਾਤਾਰ ਲੱਗੇ ਹੋਏ ਹਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਜਿਹੜੇ ਪੰਜਾਬ ਦੇ ਪੱਖ ਦੇ ਵਿੱਚ ਖੜੇ ਨੇ। ਤਾਂ ਸਾਡੇ ਨਾਲ ਰਕੇਸ਼ ਟਕੈਤ ਜੀ ਮੌਜੂਦ ਨੇ, ਯੂਪੀ ਤੋਂ ਆਏ ਨੇ, ਵਿਸ਼ੇਸ਼ ਚੱਲ ਕੇ ਤਾਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ। ਧੰਨਵਾਦ ਜੀ, ਧੰਨਵਾਦ। ਟਕੈਤ ਸਾਹਿਬ, ਪੰਜਾਬ ਦਾ ਦੌਰਾ ਕੀਤਾ, ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਘੁੰਮ ਰਹੇ ਹੋ, ਪੰਜਾਬ ਦੇ ਹਾਲਾਤ ਕਿਵੇਂ ਦੇ ਲੱਗ ਰਹੇ ਨੇ? ਪਹਿਲਾਂ ਇਹੀ ਪੁੱਛ ਰਹੇ ਨੇ ਤੁਹਾਡੇ। देखो, हालात पंजाब की सबसे बड़ी दिक्कत ये है कि यहाँ का जो यूथ है वो नशे पर जा रहा है और उसके खिलाफ ये अभियान चला है, तो हम इसका पूरा समर्थन रहेंगे। कुछ पंजाब का यूथ बाहर चला गया और कुछ नशे पर चला गया, तो पंजाब की जो बाहर जो एक मैसेज है वो ये है कि पंजाब धीरे धीरे ख़त्म हो रहा है, पंजाब से जो युवा है ख़त्म हो रहा है, पंजाब का नशा धीरे धीरे पूरे देश भर में फैल रहा है। ये एक मैसेज है। हम इस मैसेज को कैसे ख़त्म करेंगे, उसके लिए जो अभियान चलाए, जो प्रविंदर भाई ने, प्रविंदर चोट्टा ने जो अभियान चलाया है, हम इस अभियान के साथ में उसका साथ देंगे। ਟਕੈਤ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਜਦੋਂ ਐਂਟਰ ਹੁੰਦੇ ਹੋ, ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਕਿ ਗੁਰੂਆਂ ਦੀ ਧਰਤੀ ਆ, ਪੀਰਾਂ ਦੀ ਧਰਤੀ ਆ, ਪੀਰ ਪੈਗੰਬਰਾਂ ਦੀ ਧਰਤੀ ਆ। ਪੰਜਾਬ ਦੇ ਵਿੱਚ ਕੋਈ ਭੇਦਭਾਵ ਨਹੀਂ ਰੱਖਿਆ ਜਾਂਦਾ। ਬੇਸ਼ੱਕ ਹੜ੍ਹ ਆਉਣ, ਬੇਸ਼ੱਕ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਲੋਕ ਇਕੱਠੇ ਹੋ ਜਾਂਦੇ ਨੇ। ਅੱਜ ਵੀ ਇੱਥੇ ਇਕੱਠੇ ਹੋਏ ਨੇ। ਕੀ ਲੱਗਦਾ भी ਅੰਦੋਲਨ ਆ ਜਿਹੜਾ ਇਹ ਕਿੰਨਾ ਕੁ ਲੰਬਾ ਚੱਲੂ, ਕਿੰਨਾ ਕੁ ਵੱਧਦਾ ਫੁੱਲਦਾ ਰਹੂਗਾ? ये लंबा चलेगा क्योंकि इसमें दोनों तरह से मूवमेंट चलाना पड़ेगा। इसमें सामाजिक स्तर पे भी चलाना पड़ेगा और थोड़ा सा टाइट स्तर पे भी चलाना पड़ेगा, तो दोनों ही उससे ये मुक्त अभियान होगा। जो बच्चे नशा करते हैं वो सामाजिक स्तर से मानेंगे, जो नशा बेचते हैं उनके खिलाफ टाइट रवैया अख्तियार करना पड़ेगा, तो जब ये अभियान चल पाएगा। ਲਗਾਤਾਰ ਪੰਜਾਬ ਦੇ ਲੋਕਾਂ ਨਾਲ ਸਵਾਲ ਕਰ ਰਹੇ ਹਾਂ ਕਿ ਪਿਓਾਂ ਦੇ ਮੋਢਿਆਂ ਦੇ ਉੱਪਰ ਕਿੰਨਾ ਟਾਈਮ ਪੁੱਤਾਂ ਦੀਆਂ ਲਾਸ਼ਾਂ ਦਾ ਭਾਰ ਰਹੂਗਾ ਤੇ ਕਿੰਨਾ ਟਾਈਮ ਮਾਵਾਂ ਆਪਣੇ ਪੁੱਤਾਂ ਦੇ ਲਾਸ਼ਾਂ ਦੇ ਸਿਹਰੇ ਬਣਦਿਆਂ ਨਜ਼ਰ ਆਉਣਗੀਆਂ। दोबारा बताओ। ਲਗਾਤਾਰ ਪੰਜਾਬ ਦੇ ਲੋਕਾਂ ਨਾਲ ਸਵਾਲ ਕਰ ਰਹੇ ਹਾਂ ਕਿ ਪੰਜਾਬ ਦੇ ਪਿਓ ਜਿਹੜੇ ਹੈਗੇ ਆ ਪੁੱਤਾਂ ਦੇ, ਉਹਨਾਂ ਦੇ ਮੋਢਿਆਂ ਤੇ ਕਿੰਨਾ ਟਾਈਮ ਜਿਹੜਾ ਕਿ ਭਾਰ ਰਹੂਗਾ ਲਾਸ਼ਾਂ ਦਾ, ਤੇ ਕਿੰਨਾ ਟਾਈਮ ਮਾਵਾਂ ਨੇ ਜਿਹੜੀਆਂ ਉਹ ਸਿਹਰੇ ਬਣਦੀਆਂ ਨਜ਼ਰ ਆਉਣਗੀਆਂ ਤੇ ਬਰਾਤਾਂ ਨੂੰ ਕਿੰਨਾ ਟਾइम नकारदियां रहणगीਆਂ। बिल्कुल ठीक बात है। इसका खिलाफ अभियान में इसमें हम हिस्सा बनेंगे और ये पंजाब नशा मुक्त होगा। हमको एक इस तरह की टीम चाहिए थी जो पंजाब में इसकी अगुवाई कर सके। आज वो नौजवानों की टीम मिली, देखा, इनसे संपर्क करेंगे और जहाँ जहाँ पे भी अभियान चलेगा हम इस अभियान के हिस्सा रहेंगे और दो स्तर से ये मूवमेंट ख़त्म होगा। जो बच्चे नशा करते हैं वो सामाजिक स्तर से मानेंगे, जो नशा बेचते हैं उनके खिलाफ टाइट कार्रवाई होगी जब मानेंगे, तो दो स्तर पे ये आंदोलन चलाना पड़ेगा। ਜਦੋਂ ਕੋਈ ਸਟੇਟ ਦੀ ਗੱਲ ਕਰਨੀ ਚਾਹੁੰਦਾ, ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੁੰਦਾ, ਉਹਨਾਂ ਦੇ ਉੱਪਰ ਲਗਾਤਾਰ ਪਰਚੇ ਪੈਣੇ ਸ਼ੁਰੂ ਹੋ ਜਾਂਦੇ ਨੇ। ਲਗਾਤਾਰ ਉਹਨਾਂ ਨੂੰ ਅੱਤਵਾਦੀ ਖਾਲਿਸਤਾਨੀ ਕਿਹਾ ਜਾਂਦਾ। आंदोलन होता है तो आंदोलन की पहली सीढ़ी जेल से होती है, शुरुआत थाने से शुरुआत होती है। जो नशा करने वाले लोग हैं, जो बेचने वाले लोग हैं, जो बड़े व्यापारी हैं, उनके खिलाफ अगर आप जाओगे तो हलचल पैदा होती है, तो वे पैसे के दम पे उसको दबाने का कोशिश करते हैं। जैसे किसान आंदोलन को दबाने की कोशिश करी, तो जो समाज में काम करता है तो उसके खिलाफ ये एलिगेशन लगते हैं। उनसे घबराने की ज़रूरत नहीं, आप अपनी मुहिम पे लगे रहो, उसमें सब लोगों का साथ हमको मिलेगा। ਟਕੈਤ ਸਾਹਿਬ, ਆਖਰ ਦੇ ਵਿੱਚ ਇੱਕ ਸਵਾਲ ਆ। ਤੁਸੀਂ ਕਿਹਾ ਕਿ ਜਦੋਂ ਅੰਦੋਲਨ ਕਰਦੇ ਆ ਪਰਚੇ ਪੈਂਦੇ ਆ, ਲਗਾਤਾਰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਪੰਜਾਬ ਤਾਂ ਜੰਮਿਆ ਹੀ ਪਰਚਿਆਂ ਦੇ ਵਿੱਚੋਂ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਇੱਕ ਕਹਾਵਤ ਸਾਹਮਣੇ ਆਉਂਦੀ ਰਹੀ ਹੈਗੀ। ਪੰਜਾਬ ਦੇ ਲੋਕ ਆਖਰ ਕਦੋਂ ਤੱਕ ਜਿਹੜੇ ਕਿ ਇਸ ਤਸ਼ੱਦਦ ਦੇ ਵਿੱਚੋਂ ਦੀ ਗੁਜ਼ਰਦੇ ਰਹਿਣਗੇ? ਕਦੋਂ ਤੱਕ ਜਿਹੜੇ ਕਿ ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਆਗੂ ਇਸ ਤਸ਼ੱਦਦਾਂ ਦੇ ਵਿੱਚੋਂ ਗੁਜ਼ਰਦੇ ਰਹਿਣਗੇ? करेंगे, सरकार से इस संबंध में भी बातचीत करेंगे। इन पर किसी पे पर्चे दर्ज नहीं होंगे, ये भी बात हम करेंगे और ये भी जेल से बाहर आएगा और ये अभियान चलेगा। या तो पुलिस बेचने वालों के खिलाफ कार्रवाई करेगी, नहीं तो सामाजिक स्तर पे उनके खिलाफ कार्रवाई करनी पड़ेगी, उनके सामाजिक बहिष्कार करने पड़ेंगे। ਬਿਲਕੁਲ ਨਾ, ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਕੇਸ਼ ਟਕੈਤ ਜੀ ਮੌਜੂਦ ਸਨ, ਯੂਪੀ ਤੋਂ ਆਏ ਨੇ, ਬਕਾਇਦਾ ਯੂਪੀ ਤੋਂ ਇੱਥੇ ਪੰਜਾਬ ਦੇ ਲਈ ਪਹੁੰਚੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਇਸ ਮੁਹਿੰਮ ਦੇ ਵਿੱਚ ਪਹੁੰਚੇ ਨੇ। ਕਿਸਾਨ ਆਗੂਆਂ ਦੇ ਨਾਲ ਜਦੋਂ ਗੱਲਬਾਤ ਕਰਨੀ ਚਾਹੁੰਦੇ ਆ ਤਾਂ ਕਿਸਾਨ ਆਗੂ ਕਹਿੰਦੇ ਨੇ ਕਿ ਇਹ ਜਿਹੜੇ ਪਰਚੇ ਨੇ ਇਹ ਸੰਘਰਸ਼ਾਂ ਦੇ ਮੈਡਲ ਹੁੰਦੇ ਨੇ। ਜਦੋਂ ਸੰਘਰਸ਼ ਸ਼ੁਰੂ ਹੁੰਦਾ ਤਾਂ ਪਰਚਾ ਜ਼ਰੂਰੀ ਹੁੰਦਾ, ਕਿਉਂਕਿ ਉਹਨਾਂ ਦੇ ਉੱਪਰ ਪਰਚਾ ਪੈਣਾ ਵੀ ਲਾਜ਼ਮੀ ਆ। ਤਾਂ ਅਸੀਂ ਗੱਲਬਾਤ ਅੱਗੇ ਚੱਲਦੇ ਕਰਦੇ ਰਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅੱਜ ਤਸਵੀਰਾਂ ਮਾਨਸਾ ਤੋਂ। ਬੂਟਾ ਸਿੰਘ ਸਾਦੀਪੁਰ ਲਗਾਤਾਰ ਮੁਹਿੰਮ ਸ਼ੁਰੂ ਕਰ ਰਹੇ ਨੇ, ਰਵਾਇਤੀ ਨਸ਼ਿਆਂ ਦੇ ਉੱਪਰ ਗੱਲਬਾਤ ਕਰ ਰਹੇ ਨੇ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੈਮੀਕਲ ਨਸ਼ੇ, ਚਿੱਟਾ ਵਗੈਰਾ ਦੇ ਖਿਲਾਫ ਹੋ ਖੜੇ ਨੇ। ਰਵਾਇਤੀ ਨਸ਼ੇ ਕੀ ਨੇ
ਤੇ ਕੈਮੀਕਲ ਨਸ਼ੇ ਕੀ ਨੇ ਇਹ ਤਾਂ ਸਾਰਿਆਂ ਨੂੰ ਪਤਾ, ਪਰ ਅਸੀਂ ਬੂਟਾ ਸਿੰਘ ਸ਼ਾਦੀਪੁਰ ਤੋਂ ਵੀ ਪੁੱਛਦੇ ਹਾਂ, ਕਿਸਾਨ ਆਗੂ ਨੇ। ਸ਼ਾਦੀਪੁਰ ਜੀ, ਰਵਾਇਤੀ ਨਸ਼ਿਆਂ ਦੇ ਉੱਪਰ ਤੁਸੀਂ ਲਗਾਤਾਰ ਜਿਹੜੀ ਕਿ ਗੱਲ ਕਰ ਰਹੇ ਹੋ ਤੇ ਕੈਮੀਕਲਾਂ ਦੇ ਵਿਰੋਧ ਦੇ ਵਿੱਚ ਗੱਲ ਕਰ ਰਹੇ ਹੋ, ਇਸ ਦਾ ਫਰਕ ਕੀ ਆ? ਕਿਉਂਕਿ ਨਸ਼ਾ ਤਾਂ ਨਸ਼ਾ ਹੁੰਦਾ। ਜਿਹੜਾ ਰਵਾਇਤੀ ਨਸ਼ੇ ਆ ਹਨਾ, ਉਹਦੇ ਵਿੱਚ ਆਪਣੇ ਡਾਕਟਰ ਮੈਂਬਰ ਪਾਰਲੀਮੈਂਟ ਰਹੇ ਆ ਇੱਥੋਂ ਆਪਣੇ ਤੋਂ ਪਟਿਆਲੇ ਤੋਂ ਵੀ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ, ਬੜਾ ਉਹਨਾਂ ਨੇ ਕਸ਼ਮਕਸ਼ ਕੀਤੀ ਵੀ ਇਹ ਹੋਣੇ ਚਾਹੀਦੇ ਆ। ਹੋਰ ਵੀ ਲੋਕ ਲੱਗੇ, ਡਾਕਟਰ ਰਣਜੀਤ ਐਕੋ ਵੀ ਲੱਗਿਆ ਹੋਇਆ, ਔਰ ਅਸੀਂ ਵੀ ਸਾਡੀ ਵੀ ਜਥੇਬੰਦੀ ਵੱਲੋਂ ਇਹਦੀ ਕੋਸ਼ਿਸ਼ ਆ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ, ਜਿਹੜੇ ਸਥੈਂਟਿਕ ਨਸ਼ੇ ਨੇ ਉਹਨਾਂ ਤੋਂ ਬਚਾਉਣਾ ਚਾਹੁੰਦੇ ਆ, ਚਿੱਟੇ ਫਿੱਕੇ ਵਾਲੇ ਜਿਹੜੇ ਨਸ਼ੇ ਲਾਉਂਦੇ ਆ ਮੁੰਡੇ ਉਹਨਾਂ ਤੋਂ ਬਚਾਉਣਾ ਚਾਹੁੰਦੇ ਆ, ਤੇ ਰਵਾਇਤੀ ਨਸ਼ੇ ਜਿਹੜੇ ਨੇ ਉਹ ਸਰਕਾਰਾਂ ਨੂੰ ਉਹਨਾਂ ਦੀ ਪਰਮਿਸ਼ਨ ਦੇਣੀ ਪਊਗੀ, ਜਿਵੇਂ ਕੋਈ ਸਟੇਟਾਂ ਦੇ ਵਿੱਚ ਚੱਲ ਰਿਹਾ। ਇਹ ਤਾਂ ਹੀ ਬਚ ਸਕਦੇ ਨੇ ਕਿਉਂਕਿ ਸਾਰੀਆਂ ਟੋਟਲ ਦਵਾਈਆਂ ਦੇ ਵਿੱਚ ਅਫੀਮ ਹੈ ਜਿਹੜੀ ਉਹ ਪੈਂਦੀ ਆ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਨੌਜਵਾਨੀ ਨੂੰ ਬਚਾਉਣ ਵਾਸਤੇ ਜਿਹੜੇ ਰਵਾਇਤੀ ਨਸ਼ੇ ਨੇ ਉਹ ਉਹਨਾਂ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਤੇ ਇਹ ਸਟੈਂਟਿੰਗ ਨਸ਼ੇ ਜਿਹੜੇ ਨੇ ਆਟੋਮੈਟਿਕਲੀ ਬੰਦ ਹੋ ਜਾਣਗੇ। ਸਰਕਾਰਾਂ ਨੂੰ ਹੋ ਸਕਦਾ ਇਹਨਾਂ ਜ਼ੋਰ ਨਾ ਲਾਣਾ ਪਵੇ। ਜਦੋਂ ਦੇ ਇਹਨਾਂ ਨੇ ਬੰਦ ਕੀਤੇ ਆ, ਇੱਧਰ ਜ਼ੋਰ ਲਾ ਰਹੇ ਨੇ, ਉਦੋਂ ਦੇ ਇੰਨੇ ਮਹਿੰਗੇ ਉਹ ਨਸ਼ੇ ਹੋ ਗਏ, ਹਰ ਇੱਕ ਦੀ ਪਕੜ ਤੋਂ ਬਾਹਰ ਹੋ ਗਏ ਨੇ, ਤੇ ਸਾਰੇ ਮੁੰਡੇ ਜਿਹੜੇ ਨੇ ਨੌਜਵਾਨ ਲਾ ਲਓ ਜਾਂ ਹੋਰ ਲਾ ਲਓ, ਕੋਈ ਗੋਲੀਆਂ ਤੇ ਲੱਗ ਗਿਆ, ਕੋਈ ਚਿੱਟੇ ਤੇ ਲੱਗ ਗਿਆ, ਕੋਈ ਕਾਲੇ ਤੇ ਲੱਗ ਗਿਆ। ਇਹੀ ਕਾਰਨ ਹੈ ਉਹਨਾਂ ਦੇ ਮਰਨ ਦਾ। ਉਹਨਾਂ ਨੂੰ ਮਰਨ ਤੋਂ ਬਚਾਉਣ ਵਾਸਤੇ ਜਿਹੜੇ ਸੁਹਾਗ ਉੱਜੜ ਰਹੇ ਨੇ, ਠੀਕ ਹੈ ਕਿ ਨਹੀਂ, ਉਹਨਾਂ ਨੂੰ ਬਚਾਉਣ ਵਾਸਤੇ ਸਥੈਂਟਿਕ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਰਵਾਇਤੀ ਨਸ਼ੇ ਲਿਆਉਣੇ ਬਹੁਤ ਜ਼ਰੂਰੀ। ਕਈ ਮਾਵਾਂ ਰੋਂਦੀਆਂ ਦੇਖੀਆਂ ਨੇ, ਮਾਵਾਂ ਕਹਿੰਦੀਆਂ ਨੇ ਕਿ ਸਾਡਾ ਘਰ ਤਾਂ ਅਫੀਮ ਨੇ ਪੱਟਤਾ ਸੀ, ਤੇਰਾ ਪਿਓ ਅਫੀਮ ਖਾਂਦਾ ਸੀ, ਸਾਰੀ ਜ਼ਮੀਨ ਵੇਚ ਕੇ ਖਾ ਗਿਆ। ਕੀ ਅਫੀਮ ਦੇ ਨਾਲ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ? ਨਹੀਂ, ਇਹ ਤਾਂ ਚਲੋ ਠੀਕ ਹੈ, ਕਿਸੇ ਘਰ ਦੀ ਕੁਦਰਤੀ ਤੌਰ ਤੇ ਕੋਈ ਕਹਾਣੀ ਇਹੋ ਜਿਹੀ ਹੋ ਸਕਦੀ ਹੈ, ਲੇਕਿਨ ਮੈਂ ਇੱਕ ਗੱਲ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ। 90 ਸਾਲ ਦਾ ਕੋਈ ਬਜ਼ੁਰਗ ਹੋਵੇ ਜਿਹੜਾ ਨਸ਼ਾ ਖਾਂਦਾ ਹੋਵੇ, 90 ਸਾਲ ਦਾ, 95 ਸਾਲ ਦਾ, ਠੀਕ ਹੋਵੇਗਾ, ਉਹਦਾ ਟੈਸਟ ਕਰਾ ਲਿਓ, ਤੇ 30-32 ਸਾਲ ਵਾਲਾ ਜਿਹੜਾ ਟੀਕੇ ਲਾ ਰਿਹਾ ਉਹਦਾ ਟੈਸਟ ਤੁਸੀਂ ਕੋਈ ਕਰਾ ਕੇ ਦੇਖ ਲਿਓ, ਉਹਦੀ ਮਸ਼ੀਨਰੀ ਸਾਰੀ ਫੇਲ ਆਊਗੀ। ਜਿਹੜਾ 95 ਸਾਲ ਵਾਲਾ ਮੇਰਾ ਖਿਆਲ ਉਹਦੇ ਠੀਕ ਹੋਊਗੀ ਉਹਦੀ ਅਜੇ ਵੀ। ਇਸ ਕਰਕੇ ਇਹਦਾ ਆਹੀ ਫਰਕ ਆ, ਬਸ ਫਰਕ ਆਹੀ ਹੈ ਉਹਦਾ, ਫਰਕ ਆਹੀ ਹੈ। ਜਿਨ੍ਹਾਂ ਨੇ ਫੀਮ ਖਾ ਕੇ ਜ਼ਮੀਨਾਂ ਵੇਖੋ, ਅਗਵਾਈ ਭਰੀ ਗਈ ਮੌਕੇ ਦੇ ਉੱਤੇ। ਕੋਈ ਸਥੈਂਟਿਕ ਨਸ਼ੇ ਵਾਲਾ ਮੈਨੂੰ ਇੱਕ ਵੀ ਸਥੈਂਟਿਕ ਨਸ਼ੇ ਵਾਲਾ ਇੱਕ ਵੀ ਵਿਖਾ ਦਿਓ ਜਿਹਨੇ ਇਹ ਗੱਲ ਕਹੀ ਹੋਵੇ ਕਿ ਉਹਨੇ ਜ਼ਮੀਨ ਬਚਾਈ ਹੈ ਜਾਂ ਬਣਾਈ ਹੈ, ਹਨਾ। ਤੇ ਇਹ ਨਸ਼ਾ ਜਿਹੜਾ ਫੀਮ ਵਾਲੇ ਆ ਨਾ, ਉਹ ਦਿਨੇ ਵੀ ਕੰਮ ਕਰਦਾ, ਰਾਤ ਵੀ ਕਰਦਾ। ਤੇ ਜਦੋਂ ਭੁੱਕੀ ਖਾਣ ਵਾਲਾ ਬੰਦਾ ਜਿਹੜਾ ਇੱਕ ਚਮਚਾ ਭੁੱਕੀ ਖਾ ਕੇ, ਮਿਹਨਤੀ ਬੰਦਾ ਜਿਹੜਾ ਉਹ ਵੀ ਮਿਹਨਤ ਕਰਕੇ ਪੂਰੀ ਦਿਹਾੜੀ ਲਾ ਕੇ ਆਪਣੇ ਬੱਚਿਆਂ ਦਾ ਪੇਟ ਪਾਲ ਲੈਂਦਾ, ਤੇ ਜੇ ਉਹਨੂੰ ਭੁੱਕੀ ਨਹੀਂ ਨਾ ਮਿਲਦੀ, ਪੈਸਾ ਨਹੀਂ ਹੈਗਾ ਉਹਦੇ ਕੋਲ, ਤੇ ਗੋਲੀਆਂ ਖਾ ਕੇ ਜਾਵੇ, ਕੋਈ ਦਿਹਾੜੀ ਤੇ ਨਹੀਂ ਲੈ ਕੇ ਜਾਂਦਾ। ਰਕਸ਼ੇ ਵਾਲੇ ਨੇ ਗੋਲੀਆਂ ਖਾਧੀਆਂ, ਹੁਣ ਉਹਦੇ ਰਕਸ਼ੇ ਤੇ ਕੋਈ ਨਹੀਂ ਬਹਿੰਦਾ, ਕੋਈ ਵੀ ਆਂਦਾ ਉੱਥੇ ਸੁੱਟ ਦੂਗਾ ਕਿਤੇ। ਤੇ ਜੇ ਭੁੱਕੀ ਖਾਧੀ ਹੋਵੇ ਨਾ, 3 ਸਵਾਰੀਆਂ ਦੀ ਗੁੰਜਾਇਸ਼ ਹੋਵੇ, 4 ਭਾਗ ਲੈ ਜਾਂਦਾ ਜੇ, ਤੇ ਵਧੀਆ ਤਰੀਕੇ ਦੇ ਨਾਲ ਆਪਣਾ ਕਰਦਾ ਕੰਮ ਚਲਾਉਂਦਾ ਜੇ। ਇਸ ਕਰਕੇ ਮੰਗ ਕਰਦਾ ਕਿ ਸਟੈਂਟਿੰਗ ਨਸ਼ਿਆਂ ਨੂੰ ਬੰਦ ਕਰਨਾ। ਕਿਤੇ ਇਹ ਸਵਾਲ ਨਾ ਖੜੇ ਹੋਣ ਵੀ ਨਸ਼ਾ ਬੰਦ ਕਰਾਉਂਦੇ ਆਪਦੀਆਂ ਲੈ ਕੇ ਬਹਿ ਗਏ। ਨਹੀਂ, ਬਿਲਕੁਲ ਅੱਜ ਦਾ ਨਹੀਂ ਨਾ। ਅਸੀਂ ਤਾਂ ਇੱਕ ਹਫ਼ਤਾ ਲਾਈ ਰੱਖਿਆ ਪਟਿਆਲੇ, ਪੂਰਾ ਪ੍ਰੋਟੈਸਟ ਕੀਤਾ। ਇੱਕ ਹਫ਼ਤਾ ਸੀ ਟੋਲ ਟੈਕਸ ਦੇ ਉੱਤੇ, ਇੱਕ ਹਫ਼ਤਾ ਪੂਰਾ ਪ੍ਰੋਟੈਸਟ ਕੀਤਾ ਔਰ ਮੰਗ ਪੱਤਰ ਸਰਕਾਰ ਨੂੰ ਦਿੱਤਾ ਹੈ। ਹੁਣ ਜਲਦੀ ਅਸੀਂ ਇਹਦਾ ਮੰਗ ਪੱਤਰ ਫਿਰ ਸਿਹਤ ਮੰਤਰੀ ਨੂੰ ਦੇਣ ਵਾਸਤੇ ਜਾ ਰਹੇ ਹਾਂ, ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਕਿ ਜੇ ਦੂਜੀਆਂ ਸਟੇਟਾਂ ਦੇ ਵਿੱਚ ਦਿੱਤੀ ਹੈ ਜਿਨ੍ਹਾਂ 'ਚ ਪਰਮਿਸ਼ਨ, ਤੇ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਯਾਰ? ਪੰਜਾਬ ਨੂੰ ਕਿਉਂ ਲੱਗੇ ਹੋ ਮਾਰਨ? ਪੰਜਾਬ ਮਰ ਗਿਆ ਯਾਰ। ਪੰਜਾਬ ਦੇ ਵਿੱਚ ਅੱਧੀ ਜਵਾਨੀ ਬਾਹਰ ਚਲੀ ਗਈ, ਅੱਧੀ ਨਸ਼ਿਆਂ ਨਾਲ ਮਰ ਚੱਲੀ, ਰਹਿ ਕੀ ਗਿਆ ਇੱਥੇ? ਅਜੇ ਵੀ ਸਬਰ ਕਰ ਲਓ, ਅਜੇ ਵੀ ਤਰਸ ਕਰ ਲਓ ਪੰਜਾਬ ਦੇ ਉੱਤੇ। ਪੰਜਾਬ ਦੀ ਜਵਾਨੀ ਨੂੰ ਬਚਾ ਲਓ ਯਾਰ ਜੇਕਰ ਤੁਸੀਂ। ਕੀ ਲੱਗਦਾ ਵੀ ਪੰਜਾਬ ਖਤਮ ਹੋ ਗਿਆ? ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਨੇ ਅੰਦੋਲਨ ਲੜਿਆ, ਐਡਾ ਵੱਡਾ ਅੰਦੋਲਨ ਜਿੱਤ ਕੇ ਪੰਜਾਬ ਦੇ ਵਿੱਚ ਵਾਪਸ ਆ ਗਏ। ਇਹ ਕਹਿੰਦੇ ਕਿ ਆਪ ਹੀ ਆਗੂ ਮਰੀ ਜਾਂਦੇ ਰਹਿੰਦੇ ਆ ਵੀ ਪੰਜਾਬ ਮਰ ਗਿਆ, ਪੰਜਾਬ ਖੱਪ ਗਿਆ, ਪੰਜਾਬ ਖਤਮ ਹੋ ਗਿਆ। ਇਹ ਉਹਨਾਂ ਘਰਾਂ ਨੂੰ ਐਂ ਕਰਨ ਜਿਹੜੇ ਇਹ ਗੱਲਾਂ ਕਹਿੰਦੇ ਨੇ, ਉਹਨਾਂ ਘਰਾਂ ਚੱਲ ਕੇ ਜਿੱਥੇ 70 ਵਿਸ਼ੇ ਨੇ, ਉਹਨਾਂ ਘਰਾਂ 'ਚ ਆਪਾਂ ਵੇਖੀਏ ਇਹ ਮਰਦਾ ਨਹੀਂ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਖਤਮ ਨਹੀਂ ਹੁੰਦੀ। ਵੇਖੋ ਜੇ ਦਿੱਲੀ ਮੋਰਚਾ ਲੱਗਿਆ ਤੇ ਕਿਵੇਂ ਲੋਕਾਂ ਨੇ ਅੱਗੇ ਲੱਗ ਕੇ ਕੰਮ ਕੀਤਾ। ਸਭ ਤੋਂ ਵੱਧ ਰੋਲ ਪੰਜਾਬ ਨੇ ਕੀਤਾ, ਹਰ ਇੱਕ ਚੀਜ਼ ਉੱਥੇ ਪਹੁੰਚਾਉਣ ਦਾ ਯਤਨ ਕੀਤਾ, ਹਰ ਕਿਸੇ ਵਾਧੂ ਕੀਤੀ। ਜੇ ਹੁਣ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਵੀ ਸਾਰੀ ਜਵਾਨੀ ਜਿਹੜੀ ਹੈ ਜਿੱਥੇ ਕੋਈ ਨਹੀਂ ਪਹੁੰਚ ਸਕਿਆ, ਸਰਕਾਰਾਂ ਆਪਣੀਆਂ ਹੀ ਨਹੀਂ, ਉੱਥੇ ਤੁਹਾਡੇ ਨੌਜਵਾਨਾਂ ਨੇ, ਪੰਜਾਬ ਵਾਲਿਆਂ ਨੇ ਚੀਜ਼ ਪਹੁੰਚਾਈ। ਉੱਥੇ ਹਰ ਇੱਕ ਚੀਜ਼ ਲੋਕਾਂ ਨੂੰ ਕੱਢ ਕੇ ਲਿਆਂਦਾ, ਮੋਢਿਆਂ ਦੇ ਚੁੱਕ ਕੇ ਬੀਬੀਆਂ ਨੂੰ ਬਾਹਰ ਲੈ ਕੇ ਆਉਂਦੇ ਇੰਨੇ ਪਾਣੀ ਦੇ ਵਿੱਚੋਂ। ਇਹ ਪੰਜਾਬ ਦੀ ਜਵਾਨੀ ਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਏ। ਇਹਦੇ ਉੱਤੇ ਹਰ ਇੱਕ ਨੂੰ ਇਹ ਤਰਸ ਆਉਂਦਾ ਜਦੋਂ ਕਿਸੇ ਤੇ ਭੀੜ ਬਣਦੀ ਏ। ਇਹ ਲੋਕ ਆਪ ਮੁਹਾਰੇ ਆਪਣੇ ਆਪ ਉੱਥੇ ਜਾਂਦੇ ਨੇ, ਠੀਕ ਹੈ। ਮਰਦਾ ਨਹੀਂ ਹੈ ਬਿਲਕੁਲ ਵੀ, ਪਰ ਵੇਖੋ ਨਾ ਯਾਰ, ਗਿਣਤੀ ਕਰਕੇ ਵੇਖੋ ਕਿੰਨੀ ਬਾਹਰ ਚਲੀ ਗਈ ਦੁਨੀਆ। ਮੈਂ ਕਿ ਹੁਣੀ ਗੱਲ ਕਰ ਰਿਹਾ ਸੀ, ਐਡਾ ਮਾੜਾ ਨਸ਼ਾ ਉਹ ਯਾਰ, ਜਿਹੜਾ ਲਾਉਣ ਵਾਲਾ ਨਸ਼ਾ, ਮੇਰਾ ਖਿਆਲ ਉਹਨੂੰ ਵੀ ਸ਼ਾਇਦ ਪਤਾ ਹੋਊਗਾ ਵੀ ਜਦੋਂ ਮੈਂ ਸੂਈ ਅੰਦਰ ਲਵਾੜਤੀ ਸੂਈ ਤੇ ਬਾਹਰ ਕੱਢਣ ਤੋਂ ਪਹਿਲਾਂ ਜਿਹੜੀ ਮੇਰੀ ਜਾਨ ਨਿਕਲ ਜਾਣੀ, ਉਹ ਫਿਰ ਵੀ ਲਾ ਲੈਂਦਾ। ਕੀ ਉਹਦੀ ਮਜਬੂਰੀ ਹੈ? ਇੰਨਾ ਮਤਲਬ ਉਹ ਮਜਬੂਰ ਹੋਇਆ ਹੁੰਦਾ ਬੰਦਾ, ਸੂਈ ਲਾ ਲੈਂਦਾ, ਨਿਕਲਦੀ ਨਹੀਂ, ਜਾਨ ਨਿਕਲ ਜਾਂਦੀ ਹੈ। ਕਿਉਂ ਨਹੀਂ ਸਰਕਾਰਾਂ ਉਧਰ ਵੇਂਦੀਆਂ? ਕਿਉਂ ਨਹੀਂ ਸਰਕਾਰਾਂ ਉਹ ਨਸ਼ੇ ਨੂੰ ਬੰਦ ਕਰਦੀਆਂ? ਬੰਦ ਕਰਦੀਆਂ ਚਾਹੀਦੀਆਂ ਨੇ। ਅੱਜ ਤੁਸੀਂ ਮੂਹਰੇ ਲੱਗੇ ਹੋ, ਲੋਕ ਜੁੜਨਗੇ ਤੁਹਾਡੇ ਨਾਲ, ਕਿਉਂਕਿ ਕਿਸਾਨ ਆਗੂਆਂ ਨੇ ਆ ਕੇ
ਗੈਰ ਰਾਜਨੀਤਿਕ ਧੜੇ ਬਣਾ ਲਏ, ਰਾਜਨੀਤਿਕ ਧੜੇ ਬਣਾ ਲਏ, ਲੋਕ ਜੁੜਨਗੇ ਹੁਣ ਤੁਹਾਡੇ ਨਾਲ? ਯਾਰ ਵੇਖੋ ਲੋਕ ਨਾਲ ਹੀ ਨੇ ਸਾਡੇ, ਲੋਕ ਬਾਹਰ ਕੋਈ ਨਹੀਂ ਗਏ, ਕੋਈ ਗੱਲ ਨਹੀਂ ਹੁੰਦੀ। ਇਸੇ ਤਰ੍ਹਾਂ ਜਦੋਂ ਕੋਈ ਮੂਵਮੈਂਟ ਚੱਲਦੀ ਹੈ ਨਾ, ਕਈ ਵਾਰ ਬੰਦਾ ਭੁੱਲਣ ਹਾਰੇ, ਬੰਦੇ ਕੋਲੋਂ ਗਲਤੀਆਂ ਹੁੰਦੀਆਂ ਨੇ, ਬੰਦਾ ਹੈ ਹੀ ਭੁੱਲਣ ਆ ਰਿਹਾ 20 ਵਾਰ ਹੋ ਸਕਦਾ। ਕਿਸੇ ਨੂੰ ਜੇ ਕੋਈ ਗਲਤੀ ਮੰਨਦਾ ਹੋਊਗਾ ਤੇ ਉਹਨਾਂ ਨੂੰ ਪਤਾ ਯਾਰ ਸੇਵਾ ਤਾਂ ਸਾਡੇ ਵਾਸਤੇ ਕਰਦੇ ਨੇ, ਕੋਈ ਮੰਗਤਾ ਨਹੀਂ ਰਹਿ ਕਿਸੇ ਤੋਂ, ਸੇਵਾ ਹੋ ਰਹੀ ਨਾ। ਨੌਜਵਾਨੀ ਬਚਾਉਣ ਵਾਸਤੇ ਸਾਰਾ ਪੰਜਾਬ ਇੱਕ ਮੁੱਠ ਹੈ। ਜੇ ਯੂਪੀ ਤੋਂ ਵੀ ਹੁਣ ਟਕੈਤ ਸਾਹਿਬ ਨੂੰ ਆਏ ਨੇ ਤਾਂ ਵੀ ਇਸੇ ਗੱਲ ਵਾਸਤੇ ਆਏ ਨੇ। ਸਾਰਾ ਪੰਜਾਬ ਇੱਕ ਮੁੱਠ ਹੈ, ਹਰ ਮਸਲੇ ਤੇ, ਇਕੱਲੇ ਇਸੇ ਤੇ ਨਹੀਂ, ਹਰ ਮਸਲੇ ਤੇ ਇੱਕ ਮੁੱਠ ਹੈ, ਇੱਕ ਮੁੱਠ ਰਹੂਗਾ। ਔਰ ਸਰਕਾਰਾਂ ਨੂੰ ਨੱਥ ਪਾ ਕੇ ਰੱਖਾਂਗੇ, ਸਿੱਧੀਆਂ ਕਰਕੇ ਚਲਾਵਾਂਗੇ, ਜਿਵੇਂ ਅੜਕ ਵੈਰ ਕੇ ਚਲਾਈ। ਹਾਂ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ ਕਿਸਾਨ ਆਗੂ ਮੌਜੂਦ ਸਨ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਸਿੱਧੇ ਹੋ ਕੇ ਸਰਕਾਰ ਨੂੰ ਟੱਕਰਾਂਗੇ। ਦੇਖਦੇ ਹਾਂ ਕਿ ਕਦੋਂ ਤੱਕ ਟੱਕਰਦੇ ਆ ਸਰਕਾਰ ਨੂੰ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਤੁਸੀਂ ਜੁੜੇ ਰਹਿਣਾ ਡੋਜ਼ ਟੀਵੀ ਦੇ ਨਾਲ। ਪੰਜਾਬ ਸਰਕਾਰ ਤੋਂ ਲਗਾਤਾਰ ਸਵਾਲ ਪੁੱਛ ਰਹੇ ਨੇ ਲੱਖਾ ਸਿੰਘ ਸਿਧਾਣਾ। ਤਾਂ ਜੇਕਰ ਗੱਲ ਕੀਤੀ ਜਾਵੇ, ਅੱਜ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਵੱਡਾ ਇਕੱਠ ਹੋਇਆ। ਇਹ ਇਕੱਠ ਕੀ ਸੀ? ਇਸ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ। ਸਾਡੇ ਨਾਲ ਲੱਖਾ ਸਿੰਘ ਸਿਧਾਣਾ ਮੌਜੂਦ ਨੇ, ਹੜ੍ਹਾਂ ਦੇ ਵਿੱਚ ਵੀ ਜਾਂਦੇ ਨੇ ਤੇ ਕਿਤੇ ਪੰਜਾਬ ਦੇ ਪੁੱਤਾਂ ਦੀ ਗੱਲ ਵੀ ਕਰਦੇ ਨੇ। ਬਾਈ ਬਹੁਤ ਬਹੁਤ ਸਵਾਗਤ ਆ। ਸ਼ੁਕਰੀਆ ਬਾਈ, ਸਟਾਰਟਿੰਗ ਇੱਥੋਂ ਕਰ ਲਈ ਕਿ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੁੰਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਹਾਲਾਤ, ਕਦੇ ਹੜ੍ਹਾਂ ਦੇ ਵਿੱਚ ਜਾਂਦੇ ਹੋ, ਕਦੇ ਪੰਜਾਬ ਦੇ ਪੁੱਤਾਂ ਦੀ ਗੱਲ ਕਰਦੇ ਹੋ। ਹਾਲਾਤ ਨਾਜ਼ੁਕ ਅੱਜ ਦੇ ਨਹੀਂ ਆ, 47 ਤੋਂ ਬਾਅਦ ਦੀ ਹੈ। ਕਦੇ ਸਾਨੂੰ ਨਕਸਲਵਾੜੀ ਕਹਿ ਕੇ ਮਾਰ ਦਿੰਦੇ ਆ, ਕਦੇ ਸਾਨੂੰ ਅੱਤਵਾਦੀ ਕਹਿ ਕੇ ਮਾਰ ਦਿੰਦੇ ਆ, ਕਦੇ ਵੱਖਵਾਦੀ ਕਹਿ ਕੇ ਮਾਰ ਦਿੰਦੇ ਆ, ਕਦੇ ਚਿੱਟੇ ਨਾਲ ਮਾਰ ਦਿੰਦੇ ਆ, ਕਦੇ ਹੜ੍ਹਾਂ ਨਾਲ ਮਾਰ ਦਿੰਦੇ ਆ, ਕਦੇ ਪ੍ਰਵਾਸ ਕਰਾ ਦਿੰਦੇ ਆ, ਕਦੇ ਕਿਸਾਨੀ ਨੂੰ ਮਾਰਤਾ, ਕਦੇ ਸਾਡੇ ਮਜ਼ਦੂਰਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ। ਜਾਣੇ ਇੱਕ ਪਾਸਿਓਂ ਮਾਰ ਨਹੀਂ, ਚਾਰ ਸਪੇਰੋਂ ਮਾਰ ਆ। ਕੁੱਤੀ ਚੋਰ ਸਭ ਇਕੱਠੇ ਹੋ ਗਏ, ਸਭ ਲੰਗ ਲਾਣਾ। ਇੱਥੇ ਘਰ ਰਾਜਾ ਵੜਿੰਗ ਡਰਾਮੇ ਕਰਦਾ ਆ ਕੇ ਬਹਿ ਕੇ ਗਿਆ ਇੱਥੇ ਮੋਰਚੇ 'ਚ ਕਿ ਅਸੀਂ ਤੁਹਾਡੇ ਨਾਲ ਹੈ। ਤੂੰ 5 ਸਾਲ ਕਿੱਥੇ, ਕਿਹੜੀ ਖੁੱਡ 'ਚ ਵੜਿਆ ਸੀ? ਤੇਰੀ ਸਰਕਾਰ ਰਹੀ ਹੈ, ਤੂੰ ਕਿੱਥੇ ਸੀ? ਤੂੰ ਮੰਤਰੀ ਵੀ ਰਿਹਾ। ਹੁਣ ਸਾਰਾ ਪਤਾ ਕਿਤੇ ਛੱਡਦੇ ਆ, ਕੈਪਟਨ ਜ਼ਿੰਮੇਵਾਰ ਸੀ। ਕੈਪਟਨ ਜ਼ਿੰਮੇਵਾਰ ਸੀ ਤਾਂ ਆਪਣੇ ਹਲਕੇ 'ਚ ਕੀ ਕਰਦਾ ਸੀ? 23 ਕਮੇਟੀਆਂ ਬਣੀਆਂ ਤੇਰੇ ਗਿੱਦੜਬਾਈ ਹਲਕੇ ਦੇ ਵਿੱਚ, ਜਿਨ੍ਹਾਂ ਨੇ ਕਮੇਟੀਆਂ ਦੇ ਉੱਤੇ ਤੂੰ ਪਰਚੇ ਪਵਾਏ ਹੈ ਪੁਲਿਸ ਤੋਂ, ਜਿਹੜੀਆਂ ਕਮੇਟੀਆਂ ਨਸ਼ਾ ਰੋਕਣ ਦੇ ਖਿਲਾਫ ਬਣੀਆਂ ਸੀ, ਨਸ਼ੇ ਦੇ ਖਿਲਾਫ। ਹੁਣ ਅੱਜ ਸਾਰੇ ਜਿਹੜੇ ਚਿੱਟੇ ਬਗਲੇ ਆ, ਨੀਲੇ ਮੋਰ ਕਹਿੰਦੇ ਹੁੰਦੇ ਆ, ਸਾਰੇ ਵੋਟਾਂ ਵਾਲੇ ਚੋਰ, ਇੱਕ ਪੁਰਾਣਾ ਨਾਰਾ ਕੰਨਾਂ ਲਿਖਿਆ ਪੜ੍ਹਦੇ ਹੁੰਦੇ ਸੀ, ਇਹ ਚਿੱਟੇ ਨੀਲੇ ਪੀਲੇ ਕਾਲੇ ਸਾਰੇ ਕਾਲਾਂ ਨੇ ਰਾਜ ਕਿਹੜਾ ਵਿਕਿਆ ਨਹੀਂ। ਅਸੀਂ ਇਹ ਨਹੀਂ ਕਹਿੰਦੇ ਤੋਂ ਆਇਆ, ਬਾਦਲਾਂ ਦੇ ਰਾਜ 'ਚ ਬਥੇਰਾ ਵਿਕਿਆ, ਕਾਂਗਰਸਾਂ ਦੇ ਰਾਜ 'ਚ ਬਥੇਰਾ ਵਿਕਿਆ। ਲੋਕ 8 ਕਿਲੋ ਮਹੀਨਿਆਂ ਦੇ ਨਾਲ ਨੇ, 3 ਮਹੀਨਿਆਂ 'ਚ ਖਤਮ। ਭਗਵੰਤ ਨੇ ਕਿਹਾ ਕਿ ਸਿਵਿਆਂ ਦੀਆਂ ਲਾਟਾਂ ਉੱਚੀਆਂ ਲਾ ਦਿਆਂਗੇ, ਉਹ ਗਰੰਟੀਆਂ ਕਿੱਥੇ? ਉਹ ਲਾਟਾਂ ਤਾਂ ਅੱਜ ਵੀ ਉੱਚੀਆਂ ਹੋ ਗਈਆਂ, ਉਹ ਭਗਵੰਤ ਕਿੱਥੇ ਹੈ? ਅੱਜ ਇੱਕ ਲਹਿਰ ਚੱਲੀ, ਲੋਕ ਉੱਠੇ, ਉਸ ਲੋਕ ਲਹਿਰ ਨੂੰ ਦਬਾਉਣ ਲਈ, ਝੋਟੇ ਵਰਗਿਆਂ ਨੂੰ ਦਬਾਉਣ ਲਈ ਤੁਸੀਂ ਲਹਿਰ ਨੂੰ ਬਦਨਾਮ ਕਰ ਰਹੇ ਹੋ, ਉਹਨਾਂ ਦੀ ਕਰਤਾਰਕੁਸ਼ੀ ਕਰਕੇ, ਪ੍ਰਾਪੇਗੰਡਾ ਕਰਕੇ। ਇਹਦਾ ਨਸ਼ੇੜੀ ਹੈ ਜੀ, ਇਹਦਾ ਫਰੋਤੀਆਂ ਲੈਂਦਾ ਜੀ, ਇਹਦਾ ਕੋਈ ਜਨਾਨੀ ਛੇੜਤੀ ਜੀ। ਹਾਲਾਂਕਿ ਉਹ ਜਨਾਨੀ ਦੇ ਸਾਹਮਣੇ ਆ ਗਈ, ਜਿਹੜੀ ਦਾ ਪਰਚਾ DSP ਮੌੜ ਤੇ SHO ਮੌੜ ਨੇ ਤੇ ਦਿੱਤਾ ਬਠਿੰਡਾ ਪ੍ਰਸ਼ਾਸਨ ਨੇ, ਉਹ ਸਾਹਮਣੇ ਆ ਗਈ ਕਿ ਮੈਥੋਂ ਪ੍ਰਸ਼ਾਸਨ ਨੇ ਧੱਕੇ ਨਾਲ ਪਰਚਾ ਦਵਾਇਆ। ਹੁਣ ਕੀ DSP ਮੌੜ SHO ਮੌੜ ਤੇ ਪਰਚਾ ਦਰਜ ਹੋਊ? ਕਿਸੇ ਤੋਂ ਜਬਰੀ ਧੱਕੇ ਨਾਲ ਬਿਆਨ ਦਬਾ ਕੇ ਪਰਚਾ ਦਵਾਉਣਾ, ਪੁਲਿਸ ਤੇ ਪਰਚਾ ਨਹੀਂ ਬਣਦਾ। ਇਹ ਕਾਨੂੰਨ ਦਾ ਰਾਗ ਲਾਪਦਾ, ਢੰਡੋਰਾ ਪਿੱਟਦੇ ਆ ਪੁਲਿਸ ਵਾਲੇ, ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਕਾਨੂੰਨ ਹੱਥ ਨਹੀਂ ਲੈਣਾ ਚਾਹੀਦਾ। ਹੁਣ ਕਾਨੂੰਨ ਕਿੱਥੇ ਆ? ਚਿੱਟਿਆਂ ਦੇ ਖਿਲਾਫ ਕਾਨੂੰਨ ਕਿੱਥੇ ਹੁੰਦਾ? ਸੋਲੇ ਰਾਜਜੀਤ SSP ਦੇ ਖਿਲਾਫ ਕਾਨੂੰਨ ਕਿੱਥੇ ਆ? ਅੱਜ ਤੱਕ ਨਹੀਂ ਲੱਭਿਆ। ਕਿੱਥੇ ਗਿਆ? ਧਰਤੀ ਖਾ ਗਈ, ਅਸਮਾਨ ਟੁੱਟ ਗਿਆ। ਸੋ ਇਹ ਸਾਰੇ ਉਹ ਤਮਾਮ ਸਵਾਲ ਨੇ ਜਿਹੜੇ ਲਗਾਤਾਰ ਲੋਕਾਂ ਦੇ ਜ਼ਿਹਨ 'ਚ ਸੀਗੇ। ਲੋਕ ਰੋਹ ਸੀ। ਅੱਜ ਪੰਜਾਬ ਦਾ ਕੋਈ ਜ਼ਿਲ੍ਹਾ, ਸ਼ਹਿਰ, ਕਸਬਾ, ਪਿੰਡ ਨਹੀਂ ਰਿਹਾ ਹੋਣਾ ਜਿੱਥੋਂ ਨਾ ਲੋਕ ਆਏ ਹੋਣ। ਲੋਕ ਹੜ੍ਹਾਂ 'ਚ ਰੁੱਝੇ ਹੋਏ ਨੇ, ਪਾਣੀਆਂ ਦੀ ਮਾਰ ਪਈ ਹੋਈ ਆ, ਲੋਕ ਭੱਜੇ ਹੋਏ ਨੇ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਪਿੰਡਾਂ ਨੂੰ, ਆਪਣੀਆਂ ਫਸਲਾਂ ਨੂੰ। ਉਹਦੇ ਬਾਵਜੂਦ ਵੀ ਲੋਕ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ। ਭਾਈ ਲੱਖੇ, ਜੇ ਗੱਲ ਕੀਤੀ ਜਾਵੇ, ਭਗਵੰਤ ਮਾਨ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹਾਂ, ਅਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹਾਂ, ਆਮ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਲਗਾਤਾਰ ਉਹ ਸੰਘਰਸ਼ ਦੀ ਕਹਿੰਦੇ ਅਸੀਂ ਪੈਰਵਾਈ ਕਰ ਰਹੇ ਹਾਂ। ਜਿਹੜੇ ਲੋਕ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਏ ਨੇ, ਕਹਿੰਦੇ ਸਾਡਾ ਵੀ ਪਜਾਮਾ ਲਿਬੜਾ ਹੋਇਆ। ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਉਹਨਾਂ ਦੀਆਂ। ਕੀ ਮੁੱਖ ਮੰਤਰੀ ਦਾ ਕੰਮ ਪਜਾਮਾ ਲਮੇੜਨਾ? ਫਿਰ ਤੂੰ ਛੱਡ ਉਧਰੋਂ ਮੁੱਖ ਮੰਤਰੀ ਵਾਲਾ ਕੰਮ ਛੱਡ, ਉਹਦੇ ਤੋਂ ਦੇ ਅਸਤੀਫਾ, ਆਪਣੇ ਖੇਤ ਆ ਜਾ, ਪਜਾਮਾ ਛੱਡ, ਨੀਕਰ ਛੱਡ, ਜੋ ਮਰਜ਼ੀ ਲਬੇੜੀ ਜਾਈ। ਯਾਰ ਕਿੰਨੀਆਂ ਹਲਕੀਆਂ ਗੱਲਾਂ ਨੇ, ਜਾਂ ਕਿੰਨੀਆਂ ਹਲਕੀਆਂ ਗੱਲਾਂ ਦੇ ਉੱਤੇ ਸਾਡੇ ਲੋਕ ਖੁਸ਼ ਹੁੰਦੇ ਨੇ, ਵਾਹ ਵਾਹ ਕਰਦੇ ਨੇ। ਦੇਖੋ ਮੁੱਖ ਮੰਤਰੀ ਪਾਣੀ 'ਚ ਵੜ ਗਿਆ, ਦੇਖੋ ਮੁੱਖ ਮੰਤਰੀ ਜਹਾਜ਼ 'ਤੇ ਨਹੀਂ ਆਇਆ, ਗੱਡੀ 'ਚ ਆਇਆ, ਦੇਖੋ ਸਾਡਾ ਫਲਾਨਾ ਬੰਦਾ ਰਾਜ ਸਭਾ ਦਾ ਬੋਰਾ ਚੱਕੀ ਫਿਰਦਾ।
ਕਿੱਡੀਆਂ ਹੋਸ਼ੀਆਂ ਤੇ ਹਲਕੀਆਂ ਗੱਲਾਂ ਨੇ, ਇਹ ਪੰਜਾਬ ਦੇ ਮੁੱਦੇ ਨਹੀਂ ਆ। ਮੈਂ ਬਾਰ-ਬਾਰ ਲੋਕਾਂ ਨੂੰ ਪਿੱਟਦਾ, ਓਏ ਛੋਟੀਆਂ ਗੋਲੀਆਂ ਰੌੜੀਆਂ ਤੇ ਖੁਸ਼ ਹੋਣ ਵਾਲੇ ਲੋਕੋ, ਕਿਸੇ ਨੂੰ ਬਿਜਲੀ ਮੁਫਤ ਦਾ ਚਾਅ ਹੈ, ਕਿਸੇ ਨੂੰ ਬੱਸ ਦਾ ਸਫ਼ਰ ਮੁਫਤ ਕਰਤਾ ਉਹਦਾ ਚਾਅ ਚੜ੍ਹ ਜਾਂਦਾ ਹੈ, ਠੀਕ ਹੈ, ਕਿਸੇ ਨੂੰ ਕੋਈ ਮਾੜਾ ਮੋਟਾ ਨਿੱਜੀ ਕੰਮ ਕਰਤਾ ਉਹਦਾ ਚਾਅ ਚੜ੍ਹ ਜਾਂਦਾ ਹੈ। ਉਹ ਜਿਹੜੇ ਅਸਲ ਮੁੱਦੇ ਆ ਓਏ ਉਹ ਕਿੱਥੇ ਨੇ? ਤੁਹਾਡਾ ਇੱਕ ਇੱਕ ਕਰਕੇ ਹੱਕ ਦੱਬਿਆ ਜਾ ਰਿਹਾ, ਖੋਇਆ ਜਾ ਰਿਹਾ, ਮਾਰਿਆ ਜਾ ਰਿਹਾ। ਚੰਡੀਗੜ੍ਹ ਰਾਜਧਾਨੀ ਦਾ ਬੜਾ ਚਿਰ ਦਾ ਰੌਲਾ, ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਇੱਕ ਨਾਅਰਾ ਹੁੰਦਾ ਸੀ, ਕਿੱਥੇ ਗਏ ਉਹ ਨਾਅਰੇ? ਅੱਜ ਚੰਡੀਗੜ੍ਹ ਦੇ ਵਿੱਚੋਂ ਬਿਲਕੁਲ ਸਾਨੂੰ ਖਤਮ। ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ 10 ਏਕੜ ਜ਼ਮੀਨ ਦੇ ਦਿੱਤੀ ਗਈ ਚੰਡੀਗੜ੍ਹ ਦੇ ਸੈਂਟਰ ਨੇ, ਜਾਣੀ ਪੰਜਾਬ ਦਾ ਦਾਅਵਾ ਬਿਲਕੁਲ ਪਹਿਲੇ ਹੀ ਖਤਮ ਹੋ ਗਿਆ। 60-40 ਦੀ ਰੇਸੋ ਸੀ, 60 ਕਿੱਥੇ ਅਸੀਂ ਉੱਥੇ, 10 ਵੀ ਨਹੀਂ ਉੱਥੇ ਕਿਸੇ ਵੀ ਮਹਿਕਮੇ 'ਚ, ਕਿਸੇ ਵੀ ਨੌਕਰੀ 'ਚ। ਸਾਡੇ ਦਾ ਦਫ਼ਤਰ ਬਾਦਲ ਚੱਕ ਕੇ ਚੰਡੀਗੜ੍ਹੋਂ ਮਹਾਲੀ ਲਿਆਏ ਸੀਗੇ ਸਾਰੇ, ਅੱਜ ਤਾਂ ਆਪ ਹੀ ਦਾਅਵਾ ਛੱਡ ਕੇ। ਜਾਂ ਇਹ ਜਿਹੜੀਆਂ ਗੱਲਾਂ ਨੇ, ਹੁਣ BBMB ਆ, ਕੀ ਪੰਜਾਬ ਨੂੰ ਇਹ ਪਤਾ ਲੱਗਿਆ ਵੀ BBMB ਨੇ ਕਿੰਨਾ ਪਾਣੀ ਛੱਡਿਆ ਡੈਮਾਂ 'ਚੋਂ, ਜਦੋਂ ਸਾਡਾ ਹੈ ਹੀ ਨਹੀਂ ਕੁਛ ਉੱਥੇ, ਨਾ ਮੈਂਬਰ, ਨਾ ਦਾਅਵਾ, ਨਾ ਸਾਨੂੰ ਪਤਾ ਲੱਗੇ, ਨਾ ਵਾਸਤਾ। ਹੁਣ ਸਾਰਾ ਕੰਟਰੋਲ ਕੇਂਦਰ ਦੇ ਹੱਥ 'ਚ, ਬਿਜਲੀ ਪੈਦਾ ਹੁੰਦੀ ਹੈ ਡੈਮਾਂ ਤੋਂ, ਉਹ ਕੇਂਦਰ ਉਹਦਾ ਲਾਹਾ ਲੈਂਦਾ, ਫੈਲ ਲੈਂਦਾ, ਉਹ ਪਤਾ ਨਹੀਂ ਕਿਹਨੂੰ ਵੇਚਦਾ, ਕਿਹਨੂੰ ਭੇਜਦਾ। ਉਸ ਪਾਣੀ ਦਾ ਹੜਾ ਜਿਹੜਾ ਡੈਮਾਂ ਦਾ, ਉਹਦਾ ਸਾਰਾ ਜਿਹੜਾ ਲਾਹਾ ਰਾਜਸਥਾਨ ਤੇ ਦਿੱਲੀ ਲੈ ਰਹੀ ਹੈ, ਮਰਨ ਵੇਲੇ ਪੰਜਾਬ ਆ। ਮੇਰਾ ਸਵਾਲ ਇਹ ਸੀ ਵੀ ਤੁਹਾਡਾ ਕੰਮ ਪਹੁੰਚੇ ਚੱਕ ਕੇ ਪਾਣੀਆਂ 'ਚ ਵੜਨਾ ਨਹੀਂ ਆ। ਹੁਣ ਜੇ ਮੈਂ ਤੈਨੂੰ ਕਹਾਂ ਤੂੰ ਪੱਤਰਕਾਰੀ ਛੱਡ ਯਾਰ, ਤੂੰ ਕਹੀ ਚੱਕ ਕੇ ਆ ਜਾ, ਜਾਂ ਤੂੰ ਟੈਕਸੀ ਪਾ ਲਾ, ਇਹ ਕੰਮ ਥੋੜੀ ਹੈ। ਤੇਰਾ ਇਹ ਕਿੱਤਾ ਵੀ ਹੈ ਤੇ ਤੇਰੇ 'ਚ ਕਲਾ ਵੀ ਹੈ। ਤੇਰਾ ਕੰਮ ਹੈ ਤੂੰ ਲੋਕਾਂ 'ਚ ਸੱਚਾਈ ਪੇਸ਼ ਕਰਨੀ ਹੈ, ਮੀਡੀਆ ਦਾ ਕੰਮ ਹੁੰਦਾ। ਬਿਲਕੁਲ ਮੇਰਾ ਕੰਮ ਹੈ ਮੈਂ ਲੋਕਾਂ ਨੂੰ ਲਾਮਬੰਦ ਕਿਵੇਂ ਕਰਨਾ, ਸੰਘਰਸ਼ਾਂ ਦੇ ਰਾਹ ਕਿਵੇਂ ਤੋਰਨਾ ਹੈ, ਕਿਵੇਂ ਹੱਕਾਂ ਪ੍ਰਤੀ ਜਗਾਉਣਾ ਹੈ। ਮੈਂ ਲਗਾਤਾਰ ਜੋ ਕਰ ਰਿਹਾ, ਮੈਂ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਗੱਲ, ਪਾਣੀਆਂ ਦੀ ਗੱਲ, ਨਹਿਰਾਂ ਡੈਮਾਂ ਦੀ ਗੱਲ, ਰਾਜਧਾਨੀ ਦੀ ਗੱਲ, ਲਗਾਤਾਰ 10 ਸਾਲ ਤੋਂ ਮੁੱਦੇ ਵਾਰ ਰਿਹਾ। ਹੁਣ ਜੇ ਮੈਂ ਕਹਾਂ ਵੀ ਯਾਰ ਮੈਂ ਇਹ ਤਾਂ ਕੰਮ ਛੱਡਤੇ ਤਾਂ ਮੈਂ ਠੀਕ ਹੈ, ਤਾਂ ਮੈਂ ਠੀਕ ਹੈ, ਕੋਈ ਗੱਲ ਨਹੀਂ, ਬੋਲਣਾ ਨਹੀਂ, ਤੇ ਮੈਂ ਤਾਂ ਜੀ ਕਹੀ ਚੱਕ ਕੇ ਬੰਦ ਲਾਉਣ ਆ ਗਿਆ। ਇਹ ਮੇਰਾ ਕੰਮ ਨਹੀਂ ਹੈ ਕਹੀ ਚੱਕ ਕੇ ਬੰਦ ਲਾਉਣਾ। ਦੇਖੋ ਜਿਹੜੀ ਗੱਲ ਇੱਕ ਰਾਜ ਸਭਾ ਦਾ ਮੈਂਬਰ, ਇੱਕ ਲੋਕ ਸਭਾ ਦਾ ਮੈਂਬਰ, ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਦੇ ਅੱਗੇ, ਇੱਕ ਰਾਸ਼ਟਰਪਤੀ ਦੇ ਆਪਣਾ ਦੂਜਾ ਸਪੀਕਰ ਦੇ ਅੱਗੇ, ਇੱਕ ਗ੍ਰਹਿ ਮੰਤਰੀ ਦੇ ਅੱਗੇ, ਪੂਰੀ ਸਰਕਾਰ ਦੇ ਅੱਗੇ, 543 ਮੈਂਬਰਾਂ ਦੇ ਅੱਗੇ, ਪੂਰੇ ਦੁਨੀਆ ਦੇ ਮੀਡੀਆ ਦੇ ਅੱਗੇ ਸਾਡੀ ਗੱਲ ਰੱਖ ਸਕਦਾ ਹੈ। ਉਹ ਕਿਹੜੀ ਗੱਲ ਆ? ਹੁਣ ਵਾਰ-ਵਾਰ ਇਹ ਸਵਾਲ ਹੁੰਦਾ ਸੀ ਚਾਲ ਦਾ ਕਿ ਤੂੰ ਮੈਨੂੰ ਇੱਥੇ ਸੱਜਣ ਮਿਲੇ ਵਿਚਾਰੇ, ਉਹ ਕਹਿੰਦੇ ਯਾਰ ਬਾਈ ਵਾਕਈ ਤਾਂ ਤੇਰੀਆਂ ਗੱਲਾਂ ਠੀਕ ਆ, ਸੀਚੇਵਾਲ ਨੂੰ ਮਾੜਾ ਨਹੀਂ ਸੀ ਕਹਿੰਦਾ। ਮੈਂ ਕਿਹਾ ਤੁਹਾਨੂੰ ਮੈਨੂੰ ਜਵਾਬ ਦੇ ਕੇ ਜਾਓ, ਮੈਂ ਸੀਚੇਵਾਲ ਨੂੰ ਮਾੜਾ ਕਿਉਂ ਕਹਿੰਦਾ। ਪਹਿਲੀ ਗੱਲ, ਜੀਰੇ ਮੋਰਚਾ ਲੱਗਿਆ ਫੈਕਟਰੀ ਦੇ ਖਿਲਾਫ, ਬਿਲਕੁਲ ਰਿਪੋਰਟਾਂ ਆ ਗਿਆ ਵੀ ਇੰਨਾ ਪਾਣੀ ਜ਼ਹਿਰੀਲਾ ਹੈ, ਇਹ ਪਸ਼ੂ ਵੀ ਮਰੇ, ਬੰਦੇ ਵੀ ਮਰੇ, ਬੰਦਿਆਂ ਦੇ ਪਸ਼ੂਆਂ ਦੇ ਪੀਣ ਦੀ ਤਾਂ ਗੱਲ ਦੂਰ ਹੈ, ਧਰਤੀ ਨੂੰ ਵੀ ਲਾਉਣ ਵਾਲਾ ਪਾਣੀ ਨਹੀਂ। ਖੁਦ ਸੀਚੇਵਾਲ ਆ ਕੇ ਮੰਨਿਆ ਪਾਣੀ ਦਾ ਬੁੱਕ ਭਰ ਕੇ ਉੱਥੇ ਬੋਰ ਤੋਂ ਕਿ ਪਾਣੀ ਵਾਕਈ ਮਾੜਾ ਹੈ। ਭੁਗਤਿਆ ਕਿਹਦੇ ਹੱਕ 'ਚ? ਫੈਕਟਰੀਆਂ ਦੇ ਹੱਕ 'ਚ। 12 ਜੂਨ ਨੂੰ ਸੀਚੇਵਾਲ ਲੁਧਿਆਣੇ ਆ ਕੇ ਵਿਧਾਨ ਸਭਾ ਦੀ ਕਮੇਟੀ ਲੈ ਕੇ 65 ਫੈਕਟਰੀਆਂ ਸੀਲ ਕਰਾ ਜਾਂਦਾ, ਜੋ ਬੁੱਢੇ ਦਰਿਆ ਰਾਹੀਂ ਪਾਣੀ ਪਾ ਰਹੀਆਂ ਸਤਲੁਜ, ਜੋ ਧਰਤੀ ਹੇਠਾਂ ਪਾਣੀ ਪਾ ਰਹੀਆਂ ਸੀ ਕੈਮੀਕਲ ਵਾਲਾ। 28 ਜੂਨ ਨੂੰ ਫੈਕਟਰੀਆਂ ਚੱਲ ਪੈਂਦੀਆਂ, ਉਦੋਂ ਸੀਚੇਵਾਲ ਕਿੱਥੇ ਆ? ਉਦੋਂ ਬੋਰੀ ਦਿਖਦੀ ਨਹੀਂ ਵੀ ਬੁੱਢੇ ਦਰਿਆ 'ਚ ਵੀ ਬੰਨ ਮਾਰਨਾ ਹੈ। ਇਹ ਮੈਂ ਸੁਣੋ ਨਾ, ਜਿਹੜੇ ਬੰਦੇ ਅੱਜ ਸਵਾਲ ਕਰਦੇ ਆ ਕਿ ਤੂੰ ਬੋਰੀ ਤੇ ਸਵਾਲ ਖੜਾ ਕਰਦਾ, ਮੈਂ ਕਹਿੰਦਾ ਅੱਜ ਕੀ ਸੀਚੇਵਾਲ ਵਰਗੇ 7 ਬੰਦੇ ਇਹਨਾਂ ਨੇ ਚੁਣਿਆ ਰਾਜ ਸਭਾ ਦੇ ਲਈ, ਕੀ ਉਹ 7 ਬੰਦੇ ਇਹ ਗੱਲ ਕਰਨਗੇ ਵੀ ਸਾਡੀ 55 ਲੱਖ ਕਰੋੜ ਦੀ ਰਾਇਲਟੀ ਬਣਦੀ ਆ ਰਾਜਸਥਾਨ ਬੰਨੀ ਪਾਣੀ ਦੀ, ਸਾਨੂੰ ਉਹ ਪੈਸਾ ਮਿਲ ਜੇ, ਪੰਜਾਬ ਦੇ ਸਾਰੇ ਰੋਣੇ ਧੋਣੇ ਧੋਤੇ ਜਾਣੇ ਆ, ਸਭ ਕਰਜ਼ੇ ਕੁਰਜ਼ੇ ਸਭ ਖਤਮ ਹੋ ਜਾਣੇ ਆ, ਬਾਰੇ ਨਾਰੇ ਹੋ ਜਾਣੇ ਆ ਪੰਜਾਬ ਦੇ। ਕੀ ਉਹਦਾ ਕਲੇਮ ਠੋਕਣਗੇ ਜਾ ਕੇ ਵੀ ਜੇ ਮਰਨ ਵੇਲੇ ਸਤਲੁਜ ਦੇ ਰਾਵੀ ਬਿਆਸ ਨਾਲ ਪੰਜਾਬ ਹੈ ਹੜ੍ਹਾਂ ਨਾਲ, ਤੇ ਅਸੀਂ ਪਾਣੀ ਕਿਉਂ ਦੇਈਏ ਬਈ? ਕੀ ਹੈ ਰਾਏਪੁਰ ਸਿਧਾਂਤ ਦੀ ਗੱਲ ਕਰਨਗੇ? ਜਦੋਂ ਰਿਪੇਰੀਆਂ ਲਾ ਦੀ ਲੀਡਰਾਂ ਨਾਲ ਗੱਲ ਕਰਦੇ ਤਾਂ ਭੱਜਦੇ ਨਜ਼ਰ ਆਉਂਦੇ ਨੇ। ਪਿਛਲੇ ਦਿਨੀ ਗੁਰਪ੍ਰੀਤ ਸਿੰਘ ਬਣਾ ਵਾਲੀ ਦੇ ਨਾਲ ਗੱਲ ਕੀਤੀ ਇੰਡੋਸ TV ਤੇ, ਤਾਂ ਉਹਨਾਂ ਨੇ ਭੱਜਦਿਆਂ ਨੇ ਨਜ਼ਰ ਆਏ ਨੇ। ਮੈਂ ਉਹੀ ਗੱਲ ਤੈਨੂੰ ਕਰ ਰਿਹਾ ਕਿ ਉਹਨਾਂ ਦਾ ਕੰਮ, ਜੋ ਆਵਾਜ਼ ਉਹ ਉਠਾ ਸਕਦਾ ਤੈਂ ਮੈਂ ਨਹੀਂ ਉਠਾ ਸਕਦੇ, ਜੋ ਆਵਾਜ਼ ਸਾਡੀ ਲੋਕ ਸਭਾ ਰਾਜ ਸਭਾ ਗੂੰਜਣੀ ਆ ਉਹ ਮੈਂਬਰ ਹੀ ਉਠਾ ਸਕਦੇ, ਉਹਨਾਂ ਦਾ ਕੰਮ ਉਹ ਆ। ਉਹਨੂੰ ਲੋਕਾਂ ਨੇ ਬੋਰੀਆਂ ਚੱਕਣ ਲਈ ਨਹੀਂ ਚੁਣਿਆ, ਚਾਹੇ ਸਰਕਾਰ ਨੇ ਚੁਣਤਾ, ਉਸ ਤੋਂ ਬਾਅਦ ਇਹਨਾਂ ਨੇ ਚੁਣੇ ਕਿਹੜੇ? ਇੱਕ ਤਾਂ ਚੁਣ ਲਿਆ ਲਵਲੀ ਯੂਨੀਵਰਸਿਟੀ ਵਾਲਾ, ਉਹਦਾ ਮਾਲਕ ਜਿਹੜਾ ਪੰਚਾਇਤੀ ਜ਼ਮੀਨ ਦੱਬੀ ਬੈਠਾ, ਉਹ ਰਾਜ ਸਭਾ ਮੈਂਬਰ ਆ। ਇੱਕ ਚੁਣ ਲਿਆ ਕ੍ਰਿਕਟ ਜੀ ਵਾਲਾ, ਉਹ ਇੰਗਲੈਂਡ 'ਚ ਭੰਗੜੇ ਪਾਉਂਦਾ ਫਿਰਦਾ, ਪੰਜਾਬ ਹੜ੍ਹਾਂ 'ਚ ਡੁੱਬਿਆ ਪਿਆ, ਨਸ਼ੇ 'ਚ ਡੁੱਬਿਆ ਪਿਆ। ਇੱਕੋ ਚੁਣਿਆ ਸਾਨੀ ਇਹਨਾਂ ਨੇ ਗਾਉਣ ਵਾਲਾ ਕਲਾਕਾਰ। ਕਿਹੜਾ ਬੰਦਾ, ਕੋਈ ਪਾਠਕ ਚੁਣਿਆ ਇਹਨਾਂ ਨੇ? ਕਿਹੜਾ ਬੰਦਾ ਜਿਹੜਾ ਬੰਦਾ
ਸਾਡੇ ਪੰਜਾਬ ਦੇ ਹੱਕਾਂ ਦੀ ਗੱਲ, ਉੱਥੇ ਇੰਨੀ ਗੱਲ ਜ਼ਰੂਰ ਬੋਲ ਦੇਣਗੇ। ਤੁਸੀਂ ਯਾਦ ਰੱਖਿਓ, ਨਾਲ ਸੈਸ਼ਨ ਚੱਲ ਪਿਆ ਹੁਣ ਜਿਹੜਾ ਮਾਨਸੂਨ ਸੈਸ਼ਨ ਚੱਲਣਾ ਹੈ, ਇਹਦੇ ਵਿੱਚ ਇੰਨੀ ਗੱਲ ਬੋਲ ਦੇਣਗੇ ਕਿ ਦੇਖੋ ਜੀ ਪੰਜਾਬ ਦਾ ਨੁਕਸਾਨ ਹੋ ਗਿਆ, ਪੰਜਾਬ ਨੂੰ ਤੁਸੀਂ 500-700 ਹਜ਼ਾਰ ਕਰੋੜ ਦਾ ਪੈਸੇ ਦੇ ਦਿਓ। ਗੱਲ ਪੈਸਿਆਂ ਦੀ ਨਹੀਂ ਹੈ, ਗੱਲ ਹੱਕ ਦੀ ਆ, ਗੱਲ ਭੀਖ ਦੀ ਨਹੀਂ। ਭੀਖ ਥੋੜੀ ਮੰਗਣੀ ਹੈ, ਹੱਕ ਆ ਯਾਰ ਪੰਜਾਬ ਦਾ, ਹੱਕ ਦੀ ਕਦੇ ਗੱਲ ਨਹੀਂ ਕਰਨਗੇ। ਉਹਦੇ ਭੀਖ ਮੰਗਣ ਝੋਲੀ ਕੱਢਣਗੇ। ਦੇਖੋ ਜੀ ਪੰਜਾਬ ਮਰ ਗਿਆ, ਤੁਸੀਂ 2000 ਕਰੋੜ ਰੁਪਈਆ 4 ਕਰੋੜ ਰੁਪਈਆ ਸਾਨੂੰ ਪੰਜਾਬ ਨੂੰ ਸਹਾਇਤਾ ਦਿਓ। ਉੱਥੇ ਨਾ ਰੈਫਰੈਂਸ ਸਿਧਾਂਤ ਦੀ ਗੱਲ ਹੋਣੀ ਹੈ, ਨਾ ਰਾਜਸਥਾਨ ਨੂੰ ਦਿੱਲੀ ਜਾਂਦੇ ਪਾਣੀ ਦੀ ਗੱਲ ਹੋਣੀ ਆ, ਨਾ BBMB ਦੀ ਗੱਲ ਹੋਣੀ ਆ, ਨਾ ਰਾਜਧਾਨੀ ਦੀ ਗੱਲ ਹੋਣੀ ਹੈ, ਨਾ ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਗੱਲ ਹੋਣੀ ਹੈ। ਕੋਈ ਗੱਲ ਹੋਣੀ। ਜਿਹੜਾ ਗੱਲ ਕਰਦਾ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ। ਬਿਲਕੁਲ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੁਣ, ਪਰ ਪੰਜਾਬ ਦੇ ਨਾਲ ਖੜਿਆ ਕੌਣ ਆ? ਲੱਖੇ ਸਿਧਾਣੇ ਹੋਰਾਂ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕਿੱਥੇ ਗੱਲ ਇਹ ਸੋਚੋ, ਕਿੱਥੇ ਉਹ 25-30 ਕੰਪਨੀਆਂ ਸੈਂਟਰ ਦੀਆਂ ਜਿਹੜੀਆਂ ਦਗੜ ਕਰਦੀਆਂ ਇੱਥੇ ਆਈਆਂ, ਸਾਰਾ ਪੰਜਾਬ ਸੀਲ ਕਰ ਲਿਆ, ਨੈੱਟ ਬੰਦ ਕਰਕੇ, ਕਰਫਿਊ ਲਾ ਕੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ, ਝੂਠੇ ਮੁਕੱਦਮੇ NSA ਲਾ ਕੇ ਉਹ ਸਾਂਭ ਸਿੱਟਦਾ। ਕੀ ਚੱਟੇ ਦੇ ਤਸਕਰਾਂ ਜਿੰਦੀ ਦੇ ਨਹੀਂ ਉਹਨਾਂ ਨੂੰ, ਜਿਹੜੇ ਸਾਡੀ ਜਵਾਨੀ ਨੂੰ ਕਤਲ ਕਰ ਰਹੇ ਨੇ, ਸਿੱਧੇ ਰੂਪ 'ਚ ਕਤਲ ਹੈ ਇਹ। ਜਿਹੜਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ, ਸਰਕਾਰਾਂ ਤੇ ਇੱਥੋਂ ਦੇ ਤਸਕਰ ਆ ਜਿਹੜੇ ਮਿਲੇ ਹੋਏ ਆ ਸਾਰੇ, ਉਹ ਉੱਥੇ ਨਹੀਂ ਦਿਖਦਾ ਕੁਛ। ਮੈਂ ਕੱਲ੍ਹ SSP ਨੂੰ ਇਹੀ ਸਵਾਲ ਕੀਤਾ ਸੀ ਮਾਨਸਾ ਨੂੰ, ਮੈਂ ਕਿਹਾ ਜੀ ਕੀ ਸਰਕਾਰ ਤੋਂ ਇਹ ਗੱਲਾਂ ਆਕੀ ਨੇ, ਬਾਗੀ ਨੇ ਤਸਕਰ, ਕੀ ਤੁਸੀਂ ਫੜ ਨਹੀਂ ਸਕਦੇ? ਉਹਦੇ ਚੁੱਪ ਨੇ। ਇੱਥੇ DSP ਆ, 1.5 ਮਹੀਨਾ ਪਹਿਲਾਂ ਝੋਟਾ ਪਹਿਲਾਂ ਫੜਿਆ ਸੀਗਾ, ਅਸੀਂ ਉਹਨੂੰ ਉਦੋਂ ਵੀ ਮਿਲੇ ਆਪਣੇ SSP ਮਾਨਸਾ ਨੂੰ, ਉਦੋਂ ਵੀ ਇਹ ਗੱਲ ਉੱਠੀ ਵੀ ਥੋੜ੍ਹਾ DSP ਇਹ ਸ਼ਾਮਲ ਹੈ, ਇਹਦਾ ਕੋਈ ਹੱਲ ਕਰੋ। ਅੱਜ ਤੱਕ ਉਹ DSP ਇੱਥੇ ਹੀ ਬੈਠਾ, ਉਹਦੀ ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਉਹਦੀ ਪ੍ਰਾਪਰਟੀ ਟੈਚ ਨਹੀਂ, ਕੁਝ ਹੋਰ ਨਹੀਂ ਵੀ ਇੰਨੀ ਪ੍ਰਾਪਰਟੀ ਬਣਾ ਕੇ ਮਿਲੀ। ਤੁਸੀਂ ਗੁਰਪ੍ਰੀਤ ਬਰਨਾਲੀ ਦੀ ਗੱਲ ਕੀਤੀ, ਤੇ ਪਿਛਲੇ ਵਾਰੀ ਝੋਟਾ ਫੜਿਆ ਨਾ, ਤੇ ਗੁਰਪ੍ਰੀਤ ਬਰਨਾਲੀ ਨੇ ਇੱਕ ਪੋਸਟ ਪਾਈ ਕਿ ਮੈਂ ਜੀ ਬਾਹਰਲੇ ਮੁਲਕ ਸੀਗਾ, ਮੈਨੂੰ ਪਤਾ ਲੱਗਿਆ, ਮੈਂ ਲਗਾਤਾਰ ਸਰਕਾਰ ਦੇ ਰਾਬਤੇ 'ਚ ਅਸੀਂ ਝੋਟੇ ਨਾਲ ਖੜੇ ਹਾਂ। ਅੱਜ ਝੋਟੇ ਨਾਲ ਕਿੱਥੇ ਖੜਾ ਨਜ਼ਰ ਆਉਂਦਾ? ਕਿਸੇ 92 ਦੇ ਵਿੱਚੋਂ ਕਿਸੇ ਦੇ ਮੂੰਹ 'ਚੋਂ ਆਵਾਜ਼ ਨਿਕਲੀ ਨਸ਼ੇ ਦੇ ਖਿਲਾਫ, ਚਿੱਟੇ ਦੇ ਖਿਲਾਫ, ਝੋਟੇ ਦੇ ਹੱਕ 'ਚ? ਇਹਦਾ ਉਲਟੇ ਦਬਾਉਣ ਤੇ ਹੋ ਗਏ। ਬੌਕਰ ਦਾ ਜਿੰਨਾ IT ਸੈੱਲ ਹੈ, ਜਿੰਨੇ ਭਗਤ ਹੈ, ਉਹ ਦੂਜੇ ਲੋਟ ਹੋ ਗਏ। ਇਹ ਸਹੀ ਠਹਿਰਾ, ਇਹਨਾਂ ਦਾ ਇੰਨਾ ਜ਼ੋਰ ਲੱਗਿਆ ਇਹਨਾਂ ਦੇ IT ਸੈੱਲ ਦਾ ਤੇ ਇਹਨਾਂ ਦੇ ਭਗਤਾਂ ਦਾ, ਵੀ ਉਹ ਜਿਹੜੀ ਜਨਾਨੀ ਹੈ ਬੇਅੰਤ ਕੌਰ, ਉਹਨੂੰ ਸਹੀ ਸਿੱਧ ਕਰਨਾ ਵੀ ਝੋਟਾ ਮਤਲਬ ਕਿ ਗਲਤ ਸੀ। ਉੱਥੇ ਇਹਨਾਂ ਦਾ ਇੰਨਾ ਜ਼ੋਰ ਲੱਗਿਆ ਵੀ ਜਿਹੜਾ ਇਹ ਨਸ਼ੇੜੀ ਸਾਬਤ ਕੀਤਾ ਪੁਲਿਸ ਨੇ, ਪ੍ਰਸ਼ਾਸਨ ਨੇ, ਵੀ ਇਹਨੂੰ ਨਸ਼ੇੜੀ ਸਾਬਤ ਕਰਕੇ ਲੋਕਾਂ ਦੇ ਵਿੱਚ ਇਹਦਾ ਕਿਰਦਾਰ ਮਾਰ ਦਿਆ। ਲੱਖੇ, ਤੁਸੀਂ ਲਗਾਤਾਰ ਬੋਲਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਪੰਜਾਬੀ ਬੋਲੀ ਦੀ ਗੱਲ ਕਰਦੇ ਹੋ, ਕਿੰਨੇ ਕੁ ਲੋਕ ਤੁਹਾਡੇ ਨਾਲ ਆ ਕੇ ਖੜ ਜਾਂਦੇ ਨੇ? ਜਦੋਂ ਇਕੱਠ ਹੁੰਦਾ ਉਦੋਂ ਬੜੇ ਲੋਕ ਆ ਜਾਂਦੇ ਨੇ, 1-2 ਦਿਨਾਂ ਦੀ ਗੱਲ ਹੁੰਦੀ ਹੈ, ਫਿਰ ਚਲੇ ਜਾਂਦੇ ਨੇ ਲੋਕ। ਅਸਲ ਨਾ ਲੋਕ ਅੱਕੇ ਪਏ ਆ, ਲੋਕਾਂ ਨੂੰ ਰਾਹ ਨਹੀਂ ਮਿਲਦਾ। ਲੋਕਾਂ ਨੂੰ ਰਾਹ ਕੇ ਦਿਖਿਆ ਸੀ ਵੀ ਆਹ ਕੋਈ ਬੌਕਰ ਵਾਲੇ ਕੁਝ ਕਰਨਗੇ, ਇਹਨਾਂ ਨੇ ਹੋਰ ਦਿੱਤਾ। ਲੋਕ ਨਹੀਂ ਮਾੜੇ, ਲੋਕ ਤਾਂ ਅੱਜ ਕਿੰਨਾ ਇਕੱਠ ਹੋਇਆ ਪਤਾ ਕਰ ਲੈਂਦਾ। ਪੰਜਾਬ ਦਾ ਕੋਈ ਪਿੰਡ, ਕੋਈ ਜ਼ਿਲ੍ਹਾ ਬਚਿਆ ਨਹੀਂ ਹੋਣਾ ਜਿੱਥੋਂ 1-2 ਬੰਦੇ ਨਾ ਆਏ ਹੋਣ, ਹਰ ਥਾਂ ਤੋਂ ਆਏ ਨਾ। ਤੇ ਇਹ ਵਿਚਾਰੇ ਪੰਜਾਬ ਦਰਦ ਲੈ ਕੇ ਤੁਰੇ ਫਿਰਦੇ ਆ ਨਾ। ਉਹ ਜਦੋਂ ਹੁਣ ਯਾਰ ਮੇਰੀ ਗੱਲ ਸੁਣੋ, ਹੁਣ ਲੋਕਾਂ ਦਾ ਇਹ ਕਸੂਰ ਆ ਜੇ ਮੈਂ ਅੱਜ ਲੋਕਾਂ ਦੇ ਹੱਕ 'ਚ ਖੜਦਾ ਫਿਰਦਾ, ਮੈਂ ਅੱਜ ਲੋਕਾਂ ਦੇ ਦਰਦ ਦੀ ਗੱਲ ਕਰਦਾ, ਪੰਜਾਬ ਦੇ ਦਰਦ ਦੀ ਗੱਲ ਕਰਦਾ, ਲੋਕਾਂ ਦੀ ਹੱਕੀ ਮੈਂ ਲੜਾਈ ਲੜ ਰਿਹਾ, ਕੱਲ੍ਹ ਨੂੰ ਮੈਂ ਹੀ ਬਦਲ ਜਾ। ਲੋਕ ਥੋੜ੍ਹੀ ਕਸੂਰਵਾਰ ਆ। ਹੁਣ ਜੇ ਇਹਦਾ ਖੌਤੀ ਇਨਕਲਾਬੀ ਆਹ ਬੰਨ੍ਹ ਕੇ ਪੀਲੀ ਪੱਗ, ਜਿਹੜਾ ਕਿੱਕਲੀ ਜੀ ਪਾਉਂਦਾ ਹੁੰਦਾ ਸੀਗਾ, ਕਿੱਕਲੀ ਕਲੀਰ ਦੀ ਪੱਗ, ਸੁਖਬੀਰ ਦੀ ਚਿੱਟਾ ਮੇਰੇ ਭਾਈ ਦਾ, ਜੇ ਹੁਣ ਇਹੀ ਬਦਲ ਗਿਆ ਤੇ ਲੋਕ ਕੀ ਕਰਨ? ਲੱਖਾ ਵੀ ਕਿੱਕਲੀ ਪਾਉਂਦਾ ਸਟੇਜਾਂ 'ਤੇ ਚੜ੍ਹ ਕੇ। ਮੈਂ ਤਾਂ ਕਿੱਕਲੀ, ਇਹਦੀ ਕਿੱਕਲੀ ਦੀ ਸੁਣਾਈ ਆ ਵੀ ਇਹਦੀ ਕਿੱਕਲੀ ਲੋਕਾਂ ਨੇ ਜੋੜੀ ਆ, ਮੈਂ ਨਹੀਂ ਜੋੜੀ। ਮੈਂ ਤਾਂ ਕਦੇ ਫੇਸਬੁੱਕ ਤੋਂ ਪੜ੍ਹੀ ਆ, ਉਹ ਮੈਂ ਸੁਣਾਈ ਆ ਜੀ ਇਹਦੀ ਕਿੱਕਲੀ ਲੋਕ ਕਿਵੇਂ ਜੋੜ ਰਹੇ ਆ। ਕਿੱਕਲੀ ਕਲੀਰ ਦੀ ਪੀਲੀ ਪੱਗ, ਅਖੌਤੀ ਇਨਕਲਾਬੀ ਵੀਰ ਦੀ, ਸ਼ਰੇਆਮ ਚਿੱਟਾ ਵਿਕਾਈ ਦਾ, ਜੇ ਕੋਈ ਰੋਕੂ ਤਾਂ ਪੁਲਿਸ ਤੋਂ ਕਟਵਾਈ ਦਾ ਤੇ ਚੁਕਵਾਈ ਦਾ, ਪਹੁੰਚੇ ਟੰਗ ਕੇ ਹੜਾਂ 'ਚ ਜਾਈਦਾ, ਕੌਲੀ ਚੱਟ ਮੀਡੀਆ ਖਰੀਦ ਕੇ ਲੋਕਾਂ ਨੂੰ ਭਰਮਾਈ ਦਾ। ਹੁਣ ਇਹ ਇੱਥੇ ਮੀਡੀਆ ਦਾ ਸਵਾਲ ਹੁੰਦਾ। ਤੁਸੀਂ ਆ ਗਏ, ਬਹੁਤ ਵਿਚਾਰੇ ਹੋਰ ਭਰਾ ਇੱਥੇ ਆਏ ਜਿਹੜੇ ਦਰਦ ਰੱਖਦੇ ਆ ਪੰਜਾਬ ਦਾ, ਬਹੁਤ ਚੈਨਲ ਇਹੋ ਜਿਹੇ ਆ ਗਏ ਜਿਹੜਾ ਆਪਣੇ ਆਪ ਨੂੰ ਮੁੱਖ ਧਾਰਾ ਦੇ ਚੈਨਲ ਕਹਾਉਂਦੇ ਆ, ਵੱਡੇ ਚੈਨਲ ਕਹਾਉਂਦੇ ਆ, ਨਜ਼ਰ ਆਏ। ਫਿਰ ਕੌਲੀ ਚੱਟ ਕਿਉਂ ਨਾ ਕੱਗੇ? ਅੱਜ ਮੈਂ ਤਾਂ ਇਹ ਵੀ ਨਾਰਾ ਦਿੱਤਾ ਸਟੇਜ ਤੇ ਕਿ ਕੌਲੀ ਚੱਟ ਮੀਡੀਆ ਦਾ ਬਾਈਕਾਟ ਕਰੋ। ਇਹ ਵੀ ਕਿਹਾ ਜਾ ਰਿਹਾ ਕਿ ਹੜ੍ਹਾਂ ਨੇ ਬੜੇ ਕਹਿੰਦੇ ਇਹੋ ਜਿਹੇ ਬੰਦੇ ਬਾਹਰ ਕੱਢ ਲਏ ਜਿਹੜੇ ਖੱਡਾਂ ਦੇ ਵਿੱਚ ਬੜੇ ਬੈਠੇ ਸੀ। ਬਰਸਾਤੀ ਡੱਡੂ, ਬਰਸਾਤੀ ਡੱਡੂ ਇਹਨਾਂ ਨੇ ਬਹੁਤ ਬਾਹਰ ਕੱਢੇ ਇਹੋ ਜਿਹੇ, ਬਹੁਤ ਚੈਨਲ, ਪੱਤਰਕਾਰ। ਉਹੀ ਆ ਨਾ ਵੀ ਉਹਨਾਂ ਨੂੰ ਉਹ ਤਾਂ ਡਰਾਮਾ ਦਿਖ ਗਿਆ ਕਰਨਾ, ਹੜ੍ਹ ਆ ਗਿਆ, ਆਹ ਡੁੱਬ ਗਿਆ, ਵਿਊ ਇਕੱਠੇ ਕਰਨੇ, TRP ਲੈਣੀ ਸੀ। ਆਹ ਹੜ੍ਹ ਨਹੀਂ ਦਿਖਦਾ,
ਜਿਹੜੇ ਹੜ੍ਹ ਦੇ ਵਿੱਚ ਸਾਡੀ ਜਵਾਨੀ ਹੜ੍ਹ ਰਹੀ ਆ ਨਸ਼ਿਆਂ ਦੇ ਹੜ੍ਹ 'ਚ। ਅੱਜ ਮੈਂ ਇਹ ਸਮਝਦਾ ਵੀ ਜਿਹੜਾ ਮੀਡੀਆ ਅੱਜ ਇਹ ਖਬਰ ਨਹੀਂ ਚਲਾਉਂਦਾ ਐਡੇ ਵੱਡੇ ਇਕੱਠ ਦੀ, ਐਡੀ ਵੱਡੀ ਤਰਾਸਦੀ ਆ ਪੰਜਾਬ ਦੀ ਨਸ਼ਾ, ਉਹ ਸਾਰੇ ਸਮਗਲਰਾਂ ਦੇ ਯਾਰ ਹੈ। ਯਾਦ ਰੱਖਿਓ, ਨਖੇੜਾ ਕਰ ਲਿਓ, ਉਹਨਾਂ ਕੌਲੀ ਚੱਟਾਂ ਦਾ ਬਾਈਕਾਟ ਕਰੋ। ਤੇ ਜਿੱਦੇ ਕਦੇ ਮਿਲ ਗਏ ਇੱਥੇ ਰੈਲੀਆਂ ਦੇ ਵਿੱਚ ਖੜਾ ਕੇ ਸਵਾਲ ਲੀਡਰਾਂ ਨੂੰ ਨਹੀਂ ਪੁੱਛਣੇ, ਉਹਨਾਂ ਨੂੰ ਨਹੀਂ ਪੁੱਛਣੇ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੱਖਾ ਸਿੰਘ ਸਿਧਾਣਾ ਕੀ ਕਰਨ ਜਾ ਰਹੇ ਨੇ, ਕਿਉਂਕਿ ਲਗਾਤਾਰ ਲੜਦੇ ਹੋ, ਲਗਾਤਾਰ ਲੜਦੇ ਰਹੇ ਹੋ। ਦੇਖੋ, ਲੜਨ ਵਾਲੀਆਂ ਧਿਰਾਂ ਤਾਕਤਵਰ ਹੈ, ਜਿਹਦੇ ਖਿਲਾਫ ਲੜ ਰਹੇ ਆ। ਜਿਹੜੀਆਂ ਧਿਰਾਂ ਇੱਥੇ ਲਗਾਤਾਰ ਹੁਕੂਮਤ ਕਰਦੀਆਂ ਨੇ, ਨਾਲ ਪ੍ਰਸ਼ਾਸਨ, ਨਾਲ ਉਹਨਾਂ ਕੋਲ ਮਸ਼ੀਨਰੀ ਦੀ ਤਾਕਤ, ਤੰਤਰ ਉਹਨਾਂ ਦੇ ਹੱਥ 'ਚ ਹੈ, ਮੀਡੀਆ ਵਿਕਿਆ ਹੋਇਆ ਉਹਨਾਂ ਦੇ ਹੱਥ 'ਚ ਹੈ। ਉਹਦੇ ਲਈ ਲੜਨ ਲਈ ਸਾਨੂੰ ਇਕੱਠੇ ਹੋ ਕੇ, ਲਾਮਬੰਦੀ ਕਰਕੇ, ਏਕਾ ਰੱਖ ਕੇ, ਕੋਈ ਕਿਸੇ ਵਿਚਾਰਧਾਰਾ ਦੇ ਵਿਚਾਰਧਾਰਾ ਦੀ ਗੱਲ ਨਹੀਂ ਹੈ। ਮਸਲਾ ਸਾਡੀ ਜਵਾਨੀ ਨੂੰ ਬਚਾਉਣ ਦਾ, ਪੰਜਾਬ ਦੀ ਹੋਂਦ ਨੂੰ ਬਚਾਉਣ ਦਾ। ਮੈਂ 2-3 ਸੁਝਾਅ ਇੱਥੇ ਰੱਖੇ ਸਟੇਜ ਤੇ ਵੀ। ਪਹਿਲਾ ਮੇਰਾ ਸੁਝਾਅ ਵੀ ਤੁਸੀਂ ਪਿੰਡਾਂ 'ਚ ਕਮੇਟੀਆਂ ਬਣਾਓ। ਬਿਲਕੁਲ। ਨਸ਼ਾ ਵੇਚਣ ਵਾਲਾ ਫੜੋ, ਫੜ ਕੇ ਉਹਨੂੰ ਲਿਜਾਓ ਥਾਣੇ, ਵੀਡੀਓ ਬਣਾ ਲਓ। 1 ਵਾਰੀ 2 ਵਾਰੀ 4 ਵਾਰੀ ਜੇ ਫੜਦੇ ਆ ਛੱਡਦੇ ਆ, ਫੜਦੇ ਆ ਛੱਡ ਦਿੰਦੇ ਆ, ਉਹਨੂੰ ਜਨਤਕ ਕਰੋ ਵੀ ਆਹ ਬੰਦੇ ਅਸੀਂ ਫੜੇ ਸੀ, ਪੁਲਿਸ ਨਹੀਂ ਛੱਡਦੇ। ਦੂਜੀ ਗੱਲ, ਪਿੰਡਾਂ 'ਚ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਸਵਾਲ ਕਰੋ। ਜਦੋਂ ਇੱਕ ਤੇ ਕਿਸੇ ਪਿੰਡ ਆਉਂਦੇ ਆ, ਕੋਈ ਮੰਤਰੀ ਆਉਂਦਾ, ਐਮਐਲਏ, ਉਹਨਾਂ ਨੂੰ ਘੇਰ ਕੇ ਸਵਾਲ ਕਰੋ ਕਿ ਯਾਰ ਇਹ ਨਸ਼ੇ ਬਾਰੇ ਤੁਹਾਡਾ ਕੀ ਸਟੈਂਡ ਹੈ। ਤੁਹਾਡੇ ਮੁੱਖ ਮੰਤਰੀ ਕਹਿੰਦੇ ਸੀ ਕਿ ਐਸਐਸਪੀ ਤੇ ਥਾਣੇ ਦਾ ਐਸਐਚਓ ਜ਼ਿੰਮੇਵਾਰ ਹੋਊਗਾ ਜਿੱਥੇ ਨਸ਼ਾ ਵਿਕਦਾ। ਤੁਹਾਡੇ ਐਮਐਲਏ ਦੀ ਜ਼ਿੰਮੇਵਾਰੀ ਕੀ ਹੈ? ਤੁਸੀਂ ਇਸ ਗੱਲ ਨੂੰ ਲੈ ਕੇ ਸੱਤਾ 'ਚ ਆਏ ਹੋ। ਤੀਜਾ ਮੇਰਾ ਹੈਗਾ ਵੀ ਜਦੋਂ ਕੋਈ ਨੌਜਵਾਨ ਮਰ ਜਾਂਦਾ, ਚਿੱਟੇ ਨਾਲ ਖੁਦਾ ਨਾ ਖਾਸਤਾ ਕਿਸੇ ਦੀ ਮੌਤ ਹੁੰਦੀ, ਉਹਨੂੰ ਸੰਸਕਾਰ ਨਾ ਕਰੋਗਾ, ਉਹਦੀ ਲਾਸ਼ ਫਰਿੱਜ 'ਚ ਰੱਖੋ ਤੇ ਥਾਣੇ ਦੇ ਮੂਹਰੇ ਲਿਜਾ ਕੇ ਰੱਖੋ, ਤੇ ਉੱਥੇ ਸੱਦੋ ਫਿਰ ਇਹਨਾਂ ਖੌਤੀ ਇਨਕਲਾਬੀਆਂ ਨੂੰ ਕਿ ਆਹ ਦੱਸੋ, ਆਹ ਸਾਡਾ ਪੋਤਾ ਮਰਿਆ ਪਿਆ, ਇਹ ਕਿਹਦੀ ਵਜ੍ਹਾ ਕਰਕੇ ਮਰਿਆ। ਜੀ ਬਿਲਕੁਲ। ਇਹ ਫਿਰ ਇਹ ਲਹਿਰ ਚੱਲੂਗੀ। ਅਸੀਂ ਇਹ ਸੋਚਦੇ ਵੀ ਇੱਕ ਦਿਨ 'ਚ ਇਹਦਾ ਹੱਲ ਹੋ ਜੇ, ਇੱਕ ਦਿਨ 'ਚ ਇਹਦਾ ਹੱਲ ਨਹੀਂ ਨਿਕਲਣਾ। ਅੱਜ ਇਕੱਠ ਕੀਤਾ, ਸਰਕਾਰਾਂ ਦੇ ਉੱਤੇ ਦਬਾਅ ਬਣਿਆ, ਲਾਮਬੰਦੀ ਕਰਕੇ ਅੱਜ ਹਜ਼ਾਰਾਂ ਦੇ ਲੱਖਾਂ ਦੇ ਇਕੱਠ ਪੰਜਾਬ 'ਚ ਹੋਣ, ਹਰ ਜ਼ਿਲ੍ਹੇ 'ਚ ਹੋਣ, ਪਿੰਡੋ ਪਿੰਡੀ ਇਕੱਠ ਹੋਣ, ਫਿਰ ਜਾ ਕੇ ਇਹ ਜੀ। ਤਾਂ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਾਂਗੇ। ਲੱਖਾ ਸਿੰਘ ਸਿਧਾਣਾ ਸਾਡੇ ਨਾਲ ਮੌਜੂਦ ਸਨ। ਤਾਂ ਲੱਖਾ ਸਿੰਘ ਸਿਧਾਣਾ ਹੋਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਲੱਖਾ ਸਿੰਘ ਸਿਧਾਣਾ ਨੇ ਕਿਹਾ ਕਿ ਕਿੰਨਾ ਟਾਈਮ ਅਸੀਂ ਉਹ ਕਹਿੰਦੇ ਨੇ ਕਿ ਪੁੱਤਾਂ ਦੇ ਭੰਡਣਾ ਇਹਨਾਂ ਮੋਢਿਆਂ ਨੂੰ, ਆਪਣੇ ਪੁੱਤਾਂ ਦੀਆਂ ਲਾਸ਼ਾਂ ਨੂੰ ਆਪਣੇ ਮੋਢਿਆਂ ਤੇ ਚੱਕਦੇ ਰਵਾਂਗੇ, ਤੇ ਕਿੰਨਾ ਟਾਈਮ ਅਸੀਂ ਮੈਂ ਐਮਪੀ ਆ, ਲਾਸ਼ਾਂ ਕਿ ਮੈਂ ਮੰਤਰੀ ਆ, ਉਹਨਾਂ ਨੂੰ, ਕਿ ਮੈਂ ਕੋਈ ਸਰਕਾਰ ਆ, ਕਿ ਮੈਂ ਪ੍ਰਸ਼ਾਸਨ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ। ਪਰਚਾ ਦੇਣਾ ਮੇਰਾ ਕੰਮ ਥੋੜੀ ਹੈ। ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਜੇਲ੍ਹ ਸਿੱਟਣਾ ਤਸਕਰ ਨੂੰ ਮੇਰਾ ਕੰਮ ਥੋੜੀ ਹੈ। ਤਸਵੀਰਾਂ ਤੁਹਾਨੂੰ ਮਾਨਸਾ ਤੋਂ ਦਿਖਾ ਰਹੇ ਹਾਂ। ਇੰਡੋਸ ਟੀਵੀ ਤੇ ਲਗਾਤਾਰ ਲੱਗੇ ਹੋਏ ਆ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰ ਇੱਕ ਮਾਨਸਾ ਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਹੋਇਆ, ਜਿੱਥੇ ਵੱਡੇ ਇਕੱਠ ਦੇ ਵਿੱਚ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਕਾਫੀ ਨੌਜਵਾਨ, ਕਾਫੀ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚੇ ਨੇ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਾਫੀ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਪਹੁੰਚੀਆਂ ਨੇ ਤੇ ਹੋਰ ਲੋਕ ਵੀ ਜਿਹੜੇ ਕਿ ਇੱਥੇ ਪਹੁੰਚੇ ਨੇ। ਅਸੀਂ ਅੱਗੇ ਚੱਲ ਕੇ ਤਸਵੀਰਾਂ ਜਿਹੜੀਆਂ ਕਿ ਤੁਹਾਨੂੰ ਦਿਖਾਵਾਂਗੇ, ਤਾਂ ਕਿ ਅੱਜ ਪ੍ਰਵਿੰਦਰ ਸਿੰਘ ਝੋਟਾ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਸੀ ਲਗਾਤਾਰ, ਤਾਂ ਉਸ ਨੂੰ ਲੈ ਕੇ ਕਾਫੀ ਕੁਝ ਆ ਜਿਹੜਾ ਕਿ ਉਹ ਵਾਇਰਲ ਹੋਇਆਗਾ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਬਹੁਤ ਕੁਝ ਆ ਜਿਹੜਾ ਕਿ ਤੁਹਾਨੂੰ ਸਾਂਝਾ ਕਰਾਂਗੇ। ਬਾਈ, ਨੰਗਲ ਦੇ ਵਿੱਚੋਂ ਆਏ ਹੋ ਤਾਂ ਜਿਹੜੀਆਂ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਨੇ, ਅੱਜ ਕੀ ਕੁਝ ਆ ਜਿਹੜਾ ਕਿ ਇੱਥੇ ਸਾਹਮਣੇ ਨਿਕਲਿਆ ਹੈਗਾ? ਬਾਈ, ਅੱਜ ਤੁਸੀਂ ਇਕੱਠ ਦੇਖ ਕੇ ਤੁਹਾਨੂੰ ਆਪ ਨੂੰ ਪਤਾ ਲੱਗ ਹੀ ਗਿਆ ਹੋਣਾ, ਹੈ ਨਾ। ਇਹ ਮੈਂ ਤਾਂ ਇਸ ਨੂੰ ਇੱਕ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਸਮਝਦਾ। ਠੀਕ ਹੈ ਬਾਈ, ਜਿਹੜੇ ਨੌਜਵਾਨ, ਜਿਹੜੇ ਬਜ਼ੁਰਗ ਇੱਥੇ ਆਏ ਆ, ਉਹਨਾਂ ਦੇ ਬਾਈ ਅੰਦਰੋਂ ਜ਼ਮੀਰ ਜਾਗੇ ਆ। ਅੱਜ ਇੱਥੇ ਜਿਹਦੀਆਂ ਜ਼ਮੀਰਾਂ ਜਾਗੀਆਂ ਹੋਈਆਂ ਉਹ ਲੋਕ ਪਹੁੰਚੇ ਆ। ਸਾਰਿਆਂ ਨੂੰ ਪਤਾ ਕਿ ਕੀ ਹਾਲਤ ਆ ਪੰਜਾਬ ਦੀ, ਨਸ਼ੇ ਨਾਲ ਕੀ ਹਾਲਾਤ ਹੋ ਚੁੱਕੇ ਆ। ਸਾਰਿਆਂ ਨੂੰ ਪਤਾ। ਜਿਹੜੇ ਬੰਦੇ ਇੱਥੇ ਪਹੁੰਚੇ ਆ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਾਈ। ਬਈ, ਜੇ ਹਾਲਾਤਾਂ ਦੀ ਗੱਲ ਕਰੀ ਜਾਵੇ, ਪ੍ਰਵਿੰਦਰ ਸਿੰਘ ਝੋਟੇ ਵਰਗੇ ਨੌਜਵਾਨ ਤੇ ਪਰਚਾ ਦਰਜ ਕਰ ਦਿੱਤਾ ਗਿਆ, ਜਿਹੜਾ ਨਸ਼ਿਆਂ ਦੇ ਖਿਲਾਫ ਬੋਲਦਾ ਸੀ, ਪਰ ਸਰਕਾਰ ਕਹਿੰਦੀ ਅਸੀਂ ਨਸ਼ਿਆਂ ਨੂੰ ਨੱਥ ਪਾ ਰਹੇ ਹਾਂ, ਠੱਲ ਪਾ ਰਹੇ ਹਾਂ। ਬਾਈ ਜੀ, ਕੋਈ ਇੱਥੇ ਠੱਲ ਨਹੀਂ ਪੈ ਰਹੀ। ਪਹਿਲਾਂ ਆਪਾਂ ਅਕਾਲੀਆਂ ਨੂੰ ਮਾੜਾ ਕਹਿੰਦੇ ਰਹੇ ਕਿ ਉਹ ਚਿੱਟਾ ਲੈ ਕੇ ਆਏ, ਉਸ ਤੋਂ ਬਾਅਦ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ। ਠੀਕ ਹੈ ਜੀ, ਆਪਾਂ ਉਹਨਾਂ ਨੂੰ ਵੀ ਥੱਲੇ ਲਾਇਆ। ਉਹਨਾਂ ਦੋਨੇ ਪਾਰਟੀਆਂ ਨੂੰ ਥੱਲੇ ਲਾ ਕੇ ਆਪਾਂ ਇੱਕ ਤੀਜੀ ਪਾਰਟੀ ਚੁਣੀ ਸੀ ਬਾਈ। ਉਹਦਾ ਆਪਾਂ ਨੂੰ ਆਪਾਂ ਦੇਖ ਹੀ ਰਹੇ ਹਾਂ ਅੱਜ ਵੀ ਆਪਾਂ ਨੂੰ ਕਿੰਨਾ ਕੁ ਉਹਨਾਂ ਦਾ ਰਿਜ਼ਲਟ ਮਿਲਿਆ। ਪਿਛਲੇ 10 ਸਾਲਾਂ ਦੇ ਵਿੱਚ ਅਸੀਂ ਚਿੱਟਾ ਨਹੀਂ ਦੇਖਿਆ ਸੀ। ਜਿਹੜਾ ਆਹ ਸਾਲ 2 ਸਾਲ ਦੇ ਵਿੱਚ ਛੋਟਾ ਜਿਹਾ ਬੱਚਾ ਫੜ ਲਓ ਜਿੱਤੇ ਤੁਹਾਨੂੰ ਇਹ ਲੱਗਦਾ ਕਿ ਹਾਂ ਇਹ ਚਿੱਟਾ ਪੀਂਦਾ ਹੈ, ਉਹਦੀ ਜੇਬ 'ਚੋਂ ਬਾਈ ਜੀ ਪੂੜੀ ਨਾ ਨਿਕਲੇ, ਆਪਾਂ ਮੇਰੇ ਸਿਰ 'ਚ 20 ਛਿੱਤਰ ਮਾਰਿਓ।
ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਜਵਾਨੀ ਲਗਾਤਾਰ ਪ੍ਰਵਾਸ ਕਰ ਰਹੀ ਆ, ਪਰ ਫਿਰ ਪੰਜਾਬ ਦੇ ਵਿੱਚ ਐਡੇ ਵੱਡੇ ਇਕੱਠ ਹੋ ਰਹੇ ਨੇ, ਪੰਜਾਬ ਦੇ ਲੋਕ ਫਿਰ ਸਮਝਾ ਰਹੇ ਨੇ, ਪਰ ਪੰਜਾਬ ਦੀ ਜਵਾਨੀ ਸਮਝਣ ਨੂੰ ਤਿਆਰ ਨਹੀਂ। ਬਾਈ ਜੀ ਪੰਜਾਬ ਦੀ ਜਵਾਨੀ ਨੂੰ ਲਾ ਹੀ ਇਸ ਪਾਸੇ ਰੱਖਿਆ। ਸਾਡੇ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਸਰਕਾਰਾਂ ਕੋਲ। ਜੇ ਬਾਈ ਜੀ ਚਿੱਟਾ ਖਤਮ ਹੋ ਗਿਆ ਤੇ ਬਾਈ ਸਰਕਾਰਾਂ ਕੋਲ ਇੱਕ ਮੁੱਦਾ ਹੈ ਹੀ ਨਹੀਂ ਕੋਈ। ਉਹ ਵੋਟਾਂ ਆਪਾਂ ਤੋਂ ਕਿਹਦੇ ਨਾਮ ਤੇ ਲੈਣਗੇ ਬਾਈ? ਪਾਣੀਆਂ ਦੇ ਨਾਮ ਤੇ ਲੈਣਗੇ, ਸਾਨੂੰ ਚੰਗੇ ਫਸਲਾਂ ਦੇ ਰੇਟ ਦਿਵਾਉਣ ਦੇ ਨਾਮ ਤੇ ਲੈਣਗੇ। ਬਾਈ ਜੀ ਇਹਨਾਂ ਕੋਲ ਮੁੱਦਾ ਹੀ ਇੱਕ ਹੈ ਨਾ। ਇਹਨਾਂ ਕੋਲ ਇਹ ਮੁੱਦਾ ਹੀ ਤੁਹਾਨੂੰ ਚੰਗੇ ਐਜੂਕੇਸ਼ਨ ਦੇਵਾਂਗੇ, ਚੰਗੇ ਸਕੂਲ ਦੇਵਾਂਗੇ, ਚੰਗੇ ਮੈਡੀਕਲ ਕਾਲਜ ਦੇਵਾਂਗੇ। ਆ ਮਾਨਸਾ ਏਰੀਆ ਜਿੱਥੇ ਆਪਾਂ ਖੜੇ ਆ, ਤੁਸੀਂ ਇਹਦੇ ਵਿੱਚ ਬਾਈ ਜੀ ਇੱਕ ਵੀ ਕੋਈ ਮੈਡੀਕਲ ਕਾਲਜ ਨਹੀਂ, ਇੱਕ ਵੀ ਮੈਡੀਕਲ ਕਾਲਜ ਨਹੀਂ ਹੈਗਾ, ਠੀਕ ਹੈ। ਕੋਈ ਚੰਗਾ ਹਸਪਤਾਲ ਨਹੀਂ ਹੈਗਾ, ਕੋਈ ਚੰਗਾ ਵਧੀਆ ਕੋਈ ਯੂਨੀਵਰਸਿਟੀ ਨਹੀਂ ਜਿੱਥੇ ਬੱਚੇ ਪੜ੍ਹ ਸਕਦੇ ਹੋਣ। ਬਸ ਇੱਕੋ ਹੀ ਮੁੱਦਾ ਬਾਈ ਜੀ ਇੱਥੇ, ਇਹ ਅਸੀਂ ਨਸ਼ਾ ਖਤਮ ਕਰ ਦਿਆਂਗੇ। ਉਹ ਅੱਜ ਤੱਕ ਨਾ ਹੋਇਆ ਤੇ ਨਾ ਇਹਨਾਂ ਤੋਂ ਬਾਈ ਹੋਣਾ। ਜਿਹੜੇ ਨੌਜਵਾਨ ਕੋਈ ਇਸ ਨਸ਼ੇ ਨੂੰ ਖਤਮ ਕਰਨ ਦੇ ਲਈ ਪਹਿਲ ਕਦਮੀ ਕਰਦੇ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ। ਭਗਵੰਤ ਮਾਨ ਦੀ ਤਸਵੀਰ ਲੱਗੀ ਆ। 10 ਜੂਨ ਨੂੰ ਕਿਹਾ ਗਿਆ ਕਿ ਮਾਨਸਾ ਦੇ ਵਿੱਚ ਅਸੀਂ ਪੰਜਾਬ ਸਰਕਾਰ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦੇਵੇਗੀ, ਵਚਨਬੰਦ ਹੋਏਗੀ। ਇਹ ਕੀ ਸੁਵਿਧਾਵਾਂ ਦੇ ਕੇ ਗਈ ਹੈ ਜਿਹੜੀ 10 ਜੂਨ ਨੂੰ ਭਗਵੰਤ ਮਾਨ ਦੀ ਤਸਵੀਰ ਦੇ ਉੱਪਰ ਇੰਨਾ ਕੁਝ ਲਿਖਿਆ ਗਿਆ? ਇਹ ਇੱਥੋਂ ਲੱਗ ਜਾਓ, ਸਾਰੇ ਬਾਜ਼ਾਰ ਦਾ ਘੇੜਾ ਮਾਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਇਕੱਲੇ ਬੋਰਡਾਂ ਤੋਂ ਬਿਨਾਂ ਕੀ ਦੇ ਕੇ ਗਏ ਆ। ਪੂਰੇ ਮਾਨਸਾ ਜ਼ਿਲ੍ਹੇ ਨੂੰ ਪੂਰੀ ਹੋਲਡਿੰਗ ਨਾਲ ਭਰਿਆ ਹੋਇਆ, ਪੂਰੇ ਮਾਨਸਾ ਜ਼ਿਲ੍ਹੇ ਨੂੰ ਹੋਲਡਿੰਗ ਦੇ ਨਾਲ ਭਰਿਆ ਹੋਇਆ। ਇੱਥੇ ਜਿਹੜੇ ਇੱਕ ਦੋ ਨੌਜਵਾਨ ਝੋਟਾ ਵੀ ਆਇਆ ਸੀ ਗੱਲ ਕਰਨ ਦੇ ਲਈ, ਉਹਨੂੰ ਵੀ ਭਗਵੰਤ ਮਾਨ ਨੂੰ ਨਹੀਂ ਮਿਲਣ ਦਿੱਤਾ ਗਿਆ। ਜਿਹੜੇ ਕੋਈ ਨੌਜਵਾਨ ਇਸ ਤਰ੍ਹਾਂ ਦੀ ਗੱਲ ਕਰਨ ਆਉਂਦੇ ਆ ਬਾਈ ਜੀ, ਉਹਨਾਂ ਨੂੰ ਤਾਂ ਕੜਮ ਚੌਧਰੀ ਮੂਰੇ ਉਹ ਲੱਗਣ ਹੀ ਦਿੰਦੇ ਲਵੇ। ਬਾਕੀ ਆ ਤੁਸੀਂ ਦੇਖ ਲਓ, ਤੁਹਾਨੂੰ ਪਤਾ ਲੱਗ ਗਿਆ ਵਿਕਾਸ ਹੋਇਆ, ਤੁਹਾਨੂੰ ਦਿਖ ਹੀ ਰਿਹਾ ਹੋਊਗਾ ਪੂਰੀ ਸੜਕ ਦੇ ਉੱਪਰ। ਤੁਸੀਂ ਉਧਰੋਂ ਅੱਗੇੋਂ ਆਏ ਹੋਵੋਗੇ ਵੀ ਜਿੰਨੀ ਹੋਲਡਿੰਗ ਤੇ ਖਰਚਾ ਹੋ ਰਿਹਾ, ਮੈਂ ਕਹਿੰਦਾ ਉਹਨੇ ਦਾ ਹੜ੍ਹ ਪੀੜਤਾਂ ਨੂੰ ਦਿੱਤੇ ਹੁੰਦੇ ਬਾਈ, ਅੱਜ ਨੂੰ ਸਾਰੇ ਬੰਦ ਹੋ ਜਾਣੇ ਸੀ। ਪਰ ਉਹ ਤਾਂ ਕਹਿੰਦੇ ਅਸੀਂ ਕਰ ਰਹੇ ਹਾਂ, ਕਹਿੰਦੇ ਸਾਡੀ ਸਰਕਾਰ ਕਹਿੰਦੇ ਬਹੁਤ ਕੁਝ ਕਰ ਰਹੀ ਆ। ਘੱਗਰ ਕਹਿੰਦੇ ਇਸ ਵਾਰ ਨਹੀਂ ਚੜ ਕੇ ਆਊਗਾ, ਭਗਵੰਤ ਮਾਨ ਦੀਆਂ ਸਪੀਚਾਂ ਸੀ। ਆਹ ਤੁਸੀਂ ਦੇਖ ਲਓ ਬਾਈ ਕੀ ਹਾਲ ਹੋਇਆ ਪਿਆ। ਜਦੋਂ ਸਰਕਾਰ ਹੀ ਲੋਕਾਂ ਦੀ ਮੰਗਤੀ ਹੋ ਜੇ ਬਾਈ, ਉਹ ਸਰਕਾਰ ਤੋਂ ਆਪਾਂ ਆਸ ਕੀ ਰੱਖ ਸਕਦੇ ਹਾਂ? ਜਦੋਂ ਸਰਕਾਰ ਹੀ ਲੋਕਾਂ ਨੂੰ ਕਹਿ ਰਹੀ ਹੈ ਕਿ ਇੱਥੇ ਵੱਧ ਤੋਂ ਵੱਧ ਮਦਦ ਲਈ ਪਹੁੰਚੋ, ਇਹ ਕੰਮ ਬਾਈ ਜੀ ਲੋਕਾਂ ਦਾ ਹੁੰਦਾ ਸਰਕਾਰ ਤੋਂ ਮੰਗਣਾ, ਨਾ ਕਿ ਸਰਕਾਰ ਦਾ ਕੰਮ ਇਹ ਹੁੰਦਾ ਕਿ ਉਹ ਲੋਕਾਂ ਤੋਂ ਮਦਦ ਮੰਗੇ। ਬਾਈ ਜੀ ਲੋਕਾਂ ਨੇ ਤਾਂ ਆਪਣੀ ਬਾਹ ਲਾ ਹੀ ਰੱਖੀ ਹੈ। ਤੁਸੀਂ ਪਿਛਲੇ 1 ਮਹੀਨੇ ਉਹ ਦੇਖ ਰਹੇ ਹੋ, ਜਿਹਦਾ ਜਿੰਨਾ ਬਲ ਪੈਂਦਾ ਹੈ, ਰੋਟੀ ਦਾ, ਪਾਣੀ ਦਾ, ਲੰਗਰ ਦਾ, ਖਾਲੀ ਗੱਟਿਆਂ ਦਾ, ਟਰੈਕਟਰਾਂ ਦਾ, ਜਿੰਨਾ ਵੀ ਜਿਹਦਾ ਬਲ ਪੈਂਦਾ ਬਾਈ ਹਰ ਇੱਕ ਬੰਦਾ ਉਨਾ ਜ਼ੋਰ ਲਾ ਰਿਹਾ ਆਪਦਾ। ਪਰ ਸਰਕਾਰ ਕੀ ਕਰ ਰਹੀ ਆ? ਸਵਾਲ ਤਾਂ ਇੱਥੇ ਇਹ ਬਣਦਾ। ਤਾਂ ਅਸੀਂ ਬਾਈ ਦੇ ਨਾਲ ਗੱਲ ਕੀਤੀ ਆ। ਬਾਈ ਹੋਰੇ ਉਹ ਸਨ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਨਸ਼ਾ ਬੰਦ ਕਰਨ ਦੀ ਗੱਲ ਕੀਤੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਅੱਜ ਸਾਂਝੀਆਂ ਕਰਾਂਗੇ, ਕਿਉਂਕਿ ਅਸੀਂ ਖੁਦ ਵੀ ਮਾਫੀ ਚਾਹਾਂਗੇ, ਥੋੜ੍ਹਾ ਜਿਹਾ ਲੇਟ ਹੋ ਗਿਆ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਨੂੰ, ਪਰ ਇਹ ਤਸਵੀਰਾਂ ਜਿੰਨੀਆਂ ਕੁ ਹੋ ਸਕੀਆਂ ਉਨੀ ਕੁ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਕਚਹਿਰੀਆਂ ਦੇ ਵਿੱਚ ਜਿਹੜਾ ਕਿ ਇੱਕ ਪ੍ਰਦਰਸ਼ਨ ਹੋ ਰਿਹਾ, ਇੱਕ ਪ੍ਰੋਟੈਸਟ ਹੋ ਰਿਹਾ ਕਚਹਿਰੀਆਂ ਦੇ ਲਾਗੇ, ਤਾਂ ਉਹ ਤਸਵੀਰਾਂ ਨੇ, ਉੱਥੋਂ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਜ਼ਰੀਏ ਕੀ ਕੁਝ ਸਾਹਮਣੇ ਆਉਂਦਾ ਤਾਂ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆ ਜਿਹੜਾ ਕਿ ਉਹ ਵੀ ਖੜਾ ਹੋਇਆ, ਪਰ ਨੌਜਵਾਨੀ ਇੱਥੇ ਵੱਧ ਚੜ ਕੇ ਜਿਹੜੀ ਕਿ ਪਹੁੰਚ ਰਹੀ ਆ। ਚੱਲਦੇ ਰਹੋ ਮਾੜਾ ਵਕੀਲ ਸਾਹਿਬ, ਐਡਵੋਕੇਟ ਸਾਹਿਬ ਕਹਿੰਦੇ ਅਸੀਂ ਵੀ ਕੁਝ ਬੋਲਣਾ, ਕਿਉਂਕਿ ਭੀੜ ਬੜੀ ਹੋ ਜਾਣੀ ਆ। ਤੁਸੀਂ ਗੱਡੀ ਲਾ ਕੇ ਆ ਜਾਓ, ਆਪਾਂ ਕਰ ਲੈਂਦੇ ਅੰਦਰ ਗੱਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਾਫੀ ਕੁਝ ਜਿਹੜਾ ਕਿ ਸਾਹਮਣੇ ਬਿਆਨ ਹੋਣਾ, ਕਿਉਂਕਿ ਅੱਜ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਇੱਕੋ ਇੱਕ ਮੁੱਦਾ ਜਿਹੜਾ ਕਿ ਨਸ਼ੇ ਦਾ। ਕੋਈ ਵੀ ਸਰਕਾਰ ਹੋਵੇ, ਹਰ ਇੱਕ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਅਬੋਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆ ਜਾਓ ਨੌਜਵਾਨ ਆ, ਤਾਂ ਅਸੀਂ ਆਮ ਲੋਕਾਂ ਦੀ ਵੀ ਗੱਲ ਸੁਣਨੀ ਆ। ਅਸੀਂ ਕੋਈ ਵੱਡੇ ਚਿਹਰਿਆਂ ਨੂੰ ਨਹੀਂ ਫੜਨਾ। ਅੱਜ ਕਿੱਥੋਂ ਆਏ ਹੋ, ਕਿਹੜਾ ਇਲਾਕਾ ਪੈ ਜਾਂਦਾ, ਕਿੰਨਾ ਕੁ ਨਸ਼ਾ ਗਾ ਇਲਾਕੇ ਦੇ ਵਿੱਚ? ਆਪਾਂ ਜੀ ਫਤਿਹਗੜ੍ਹ ਸਾਹਿਬ ਤੋਂ ਆਏ ਜੀ। ਹਾਂਜੀ, ਤੇ ਅੱਜ ਕੱਲ੍ਹ ਦੇਖੋ ਜੀ ਹੁਣ ਚਿੱਟਾ ਸ਼ਰੇਆਮ ਵਿਕ ਰਿਹਾ ਜੀ। ਜਿਹੜਾ ਚਿੱਟਾ ਦੇਖ ਲਓ ਵੀ ਉਹ ਵੀ ਹੁਣ ਪਿੰਡਾਂ 'ਚ ਵੀ ਪਹਿਲਾਂ 10 ਘਰ ਵੇਚਦੇ ਸੀ, ਹੁਣ 15 ਘਰ ਵੇਚਣ ਲੱਗ ਗਏ ਜੀ, ਦੇਖ ਲਓ। ਹਾਂਜੀ, ਕਿੰਨਾ ਕੁ ਨਸ਼ਾ ਕਿੰਨਾ ਕੁ ਹੈਗਾ, ਜਿਹੜਾ ਨੌਜਵਾਨ ਕਿੰਨੇ ਕੁ ਜਿਹੜੇ ਕਿ ਓਵਰਡੋਜ਼ ਦੇ ਨਾਲ ਮਰ ਰਹੇ ਨੇ? ਓਵਰਡੋਜ਼ ਨਾਲ ਜੀ ਬਹੁਤ ਲੋਕ ਮਰ ਰਹੇ ਨੇ। ਦੇਖੋ ਜੀ ਪੰਜਾਬ ਵਿੱਚ ਜਿਹੜੀ ਦਿੱਲੀ ਹੈ, ਦਿੱਲੀ ਪੰਜਾਬ ਤੇ ਪੰਜਾਬ ਨੂੰ ਦੱਬਣ ਨੂੰ ਫਿਰਦੀ ਹੈ। ਮਤਲਬ ਵੀ ਜਿਹੜੀ ਦਿੱਲੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਤੇ ਉਹਨਾਂ ਨੇ ਕਬਜ਼ਾ ਕਰ ਲੈਣਾ ਮੈਨੂੰ ਲੱਗਦਾ ਹੈ ਜੀ। ਬਿਲਕੁਲ, ਤਾਂ
ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹੋਰ ਅੱਗੇ ਚੱਲ ਕੇ ਸਾਂਝੀਆਂ ਕਰਦੇ ਹਾਂ, ਕਿਉਂਕਿ ਆਮ ਲੋਕਾਂ ਦੀ ਆਵਾਜ਼ ਹੈ ਜਿਹੜੀ ਕਿ ਉਹ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਆਮ ਲੋਕਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਕੁਝ ਆ ਜਿਹੜਾ ਕਿ ਉਹ ਸਾਹਮਣੇ ਆ ਰਿਹਾ। ਨਾ ਅਸੀਂ ਲਗਾਤਾਰ ਕੋਸ਼ਿਸ਼ ਆ ਕਿ ਉਹਨਾਂ ਲੋਕਾਂ ਦੇ ਨਾਲ ਗੱਲ ਕੀਤੀ ਜਾਵੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਜਿਹੜੇ ਲੋਕ ਨੌਜਵਾਨ ਜਿਹੜੇ ਕਿ ਇੱਥੇ ਗੱਲ ਕਰ ਰਹੇ ਨੇ। ਤਾਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਛ ਹੈ ਜਿਹੜਾ ਕਿ ਅਜਿਹਾ ਬਿਆਨ ਹੋਣਾ। ਸੁਖੀ ਤਸਵੀਰ ਦਿਖਾ ਦੇ, ਸਾਰੇ ਪੰਡਾਲ ਦੀ ਤਸਵੀਰ ਦਿਖਾ ਦੇ। ਤਾਂ ਦਰਸ਼ਨਪਾਲ ਜੀ ਇੱਧਰ ਨੂੰ ਆਜੋ ਮਾੜਾ ਜਿਹਾ ਆਪਾਂ ਗੱਲ ਕਰ ਲਈਏ। ਤਾਂ ਸਾਡੇ ਨਾਲ ਕਿਸਾਨ ਆਗੂ ਦਰਸ਼ਨਪਾਲ ਜੀ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਧੰਨਵਾਦ ਜੀ, ਧੰਨਵਾਦ। ਇੱਥੇ ਇਕੱਠ ਹੋਇਆ, ਇਕੱਠ ਦੇ ਵਿੱਚ ਕਾਫੀ ਕੁਝ ਸਾਹਮਣੇ ਆਇਆ। ਨੌਜਵਾਨ ਤੇ ਪਰਚਾ ਹੋ ਜਾਂਦਾ, ਲਗਾਤਾਰ ਧੱਕਾ ਕੀਤਾ ਜਾਂਦਾ। ਨੌਜਵਾਨ ਕਹਿੰਦਾ ਮੈਂ ਨਸ਼ਾ ਨਹੀਂ ਵਿਕਣ ਦੇਣਾ, ਪਰ ਫਿਰ ਵੀ ਨੌਜਵਾਨ ਨੂੰ ਡੋਪ ਟੈਸਟ ਦੇ ਵਿੱਚ ਸਾਹਮਣੇ ਲਿਆਂਦਾ ਜਾਂਦਾ। ਨਹੀਂ ਦੇਖੋ, ਡੋਪ ਟੈਸਟ ਕਿਹਨੇ ਕੀਤਾ ਹੈ, ਕਿਉਂ ਕਰਾਇਆ, ਉਹਦੇ ਪਿੱਛੇ ਮਨਸ਼ਾ ਹੀ ਗਲਤ ਹੈ। ਡੋਪ ਟੈਸਟ ਕਿਉਂ ਕਰਾਇਆ ਗਿਆ ਉਹਦਾ? ਜਿਹੜਾ ਨਸ਼ਾ ਐਕਚੁਅਲੀ ਨਸ਼ਿਆਂ ਦਾ ਵਪਾਰ ਐਡਾ ਬਲਕਿ ਵਿਸ਼ਾਲ ਹੈ, ਐਡਾ ਵੱਡਾ ਮਾਫੀਆ ਇਹ ਲੈ ਕੇ ਅਮਰੀਕਾ ਤੋਂ ਪੂਰੇ ਗਲੋਬ ਦੇ ਵਿੱਚ ਇਹਦਾ ਮਾਫੀਆ ਬਣਿਆ ਹੋਇਆ। ਮੈਕਸੀਕੋ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਕੋਲੰਬੀਆ ਹੋ ਗਿਆ, ਹਰ ਜਗ੍ਹਾ ਦੇ ਉੱਤੇ ਪੈਦਾਵਾਰ ਵੀ ਹੁੰਦੀ ਹੈ, ਉਹਨੂੰ ਰਿਫਾਈਨ ਕਰਕੇ ਡਿਫਰੈਂਟ ਜਿਹੜੇ ਨਸ਼ੇ ਤਿਆਰ ਕੀਤੇ ਜਾਂਦੇ ਨੇ। ਨੰਬਰ 1। ਨੰਬਰ 2, ਬਹੁਤ ਸਾਰੇ ਸਿੰਥੈਟਿਕ ਡਰੱਗਸ ਨੇ, ਜਿਨ੍ਹਾਂ ਜਿਹੜੇ ਸਿੰਥੈਟਿਕ ਡਰੱਗਸ ਨੇ ਉਹ ਮੋਰਫਿਨ ਟਾਈਪ, ਕੋਡੀਨ ਟਾਈਪ, ਡੀਆਕਸੀ ਪੌਕਸੀਫੀਨ ਵਗੈਰਾ, ਉਹ ਸਾਰੇ ਨੇ ਜਿਹੜੇ ਖੁੱਲ੍ਹੇਆਮ ਵਿਕ ਰਹੇ ਨੇ, ਬਲਕਿ ਬੈਨ ਹੋਣ ਦੇ ਬਾਵਜੂਦ ਵੀ ਨਹੀਂ ਵੇਚਣੇ। ਬਹੁਤ ਸਾਰੀਆਂ ਦੁਕਾਨਾਂ ਐਸੀਆਂ ਨੇ ਜਿਨ੍ਹਾਂ ਦੇ ਉੱਤੇ ਵੇਚੇ ਜਾਂਦੇ ਨੇ। ਲੋਕ ਨੇ ਜਿਹੜੇ ਉਹ ਕੁਦਰਤੀ ਨਸ਼ੇ ਜਦੋਂ ਨਹੀਂ ਮਿਲਦੇ ਤਾਂ ਉਹਦੀ ਪ੍ਰਸੰਗ ਦੇ ਵਿੱਚ ਉਹ ਫਿਰ ਸਿੰਥੈਟਿਕ ਖਰੀਦਣੇ ਸ਼ੁਰੂ ਕਰ ਦਿੰਦੇ ਨੇ। ਅਤੇ ਸਿੰਥੈਟਿਕ ਨਸ਼ਿਆਂ ਦੇ ਇੱਕ ਤਾਂ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ, ਮਹਿੰਗੇ ਬਹੁਤ ਨੇ, ਲੁੱਟ ਬਹੁਤ ਹੁੰਦੀ ਹੈ, ਅਤੇ ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਲੋਕ ਨੇ ਜਿਹੜੇ ਮਤਲਬ ਕਿ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ, ਫਾਈਨੈਂਸ਼ੀਅਲੀ ਲੋਕਾਂ ਦਾ ਕਚੁੰਬਰ ਨਿਕਲ ਜਾਂਦਾ। ਇਸ ਕਰਕੇ ਇਹ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਉਹਨਾਂ ਸਿੰਥੈਟਿਕ ਨਸ਼ੇ ਵੇਚਣ ਵਾਲੇ ਲੋਕਾਂ ਦੇ ਵਿਰੁੱਧ ਇੱਕ ਮੁਹਿੰਮ ਸੀ। ਉਸ ਮੁਹਿੰਮ ਦੇ ਵਿੱਚ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਨਾ ਮੈਂ ਜਾਣਦਾ ਕਿ ਜਿੰਨੇ ਦੁੱਧ ਵਾਲੇ ਡੈਰੀਆਂ ਵਾਲੇ ਨੇ ਉਹਨਾਂ ਤੋਂ ਵੀ ਮਹੀਨਾ ਜਾਂਦਾ, ਜਿੰਨੇ ਕਮਿਸ਼ਨ ਨੇ ਉਹਨਾਂ ਕੋਲੋਂ ਵੀ ਮਹੀਨਾ ਜਾਂਦਾ, ਜਿੰਨੇ ਕੋਈ ਵੀ ਇਸ ਕਿਸਮ ਦੇ ਪ੍ਰੋਡਕਸ਼ਨ ਜਾਂ ਵੇਚਣ ਵਾਲੇ ਨੇ ਮਹੀਨਾ ਇਕੱਠਾ ਕਰਦੇ ਨੇ ਏਜੰਟ ਨੇ ਜਿਹੜੇ। ਪ੍ਰਸ਼ਾਸਨ ਕਹਿੰਦਾ ਇੱਕ ਮੈਡੀਕਲ ਵਾਲੇ ਦੀ ਮਾਨਹਾਨੀ ਹੋ ਗਈ ਆ, ਇਸ ਕਰਕੇ ਇਹਦੇ ਤੇ ਪਰਚਾ ਦਰਜ ਕੀਤਾ। ਮੈਡੀਕਲ ਵਾਲੇ ਤੋਂ ਹਫ਼ਤਾ ਮੰਗਦਾ ਸੀ, ਇਸ ਕਰਕੇ ਪ੍ਰਵਿੰਦਰ ਸਿੰਘ ਝੋਟੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਨਹੀਂ ਦੇਖੋ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਇਹ ਇੱਕ ਇਸ ਕਿਸਮ ਦਾ ਸਿਸਟਮ ਹੈ ਜਿਹਦੇ ਵਿੱਚ ਗਲਤ ਕੰਮ ਹੈ ਜਿਹੜਾ ਉਹ ਰਾਜ ਸੱਤਾ ਖੁਦ ਕਰਾਉਂਦੀ ਹੈ। ਰਾਜ ਸੱਤਾ ਦੇ ਜਿਹੜੇ ਬਿਊਰੋਕਰੇਟ ਨੇ, ਉਹਨਾਂ ਦੇ ਟੈਕਨੋਕਰੇਟ ਨੇ। ਮੈਂ ਤੁਹਾਨੂੰ ਮੈਂ ਸਿਹਤ ਮਹਿਕਮੇ ਨਾਲ ਜੁੜਿਆ ਰਿਹਾ। ਸਿਹਤ ਮਹਿਕਮੇ ਦਾ ਤੁਸੀਂ ਕਦੇ ਐਨਾਲਿਸਿਸ ਕਰ ਲਿਓ, ਜਿਹੜੇ ਵੀ ਡਿਸਟ੍ਰਿਕਟ ਲੈਵਲ ਦੇ ਅਫਸਰ ਨੇ, DHO ਨੇ, ਡਿਸਟ੍ਰਿਕਟ ਫੈਮਿਲੀ ਪਲੈਨਿੰਗ ਆਫਿਸਰ ਨੇ, DIOs ਵਗੈਰਾ ਨੇ, ਸਾਰੇ ਜਿਹੜੇ ਨੇ ਮਹੀਨਾ ਦੁਕਾਨਦਾਰਾਂ ਤੋਂ ਲੈਂਦੇ ਨੇ। ਕੁਆਲਿਟੀ ਕੰਟਰੋਲ ਬਿਲਕੁਲ ਨਹੀਂ ਕਰਦੇ, ਉਹ ਕੁਆਲਿਟੀ ਦੇਖਦੇ ਨਹੀਂ। ਸਿਮਿਲਰਲੀ ਇਹ ਜਿਹੜੇ ਕਮਿਸ਼ਨ ਨੇ, ਡਰੱਗ ਇੰਸਪੈਕਟਰ ਨੇ, ਜਿਹੜੇ ਸਰਕਾਰੀ ਅਫਸਰ ਨੇ ਜ਼ਿਲ੍ਹਿਆਂ ਦੇ, ਉਹ ਮਹੀਨਾ ਲੈ ਕੇ ਇਹਨਾਂ ਨੂੰ ਸ਼ਰੇਆਮ 2 ਨੰਬਰ ਦਾ ਕੰਮ ਕਰਨ ਦਾ ਜਿਹੜਾ ਸਮਾਂ ਦਿੰਦੇ ਨੇ, ਇਹ ਵੇਚਦੇ ਨੇ ਅਤੇ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਬਰਬਾਦ ਹੁੰਦੀ ਹੈ। ਇਸ ਲਈ ਇਹ ਲੋਕਾਂ ਵੱਲੋਂ ਲੜਿਆ ਜਾ ਰਿਹਾ ਅੰਦੋਲਨ ਇਹੀ ਇੱਕ ਸਮੇਂ ਦੇਸ਼ 'ਚ ਜਿਹੜੀ ਇੱਕ ਤਰ੍ਹਾਂ ਦੀ ਕਹਿ ਲਓ ਕਿ ਲੋਕਾਂ ਦੇ ਵਿੱਚ ਇੱਕ ਚੇਤਨਤਾ ਪੈਦਾ ਕਰੂਗਾ। ਲੜਾਈ, ਜਨਤਾ ਦੀ ਲੜਾਈ ਜਦੋਂ ਬਣ ਜਾਂਦੀ ਹੈ ਕੋਈ, ਉਦੋਂ ਸਮਾਜ ਅਤੇ ਸਰਕਾਰ ਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਬਦਲਣਾ ਪੈਂਦਾ। ਜੋ ਨਸ਼ਿਆਂ ਦੀ ਲੜਾਈ ਅੱਜ ਮੈਂ ਇੱਥੇ ਵੀ ਕਹਿਣਾ ਚਾਹੁੰਦਾ ਵੀ ਇਕੱਲੀ ਮਾਨਸਾ ਦੀ ਨਹੀਂ, ਇਹ ਮਾਨਸਾ ਵਾਲਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹਨੂੰ ਮੁੱਦੇ ਨੂੰ ਚੱਕਿਆ, ਲੇਕਿਨ ਇਹ ਇਸ਼ੂ ਪੰਜਾਬ ਦੇ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਸਾਂਝਾ ਮਸਲਾ ਬਣਾ ਕੇ ਇਹਦੇ ਤੇ ਚਰਚਾ ਹੋਣੀ ਚਾਹੀਏ। ਸਰਕਾਰ ਬੈਠ ਕੇ ਲੋਕਾਂ ਦੇ ਨੁਮਾਇੰਦਿਆਂ ਨਾਲ ਗੱਲ ਕਰੇ ਔਰ ਅਸੀਂ ਹੱਲ ਸੁਝਾਵਾਂਗੇ ਕਿ ਇਹਦੇ ਹੱਲ ਕੀ ਨੇ। ਡਾਕਟਰ ਸਾਹਿਬ, ਤੁਹਾਡੇ ਉੱਪਰ ਬੜੇ ਸਵਾਲ ਉੱਠਦੇ ਨੇ। ਕਹਿੰਦੇ ਕਿ ਕਿਸਾਨ ਜਥੇਬੰਦੀਆਂ ਹਰੇਕ ਜਗ੍ਹਾ ਤੇ ਪਹੁੰਚ ਜਾਂਦੀਆਂ ਨੇ। ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਵੀ ਪਿਛਲੀ ਦਿਨਾਂ ਦੇ ਦੌਰਾਨ ਇੱਕ ਬਿਆਨ ਦਿੱਤਾ ਸੀ, ਕਹਿੰਦੇ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਹੈ ਕਹਿੰਦਾ ਇਹਨਾਂ ਕੋਲ ਧਰਨਾ ਲਾਉਣ ਦੀ। ਅੱਜ ਕੀ ਵਜ੍ਹਾ ਗਈ ਕਿ ਜਗ੍ਹਾ ਗਈ ਆ? ਜੇ ਇਹ ਵਜ੍ਹਾ ਵੀ ਠੀਕ ਹੈ, ਜਗ੍ਹਾ ਵੀ ਠੀਕ ਹੈ। ਦੇਖੋ, ਅਸੀਂ ਕਿਸਾਨਾਂ ਦੇ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਇੱਕ ਆਪਣੀ ਥਾਂ ਬਣਾਈ ਹੈ ਸਮਾਜ ਦੇ ਅੰਦਰ। ਅੱਜ ਲੋਕ ਵੀ, ਬਾਕੀ ਜਥੇਬੰਦੀਆਂ ਵੀ, ਬਾਕੀ ਤਬਕੇ ਵੀ ਕਿਸਾਨ ਜਥੇਬੰਦੀਆਂ ਤੋਂ ਕੁਛ ਆਸ ਕਰਦੇ। ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਫਰਜ਼ ਪੂਰਾ ਕਰ ਰਹੀਆਂ ਨੇ। ਇਹ ਜਗ੍ਹਾ ਤੇ ਵਜ੍ਹਾ ਵਾਲਾ ਜਿਹੜਾ ਦੋਸ਼ ਬਿਲਕੁਲ ਗਲਤ ਹੈ। ਇਹ ਕਿਸਾਨ ਜਥੇਬੰਦੀਆਂ ਅਗਰ ਗਲਤ ਜਗ੍ਹਾ ਚੁਣ ਕੇ
ਬਿਨਾਂ ਕਿਸੇ ਵਜ੍ਹਾ ਤੋਂ ਲਾਉਂਦੇ ਹੋਣੇ ਗਲਤ ਗੱਲ ਹੈ। ਇੱਦਾਂ ਕਹਿਣ ਦਾ ਕੋਈ ਫਾਇਦਾ ਨਹੀਂ। ਮੁੱਖ ਮੰਤਰੀ ਨੇ ਗਲਤ ਕਿਹਾ ਹੈ। ਭਗਵੰਤ ਮਾਨ ਉਹਨਾਂ ਨੂੰ ਸੋਚਣਾ ਚਾਹੀਦਾ। ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ, ਲੋਕਾਂ ਦੇ ਮੁੱਦਿਆਂ ਦੇ ਨਾਲ ਖੜਾ ਤੇ ਖੜਾ ਰਹੂਗਾ। ਇਸ ਕਰਕੇ ਵਜ੍ਹਾ ਵੀ ਸਹੀ ਹੈ ਤੇ ਜਗ੍ਹਾ ਵੀ ਸਹੀ ਹੈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਅੱਗੇ ਚੱਲ ਕੇ ਤੁਹਾਨੂੰ ਤਸਵੀਰਾਂ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਬਿਆਨ ਹੋਣਾ, ਕਿਉਂਕਿ ਅੱਜ ਇੱਕ ਵੱਡਾ ਇਕੱਠ ਆ ਜਿਹੜਾ ਕਿ ਮਾਨਸਾ ਦੇ ਵਿੱਚ ਸੱਦਿਆ ਗਿਆ। ਮਾਨਸਾ ਦੇ ਵਿੱਚ ਜੋ ਇਕੱਠ ਸੱਦਿਆ ਗਿਆ, ਉਸ ਇਕੱਠ ਦੇ ਵਿੱਚ ਗਵਾਹੀ ਭਰਦੇ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਲਗਾਤਾਰ ਉਹਨਾਂ ਤਸਕਰਾਂ ਦੇ ਖਿਲਾਫ ਡਟੇ ਰਵਾਂਗੇ ਜਿਹੜੇ ਤਸਕਰ ਨਸ਼ਾ ਵੇਚਦੇ ਨੇ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਕਾਫੀ ਕੁਝ ਆ ਜਿਹੜਾ ਕਿ ਉਹ ਸਾਂਝਾ ਕਰ ਰਹੇ ਹਾਂ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕਿਉਂਕਿ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਆਗੂਆਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕਰਾਉਣ ਦੀ ਜਿਹੜੀ ਕਿ ਗੱਲ ਕੀਤੀ ਜਾ ਰਹੀ ਆ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁਝ ਸਾਹਮਣੇ ਆ ਰਿਹਾ। ਸੰਵਿਧਾਨ ਦੇ ਬਾਰੇ ਲਿਖਿਆ ਗਿਆ ਸੀ ਕਿ ਜਿਹੜਾ ਭਾਰਤ ਦਾ ਸੰਵਿਧਾਨ ਉਹ ਠੋਸ ਵੀ ਹੈ ਤੇ ਲਚਕੀਲਾ ਵੀ ਹੈ। ਉਸ ਸਮੇਂ ਉਮਰ ਦੀ ਮੈਚੁਰਿਟੀ ਹੋਣ ਕਾਰਨ ਜਦੋਂ ਪ੍ਰੋਫੈਸਰ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਕਾਕਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ। ਅੱਜ ਗੱਲ ਉਹ ਸਮਝ ਦੇ ਵਿੱਚ ਆ ਗਈ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਤਾਂ ਸਾਡੇ ਨਾਲ ਕਾਕਾ ਸਿੰਘ ਕੋਡਾ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਬਈ ਥੋੜੀ ਸਾਈਡ ਦੇ ਦਿਓ, ਇੱਥੇ ਆ ਜਾਓ ਜੀ, ਆਜੋ ਆਵਾਜ਼ ਆਜੂ, ਸਾਰਾ ਕੁਝ ਗੁੰਡਾਗਰਦੀ ਕਰਨ ਵਾਲੇ ਲੋਕ ਬਲੈਕ ਮਾਰਕੀਟੀਏ ਕੋਡਾ ਸਾਹਿਬ, ਅੱਜ ਸੰਵਿਧਾਨ ਉਹਨਾਂ ਲਈ ਲਚੀਲਾ ਹੈ। ਸਿਆਸਤ ਬੜੀ ਗੁੱਝੀ ਹੋ ਗਈ ਆ। ਨੌਜਵਾਨ ਜਿਹੜੇ ਨਸ਼ਾ ਬੰਦ ਆਉਂਦੇ ਨੇ, ਕਿਸੇ ਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ, ਕਿਸੇ ਨੂੰ ਜੇਲ੍ਹ। ਅੱਜ ਦੇ ਹਾਲਾਤ ਕੀ ਕਹਿੰਦੇ ਨੇ? ਦੇਖੋ ਹਾਲਾਤ, ਨੌਜਵਾਨ ਮਰਨੇ ਸ਼ੁਰੂ ਹੋ ਗਏ। ਸਾਡੇ ਵੀਰ ਪ੍ਰਵਿੰਦਰ ਸਿੰਘ ਇਸ ਜਿਹੜਾ ਵਰਗ ਕੋਈ ਬਚਿਆ ਹੀ ਨਹੀਂ ਇਸ ਦਰਿਆ ਤੋਂ। ਜਿਵੇਂ ਮੈਨੂੰ ਲੱਗਦਾ ਵੀ ਇੱਕ ਛੋਟਾ ਜਿਹਾ ਹਿੱਸਾ ਸੀ ਪੰਜਾਬ ਦੇ ਹਰੇਕ ਪਾਸਿਓਂ ਮਾਰ ਪੈ ਰਹੀ ਹੈ, ਚਾਹੇ ਉਹ ਹੜ੍ਹ ਪੀੜਤਾਂ ਪਾਣੀ ਵਾਲੀ ਮਾਰ ਪੈ ਰਹੀ ਹੈ, ਚਾਹੇ ਉਹ ਨਸ਼ਿਆਂ ਵਾਲੀ ਜਿਹੜੀ ਮਾਰ ਪੈ ਰਹੀ ਹੈ। ਉਹ ਤੇ ਜੋ ਨੌਜਵਾਨਾਂ ਨੇ ਬੀੜਾ ਚੁੱਕਿਆ ਅੱਜ ਉਹ ਵਾਕਿਆ ਹੀ ਠੀਕ ਹੈ। ਸਰਕਾਰ ਉਸ ਮੂਵਮੈਂਟ ਨੂੰ ਦਬਾਉਣਾ ਚਾਹੁੰਦੀ ਹੈ। ਬਚਿਆ ਕਿਹਦਾ? ਸਿਆਸਤਦਾਨ ਦਾ ਬੱਚਾ ਨਹੀਂ ਬਚਿਆ, ਪੁਲਿਸ ਵਾਲਿਆਂ ਦਾ ਬੱਚਾ ਨਹੀਂ ਬਚਿਆ, ਪਟਵਾਰੀਆਂ ਦਾ ਨਹੀਂ। ਮੈਨੂੰ ਤਾਂ ਕੋਈ ਗਿਣਾਵੇ ਵੀ ਨਸ਼ਾ ਹੈ ਹੀ ਨਹੀਂ। ਤਕਰੀਬਨ ਸਾਰੇ ਘਰਾਂ ਦੇ ਵਿੱਚ ਘਰ ਕਰ ਗਿਆ ਨਸ਼ਾ। ਉਸ ਦੀ ਤਹਿਤ ਅੱਜ ਜਿਹੜੇ ਪੰਜਾਬ ਦੇ ਲੋਕ ਮਾਨਸਾ 'ਚ ਇਕੱਠੇ ਹੋਏ। ਅਸੀਂ ਜਿਹਦੇ ਤੋਂ ਇਹ ਨੌਜਵਾਨ ਉਹ ਗ੍ਰਿਫਤਾਰ ਹੋਇਆ, ਜਿੱਦੇ ਤੋਂ ਪ੍ਰਸ਼ਾਸਨ ਦੇ ਬਿਆਨ ਆਉਣੇ ਸ਼ੁਰੂ ਹੋਏ ਨੇ ਕਿ ਇਸ ਨੌਜਵਾਨ ਨੇ ਕਾਨੂੰਨ ਆਪਦੇ ਹੱਥ 'ਚ ਲੈਤਾ, ਤਾਂ ਜਿਹੜੇ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾਉਣਾ ਉਹ ਆਗਿਆ ਨਹੀਂ ਦਿੰਦਾ। ਠੀਕ ਹੈ, ਵਾਕਿਆ ਹੀ ਨਹੀਂ ਆਗਿਆ ਦਿੰਦਾ। ਪਰ ਪੁਲਿਸ ਕਿੱਥੇ ਸੀ? ਜਿਹੜਾ ਨੌਜਵਾਨਾਂ ਨੂੰ ਇਹ ਕੰਮ ਕਰਨਾ ਪਿਆ, ਕਿਉਂ ਕਰਨਾ ਪਿਆ? ਲੋਕਾਂ ਨੂੰ ਪੁਲਿਸ ਨੇ ਫੜਨਾ ਸੀ, ਪੁਲਿਸ ਤਾਂ ਨਾਲ ਜਾ ਕੇ ਖੜਦੀ ਹੈ। ਤਾਂ ਇਹਦੇ ਨਾਲ ਇਹੋ ਜਿਹੀ ਮੂਵਮੈਂਟ ਦੇ ਨਾਲ ਜਦੋਂ ਇਹ ਮੂਵਮੈਂਟ ਵਧੀ, ਅਸੀਂ ਉਹਦੀ ਮੀਟਿੰਗ ਕਰਕੇ ਆਏ ਹਾਂ। 17 ਨੂੰ ਇੱਥੇ ਨਾਨਕ ਸਿੰਘ ਨੂੰ ਮੰਗ ਪੱਤਰ ਵੀ ਦਿੱਤਾ, ਖੁਦ ਪੰਜਾਬ ਸਰਕਾਰ ਨੂੰ, ਕਿ ਮੁੱਖ ਮੰਤਰੀ ਦੇ ਕਹਿਣ ਤੇ ਬੰਦੇ ਫੜੇ ਆ ਜਾਂ ਨਾਨਕ ਸਿੰਘ ਕਹੇ ਵੀ ਐਸਐਸਪੀ ਦੇ ਕਹਿਣ ਤੇ ਫੜੇ। ਇਹ ਇਦਾਂ ਕਿਉਂ ਹੁੰਦਾ? ਕਿਉਂਕਿ ਪੁਲਿਸ ਵਾਲਿਆਂ ਦੇ ਬੱਚੇ ਵੀ ਤੁਸੀਂ ਕਿਹਾ ਕਿ ਲਪੇਟ ਦੇ ਵਿੱਚ ਆ ਨਸ਼ੇ ਦੇ ਵਿੱਚ, ਪਰ ਪੁਲਿਸ ਵਾਲੇ ਉਹਨਾਂ ਨੂੰ ਚੁੱਕ ਰਹੇ ਨੇ। ਪੁਲਿਸ ਵਾਲੇ ਕਿਉਂ ਚੁੱਕ ਰਹੇ ਨੇ ਜੇਕਰ ਪੁਲਿਸ ਵਾਲਿਆਂ ਦੇ ਬੱਚੇ ਨਸ਼ੇ ਦੀ ਲਪੇਟ 'ਚ ਆ? ਦੇਖੋ, ਪੁਲਿਸ ਵਾਲਿਆਂ ਨੂੰ ਸੋਚਣਾ ਪੈਣਾ। ਠੀਕ ਹੈ, ਮਜਬੂਰੀ ਹੈ ਨੌਕਰੀ ਕਰਨੀ, ਪਰ ਬੱਚਾ ਬਚਾਉਣਾ ਵੀ ਮਾਂ ਪਿਓ ਦਾ ਫਰਜ਼ ਬਣਦਾ ਨਾ। ਭਾਵੇਂ ਉਹ ਪੁਲਿਸ ਵਾਲਾ, ਭਾਵੇਂ ਕੋਈ ਮਜ਼ਦੂਰ ਵਰਗ 'ਚੋਂ ਹੈ, ਭਾਵੇਂ ਕਿਸਾਨੀ ਵਰਗ 'ਚੋਂ ਹੈ, ਜਿਹੜਾ ਵੀ ਪਿਓ ਕਿਤੇ ਵੀ ਸੰਸਥਾ 'ਚ ਕੰਮ ਕਰਦਾ ਹੈ, ਪਰ ਉਹਨੂੰ ਆਪਦਾ ਫਰਜ਼ ਆਪਦੇ ਬੇਟਾ ਨੂੰ ਬਚਾਉਣ ਵਾਸਤੇ ਤਾਂ ਕਰਨਾ ਚਾਹੀਦਾ ਹੈ। ਮੈਨੂੰ ਇਹ ਲੱਗਦਾ ਜਿਹੜੀ ਪੁਲਿਸ ਵਾਲੀ ਗੱਲ ਆ ਰਹੀ ਹੈ, ਪੁਲਿਸ ਵਾਲਿਆਂ ਨੂੰ ਰੋਲ ਆਪਦੇ ਪਿਓ ਵਾਲਾ ਨਿਭਾਉਣਾ ਚਾਹੀਦਾ ਹੈ ਕਿ ਜਿਹੜਾ ਨਸ਼ਾ ਪੰਜਾਬ 'ਚ ਵਿਕ ਰਿਹਾ ਹੈ ਇਹਨੂੰ ਰੋਕਣ ਤੇ ਜੇ ਸਰਕਾਰ ਉਹਨੂੰ ਦਾਖਲ ਉੱਤੇ ਦਬਾਉਂਦੀ ਹੈ ਤਾਂ ਇਹੋ ਜਿਹੇ ਸਮੇਂ ਦੇ ਵਿੱਚੋਂ ਕਿੰਨਾ ਕੁ ਚਿਰ ਕਰ ਲਓਗੇ ਤੁਸੀਂ ਨੌਕਰੀ? 5 ਸਾਲ ਕਰ ਲਓਗੇ, 10 ਸਾਲ ਕਰ ਲਓਗੇ, ਜੋ ਸਾਡੇ ਘਰ ਹੀ ਬਰਬਾਦ ਹੋ ਰਹੇ ਹੈ। ਤਾਂ ਮੈਨੂੰ ਲੱਗਦਾ ਸਿਆਣੇ ਅਫਸਰਾਂ ਨੂੰ, ਸਿਆਣੇ ਪੁਲਿਸ ਮੁਲਾਜ਼ਮਾਂ ਨੂੰ
ਇਸ ਮੂਵਮੈਂਟ 'ਚ ਹਿੱਸਾ ਬਣਨਾ ਚਾਹੀਦਾ ਹੈ ਤੇ ਸਰਕਾਰ ਦੇ ਖਿਲਾਫ ਖੜਨਾ ਚਾਹੀਦਾ ਹੈ। ਕੀ ਲੱਗਦਾ ਵੀ ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕੀਤਾ ਜਾਊ ਅੱਜ ਦੇ ਇਕੱਠ ਤੋਂ ਬਾਅਦ, ਜਿਹੜਾ ਐਡਾ ਵੱਡਾ ਇਕੱਠ ਹੋਇਆ ਮਾਨਸਾ ਦੇ ਵਿੱਚ? ਵੇਖੋ, ਉਹ ਨੌਜਵਾਨਾਂ ਨੇ ਬੀੜਾ ਚੁੱਕਿਆ। ਇਹ ਪੁਲਿਸ ਦੀ ਸਰਕਾਰ ਦੀ ਮਰਜ਼ੀ ਹੈ ਕਿ ਉਹਨਾਂ ਨੂੰ ਰਿਹਾ ਕਰਦੀ ਹੈ, ਪਰ ਉਹਨੇ ਇੰਨਾ ਕੰਮ ਜਿਹੜਾ ਅੱਜ ਨਾਲ ਹੋਇਆ ਹੈ, ਮੈਨੂੰ ਲੱਗਦਾ ਬਾਹਰ ਰਹਿਣ ਕਰਕੇ ਨਹੀਂ ਹੋਣਾ ਸੀ। ਸਰਕਾਰ ਭਾਵੇਂ ਇਹਨੂੰ ਕੁਝ ਸੋਚੇ, ਮੈਨੂੰ ਲੱਗਦਾ ਹੈ ਜਿੰਨਾ ਜ਼ਿਆਦਾ ਚਿਰ ਜੇਲ੍ਹ 'ਚ ਰੱਖੂਗੀ ਸਰਕਾਰ ਆਹ ਮੂਵਮੈਂਟ, ਇਹ ਪੰਜਾਬ ਦੀ ਗੱਲ ਕਰਦਾ ਉਹਨੂੰ ਜਾਂ ਤਾਂ ਜੇਲ੍ਹ ਮਿਲ ਜਾਂਦੀ ਹੈ ਤੇ ਜਾਂ ਫਿਰ ਗੋਲੀ ਮਿਲ ਜਾਂਦੀ ਹੈ। ਇਹ ਲਗਾਤਾਰ ਹੁੰਦਾ, ਕਦੋਂ ਤੱਕ ਹੁੰਦਾ ਰਹੂ ਪੰਜਾਬ ਦੇ ਨਾਲ? ਚੇਤਨ ਨਹੀਂ ਹੁੰਦੇ ਲੋਕ, ਇਹਨਾਂ ਦੀ ਸਿਆਸਤ ਨਹੀਂ ਸਮਝਦੇ। ਲੱਗਦਾ ਤੁਹਾਨੂੰ ਵੀ ਲੋਕ ਚੇਤਨ ਹੋ ਜਾਣਗੇ? ਕਿਉਂਕਿ ਬੜੇ ਲੋਕ ਉਹਨਾਂ ਦੇ ਸਪੋਰਟਰ ਨੇ, ਬੜੇ ਪੋਸਟਰ ਲੱਗੇ ਦੇਖੇ ਨੇ ਇੱਥੇ ਅਸੀਂ। ਇਹਦੇ ਪਿਛਲੇ ਪਾਸੇ ਵੀ ਭਗਵੰਤ ਮਾਨ ਦਾ ਪੋਸਟਰ ਲੱਗਿਆ ਜਿਸ ਦੇ ਉੱਪਰ ਲਿਖਿਆ ਪਿਆ ਵੀ ਯੋਗ ਕਰਨਾ ਜ਼ਰੂਰੀ ਹੈ ਪਰ ਰੋਜ਼ ਕਰੋ ਇਸ ਨੂੰ। ਵੇਖੋ, ਪਹਿਲਾਂ ਜਿੰਨੀਆਂ ਗੱਲਾਂ ਦਾ ਸਾਡਾ ਮੁੱਖ ਮੰਤਰੀ ਵਿਰੋਧ ਕਰਦਾ ਰਿਹਾ, ਪਹਿਲਾਂ ਮਖੌਲ ਡਾਉਂਦਾ ਰਿਹਾ ਹੈ ਉਹ ਰਾਮਦੇਵ ਦਾ ਕਿ ਸਾਹ ਲੈਣਾ ਹੇਠਾਂ ਚੜਾਉਣਾ ਤਾਂ ਚੜਾਉਣਾ, ਅੱਜ ਉਹਨਾਂ ਦੀ ਉਸੇ ਲੈਣ ਨੂੰ ਗਾਹਾਂ ਤੋਰਨ ਲੱਗੇ ਮੁੱਖ ਮੰਤਰੀ। ਤਾਂ ਮੁੱਖ ਮੰਤਰੀ ਅੱਜ ਮੈਨੂੰ ਲੱਗਦਾ ਜਿਹੜੇ ਲੋਕਾਂ ਨੇ ਬਣਾਇਆ ਪੰਜਾਬ ਦੇ ਮੁੱਦਿਆਂ ਤੇ, ਇਹ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਸਰਕਾਰ ਪੰਜਾਬ ਦੀ 202 ਮਹੀਨਿਆਂ ਤੋਂ ਵੀ ਟੁੱਟਦੀ ਰਹੀ ਹੈ। ਟੁੱਟਦੀ ਕਿਦੋਂ ਰਹੀ ਹੈ? ਜਿਹੜੇ ਲੋਕ, ਜਿਹੜੇ ਐਮਐਲਏ, ਜਿਹੜੇ ਮੁੱਖ ਮੰਤਰੀ ਲੋਕਾਂ ਨਾਲ ਖੜਦੇ ਰਹੇ ਹੈ ਤੇ ਜਿਹੜੇ ਕੇਂਦਰ ਨਾਲ ਆੜੀ ਪਾਉਂਦੇ ਰਹੇ ਹੈ, ਉਹ ਸਰਕਾਰਾਂ ਚੱਲੀਆਂ ਨੇ। ਤਾਂ ਇਹ ਹੁਣ ਇਹਨਾਂ ਨੇ ਫੈਸਲਾ ਕਰਨਾ ਹੈ ਕਿ ਲੋਕਾਂ ਨੇ 92 ਜਿਤਾਏ ਨੇ, ਉਹ 92 ਲੋਕਾਂ ਦੀ ਭਾਵਨਾਵਾਂ ਮੁਤਾਬਕ, ਲੋਕਾਂ ਦੇ ਮਸਲੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਤਾਕਤ ਲੈ ਕੇ ਕਰਦਾ ਹੈ ਜਾਂ ਦਿੱਲੀ ਤੋਂ ਕੇਜਰੀਵਾਲ ਦੀ ਸੋਚ ਲੈ ਕੇ ਕਰਦਾ ਹੈ। ਕੀ ਲੱਗਦਾ ਹੈ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹ ਕਹਿੰਦਾ ਮੈਂ ਪੰਜਾਬ ਦਾ, ਕਹਿੰਦਾ ਪੰਜਾਬ ਦੀ ਗੱਲ ਕਰ ਰਿਹਾ, ਹਰ ਇੱਕ ਜਗ੍ਹਾ ਤੇ ਜਾ ਕੇ ਪੰਜਾਬ ਦੀ ਹੀ ਗੱਲ ਕਰਾਂਗਾ। ਵੇਖੋ, ਕਹਿਣ ਨੂੰ ਕੁਛ ਕਹੀ ਜਾਣ, ਸਵਾਲ ਇਕੱਲੇ ਵਿਅਕਤੀ ਦਾ ਨਹੀਂ, ਸਵਾਲ ਲੈਣ ਦਾ ਹੈ। ਜਿਹੜੀ ਨੀਤੀ ਹੈ ਉਹਦਾ, ਜਿਹੜੀ ਨੀਤੀ ਦੀ ਲਖੀਰ ਖਿੱਚੀ ਹੈ, ਕਿ ਉਹ ਲਖੀਰ ਤੋਂ ਪਾਸੇ ਨਿਕਲਦਾ ਭਗਵੰਤ ਮਾਨ ਕੋ ਜਾਂ ਕੇਂਦਰ ਵਾਲੀ ਨੀਤੀ ਤੇ ਪਾਸ ਕਰਦਾ ਹੈ। ਸਵਾਲ ਪੰਜਾਬ ਨੂੰ ਹਰੇਕ ਪੁਲਿਸ ਵਾਲੇ ਵੀ ਕਹਿੰਦੇ ਨੇ, ਜਦੋਂ ਅਸੀਂ ਕਿਤੇ ਧਰਨਾ ਲਾਉਂਦੇ ਆ, ਜਿੱਦੇ ਕਿਤੇ ਘਰਾਉਂਦੇ ਆ, ਉਹ ਵੀ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤਾਂ। ਫਿਰ ਕਿਸਾਨਾਂ ਦੇ ਪੁੱਤਾਂ ਲਖੀਰ ਕਿਉਂ ਖਿੱਚੀ ਹੈ? ਕਿਸਾਨਾਂ ਦੇ ਪੁੱਤਾਂ ਤਾਂ ਆਓ ਬੈਠੋ ਬਰਾਬਰ, ਕਹਿਣ ਨੂੰ ਪੰਜਾਬ ਦੇ ਆ, ਪਰ ਜੋ ਹਾਲਾਤ ਹੈ, ਜੋ ਪੈਸਾ, ਜੋ ਦੀ ਨੀਤੀ ਹੈ, ਉਹਨਾਂ ਨੂੰ ਹਵਾ ਆ ਗਈ। ਉਹਨੂੰ ਵਰਤ ਰਿਹਾ ਹੈ ਕੇਜਰੀਵਾਲ ਕਿ ਪੰਜਾਬ ਦੇ ਲੋਕਾਂ ਦੀ ਤਾਕਤ, ਲੋਕਾਂ ਦਾ ਪੈਸਾ ਵਰਤ ਕੇ ਮੈਂ ਆਪਦਾ ਕੇਂਦਰ ਲੈਵਲ ਦਾ ਪਾਰਟੀ ਬਣਾ ਲਾਂ। ਪਰ ਇਹ ਪੰਜਾਬ ਵਾਲਿਆਂ ਨੂੰ ਸੋਚਣਾ ਬਣਦਾ ਹੈ ਕਿ ਦੁਖੀ ਹੋਏ ਜਾਂ ਅਕਾਲੀ ਜਾਂ ਕਾਂਗਰਸੀ ਜਾਂ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਸਰਕਾਰ ਬਣਾਈ ਹੈ। ਜੇ ਉਹਨਾਂ ਦੀ ਨਾਲ ਹੀ ਸਮਝੌਤੇ ਕਰਨੇ ਆ, ਉਹਨਾਂ ਨਾਲ ਹੀ ਇਕੱਠੇ ਇਲੈਕਸ਼ਨ ਲੜਨਾ ਹੈ, ਤਾਂ ਫਿਰ ਆ ਲੋਕਾਂ ਨੂੰ ਜਿਹੜੇ 92 ਦਿੱਤੇ ਆ, ਇਹ ਬੜਾ ਚਿਰ ਨਹੀਂ ਰਹਿਣੇ। ਕਿਉਂਕਿ ਅੱਜ ਕਾਂਗਰਸ ਨਾਲ ਸਮਝੌਤਾ ਕਰੀ ਬੈਠੇ ਨੇ ਕੇਂਦਰ ਲੈਵਲ ਦੇ, ਕੀ ਭਗਵੰਤ ਮਾਨ ਨੂੰ ਇਸ ਦੀ ਰਾਏ ਨਾਲ ਵਿੱਚ ਸਹਿਮਤ ਕਰ ਲਿਆ ਤੇ ਲੋਕਾਂ ਨੇ ਕਾਂਗਰਸ ਤੋਂ ਦੁਖੀ ਕਿਤੇ ਤੁਹਾਡੀ ਸਰਕਾਰ ਬਣਾਈ ਹੈ। ਫਿਰ ਇੱਥੇ ਕੈਪਟਨ ਦਾ ਕੀ ਰੌਲਾ, ਚੰਨੀ ਦਾ ਕੀ ਰੌਲਾ ਜਾਂ ਬਾਦਲ ਦਾ ਕੀ ਰੌਲਾ? ਜੇ ਲੋਕਾਂ ਨੂੰ ਉਹਨਾਂ ਤੋਂ ਵੱਖਰੇਵੇਂ, ਇਹ ਤਾਂ ਖੇਤੀ ਮੰਤਰੀ ਦਾ ਬਿਆਨ ਆ ਗਿਆ ਕਿ ਐਡਾ ਵੱਡਾ ਹੜ੍ਹਾਂ ਨਾਲ ਨੁਕਸਾਨ ਹੋ ਗਿਆ, ਅਸੀਂ ਤਾਂ ਪੂਰਤੀ ਨਹੀਂ ਕਰ ਸਕਦੇ। ਜੇ ਕੇਂਦਰ ਦੇਊ ਤਾਂ ਫਿਰ ਕੁਝ ਮਿਲ ਸਕਦਾ ਹੈ। ਇਹਦਾ ਮਤਲਬ ਤੁਸੀਂ ਕੇਂਦਰ ਦੇ ਖਿਲਾਫ ਮੋਰਚਾ ਖੋਲੋ, ਕੇਂਦਰ ਦੇ ਖਿਲਾਫ ਮੋਰਚਾ ਖੋਲੋ। ਜਿੰਨਾ ਖਜ਼ਾਨੇ 'ਚ ਪੈਸਾ ਪਿਆ, ਜਿੰਨਾ ਉਹ ਲੋਕਾਂ ਨੂੰ ਦਿਓ ਕਿ ਇੰਨਾ ਪੈਸਾ ਅਸੀਂ ਵੰਡਤਾ, ਉਹ ਤੋਂ ਮੰਗ ਕਰੋ। ਉਹਨਾਂ ਦੇ ਖਿਲਾਫ ਧਰਨੇ ਤੇ ਬੈਠੋ। ਜੇ ਕੇਜਰੀਵਾਲ ਦੇ ਖਿਲਾਫ ਛਡਾਉਣ ਲਈ ਧਰਨਾ ਲਾ ਸਕਦੇ ਹੋ, ਲੋਕ ਮਰ ਰਹੇ, ਇਹਨਾਂ ਦੀ ਖਾਤਰ ਨਹੀਂ ਲਾ ਸਕਦੇ, ਤਾਂ ਇਹ ਸਰਕਾਰ ਨੂੰ ਲਾਜ਼ਮੀ ਸੋਚਣਾ ਪੈਣਾ। ਤੇ ਜਿਹੇ ਜਿਹੇ ਹਾਲਾਤ ਨੇ, ਵਾਕਿਆ ਤੁਸੀਂ ਸਵਾਲ ਜਿਹੜਾ ਸ਼ੁਰੂ ਕੀਤਾ ਸੀ ਪੰਜਾਬ ਦੀ, ਵਾਕਿਆ ਚਿੰਤਾ ਦਾ ਵਿਸ਼ਾ ਪੰਜਾਬ ਦਾ। ਸਾਰੇ ਲੋਕਾਂ ਨੂੰ ਇਕੱਠੇ ਬੈਠ ਕੇ ਸੋਚਣਾ ਪੈਣਾ। ਜਿਹੜੀ ਸਾਡੀ ਮਾੜੀ ਮੋਟੀ ਨੌਜਵਾਨੀ ਬੱਚੀ ਹੈ, ਉਹ ਬਾਹਰ ਨੂੰ ਜਾ ਰਹੀ ਹੈ। ਜਿਹੜੀ ਮਾੜੀ ਮੋਟੀ ਇੱਥੇ ਰਹਿ ਰਹੀ ਹੈ, ਉਹ ਆਹਾ ਨਸ਼ਿਆਂ ਦੇ ਦਰਿਆ 'ਚ ਡੁੱਬ ਰਹੀ ਹੈ। ਤਾਂ ਜਿਹੜੀ ਮਾੜੀ ਮੋਟੀ ਸਾਡੀ ਜਿਹੜੀ ਉਮਰ ਹੈ, ਆਪਾਂ ਸਮਝਾਉਂਦੇ ਰਹੇ ਹਾਂ, ਲੜਕੀ ਦੇ ਰਹੇ ਹਾਂ ਬੱਚਿਆਂ ਲਈ। ਤੇ ਇਸ ਕਰਕੇ ਪੰਜਾਬ ਦੇ ਖਾਸ ਕਰਕੇ ਹਰੇਕ ਪਰਿਵਾਰ ਨੂੰ, ਹਰੇਕ ਵਰਗ ਨੂੰ ਇਸ ਮੁੱਦੇ ਤੇ, ਨਸ਼ੇ ਵਾਲੇ ਤੇ ਇਹ ਸੋਚਣਾ ਪੈਣਾ। ਸੋਚ ਕੇ ਅਸੀਂ ਇਹੋ ਜਿਹੀ ਲੜਾਈ ਬਣਾਈਏ, ਮਜਬੂਰ ਕਰੀਏ ਕਿ ਜਿਹੜੀ ਇੱਥੋਂ ਦੀ ਕੋਈ ਸਿਆਸਤ ਬਿਆਨ ਹੀ ਨਾ ਦੇ ਸਕੇ। ਹੁਣ ਇੱਥੋਂ ਦਾ ਨਸ਼ੇ ਤੇ ਜੇ ਇਹਨਾਂ ਦਾ ਪੱਖ ਸੁਣਨਾ ਹੋਵੇ ਵੀ ਪੁਲਿਸ ਬਹੁਤ ਕੁਝ ਕਰ ਰਹੀ ਹੈ, ਤਾਂ ਕਰ ਰਹੀ ਹੈ, ਪਰ ਲੋਕ ਆਹ ਜਿਹੜੇ ਕਮਲੇ ਨੇ, ਜਿਹੜੇ ਆ ਕੇ ਲੱਖਾਂ ਲੋਕ ਇੱਥੇ ਆ ਗਏ, ਤਾਂ ਇਸ ਇਲਾਕੇ ਤੋਂ ਲੋਕਾਂ ਨੂੰ ਵਿਸ਼ਵਾਸ ਉੱਠ ਚੁੱਕਿਆ ਇਹਨਾਂ ਤੋਂ।
ਤਾਂ ਲੋਕਾਂ ਨੂੰ ਲੱਗਿਆ ਜੇ ਲੜਨਾ ਤਾਂ ਸਾਨੂੰ ਆਪ ਲੜਨਾ ਪੈਣਾ। ਅੱਜ ਦਾ ਇਕੱਠ ਤੋਂ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਫੌਰੀ ਜਿਹੜੇ ਸਾਡੇ ਨੌਜਵਾਨ ਫੜੇ ਆ, ਜਿਹੜੇ ਨੌਜਵਾਨਾਂ ਨੇ ਬੀੜਾ ਚੁੱਕਿਆ, ਉਹਨਾਂ ਨੂੰ ਰਿਹਾ ਕਰਕੇ 15 ਅਗਸਤ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਤੇ ਜਿਹੜੇ ਪੁਲਿਸ ਵਾਲੇ ਫੜੇ ਗਏ 10-10 20-20 ਲੱਖ ਲੈ ਕੇ, ਉਹਨਾਂ ਨੂੰ ਉਸ ਦਿਨ ਕਾਲਾ ਦਿਨ ਮਨਾਉਣਾ ਚਾਹੀਦਾ, ਉਹਨਾਂ ਨੂੰ ਕਾਰਵਾਈ ਕਰਕੇ ਜੇਲ੍ਹ 'ਚ ਭੇਜਣਾ ਚਾਹੀਦਾ। ਤਾਂ ਹਾਲਾਤ ਇਹ ਹੈਗੇ, ਤੁਰਤ ਮੁੱਖ ਮੰਤਰੀ ਸੋਚੇ। ਕੱਲੇ ਐਸਐਸਪੀ ਤਾਂ ਮੈਨੂੰ ਨਹੀਂ ਲੱਗਦਾ ਤੇ ਬੱਸ ਦੀ ਗੱਲ ਆ, ਸਾਰੀ ਪੰਜਾਬ ਦੀ ਵਿਉਂਤਬੰਦੀ। ਜੇ ਕੱਲੇ ਮਾਨਸਾ ਦਾ ਮਸਲਾ ਹੁੰਦਾ ਤੇ ਘੁੰਮਣ ਕਲਾ ਕਿਉਂ ਪਰਚਾ ਹੁੰਦਾ? ਤਾਂ ਬੰਦਈ ਕਿਹੜਾ ਭਾਲਿਆ ਜਿਹੜਾ ਨਸ਼ਾ ਵੇਚਣਾ। ਤਾਂ ਇਸ ਕਰਕੇ ਲੋਕ ਖੁਦ ਸਰਕਾਰ ਫੈਸਲਾ ਲਵੇ, ਤੁਰਤ ਰਿਹਾ ਕਰੇ ਤੇ ਪੰਜਾਬ ਦੇ ਨਸ਼ਿਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਮੀਟਿੰਗ ਸੱਦੇ ਸਾਰਿਆਂ ਦੀ। ਬਹੁਤ ਧੰਨਵਾਦ। ਤਾਂ ਇਹ ਇਕੱਠ ਆ ਜਿਹੜਾ, ਇਹ ਇਕੱਠ ਉਹਨਾਂ ਲੋਕਾਂ ਦਾ ਜਿਹੜੇ ਲੋਕ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਆਏ ਨੇ। ਤਾਂ ਅਸੀਂ ਅੱਗੇ ਚੱਲ ਕੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਸੁਖੀ ਤਸਵੀਰਾਂ ਦਿਖਾ ਦੇ ਸਾਰੀਆਂ। ਇਹ ਇਕੱਠ ਦੇ ਲਈ ਪਹੁੰਚੇ ਨੇ ਲੋਕ। ਇਹ ਤਸਵੀਰਾਂ ਸਾਰੀਆਂ ਦਿਖਾ ਦੇ। ਇਹ ਲੋਕ ਇਕੱਠ ਦੇ ਲਈ ਪਹੁੰਚੇ ਨੇ ਤਾਂ ਕਿ ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕੀਤਾ ਜਾਵੇ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ। ਅਸੀਂ ਅੱਗੇ ਚੱਲ ਕੇ ਤਸਵੀਰ ਆ ਜਿਹੜੀ ਉਹ ਦਿਖਾਵਾਂਗੇ। ਨਾ ਅਸੀਂ ਅੱਗੇ ਚੱਲ ਕੇ ਬਹੁਤ ਕੁਝ ਜਿਹੜਾ ਕਿ ਸਾਹਮਣੇ ਲਿਆਉਣਾ। ਜੇ ਉਹ ਪਰਚਾ ਦਰਜ ਕੀਤਾ, ਅਸੀਂ ਉਸ ਦਿਨ ਤੋਂ ਬਾਅਦ ਇਹ ਕਿਹਾ ਸੀ ਕਿ ਪਹਿਲਾਂ ਸਾਡੀ ਡਿਊਟੀ ਸੀ ਕਿ ਕੇਵਲ ਮਾਨਸਾ ਡਿਸਟ੍ਰਿਕਟ ਇੱਥੇ ਆਏਗਾ, ਬਾਕੀ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੱਡੀ ਲੜਾਈ ਦੀ ਤਿਆਰੀ ਕਰਾਂਗੇ ਔਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆ ਕੇ ਡੀਸੀਆਂ ਨੂੰ ਦੱਸਾਂਗੇ ਕਿ ਮਾਨਸਾ ਜਿਹੜਾ ਕੁਝ ਹੋ ਰਿਹਾ ਉਹਦੇ ਨੂੰ ਕੰਟਰੋਲ ਕਰੋ। ਉਹ ਇਕੱਲੇ ਮਾਨਸਾ ਦਾ ਇਸ਼ੂ ਨਹੀਂ ਹੈ, ਪੂਰੇ ਪੰਜਾਬ ਦਾ ਇਸ਼ੂ ਹੈ, ਹਰ ਘਰ ਦਾ ਇਸ਼ੂ ਬਣ ਚੁੱਕਿਆ ਹੈ। ਸੋ ਇਸ ਕਰਕੇ ਪਰ ਬਹੁਤ ਸਮੇਂ ਤਾਂ ਲਗਾਤਾਰ ਬਣੇ ਹੋਏ ਆ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਨੌਜਵਾਨ ਪਹੁੰਚੇ ਨੇ। ਵਾਹਿਗੁਰੂ ਫਤਿਹ ਜੀ। ਤਾਂ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਬਣੇ ਹੋਏ ਹੋ। ਕਾਫੀ ਨੌਜਵਾਨੀ ਪਹੁੰਚੀ ਆ ਬਈ। ਪ੍ਰਵਿੰਦਰ ਸਿੰਘ ਝੋਟਾ ਇੱਕ ਨੌਜਵਾਨ ਸੀ, ਉਸ ਨੂੰ ਅੰਦਰ ਕਰ ਦਿੱਤਾ ਗਿਆ। ਤੁਹਾਡਾ ਕੀ ਵਿਚਾਰ ਆ ਉਸ ਦੇ ਬਾਰੇ, ਕਿਉਂਕਿ ਇਕੱਠ ਹੋਇਆ ਉਸ ਨੂੰ ਬਾਹਰ ਕੱਢਣ ਦੇ ਲਈ? ਵੀਰ ਜੀ ਝੋਟਾ ਵੀਰ ਬਿਲਕੁਲ ਤੁਹਾਨੂੰ ਸਭ ਨੂੰ ਪਤਾ ਜੀ ਨਿਰਦੋਸ਼ ਆ ਜੀ। ਠੀਕ ਹੈ ਜੀ। ਜੋ ਕੰਮ ਕਰ ਰਿਹਾ ਸੀ ਉਹ ਸਭ ਬਿਲਕੁਲ ਜੋ ਕੰਮ ਪੁਲਿਸ ਦਾ ਵਾ, ਜੋ ਕੰਮ ਉਹ ਕਰ ਰਿਹਾ ਸੀ। ਠੀਕ ਹੈ ਜੀ। ਸਭ ਨੂੰ ਪਤਾ ਪੰਜਾਬ ਦੇ ਵਿੱਚ ਨਸ਼ਾ ਕਿਸ ਪੱਧਰ ਤੇ ਵਿਕ ਰਿਹਾ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਪਤਾ ਵਾ ਵੀ ਜੇ ਇਕੱਠ ਹੋਊਗਾ ਤੇ ਸਰਕਾਰਾਂ ਨੂੰ ਪਤਾ ਲੱਗੂਗਾ। ਠੀਕ ਹੈ ਨਹੀਂ। ਬਾਕੀ ਭਾਜੀ ਤੁਸੀਂ ਸਮਝਦੇ ਆ ਸਾਰੀ ਗੱਲਬਾਤ। ਮੇਰਾ ਵੀਰ ਸੌਰੀ ਯਾਰ। ਕਿਹੜੇ ਇਲਾਕੇ ਤੋਂ ਆਏ ਹੋ ਤੁਸੀਂ? ਕਿਹੜੇ ਇਲਾਕੇ ਤੋਂ ਆਏ ਹੋ? ਜਲੰਧਰ ਤੋਂ ਜੀ। ਐਡੀ ਦੂਰ ਪਹੁੰਚੇ ਹੋ ਜਲੰਧਰ ਤੋਂ ਆ ਕੇ। ਜਿਹੜਾ ਨੌਜਵਾਨੀ ਦੇ ਵਿੱਚ ਕਾਫੀ ਜਿਹੜਾ ਕਿ ਪਹਿਲਾਂ ਦਾ ਪ੍ਰਵਾਸ ਕਰਨ ਦੀ ਗੱਲ ਆ, ਤੁਹਾਡੇ ਏਰੀਆ ਦੇ ਵਿੱਚ ਪ੍ਰਵਾਸ ਬਹੁਤ ਹੋ ਗਿਆ। ਉਸ ਤੋਂ ਬਾਅਦ ਇੱਥੇ ਲਗਾਤਾਰ ਨਸ਼ਿਆਂ ਦੀ ਜਿਹੜੀ ਮੁਹਿੰਮ ਉਹ ਸ਼ੁਰੂ ਹੋਈ ਆ। ਨਸ਼ਿਆਂ ਦੇ ਖਿਲਾਫ ਜਿਹੜਾ ਕੋਈ ਬੋਲਦਾ ਉਸ ਨੂੰ ਅੰਦਰ ਕਰ ਦਿੱਤਾ ਜਾਂਦਾ ਜਾਂ ਉਸ ਤੇ ਪਰਚੇ ਪਾ ਦਿੱਤੇ ਜਾਂਦੇ। ਉਹ ਪਰਚੇ ਜੀ ਉਹ ਸਰਕਾਰਾਂ ਦਾ ਆਪਦਾ ਨਸ਼ਾ ਵਿਕਦਾ ਜੀ। ਸਰਕਾਰਾਂ ਹੋਰ ਕੀ ਕਰਦੀਆਂ ਵਾ? ਹੁਣ ਸਾਡੇ ਵਰਗਾ ਨਸ਼ਾ ਜੇ ਕੋਈ ਕਰਦਾ ਵਾ ਮਰ ਜਾਂਦਾ। ਪੀੜ੍ਹੀ ਮੁਕਾਉਣੀ ਚਾਹੁੰਦੇ ਆ ਜੀ। ਠੀਕ ਆ ਜੀ। ਨਾ ਭੁੱਕੀ ਇੱਦਾਂ ਦਾ ਕੰਮ ਨਹੀਂ ਚਲਾਉਂਦੇ। ਠੀਕ ਆ ਜੀ। ਹੁਣ ਇਹ ਕੰਮ ਚੰਗਾ ਕਰਦਾ ਜੀ ਪਰਮਿੰਦਰ ਸਿੰਘ ਝੋਟਾ। ਇਹ ਬਹੁਤ ਵਧੀਆ ਕੰਮ ਕਰਦਾ ਵਾ। ਇਹਨੂੰ ਚਾਹੀਦਾ ਵਾ, ਅਸੀਂ ਇਹਦੇ ਮਗਰ ਆ ਜੀ, ਸਦਾ ਹੀ ਮਗਰ ਖੜੇ ਰਵਾਂਗੇ ਜੀ ਜਿੰਨਾ ਚਿਰ ਰਹੂ। ਸਪੈਸ਼ਲ ਇੱਥੇ ਆਏ ਸੀ ਜਾਂ ਫਿਰ ਗਾਂਹ ਜਾ ਰਹੇ ਸੀ? ਇੱਥੇ ਆਏ ਸੀ ਜੀ ਅਸੀਂ। ਹਾਂਜੀ 70-80 ਕਿਲੋਮੀਟਰ ਤੋਂ ਸਪੈਸ਼ਲ ਜੀ 7 ਵਜੇ ਤੁਰ ਕੇ ਆਏ। ਅਸੀਂ ਘਰ ਦੇ ਸਾਰੇ ਕੰਮ ਛੱਡ ਕੇ ਅਸੀਂ ਕਿਹਾ ਜੀ ਜਾਣਾ, ਅਸੀਂ ਉਹਦੇ ਮਗਰ ਆ ਜੀ। ਹਾਂਜੀ ਨਸ਼ਾ ਚੱਲ ਵੀ ਬਹੁਤ ਰਿਹਾ ਭਾਈ ਪੰਜਾਬ ਦੇ ਵਿੱਚ। ਕੀ ਜਵਾਨੀਆਂ ਖਾ ਗਈਆਂ, ਅੱਧੀਆਂ ਹੜਾ ਖਾਈ ਜਾਂਦਾ, ਅੱਧਾ ਕ ਨਸ਼ਾ ਖਾਈ ਜਾਂਦਾ, ਅੱਧਾ ਕੁ ਉੱਦਾਂ ਸਰਕਾਰਾਂ ਖਾਈ ਜਾਂਦੀਆਂ ਵਾ। ਇਹ ਸਾਰਾ ਕੁਛ ਜੀ ਸਰਕਾਰਾਂ ਦਾ ਕੀਤਾ ਕਰਾਇਆ। ਹਾਂਜੀ ਤਸਵੀਰ ਅਸੀਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਆ। ਬੜੀ ਦੂਰੋਂ ਚੱਲ ਕੇ ਆਏ ਨੇ ਨੌਜਵਾਨ। ਤਾਂ ਇਹਨਾਂ ਦੇ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਹਰ ਇੱਕ ਜਥੇਬੰਦੀ ਪਹੁੰਚ ਰਹੀ ਹੈ ਇੱਥੇ। ਇੱਕ ਤਸਵੀਰ ਸੁਖੀ ਇਹ ਦਿਖਾ ਦੇ। ਇਹ ਤਸਵੀਰ ਆ ਪੰਜਾਬ ਦੇ ਮੁੱਖ ਮੰਤਰੀ ਦੀ। CM ਦੀ ਯੋਗਸ਼ਾਲਾ 20 ਜੂਨ 2023 ਦਿਨ ਮੰਗਲਵਾਰ। PAP ਗਰਾਊਂਡ ਜਲੰਧਰ। ਯੋਗ ਜ਼ਰੂਰੀ ਹੈ, ਰੋਜ਼ ਕਰੋ। ਤਾਂ ਇਹ ਤਸਵੀਰ ਲਿਖੀ ਹੋਈ ਆ। ਤਸਵੀਰ ਦੇ ਨਾਲ ਜਿਹੜੇ ਸਲੋਗਨ ਲਿਖੇ ਗਏ ਨੇ
ਤਾਂ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜੇਕਰ ਪੰਜਾਬ ਦੇ ਨੌਜਵਾਨ ਲਗਾਤਾਰ ਚਿੱਟੇ ਤੇ ਲੱਗਦੇ ਰਹੇ, ਪੰਜਾਬ ਦੇ ਨੌਜਵਾਨ ਲਗਾਤਾਰ ਮਰਦੇ ਰਹੇ, ਤਾਂ ਫਿਰ ਇਹ ਯੋਗ ਕੌਣ ਕਰੂ? ਇਹ ਸਵਾਲ ਖੜਾ ਹੁੰਦਾ। ਬੇਸ਼ੱਕ ਮੁੱਖ ਮੰਤਰੀ ਨੇ ਇਹ ਗੱਲਾਂ ਲਿਖਤੀਆਂ, ਪਰ ਦੂਸਰੇ ਪਾਸੇ ਚਿੱਟੇ ਦੇ ਖਿਲਾਫ ਜਿਹੜਾ ਕਿ ਇੱਕ ਵੱਡਾ ਇਕੱਠ ਹੋਇਆ ਹੋਇਆ, ਤਾਂ ਇਹਨਾਂ ਤਸਵੀਰਾਂ ਦੇ ਵਿੱਚ ਬਹੁਤ ਕੁਝ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਅਸੀਂ ਤੁਹਾਡੇ ਨਾਲ ਜਿਹੜਾ ਕਿ ਸਾਂਝਾ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਕ ਪਾਸੇ ਪੰਜਾਬ ਹੜ੍ਹਾਂ ਦੇ ਵਿੱਚ ਰੁੜ ਰਿਹਾ ਤੇ ਦੂਸਰੇ ਪਾਸੇ ਨੌਜਵਾਨੀ ਚਿੱਟੇ ਦੇ ਨਾਲ ਮਰ ਰਹੀ ਹੈ, ਤੇ ਉਹਨਾਂ ਨੂੰ ਰੋਕਣ ਦੇ ਲਈ ਜਦੋਂ ਕੋਈ ਤਹਈਆ ਕੀਤਾ ਜਾਂਦਾ ਤਾਂ ਉਹਨਾਂ ਨੂੰ ਪਰਚੇ ਪਾ ਦਿੱਤੇ ਜਾਂਦੇ ਆ ਜਾਂ ਫਿਰ ਜੇਲ੍ਹਾਂ ਦੇ ਵਿੱਚ ਡੱਕ ਕੀਤਾ ਜਾਂਦਾ। ਤਾਂ ਅੱਜ ਅਸੀਂ ਇੰਡੋਜ਼ ਟੀਵੀ ਆਸਟ੍ਰੇਲੀਆ ਤੋਂ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਤਾਂ ਅੱਜ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਕਰ ਰਹੇ ਹਾਂ, ਥੋੜ੍ਹੀ ਜਿਹੀ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਮੌਜੂਦ ਨੇ, ਚਮਕੌਰ ਸਿੰਘ ਸਿੱਧੂ। ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਧੰਨਵਾਦ ਜੀ ਤੁਹਾਡਾ। ਤਾਂ ਜੀ ਸ਼ੁਰੂਆਤ ਇਹੀ ਨਹੀਂ ਪਤਾ ਲੱਗ ਰਿਹਾ ਕਿ ਕਿੱਥੋਂ ਕਰੀਏ, ਕਿਵੇਂ ਕਰੀਏ, ਕਿਉਂਕਿ ਕਾਫੀ ਕੁਛ ਜਿਹੜਾ ਕਿ ਸਾਹਮਣੇ ਨਿਕਲ ਰਿਹਾ ਪਰ ਸਰਕਾਰਾਂ ਸੁਣ ਨਹੀਂ ਰਹੀਆਂ। ਅੱਜ ਇਹ ਨੌਜਵਾਨ ਦਾ ਇਕੱਠ ਹੋਇਆ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਨੌਜਵਾਨ ਇੱਕ ਜੇਲ੍ਹ ਦੇ ਵਿੱਚ ਆ। ਜੇਕਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਹ ਇਸ ਸੰਸਾਰ ਤੋਂ ਚਲੇ ਗਏ, ਪਰ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਹ ਦਰਅਸਲ ਸਰਕਾਰ ਦੇ ਜੂੰ ਤਾਂ ਨਹੀਂ ਸਰਕਦੀ ਵੀ ਇਹਦੇ ਵਿੱਚ ਸਰਕਾਰਾਂ ਹੀ ਮਿਲੀਆਂ ਹੋਈਆਂ ਨੇ। ਜਿਹੜੀ ਮੇਨ ਗੱਲ ਹੈ, ਕੋਈ ਝੋਟੇ ਦਾ ਸਵਾਲ ਨਹੀਂ ਇੱਥੇ। ਇਹ ਕੋਈ ਨਸ਼ਾ ਅੱਜ ਦਾ ਨਹੀਂ ਵਿਕਦਾ। ਜਿਹੜੇ ਮੈਡੀਕਲ ਨਸ਼ੇ ਵਾਲਿਆਂ ਦੀ ਇਹ ਗੱਲ ਕਰਦੇ ਆ, ਇਹਨਾਂ ਦੀ ਕੈਮਿਸਟ ਦੁਕਾਨਾਂ ਦੀ, ਇਹ ਘੱਟੋ ਘੱਟ ਪਿਛਲੇ 30-35 ਸਾਲਾਂ ਤੋਂ ਨਸ਼ਾ ਵੇਚਦੇ ਆ। ਕੋਈ ਅੱਜ ਦੇ ਨਹੀਂ ਵੇਚਦੇ ਇਹ। ਇਹਨਾਂ ਦੇ ਹਰ ਇੱਥੇ ਕੋਈ ਵੀ ਐਸਐਸਪੀ ਆ ਜੇ, ਕੋਈ ਵੀ ਪੁਲਿਸ ਅਫਸਰ ਆ ਜੇ, ਹਰੇਕ ਨਾਲ ਇਹ ਪਹਿਲਾਂ ਹੀ ਇਹਨਾਂ ਦੀ ਉਹ ਮਤਲਬ ਉਹਦੇ ਵਾਸਤੇ ਉਹਨੂੰ ਕੋਈ ਨਵਾਂ ਉਪਰਾਲਾ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਸਿਸਟਮ ਬਣਿਆ ਹੋਇਆ, ਉਹ ਜਿਹੜਾ ਪੁਰਾਣਾ ਜਾਂਦਾ ਨਵੇਂ ਨੂੰ ਆਪੇ ਹੀ ਦੱਸ ਜਾਂਦਾ, ਉਹ ਆਟੋਮੈਟਿਕ ਹੀ ਚੱਲਦਾ ਰਹਿੰਦਾ। ਇਹਦੇ 'ਚ ਕੋਈ ਨਵੀਂ ਗੱਲ ਨਹੀਂ ਹੈ। ਜਿਹੜੀ ਗੱਲ ਹੁਣ ਝੋਟੇ ਨੇ ਤੇ ਕੇਸ ਵਾਲੀ ਹੈ, ਇਹ ਸਾਰੀ ਨਿਰਮੂਲ ਹੈ। ਜਿੱਥੋਂ ਤੱਕ ਉਹਦੇ ਪਿਛਲੇ ਕਰੈਕਟਰ ਦੀ ਗੱਲ ਕਰਦੇ, ਉਹ ਤਾਂ ਆਪ ਕਹਿੰਦਾ ਵੀ ਮੈਂ ਤਾਂ ਨਸ਼ਾ ਕਰਦਾ ਸੀ। ਜੇ ਤਾਂ ਉਹ ਕਿਹੜੇ ਇਸ ਗੱਲ ਤੋਂ ਮੁੱਕਰਦਾ ਹੈ? ਜੇ ਅੱਜ ਉਹ ਛੱਡ ਕੇ ਕਿਸੇ ਚੰਗੇ ਪਾਸੇ ਲੱਗਿਆ, ਇਹ ਥੋੜ੍ਹੀ ਆ ਵੀ ਉਹਨੂੰ ਆਪਾਂ ਉਸ ਗੱਲ ਨੂੰ ਰੋਕਣ ਲੱਗ ਜਾਈਏ ਬਜਾਏ ਇਹਨਾਂ ਨੂੰ ਰੋਕਣ ਦੀ ਬਜਾਏ। ਇਹ ਸਾਲਾ ਪ੍ਰਸ਼ਾਸਨ ਆ ਜਿਹੜਾ ਆਪਦੀ ਅਸਲ 'ਚ ਡਿਊਟੀ 'ਚ ਫੇਲ ਹੋ ਚੁੱਕਿਆ, ਤੇ ਦੂਸਰਿਆਂ ਤੇ ਇਹਨੂੰ ਮਤਲਬ ਮੈਂ ਤਾਂ ਇਹ ਕਹੂੰਗਾ ਸਹੀ ਢੰਗ ਨਾਲ ਨਜਿੱਠਣ ਦੀ ਬਜਾਏ ਟੇਢੇ ਵਿੰਗੇ ਢੰਗ ਵਰਤਦੇ ਆ। ਕਾਰਨ ਕਿਉਂਕਿ ਸਰਕਾਰ ਦਾ ਪ੍ਰੈਸ਼ਰ ਆ ਵੀ ਇਹਨੂੰ ਪ੍ਰੈਸ਼ਰ ਨਹੀਂ ਦਬਾ ਦਿਓ ਤਾਂ ਕਿ ਲੋਕਾਂ ਦੇ ਵਿੱਚ ਇਹ ਮੁੱਦਾ ਹੀ ਨਾ ਬਣੇ। ਪਰ ਇਹ ਤੁਸੀਂ ਤੁਹਾਡੇ ਸਾਹਮਣੇ ਆ ਵੀ ਉਹ ਪ੍ਰੈਸ਼ਰ ਨਾ ਦਬਾਉਣ ਦੇ ਬਾਵਜੂਦ ਇਹਦਾ ਉਲਟਾ ਅਸਰ ਹੋਇਆ। ਸ਼ਾਇਦ ਇਹ ਸਾਰੇ ਪੰਜਾਬ ਲੈਵਲ ਦਾ ਹੀ ਕੋਈ ਮੁੱਦਾ ਬਣ ਜੇ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਹਰ ਇੱਕ ਜਗ੍ਹਾ ਤੇ ਜਾਂਦੇ ਹੋ, ਝੋਲੀ ਅੱਡ ਕੇ ਕਹਿ ਦਿਓ ਕਿ ਸਾਡੇ ਘਰ ਨੂੰ ਜਿੰਦਾ ਲੱਗ ਗਿਆ, ਕਿਸੇ ਦੇ ਹੋਰ ਘਰ ਨੂੰ ਜਿੰਦਾ ਨਾ ਲੱਗੇ। ਅੱਜ ਵੀ ਇਸ ਜਗ੍ਹਾ ਤੇ ਇਹੋ ਹੀ ਗੱਲਾਂ ਜਿਹੜੀਆਂ ਕਿ ਤੁਹਾਡੇ ਮੂੰਹੋਂ ਸੁਣਨ ਨੂੰ ਮਿਲੀਆਂ ਕਿ ਭਾਈ ਸਾਡਾ ਘਰ ਜਿਹੜਾ ਕਿ ਉਹਨਾਂ ਗੈਂਗਸਟਰਾਂ ਨੇ ਪੱਟਤਾ, ਸਾਡੇ ਘਰ ਨੂੰ ਜਿੰਦਾ ਲੱਗ ਗਿਆ, ਪਰ ਕਿਸੇ ਦੇ ਹੋਰ ਘਰ ਨੂੰ ਜਿੰਦਾ ਨਾ ਲੱਗੇ। ਝੋਟੇ ਦੀ ਸਪੋਰਟ ਕਰੋ ਵੱਧ ਤੋਂ ਵੱਧ। ਪਰ ਪੰਜਾਬ ਦੇ ਲੋਕ ਚੱਲਦੇ ਨੇ ਫਿਰ ਬੈਠ ਜਾਂਦੇ ਨੇ। ਇਸ ਬਾਰੇ ਕੀ ਵਿਚਾਰ ਨੇ? ਕਿਉਂਕਿ ਪੰਜਾਬ ਦੇ ਲੋਕ ਇੱਕ ਵਾਰ ਤਾਂ ਇਕੱਠੇ ਹੁੰਦੇ ਨੇ, ਬਾਅਦ ਦੇ ਵਿੱਚੋਂ ਖਿੰਡ ਖੁੰਡ ਜਾਂਦੇ ਨੇ। ਨਹੀਂ, ਅਸਲ ਵਿੱਚ ਨਾ ਸਾਨੂੰ ਛੋਟੇ ਛੋਟੇ ਲਾਲਚਾਂ 'ਚ ਨਾ ਲੋਕਾਂ ਨੇ ਵੰਡ ਲਿਆ। ਇਹ ਸਾਡੀ ਮਾਨਸਿਕਤਾ ਸਮਝ ਗਏ ਵੀ ਇਹਨਾਂ ਨੂੰ ਮੁਫਤ ਤੇ ਲਾ ਦਿਓ ਜਾਂ ਹੋਰ। ਇਹ ਸਾਰੇ ਨਾ ਅਸਲ 'ਚ ਪਲਾਨਡ ਪ੍ਰੋਗਰਾਮ ਨੇ, ਕੋਈ ਵੀ ਇਦਾਂ ਦੀ ਗੱਲ ਨਹੀਂ। ਇਹ ਤਾਂ ਧੁਰ ਦਿੱਲੀ ਤੋਂ ਲੈ ਕੇ ਪਲਾਨਡ ਸਾਰੀਆਂ ਬਣਾਈਆਂ ਹੋਈਆਂ ਸਕੀਮਾਂ ਨਾਲ ਸਾਨੂੰ ਸ਼ਿਕਾਰ ਬਣਾਇਆ ਜਾ ਰਿਹਾ, ਜਿਹੜੀ ਤਾਂ ਗੱਲ ਹੈਗੀ। ਪਰ ਹਰ ਬੰਦੇ ਦੀ ਉਹ ਗੱਲ ਸਮਝ 'ਚ ਨਹੀਂ ਆਉਂਦੀ। ਚਾਹੇ ਤਾਂ ਜਿਹੜਾ ਕੋਈ ਨਸ਼ੇ ਨਾਲ ਮਰਦਾ ਉਹ ਨਸ਼ੇ ਨਾਲ ਮਾਰ ਦਿਓ, ਬੇਰੁਜ਼ਗਾਰੀ ਵਾਲੇ ਮੁੰਡੇ ਬਾਹਰ ਭੱਜ ਜਾਣਗੇ। ਜਿਹੜਾ ਕੋਈ ਇਹਨਾਂ ਨੂੰ ਐਂ ਲੱਗਦਾ ਵੀ ਇਸ ਫੀਲਡ 'ਚੋਂ ਨਿਕਲ ਕੇ ਅੱਗੇ ਲੱਗ ਗਿਆ, ਕੋਈ ਯੋਗ ਅਗਵਾਈ ਕਿਸੇ ਸਮਾਜ ਨੂੰ ਦੇ ਸਕਦਾ, ਉਹਦੇ ਵਾਸਤੇ ਇਹਨਾਂ ਕੋਲ ਗੋਲੀਆਂ ਹੈਗੇ ਨੇ, ਗੈਂਗਸਟਰਵਾਦ ਹੈਗਾ। ਇਹ ਸਾਰਾ ਜਿਹੜੇ ਸਾਡੇ ਮੁੰਡੇ ਦੀ ਤੁਸੀਂ ਗੱਲ ਕਰਦੇ ਹੋ, ਠੀਕ ਹੈ। ਅਸੀਂ ਬਹੁਤੀਆਂ ਗੱਲਾਂ ਤਾਂ ਨਹੀਂ ਬੋਲਦੇ ਕਿਉਂਕਿ ਇਨਵੈਸਟੀਗੇਸ਼ਨ ਹੈ। ਅਸੀਂ ਉਸ ਦੇ ਕੇਸ ਦੇ ਵਿੱਚ ਕਿਤੇ ਰਹੇ, ਸਾਡੇ ਮੂੰਹੋਂ ਕੱਢੀ ਹੋਈ ਗੱਲ ਮਤਲਬ ਕਈ ਵਾਰੀ ਕੇਸ ਤੇ ਕੋਈ ਬੈਡ ਇਫੈਕਟ ਕਰਦੀ ਹੈ, ਇਸ ਕਰਕੇ ਨਹੀਂ ਬੋਲਦੇ। ਪਤਾ ਸਾਨੂੰ ਵੀ ਹੈ ਕਿਸੇ ਕੋਈ ਗੈਂਗਸਟਰਾਂ ਦੇ ਤਾਂ ਇਹ ਸਾਰੀ ਗੱਲਬਾਤ ਮੂੰਹ 'ਚ ਪਾਈ ਗਈ ਹੈ। ਇਹਨੂੰ ਕਤਲ ਕਰਨ ਵਾਲੇ ਤਾਂ ਹੋਰ ਲੋਕ ਨੇ, ਉਹ ਤਾਂ ਕੁਰਸੀਆਂ ਤੇ ਕਾਬਜ ਹੈ। ਉਹਨਾਂ ਤੋਂ ਅਸੀਂ ਨਿਆਂ ਮੰਗਦੇ ਫਿਰਦੇ ਹਾਂ। ਨਿਆਂ ਉਹਨਾਂ ਨੇ ਸਾਨੂੰ ਕੀ ਦੇਣਾ? ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਆ ਜਾਂਦੀਆਂ ਨੇ, ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਪਰ ਇਕੱਠ ਨਹੀਂ ਹੁੰਦਾ, ਅੰਮ੍ਰਿਤਪਾਲ ਵਾਲਾ ਕੇਸ ਆ ਜਾਂਦਾ, ਅਜਿਹਾ ਕੁਝ ਸਾਹਮਣੇ ਬੜਾ ਆਉਂਦਾ ਉਸ ਵਕਤ। ਪਰ ਉਸ ਤੋਂ ਬਾਅਦ ਫੇਰ ਤੁਸੀਂ ਜਲੰਧਰ ਦੇ ਵਿੱਚ ਜਾਂਦੇ ਹੋ, ਜਲੰਧਰ ਦੇ ਵਿੱਚ ਫੇਰ ਲੋਕ ਤੁਹਾਡੀ ਗੱਲ ਨਹੀਂ ਮੰਨਦੇ ਹੈਗੇ, ਨਹੀਂ ਸੁਣਦੇ ਹੈਗੇ। ਇਸ ਦੇ ਪਿੱਛੇ ਵੀ ਕੋਈ ਏਜੰਸੀਆਂ ਦੀ ਚਾਲ ਹੋ ਸਕਦੀ ਹੈ? ਨਹੀਂ, ਜਿੱਥੋਂ ਤੱਕ ਜਲੰਧਰ ਦੀ ਗੱਲ ਆ, ਦੇਖੋ ਆਪਾਂ ਆਪ ਦੀ ਗੱਲ ਰੱਖਣੀ, ਅਸੀਂ ਤਾਂ ਹੁਣ ਵੀ ਰੱਖਾਂਗੇ। ਕਿਸੇ ਤੋਂ ਗੱਲ ਕੋਈ ਜ਼ਬਰਦਸਤੀ ਮਨਾਈ ਨਹੀਂ ਜਾ ਸਕਦੀ। ਆਪਦੀ ਗੱਲ ਲੋਕਾਂ 'ਚ ਰੱਖੀ ਜਾ ਸਕਦੀ ਹੈ। ਜੇ ਉਹਨੂੰ ਚੰਗੀ ਲੱਗੂ ਲੋਕਾਂ ਨੂੰ ਮੰਨ ਲੈਣਗੇ, ਜੇ ਉਹ ਆਪਦਾ ਭਲਾ ਸੋਚਦੇ ਹੋਣਗੇ ਮੰਨ ਲੈਣਗੇ। ਜੇ ਹਜੇ ਵੀ ਇਹਨਾਂ ਨੂੰ ਇਹ ਚੰਗੇ ਲੱਗਦੇ ਨੇ ਤਾਂ ਫਿਰ ਉਹ ਥੋੜਾ ਸਮਾਂ ਪਾ ਕੇ ਮੰਨ ਜਾਣਗੇ। ਆਖਰ ਨੂੰ ਤਾਂ ਹਰ ਕਨਾਈਆ ਵਾਲ ਕਿੱਡੇ ਕਿੱਡੇ ਮੂਹਰੇ ਡਿੱਗੀ ਪੈਣੇ ਨੇ। ਆ ਤੁਹਾਡੇ ਸਾਹਮਣੇ ਹੈ,
ਅੱਜ ਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੀ ਹੈ ਵੀ ਇੱਥੇ ਕੀ ਚੱਲ ਰਿਹਾ ਹੈ। ਇਹੀ ਗੱਲ ਅਸੀਂ ਉੱਥੇ ਕਹਿਣ ਗਏ ਸੀ ਵੀ ਇਹ ਬੰਦੇ ਠੀਕ ਕੰਮ ਨਹੀਂ ਕਰਦੇ ਭਾਈ, ਇਹ ਕਿਸੇ ਹੋਰ ਦੇ ਚਲਾਏ ਚੱਲ ਰਿਹਾ, ਇਹਨਾਂ ਦਾ ਆਪ ਦਾ ਕੋਈ ਵਿਜ਼ਨ ਨਹੀਂ। ਮੈਂ ਤੁਹਾਨੂੰ ਹਮੇਸ਼ਾ ਹੀ ਵਿਦਆਊਟ ਵਿਜ਼ਨ ਮੁੱਖ ਮੰਤਰੀ ਕਹਿਣਾ ਹੁੰਦਾ, ਜਿਹੜਾ ਸ਼ਾਮ ਨੂੰ ਸ਼ਰਾਬ ਪੀ ਲੈਂਦਾ ਸਵੇਰੇ 10 ਵਜੇ ਤੱਕ ਉਹਨੂੰ ਸੁਰਤ ਨਹੀਂ ਆਉਂਦੀ, ਅਫਸਰ ਨੂੰ ਪਰਚੀ ਫੜਾਉਂਦੇ ਨੇ ਜਿਵੇਂ ਜੀ ਕਰਦਾ ਉਵੇਂ ਪੜ੍ਹ ਕੇ ਗਾਹਾਂ ਹੋ ਜਾਂਦਾ। ਉਹ ਆਪ ਦਾ ਉਹਦਾ ਕੀ ਵਿਜ਼ਨ ਹੈ ਦੱਸ ਦਿਓ ਮੈਨੂੰ ਕੋਈ। ਤੁਸੀਂ ਛੱਡ ਦਿਓ ਗੱਲਾਂ, ਆਪਾਂ ਜਾਣਦੇ ਹੀ ਹਾਂ +2 ਪਾਸ ਬੰਦਾ ਹੈ, ਕਿੰਨੀ ਕੁ ਉਹਦੀ ਸਮਝ ਹੈ, ਕਿੰਨਾ ਕੁ ਪੜ੍ਹਿਆ ਲਿਖਿਆ ਹੈ, ਕਿੰਨੀ ਕੁ ਗੱਲ ਕਰਨ ਦੀ ਜਾਂਦਾ। ਕਮੇਡੀ ਕਰਕੇ ਅਸੀਂ ਲੋਕ ਆ, ਸਾਡੇ ਵੋਟਾਂ ਦੀ ਗਿਣਤੀ ਨਾਲ ਬੰਦਾ ਬਣਦਾ, ਵੋਟਾਂ ਪੈ ਗਈਆਂ ਬਣ ਗਿਆ। ਅਯੋਗ ਬੰਦੇ ਕਿਹੜਾ ਚੁਣੇ ਨਹੀਂ ਜਾਂਦੇ, ਡਾਕੂ ਚੁਣੇ ਜਾਂਦੇ ਨੇ ਬਥੇਰਾ ਇੱਥੇ ਬਣੇ ਹੋਏ ਨੇ MP, ਅੱਧੋ ਵੱਧ ਤੇ ਕ੍ਰਿਮੀਨਲ ਕੇਸ ਨੇ। ਬੜੇ ਵਿਧਾਇਕਾਂ ਨਾਲ ਗੱਲ ਹੁੰਦੀ ਹੈ ਕਿ ਸਿੱਧੂ ਮੂਸੇਵਾਲੇ ਦਾ ਕੇਸ ਕਿੱਥੇ ਜੇ ਪਹੁੰਚਿਆ। ਵਿਧਾਇਕ ਕਹਿੰਦੇ ਨੇ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਇੱਥੇ ਕੋਈ ਮੁੱਦਾ ਨਹੀਂ ਬਣਦਾ ਅਜਿਹਾ। ਜਿਵੇਂ ਵਿਧਾਨ ਸਭਾ ਦਾ ਇਜਲਾਸ ਹੋਇਆ ਤਾਂ ਨਾਮ ਵੀ ਲਵਾਂਗੇ ਵਿਧਾਇਕ ਦਾ, ਬਜਿੰਦਰ ਸਿੰਗਲੇ ਨੂੰ ਸਵਾਲ ਕੀਤਾ ਗਿਆ, ਤੁਹਾਡੇ ਏਰੀਏ ਦਾ ਜਿਹੜਾ ਵਿਜੇ ਸਿੰਗਲਾ ਉਸ ਨੂੰ ਸਵਾਲ ਕੀਤਾ ਗਿਆ। ਉਹ ਕਹਿੰਦਾ ਕਿ ਇਹ ਤਾਂ ਇੱਥੇ ਕੋਈ ਮੁੱਦਾ ਨਹੀਂ ਸੀ, ਅੱਜ ਦਾ ਮੁੱਦਾ ਕੋਈ ਹੋਰ ਸੀਗਾ, ਸਿੱਧੂ ਮੂਸੇਵਾਲੇ ਵਾਲਾ ਤਾਂ ਕੋਈ ਮੁੱਦਾ ਹੀ ਨਹੀਂ। ਨਹੀਂ ਇਹਨਾਂ ਦੇ ਮੁੱਦੇ ਤਾਂ ਅੱਜ ਵਾਲੇ ਨੇ ਨਾ, ਇਹ ਤਾਂ ਜਿਵੇਂ ਕਹਿੰਦੇ ਆ ਵੀ ਰੱਜੀਆਂ ਮੱਖੀਆਂ ਪਾਸੇ ਹੋ ਗਈਆਂ, ਭੁੱਖੀਆਂ ਬੈਠ ਗਈਆਂ। ਇਹਨਾਂ ਦੇ ਮੁੱਦੇ ਤਾਂ ਹੁਣ ਸਾਂਝਾਂ ਪਾਉਣੇ ਆ ਚੋਰਾਂ ਠੱਗਾਂ ਤੇ ਉਹਨਾਂ ਨਾਲ, ਇਹ ਇਹਨਾਂ ਨੂੰ ਮੁੱਦਾ ਲੱਗਦਾ ਹੀ ਨਹੀਂ ਵੀ ਕਿਸੇ ਦਾ ਘਰ ਉਜਾੜਤਾ, ਵਰਲਡ ਲੈਵਲ ਦਾ ਬੰਦਾ ਸੀ ਤੁਸੀਂ ਮਾਰਤਾ, ਤੁਹਾਡੀਆਂ ਏਜੰਸੀਆਂ ਨੇ ਮਰਵਾਇਆ। ਕੌਣ ਕਹਿੰਦਾ ਨਹੀਂ ਮਰਵਾਇਆ? 7 ਦਿਨ ਗਰਨੇਡ ਲੈ ਕੇ AK-47 ਲੈ ਕੇ ਇੱਥੇ ਗੱਡੀ ਫਿਰਦੀ ਰਹੀ, 7 ਦਿਨ ਲਗਾਤਾਰ ਫਿਰਦੇ ਰਹੇ ਉਹ। ਤੇ ਉਦੋਂ ਇਹਨਾਂ ਦਾ ਕਾਨੂੰਨ ਕਿੱਥੇ ਗਿਆ ਸੀਗਾ? ਗਰਨੇਡ ਉਹਦੇ 'ਚ ਸੀ, AK-47 ਉਹਦੇ 'ਚ ਸੀਗੇ, ਪਿਸਟਲ ਉਹਦੇ 'ਚ ਸੀਗੇ, ਇੰਨੇ ਬੰਦੇ ਸੀ, 3 ਗੱਡੀਆਂ ਸੀਗੀਆਂ, ਤੇ ਉਹ ਸਾਰਾ ਦਿਨ ਇੱਥੇ 7 ਦਿਨ ਗੇੜੇ ਦੇਈ ਗਈਆਂ ਨੇ। ਰੋਜ਼ ਦੇ ਪਿਛਲੇ 7-7 ਦਿਨਾਂ ਦੇ ਕੈਮਰੇ 'ਚ ਆ ਗਏ, 18 ਦੇ ਸਾਰੇ ਟਾਵਰ ਆ ਗਏ, ਜਿੱਥੇ ਜਾ ਕੇ ਠਹਿਰਦੇ ਰਹੇ। ਕਿਹਨੂੰ ਕੀ ਤੇ ਕਾਰਵਾਈ ਕੀਤੀ ਹੈ? ਇੱਕ ਗੋਲੀ ਮਾਰਨ ਵਾਲੇ ਨੂੰ ਫੜ ਲਿਆ, ਉਹ ਤਾਂ ਕਿਰਾਏ ਦੇ ਸੀ ਸਾਰੇ, ਜਿਹੜੇ ਇਹਦੇ ਅਸਲ ਇਹੀ ਆਪਣਾ ਇਹਨਾਂ ਨਾਲ ਰੌਲਾ ਚੱਲਦਾ ਨਾ। ਪਰ ਹੁਣ ਜਿਹੜੇ ਖੁਦ ਹੀ ਉਹਦੇ 'ਚ ਸ਼ਾਮਲ ਆ, ਉਹਨਾਂ ਨੇ ਕੀ ਤਾਂ ਗੱਲ ਸੁਣਨੀ ਹੈ ਕੀ ਨਾ ਸੁਣਨੀ। ਕੋਈ ਸਮਾਂ ਬਣ ਜਾਂਦਾ, ਕਈ ਵਾਰੀ ਕੋਈ ਚੇਂਜ ਹੋਊਗਾ, ਉਦੋਂ ਦੇਖੀ ਜਾਊ, ਹੋ ਸਕਦਾ ਰਾਹ ਪਾ ਜੇ। ਇਹ ਨਹੀਂ ਪਾਉਂਦੇ। 4 ਮਹੀਨੇ ਹੋ ਗਏ ਇੰਟਰਵਿਊ ਹੋਈ ਨੂੰ, ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਤੁਹਾਡੇ ਖਰੜ ਦੇ CI ਸਟਾਫ 'ਚ ਉਹਦੀ ਇੰਟਰਵਿਊ ਹੋਈ ਹੈ, ਔਰ ਤੁਹਾਡੇ DC ਨੂੰ ਪਤਾ ਹੈ। 2 ਬੰਦੇ ਕਰਨ ਤੇ ਕਰਾਉਣ ਵਾਲੇ ਨੇ, ਦੱਸੋ ਕੀ ਗੱਲ ਹੈ? ਤੁਹਾਡੇ ਜਿਹੜੀ ਕਾਲੇ ਪਰਦਿਆਂ ਵਾਲੀ ਇੰਟਰਵਿਊ, ਪਹਿਲੀ ਇੰਟਰਵਿਊ ਆਈ ਹੈ CI ਖਰੜ ਸਟਾਫ 'ਚ ਹੋਈ ਹੈ, ਥਾਣੇ ਦੇ ਵਿੱਚ ਹੋਈ ਹੈ, ਦੱਸੋ, ਦਿਓ ਤਾਂ ਸਹੀ ਜਵਾਬ, ਜਾਂ ਕੰਡਮ ਕਰੋ ਗੱਲ ਨੂੰ ਵੀ ਨਹੀਂ ਹੋਈ। ਦੂਜੀ ਬਠਿੰਡੇ ਜੇਲ੍ਹ 'ਚ ਹੋਈ ਹੈ। ਤੁਸੀਂ ਆਪ ਇੰਟਰਵਿਊਆਂ ਕਰਵਾਓ, ਸਿਰਫ ਉਹਦੀ ਜਿਹੜੀ ਕਿਰਦਾਰਕੁਸ਼ੀ ਦੀ ਆਪਾਂ ਗੱਲ ਕਰਦੇ ਹਾਂ, ਨਵੀਂ ਤੋਂ ਨਵੀਂ ਗੱਲ ਘੜਦੇ ਨੇ ਵੀ ਉਹਦੀ ਕਿਵੇਂ ਨਾ ਕਿਵੇਂ ਕਿਰਦਾਰਕੁਸ਼ੀ ਕਰਕੇ ਇਸ ਮੁੱਦੇ ਨੂੰ ਖਤਮ ਕਰ ਦਈਏ। ਇਹ ਲੋਕਾਂ ਦੇ ਮਨਾਂ 'ਚ ਜਿਹੜੀਆਂ ਗੱਲਾਂ ਉਤਰ ਜਾਂਦੀਆਂ ਨੇ, ਇਹ ਐਂ ਖਤਮ ਨਹੀਂ ਹੁੰਦੀਆਂ। ਆਖਰ ਨੂੰ ਇਹ ਹੱਥਕੰਡੇ ਵਰਤਣ ਵਾਲੀ ਸਤਾ ਤੋਂ ਪਰੇ ਹੋ ਜਾਣਗੇ। ਜੇ ਗੱਲ ਕੀਤੀ ਜਾਵੇ ਮੀਡੀਆ ਦੀ ਕਿੰਨੀ ਕੁ ਭੂਮਿਕਾ ਰਹੀ ਹੈ, ਕਿਉਂਕਿ ਮੀਡੀਆ ਹਮੇਸ਼ਾ ਇਹ ਕਹਿੰਦਾ ਰਿਹਾ ਕਿ ਅਸੀਂ ਹਰ ਇੱਕ ਪੱਖ ਤੋਂ ਜਿਹੜੀ ਕਿ ਗੱਲ ਚੁੱਕ ਰਹੇ ਹਾਂ। ਮੀਡੀਆ ਦੀ ਕਿੰਨੀ ਕੁ ਭੂਮਿਕਾ ਰਹੀ ਹੈ? ਕਿਉਂਕਿ ਤੁਹਾਡੇ ਵਿੱਚ ਤੁਸੀਂ ਮੀਡੀਆ ਦੀ ਗੱਲ ਦੱਸੋ। ਅਸੀਂ 11 ਜਨ ਇੱਥੇ ਕੈਂਡਲ ਮਾਰਚ ਰੱਖਿਆ ਸੀਗਾ, ਸਵੇਰੇ ਘਰੇ ਭੋਗ ਪਾਇਆ, ਉਸ ਵੇਲੇ 60 ਤੋਂ 62 ਮੀਡੀਆ ਵਾਲੇ ਸਾਡੇ ਕੋਲੇ ਸੀਗੇ। ਜਦੋਂ ਅਸੀਂ ਮਾਨਸਾ ਨੂੰ ਤੁਰਨ ਲੱਗੇ 4 ਸੀ ਤਕਰੀਬਨ। ਸਾਨੂੰ ਉਹਦੇ ਚੋਂ 15 ਬੰਦੇ ਮੈਨੂੰ ਦੱਸ ਕੇ ਗਏ ਨੇ ਵੀ ਅੰਕਲ ਜੀ ਅਸੀਂ ਤਾਂ ਚੱਲੇ ਹਾਂ, ਸਾਨੂੰ ਸਾਡੇ ਮਾਲਕਾਂ ਦਾ ਸੁਨੇਹਾ ਆ ਗਿਆ, ਸਰਕਾਰ ਨੇ ਕਿਹਾ ਮੂਸਾ ਛੱਡ ਕੇ ਉਰੇ ਆ ਜਾਓ। ਫਿਰ ਇਹ ਮੀਡੀਆ ਕੀ ਹੈ? ਸਰਕਾਰ ਖਾਤਰ ਕੰਮ ਕਰਦਾ ਕਿ ਲੋਕਾਂ ਖਾਤਰ ਕਰਦਾ? ਠੀਕ ਹੈ, ਗਿਣਵੇਂ ਚੁਣਵੇਂ ਤੁਸੀਂ ਅੱਜ ਇੱਥੇ ਵੀ ਆਏ ਹੋ, ਹਰੇਕ ਤਾਂ ਗਿਣਵੇਂ ਚੁਣਵੇਂ ਆਉਂਦੇ, ਬਾਕੀ ਤਾਂ ਇਹਨਾਂ ਨੇ ਖਰੀਦ ਲਏ 850 ਕਰੋੜ ਰੁਪਈਆ। ਕਾਹਦੇ ਵਾਸਤੇ ਰੱਖੇ? ਇਸੇ ਕੰਮ ਨੂੰ ਰੱਖੇ। ਇੱਕ ਲਾਸਟ ਦੇ ਵਿੱਚ ਪੁੱਛਾਂਗੇ, ਤੁਸੀਂ ਲਗਾਤਾਰ ਬਲਤੇਜ ਪੰਨੂ ਦਾ ਨਾਮ ਲੈਂਦੇ ਹੋ, ਬਲਤੇਜ ਪੰਨੂ ਦੇ ਵੱਲੋਂ ਵੀ ਟਵੀਟ ਕੀਤੇ ਜਾਂਦੇ ਸੀ, ਉਹ ਪੋਸਟ ਹਲੇ ਤੱਕ ਵੀ ਪਈ ਹੈ ਜਿਹੜੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਦਡਰਾਅ ਕੀਤੀ ਗਈ ਸੀ। ਪਰ ਜਦੋਂ ਸਰਕਾਰ ਨੂੰ ਸਵਾਲ ਕਰਦੇ ਹੋ, ਕਹਿੰਦੇ 4 ਬੰਦੇ ਸੀਗੇ ਸਿੱਧੂ ਮੂਸੇਵਾਲੇ ਕੋਲੇ, ਉਹ ਲੈ ਜਾਂਦੇ, ਅਜਿਹਾ ਕੁਛ ਉਹ ਬੋਲ ਦਿੰਦੇ ਨੇ, ਜਵਾਬ ਤੋਂ ਭੱਜ ਜਾਂਦੇ ਨੇ ਸਵਾਲਾਂ। ਬਲਤੇਜ ਪੰਨੂ ਤਾਂ ਜਿਹੜਾ ਹੈ ਨਾ, ਉਹ ਤਾਂ ਕ੍ਰਿਮੀਨਲ ਆਦਮੀ ਹੈ, ਉਹਦਾ ਰਿਕਾਰਡ ਕੱਢ ਕੇ ਦੇਖ ਲਓ। ਕੈਨੇਡਾ ਦੇ ਵਿੱਚੋਂ ਉਹਦੇ ਖਿਲਾਫ ਕੋਰਟ ਨੇ ਇਸ਼ੂ ਕੀਤਾ ਹੈ, ਉੱਥੋਂ ਭੱਜ ਕੇ ਆ ਗਿਆ। $70,000 ਦਾ ਉਹਨੂੰ ਜੁਰਮਾਨਾ ਹੋਇਆ ਹੋਇਆ, ਬਲਾਤਕਾਰ ਦੇ ਕੇਸ ਉਹਤੇ ਚੱਲੇ ਹੋਏ ਨੇ। ਜਦੋਂ ਇਹੋ ਜਿਹੇ ਬੰਦੇ ਸਾਡੇ ਮੁੱਖ ਮੰਤਰੀ ਨੂੰ ਗਵਾਹੀ ਦੇਣਗੇ ਤੇ ਅਸੀਂ ਨਿਆਂ ਭਾਲਾਂਗੇ ਕਿੱਥੋਂ? ਇਹ ਕ੍ਰਿਮੀਨਲ ਲੋਕ ਨੇ, ਉਹ ਲੋਬੀ ਉਹਦੇ ਦੁਆਲੇ ਇਕੱਠੀ ਹੋ ਗਈ। ਇਹ ਸ਼ਾਮ ਨੂੰ ਸ਼ਰਾਬ ਪੀ ਲੈਂਦਾ, ਦੂਸਰੀ ਕੋਈ ਗੱਲ ਨਹੀਂ। ਇਹਨਾਂ ਬੰਦਿਆਂ ਨੇ, ਇਹਨਾਂ ਦੇ ਪੱਲੇ ਕੁਝ ਗੱਲਬਾਤ ਹੈ ਨਹੀਂ, ਇਹ ਤਾਂ ਕਿਤੋਂ ਹੋਰ ਸਿਸਟਮ ਚੱਲ ਰਿਹਾ ਹੈ। ਹੁਣ ਜਿੰਨਾ ਚਿਰ ਫਸੇ ਆ, ਉਹ ਤਾਂ ਫਿਰ ਹੁਣ ਟਾਈਮ ਲੰਘਾਉਣਾ ਹੀ ਪੈਣਾ ਜੀ। ਤਾਂ ਅਸੀਂ ਬਹੁਤ ਸ਼ੁਕਰੀਆ ਕਰਾਂਗੇ। ਸਾਡੇ ਨਾਲ ਚਮਕੌਰ ਸਿੰਘ ਸਿੱਧੂ ਮੂਸੇਵਾਲੇ ਮੌਜੂਦ ਸਨ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਸਨ। ਤਾਂ ਇੱਕ ਦੁੱਖ ਦੀ ਘੜੀ ਉਦੋਂ ਆਈ ਜਦੋਂ 29 ਮਈ ਨੂੰ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਪਰਿਵਾਰ ਆ ਉਸ ਦੁੱਖ ਦੀ ਘੜੀ ਦੇ ਵਿੱਚ ਪਿਸ ਰਿਹਾ, ਉਸ ਦੁੱਖ ਦੀ ਘੜੀ ਨੂੰ ਸਾਹਮਣੇ ਰੱਖ ਰਿਹਾ ਤੇ ਲਗਾਤਾਰ ਜਿਹੜੇ ਕਿ ਨਾਮ ਆ ਲੈ ਰਿਹਾ, ਕਹਿ ਰਿਹਾ ਕਿ ਸਾਡੇ ਪੁੱਤ ਦਾ ਇਨਸਾਫ ਆ ਹਲੇ ਤੱਕ ਨਹੀਂ ਮਿਲਿਆ। ਪਰ ਜੇਕਰ ਉੱਥੇ ਕੋਈ ਆਵਾਜ਼ ਚੁੱਕਦਾ ਜਾਂ ਕੋਈ ਬੋਲਦਾ ਤਾਂ ਉਸ ਦੇ ਉੱਪਰ ਵੀ ਜਿਹੜਾ ਕਿ ਸਰਕਾਰ ਦੇ ਵੱਲੋਂ ਜਾਂ ਵਿਰੋਧੀ ਧਿਰਾਂ ਦੇ ਵੱਲੋਂ ਸਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਅਸੀਂ ਲਗਾਤਾਰ ਅੱਜ ਇੱਥੇ ਮਾਨਸਾ ਤੋਂ ਜਿਹੜਾ ਇਕੱਠ ਹੋਇਆ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਨਸ਼ਿਆਂ ਦੀ ਤਸਕਰੀ ਵੱਧ ਰਹੀ ਆ ਤਾਂ ਲੋਕ ਇਕੱਠੇ ਹੋ ਰਹੇ ਨੇ। ਜੇਕਰ ਲੋਕ
ਨਸ਼ਾ ਰੋਕਣ ਦੀ ਗੱਲ ਕਰਦੇ ਨੇ, ਨੌਜਵਾਨ ਨਸ਼ਾ ਰੋਕਣ ਦੀ ਗੱਲ ਕਰਦੇ ਨੇ ਤਾਂ ਲਗਾਤਾਰ ਉਹਨਾਂ ਦੇ ਉੱਪਰ ਪਰਚੇ ਪਾਏ ਜਾਂਦੇ ਨੇ, ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ। ਜੇਕਰ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਉਸ ਨੂੰ ਗੋਲੀਆਂ ਮਿਲਦੀਆਂ ਨੇ ਜਾਂ ਫਿਰ ਜੇਲ੍ਹਾਂ ਮਿਲਦੀਆਂ ਨੇ। ਸਾਡੇ ਨਾਲ ਮਾਨ ਸਿੰਘ ਮਾਨ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਫਤਿਹ। ਨਸ਼ਿਆਂ ਦੀ ਗੱਲ ਹੋ ਰਹੀ ਆ, ਨਸ਼ਿਆਂ ਦੀ ਤਸਕਰੀ ਵੱਧਦੀ ਜਾ ਰਹੀ ਆ, ਸਰਕਾਰਾਂ ਮੂੰਹ ਮੋੜਦਿਆਂ ਨਜ਼ਰ ਆ ਰਹੀਆਂ ਨੇ। ਪ੍ਰਵਿੰਦਰ ਸਿੰਘ ਝੋਟੇ ਵਰਗਿਆਂ ਦੇ ਉੱਪਰ ਪਰਚੇ ਦਰਜ ਹੋ ਗਏ ਨੇ। ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਪੰਜਾਬ ਨੂੰ ਕਿਵੇਂ ਦੇਖਦੇ ਹੋ? ਕਿੱਥੇ ਖੜਾ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ? ਇਹ ਲਗਾਤਾਰ ਪੁਲਿਸ ਤੇ ਜਿਹੜਾ ਸਟੇਟ ਹੈ ਇਹ ਸੰਗਤ ਦੇ ਨਾਲ ਇਹ ਧੋਖਾ ਕਰਦਾ ਆਇਆ। ਜਦ ਤੋਂ ਸਟੇਟ ਹਾਵੀ ਹੋਇਆ ਪੰਜਾਬ 'ਚ, ਕਹਿਣ ਦਾ ਭਾਵ ਕਿ ਜਦ ਤੋਂ ਪ੍ਰੈਜ਼ੀਡੈਂਟ ਰੂਲ ਲੱਗਿਆ ਤੇ ਸਾਰੀ ਹੁਕੂਮਤ ਪੁਲਿਸ ਅਧੀਨ ਕਰਤੀ ਸੀਗੀ। ਗਵਰਨਰ ਰੂਲ 'ਚ KPS ਗਿੱਲ ਦੀ ਚੱਲਦੀ ਸੀ, ਉਦੋਂ ਕੋਈ ਹੋਰ ਚੀਫ ਸੈਕਟਰੀ ਨਹੀਂ ਸੀ, ਕੋਈ ਨਹੀਂ ਸੀ। ਪੁਲਿਸ ਨੇ ਸਾਰੀ ਐਡਮਿਨਿਸਟ੍ਰੇਸ਼ਨ ਤੇ ਕਬਜ਼ਾ ਕੀਤਾ ਸੀ, ਸਾਰੇ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੂੰ ਖਤਮ ਕਰਤਾ। ਕਹਿਣ ਦਾ ਭਾਵ ਜਿਵੇਂ ਮੈਡੀਕਲ ਅਫਸਰ ਹੁੰਦਾ ਜ਼ਿਲ੍ਹੇ ਦਾ, ਉਹਨੇ ਚੈੱਕ ਕਰਨਾ ਹੁੰਦਾ ਦੁਕਾਨਾਂ ਨੂੰ, ਉਹ ਵੀ ਪੁਲਿਸ ਨੂੰ ਜਾ ਕੇ ਲੀਕ ਕਰਕੇ ਉਹਨਾਂ ਨਾਲ ਸਿੱਧੀ ਟਾਈ ਅਪ ਕਰ ਰਹੀ ਹੈਗੀ ਹੈ। ਪੁਲਿਸ ਨੇ ਸਮਾਜ ਜਿਹੜਾ ਉਰੇ ਪੰਜਾਬ ਦਾ ਸੀ ਉਹਨੂੰ ਕਰਪਟ ਕੀਤਾ, ਨਸ਼ਿਆਂ 'ਚ ਪਾਇਆ, ਔਰ ਇਸ ਦੀ ਜਿਹੜੀ ਪਾਵਰ ਹੈ ਉਹਨੂੰ ਕੋਈ ਵੀ ਹੁਕੂਮਤ ਚੈੱਕ ਨਹੀਂ ਕਰ ਸਕੀ, ਕਿਉਂਕਿ ਜਿਹੜੇ ਜ਼ੁਲਮ ਪੁਲਿਸ ਨੇ ਕੀਤੇ ਸੀ, ਜੋ ਸਟੇਟ ਨੇ ਕਰਵਾਏ ਸੀ ਕਿ ਸਿੱਖਾਂ ਨੂੰ ਦਬਾ ਦਿਓ, ਕੁਚਲ ਦਿਓ, ਖਤਮ ਕਰ ਦਿਓ, ਉਹਦੇ ਵਿੱਚ ਸਭ ਕੁਝ ਜਾਇਜ਼ ਸੀ। ਇਹਨਾਂ ਨੂੰ ਨਸ਼ਿਆਂ ਤੇ ਲਾ ਦਿਓ, ਘਰਾਂ ਤੋਂ ਚੱਕ ਕੇ ਮਾਰ ਦਿਓ, ਇਹਨਾਂ ਦੀ ਪੋਸਟਮਾਰਟਮ ਠੀਕ ਨਹੀਂ ਹੋਣੇ, ਇਹਨਾਂ ਦਾ ਕੋਈ ਰਿਕਾਰਡ ਨਹੀਂ ਰੱਖਣਾ ਹੈਗਾ, ਮੈਡੀਕਲ ਅਫਸਰਾਂ ਨੇ ਕੋਈ ਇਹਨਾਂ ਦਾ ਠੀਕ ਇਲਾਜ ਨਹੀਂ ਕਰਨਾ ਹੈਗਾ। ਜੇ ਕੋਈ ਮੌਤ ਹੋਈ ਹੈ ਜੁਡੀਸ਼ੀਅਲ ਪੁਲਿਸ ਕਸਟਡੀ 'ਚ, ਉਹ ਵੀ ਮਾਫ ਕਰ ਦਿੱਤੀ ਹੈਗੀ ਹੈ। ਕੋਈ ਲਾਅ ਐਂਡ ਆਰਡਰ ਰੱਖਿਆ ਨਹੀਂ ਹੈਗਾ। ਉਸ ਦੇ ਨਤੀਜੇ ਸਾਨੂੰ ਅੱਜ ਦੇਖਦੇ ਹਾਂ, ਜਦ ਲੁੱਟੂ ਟੋਲੇ ਅਫਸਰਾਂ ਦੇ, ਜਿਨ੍ਹਾਂ ਨੇ ਲੈਂਡ ਮਾਫੀਆ, ਪ੍ਰਾਪਰਟੀ ਮਾਫੀਆ, ਸੈਂਡ ਮਾਫੀਆ ਸਾਰੇ 'ਚ ਹਿੱਸੇ ਪਾਏ ਹੋਏ ਆ। ਨਵੀਆਂ ਕਲੋਨੀਆਂ ਇਹ ਇਕੱਠੀਆਂ ਕਰਦੇ ਆ, ਕਿਉਂਕਿ ਇਹ ਸਾਰਾ ਪੈਸਾ ਇਕੱਠਾ ਕਰਦੇ ਆ। ਔਰ ਇਹ ਸਿਸਟਮ ਐਂ ਹੈ ਕਿ ਜਿਹੜਾ ਉਰੇ ਮੈਡੀਕਲ ਸਟੋਰ ਰਾਹੀਂ ਵਿਕਰੀ ਹੁੰਦੀ ਹੈ ਗਲਤ ਡਰੱਗਾਂ ਦੀ, ਉਹਦੇ ਕੇਸ ਨਹੀਂ ਲਿਖੇ ਜਾਂਦੇ। ਜਿਹੜੇ ਪਿੰਡਾਂ 'ਚ ਸਪਲਾਈ ਕਰਦੇ ਆ ਉਹ ਪੁਲਿਸ ਦੀ ਨੌਲੇਜ 'ਚ ਕਰਦੇ ਆ। ਇਹ ਸਾਰਾ ਸਿਸਟਮ ਹੈ ਇਹ ਕਰਪਟ ਹੋਇਆ, ਜਿਸ ਕਰਕੇ ਜੋ ਪਰਮਿੰਦਰ ਸਿੰਘ ਨੇ ਕੀਤਾ ਉਹ ਐਡੀ ਇੱਕ ਮਾੜੀ ਹੁਕੂਮਤ ਤੋਂ ਵੱਖਰੇ ਹੋ ਕੇ ਉਹਨੇ ਜਿਹੜਾ ਡਰੱਗ ਸਕੈਂਡਲ ਐਕਸਪੋਜ਼ ਕੀਤੇ ਆ, ਉਹਦੇ ਅੱਜ ਉਹੀ ਮਾਫੀਆ ਹਾਵੀ ਹੋ ਰਿਹਾ। ਤੇ ਇਹ ਪਹਿਲੀ ਵਾਰੀ ਹੈ ਜਿਹੜੀ ਸੰਗਤ ਇਕੱਠੇ ਹੀ ਹੋ ਕੇ ਉਸ ਹੁਕੂਮਤ ਦੇ ਬਰਖਲਾਫ ਖੜੀ ਹੈ। ਸੋ ਇਹ ਇਕੱਠ ਬਹੁਤ ਮਹੱਤਵਪੂਰਨ ਹੈ ਤੇ ਇਹਦੇ ਕਰਕੇ ਹੌਲੀ ਹੌਲੀ ਤਬਦੀਲੀ ਆਊਗੀ, ਜਮਹੂਰੀਅਤ ਰਾਹੀਂ ਆਊਗੀ। SSP ਨਾਨਕ ਸਿੰਘ ਕਹਿੰਦੇ ਕਿ ਪ੍ਰਵਿੰਦਰ ਸਿੰਘ ਝੋਟੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਆਪਣੇ ਹੱਥ ਦੇ ਵਿੱਚ ਲਿਆ, ਇਸੇ ਕਰਕੇ ਉਸ ਨੂੰ ਚੁੱਕ ਕੇ ਅੰਦਰ ਕਰ ਦਿੱਤਾ ਗਿਆ। ਅਜਿਹਾ ਕੁਝ ਉਹਨਾਂ ਨੇ ਬਿਆਨ ਦਿੱਤਾ। ਸਰ ਨਾਨਕ ਸਿੰਘ, ਉਹਨਾਂ ਦੇ ਸਾਥੀ, ਹੋਰ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ ਜਿਨ੍ਹਾਂ ਨੇ ਇਸ ਕਾਨੂੰਨ ਤੇ ਹਾਲਾਤ ਨੂੰ ਇੰਨਾ ਮਾੜਾ ਕੀਤਾ ਹੈ, ਉਸ ਸਥਿਤੀ ਦੇ ਵਿੱਚ ਸਰ ਪਰਮਿੰਦਰ ਸਿੰਘ ਨੇ ਉਹ ਕਾਨੂੰਨ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ 6ਵੇਂ ਪਾਤਸ਼ਾਹ ਨੇ ਜ਼ਬਰ ਦੇ ਬਰਖਲਾਫ ਖੜਨ ਵਾਸਤੇ ਸਾਨੂੰ ਹੁਕਮ ਕੀਤਾ ਸੀ, ਉਸ ਕਾਨੂੰਨ ਅਧੀਨ ਆਪਣੀ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਬਚਾਉਣ ਵਾਸਤੇ ਇਹ ਡਰੱਗ ਮਾਫੀਆ ਐਕਸਪੋਜ਼ ਕੀਤਾ ਤੇ ਅਸੀਂ ਇਹਦੀ ਬਹੁਤ ਵੱਡੀ ਸ਼ਲਾਘਾ ਕਰਦੇ ਹਾਂ। ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਵਿੰਦਰ ਸਿੰਘ ਦੇ ਉੱਪਰ ਲਗਾਤਾਰ ਪਰਚੇ ਪਏ, ਪ੍ਰਵਿੰਦਰ ਸਿੰਘ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਲਗਾਤਾਰ ਜਿਹੜਾ ਕਿ ਉਸ ਦੇ ਘਰ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਉਸ ਦੇ ਘਰਦਿਆਂ ਉੱਪਰ ਵੀ ਤਸ਼ੱਦਦ ਕਰਨ ਦੀਆਂ ਜਿਹੜੀਆਂ ਕਿ ਗੱਲਾਂ ਕੀਤੀਆਂ ਗਈਆਂ। ਅਜਿਹਾ ਕੁਝ ਸਾਹਮਣੇ ਆਉਂਦਾ, ਪਰ ਮੁੱਖ ਮੰਤਰੀ ਨੇ ਇੱਥੇ ਇੱਕ ਸੁੱਖਿਆ ਤਸਵੀਰ ਦਿਖਾ ਦੇ ਪਿਛਲੇ ਪਾਸੇ। ਮੁੱਖ ਮੰਤਰੀ ਨੇ ਇੱਥੇ ਲਿਖਿਆ ਕਿ CM ਯੋਗਸ਼ਾਲਾ PAPA ਗਰਾਊਂਡ ਜਲੰਧਰ ਦੇ ਵਿੱਚ ਯੋਗ ਜ਼ਰੂਰੀ ਹੈ, ਰੋਜ਼ ਕਰੋ। ਅਜਿਹਾ ਕੁਝ ਲਿਖ ਦਿੰਦੇ ਨੇ, ਅਜਿਹੇ ਪੋਸਟਰ ਥਾਂ ਥਾਂ ਤੇ ਮਿਲ ਜਾਂਦੇ ਨੇ CM ਸਾਹਿਬ ਦੇ। ਉਹ ਕਹਿੰਦੇ ਕਿ ਅਸੀਂ ਪੰਜਾਬ ਨੂੰ ਪੰਜਾਬ ਬਣਾ ਰਹੇ ਹਾਂ, ਰੰਗਲਾ ਪੰਜਾਬ ਬਣਾ ਰਹੇ ਹਾਂ। ਮੇਰਾ ਖਿਆਲ ਇਹ ਕਹਿਣੀ ਤੇ ਕਰਨੀ ਦੇ ਬਿਲਕੁਲ ਇੱਕ ਨਹੀਂ ਹੈਗੇ। ਇਹਨਾਂ ਨੇ, ਮੈਨੂੰ ਯਾਦ ਹੈ ਜਦ ਬਰਗਾੜੀ 'ਚ ਭੋਗ ਪਿਆ ਸੀ ਗੁਰੂ ਸਾਹਿਬ ਦੇ ਸਰੂਪ, ਜਦ ਗੰਦੀ ਨਾਲੀ 'ਚ ਸੁੱਟ ਕੇ ਸਾੜ ਕੇ ਬਾਲ ਕੇ ਉੱਥੇ ਹੋਇਆ ਸੀ ਤੇ ਉਹਦਾ ਅਫਸੋਸ ਦਾ ਸ਼ੋਕ ਦਾ ਭੋਗ ਪਿਆ ਸੀ। ਇਹ ਖੁਦ ਸ਼ਰਾਬ ਪੀ ਕੇ ਉੱਥੇ ਸਟੇਜ ਤੇ ਲੁੜਕ ਰਹੇ ਸੀਗੇ, ਇਹਨਾਂ ਨੂੰ ਉੱਥੋਂ ਕੱਢਣਾ ਪਿਆ ਸੀਗਾ। ਜਿਹੜਾ ਸਟੇਟ ਦਾ ਮੁੱਖ ਮੰਤਰੀ ਆਪ ਨਸ਼ੇ ਦੇ ਅਧੀਨ ਇੱਕ ਆਪਣੇ ਆਪ ਮਰੀਜ਼ ਹੋਏ, ਉਹ ਅੱਜ ਸਾਨੂੰ ਯੋਗ ਵਿਦਿਆ ਰਾਹੀਂ ਉੱਤੇ ਚੱਕਣ ਦਾ ਮੇਰਾ ਨਹੀਂ ਖਿਆਲ ਕਿ ਉਹਦੀ ਨੀਤ ਇਹੋ ਜਿਹੀ ਹੈਗੀ ਕਿ ਉਹ ਕਰ ਸਕੇ। ਇਹ ਤਾਂ ਜਿਹੜਾ ਨੇ ਜਾ ਕੇ ਅਸਲ 'ਚ ਰੋਕਿਆ, ਜਿਵੇਂ ਪਰਮਿੰਦਰ ਸਿੰਘ ਨੇ ਰੋਕਿਆ,
ਅਸੀਂ ਉਹਨਾਂ ਨੂੰ ਅੱਜ ਮੰਨਦੇ ਹਾਂ ਤੇ ਅਸੀਂ ਅੱਜ ਇਹ ਵੀ ਬੇਨਤੀ ਕਰਦੇ ਹਾਂ ਕਿ ਇਹ ਇਕੱਲਾ ਅੱਜ ਦਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਜਦ ਹੁਣ ਚੋਣ ਆਉਣਗੇ, ਜਿਹੜੀਆਂ ਪਾਰਟੀਆਂ ਨਸ਼ਾ ਵੰਡਦੀਆਂ ਉਹਨਾਂ ਨੂੰ ਸੰਗਤ ਪੱਕੇ ਹੱਥ ਫੜੇ, ਉਹਨਾਂ ਨੂੰ ਅੰਦਰ ਕਰੇ। ਮੈਂ ਖੁਦ ਆਪਣੇ ਵਿਰੋਧੀਆਂ ਤੇ ਕੇਸ ਪਾਇਆ ਸੀ ਜਦ ਵਿਧਾਨ ਸਭਾ 'ਚ ਲੜਿਆ ਸੀ, ਉਹ ਮੈਂ ਸਿਰੇ ਤਾਈਂ ਲੈ ਕੇ ਗਿਆ ਸੀਗਾ। ਸੋ ਇਹ ਜਿਹੜਾ ਸਾਡੇ ਘਰਾਂ ਤਾਈਂ ਆਪਣੇ ਬੱਚਿਆਂ ਨੂੰ ਬਰਬਾਦੀ ਲੈ ਕੇ ਆ ਰਿਹਾ ਨਸ਼ਾ, ਇਹਦੇ ਪੱਕੇ ਹੱਥ ਪਰਮਿੰਦਰ ਸਿੰਘ ਵਾਂਗੂ ਆਪਾਂ ਨੂੰ ਇਹਦੇ ਟੁੱਟ ਕੇ ਪੈਣਾ ਪੈਣਾ। ਤੁਸੀਂ ਕਿਹਾ ਕਿ ਜਿਹੜੀਆਂ ਪਾਰਟੀਆਂ ਨਸ਼ਾ ਵੰਡਦੀਆਂ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਆਮ ਆ, ਕਹਿੰਦੇ ਅਸੀਂ ਤਾਂ ਨਸ਼ਾ ਕੋਈ ਨਹੀਂ ਵੰਡ ਰਿਹਾ, ਨਾ ਹੀ ਅਸੀਂ ਕੋਈ ਕਿਸੇ ਦੇ ਘਰ ਦੇ ਵਿੱਚ ਪੈਸੇ ਦੇ ਕੇ ਆਏ ਆ। ਭਗਵੰਤ ਮਾਨ ਖੁਦ ਇਹੋ ਜਿਹੀਆਂ ਸਪੀਚਾਂ ਕਰਦੇ ਰਹੇ ਨੇ, ਕਹਿੰਦੇ ਸਾਨੂੰ ਸਬੂਤ ਦਿਓ, ਕਹਿੰਦੇ ਅਸੀਂ ਕਿੱਥੇ ਨਸ਼ਾ ਵੰਡਿਆ। ਮੈਂ ਜਿਹੜੇ ਚੋਣ ਆਪ ਲੜੇ ਆ ਉਹਦੇ ਵਿੱਚ ਜਿਹੜੀ ਵੰਡ ਹੋਈ ਹੈ ਨਸ਼ਿਆਂ ਦੀ, ਉਹਦੇ ਕੇਸ ਪਾਏ ਹੋਏ ਆ। ਉਹ ਮੈਂ ਉਸ ਸਮੇਂ ਦੇ ਅਕਾਲੀ ਦਲ ਦੇ ਨੁਮਾਇੰਦੇ ਦਿਦਾਰ ਸਿੰਘ ਭੱਟੀ ਦੇ ਬਰਖਲਾਫ ਪਾਇਆ ਸੀਗਾ। ਐਤਕਾਂ ਜਿੱਥੇ ਜਿੱਥੇ ਵੀ ਸਾਨੂੰ ਮਿਲੂਗਾ ਅਸੀਂ ਫੇਰ ਇਹਦੇ ਪਿੱਛੇ ਪਵਾਂਗੇ। ਤਾਂ ਬਹੁਤ ਧੰਨਵਾਦ। ਤਾਂ ਸਾਡੇ ਨਾਲ ਮਾਨ ਸਿੰਘ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਅਕਾਲੀ ਦਲ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਸੀ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੀ ਵੀ ਚੋਣ ਹੋਊਗੀ, ਜਿਹੜਾ ਕੋਈ ਪਾਰਟੀ ਦਾ ਨੁਮਾਇੰਦਾ ਨਸ਼ਾ ਬਣੂਗਾ ਤਾਂ ਉਸ ਦੇ ਖਿਲਾਫ ਅਸੀਂ ਕੇਸ ਪਾਵਾਂਗੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਅੱਜ ਕਵਰੇਜ ਕਰਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਲਗਾਤਾਰ ਅਫੀਮ ਭੁੱਕੀ ਦੀ ਮੰਗ ਕਰਨ ਵਾਲੇ ਡਾਕਟਰ ਰਣਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਅਫੀਮ ਦੀ ਖੇਤੀ ਹੋਵੇ ਜਾਂ ਭੁੱਕੀ ਦੀ ਖੇਤੀ ਹੋਵੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਕਿ ਉਹ ਖਤਮ ਕੀਤਾ ਜਾ ਸਕਦਾ। ਤਾਂ ਅਸੀਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਲਗਾਤਾਰ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਕਹਿੰਦੇ ਹੋ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਤੇ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋ ਜਾਊਗਾ। ਪਰ ਜਿਹੜਾ ਨਸ਼ਾ ਉਹ ਵੀ ਤਾਂ ਅਫੀਮ ਵੀ ਤਾਂ ਨਸ਼ਾ ਹੀ ਹੈ ਇੱਕ। ਨਹੀਂ ਬਾਈ ਜੀ, ਇੱਕ ਕੈਮੀਕਲ ਹੁੰਦਾ ਵਾ, ਇੱਕ ਧਰਤੀ ਮਾਂ ਦੀ ਹਿੱਕ ਦੇ ਵਿੱਚੋਂ ਪੈਦਾ ਹੁੰਦਾ ਵਾ। ਹੁਣ ਤੁਸੀਂ ਰੋਟੀ ਖਾ ਕੇ ਐਡੇ ਵੱਡੇ ਹੋਏ ਹੋ, ਤੁਸੀਂ ਰੋਟੀ ਖਾ ਕੇ ਵੱਡੇ ਹੋਏ ਹੋ, ਤੇ ਰੋਟੀ ਧਰਤੀ ਮਾਂ ਦੇ ਵਿੱਚੋਂ ਪੈਦਾ ਹੁੰਦੀ ਹੈ। ਇਹ ਤਾਂ WHO ਨੇ ਭਾਰਤੀ ਲੀਡਰਾਂ ਨੂੰ ਖਰੀਦ ਕੇ ਇਹਨੂੰ ਅਫੀਮ ਡੋਡਿਆਂ ਨੂੰ ਇੱਕ ਘਾਤਕ ਨਸ਼ਾ ਸਿੱਧ ਕਰਤਾ। 1870 ਦੇ ਵਿੱਚ ਅਮਰੀਕੀ ਲੋਕ ਅਫੀਮ ਨੂੰ ਰੱਬ ਦੀ ਦਿੱਤੀ ਦੇਣ ਦੱਸਦੇ ਸੀ, ਤੇ 1839 ਦੇ ਵਿੱਚ ਤੇ 1842 ਦੇ ਵਿੱਚ ਇੰਗਲੈਂਡ ਤੇ ਚੀਨ ਦਾ ਯੁੱਧ ਹੋਇਆ ਸੀ ਅਫੀਮ ਦੇ ਪਿੱਛੇ। ਤੇ ਬਾਈ ਜੀ, ਅਫੀਮ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਹੁਣ ਚੌਥਾ ਪੈਗ ਪੀ ਕੇ ਬੰਦਾ ਬਾਂਹ ਫੜਦਾ ਵਾ, ਚਾਹੇ ਤੁਸੀਂ ਡੋਡਿਆਂ ਦਾ ਪਹਿਲਾ ਕਾਰਡ ਲਾਓ, ਦੂਜਾ ਕਾਰਡ ਲਾਓ, ਤੀਜਾ ਕਾਰਡ ਲਾਓ, ਬੰਦਾ ਆਪਣੇ ਆਪ 'ਚ ਰਹਿੰਦਾ ਵਾ, ਭੈਣ ਜੀ ਕਰਦਾ ਵਾ, ਕਿਸੇ ਦੀ ਧੀ ਭੈਣ ਨੂੰ ਨਹੀਂ ਛੇੜਦਾ। ਅੱਜ ਤੁਸੀਂ ਮਾਰੂ ਨਸ਼ੇ ਦੇਖੋ, ਅੱਜ ਮਾਰੂ ਨਸ਼ੇ ਕਰਕੇ ਇੱਕ ਪਿਓ ਧੀ ਦੇ ਨਾਲ ਬਲਾਤਕਾਰ ਕਰ ਰਿਹਾ ਵਾ। ਕਪੂਰਥਲੇ ਦੇ ਵਿੱਚ ਚਲੇ ਜਾਓ, ਇੱਕ ਪੁੱਤ ਨੇ ਮਾਰੂ ਨਸ਼ੇ ਕਰਕੇ ਆਪਣੀ 70 ਸਾਲ ਦੀ ਮਾਂ ਦੇ ਨਾਲ ਬਲਾਤਕਾਰ ਕੀਤਾ। ਇਹਦੇ ਕਰਕੇ ਬਾਈ ਜੀ, ਅਫੀਮ ਡੋਡੇ ਕੋਈ ਨਸ਼ਾ ਨਹੀਂ ਹੈਗਾ, ਇੱਕ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਇਹ ਤਾਂ WHO ਨੇ ਭਾਰਤੀ ਲੀਡਰਾਂ ਨੂੰ ਖਰੀਦ ਕੇ ਅਫੀਮ ਡੋਡਿਆਂ ਨੂੰ ਘਾਤਕ ਨਸ਼ਾ ਸਿੱਧ ਕਰਤਾ। ਮੈਨੂੰ ਇੱਕ ਵੀ ਥਾਣਿਆਂ ਦੇ ਵਿੱਚ ਕੇਸ ਦਿਖਾ ਦਿਓ ਜਿਹੜਾ ਕਿ ਅਫੀਮ ਡੋਡੇ ਖਾ ਕੇ ਕਿਸੇ ਦਾ ਕੋਈ ਕੇਸ ਦਰਜ ਹੋਇਆ ਹੋਵੇ। ਅਫੀਮ ਡੋਡੇ ਨਸ਼ਾ ਨਹੀਂ, ਇਹ ਤਾਂ ਲੱਖਾਂ ਰੁਪਏ ਦਾ ਨਾਮ ਰੱਖਿਆ ਹੋਇਆ ਵਾ ਵੀ ਸਾਨੂੰ ਅਫੀਮ ਡੋਡਿਆਂ ਦਾ ਘਾਤਕ ਗੁਣਾਂ ਬਾਰੇ ਦੱਸੋ, ਸਾਡੇ ਤੋਂ ਜਿੱਤ ਦਿਓ। ਇੱਕ ਮੁਕਤਸਰ ਦੇ ਵਿੱਚ ਪਲਾਟ ਤੇ ਲੱਖਾਂ ਰੁਪਇਆ ਸਾਡੇ ਤੋਂ ਨਾਮ ਦਾ ਵਿੱਚ ਲੈ ਜਾਓ। ਭਾਈ ਜੀ, ਅਫੀਮ ਡੋਡੇ ਨਸ਼ਾ ਨਹੀਂ, ਇੱਕ ਦਵਾਈ ਆ। ਡਾਕਟਰ ਸਾਹਿਬ, ਲਗਾਤਾਰ ਜਿਹੜਾ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਦਵਾਈ ਆ, ਅਫੀਮ ਡੋਡੇ ਨਸ਼ਾ ਨਹੀਂ ਹੈਗੇ, ਪਰ ਜਿਨ੍ਹਾਂ ਦੇ ਘਰ ਪੱਟੇ ਗਏ ਅਫੀਮ ਡੋਡਿਆਂ ਦੇ ਨਾਲ, ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਬਸੇਰਿਆਂ ਨੇ ਜ਼ਮੀਨਾਂ ਵੇਚਤੀਆਂ ਅਫੀਮ ਡੋਡੇ ਖਾ ਕੇ, ਭੁੱਕੀਆਂ ਖਾ ਕੇ। ਦੇਖੋ ਬਾਈ ਜੀ, ਜਿਹੜੇ ਅਫੀਮ ਡੋਡੇ ਖਾ ਕੇ ਦੇਖੋ, ਹਰ ਕੈਟਾਗਰੀ, ਇੱਕ ਤਾਂ ਸਾਡੇ ਮਹਿੰਗੀ ਹੈ, ਇੱਕ ਹਰ ਸਮਾਜ ਦੇ ਵਿੱਚ 2-4% ਵਿਹਲੜ ਵੀ ਹੁੰਦੇ ਨੇ। ਹਰ ਸਮਾਜ ਦੇ ਵਿੱਚ 2-4% ਵਿਹਲੜ ਵੀ ਹੁੰਦੇ ਨੇ। ਜਿੱਥੋਂ ਅਫੀਮ ਖਾਂਦੇ ਨੇ ਉੱਥੇ ਹੋਰ ਨਸ਼ੇ ਵੀ ਕਰਦੇ ਨੇ, ਕੋਈ ਕੰਮ ਨਹੀਂ ਕਰਦੇ। ਆ ਵੀਰ, ਮੈਂ ਤੁਹਾਨੂੰ ਹੁਣ ਮੇਰੇ ਸਾਹਮਣੇ ਖੜਾ ਸੀਗਾ ਵੀਰ, ਇਹਦਾ ਪਿਓ ਅਫੀਮ ਤੇ ਡੋਡੇ ਖਾਂਦਾ ਸੀ। 2 ਕਿੱਲੇ ਸੀ, 2 ਕਿੱਲਿਆਂ ਤੋਂ 16 ਕਿੱਲੇ ਬਣਾ ਲਏ। 2-4% ਹਰ ਸਮਾਜ ਦੇ ਵਿੱਚ ਹੁੰਦੇ ਨੇ। ਪਰ ਬਾਈ ਜੀ, ਅੱਜ ਦਾ ਤੁਸੀਂ ਦੇਖੋ ਸਮਾਜ, ਅੱਜ ਤੁਸੀਂ ਦੇਖੋ ਰੋਜ਼ 14 ਸਾਲ ਦੇ, 16 ਸਾਲ ਦੇ, 18 ਸਾਲ ਦੇ ਮੁੱਛ-ਵੱਟ ਗੱਭਰੂ ਚਿੱਟੇ ਦੇ ਨਾਲ ਮਰ ਰਹੇ ਨੇ, ਘਰਾਂ ਦੇ ਵਿੱਚ ਬਹਿਣ ਪੈ ਰਹੇ ਨੇ। ਫੀਮ ਡੋਡੇ ਖਾ ਕੇ ਕੋਈ ਮਰਦਾ ਤਾਂ ਨਹੀਂ ਹੈਗਾ, ਫੀਮ ਡੋਡੇ ਖਾ ਕੇ ਕੋਈ ਤਲਾਕ ਤਾਂ ਨਹੀਂ ਹੁੰਦਾ ਹੈਗਾ, ਫੀਮ ਡੋਡੇ ਖਾ ਕੇ ਕੋਈ ਐਕਸੀਡੈਂਟ ਤਾਂ ਨਹੀਂ ਕਰਦਾ, ਫੀਮ ਡੋਡੇ ਖਾ ਕੇ ਕੋਈ ਲੁੱਟਾ ਖੋਹਾ ਤਾਂ ਨਹੀਂ ਕਰਦਾ। ਤੇ ਅੱਜ ਤਾਂ ਤੁਸੀਂ ਦੇਖ ਲਓ, ਚਿੱਟੇ ਵਾਲੇ ਜਿੱਥੇ ਲੁੱਟਾ ਖੋਹਾ ਕਰ ਰਹੇ ਨੇ, ਉੱਥੇ ਦੁਕਾਨਾਂ 'ਚ ਮਾਰ ਕੇ ਗੋਲੀਆਂ ਵੀ ਮਾਰ ਰਹੇ ਨੇ। ਭਾਈ ਭੈਣ ਦੇ ਨਾਲ ਬਲਾਤਕਾਰ ਕਰ ਗਿਆ, ਪੁੱਤ ਆਪਣੀ ਮਾਂ ਦੇ ਨਾਲ ਬਲਾਤਕਾਰ ਕਰ ਰਿਹਾ ਵਾ। ਬਾਈ ਜੀ, ਅਫੀਮ ਡੋਡੇ ਮੁੱਖ ਲੋੜ ਵਾ। ਇਹ ਤਾਂ ਮੈਂ ਫੇਰ ਕਹਿਣਾ ਵਾ ਵੀ ਇਹਨੂੰ ਭਾਰਤੀ ਲੀਡਰਾਂ ਨੂੰ ਖਰੀਦ ਕੇ ਇੱਕ ਬੂਟੀ ਨੂੰ ਘਾਤਕ ਨਸ਼ਾ ਸਿੱਧ ਕਰਤਾ, ਜਦ ਕਿ ਇਹ ਸਮੇਂ ਦੀ ਮੁੱਖ ਲੋੜ ਆ। ਜੇ ਹੁਣ ਭਗਵੰਤ ਮਾਨ ਅਫੀਮ ਡੋਡਿਆਂ ਨੂੰ ਲਾਗੂ ਕਰ ਦੇਵੇ, ਆ ਦੇਖ ਲਓ, ਚਿੱਟੇ ਨੂੰ ਪੁੱਛਣਾ ਤੱਕ ਨਹੀਂ ਕਿਸੇ ਨੇ।
ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚੋਂ ਇਹ ਲਗਾਤਾਰ ਵੱਧਦਾ ਜਾ ਰਿਹਾ, ਮਾਵਾਂ ਪੁੱਤਾਂ ਦੀਆਂ ਲਾਸ਼ਾਂ ਤੇ ਸਿਹਰੇ ਬਣਦੀਆਂ ਨਜ਼ਰ ਆਉਂਦੀਆਂ ਨੇ। ਮਾਵਾਂ ਪੁੱਤਾਂ ਦੇ ਬਰਾਤ ਚੜ੍ਹਨ ਦੀ ਥਾਂ ਤੇ ਸਿਵਿਆਂ ਦੀ ਇੱਕ ਜਿਹੜੀ ਕਿ ਪੌੜੀ ਚੜ੍ਹਦੀਆਂ ਨੇ ਉਹ ਨਜ਼ਰ ਆ ਜਾਂਦੀਆਂ ਨੇ। ਦੇਖੋ ਬਾਈ ਜੀ, ਇਹ ਸਿਲਸਿਲਾ ਤਾਂ ਉਸ ਦਿਨ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋਇਆ, ਅਸੀਂ ਬੜੇ ਕਹਿੰਦੇ ਆ ਚੌੜੇ ਹੋ ਕੇ ਵੀ ਅਸੀਂ ਇੰਦਰਾ ਗਾਂਧੀ ਮਾਰਤੀ। ਜਿੱਦਣ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਸੀਗਾ, ਉਸ ਦਿਨ ਤੋਂ ਹੀ ਪੰਜਾਬ ਨੂੰ ਖਤਮ ਕਰਨ ਦੀਆਂ ਪਲੈਨਿੰਗਾਂ ਸ਼ੁਰੂ ਹੋ ਗਈਆਂ ਸੀਗੀਆਂ। ਫਿਰ ਸਾਡੇ ਪੰਜਾਬ ਦੇ ਵਿੱਚ ਸਫੈਦਾ ਹੈ, ਰਾਜੀਵ ਗਾਂਧੀ ਨੇ ਪਹਿਲਾਂ ਆਪਣੀਆਂ ਏਜੰਸੀਆਂ ਨੂੰ ਬਿਠਾਇਆ, ਸਫੈਦਾ ਪੂਰੀ ਪਲੈਨਿੰਗ ਨਾਲ ਪੰਜਾਬ ਦੇ ਵਿੱਚ ਲੈ ਕੇ ਆਂਦਾ ਗਿਆ। ਕੀਟਨਾਸ਼ਕਾਂ ਸਾਡੇ ਪੰਜਾਬ ਦੇ ਵਿੱਚ ਪੂਰੀ ਪਲੈਨਿੰਗ ਨਾਲ ਲਿਆਂਦੀਆਂ ਗਈਆਂ। ਤੇ ਤੁਸੀਂ ਦੇਖੋ ਹਰ ਘਰ ਦੇ ਵਿੱਚ ਇਹਨਾਂ ਨੇ ਮਰੀਜ਼ ਪੈਦਾ ਕਰਤਾ। ਆ ਝੋਨਾ ਸਾਡੀ ਫਸਲ ਥੋੜਾ ਸੀਗੀ, ਆ ਝੋਨਾ ਸਾਡੇ ਇੱਥੇ ਲਾ ਕੇ ਹਰੇਕ ਸਾਲ ਇੱਕ ਝੋਨੇ ਦੀ ਨਕਲੀ ਝੀਲ ਬਣਦੀ ਆ ਜਿਹੜੀ ਕਿ 10 ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਪੀ ਜਾਂਦੀ ਆ। ਹੁਣ ਤਾਂ ਬਲਬੀਰ ਸਿੰਘ ਰਾਜੇਵਾਨ ਨੇ ਪ੍ਰੈਸ ਕਾਨਫਰੰਸ ਕਰਤੀ ਵੀ ਸਾਡੇ 4-5 ਸਾਲ ਦਾ ਪਾਣੀ ਬਚਿਆ ਵਾ। ਆ ਸਾਡੇ ਤਾਂ ਤੁਸੀਂ ਦੇਖੋ ਲੋਕ ਪਾਣੀ ਪਿੱਛੇ ਤਰਸਿਆ ਕਰਨਗੇ। ਇਹ ਬਾਈ ਜੀ ਭਾਰਤ ਦੇ ਦੇਸ਼ ਦੀ ਹਰੇਕ ਸਟੇਟ ਦਾ ਬੰਦਾ ਸਾਡੇ ਵਿੱਚ ਪੰਜਾਬ 'ਚ ਆਈ ਜਾਂਦਾ। ਇਹ ਬਾਈ ਜੀ ਪੂਰੀ ਪਲੈਨਿੰਗ ਦੇ ਨਾਲ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ ਵਾ, ਪੂਰੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਸਾਨੂੰ ਬਿਮਾਰ ਕਰਤਾ, ਪੂਰੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਵਾ। ਕਿੰਨੇ ਕੁ ਲੋਕ ਆ ਜਿਹੜੇ ਤੁਹਾਡੇ ਨਾਲ ਸਹਿਮਤ ਨੇ ਕਿ ਵੀ ਅਫੀਮ ਭੁੱਕੀ ਦੀ ਖੇਤੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ? 95% ਲੋਕ ਸਹਿਮਤ ਨੇ। 95% ਸਾਡੇ ਨਾਲ 95% ਲੋਕ ਸਹਿਮਤ ਨੇ। ਜਦੋਂ ਤੁਸੀਂ ਮਾਗੀ ਤੇ ਇਕੱਠ ਕੀਤਾ ਬਹੁਤ ਥੋੜੇ ਲੋਕ ਦੇਖਣ ਨੂੰ ਮਿਲੇ। ਇਦਾਂ ਨਾ ਹੁਣ ਦੇਖੋ ਜਿਹੜੇ ਲੋਕ ਵਿੱਚ ਤਾਂ ਸੰਗਦੇ ਨਹੀਂ ਆਉਂਦੇ ਹੈਗੇ। ਹੁਣ ਮੈਂ ਵੀ ਦੇਖ ਲਓ, ਮੈਂ ਇੱਥੇ ਆਇਆ, ਮੈਂ 170 ਕਿਲੋਮੀਟਰ, ਉਹ ਵੀ ਮੈਂ 2-4 ਬੰਦਿਆਂ ਦੀ ਗੱਡੇ ਵਾਲਿਆਂ ਦੀ ਭਰਾਵਾਂ ਨੂੰ ਬੇਨਤੀ ਕੀਤੀ, ਉਹ ਮੈਨੂੰ ਲੈ ਕੇ ਆਏ ਨੇ। ਬੰਦੇ ਬਹੁਤ ਆਉਣੇ ਚਾਹੁੰਦੇ ਨੇ ਪਰ ਬਾਈ ਜੀ ਉਹਨਾਂ ਕੋਲ ਸਰੋਤ ਨਹੀਂ ਹੈਗੇ। ਅਸੀਂ ਕਿਹੜਾ ਸੁਖਬੀਰ ਬਾਦਲ ਹੋਣਾ ਕਾਂਗਰਸ ਵਾਂਗੂ ਅਸੀਂ ਅਮੀਰ ਸਾਡੀ ਪਾਰਟੀ ਹੈ। ਬਹੁਤ ਜੇਕਰ ਚਾਹੁੰਦੇ ਨੇ ਸਾਰੇ ਫੀਮ ਟੋਡੇ ਹੁਣ ਇਕੱਠ ਕਰਨਾ ਚਾਹੁੰਦੇ ਨੇ ਪਰ ਭਾਈ ਜੀ ਉਹਨਾਂ ਕੋਲ ਵਿਚਾਰੇ ਕੋਈ ਸਰੋਤ ਨਹੀਂ ਹੈਗੇ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ, ਪਿੰਡਾਂ ਦੇ ਵਿੱਚ ਲੌਸਮੈਂਟ ਕਰਾਉਨੇ ਆ, ਉੱਥੇ ਭੀੜ ਇਕੱਠੀ ਹੋ ਜਾਂਦੀ ਹੈ। ਕਿੰਨਾ ਕੁ ਟਾਈਮ ਝੋਟੇ ਵਰਗੇ ਅੰਦਰ ਰਹਿਣਗੇ? ਜਿਹੜਾ ਪ੍ਰਵਿੰਦਰ ਸਿੰਘ ਝੋਟਾ ਇਸ ਤੋਂ ਉੱਪਰ ਪਰਚਾ ਪਾਤਾ, ਕਿੰਨਾ ਕੁ ਟਾਈਮ ਜਿਹੜੇ ਪੰਜਾਬ ਦੇ ਪੁੱਤ ਮੋਢਿਆਂ ਦਾ ਭਾਰ ਬਣਦੇ ਰਹਿਣਗੇ ਪਿਓਾਂ ਦਾ? ਦੇਖੋ ਬਾਈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ 85% ਪੰਜਾਬ ਦੇ ਲੋਕ ਮੁਰਦਾ ਨੇ। ਜਿੱਥੇ ਪੰਜਾਬ ਦੇ ਵਿੱਚ ਏਜੰਸੀਆਂ ਨੇ ਹਰ ਘਰ ਦੇ ਵਿੱਚ ਮਰੀਜ਼ ਪੈਦਾ ਕੀਤਾ, ਧਰਤੀ ਨੂੰ ਬੰਜਰ ਬਣਾਉਣ ਦੇ ਨੇੜੇ ਕਰਤਾ, ਪੰਜਾਬ ਉੱਥੇ 85% ਲੋਕਾਂ ਦੀਆਂ ਜ਼ਮੀਰਾਂ ਵੀ ਮਾਰੀਆਂ ਨੇ। ਇਹ ਤਾਂ ਅਕਾਲ ਪੁਰਖ ਪਰਮਾਤਮਾ ਕਿਰਪਾ ਕਰੇ, ਪੰਜਾਬ ਦੇ ਲੋਕਾਂ ਦੀ ਅਣਖ ਤੇ ਗੈਰਤ ਜਾਗੇ, ਪੰਜਾਬ ਦੇ ਵਿੱਚ ਇੱਕ ਲੋਕ ਰੋ ਉੱਠੇ ਤਾਂ ਪੰਜਾਬ ਨੂੰ ਬਚਾਇਆ ਜਾ ਸਕਦਾ, ਨਹੀਂ ਰੱਬ ਰੱਖਾ ਪੰਜਾਬ ਦਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਡਾਕਟਰ ਰਣਜੀਤ ਸਿੰਘ ਹੋਰਾਂ ਦਾ। ਲਗਾਤਾਰ ਇਹੋ ਹੀ ਕਹਿਣਾ ਕਿ ਅਫੀਮ ਦੀ ਖਸ ਦੀ ਜਿਹੜੀ ਖੇਤੀ ਆ ਉਹ ਹੋਣੀ ਚਾਹੀਦੀ ਆ। ਉਹ ਕਿਉਂ ਹੋਣੀ ਚਾਹੀਦੀ ਆ, ਇਹ ਡਾਕਟਰ ਰਣਜੀਤ ਸਿੰਘ ਹੋਰਾਂ ਨੇ ਦੱਸ ਹੀ ਦਿੱਤਾ ਕਿ ਜੇਕਰ ਖਸ ਦੀ ਖੇਤੀ ਹੋਊਗੀ ਤਾਂ ਪੰਜਾਬ ਬਚ ਸਕਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਜ ਲਗਾਤਾਰ ਤਸਵੀਰਾਂ ਮਾਨਸਾ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਜਦੋਂ ਕਿਤਾਬਾਂ ਪੜ੍ਹਦੇ ਹਾਂ ਬੜਾ ਕੁਝ ਲਿਖਿਆ ਜਾਂਦਾ ਕਿਤਾਬਾਂ ਦੇ ਵਿੱਚ। ਇੱਕ ਕਿਤਾਬ ਪੜ੍ਹ ਰਹੇ ਸੀ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਜਦੋਂ ਸਰਕਾਰਾਂ ਨਸ਼ੇ ਦੇ ਪੈਸੇ ਤੇ ਚੱਲਣ ਲੱਗ ਜਾਣ ਤਾਂ ਲੋਕਾਂ ਨੂੰ ਇਨਸਾਫ ਦੀ ਜਿਹੜੀ ਮੰਗ ਆ ਉਹ ਛੱਡ ਦੇਣੀ ਚਾਹੀਦੀ ਆ। ਤਾਂ ਕੁਝ ਅਜਿਹਾ ਹੀ ਹੋਇਆ ਪ੍ਰਵਿੰਦਰ ਸਿੰਘ ਝੋਟੇ ਦੇ ਨਾਲ। ਤਾਂ ਪ੍ਰਵਿੰਦਰ ਸਿੰਘ ਝੋਟੇ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਸਾਬਕਾ ਫੌਜੀ ਨੇ ਭੀਮ ਸਿੰਘ ਜੀ। ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਫੌਜੀ ਸਾਹਿਬ, ਤੁਹਾਡਾ ਪੁੱਤਰ ਅੰਦਰ ਆ, ਤੁਸੀਂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਹੋ, ਫਿਰ ਵੀ ਸਰਕਾਰ ਨੂੰ ਲਲਕਾਰ ਰਹੇ ਹੋ ਕਿ ਅਜਿਹੇ ਝੋਟੇ ਬੜੇ ਪੈਦਾ ਕਰਾਂਗੇ ਅਸੀਂ। ਹੁਣ ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ, ਉਹ ਕਾਲਪੁਰ ਬਾਗ ਦੇ ਲੜ ਲੱਗੇ ਆ। ਤੇ ਇਹ ਸਰਕਾਰਾਂ ਦਾ ਤਾਂ ਕੰਮ ਹੀ ਹੁੰਦਾ ਤੇ ਪੁਲਿਸ ਦਾ ਵੀ ਇਹੀ ਕੰਮ ਹੈ। ਅਸੀਂ ਨਾ ਤਾਂ ਸਰਕਾਰ ਤੋਂ ਕਿਸੇ ਕੋਈ ਮੰਗ ਐਪਲੀਕੇਸ਼ਨ ਮੰਗ ਕਰਦੇ ਆ, ਨਾ ਪੁਲਿਸ ਤੋਂ। ਅਸੀਂ ਤਾਂ ਜੇ ਕੋਈ ਜਾਵਾਂਗੇ ਹਾਈ ਕੋਰਟ ਤੇ ਸੋਚ ਰੱਖਾਂਗੇ ਵੀ ਸਾਨੂੰ ਕੋਈ ਰਾਇਤ ਦੇਊਗੀ। ਤੇ ਇਹ ਸਰਕਾਰਾਂ ਤਾਂ ਝੂਠੀਆਂ ਗੱਲਾਂ ਕਰਕੇ ਬਣੇ ਹੁੰਦੇ ਨੇ। ਇਸੇ ਤਰ੍ਹਾਂ ਪੁਲਿਸ ਅਫਸਰਾਂ ਨੂੰ ਰਿਸ਼ਵਤ ਚਾਹੀਦੀ ਹੈ, ਚਾਹੇ ਉਹ ਬਿਲਕੁਲ ਡੀਜੀਪੀ ਹੋਵੇ, ਪਰ ਰਿਸ਼ਵਤ ਬਣਾ ਉਹਨੂੰ ਸਬਰ ਨਹੀਂ ਆਉਂਦਾ। ਉਹਨਾਂ ਦੇ ਖਰਚੇ ਇਹੋ ਜਿਹੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ। ਵੀ ਰਹੀ ਗੱਲ ਪ੍ਰਵਿੰਦਰ ਸਿੰਘ ਝੋਟੇ ਦੀ, ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਜੇ ਉਹਨੇ ਚੰਗਾ ਕੰਮ ਕੀਤਾ, ਅੱਜ ਪੰਜਾਬ ਦੇ ਲੋਕ ਮਾਨਸਾ ਪੈਰ ਰੱਖਣ ਨੂੰ ਥਾਂ ਨਹੀਂ ਮਿਲ ਰਿਹਾ। ਇੰਨਾ ਇਕੱਠ ਕਿਵੇਂ ਹੋ ਗਿਆ? ਇੰਨਾ ਇਕੱਠ ਦਾ ਖੁਦ ਮੁੱਖ ਮੰਤਰੀ ਭਗਵੰਤ ਮਾਨ ਜਾਂਦਾ, ਉੱਥੇ ਨਹੀਂ ਹੁੰਦਾ ਕਿ ਹੁੰਦਾ? ਦੱਸ ਦਿਓ ਕਿੱਥੋਂ ਹੈ। ਮੁੱਖ ਮੰਤਰੀ ਕਹਿੰਦਾ ਮੇਰੇ ਪੈਰ ਲਿਬੜਿਆ, ਮੈਂ ਪੰਜਾਬ ਦੇ ਲੋਕਾਂ ਨਾਲ ਖੜਾ। ਕਹਿੰਦਾ ਮੇਰੇ ਦੇਖੋ, ਕਹਿੰਦਾ ਪਹੁੰਚੇ ਲਿਬੜੇ ਪਿਆ। ਇੱਕ ਨੌਜਵਾਨ ਨਾਲ ਬਹਿਸ ਹੁੰਦੀ ਆ ਮੁੱਖ ਮੰਤਰੀ ਦੀ। ਉਹਦੇ ਪੈਰ ਨਹੀਂ ਲਿਬੜੇ ਜੀ, ਉਹ ਫੋਟੋ ਖਿਚਾਈ ਆ। ਉਹਦਾ ਤਾਂ ਹੈਲੀਕਾਪਟਰ ਤਾਂ ਤੇ ਜਹਾਜ਼ ਵਾਸਤੇ ਤਾਂ ਲੜਾਈ ਕਰਦਾ ਵੀ ਮੈਂ ਇਕੱਲਾ ਵਰਤੂੰਗਾ, ਜਦਕਿ ਗਵਰਨਰ ਨੂੰ ਵੀ ਉਹੀ ਹੈਲੀਕਾਪਟਰ ਵਰਤੋਂ ਨੂੰ ਤਾਂ ਕਹਿੰਦਾ ਮੈਂ ਤੈਨੂੰ ਦਿੰਦਾ ਨਹੀਂ, ਮੇਰਾ ਮੈਂ ਵਰਤੂੰਗਾ। ਉਹ ਤਾਂ ਜਹਾਜ਼ਾਂ ਦੇ ਝੂਟੇ ਲੈਂਦਾ, ਪੈਰ ਨਹੀਂ ਲਿਬੜਦੇ। ਉਹ ਭਗਵੰਤ ਮਾਨ ਨਹੀਂ ਰਿਹਾ।
ਫੌਜੀ ਸਾਹਿਬ, ਜਿਹੜਾ ਭਗਵੰਤ ਮਾਨ ਲਗਾਤਾਰ ਆਵਾਜ਼ ਚੁੱਕਦਾ ਰਿਹਾ, ਕੈਸਟਾਂ ਦੇ ਵਿੱਚ ਕੁਲਫੀ ਗਰਮਾ ਗਰਮ ਵਰਗੀਆਂ ਕੈਸਟਾਂ ਸਾਹਮਣੇ ਲਿਆਂਦੀਆਂ, ਸਰਕਾਰਾਂ ਦੇ ਵਿਰੋਧ ਦੇ ਵਿੱਚ ਚੱਲਦਾ ਰਿਹਾ, ਅੱਜ ਖੁਦ ਸਿਸਟਮ ਦਾ ਹਿੱਸਾ, ਅੱਜ ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਇੱਕ ਪਰਚਾ ਹੋ ਜਾਂਦਾ, ਕਿਉਂ ਨਹੀਂ ਬੋਲ ਰਹੇ ਮੁੱਖ ਮੰਤਰੀ ਸਾਹਿਬ? ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਆ? ਦੇਖੋ ਜੀ, ਤੁਸੀਂ ਠੀਕ ਸਵਾਲ ਕੀਤਾ। ਜਦੋਂ ਕਾਫੀ ਪੁਰਾਣੇ ਜ਼ਮਾਨੇ 'ਚ ਦੇਖੋ ਡੇਢ ਪਲਾਨ ਦਾ MP ਰਹਿ ਲਿਆ, ਹੁਣ ਮੁੱਖ ਮੰਤਰੀ ਆ, ਉਹ ਤੋਂ ਪਹਿਲਾਂ ਹਾਰਦਾ ਵੀ ਰਿਹਾ। ਇਹ ਮਤਲਬ ਉਹ ਮੈਂ ਇਹਦੀਆਂ ਪਹਿਲਾਂ ਬਹੁਤ ਸੁਣਦਾ ਵੀ ਲੋਕ ਐਂ ਖਾ ਜਾਂਦੇ ਨੇ, ਬਜਰੀ ਬਰੇਤੀ ਐਂ ਖਾ ਜਾਂਦੇ ਨੇ, ਕਾਗਜ਼ ਐਂ ਖਾ ਜਾਂਦੇ ਨੇ, ਹਰੇਕ ਮਹਿਕਮੇ ਦੀ ਇਹ ਲਾਉਂਦਾ ਸੀ। ਈਵਨ ਇਹ ਉਹ ਸਟੂਡੈਂਟ ਬਣ ਕੇ ਬਹਿ ਜਾਂਦਾ, ਮੈਡਮਾਂ ਦੀਆਂ ਲਾਉਂਦਾ, ਸਕੂਲ 'ਚ ਕੀ ਹੁੰਦਾ। ਪਰ ਜਦੋਂ ਕੁਰਸੀ 'ਤੇ ਬਹਿ ਗਿਆ, ਹੁਣ ਉਹਦਾ ਖੋਪੜੀ ਜਿਹੜਾ ਦਿਮਾਗ ਹੈ ਉਹ ਖਤਮ ਹੈ। ਹੁਣ ਤਾਂ ਜੋ ਉਹਦੇ ਸਲਾਹਕਾਰ ਨੇ ਉਹੀ ਚਲਾਉਂਦੇ ਨੇ, ਜਾਂ ਜੋ ਉਹਦੇ ਮਾਨਸਾ ਦੇ ਟਾਊਟ ਨੇ ਉਹਨੂੰ ਗਲਤ ਰਿਪੋਰਟ ਦੇ ਰਹੇ ਨੇ। ਹੋਰ ਕੋਈ ਨਹੀਂ, ਆਹੀ ਗੱਲ ਹੈ। ਅਸੀਂ ਵੀ ਕਈ ਮਤਲਬ ਵੋਟਾਂ ਪੈ ਲਈਆਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਪੂਰਾ ਜ਼ੋਰ ਸ਼ੋਰ ਨਾਲ ਵੋਟਾਂ ਪਾਈਆਂ, ਸਪੋਰਟ ਕੀਤੀ ਹੈ। ਪਰ ਜਦੋਂ ਕੁੱਤਾ ਹਲਕ ਗਿਆ, ਹੁਣ ਅਸੀਂ ਵੀ ਇਹਨੂੰ ਕੁੱਤਾ ਹਲਕ ਗਿਆ ਕਹਿਣਾ ਹੀ ਹੈ, ਕਹਿੰਦੇ ਆ। ਇਹ ਵੀ ਹੁਣ ਇਹ ਕਹੇ ਵੀ ਇੱਕ ਮੁੱਖ ਮੰਤਰੀ ਨੂੰ ਕੁੱਤਾ ਹਲਕ ਗਿਆ ਕਹਿਣਾ, ਉਹ 'ਤੇ ਪਰਚਾ ਦਰਜ ਕਰੋ। ਨਾਨਕ ਸਿੰਘ ਨੂੰ ਕਹਿ ਦੇ, ਮੇਰੇ 'ਤੇ ਵੀ ਕਰੋ। ਉਹਦੇ ਨਾਲ ਅਸੀਂ ਦੋਨੇ ਪਿਓ ਪੁੱਤ ਇਕੱਠੇ ਹੋ ਜਾਾਂਗੇ। ਮੈਂ ਜਾ ਕੇ ਉਹਨੂੰ ਸ਼ਾਬਾਸ਼ ਦੇਵਾਂਗਾ ਵੀ ਸ਼ੇਰਾ ਕੋਈ ਗੱਲ ਨਹੀਂ, ਤੇ ਆਪਾਂ ਸਾਰੇ ਪੰਜਾਬ ਤੱਕ ਲਾਮਬੰਦ ਹੋਵਾਂਗੇ। ਇੱਕ ਜ਼ਿਲ੍ਹਾ ਕੱਢਿਆ ਕਰਾਂਗੇ ਰੋਜ਼, ਫਿਰ ਦੂਜਾ, ਤੀਜਾ, ਜਿੰਨੇ 27 28 ਜ਼ਿਲ੍ਹੇ ਨੇ। ਅਸੀਂ, ਮੈਂ, ਮੇਰੀ ਵਾਈਫ, ਮੇਰਾ ਬੇਟਾ, ਉਹਦੀ ਵਾਈਫ, ਉਹਦੇ ਬੱਚੇ ਵੀ ਉਹਨਾਂ ਚਿਰ ਦਮ ਨਹੀਂ ਲੈਂਦੇ ਜਿੰਨਾ ਚਿਰ ਨਸ਼ੇ ਨੂੰ ਬੰਦ ਨਹੀਂ ਕਰਦੇ। ਕੰਮ ਸਰਕਾਰ ਦਾ, ਕੰਮ ਪੁਲਿਸ ਦਾ, ਉਹ ਨਹੀਂ ਕਰਦੀ। ਆਹ ਲੋਕ ਕਰਨਗੇ, ਆਹ ਲੋਕ ਜਿਹੜੇ ਆਏ ਨੇ। ਫੌਜੀ ਸਾਹਿਬ, ਤੁਸੀਂ ਕਿਹਾ ਕਿ ਅਸੀਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਜਾਵਾਂਗੇ, ਦੂਜੇ ਜ਼ਿਲ੍ਹੇ ਤੋਂ ਤੀਜੇ ਜ਼ਿਲ੍ਹੇ ਜਾਵਾਂਗੇ, ਤੀਜੇ ਜ਼ਿਲ੍ਹੇ ਤੋਂ ਸਾਰਾ ਪੰਜਾਬ ਕੱਢਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ। ਪਰ ਸਿੱਧੂ ਮੂਸੇਵਾਲੇ ਦੇ ਕਤਲ ਹੋਏ ਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਉਸਦੇ ਮਾਂ-ਬਾਪ ਲਗਾਤਾਰ ਜਾ ਰਹੇ ਨੇ, ਤਾਏ ਨਾਲ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹ ਵੀ ਕਹਿੰਦੇ ਅਸੀਂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰਾਂਗੇ, ਸਾਡਾ ਕੰਮ ਆ ਹੋਕਾ ਦੇਣਾ। ਪਰ ਲੋਕ ਕਿੰਨੇ ਕੁ ਖੜਦੇ ਨੇ ਨਾਲ? ਇਹ ਕਹਿੰਦੇ ਲੋਕਾਂ ਦਾ ਕੰਮ ਆ। ਜਲੰਧਰ ਦੇ ਵਿੱਚੋਂ ਫੇਰ ਲੋਕਾਂ ਨੇ ਆਮ ਆਦਮੀ ਪਾਰਟੀ ਦਾ MP ਬਣਾ ਕੇ ਤੋਰਤਾ। ਤੁਸੀਂ ਕਹਿ ਰਹੇ ਹੋ ਹੁਣ ਅਸੀਂ ਜਾਵਾਂਗੇ ਪਿੰਡਾਂ ਦੇ ਵਿੱਚ, ਕੀ ਲੱਗਦਾ ਵੀ ਲੋਕ ਤੁਹਾਡੇ ਨਾਲ ਖੜਨਗੇ, ਲੋਕ ਤੁਹਾਡੀ ਗੱਲ ਸੁਣਨਗੇ? ਸੁਣੋ ਜੀ, ਜਿਹੜਾ ਤੁਸੀਂ ਕਿਹਾ ਵੀ ਜਲੰਧਰ ਤੋਂ ਆਮ ਆਦਮੀ ਪਾਰਟੀ ਦਾ ਜਿੱਤਿਆ ਤਾ, ਝਾੜੂ ਵਾਲਾ ਜਿੱਤਿਆ ਤਾ ਨਾ, ਮੈਨੂੰ ਐਂ ਦੱਸੋ ਇਹ ਸੰਗਰੂਰ ਤੋਂ ਇਹਦਾ ਹਲਕਾ ਹੈ, ਉੱਥੋਂ ਕਹਿੰਦਾ ਜਿੱਤਿਆ। ਜਦੋਂ ਉੱਥੋਂ ਲੋਕਾਂ ਨੇ ਭਗਵੰਤ ਮਾਨ ਦੀ ਟੂਹੀ ਕੁੱਟਤੀ, ਫਿਰ ਇਹਨਾਂ ਨੇ ਸੋਚਿਆ ਹੁਣ ਆਪਾਂ ਆਮ ਆਦਮੀ ਪਾਰਟੀ ਵਾਲੀ ਗੱਲ ਛੱਡੋ, ਖਾਸ ਹੋ ਜਾਓ। ਇਹਨਾਂ ਨੇ ਕਿਹਾ ਆਪਣੀ ਬੇਇੱਜ਼ਤੀ ਹੋਊਗੀ। ਕੁੱਲ ਅਫਸਰ ਖਿੱਚਦਾ, ਕੁੱਲ ਥਾਣੇਦਾਰ ਖਿੱਚਦੇ, ਸਰਪੰਚਾਂ ਨੂੰ ਕਹਤਾ ਤੁਹਾਡੇ ਨਾਲ ਐਂ ਕਰਾਂਗੇ, ਜੇ ਜਿਹੜੇ ਸਰਪੰਚ ਦੇ ਪਿੰਡ 'ਚੋਂ ਘੱਟ ਵੋਟ ਪਊਗੀ ਗ੍ਰਾਂਟ ਨਹੀਂ ਦਿੰਦੇ, ਅੰਦਰ ਕਰਾਂਗੇ। ਸਭ ਡਰਾ ਕੇ ਜਿਹੜਾ ਰਹਿੰਦਾ ਖੁੰਦਾ ਸੀ ਉਹਨੂੰ ਨਸ਼ੇ ਦੇ ਕੇ ਜਾਂ ਪੈਸੇ ਦੇ ਕੇ, ਇਹ ਉਹੀ ਪਹਿਲਾਂ ਵਾਲੀ ਲੋਕਾਂ ਵਾਲੀ ਪਾਰਟੀਆਂ ਦੀ ਰਵਾਇਤ ਨਾਲ ਵੀ ਸਾਡੀ ਬੇਇੱਜ਼ਤੀ ਨਾ ਹੋ ਜੇ, ਇਹਨਾਂ ਨੇ ਪੈਸਾ ਹੀ ਵੰਡਿਆ, ਨਸ਼ੇ ਵੀ ਵੰਡੇ ਨੇ। ਐਂ ਜਿੱਤੀ ਆ ਜਲੰਧਰ ਵਾਲੀ ਵੀ ਉਹ ਪਹਿਲਾਂ ਬੇਇੱਜ਼ਤੀ ਹੋ ਗਈ ਸੀ, ਡਾਂਗ ਦੇ ਜ਼ੋਰ ਨਾਲ, DGP ਦੇ ਜ਼ੋਰ ਨਾਲ, ਮਤਲਬ ਜਾਂ ਕਹਿ ਲਓ ਡਾਇਰੈਕਟਰ ਪੰਚਾਇਤ ਵਾਲਾ ਵੀ ਕਹਿ ਦੂਗਾ, BDO ਕਹਿ ਦੂਗਾ ਸਰਪੰਚਾ ਵੋਟਾਂ ਘੱਟ ਗਈਆਂ ਤੇਰੇ ਪਿੰਡ 'ਚੋਂ, ਝਾੜੂ ਨੂੰ ਨਾ ਇੱਥੇ ਨਾ ਬਣੀ, ਉਲਟਾ ਵੀ ਤੇਰੀ ਸਰਪੰਚੀ ਕੈਂਸਲ ਵੀ ਕਰ ਸਕਦੇ ਨੇ। ਇਹ ਐਂ ਜਿੱਤੀ ਹੈ ਜੀ ਇਹ। ਫੌਜੀ ਸਾਹਿਬ, ਆਖਰ ਦੇ ਵਿੱਚ ਸਵਾਲ ਪੁੱਛਾਂਗੇ, ਪ੍ਰਵਿੰਦਰ ਸਿੰਘ ਝੋਟੇ ਨੂੰ ਕਿੰਨੇ ਕੁ ਵਾਰ ਮਿਲ ਚੁੱਕੇ ਹੋ ਜਦੋਂ ਦਾ ਉਹਨਾਂ ਨੂੰ ਅਰੈਸਟ ਕੀਤਾ ਗਿਆ, ਜਦੋਂ ਦਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ? ਸਿਰਫ 1.5 ਮਿੰਟ, ਇੱਕ ਦਿਨ 1.5 ਮਿੰਟ ਸ਼ੁਰੂ ਮਿਲਣ ਦਿੱਤਾ ਗਿਆ, ਹੋਰ ਕਿਸੇ ਨੂੰ ਨਹੀਂ। 15 ਮੁੰਡੇ ਮਿਲਣ ਗਏ ਸੀ, ਤੇ ਉਹ ਤੋਂ ਬਾਅਦ ਕਹਿੰਦੇ ਸਮਾਨ ਕੋਈ ਨਹੀਂ ਦੇਣਾ, ਪੈਸਾ ਕੋਈ ਨਹੀਂ ਦੇਣਾ, ਵੀ ਉਹ ਭੁੱਖਾ ਰਹੇ। ਅੱਛਾ ਠੀਕ ਆ ਭਾਈ, ਅਸੀਂ 1.5 ਮਿੰਟ ਦੇ ਵਿੱਚ ਉਹਨੂੰ ਪੁੱਛਿਆ, ਉਹਨੇ ਆਪ ਹੀ ਕਹਿਤਾ ਕੋਈ ਗੱਲ ਨਹੀਂ, ਮੈਂ ਜੇ ਲੱਗਿਆ ਟਾਈਮ ਫੋਨ ਕਰੂੰਗਾ, ID ਬਣ ਗਈ, ਉਦੋਂ ਮੈਂ ਬੋਲੂੰਗਾ। ਵੀ ਹੁਣ ਨਾ ਤੁਹਾਨੂੰ ਮੈਂ ਦੱਸਦਾ, ਉਦੋਂ ਤੁਸੀਂ ਨਾਲ ਮੀਡੀਆ ਵਾਲਾ ਹੋਊਗਾ ਉਹਨੂੰ ਦੇ ਦਿਓ, ਨਾਲੇ ਉਹ ਕਰ ਲਿਓ, ਰਿਕਾਰਡ ਕਰ ਲਿਓ। ਉਹਦੀ ਜਦੋਂ ਆਈ ਪਾਤੀ, ਉਦੋਂ ਬਾਅਦ ਉਹ ਬੰਦ ਕਰਤਾ ਕੰਮ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹ ਆ ਵੀ ਸਾਨੂੰ ਇਹ ਪਤਾ ਲੱਗ ਗਿਆ ਸੀ ਜਦੋਂ ਉੱਥੇ ਗਏ ਗੇਟ ਤੇ ਵੀ ਇਸ ਨੂੰ ਘਟੀਆ ਮਿਆਦ ਦਾ ਖਾਣਾ ਦਿੱਤਾ ਜਾ ਰਿਹਾ ਹੈ। ਉਹ ਜੇਲ੍ਹ ਮੰਤਰੀ ਨੂੰ ਵੀ ਚਾਹੀਦਾ ਹੈ, ਜੇ ਉਹਦੇ 'ਚ ਅਣਖ ਹੈ। ਜੇ ਜੇਲ੍ਹ ਮੰਤਰੀ ਨਹੀਂ ਕਰਦਾ, ਮੈਂ ਬੇਨਤੀ ਕਰੂੰਗਾ ਮਾਨਸਾ ਕੋਰਟ ਦੇ ਸੈਸ਼ਨ ਜੱਜ ਸਾਹਿਬ ਨੂੰ ਵੀ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ ਉਹ ਹੁਣ ਇਹਨਾਂ ਨੇ ਝੂਠੇ ਪਰਚੇ ਪਾਏ ਨੇ, ਉਹ ਕੈਦੀ ਨਹੀਂ ਹੈ।
ਉਹ ਇੱਕ ਇਨਸਾਫ ਪਸੰਦ ਕੈਦੀ ਹੋ ਗਿਆ ਵੀ ਇਨਸਾਫ ਪਸੰਦ ਕੈਦੀ ਦੀ ਖਾਣੇ ਪਾਣੀ ਦੀ ਰਹਿਣ ਸਹਿਣ ਦੀ ਮਨੁੱਖੀ ਅਧਿਕਾਰਾਂ ਮੁਤਾਬਕ ਗੌਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਤਾਂ ਇਹ ਤਸਵੀਰ ਆ, ਭਾਵੁਕ ਵੀ ਕਰਦੀ ਆ ਤਸਵੀਰ, ਕਿਉਂਕਿ ਅਸੀਂ ਜਿਹੜੀ ਗੱਲਬਾਤ ਕੀਤੀ ਆ ਉਹ ਗੱਲਬਾਤ ਕਾਫੀ ਜਿਹੜੀ ਕਿ ਭਾਵੁਕ ਸੀ। ਬਜ਼ੁਰਗ ਪਿਤਾ ਹਾਲੇ ਵੀ ਚੜ੍ਹਦੀ ਕਲਾ ਦੇ ਵਿੱਚ ਆ। ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਪਿੰਡ ਪਿੰਡ ਜਾਵਾਂਗੇ, ਪੰਜਾਬ ਦੇ ਸ਼ਹਿਰ ਸ਼ਹਿਰ ਜਾਵਾਂਗੇ ਤੇ ਪੰਜਾਬ ਦੇ ਜ਼ਿਲ੍ਹੇ ਜ਼ਿਲ੍ਹੇ ਜਾਵਾਂਗੇ ਜਿੰਨਾ ਟਾਈਮ ਸਾਡੇ ਪੁੱਤ ਦੀ ਰਿਹਾਈ ਨਹੀਂ ਹੁੰਦੀ ਤੇ ਜਿੰਨਾ ਟਾਈਮ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਨਹੀਂ ਹੁੰਦਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਪੰਜਾਬ ਸਰਕਾਰ ਦੇ ਖਿਲਾਫ ਵੱਡਾ ਇਕੱਠ ਹੋਇਆ ਮਾਨਸਾ ਦੇ ਵਿੱਚ। ਤਾਂ ਦਲ ਖਾਲਸਾ ਤੋਂ ਬਾਬਾ ਹਰਦੀਪ ਸਿੰਘ ਮਹਾਰਾਜ ਤੋਂ ਪਹੁੰਚੇ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਪਰਵਿੰਦਰ ਸਿੰਘ ਝੋਟੇ ਦੀ ਰਿਹਾਈ ਨੂੰ ਕੀ ਕਹਿੰਦੀ ਆ ਸਰਕਾਰ? ਕੋਈ ਗੱਲਬਾਤ ਹੋਈ ਇਕੱਠ ਦੇ ਦੌਰਾਨ? ਕੋਈ ਸੁਨੇਹਾ ਆਇਆ ਹੋਵੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਜਿਹੜਾ ਉਹਨਾਂ ਨੇ ਪਰਚੇ ਕਰਦੀ ਹੈ ਨਾ ਸਰਕਾਰ, ਸਾਨੂੰ ਜਿਸ ਮੁੱਦੇ ਨੂੰ ਅਸੀਂ ਲੈ ਕੇ ਚੱਲਦੇ ਹਾਂ ਉਹ ਤੋਂ ਭੜਕਾਉਣ ਵਾਸਤੇ ਵੀ ਇਹ ਧਰਨੇ ਮੁੜ ਕੇ ਪਰਚਿਆਂ ਨੂੰ ਰੱਦ ਕਰਾਉਣ ਵਾਸਤੇ, ਰਿਹਾਈਆਂ ਵਾਸਤੇ ਸ਼ੁਰੂ ਹੋ ਜਾਣਗੇ। ਜੋ ਆਪਣਾ ਇਹਨਾਂ ਦਾ ਅਸਲੀ ਮਸਤਕ ਆ ਉਹ ਤੋਂ ਇਹ ਪਾਸੇ ਚਲੇ ਜਾਣਗੇ। ਤੇ ਮੈਨੂੰ ਲੱਗਦਾ ਵੀ ਉਹ ਸੰਘਰਸ਼ੀ ਕਿਹੜਾ ਹੁੰਦਾ ਜਿਹਦੇ ਵਿੱਚ ਪਰਚੇ ਨਾ ਹੋਣ, ਗ੍ਰਿਫਤਾਰੀਆਂ ਨਾ ਹੋਣ, ਸ਼ਹੀਦੀਆਂ ਨਾ ਹੋਣ। ਤੇ ਮੈਂ ਸਮਝਦਾ ਵੀ ਸਾਨੂੰ ਅਸਲ ਉਸੇ ਹੀ ਲੈਣ ਨੂੰ ਲੱਗੇ ਲੈ ਕੇ ਚੱਲਣਾ ਚਾਹੀਦਾ। ਨਸ਼ਿਆਂ ਵਾਲੀ ਨੂੰ ਜਦੋਂ ਅਸੀਂ ਨਸ਼ਿਆਂ ਵਾਲੀ 'ਚ ਕਾਮਯਾਬ ਹੋ ਗਏ ਨਾ ਤੇ ਰਿਹਾਈਆਂ ਤਾਂ ਸਾਡੀਆਂ ਆਪਦੇ ਆਪ ਹੋ ਜਾਣੀਆਂ ਨੇ। ਇਸ ਵਾਸਤੇ ਸਾਨੂੰ ਜ਼ਿਆਦਾ ਜਿਹੜੀ ਟਾਰਗੇਟ ਜਿਹੜਾ ਆ ਰਿਹਾਈ ਨਾਲੋਂ ਸਾਨੂੰ ਜ਼ਿਆਦਾ ਤਰਜੀਹ ਨਸ਼ੇ ਬੰਦ ਕਰਾਉਣ ਤੇ ਸਮਗਲਰਾਂ ਨੂੰ ਨੱਥ ਪਾਉਣ ਤੇ ਉਹਦੇ ਤੇ ਦੇਣੀ ਚਾਹੀਦੀ ਆ। ਲੱਖਾ ਸਿਧਾਣਾ ਬੜੇ ਸਮੇਂ ਤੋਂ ਲੱਗਿਆ ਹੋਇਆ, ਪੰਜਾਬੀ ਬੋਲੀ ਦੀ ਗੱਲ ਕਰ ਰਿਹਾ ਲੱਖਾ ਸਿੰਘ ਸਿਧਾਣਾ, ਲਗਾਤਾਰ ਨਸ਼ੇ ਦੀ ਗੱਲ ਕਰ ਰਿਹਾ ਲੱਖਾ ਸਿੰਘ ਸਿਧਾਣਾ, ਪਰ ਲੱਖਾ ਸਿੰਘ ਸਿਧਾਣਾ ਦੇ ਉੱਪਰ ਵੀ ਉਲਟਾ ਚਿੱਟੇ ਦਾ ਪਰਚਾ ਪਾ ਦਿੱਤਾ ਗਿਆ ਸੀ। ਇਹਦਾ ਦੇਖੋ ਕੋਈ ਵੀ ਚੰਗਾ ਕੰਮ ਕਰੂਗਾ ਨਾ ਇਸ ਸਮਾਜ ਦੇ ਵਿੱਚ, ਇੱਕ ਇਹ ਜਿਹੜਾ ਇੱਥੋਂ ਦਾ ਸਮਾਜ ਆ ਇਹ ਮਾੜੇ ਅਨਸਰਾਂ ਨੂੰ ਤੇ ਪ੍ਰਮੋਟ ਕਰਦਾ। ਚੰਗਾ ਕੋਈ ਵੀ ਕੰਮ ਕਰਨ ਵਾਲਾ ਉਹ ਕੋਈ ਵੀ ਕਰਦਾ ਹੋਵੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਸਮਾਜ ਦੇ ਵਿੱਚ ਕੋਈ ਚੰਗੀ ਗੱਲ ਨਾ ਲੈ ਆਵੇ। ਇਸ ਵਾਸਤੇ ਜਿੰਨਾ ਚਿਰ ਤੁਸੀਂ ਇੱਕ ਲੀਹ ਬਣਾ ਕੇ ਚੱਲੋਗੇ ਵੀ ਅਸੀਂ ਪੰਜਾਬੀ ਤੇ ਵੀ ਕੰਮ ਕਰਨਾ, ਅਸੀਂ ਨਸ਼ਿਆਂ ਤੇ ਵੀ ਕਰਨਾ, ਜ਼ੁਲਮ ਦੇ ਖਿਲਾਫ ਲੜਨਾ ਅਸੀਂ, ਤੇ ਫਿਰ ਤੁਹਾਡੇ ਤੇ ਪਰਚੇ ਪੈਣਗੇ। ਪਹਿਲੋਂ ਵੀ ਪੈਂਦੇ ਆਏ ਆ, ਗਾਂ ਵੀ ਪੈਂਦੇ ਰਹਿਣਗੇ। ਤੇ ਸਾਨੂੰ ਉਹਨਾਂ ਪਰਚਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਲੜਾਈਆਂ ਜਿਹੜੀਆਂ ਨੇ ਇਹ ਲੜੀਆਂ ਹੀ ਜਿੱਤੀਆਂ ਜਾਂਦੀਆਂ ਨੇ ਤੇ ਲੜਾਈਆਂ ਸਾਨੂੰ ਲੜਨੀਆਂ ਪੈਣਗੀਆਂ। ਪੰਜਾਬ ਦੀ ਫਿਤਰਤ ਆ ਵੀ ਜਦੋਂ ਇਹ ਲੜਾਈ ਚੋਂ ਬਾਹਰ ਹੋਇਆ, ਸੰਘਰਸ਼ ਤੋਂ ਪਾਸੇ ਹੋਇਆ ਆ, ਇਹ ਉਦੋਂ ਹੀ ਇਹ ਥੱਲੇ ਡਾਉਣ ਗਿਆ ਆ ਜਿੰਨਾ ਚਿਰ ਪੰਜਾਬ ਸੰਘਰਸ਼ ਦੇ ਵਿੱਚ ਰਹੂਗਾ। ਨਹੀਂ ਤੇ ਨਾ ਹੀ ਖੁਦਕਸ਼ੀਆਂ ਹੁੰਦੀਆਂ ਸੀ ਜਦੋਂ ਸਾਡੀ ਮੂਵਮੈਂਟ ਚੱਲਦੀ ਸੀ, ਖਾੜਕੂ ਮੂਵਮੈਂਟ ਚੱਲਦੀ ਸੀ, ਕਿਤੇ ਕੋਈ ਕਿਸਾਨ ਖੁਦਕਸ਼ੀ ਨਹੀਂ ਸੀ ਕਰਦਾ, ਕਿਤੇ ਕੋਈ ਇਹੋ ਜਿਹੀ ਨੌਬਤ ਨਹੀਂ ਸੀ ਆਉਂਦੀ, ਕਿਤੇ ਬਲਾਤਕਾਰ ਨਹੀਂ ਸੀ ਹੁੰਦਾ, ਕਿਤੇ ਨਸ਼ਾ ਨਹੀਂ ਸੀ। ਹਾਲਾਂਕਿ ADGP ਦਾ ਸ਼ਸ਼ੀ ਕਾਂਤ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਤੁਹਾਨੂੰ ਕਿਤੇ ਨਾ ਕਿਤੇ ਮਿਲ ਜਾਊਗਾ। ਉਹਦਾ ਸਪੈਸ਼ਲ ਬਿਆਨ ਦਿੱਤਾ ਸੀ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਖਾੜਕੂ ਮੂਵਮੈਂਟ ਸਿਖਰਾਂ 'ਤੇ ਰਹੀ ਆ ਉਹਨਾਂ ਚਿਰ ਪੰਜਾਬ ਦੇ ਵਿੱਚ ਕੋਈ ਅਲਾਮਤ ਮਾੜੀ, ਕਿਸੇ ਨਾਲ ਕੋਈ ਬਲਾਤਕਾਰ, ਕੋਈ ਨਸ਼ਾ ਪੰਜਾਬ ਦੇ ਵਿੱਚ ਹੈ ਨਹੀਂ ਸੀ। ਉਸ ਤੋਂ ਬਾਅਦ ਸਾਰਾ ਕੁਝ ਆਇਆ ਹੈ। ਤੁਸੀਂ ਕਿਹਾ ਕਿ ਖਾੜਕੂ ਮੂਵਮੈਂਟ ਰਹੀ ਆ, ਪਰ ਆਪਦੇ ਹੀ ਕਈ ਵਾਰ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਖਾੜਕੂ ਮੂਵਮੈਂਟ 'ਚੋਂ ਖੱਟਿਆ ਕੀ ਆ? 2-2.5 ਲੱਖ ਮੁੰਡਾ ਮਰਵਾ ਲਿਆ, ਫਿਰ ਵੀ ਉੱਥੇ ਦੀ ਉੱਥੇ ਹੀ ਰਹੇ ਆ। ਨਹੀਂ, ਇਹ ਤਾਂ ਹੁਣ ਜਿਹਨੂੰ ਸਮਝ ਹੀ ਨਹੀਂ ਗਈ, ਮੈਂ ਉਹਦੀ ਗੱਲ ਤਾਂ ਉਹ ਤਾਂ ਇਹ ਗੱਲ ਕਰ ਲੇ, ਜਾਂ ਜਿੰਨੇ ਸਾਡੇ ਨੌਜਵਾਨਾਂ ਨੂੰ ਡਰਾਉਣਾ ਆ ਵੀ ਉਹ 'ਚੋਂ ਯਾਰ ਖੱਟਿਆ ਕੀ, ਇਹ ਗੱਲਾਂ ਤਾਂ ਕਿਤੇ ਬੈਠ ਕੇ ਅਸਲ ਕਰਨ ਵਾਲੀਆਂ ਜਾਂ ਕਿਤਾਬਾਂ ਪੜ੍ਹਨ ਤੋਂ ਪਤਾ ਲੱਗਦਾ ਵੀ ਅਸੀਂ ਉਹ 'ਚੋਂ ਖੱਟਿਆ ਕੀ ਆ ਤੇ ਅਸੀਂ ਗਵਾਇਆ ਕੀ ਆ। ਮੈਂ ਇਹ ਗੱਲ ਕਹਿਣਾ ਕਿ 78 ਤੋਂ 95 ਤੱਕ ਦਾ ਤੁਸੀਂ ਲੇਖਾ ਜੋਖਾ ਕਰ ਲਓ। ਸਾਡੀਆਂ ਸ਼ਹੀਦੀਆਂ ਹੋਈਆਂ, ਕੁਰਬਾਨੀਆਂ ਹੋਈਆਂ, ਅਸੀਂ ਬੜੇ ਬੜੇ ਕੰਮ ਵੀ ਕੀਤੇ, TC ਵਾਲੇ ਬੇਰ ਵੀ ਤੋੜੇ ਨੇ। ਜਿਨ੍ਹਾਂ ਨੇ ਸਾਡੀ ਪੱਗ ਲਾਈ ਸੀ ਨਾ, ਅਸੀਂ ਉਹਨਾਂ ਨੂੰ ਜ਼ਮੀਨ 'ਚ ਵੀ ਧਸਾਇਆ ਆ। ਤੇ ਕੀ ਉਹ ਪ੍ਰਾਪਤੀਆਂ ਨਹੀਂ ਸੀ? ਲਲਤ ਮਾਕਣ ਵਰਗੇ, ਇੰਦਰਾ ਗਾਂਧੀ ਵਰਗੇ, ਬੇਅੰਤ ਵਰਗੇ, ਜਨਰਲ ਵੈਦਿਆ ਵਰਗੇ, ਕੀ ਉਹ ਪ੍ਰਾਪਤੀਆਂ ਨਹੀਂ ਸੀ? ਉਹ ਕੀ ਨੁਕਸਾਨ ਸੀ ਸਾਡਾ? ਇਹਦਾ ਮਤਲਬ ਉਹਨਾਂ ਨੂੰ ਛੱਡ ਦਿੰਦੇ ਤੇ ਸਾਡੇ ਜੇ 4 ਸੁੱਖਾ ਤੇ ਜਿੰਦਾ ਫਾਂਸੀ ਨਾ ਲੱਗਦੇ ਤੇ ਕੋਈ ਪ੍ਰਾਪਤੀ ਸੀ? ਇਹ ਗੱਲ ਵੀ ਇਹਨਾਂ ਨੂੰ ਪੁੱਛਣੀ ਚਾਹੁੰਦੇ ਆ। ਤੁਸੀਂ 95 ਤੱਕ ਦਾ ਲੇਖਾ ਜੋਖਾ ਕਰ ਲਓ। ਕੱਲ੍ਹ ਨੂੰ ਸਾਡਾ ਦੇਸ਼ ਬਣਨਾ ਆ, ਆਜ਼ਾਦੀ ਆਉਣੀ ਆ, ਸਾਡਾ ਆਪਣਾ ਦੇਸ਼ ਖਾਲਿਸਤਾਨ ਬਣਨਾ। ਤੇ ਇਹ ਜਿੰਨੇ ਨੌਜਵਾਨ 78 ਤੋਂ ਲੱਗ ਕੇ ਹੁਣ ਤੱਕ ਜੋ ਵੀ ਖਾਲਸੇ ਮੂਵਮੈਂਟ ਦੇ ਵਿੱਚ ਸੰਘਰਸ਼ ਦੇ ਵਿੱਚ ਰਹੇ ਨੇ, ਉਹ ਇੱਕ ਸ਼ਹੀਦਾਂ ਦੀ ਕਤਾਰ ਦੇ ਵਿੱਚ ਹੋਣਗੇ। ਇਹ ਸਾਡੇ ਸ਼ਹੀਦ ਨੇ। ਜਿਵੇਂ ਅਸੀਂ ਆਜ਼ਾਦੀ ਤੋਂ ਪਹਿਲਿਆਂ ਨੂੰ ਸ਼ਹੀਦ ਮੰਨਦੇ ਹਾਂ, 47 ਤੋਂ ਪਹਿਲਿਆਂ ਨੂੰ ਜਿਹਨਾਂ ਨੇ ਲੜਾਈ ਲੜੀ ਆ, ਇਸੇ ਤਰ੍ਹਾਂ ਹੀ ਸਾਡੇ ਇਹ ਸ਼ਹੀਦ ਹੋਣਗੇ। ਪਰ ਉਸ ਤੋਂ ਬਾਅਦ ਤੁਸੀਂ ਲੇਖਾ ਜੋਖਾ ਕਰੋ। ਮੇਰੀ ਗੱਲ ਇਸ ਨੂੰ ਧਿਆਨ ਰੱਖ ਲਿਓ, ਤੁਸੀਂ ਖੁਦ ਡਾਟਾ ਕਢਵਾ ਲਿਓ 95 ਤੋਂ ਹੁਣ ਤੱਕ ਦਾ ਡਾਟਾ, ਵੀ ਖੁਦਕਸ਼ੀਆਂ ਕਿੰਨੀਆਂ ਹੋਈਆਂ ਨੇ ਚਿੱਟੇ ਨਾਲ, ਨਸ਼ਿਆਂ ਨਾਲ,
ਤੇ ਫਾਹ ਲੈ ਕੇ ਜਾਂ ਹੋਰ ਕਈ ਕਿਸਮਾਂ ਨਾਲ ਕਿੰਨੇ ਗੁਣਾ ਉਸ ਤੋਂ ਵੱਧ ਮੌਤਾਂ ਹੋਈਆਂ ਨੇ, ਉਹਦਾ ਜ਼ਿੰਮੇਵਾਰ ਕੌਣ ਆ? ਉਹਨੂੰ ਨੁਕਸਾਨ ਕਿਉਂ ਨਹੀਂ ਮੰਨਦੇ? ਜਿਹੜਾ ਨੁਕਸਾਨ ਹੋਇਆ ਉਹਨੂੰ ਤਾਂ ਨੁਕਸਾਨ ਹੀ ਨਹੀਂ ਮੰਨਦੇ, ਤੇ ਜਿਹੜਾ ਨੁਕਸਾਨ ਨਹੀਂਗਾ, ਜਿਹੜੀ ਅਸੀਂ ਲੜਾਈ ਆਪਣੀ ਹੋਂਦ ਦੀ ਲੜਾਈ ਲੜੀ ਆ, ਅਸੀਂ ਨਸਲ ਦੀ ਲੜਾਈ ਲੜੀ ਆ, ਉਹਨੂੰ ਅਸੀਂ ਨੁਕਸਾਨ ਮੰਨਦੇ, ਉਹਨੂੰ ਅਸੀਂ ਕਾਲੇ ਦਿਨ ਵੀ ਕਹਿ ਦਿੰਦੇ ਆ। ਕਾਲੇ ਦਿਨ ਉਹ ਨਹੀਂ ਸੀ, ਉਹ ਸੁਨਹਿਰੀ ਦਿਨ ਸੀ ਸਾਡੀ ਕੌਮ ਵਾਸਤੇ। ਅੱਜ ਜਿਹੜੇ ਦਿਨ ਨੇ ਚੱਲ ਰਹੇ ਉਸ 95 ਤੋਂ ਮਗਰੋਂ ਹੁਣ ਤੱਕ ਤੁਸੀਂ ਆਈ ਜਾਂਦੇ ਜੇ, ਨਿਤ ਕਾਲੇ ਤੋਂ ਕਾਲਾ, ਅਗਲੇ ਤੋਂ ਅਗਲਾ ਕਾਲਾ, ਉਸ ਤੋਂ ਜ਼ਿਆਦਾ ਕਾਲਾ ਦਿਨ ਹੁੰਦੇ ਨੇ। ਕਾਲੇ ਦਿਨ ਹੁਣ ਚੱਲ ਰਹੇ ਨੇ, ਉਦੋਂ ਕੋਈ ਕਾਲੇ ਦਿਨ ਨਹੀਂ ਸੀ। ਤੇ ਉਹ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਨੇ, ਜਿਹਨੂੰ ਕਿਸੇ ਨੂੰ ਸ਼ੱਕ ਹੈ ਉਹ ਬੈਠ ਕੇ ਗੱਲਬਾਤ ਕਰ ਸਕਦਾ। ਲਗਾਤਾਰ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਇੱਕ ਮੁਹਿੰਮ ਆ ਜਿਹੜੀ ਉਹ ਸ਼ੁਰੂ ਹੋਈ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦੇਣਾ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਭਾਨਾ ਸਿੰਘ ਸਿੱਧੂ ਅੱਗੇ ਲੱਗੇ ਹੋਏ ਨੇ, ਨਾਲ ਲੱਖਾ ਸਿੰਘ ਸਧਾਣਾ ਨੇ, ਪ੍ਰਵਿੰਦਰ ਸਿੰਘ ਝੋਟਾ ਨੇ ਤੇ ਹੋਰ ਕਾਫੀ ਨੌਜਵਾਨ ਨੇ ਜਿਹੜੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਬਈ ਬਹੁਤ ਬਹੁਤ ਸਵਾਗਤ ਆ ਪਹਿਲਾਂ ਦਾ। ਧੰਨਵਾਦ ਜੀ, ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਾਣੀ ਲਗਾਤਾਰ ਮੁਹਿੰਮ ਸ਼ੁਰੂ ਹੋਈ ਆ ਕਿ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ ਦੇਣਾ। ਪਿਓਾਂ ਦੇ ਮੋਢਿਆਂ ਤੇ ਇਸ ਵਾਰ ਪੁੱਤਾਂ ਦਾ ਭਾਰ ਨਹੀਂ ਪੈਣ ਦੇਣਾ, ਪਰ ਸਰਕਾਰ ਕੀ ਚਾਹੁੰਦੀ ਹੈਗੀ? ਸਰਕਾਰ ਤਾਂ ਜਿਹੜਾ ਕੋਈ ਸਰਕਾਰ ਚਾਹੁੰਦੀ ਆ, ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਸ਼ਰੇਆਮ ਨਸ਼ਾ ਵਿਕਾਉਣਾ। ਸਰਕਾਰ ਤਾਂ ਕਹਿੰਦੀ ਵੀ ਜਿਹੜਾ ਨਸ਼ਾ ਵੇਚਦਾ ਉਹਤੇ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜਿਹੜਾ ਛਡਾਉਣ ਦੀ ਗੱਲ ਕਰੂ ਉਹਨੂੰ ਅਸੀਂ ਜੇਲ੍ਹ ਛੱਟਾਂਗੇ, ਉਹਦੇ ਅਸੀਂ ਪਰਚਾ ਪਾਵਾਂਗੇ। ਜੇ ਜੇਲ੍ਹ 'ਚ ਸਿੱਟਤਾ, ਬਾਹਰ ਕਿਹਨਾਂ ਲੋਕਾਂ ਨੇ ਕਢਾ ਲਿਆ, ਇਸ ਤੋਂ ਬਾਅਦ ਉਹਦੇ ਅਸੀਂ ਜਿਹੜੀ ਕੋਈ ਹੋਰ ਧਾਰਾ ਉਹਨੂੰ ਜਿਵੇਂ ਕਿ ਉਹਦੀ ਕਿਰਦਾਰ ਕੁਸ਼ੀ ਕਰਾਂਗੇ ਵੀ ਕਿਸੇ ਮੰਨ ਕੇ ਚੱਲ ਜਨਾਨੀ ਨੂੰ, ਔਰਤ ਨੂੰ ਕਹਿ ਕੇ, ਜਿਹੜੇ ਅਣਖੀ ਬੰਦੇ ਹੁੰਦੇ ਨੇ ਨਾ, ਉਹ ਔਰਤਾਂ ਵਾਲੇ ਜਦੋਂ ਕੰਮ ਤੋਂ ਇਹ ਤੋਂ ਬਹੁਤ ਡਰਦੇ ਹੁੰਦੇ ਨੇ, ਉਹਨਾਂ ਦੇ ਦਾਗ ਲਾਉਂਦੇ ਨੇਗੇ। ਉਹ ਕਹਿੰਦੀ ਸਰਕਾਰ ਕਹਿੰਦੀ ਉਹ ਤੋਂ ਅਸੀਂ ਬਿਆਨ ਦਵਾ ਕੇ, ਕਿਸੇ ਦੇ ਵੀ ਅਸੀਂ ਜਨਾਨੀ ਤੋਂ ਬਿਆਨ ਦਵਾ ਕੇ ਸਰਕਾਰ ਕਹਿੰਦੀ ਅਸੀਂ ਕੀ ਕਰਾਂਗੇ, ਅਸੀਂ ਉਹ ਤੋਂ ਪਰਚਾ ਬਲਾਤਕਾਰ ਦਾ ਪਵਾਵਾਂਗੇ। ਪਰ ਜਦੋਂ ਬਲਾਤਕਾਰ ਦਾ ਪਰਚਾ ਤੋਂ ਬਿਆਨ ਦਵਾ ਕੇ ਪਵਾਤਾ, ਫਿਰ ਵੀਡੀਓ ਵੀ ਸਾਹਮਣੇ ਆ ਗਈ, ਮਤਲਬ ਧੱਕੇ ਨਾਲ ਸਰਕਾਰ ਨੇ ਜਿਹੜਾ ਧੱਕੇ ਨਾਲ ਪਰਚਾ ਦਵਾਇਆ। ਸਰਕਾਰ ਕਹਿੰਦੀ ਫਿਰ ਵੀ ਇਹ ਠੀਕ ਹੈ ਜੀ। ਇਸ ਤੋਂ ਵੱਡੀ ਗੱਲ ਕੀ ਹੋਊਗੀ? ਸਰਕਾਰ ਇਹ ਕਹਿੰਦੀ ਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਜਿਹੜਾ ਸੰਵਿਧਾਨ ਬਣਾਇਆ ਹੋਇਆ ਡਾਕਟਰ ਭੀਮ ਰਾਓ ਅੰਬੇਦਕਰ ਨੇ, ਜਿਹੜਾ ਸੰਵਿਧਾਨ ਹੈ ਉਹਦੀ ਅਸੀਂ ਗਲਤ ਵਰਤੋਂ ਕਰਾਂਗੇ। ਸਰਕਾਰ ਇਹ ਕਹਿੰਦੀ ਆ ਵੀ ਜਿਹਦੇ ਸੰਵਿਧਾਨ ਉਹ ਸਰਕਾਰ ਲਈ, ਉਹ ਕਹਿੰਦੇ ਵੀ ਜਿਹੜੇ ਵੱਡੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ, ਲੋਕਾਂ ਨੇ ਕੁਰਬਾਨੀਆਂ ਦੇ ਕੇ ਸਾਡੇ ਲਈ ਸੰਵਿਧਾਨ ਜਿਹੜਾ ਸਾਡੇ ਲਈ ਬਣਾਇਆ ਸੀਗਾ, ਲੀਡਰ ਕਹਿੰਦੇ ਅਸੀਂ ਉਹ ਆਪਣੇ ਤਰੀਕੇ ਨਾਲ ਸੰਵਿਧਾਨ ਨੂੰ ਚਲਾਵਾਂਗੇ, ਲੋਕਾਂ ਦੇ ਤਰੀਕੇ ਨਾਲ ਸੰਵਿਧਾਨ ਨੂੰ ਨਹੀਂ ਚਲਾਉਂਦੇ। ਇਹ ਗੱਲ ਕਹਿੰਦੀ ਹੈ ਸਰਕਾਰ ਵੀ ਜਿਹੜਾ ਲੋਕਾਂ ਲਈ ਸੰਵਿਧਾਨ ਬਣਿਆ ਉਹ ਲੋਕਾਂ ਲਈ ਸੰਵਿਧਾਨ ਨਹੀਂ ਸੀ ਬਣਿਆ। ਜਿਹੜੇ ਐਡੇ ਐਡੇ ਸ਼ਹੀਦਾਂ, ਐਡੇ ਬੜੀਆਂ ਕੁਰਬਾਨੀਆਂ ਦੇ ਗਏ, ਭਗਤ ਸਿੰਘ ਵਰਗੇ ਸਾਡੇ ਗੁਰੂ ਸਾਹਿਬਾਨ ਸ਼ਹੀਦਾਂ ਦੇ ਗਏ, ਉਹ ਲੀਡਰ ਕਹਿੰਦੇ ਸਾਡੇ ਲਈ ਸੰਵਿਧਾਨ ਬਣਿਆ, ਅਸੀਂ ਉਹਦੀ ਆਪਣੇ ਤਰੀਕੇ ਨਾਲ ਜਿਹਦੇ ਤੇ ਮਰਜ਼ੀ ਧਾਰਾ ਲਾ ਕੇ ਐਕਟ ਲਾਵਾਂਗੇ, ਜਿਹਦੇ ਮਰਜ਼ੀ ਕਾਨੂੰਨ ਲਾਵਾਂਗੇ। ਸਰਕਾਰ ਇਹ ਕਹਿੰਦੀ ਹੈ। ਭਗਵੰਤ ਮਾਨ ਕਹਿੰਦਾ ਮੈਂ ਆਮ ਘਰ ਚੋਂ ਉੱਠਿਆ, ਕਹਿੰਦਾ ਮੇਰੇ ਪੈਰ ਵੀ ਲਿਬੜਿਆ। ਪਿਛਲੇ ਦਿਨੀ ਤੁਸੀਂ ਵੀ ਹੜ੍ਹਾਂ ਦੇ ਵਿੱਚ ਦੇਖੀ ਹੋਣੀ ਆ ਤਸਵੀਰ ਇੱਕ। ਕਹਿੰਦਾ ਮੈਨੂੰ ਐਂ ਕਹਿਣਾ, ਮੈਂ ਗੱਲ ਸੁਣ, ਚੱਲ ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਮੈਂ ਤੇਰੀ ਗੱਲ ਨੂੰ ਮੰਨ ਗਿਆ, ਤੇਰੇ ਕੋਲੇ ਸਮਾਂ ਨਹੀਂ ਹੈਗਾ। ਜਿਹੜੇ ਤੂੰ ਕਹਿਣਾ, ਪਹਿਲੀ ਗੱਲ ਤੂੰ ਟਵੀਟ ਕਰ ਦੇਣਾ ਮੇਰੀ ਪ੍ਰਸ਼ਾਸਨ ਤੇ ਨਿਗਾਹ, ਮੇਰੀ ਇਹ ਨਿਗਾਹ। ਪਹਿਲਾਂ ਤਾਂ ਪ੍ਰਸ਼ਾਸਨ ਦਾ ਜਾ ਕੇ ਉੱਥੇ ਹਾਲ ਦੇਖ ਲਾ ਵੀ ਤੇਰਾ ਪ੍ਰਸ਼ਾਸਨ, ਤੇਰੇ ਲੀਡਰ ਉੱਥੇ ਜਾ ਰਹੇ ਨੇਗੇ, ਉੱਥੇ ਲੋਕਾਂ ਨੂੰ ਜਾ ਕੇ ਪੁੱਛੋ। ਤੇਰਾ ਐਮਐਲਏ, ਸਰਦੂਲਗੜ੍ਹ ਦਾ ਐਮਐਲਏ ਜਾਂ ਕੋਈ ਤੇਰਾ ਹੋਰ ਐਮਐਲਏ ਸਾਡੇ ਨਾਲ 2 ਘੰਟੇ ਲੋਕਾਂ ਦੀ ਸੇਵਾ ਦੀ ਲਾ ਦੀ, ਜਿਵੇਂ ਅਸੀਂ ਕਰਦੇ ਹਾਂ। ਜੇ ਸਾਡੇ ਨਾਲ 2 ਘੰਟੇ ਕੱਟ ਗਿਆ ਤਾਂ ਕਹਿ ਦਾਂਗੇ ਅਸੀਂ ਵੀ ਇਹਨਾਂ ਦੇ ਐਮਐਲਏ ਬੜੇ ਵਧੀਆ ਨੇਗੇ ਜੀ, ਬੜੇ ਵਧੀਆ ਬੰਦੇ ਨੂੰ ਟਿਕਟਾਂ ਦਿੱਤੀਆਂ। ਜੇ ਨਾ ਡਿੱਗਿਆ ਤਾਂ ਮੈਨੂੰ ਭਾਨਾ ਸਿੱਧੂ ਨਾ ਕਹੀਂ, ਕੱਲਾ ਕੁੜਤੇ ਪਜਾਮੇ 'ਚ ਫੋਟੋਆਂ ਖਿਚਾਉਣ ਜਾਣਦੇ ਨੇ ਯਾਰ। ਆਓ ਸਾਡੇ ਨਾਲ ਲੋਕਾਂ ਦਾ ਬਰਾਬਰ ਕੰਮ ਕਰਾ ਕੇ ਦਿਖਾਓ। ਜਿਹੜਾ ਭਗਵੰਤ ਮਾਨ ਬਾਈ ਇਹ ਗੱਲਾਂ ਕਰਦਾ ਸੀਗਾ ਵੋਟਾਂ ਤੋਂ ਪਹਿਲਾਂ, ਸਿਵਿਆਂ ਦੀ ਚੁੱਲ੍ਹਿਆਂ ਦੀ ਅੱਗ ਬੁਝ ਗਈ, ਸਿਵਿਆਂ ਦੇ ਵਿੱਚ ਲਾਟਾਂ ਪੈ ਰਹੀਆਂ ਨੇ। ਅੱਜ ਅੱਜ ਲੋਕ ਕਹਿੰਦੇ ਇਹਦੀ ਸਰਕਾਰ ਦੇ ਵਿੱਚ 10 ਗੁਣਾ ਨਸ਼ਾ ਵੱਧ ਗਿਆ, 10 ਗੁਣਾ। ਕਰੋ ਗੱਲ, ਦਿਓ ਜਵਾਬ, ਕੀ ਦਿੰਦੇ ਹੋ ਪੰਜਾਬ ਦੇ ਲੋਕਾਂ ਨੂੰ, ਜਵਾਬ ਦਿਓ। ਤੁਹਾਨੂੰ ਕੱਲ ਨੂੰ ਇਹ ਵੀ ਸਵਾਲ ਖੜੇ ਹੋ ਜਾਣਗੇ ਕਿ ਭਾਨਾ ਤਾਂ ਸੋਸ਼ਲ ਮੀਡੀਆ ਤੇ ਬੋਲੀ ਜਾਂਦਾ ਰਹਿੰਦਾ, ਆਪ ਨਹੀਂ ਮਰੀ ਜਾਂਦਾ ਰਹਿੰਦਾ। ਹਾਂ, ਇਹ ਤਾਂ ਗੱਲ ਸੋਸ਼ਲ ਮੀਡੀਆ ਲਈ ਗੱਲ ਤਾਂ ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ ਕਿ ਤੂੰ ਪਹਿਲਾਂ ਲੀਡਰਾਂ ਦੀ ਮੰਜੀ ਬਹੁਤ ਠੋਕੀ ਹੈ, ਤੇਰਾ ਧੰਨਵਾਦ। ਭਗਵੰਤ ਮਾਨ ਦਾ ਸਾਥ ਦੇਣ ਵਾਲੇ, ਭਗਵੰਤ ਮਾਨ ਦਾ ਜਦੋਂ ਕੋਈ ਬੋਰਡ ਨਹੀਂ ਸੀ ਪਿੰਡਾਂ ਦੇ ਵਿੱਚ ਲਾਉਂਦਾ ਜਾਂ ਕੋਈ ਪੋਲਿੰਗ ਬੂਥ ਨਹੀਂ ਸੀ ਕੱਢਦਾ, ਉਦੋਂ ਭਾਨੇ ਵਰਗਿਆਂ ਨੇ ਖੋਲ੍ਹੇ ਨੇਗੇ। ਭਗਵੰਤ ਮਾਨ ਨੇ ਮੰਜੀ ਉਹਨਾਂ ਦੀ ਵੀ ਠੋਕੀ ਹੈ। ਅੱਜ ਵਿਰੋਧੀ ਉਹ ਵੀ ਮੰਨਦੇ ਨੇ ਕਿ ਸਾਡੀ ਮੰਜੀ ਠੋਕੀ ਹੈ ਨੌਜਵਾਨਾਂ ਨੇ। ਅੱਜ ਅਸੀਂ ਜਮਾਂ ਇਹਨਾਂ ਨੇ ਕੱਖੋਂ ਹੌਲੇ ਕਰਤੇ। ਹੁਣ ਤੂੰ ਵੀ ਇਹ ਗੱਲ ਸੋਚ ਲੈ, ਮੰਜੀ ਤੇਰੀ ਵੀ ਉਨੀ ਠੁਕੂਗੀ, ਤੈਨੂੰ ਵੀ ਅਸੀਂ, ਜੇ ਅਸੀਂ ਸੋਸ਼ਲ ਮੀਡੀਆ ਚੜਾਉਣ ਵਾਲੇ ਆ, ਸੋਸ਼ਲ ਮੀਡੀਆ ਵਾਲੇ ਗੱਲ ਸੁਣ ਲੈ, ਸੋਸ਼ਲ ਮੀਡੀਆ ਸਭ ਤੋਂ ਵੱਡੀ ਪਾਵਰ ਹੈ। ਸੋਸ਼ਲ ਮੀਡੀਆ 'ਤੇ ਤੇਰੀ ਮੰਜੀ ਠੋਕਣਗੇ, ਇਹ ਗੱਲ ਯਾਦ ਰੱਖ ਲਈ। ਨਹੀਂ, ਤੁਸੀਂ ਕਿਹਾ ਕਿ ਮੰਜੀ ਠੋਕਣ ਨੇ, ਪਛਤਾਵਾ ਹੋ ਰਿਹਾ ਕਿ ਅਸੀਂ ਭਗਵੰਤ ਮਾਨ ਦੀ ਸਪੋਰਟ ਕਰੀ, ਅਸੀਂ ਪੋਲਿੰਗ ਬੂਥ ਲਾਏ, ਪਛਤਾਵਾ ਹੋ ਰਿਹਾ ਅੱਜ? ਪਛਤਾਵਾ, ਮੇਰੀ ਗੱਲ ਸੁਣ, ਪਛਤਾਵਾ ਉਹ ਬੰਦੇ ਨੂੰ ਹੁੰਦਾ ਜੇ ਕੋਈ ਬੰਦਾ ਮੰਨ ਕੇ ਚੱਲ ਗਲਤ ਕੰਮ ਕਰੇ। ਅਸੀਂ ਜਿਹੜੀ ਲੋਕਾਂ ਨੇ, ਇਕੱਲੇ ਮੈਂ ਨਹੀਂ ਸੀ, ਸਾਰੇ ਪੰਜਾਬ ਨੇ 92 ਸੀਟਾਂ ਦਿੱਤੀਆਂ ਨੇ, ਸਮਝ ਆਈ ਗੱਲ? ਇਕੱਲੇ ਸਾਰੇ ਨੌਜਵਾਨ ਖੜੇ ਨੇ, ਇਹਨਾਂ ਨੇ ਜਿਤਾਇਆ, ਠੀਕ ਹੈ। ਜਦੋਂ ਜਿਤਾਇਆ ਤਾਂ ਪਛਤਾਵਾ ਤਾਂ ਸਾਰਿਆਂ ਨੂੰ ਵੈਸੇ ਹੋ ਰਿਹਾ, ਪਰ ਪਛਤਾਵਾ ਤਾਂ ਕੋਈ ਗੱਲ ਨਹੀਂ। ਉਹਨਾਂ ਨੂੰ ਤੁਸੀਂ ਖੁੰਡ ਪੱਟਤੇ, ਇਹ ਤਾਂ ਜੀ ਬੜਾ ਜਲਦੀ ਪੱਟ ਦਾਂਗੇ ਇਹਨਾਂ ਦਾ। ਅਸੀਂ, ਤੂੰ ਫਿਕਰ ਨਾ ਕਰ, ਧੌਣ ਚੋਂ ਕਿੱਲਾ ਬੜਾ ਜਲਦੀ ਕੱਢ ਦਾਂਗੇ, ਅੱਧਾ ਕੱਢਤਾ, ਅੱਧਾ ਕੱਢ ਦਾਂਗੇ।
ਫਿਕਰ ਨਾ ਕਰੋ। ਇਹਨਾਂ ਦਾ ਹੰਕਾਰ ਗਮਾਨ ਜਿਹੜਾ ਇਹ ਗੱਲ ਕਹਿੰਦਾ ਸੀਗਾ ਕਿ ਹੋਰਾਂ ਲੀਡਰਾਂ ਦੇ ਰੋੜੇ ਮਾਰੋ, ਲੀਡਰਾਂ ਤੇਰਾਂ ਦੇ ਬਰਾਬਰ ਰੋੜੇ ਵੱਜਣਗੇ, ਬਸ ਇਹ ਚੀਜ਼ ਦਾ ਧਿਆਨ ਰੱਖ ਲੈ। ਨਹੀਂ ਤੁਸੀਂ ਲਗਾਤਾਰ ਬੋਲਦੇ ਹੋ ਕਿ ਲੀਡਰਾਂ ਦੇ ਰੋੜੇ ਪੈਣਗੇ। ਪਿਛਲੇ ਦਿਨਾਂ ਦੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਰਿਹਾ ਕਿ ਲੀਡਰਾਂ ਦੇ ਰੋੜੇ ਮਾਰੋ, ਹੁਣ ਭਾਈ ਤੇਰੇ ਲੀਡਰਾਂ ਦੇ ਵੀ ਰੋੜੇ ਵੱਜਣਗੇ। ਪਿਛਲੇ ਦਿਨਾਂ ਦੇ ਦੌਰਾਨ ਇਸੇ ਗੱਲਾਂ ਕਰਕੇ ਜੇਲ੍ਹ ਕੱਟ ਕੇ ਆਏ ਹੋਗੇ। ਜੇਲਾਂ ਕੀ ਕਰਨਾ, ਜੇਲਾਂ ਦਾ ਮੇਰਾ ਦਾਦਾ ਬਥੇਰਾ ਟਾਈਮ ਰਿਹਾ, ਜੇਲਾਂ 'ਚ ਹੋਰ ਭੇਜਦੇ ਨੇ। ਜੇਲਾਂ ਕਿੱਡੀ ਕੁ ਵੱਡੀ ਗੱਲ ਨੇ, ਜੇਲਾਂ ਸਾਡੇ ਲਈ ਬਣੀਆਂ ਨੇਗੀਆਂ, ਜੇਲਾਂ ਦਾ ਕੋਈ ਪਰਵਾਹ ਨਹੀਂ ਹੈਗੀ। ਬਥੇਰਾ ਉਹਨਾਂ ਨੇ ਜ਼ੋਰ ਲਾਇਆ ਵੀ ਤੂੰ ਵੀਡੀਓ ਪਾ ਦੇ, ਮਾਫੀ ਮੰਗ ਲਾ, ਨਾ ਅਸੀਂ ਤਾਂ ਆਪਦੇ ਸਟੈਂਡ ਤੇ ਖੜਾਂਗੇ। ਤੁਸੀਂ ਜਿਹੜੇ ਗੱਲਾਂ ਕਰਦੇ ਸੀ ਐਮਐਲਏ, ਦੇਖੋ ਜੀ ਜਿਹੜੀਆਂ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੇ ਸੀਗੇ, ਕੋਈ ਤੁਹਾਡੇ 'ਚੋਂ ਕਿਸੇ ਦਾ ਸਟੈਂਡ ਹੈਗਾ? ਜਵਾਬ ਦਿਓ, ਕਿਹਦਾ ਸਟੈਂਡ ਹੈਗਾ? ਆ ਜਿੰਨੇ ਮੰਤਰੀ ਸ਼ਾਂਤਰੀ ਅਨਮੋਲ ਗਗਨ ਮਾਰਗ ਵਰਗੇ ਬਣੇ ਫਿਰਦੇ ਨੇ, ਤੁਹਾਡਾ ਕਿਹਦਾ ਸਟੈਂਡ ਹੈਗਾ ਕਿਸੇ ਗੱਲ ਤੇ? ਟੀਚਰਾਂ ਦੀ ਗੱਲ ਕਰਦੇ, ਟੀਚਰ ਤੁਸੀਂ ਕੁੱਟੇ, ਲੋਕ ਤੁਸੀਂ ਕੁੱਟੇ, ਗਲਤ ਪਰਚੇ ਤੁਸੀਂ ਪਾਏ, ਤੁਹਾਡਾ ਸਟੈਂਡ ਕਿੱਥੇ ਮੈਨੂੰ ਦੱਸੋ? ਤੁਹਾਡੇ ਕੇਜਰੀਵਾਲ ਦਾ ਸੁਪਰੀਮੋ ਦਾ ਸਟੈਂਡ ਕਿੱਥੇ ਆ? ਸੁਪਰੀਮੋ ਤੁਹਾਡੇ ਨੇ ਮਾਫੀ ਮੰਗੀ ਆ ਮਜੀਠੀਏ ਤੋਂ, ਤੁਹਾਡੇ ਸੁਪਰੀਮੋ ਦਾ ਸਟੈਂਡ ਕਿੱਥੇ ਆ? ਤੁਹਾਡੇ ਕਿਹੜੇ ਸੁਪਰੀਮੋ ਨੂੰ ਤੁਸੀਂ ਆਪਦਾ ਉਸਤਾਦ ਮੰਨਦੇ ਹੋ? ਕਿਹਨੂੰ ਤੁਸੀਂ ਸੁਪਰੀਮੋ ਕਹਿਣਾ? ਤੁਹਾਡੇ ਸੁਪਰੀਮੋ ਦਾ ਕੋਈ ਸਟੈਂਡ ਹੀ ਨਹੀਂ ਹੈਗਾ। ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਕੋਈ ਸਟੈਂਡ ਨਹੀਂ ਹੈਗਾ। ਰਾਹੁਲ ਗਾਂਧੀ ਨੂੰ ਬੁਰਾ ਬੋਲਦਾ ਜਾਂ ਹੱਥ ਮਿਲਾਉਣ ਲਈ ਪਿੱਛੇ ਲੱਲਣੀਆਂ ਕੱਢਦਾ ਫਿਰਦਾ। ਤੁਹਾਡੇ ਸੀਐਮ ਦਾ ਕਿਤੇ ਸਟੈਂਡ ਆ? ਜਵਾਬ ਦਿਓ ਜਵਾਬ ਮੰਗਦਾ ਮੈਂ। ਅੱਜ ਵਾਲੇ ਇਕੱਠ ਚੋਂ ਕੀ ਨਿਕਲਿਆ? ਜੇਕਰ ਅੱਜ ਵਾਲੇ ਇਕੱਠ ਦੀ ਗੱਲ ਕਰੀਏ, ਇਕੱਠਾਂ 'ਚ ਬਥੇਰਾ ਕੁਛ ਨਿਕਲਦਾ। ਉਹ ਪੈ ਨੇਗੇ, ਸਾਹ ਸੁੱਕੇ ਪੈ ਨੇਗੇ। ਜਾ ਕੇ ਦੇਖ ਲੈ ਸਰਕਾਰ ਦੇ ਨਾਲੇ ਪ੍ਰਸ਼ਾਸਨ ਦੇ, ਜਾ ਕੇ ਦੇਖ ਲੈ ਕਿਵੇਂ ਮੰਜੀ ਠੋਕੀ ਪਈ ਹੈ। ਮੰਜੀ ਅੱਜ ਵਾਲਾ ਇਕੱਠ ਇਹ ਮੰਜੀ ਠੋਕੂਗਾ ਇਹਨਾਂ ਦੀ, ਕਿ ਤੂੰ ਦੇਖਦਾ ਜਾਈਂ ਕਿ ਇਹਨਾਂ ਦੇ ਜੇ ਨਾ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਤਾ, ਨਾ ਇਹਨਾਂ ਦੇ ਐਮਐਲਏ, ਕੋਈ ਅਗਲੀ ਵਾਰੀ ਇਹਨੂੰ ਕੋਈ ਸੀਟ ਹੀ ਨਹੀਂ ਆਉਣੀ। ਇਹ ਜਲੰਧਰ ਵਾਲੀ ਜਿਮਣੀ ਚੋਣ ਜਿੱਤ ਕੇ ਖੁਸ਼ ਹੁੰਦੇ ਨੇ। 20-15% ਵੋਟ ਪਈ ਹੈ ਤੁਹਾਨੂੰ ਜਲੰਧਰ ਵਾਲੀ ਜਿਮਣੀ ਚੋਣ 'ਚ। 12 ਲੱਖ ਚੋਂ 1,80,000 ਵੋਟ ਪਈ ਹੈ। ਕਿਹੜੀ ਥੋੜੀ ਜਿੱਤ ਹੈ? ਸਰਕਾਰੀ ਤੰਤਰ ਮੰਤਰ ਸਾਰਾ ਕੁਝ ਲਾ ਕੇ ਤੁਸੀਂ ਜਿਮਣੀ ਚੋਣ ਜਿੱਤੋ। ਇਹ ਕਾਹਦੀ ਜਿੱਤ ਹੈ? ਜਿੱਤਣਾ ਲੋਕਾਂ ਨੇ ਦਿਲ ਜਿੱਤੋ। ਜਿਵੇਂ ਪਹਿਲਾਂ ਤੁਸੀਂ ਦਿਲ ਜਿੱਤੇ ਸੀਗੇ, ਉਵੇਂ ਦਿਲ ਜਿੱਤੋ। ਜਿਵੇਂ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਕਰਦਾ ਸੀ, ਉਹ ਸਟੈਂਡ ਤੇ ਆ। ਫਿਰ ਬਾਤ ਕਰਾਂਗੇ। ਧੰਨਵਾਦ ਬਹੁਤ ਬਹੁਤ ਜੀ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਨਾ ਸਿੰਘ ਸਿੱਧੂ ਮੌਜੂਦ ਸਨ। ਤਾਂ ਇਹਨਾਂ ਨੇ ਕਿਹਾ ਕਿ ਲੋਕਾਂ ਦੇ ਦਿਲ ਜਿੱਤਣੇ ਬਹੁਤ ਜ਼ਰੂਰੀ ਨੇ। ਦੇਖਦੇ ਹਾਂ ਕਿ ਲੋਕਾਂ ਦਾ ਦਿਲ ਸਰਕਾਰ ਜਿੱਤਦੀ ਆ ਜਾਂ ਫਿਰ ਇਸੇ ਤਰ੍ਹਾਂ ਧਰਨੇ ਮੁਜ਼ਾਹਰੇ ਹੁੰਦੇ ਨੇ। ਤੁਸੀਂ ਜੁੜੇ ਰਹਿਣਾ ਇੰਡੋਲਸ ਟੀਵੀ ਦੇ ਨਾਲ। ਬੜੇ ਕੁਝ ਸਲੋਗਨ ਲਿਖੇ ਜਾਂਦੇ ਨੇ, ਬੜਾ ਕੁਝ ਲਿਖਿਆ ਜਾਂਦਾ। ਪੰਜਾਬ ਦੇ ਉੱਪਰ ਬੜੀ ਜਿਹੜੀ ਕਿ ਇੱਕ ਅੱਜ ਭੀੜ ਪਈ ਹੋਈ ਆ। ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਵਿੱਚੋਂ ਲੰਘ ਰਹੇ ਨੇ। ਦੂਜੇ ਪਾਸੇ ਨੌਜਵਾਨੀ ਚਿੱਟੇ ਦਾ ਸ਼ਿਕਾਰ ਹੋ ਰਹੀ ਹੈ। ਜੇਕਰ ਕੋਈ ਆਵਾਜ਼ ਚੁੱਕਦਾ ਤਾਂ ਚਿੱਟੇ ਦੇ ਖਿਲਾਫ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਜਾਂਦਾ। ਇਸੇ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ। ਮਾਨਸਾ ਦੇ ਵਿੱਚ ਇਕੱਠ ਹੋਇਆ, ਇਕੱਠ ਦੇ ਦੌਰਾਨ ਅਸੀਂ ਗੱਲਬਾਤ ਕਰਾਂਗੇ। ਬਾਈ ਅਮਤੋਜ ਮਾਨ ਸਾਡੇ ਨਾਲ ਮੌਜੂਦ ਨੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ। ਬਾਈ ਇਕੱਠ ਹੋਇਆ, ਚਿੱਟੇ ਦੀ ਖਿਲਾਫ ਆਵਾਜ਼ ਚੁੱਕੀ ਜਾਂਦੀ ਆ, ਪਰਚੇ ਦਿੱਤੇ ਜਾਂਦੇ ਨੇ, ਲਗਾਤਾਰ ਅੰਦਰ ਸੁੱਟ ਦਿੱਤਾ ਜਾਂਦਾ, ਬੜੇ ਸਲੋਗਨ ਲਿਖੇ ਜਾਂਦੇ ਨੇ, ਬੜੀਆਂ ਫੋਰਸਾਂ ਬਣ ਜਾਂਦੀਆਂ ਨੇ, ਪਰ ਫਿਰ ਵੀ ਅਜਿਹੇ ਨਸ਼ਿਆਂ ਦੇ ਉੱਪਰ ਕਾਬੂ ਨਹੀਂ ਪੈਂਦਾ। ਇਸੇ ਲਈ ਤਾਂ ਅੱਜ ਇਕੱਠ ਹੋਇਆ ਠਾਠਾਂ ਮਾਰਦਾ। ਇਹ ਇਕੱਠ ਕਿਉਂ ਹੋਇਆ? ਇਸੇ ਕਰਕੇ ਹੋਇਆ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਸੀਗਾ। ਇਸੇ ਲਈ ਲੋਕ ਆ ਗਏ। ਆਂਦੇ ਇਹ ਤਾਂ ਆਂਦੇ ਨਾ ਤੁਸੀਂ ਸਾਡੇ ਕੰਮ 'ਚ ਦਖਲ ਦਿੱਤਾ। ਉਹ ਆਂਦੇ ਹਾਂ ਦਿੱਤਾ ਦਖਲ, ਤੁਸੀਂ ਨਹੀਂ ਰੋਕ ਰਹੇ ਤਾਂ ਅਸੀਂ ਰੋਕਾਂਗੇ ਨਸ਼ਾ। ਇੱਕ ਪਰਮਿੰਦਰ ਨੂੰ ਫੜਿਆ, ਕਿੰਨੇ ਪਰਮਿੰਦਰ ਬੈਠੇ ਨੇ, ਕਿੰਨੀਆਂ ਸਮਿਤੀ ਬਣ ਗਈ ਨਾ, ਇੱਕ ਕਮੇਟੀ ਬਣ ਗਈ ਨਾ। ਉਹਦੇ ਪਿੰਡ 'ਚ ਜਾ ਕੇ ਐਕਸਪੋਜ਼ ਕਰਾਂਗੇ। ਇਹ ਕਮਾਲ ਦੀ ਗੱਲ ਹੈ। ਇਹ ਆਪਣੇ ਆਪ 'ਚ ਬਹੁਤ ਕਮਾਲ ਦੀ ਗੱਲ ਹੈ। ਜੇ ਮਾਨਸਾ 'ਚੋਂ ਬਣ ਸਕਦੀਆਂ ਕਮੇਟੀਆਂ ਪਿੰਡਾਂ 'ਚ ਜਾ ਕੇ ਐਕਸਪੋਜ਼ ਕਰਨ, ਪਿੰਡ ਵਾਲਿਆਂ ਨੂੰ ਨਾਲ ਲੈਣ, ਤਾਂ ਇਹ ਬਾਕੀ ਪੰਜਾਬ 'ਚ ਵੀ ਬਣਨਗੀਆਂ। ਬਈ ਜੇਕਰ ਗੱਲ ਕੀਤੀ ਜਾਵੇ ਕਮੇਟੀ ਬਣ ਜਾਂਦੀ ਹੈ, ਕਮੇਟੀ ਦੇ ਮਗਰ ਪੈਰਵਾਈ ਕਰਨ ਵਾਲਾ ਕੋਈ ਵੀ ਨਹੀਂ ਹੁੰਦਾ। ਜਦੋਂ ਇੱਕ ਵਾਰ ਇਕੱਠ ਦਿਖਾਤਾ ਲੋਕਾਂ ਨੇ, ਬਾਅਦ ਦੇ ਵਿੱਚੋਂ ਹੌਲੀ ਹਟਦੇ ਹਟ ਜਾਂਦੇ। ਇਹ ਜ਼ਿੰਮੇਵਾਰੀਆਂ ਲੈਣੀਆਂ ਪੈਣਗੀਆਂ। ਲੋਕ ਇੱਕ ਵਾਰੀ ਆਉਂਦੇ ਹੁੰਦੇ ਆ, ਫਿਰ ਦੂਜੀ ਵਾਰੀ ਆਉਣਗੇ ਜਦੋਂ ਵੱਡਾ ਇਕੱਠ ਮਹੀਨੇ ਬਾਅਦ ਸੱਦਿਆ ਜਾਊਗਾ। ਜਿਹੜੀਆਂ ਉਹ ਬੁਲਾਉਣ ਵਾਲੇ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਉਹਨਾਂ ਦਾ ਕੰਮ ਹੈ ਇਸ ਨੂੰ ਕੰਟੀਨਿਊ ਕਰਨਾ। ਇਸੇ ਲਈ ਕਮੇਟੀ ਬਣੀ ਹੈ। ਕਮੇਟੀ ਦੇ ਵਿੱਚ ਜਿਹੜੇ ਮੁੰਡੇ ਤੁਸੀਂ ਖੜੇ ਵੇਖੇ ਆ ਉੱਤੇ, ਉਹ ਇੱਥੇ ਕੰਮ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਉਹ ਪਿੰਡਾਂ 'ਚ ਵੀ ਕੰਮ ਕਰਨਗੇ। ਔਰ ਫਿਰ ਇੱਕ ਹੋਰ ਗੱਲ ਸਭ ਤੋਂ ਅਹਿਮ ਪਤਾ ਕੀ ਹੈ? ਪਹਿਲਾਂ ਇਹ ਗੱਲਾਂ ਹੁੰਦੀਆਂ ਸੀ, ਜਮਾਂ ਨਹੀਂ ਹੁੰਦੀਆਂ ਸੀ। ਪਹਿਲਾਂ ਤਾਂ ਕੋਈ ਗੱਲ ਹੀ ਨਹੀਂ ਕਰਦਾ ਸੀ। ਕਿਹੜਾ ਪਰਮਿੰਦਰ ਹੁੰਦਾ ਸੀ ਪਹਿਲਾਂ ਕਿ ਜਾ ਕੇ ਛਿੱਤਰਾਂ ਦਾ ਹਾਰ ਪਾ ਕੇ ਗੇੜਾ ਕਢਾਵੇ ਨਸ਼ੇ ਵੇਚਣ ਵਾਲੇ ਦਾ? ਕੋਈ ਨਹੀਂ ਹੁੰਦਾ ਸੀ। ਹੁਣ ਤਾਂ ਹੋ ਗਏ ਨਾ। ਸੋ ਦਿਨੋਂ ਦਿਨ ਆਪਾਂ ਬੈਟਰ ਆਪਦੇ ਲੋਕ ਲਹਿਰ ਜਿਹਨੂੰ ਬਣਾਉਣਾ ਕਹਿੰਦੇ, ਲੋਕ ਆਪ ਰਿਐਕਟ ਕਰਨ ਲੱਗ ਜਾਣ, ਜਿਹਦੇ ਨਾਲ ਮੈਂ ਉਹਨਾਂ ਨੂੰ ਸੱਚੀ ਮੁੱਚੀ ਦੀ ਤਰੱਕੀ ਹੁੰਦੀ ਹੈ, ਉਹ ਸ਼ੁਰੂ ਹੋ ਗਿਆ। ਜਦੋਂ ਲੋਕ ਰਿਐਕਟ ਕਰਦੇ ਆ, ਫਿਰ ਲੋਕਾਂ ਦੇ ਉੱਪਰ ਪਰਚੇ ਹੁੰਦੇ ਆ। ਲੋਕਾਂ ਨੂੰ ਕਿਹਾ ਜਾਂਦਾ ਕਿ ਲਾ ਐਂਡ ਆਰਡਰ ਦੀ ਸਥਿਤੀ ਆਪਣੇ ਹੱਥ ਦੇ ਵਿੱਚ ਲੈ ਰਹੇ ਨੇ, ਤੇ ਫਿਰ ਲੋਕਾਂ ਦੇ ਨਾਲ ਲੋਕ ਖੜਦੇ ਵੀ ਨੇ ਨਾ ਕਿ ਨਾਲ। ਅੱਜ ਵੇਖ ਲਓ ਕਿੰਨੇ ਲੋਕ ਨੇ। ਕੁੜੀ ਨੇ ਬਿਆਨ ਦਿੱਤਾ ਸੀ, ਮੇਰੇ ਨਾਲ ਛੇੜਛਾੜ ਕੀਤੀ, ਪੁਲਿਸ ਨੇ ਆਹੀ ਕਿਹਾ ਸੀ ਨਾ। ਅੱਜ ਕੁੜੀ ਦਾ ਬਿਆਨ ਆ ਗਿਆ ਕਿ ਮੈਥੋਂ ਧੱਕੇ ਨਾਲ ਇਹ ਬਿਆਨ ਦਵਾਇਆ ਗਿਆ। ਇਹ ਕਿਵੇਂ ਆ ਗਿਆ ਬਿਆਨ? ਉਹਨੂੰ ਕਿਸੇ ਡੀਜੀਪੀ ਨੇ ਨਹੀਂ ਕਿਹਾ,
ਉਹਨੂੰ ਲੋਕਾਂ ਦਾ ਦਬਾਅ ਆਇਆ ਔਰ ਉਹਦੀ ਆਤਮਾ ਜਾਗਰਤ ਹੋਈ ਔਰ ਆਪਦੀ ਜ਼ਮੀਰ ਤੋਂ ਸੱਚ ਬੋਲੀ ਉਹ ਤਾਂ ਹੋ ਪਾਇਆ। ਤੁਸੀਂ ਅਮਰਤਪਾਲ ਸਿੰਘ ਦੇ ਹੱਕ 'ਚ ਬੋਲੇ ਉਦੋਂ। ਅਮਰਤਪਾਲ ਸਿੰਘ ਡਿਬਰੂਗੜ੍ਹ ਬੈਠੇ ਨੇ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ। ਪਰਵਿੰਦਰ ਸਿੰਘ ਝੋਟੇ ਨੇ ਨਸ਼ੇ ਬੰਦ ਕਰਨ ਦੀ ਗੱਲ ਕੀਤੀ। ਪਰਵਿੰਦਰ ਸਿੰਘ ਝੋਟੇ ਦੇ ਉੱਪਰ ਪਰਚਾ ਦੇ ਕੇ ਉਹ ਵੀ ਜੇਲ੍ਹ ਦੇ ਵਿੱਚ ਕਰ ਦਿੱਤਾ ਗਿਆ। ਦੇਖੋ ਪਰਮਿੰਦਰ ਤਾਂ ਬਹੁਤ ਜਲਦੀ ਬਾਹਰ ਆਊਗਾ, ਇਹ ਪੱਕੀ ਗੱਲ ਹੈ। ਔਰ ਰਹੀ ਅੰਮ੍ਰਿਤਪਾਲ ਦੀ ਗੱਲ, ਉਹ ਵੀ ਆ ਜਾਣਗੇ ਬਾਹਰ, ਕੋਈ ਗੱਲ ਨਹੀਂ। ਕਿੰਨਾ ਕੁ ਚਿਰ ਤੁਸੀਂ ਦੇਖੋ ਧੱਕੇ ਨਾਲ ਕਿੰਨਾ ਕੁ ਚਿਰ ਯਾਰ, ਇੱਥੇ 1975 ਚ ਐਮਰਜੈਂਸੀ ਲਾਈ ਸੀ, ਕਿੰਨਾ ਚਿਰ ਭਾਈ ਸੀ ਅੰਦਰ ਬੰਦੇ। ਉਹ ਪ੍ਰੋਬਲਮ ਇਹ ਸੀ ਕਿ ਲੋਕਾਂ ਨੇ ਆਪਦੇ ਵੱਲੋਂ ਭੇਜੇ ਸੀਗੇ ਸਾਡੇ ਲਈ ਲੜਨਗੇ, ਉਹ ਜਾ ਕੇ ਉਹਨਾਂ ਨਾਲ ਰਲ ਗਏ। ਸਾਡਾ ਧਿਆਨ ਇੱਕੋ ਗੱਲ ਤੇ ਹੋਣਾ ਚਾਹੀਦਾ ਕਿ ਜਿਹੜੇ ਬੰਦਿਆਂ ਨੂੰ ਅਸੀਂ ਚੁਣ ਕੇ ਅੱਗੇ ਭੇਜ ਗਏ ਉਹ ਸਾਡੇ ਵੱਲ ਦੇ ਰਹਿ ਜਾਣ, ਉਹ ਉਹਨਾਂ ਨਾਲ ਨਾ ਹੋ ਜਾਣ, ਜਿਹੜਾ ਕਿ ਆਮ ਤੌਰ ਤੇ ਹੋ ਜਾਂਦਾ ਹੈ। ਹੁਣ ਆ ਜਿਹੜੇ 92 ਆਪਾਂ ਚੁਣ ਕੇ ਭੇਜੇ ਆ, ਇਹ ਕੁਛ ਹੋਰ ਕਰਨ ਨਾ ਕਰਨ, ਪਜਾਮੇ ਟੰਗ ਕੇ ਪਾਣੀ 'ਚ ਖੜੇ ਤਾਂ ਹੋ ਗਏ ਆ ਕੇ ਹੜਾਂ ਕਰਕੇ। ਉਹ ਕਿੰਨਾ ਕੁ ਕੰਮ ਕਰ ਰਹੇ ਆ ਉਹ ਬਾਅਦ ਦੀ ਗੱਲ ਹੈ। ਪਹਿਲੇ ਤਾਂ ਯਾਰ ਮਹਿਲ 'ਚੋਂ ਹੀ ਨਹੀਂ ਨਿਕਲੇ ਅਸੀਂ 4 ਸਾਲ ਤੱਕ, ਕਮ ਸੇ ਕਮ ਅਸੀਂ ਖੇਤਾਂ 'ਚ ਤਾਂ ਠੱਲ ਲਏ। ਇਹ ਨਹੀਂ ਕਰਨਗੇ, ਜਿੱਥੇ ਪਹਿਲੇ ਗਏ ਇਹ ਵੀ ਜਾਣਗੇ। ਜਿੰਨਾ ਕੁ ਕਰ ਲਿਆ ਉਹਨਾਂ ਕੁ ਮੁਬਾਰਕ ਸਹੀ, ਚੱਲ ਹਟ ਪਾਸੇ ਅਗਲਾ ਸਹੀ। ਅਗਲਾ ਕੌਣ ਆਊਗਾ? ਅਗਲਾ ਗੱਲ ਇਹੀ ਹੈ ਨਾ, ਸਵਾਲ ਇਹੀ ਖੜੇ ਹੁੰਦੇ ਵੀ ਅਗਲਾ ਕੌਣ ਆਊਗਾ। ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਕਿਸਾਨਾਂ ਦੇ ਉੱਪਰ ਬੜਾ ਵਿਸ਼ਵਾਸ ਰੱਖਿਆ ਲੋਕਾਂ ਨੇ, ਬਾਅਦ ਦੇ ਵਿੱਚੋਂ ਲੋਕਾਂ ਨੇ ਉਹਨਾਂ ਨੂੰ ਹੀ ਨਹੀਂ ਵੋਟਾਂ ਪਾਈਆਂ ਆਗੂਆਂ ਨੂੰ। ਇਹ ਧੋਖੇ ਹੁੰਦੇ ਰਹਿਣਗੇ, ਜਿਵੇਂ ਕਿ ਉਹਨਾਂ 'ਚੋਂ ਕੁਝ ਬੰਦੇ ਗਲਤ ਵੀ ਨਿਕਲ ਗਏ। ਇਹੋ ਜਿਹੇ ਧੋਖੇ ਹੁੰਦੇ ਰਹਿਣਗੇ, ਸਾਨੂੰ ਅੱਗੇ ਵੱਧਦੇ ਰਹਿਣਾ ਪਊਗਾ। ਜੇ ਹੁਣ ਅੱਜ ਕਿੰਨੇ ਪੱਖੀ, ਪਹਿਲਾਂ ਦੱਸੋ 2 ਪੱਖੀ ਮੁਕਾਬਲਾ ਹੁੰਦਾ ਸੀ, ਹੁਣ 5 ਕੇ 4 ਪੱਖੀ ਮੁਕਾਬਲਾ ਹੋਣ ਲੱਗ ਗਿਆ। ਅਗਲੀ ਵਾਰੀ ਇਹ 6 ਪੱਖੀ ਜਾਂ 7 ਪੱਖੀ ਨਹੀਂ ਹੋਊਗਾ, ਇਹ ਕੌਣ ਕਹਿ ਸਕਦਾ। ਲੋਕ ਆਉਂਦੇ ਰਹਿਣਗੇ ਸ਼ੇਰਾ, ਲੋਕਾਂ 'ਚੋਂ ਹੀ ਲੋਕ ਨਿਕਲਦੇ ਨੇ। ਔਰ ਜਿਹੜੇ ਲੋਕ ਆ ਅੰਦੋਲਨ ਚਲਾਉਂਦੇ ਨੇ ਨਾ, ਇਹਨਾਂ 'ਚੋਂ ਹੀ ਲੀਡਰ ਪੈਦਾ ਹੋ ਜਾਂਦੇ ਨੇ। ਭਗਵੰਤ ਨਾਲ ਕਮ ਸੇ ਕਮ ਇੱਕ ਗੱਲ ਤਾਂ ਸਾਬਤ ਹੋ ਗਈ ਨਾ, ਭਗਵੰਤ ਮਾਨ ਇੱਕ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਸਕਦਾ ਤਾਂ ਬਾਕੀ ਕਿਉਂ ਨਹੀਂ ਬਣ ਸਕਦੇ। ਜੇ ਆਮ 92 ਬੰਦੇ MLA ਬਣ ਸਕਦੇ ਨੇ ਤਾਂ ਆਮ ਬਾਕੀ ਦੇ ਕਿਉਂ ਨਹੀਂ ਬਣ ਸਕਦੇ, ਕਿਉਂ ਨਹੀਂ ਬਣ ਸਕਦੇ? ਬਣ ਗਏ ਯਾਰ। ਬਈ ਇਹ ਵੀ ਸਵਾਲ ਬੜਾ ਵੱਡਾ ਗਾ, ਜਿਹੜਾ ਕਿ ਪਿਓ ਆ ਜਿਹੜੇ ਆਪਣੇ ਪੁੱਤਾਂ ਦਾ ਭਾਰ ਕਿੰਨਾ ਟਾਈਮ ਮੋਢਿਆਂ ਤੇ ਰੱਖਦੇ ਰਹਿਣਗੇ, ਕਿੰਨਾ ਟਾਈਮ ਜਿਹੜਾ ਲਾਸ਼ਾਂ ਤੇ ਸਿਹਰੇ ਬਣਦੀਆਂ ਰਹਿਣੀਆਂ ਮਾਵਾਂ। ਆਹੀ ਜਾਗਰਤੀ ਬਚਾਊਗੀ ਜਦੋਂ ਅਸੀਂ ਸਮਾਜਿਕ ਬਾਈਕ। ਦੇਖੋ ਇੱਕ ਬੰਦੇ ਨੂੰ ਫੜ ਕੇ ਪੁਲਿਸ ਲੈ ਜੇ ਤੇ ਉਹਨੂੰ ਛਡਾ ਲਿਆ ਜਾਵੇ, ਉਹ ਦਬਾਅ ਉਹਨਾਂ ਨਹੀਂ ਗਾ ਹੁੰਦਾ ਹੈ, ਪਰ ਉਹਨਾਂ ਦਬਾਅ ਨਹੀਂ ਜਿੰਨਾ ਇਹ ਹੈ ਕਿ ਤੈਨੂੰ ਸਾਰੇ ਨੇੜੇ ਤੇੜੇ ਦੇ ਘਰ ਥੂ ਕਰਨ ਲੱਗ ਜਾਣ, ਤੇਰੇ ਨਾਲ ਸਮਾਜਿਕ ਬਾਈਕਾਟ ਕਰ ਦੇਣ। ਇਹ ਦਬਾਅ ਬਹੁਤ ਵੱਡਾ ਹੁੰਦਾ ਹੈ। ਇਹ ਜਦੋਂ ਆਪਾਂ ਸ਼ੁਰੂ ਕਰ ਲਿਆ ਨਾ ਲੋਕ ਲਹਿਰ ਦੇ ਤੌਰ ਤੇ, ਤਾਂ ਤੂੰ ਵੇਖੀ ਬਾਕੀ ਸਾਰੀਆਂ ਚੀਜ਼ਾਂ ਚੇਂਜ ਹੋ ਜਾਣਗੀਆਂ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਬਾਈ ਅਮਤੋਜ ਮਾਨ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਕਿਉਂਕਿ ਇਹ ਗੱਲਬਾਤ ਚਿੱਟੇ ਨੂੰ ਲੈ ਕੇ ਹੈ। ਚਿੱਟੇ ਦੀ ਇੱਕ ਮੁਹਿੰਮ ਸ਼ੁਰੂ ਹੋਈ, ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ, ਨਸ਼ੇ ਦੇ ਖਿਲਾਫ ਖੜੇ ਹੋਏ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧ ਰਿਹਾ ਤੇ ਪੰਜਾਬ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਆ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਅਸੀਂ ਲਗਾਤਾਰ ਲੱਗੇ ਹੋਏ ਹਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਜਿਹੜੇ ਪੰਜਾਬ ਦੇ ਪੱਖ ਦੇ ਵਿੱਚ ਖੜੇ ਨੇ। ਤਾਂ ਸਾਡੇ ਨਾਲ ਰਕੇਸ਼ ਟਕੈਤ ਜੀ ਮੌਜੂਦ ਨੇ, ਯੂਪੀ ਤੋਂ ਆਏ ਨੇ, ਵਿਸ਼ੇਸ਼ ਚੱਲ ਕੇ ਤਾਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ। ਧੰਨਵਾਦ ਜੀ, ਧੰਨਵਾਦ। ਟਕੈਤ ਸਾਹਿਬ, ਪੰਜਾਬ ਦਾ ਦੌਰਾ ਕੀਤਾ, ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਘੁੰਮ ਰਹੇ ਹੋ, ਪੰਜਾਬ ਦੇ ਹਾਲਾਤ ਕਿਵੇਂ ਦੇ ਲੱਗ ਰਹੇ ਨੇ? ਪਹਿਲਾਂ ਇਹੀ ਪੁੱਛ ਰਹੇ ਨੇ ਤੁਹਾਡੇ। देखो हालात पंजाब की सबसे बड़ी दिक्कत ये है कि यहाँ का जो यूथ है वो नशे पर जा रहा है और उसके खिलाफ ये अभियान चला है, तो हम इसका पूरा समर्थन रहेंगे। कुछ पंजाब का यूथ बाहर चला गया और कुछ नशे पर चला गया, तो पंजाब की जो बाहर जो एक मैसेज है वो ये है कि पंजाब धीरे धीरे ख़त्म हो रहा है, पंजाब से जो युवा है ख़त्म हो रहा है, पंजाब का नशा धीरे धीरे पूरे देश भर में फैल रहा है। ये एक मैसेज है। हम इस मैसेज को कैसे ख़त्म करेंगे, उसके लिए जो अभियान चलाए, जो परविंदर भाई ने, परविंदर चोट्टा ने जो अभियान चलाया है, हम इस अभियान के साथ में उसका साथ देंगे। ਟਕੈਤ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਜਦੋਂ ਐਂਟਰ ਹੁੰਦੇ ਹੋ, ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਕਿ ਗੁਰੂਆਂ ਦੀ ਧਰਤੀ ਆ, ਪੀਰਾਂ ਦੀ ਧਰਤੀ ਆ, ਪੀਰ ਪੈਗੰਬਰਾਂ ਦੀ ਧਰਤੀ ਆ। ਪੰਜਾਬ ਦੇ ਵਿੱਚ ਕੋਈ ਭੇਦਭਾਵ ਨਹੀਂ ਰੱਖਿਆ ਜਾਂਦਾ। ਬੇਸ਼ੱਕ ਹੜ੍ਹ ਆਉਣ, ਬੇਸ਼ੱਕ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਲੋਕ ਇਕੱਠੇ ਹੋ ਜਾਂਦੇ ਨੇ। ਅੱਜ ਵੀ ਇੱਥੇ ਇਕੱਠੇ ਹੋਏ ਨੇ। ਕੀ ਲੱਗਦਾ ਵੀ ਅੰਦੋਲਨ ਆ ਜਿਹੜਾ ਇਹ ਕਿੰਨਾ ਕੁ ਲੰਬਾ ਚੱਲੂ, कितना ਕੁ ਵੱਧਦਾ फूलदा ਰਹੂਗਾ? ये लंबा चलेगा क्योंकि इसमें दोनों तरह से मूवमेंट चलाना पड़ेगा। इसमें सामाजिक स्तर पे भी चलाना पड़ेगा और थोड़ा सा टाइट स्तर पे भी चलाना पड़ेगा, तो दोनों ही उससे ये मुक्त अभियान होगा। जो बच्चे नशा करते हैं वो सामाजिक स्तर से मानेंगे, जो नशा बेचते हैं उनके खिलाफ टाइट रवैया अख्तियार करना पड़ेगा, तो जब ये अभियान चल पाओगा।
ਲਗਾਤਾਰ ਪੰਜਾਬ ਦੇ ਲੋਕਾਂ ਨਾਲ ਸਵਾਲ ਕਰ ਰਹੇ ਆ ਕਿ ਪਿਓਾਂ ਦੇ ਮੋਢਿਆਂ ਦੇ ਉੱਪਰ ਕਿੰਨਾ ਟਾਈਮ ਪੁੱਤਾਂ ਦੀਆਂ ਲਾਸ਼ਾਂ ਦਾ ਭਾਰ ਰਹੂਗਾ ਤੇ ਕਿੰਨਾ ਟਾਈਮ ਮਾਵਾਂ ਆਪਣੇ ਪੁੱਤਾਂ ਦੇ ਲਾਸ਼ਾਂ ਦੇ ਸਿਹਰੇ ਬਣਦਿਆਂ ਨਜ਼ਰ ਆਉਣਗੀਆਂ। दोबारा बताओ। ਲਗਾਤਾਰ ਪੰਜਾਬ ਦੇ ਲੋਕਾਂ ਨਾਲ ਸਵਾਲ ਕਰ ਰਹੇ ਆ ਕਿ ਪੰਜਾਬ ਦੇ ਪਿਓ ਜਿਹੜੇ ਹੈਗੇ ਆ ਪੁੱਤਾਂ ਦੇ, ਉਹਨਾਂ ਦੇ ਮੋਢਿਆਂ ਤੇ ਕਿੰਨਾ ਟਾਈਮ ਜਿਹੜਾ ਕਿ ਭਾਰ ਰਹੂਗਾ ਲਾਸ਼ਾਂ ਦਾ ਤੇ ਕਿੰਨਾ ਟਾਈਮ ਮਾਵਾਂ ਨੇ ਜਿਹੜੀਆਂ ਉਹ ਸਿਹਰੇ ਬਣਦੀਆਂ ਨਜ਼ਰ ਆਉਣਗੀਆਂ ਤੇ ਬਰਾਤਾਂ ਨੂੰ ਕਿੰਨਾ ਟਾਈਮ ਨਕਾਰਦੀਆਂ ਰਹਿਣਗੀਆਂ। बिल्कुल ठीक बात है। इसका खिलाफ अभियान में इसमें हम हिस्सा बनेंगे और ये पंजाब नशा मुक्त होगा। हमको एक इस तरह की टीम चाहिए थी जो पंजाब में इसकी अगुवाई कर सके। आज वो नौजवानों की टीम मिली, देखा, इनसे संपर्क करेंगे और जहाँ जहाँ पे भी अभियान चलेगा हम इस अभियान के हिस्सा रहेंगे और दो स्तर से ये मूवमेंट खत्म होगा। जो बच्चे नशा करते हैं वो सामाजिक स्तर से मानेंगे, जो नशा बेचते हैं उनके खिलाफ टाइट कार्रवाई होगी। जब मानेंगे तो दो स्तर पे ये आंदोलन चलाना पड़ेगा। ਜਦੋਂ ਕੋਈ ਸਟੇਟ ਦੀ ਗੱਲ ਕਰਨੀ ਚਾਹੁੰਦਾ, ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੁੰਦਾ, ਉਹਨਾਂ ਦੇ ਉੱਪਰ ਲਗਾਤਾਰ ਪਰਚੇ ਪੈਣੇ ਸ਼ੁਰੂ ਹੋ ਜਾਂਦੇ ਨੇ, ਲਗਾਤਾਰ ਉਹਨਾਂ ਨੂੰ ਅੱਤਵਾਦੀ ਖਾਲਿਸਤਾਨੀ ਕਿਹਾ ਜਾਂਦਾ। जब आंदोलन होता है तो आंदोलन की पहली सीढ़ी जेल से होती है, शुरुआत थाने से शुरुआत होती है। जो नशा करने वाले लोग हैं, जो बेचने वाले लोग हैं, जो बड़े व्यापारी हैं, उनके खिलाफ अगर आप जाओगे तो हलचल पैदा होती है। तो वे पैसे के दम पे उसको दबाने का कोशिश करते हैं, जैसे किसान आंदोलन को दबाने की कोशिश करी। तो जो समाज में काम करता है तो उसके खिलाफ ये एलिगेशन लगते हैं। उनसे घबराने की ज़रूरत नहीं, आप अपनी मुहिम पे लगे रहो, उसमें सब लोगों का साथ हमको मिलेगा। ਕੈਸਾ ਆਖਰ ਦੇ ਵਿੱਚ ਇੱਕ ਸਵਾਲ ਆ, ਤੁਸੀਂ ਕਿਹਾ ਕਿ ਜਦੋਂ ਅੰਦੋਲਨ ਕਰਦੇ ਆ ਪਰਚੇ ਪੈਂਦੇ ਆ, ਲਗਾਤਾਰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਪੰਜਾਬ ਤਾਂ ਜੰਮਿਆ ਹੀ ਪਰਚਿਆਂ ਦੇ ਵਿੱਚੋਂ ਆ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਇੱਕ ਕਹਾਵਤ ਸਾਹਮਣੇ ਆਉਂਦੀ ਰਹੀ ਹੈਗੀ। ਪੰਜਾਬ ਦੇ ਲੋਕ ਆਖਰ ਕਦੋਂ ਤੱਕ ਜਿਹੜੇ ਕਿ ਇਸ ਤਸ਼ੱਦਦ ਦੇ ਵਿੱਚੋਂ ਦੀ ਗੁਜ਼ਰਦੇ ਰਹਿਣਗੇ, ਕਦੋਂ ਤੱਕ ਜਿਹੜੇ ਕਿ ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਆਗੂ ਇਸ ਤਸ਼ੱਦਦਾਂ ਦੇ ਵਿੱਚੋਂ ਗੁਜ਼ਰਦੇ ਰਹਿਣਗੇ? करेंगे, सरकार से इस संबंध में भी बातचीत करेंगे। इन पर किसी पे पर्चे दर्ज नहीं होंगे, ये भी बात हम करेंगे और ये भी जेल से बाहर आएगा और ये अभियान चलेगा। या तो पुलिस बेचने वालों के खिलाफ कार्रवाई करेगी, नहीं तो सामाजिक स्तर पे उनके खिलाफ कार्रवाई करनी पड़ेगी, उनके सामाजिक बहिष्कार करने पड़ेंगे। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਕੇਸ਼ ਟਕੈਤ ਜੀ ਮੌਜੂਦ ਸਨ, ਯੂਪੀ ਤੋਂ ਆਏ ਨੇ, ਬਕਾਇਦਾ ਯੂਪੀ ਤੋਂ ਇੱਥੇ ਪੰਜਾਬ ਦੇ ਲਈ ਪਹੁੰਚੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਇਸ ਮੁਹਿੰਮ ਦੇ ਵਿੱਚ ਪਹੁੰਚੇ ਨੇ। ਕਿਸਾਨ ਆਗੂਆਂ ਦੇ ਨਾਲ ਜਦੋਂ ਗੱਲਬਾਤ ਕਰਨੀ ਚਾਹੁੰਦੇ ਆ ਤਾਂ ਕਿਸਾਨ ਆਗੂ ਕਹਿੰਦੇ ਨੇ ਕਿ ਇਹ ਜਿਹੜੇ ਪਰਚੇ ਨੇ ਇਹ ਸੰਘਰਸ਼ਾਂ ਦੇ ਮੈਡਲ ਹੁੰਦੇ ਨੇ। ਜਦੋਂ ਸੰਘਰਸ਼ ਸ਼ੁਰੂ ਹੁੰਦਾ ਤਾਂ ਪਰਚਾ ਜ਼ਰੂਰੀ ਹੁੰਦਾ, ਕਿਉਂਕਿ ਉਹਨਾਂ ਦੇ ਉੱਪਰ ਪਰਚਾ ਪੈਣਾ ਵੀ ਲਾਜ਼ਮੀ ਆ। ਤਾਂ ਅਸੀਂ ਗੱਲਬਾਤ ਅੱਗੇ ਚੱਲਦੇ ਕਰਦੇ ਰਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਜ ਤਸਵੀਰਾਂ ਮਾਨਸਾ ਤੋਂ। ਬੂਟਾ ਸਿੰਘ ਸ਼ਾਦੀਪੁਰ ਲਗਾਤਾਰ ਮੁਹਿੰਮ ਸ਼ੁਰੂ ਕਰ ਰਹੇ ਨੇ, ਰਵਾਇਤੀ ਨਸ਼ਿਆਂ ਦੇ ਉੱਪਰ ਗੱਲਬਾਤ ਕਰ ਰਹੇ ਨੇ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੈਮੀਕਲ ਨਸ਼ੇ, ਚਿੱਟਾ ਵਗੈਰਾ ਦੇ ਖਿਲਾਫ ਹੋ ਖੜੇ ਨੇ। ਰਵਾਇਤੀ ਨਸ਼ੇ ਕੀ ਨੇ ਤੇ ਕੈਮੀਕਲ ਨਸ਼ੇ ਕੀ ਨੇ ਇਹ ਤਾਂ ਸਾਰਿਆਂ ਨੂੰ ਪਤਾ, ਪਰ ਅਸੀਂ ਬੂਟਾ ਸਿੰਘ ਸ਼ਾਦੀਪੁਰ ਤੋਂ ਵੀ ਪੁੱਛਦੇ ਹਾਂ। ਕਿਸਾਨ ਆਗੂ ਨੇ ਸ਼ਾਦੀਪੁਰ ਜੀ, ਰਵਾਇਤੀ ਨਸ਼ਿਆਂ ਦੇ ਉੱਪਰ ਤੁਸੀਂ ਲਗਾਤਾਰ ਜਿਹੜੀ ਕਿ ਗੱਲ ਕਰ ਰਹੇ ਹੋ ਤੇ ਕੈਮੀਕਲਾਂ ਦੇ ਵਿਰੋਧ ਦੇ ਵਿੱਚ ਗੱਲ ਕਰ ਰਹੇ ਹੋ, ਇਸ ਦਾ ਫਰਕ ਕੀ ਆ? ਕਿਉਂਕਿ ਨਸ਼ਾ ਤਾਂ ਨਸ਼ਾ ਹੁੰਦਾ। ਜਿਹੜਾ ਰਵਾਇਤੀ ਨਸ਼ੇ ਆ ਹਨਾ, ਉਹਦੇ ਵਿੱਚ ਆਪਣੇ ਡਾਕਟਰ ਮੈਂਬਰ ਪਾਰਲੀਮੈਂਟ ਰਹੇ ਆ ਇੱਥੋਂ ਆਪਣੇ ਤੋਂ ਪਟਿਆਲੇ ਤੋਂ ਵੀ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ, ਬੜਾ ਉਹਨਾਂ ਨੇ ਕਸ਼ਮਕਸ਼ ਕੀਤੀ ਵੀ ਇਹ ਹੋਣੇ ਚਾਹੀਦੇ ਆ। ਹੋਰ ਵੀ ਲੋਕ ਲੱਗੇ, ਡਾਕਟਰ ਰਣਜੀਤ ਐਕੋ ਵੀ ਲੱਗਿਆ ਹੋਇਆ, ਔਰ ਅਸੀਂ ਵੀ, ਸਾਡੀ ਵੀ ਜਥੇਬੰਦੀ ਵੱਲੋਂ ਇਹਦੀ ਕੋਸ਼ਿਸ਼ ਆ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਜਿਹੜੇ ਸਥੈਂਟਿਕ ਨਸ਼ੇ ਨੇ ਉਹਨਾਂ ਤੋਂ ਬਚਾਉਣਾ ਚਾਹੁੰਦੇ ਆ, ਚਿੱਟੇ ਫਿੱਕੇ ਵਾਲੇ ਜਿਹੜੇ ਨਸ਼ੇ ਲਾਉਂਦੇ ਆ ਮੁੰਡੇ ਉਹਨਾਂ ਤੋਂ ਬਚਾਉਣਾ ਚਾਹੁੰਦੇ ਆ, ਤੇ ਰਵਾਇਤੀ ਨਸ਼ੇ ਜਿਹੜੇ ਨੇ ਉਹ ਸਰਕਾਰਾਂ ਨੂੰ ਉਹਨਾਂ ਦੀ ਪਰਮਿਸ਼ਨ ਦੇਣੀ ਪਊਗੀ, ਜਿਵੇਂ ਕੋਈ ਸਟੇਟਾਂ ਦੇ ਵਿੱਚ ਚੱਲ ਰਿਹਾ। ਇਹ ਤਾਂ ਹੀ ਬਚ ਸਕਦੇ ਨੇ ਕਿਉਂਕਿ ਸਾਰੀਆਂ ਟੋਟਲ ਦਵਾਈਆਂ ਦੇ ਵਿੱਚ ਅਫੀਮ ਹੈ ਜਿਹੜੀ ਉਹ ਪੈਂਦੀ ਆ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਨੌਜਵਾਨੀ ਨੂੰ ਬਚਾਉਣ ਵਾਸਤੇ ਜਿਹੜੇ ਰਵਾਇਤੀ ਨਸ਼ੇ ਨੇ ਉਹ ਉਹਨਾਂ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਤੇ ਇਹ ਸਟੈਂਟਿੰਗ ਨਸ਼ੇ ਜਿਹੜੇ ਨੇ ਆਟੋਮੈਟਿਕਲੀ ਬੰਦ ਹੋ ਜਾਣਗੇ। ਸਰਕਾਰਾਂ ਨੂੰ ਹੋ ਸਕਦਾ ਇਹਨਾਂ ਜ਼ੋਰ ਨਾ ਲਾਣਾ ਪਵੇ। ਜਦੋਂ ਦੇ ਇਹਨਾਂ ਨੇ ਬੰਦ ਕੀਤੇ ਆ, ਇੱਧਰ ਜ਼ੋਰ ਲਾ ਰਹੇ ਨੇ, ਉਦੋਂ ਦੇ ਇੰਨੇ ਮਹਿੰਗੇ ਉਹ ਨਸ਼ੇ ਹੋ ਗਏ, ਹਰ ਇੱਕ ਦੀ ਪਕੜ ਤੋਂ ਬਾਹਰ ਹੋ ਗਏ ਨੇ, ਤੇ ਸਾਰੇ ਮੁੰਡੇ ਜਿਹੜੇ ਨੇ, ਨੌਜਵਾਨ ਲਾ ਲਓ ਜਾਂ ਹੋਰ ਲਾ ਲਓ, ਕੋਈ ਗੋਲੀਆਂ ਤੇ ਲੱਗ ਗਿਆ, ਕੋਈ ਚਿੱਟੇ ਤੇ ਲੱਗ ਗਿਆ, ਕੋਈ ਕਾਲੇ ਤੇ ਲੱਗ ਗਿਆ। ਇਹੀ ਕਾਰਨ ਹੈ ਉਹਨਾਂ ਦੇ ਮਰਨ ਦਾ। ਉਹਨਾਂ ਨੂੰ ਮਰਨ ਤੋਂ ਬਚਾਉਣ ਵਾਸਤੇ ਜਿਹੜੇ ਸੁਹਾਗ ਉੱਜੜ ਰਹੇ ਨੇ, ਠੀਕ ਹੈ ਕਿ ਨਹੀਂ, ਉਹਨਾਂ ਨੂੰ ਬਚਾਉਣ ਵਾਸਤੇ ਸਥੈਂਟਿਕ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਰਵਾਇਤੀ ਨਸ਼ੇ ਲਿਆਉਣੇ ਬਹੁਤ ਜ਼ਰੂਰੀ। ਕਈ ਮਾਵਾਂ ਰੋਂਦੀਆਂ ਦੇਖੀਆਂ ਨੇ, ਮਾਵਾਂ ਕਹਿੰਦੀਆਂ ਨੇ ਕਿ ਸਾਡਾ ਘਰ ਤਾਂ ਅਫੀਮ ਨੇ ਪੱਟਤਾ ਸੀ, ਤੇਰਾ ਪਿਓ ਅਫੀਮ ਖਾਂਦਾ ਸੀ, ਸਾਰੀ ਜ਼ਮੀਨ ਵੇਚ ਕੇ ਖਾ ਗਿਆ। ਕੀ ਅਫੀਮ ਦੇ ਨਾਲ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ? ਨਹੀਂ, ਇਹ ਤਾਂ ਚਲੋ ਠੀਕ ਹੈ, ਕਿਸੇ ਘਰ ਦੀ ਕੁਦਰਤੀ ਤੌਰ ਤੇ ਕੋਈ ਕਹਾਣੀ ਇਹੋ ਜਿਹੀ ਹੋ ਸਕਦੀ ਹੈ, ਲੇਕਿਨ ਮੈਂ ਇੱਕ ਗੱਲ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ। 90 ਸਾਲ ਦਾ
ਕੋਈ ਬਜ਼ੁਰਗ ਹੋਵੇ ਜਿਹੜਾ ਨਸ਼ਾ ਖਾਂਦਾ ਹੋਵੇ 90 ਸਾਲ ਦਾ 95 ਸਾਲ ਦਾ ਠੀਕ ਹੋਵੇਗਾ, ਉਹਦਾ ਟੈਸਟ ਕਰਾ ਲਿਓ। ਤੇ 30-32 ਸਾਲ ਵਾਲਾ ਜਿਹੜਾ ਟੀਕੇ ਲਾ ਰਿਹਾ ਉਹਦਾ ਟੈਸਟ ਤੁਸੀਂ ਕੋਈ ਕਰਾ ਕੇ ਦੇਖ ਲਿਓ, ਉਹਦੀ ਮਸ਼ੀਨਰੀ ਸਾਰੀ ਫੇਲ ਆਊਗੀ। ਜਿਹੜਾ 95 ਸਾਲ ਵਾਲਾ ਮੇਰਾ ਖਿਆਲ ਉਹਦੇ ਠੀਕ ਹੋਊਗੀ ਉਹਦੀ ਅਜੇ ਵੀ। ਇਸ ਕਰਕੇ ਇਹਦਾ ਆਹੀ ਫਰਕ ਆ, ਬਸ ਫਰਕ ਆਹੀ ਹੈ ਉਹਦਾ, ਫਰਕ ਆਹੀ ਹੈ। ਜਿਨ੍ਹਾਂ ਨੇ ਫੀਮ ਖਾ ਕੇ ਜ਼ਮੀਨਾਂ ਵੇਖੋ ਅਗਵਾਈ ਭਰੀ ਗਈ ਮੌਕੇ ਦੇ ਉੱਤੇ, ਕੋਈ ਸਥੈਂਟਿਕ ਨਸ਼ੇ ਵਾਲਾ ਮੈਨੂੰ ਇੱਕ ਵੀ ਸਥੈਂਟਿਕ ਨਸ਼ੇ ਵਾਲਾ ਇੱਕ ਵੀ ਵਿਖਾ ਦਿਓ ਜਿਹਨੇ ਇਹ ਗੱਲ ਕਹੀ ਹੋਵੇ ਕਿ ਉਹਨੇ ਜ਼ਮੀਨ ਬਚਾਈ ਹੈ ਜਾਂ ਬਣਾਈ ਹੈ, ਹੈਨਾ। ਤੇ ਇਹ ਨਸ਼ਾ ਜਿਹੜਾ ਫੀਮ ਵਾਲੇ ਆ ਨਾ, ਉਹ ਦਿਨੇ ਵੀ ਕੰਮ ਕਰਦਾ, ਰਾਤ ਵੀ ਕਰਦਾ। ਤੇ ਜਦੋਂ ਭੁੱਕੀ ਖਾਣ ਵਾਲਾ ਬੰਦਾ ਜਿਹੜਾ ਇੱਕ ਚਮਚਾ ਭੁੱਕੀ ਖਾ ਕੇ, ਮਿਹਨਤੀ ਬੰਦਾ ਜਿਹੜਾ ਉਹ ਵੀ ਮਿਹਨਤ ਕਰਕੇ ਪੂਰੀ ਦਿਹਾੜੀ ਲਾ ਕੇ ਆਪਣੇ ਬੱਚਿਆਂ ਦਾ ਪੇਟ ਪਾਲ ਲੈਂਦਾ। ਤੇ ਜੇ ਉਹਨੂੰ ਭੁੱਕੀ ਨਹੀਂ ਨਾ ਮਿਲਦੀ, ਪੈਸਾ ਨਹੀਂ ਹੈਗਾ ਉਹਦੇ ਕੋਲ, ਤੇ ਗੋਲੀਆਂ ਖਾ ਕੇ ਜਾਵੇ, ਕੋਈ ਦਿਹਾੜੀ ਤੇ ਨਹੀਂ ਲੈ ਕੇ ਜਾਂਦਾ। ਰਕਸ਼ੇ ਵਾਲੇ ਨੇ ਗੋਲੀਆਂ ਖਾਧੀਆਂ, ਹੁਣ ਉਹਦੇ ਰਕਸ਼ੇ ਤੇ ਕੋਈ ਨਹੀਂ ਬਹਿੰਦਾ, ਕੋਈ ਵੀ ਆਂਦਾ ਉੱਥੇ ਸੁੱਟ ਦੂਗਾ ਕਿਤੇ। ਤੇ ਜੇ ਭੁੱਕੀ ਖਾਧੀ ਹੋਵੇ ਨਾ, 3 ਸਵਾਰੀਆਂ ਦੀ ਗੁੰਜਾਇਸ਼ ਹੋਵੇ, 4 ਭਾਗ ਲੈ ਜਾਂਦਾ ਜੇ, ਤੇ ਵਧੀਆ ਤਰੀਕੇ ਦੇ ਨਾਲ ਆਪਣਾ ਕਰਦਾ ਕੰਮ ਚਲਾਉਂਦਾ ਜੇ। ਇਸ ਕਰਕੇ ਮੰਗ ਕਰਦਾ ਐਕਸਟੈਂਟਿੰਗ ਨਸ਼ਾ ਨੂੰ ਬੰਦ ਕਰਨਾ। ਕਿਤੇ ਇਹ ਸਵਾਲ ਨਾ ਖੜੇ ਜਾਣ ਵੀ ਨਸ਼ਾ ਬੰਦ ਕਰਾਉਂਦੇ ਆਪਦੀਆਂ ਲੈ ਕੇ ਬਹਿ ਗਏ। ਨਹੀਂ ਬਿਲਕੁਲ ਅੱਜ ਦਾ ਨਹੀਂ ਨਾ, ਅਸੀਂ ਤਾਂ ਇੱਕ ਹਫ਼ਤਾ ਲਾਈ ਰੱਖਿਆ ਪਟਿਆਲੇ, ਪੂਰਾ ਪ੍ਰੋਟੈਸਟ ਕੀਤਾ। ਇੱਕ ਹਫ਼ਤਾ ਸੀ ਟੋਲ ਟੈਕਸ ਦੇ ਉੱਤੇ, ਇੱਕ ਹਫ਼ਤਾ ਪੂਰਾ ਪ੍ਰੋਟੈਸਟ ਕੀਤਾ ਔਰ ਮੰਗ ਪੱਤਰ ਸਰਕਾਰ ਨੂੰ ਦਿੱਤਾ ਹੈ। ਹੁਣ ਜਲਦੀ ਅਸੀਂ ਇਹਦਾ ਮੰਗ ਪੱਤਰ ਫੇਰ ਸਿਹਤ ਮੰਤਰੀ ਨੂੰ ਦੇਣ ਵਾਸਤੇ ਜਾ ਰਹੇ ਹਾਂ ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਕਿ ਜੇ ਦੂਜੀਆਂ ਸਟੇਟਾਂ ਦੇ ਵਿੱਚ ਦਿੱਤੀ ਹੈ ਜਿਨ੍ਹਾਂ 'ਚ ਪਰਮਿਸ਼ਨ, ਤੇ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਯਾਰ? ਪੰਜਾਬ ਨੂੰ ਕਿਉਂ ਲੱਗੇ ਹੋ ਮਾਰਨ? ਪੰਜਾਬ ਮਰ ਗਿਆ ਯਾਰ। ਪੰਜਾਬ ਦੇ ਵਿੱਚ ਅੱਧੀ ਜਵਾਨੀ ਬਾਹਰ ਚਲੀ ਗਈ, ਅੱਧੀ ਨਸ਼ਿਆਂ ਨਾਲ ਮਰ ਚੱਲੀ, ਰਹਿ ਕੀ ਗਿਆ ਇੱਥੇ? ਅਜੇ ਵੀ ਸਬਰ ਕਰ ਲਓ, ਅਜੇ ਵੀ ਤਰਸ ਕਰ ਲਓ ਪੰਜਾਬ ਦੇ ਉੱਤੇ, ਪੰਜਾਬ ਦੀ ਜਵਾਨੀ ਨੂੰ ਬਚਾ ਲਓ ਯਾਰ ਜੇਕਰ ਤੁਸੀਂ। ਕੀ ਲੱਗਦਾ ਵੀ ਪੰਜਾਬ ਖਤਮ ਹੋ ਗਿਆ? ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਨੇ ਅੰਦੋਲਨ ਲੜਿਆ, ਐਡਾ ਵੱਡਾ ਅੰਦੋਲਨ ਜਿੱਤ ਕੇ ਪੰਜਾਬ ਦੇ ਵਿੱਚ ਵਾਪਸ ਆ ਗਏ। ਇਹ ਕਹਿੰਦੇ ਕਿ ਆਪ ਹੀ ਆਗੂ ਮਰੀ ਜਾਂਦੇ ਰਹਿੰਦੇ ਵੀ ਪੰਜਾਬ ਮਰ ਗਿਆ, ਪੰਜਾਬ ਖੱਪ ਗਿਆ, ਪੰਜਾਬ ਖਤਮ ਹੋ ਗਿਆ। ਇਹ ਉਹਨਾਂ ਘਰਾਂ ਨੂੰ ਐਂ ਕਰਨ ਜਿਹੜੇ ਇਹ ਗੱਲਾਂ ਕਹਿੰਦੇ ਨੇ, ਉਹਨਾਂ ਘਰਾਂ 'ਚ ਚੱਲ ਕੇ ਜਿੱਥੇ 70 ਵਿਸ਼ੇ ਨੇ, ਉਹਨਾਂ ਘਰਾਂ 'ਚ ਆਪਾਂ ਵੇਖੀਏ। ਇਹ ਮਰਦਾ ਨਹੀਂ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਖਤਮ ਨਹੀਂ ਹੁੰਦੀ। ਵੇਖੋ ਜੇ ਦਿੱਲੀ ਮੋਰਚਾ ਲੱਗਿਆ ਤੇ ਕਿਵੇਂ ਲੋਕਾਂ ਨੇ ਅੱਗੇ ਲੱਗ ਕੇ ਕੰਮ ਕੀਤਾ। ਸਭ ਤੋਂ ਵੱਧ ਰੋਲ ਪੰਜਾਬ ਨੇ ਕੀਤਾ, ਹਰ ਇੱਕ ਚੀਜ਼ ਉੱਥੇ ਪਹੁੰਚਾਉਣ ਦਾ ਯਤਨ ਕੀਤਾ, ਹਰ ਸ਼ੈ ਵਾਧੂ ਕੀਤੀ। ਜੇ ਹੁਣ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਵੀ ਸਾਰੀ ਜਵਾਨੀ ਜਿਹੜੀ ਹੈ ਜਿੱਥੇ ਕੋਈ ਨਹੀਂ ਪਹੁੰਚ ਸਕਿਆ, ਸਰਕਾਰਾਂ ਆਪਣੀਆਂ ਹੀ ਨਹੀਂ, ਉੱਥੇ ਤੁਹਾਡੇ ਨੌਜਵਾਨਾਂ ਨੇ, ਪੰਜਾਬ ਵਾਲਿਆਂ ਨੇ ਚੀਜ਼ ਪਹੁੰਚਾਈ। ਉੱਥੇ ਹਰ ਇੱਕ ਚੀਜ਼ ਲੋਕਾਂ ਨੂੰ ਕੱਢ ਕੇ ਲਿਆਂਦਾ, ਮੋਢਿਆਂ ਦੇ ਚੁੱਕ ਕੇ ਬੀਬੀਆਂ ਨੂੰ ਬਾਹਰ ਲੈ ਕੇ ਆਉਂਦੇ ਇੰਨੇ ਪਾਣੀ ਦੇ ਵਿੱਚੋਂ। ਇਹ ਪੰਜਾਬ ਦੀ ਜਵਾਨੀ ਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਏ। ਇਹਦੇ ਉੱਤੇ ਹਰ ਇੱਕ ਨੂੰ ਇਹ ਤਰਸ ਆਉਂਦਾ ਜਦੋਂ ਕਿਸੇ ਤੇ ਭੀੜ ਬਣਦੀ ਏ। ਇਹ ਲੋਕ ਆਪ ਮੁਹਾਰੇ ਆਪਣੇ ਆਪ ਉੱਥੇ ਜਾਂਦੇ ਨੇ, ਠੀਕ ਹੈ? ਮਰਦਾ ਨਹੀਂ ਹੈ ਬਿਲਕੁਲ ਵੀ, ਪਰ ਵੇਖੋ ਨਾ ਯਾਰ, ਗਿਣਤੀ ਕਰਕੇ ਵੇਖੋ ਕਿੰਨੀ ਵਾਰ ਚਲੀ ਗਈ ਦੁਨੀਆ, ਕਿੰਨੇ ਰੋਜ਼। ਮੈਂ ਕਿ ਹੁਣੀ ਗੱਲ ਕਰ ਰਿਹਾ ਸੀ, ਐਡਾ ਮਾੜਾ ਨਸ਼ਾ ਹੈ ਉਹ ਯਾਰ, ਜਿਹੜਾ ਲਾਉਣ ਵਾਲਾ ਨਸ਼ਾ, ਮੇਰਾ ਖਿਆਲ ਉਹਨੂੰ ਵੀ ਸ਼ਾਇਦ ਪਤਾ ਹੋਊਗਾ ਵੀ ਜਦੋਂ ਮੈਂ ਸੂਈ ਅੰਦਰ ਲਵਾੜਤੀ ਸੂਈ ਤੇ ਬਾਹਰ ਕੱਢਣ ਤੋਂ ਪਹਿਲਾਂ ਜਿਹੜੀ ਮੇਰੀ ਜਾਨ ਨਿਕਲ ਜਾਣੀ, ਉਹ ਫਿਰ ਵੀ ਲਾ ਲੈਂਦਾ। ਕੀ ਉਹਦੀ ਮਜਬੂਰੀ ਹੈ? ਇੰਨਾ ਮਤਲਬ ਉਹ ਮਜਬੂਰ ਹੋਇਆ ਹੁੰਦਾ ਬੰਦਾ, ਸੂਈ ਲਾ ਲੈਂਦਾ, ਨਿਕਲਦੀ ਨਹੀਂ, ਜਾਨ ਨਿਕਲ ਜਾਂਦੀ ਹੈ। ਕਿਉਂ ਨਹੀਂ ਸਰਕਾਰਾਂ ਉਧਰ ਵੇਂਦੀਆਂ? ਕਿਉਂ ਨਹੀਂ ਸਰਕਾਰਾਂ ਉਹ ਨਸ਼ੇ ਨੂੰ ਬੰਦ ਕਰਦੀਆਂ? ਬੰਦ ਕਰਨੇ ਚਾਹੀਦੇ ਨੇ। ਅੱਜ ਤੁਸੀਂ ਮੂਹਰੇ ਲੱਗੇ ਹੋ, ਲੋਕ ਜੁੜਨਗੇ ਤੁਹਾਡੇ ਨਾਲ, ਕਿਉਂਕਿ ਕਿਸਾਨ ਆਗੂਆਂ ਨੇ ਆ ਕੇ ਗੈਰ ਰਾਜਨੀਤਿਕ ਧੜੇ ਬਣਾ ਲਏ, ਰਾਜਨੀਤਿਕ ਧੜੇ ਬਣਾ ਲਏ, ਲੋਕ ਜੁੜਨਗੇ ਹੁਣ ਤੁਹਾਡੇ ਨਾਲ। ਯਾਰ ਵੇਖੋ ਲੋਕ ਨਾਲ ਹੀ ਨੇ ਸਾਡੇ, ਲੋਕ ਬਾਹਰ ਕੋਈ ਨਹੀਂ ਗਏ, ਕੋਈ ਗੱਲ ਨਹੀਂ ਹੁੰਦੀ। ਇਸੇ ਤਰ੍ਹਾਂ ਜਦੋਂ ਕੋਈ ਮੂਵਮੈਂਟ ਚੱਲਦੀ ਹੈ ਨਾ, ਕਈ ਵਾਰ ਬੰਦਾ ਭੁੱਲਣ ਹਾਰੇ, ਬੰਦੇ ਕੋਲੋਂ ਗਲਤੀਆਂ ਹੁੰਦੀਆਂ ਨੇ, ਬੰਦਾ ਹੈ ਹੀ ਭੁੱਲਣ ਆ ਰਿਹਾ, 20 ਵਾਰ ਹੋ ਸਕਦੇ। ਕਿਸੇ ਨੂੰ ਜੇ ਕੋਈ ਗਲਤੀ ਮੰਨਦਾ ਹੋਊਗਾ ਤੇ ਉਹਨਾਂ ਨੂੰ ਪਤਾ ਯਾਰ ਸੇਵਾ ਤਾਂ ਸਾਡੇ ਵਾਸਤੇ ਕਰਦੇ ਨੇ, ਕੋਈ ਮੰਗਤਾ ਨਹੀਂ ਰਹਿ ਕਿਸੇ ਤੋਂ, ਸੇਵਾ ਹੋ ਰਹੀ ਨਾ। ਨੌਜਵਾਨੀ ਬਚਾਉਣ ਵਾਸਤੇ ਸਾਰਾ ਪੰਜਾਬ ਇੱਕ ਮੁੱਠ ਹੈ। ਜੇ ਯੂਪੀ ਤੋਂ ਵੀ ਹੁਣ ਟਕੈਤ ਸਾਹਿਬ ਨੂੰ ਜਾਂਦੇ ਤੋਂ ਵੀ ਇਸੇ ਗੱਲ ਵਾਸਤੇ ਆਏ ਨੇ। ਸਾਰਾ ਪੰਜਾਬ ਇੱਕ ਮੁੱਠ ਹੈ, ਹਰ ਮਸਲੇ ਤੇ, ਇਕੱਲੇ ਇਸੇ ਤੇ ਨਹੀਂ, ਹਰ ਮਸਲੇ ਤੇ ਇੱਕ ਮੁੱਠ ਹੈ, ਇੱਕ ਮੁੱਠ ਰਹੂਗਾ। ਔਰ ਸਰਕਾਰਾਂ ਨੂੰ ਨੱਥ ਪਾ ਕੇ ਰੱਖਾਂਗੇ, ਸਿੱਧੀਆਂ ਕਰਕੇ ਚਲਾਵਾਂਗੇ, ਜਿਵੇਂ ਅੜਕ ਵੈਰਕ ਨੂੰ ਚਲਾਈ। ਹਾਂ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ ਕਿਸਾਨ ਆਗੂ ਮੌਜੂਦ ਸਨ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਸਿੱਧੇ ਹੋ ਕੇ ਸਰਕਾਰ ਨੂੰ ਟੱਕਰਾਂਗੇ। ਦੇਖਦੇ ਹਾਂ ਕਿ ਕਦੋਂ ਤੱਕ ਟੱਕਰਦੇ ਆ ਸਰਕਾਰ ਨੂੰ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਪੰਜਾਬ ਸਰਕਾਰ ਤੋਂ ਲਗਾਤਾਰ ਸਵਾਲ ਪੁੱਛ ਰਹੇ ਨੇ ਲੱਖਾ ਸਿੰਘ ਸਿਧਾਣਾ। ਤਾਂ ਜੇਕਰ ਗੱਲ ਕੀਤੀ ਜਾਵੇ, ਅੱਜ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਵੱਡਾ ਇਕੱਠ ਹੋਇਆ। ਇਹ ਇਕੱਠ ਕੀ ਸੀ? ਇਸ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ। ਸਾਡੇ ਨਾਲ ਲੱਖਾ ਸਿੰਘ ਸਿਧਾਣਾ ਮੌਜੂਦ ਨੇ, ਹੜ੍ਹਾਂ ਦੇ ਵਿੱਚ ਵੀ ਜਾਂਦੇ ਨੇ ਤੇ ਕਿਤੇ ਪੰਜਾਬ ਦੇ ਪੁੱਤਾਂ ਦੀ ਗੱਲ ਵੀ ਕਰਦੇ ਨੇ। ਬਾਈ ਬਹੁਤ ਬਹੁਤ ਸਵਾਗਤ ਆ। ਸ਼ੁਕਰੀਆ ਬਾਈ, ਸਟਾਰਟਿੰਗ ਇੱਥੋਂ ਕਰ ਲਈ ਕਿ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੁੰਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਹਾਲਾਤ, ਕਦੇ ਹੜ੍ਹਾਂ ਦੇ ਵਿੱਚ ਜਾਂਦੇ ਹੋ, ਕਦੇ ਪੰਜਾਬ ਦੇ ਪੁੱਤਾਂ ਦੀ ਗੱਲ ਕਰਦੇ ਹੋ। ਹਾਲਾਤ ਨਾਜ਼ੁਕ ਅੱਜ ਦੇ ਨਹੀਂ ਆ, 47 ਤੋਂ ਬਾਅਦ ਦੀ ਹੈ। ਕਦੇ ਸਾਨੂੰ ਨਕਸਲਵਾੜੀ ਕਹਿ ਕੇ ਮਾਰ ਦਿੰਦੇ ਆ, ਕਦੇ ਸਾਨੂੰ ਅੱਤਵਾਦੀ ਕਹਿ ਕੇ ਮਾਰ ਦਿੰਦੇ ਆ, ਕਦੇ ਵੱਖਵਾਦੀ ਕਹਿ ਕੇ ਮਾਰ ਦਿੰਦੇ ਆ, ਕਦੇ ਚਿੱਟੇ ਨਾਲ ਮਾਰ ਦਿੰਦੇ ਆ, ਕਦੇ ਹੜ੍ਹਾਂ ਨਾਲ ਮਾਰ ਦਿੰਦੇ ਆ, ਕਦੇ ਪ੍ਰਵਾਸ ਕਰਾ ਦਿੰਦੇ ਆ, ਕਦੇ ਕਿਸਾਨੀ ਨੂੰ ਮਾਰਤਾ, ਕਦੇ ਸਾਡੇ ਮਜ਼ਦੂਰਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ
ਜਾਣੇ ਇੱਕ ਪਾਸਿਓਂ ਮਾਰ ਨਹੀਂ, ਚਾਰ ਸਪੇਰੋਂ ਮਾਰ ਆ। ਕੁੱਤੀ ਚੋਰ ਸਭ ਇਕੱਠੇ ਹੋ ਗਏ, ਤਾਂ ਸਭ ਲੰਗ ਲਾਣਾ ਇੱਥੇ ਕਰ ਰਾਜਾ ਵੜਿੰਗ ਡਰਾਮੇ ਕਰਦਾ ਆ ਕੇ ਬਹਿ ਕੇ ਗਿਆ ਇੱਥੇ ਮੋਰਚੇ 'ਚ ਕਿ ਅਸੀਂ ਤੁਹਾਡੇ ਨਾਲ ਹੈ। ਤੂੰ 5 ਸਾਲ ਕਿੱਥੇ ਕਿਹੜੀ ਖੁੱਡ 'ਚ ਵੜਿਆ ਸੀ? ਤੇਰੀ ਸਰਕਾਰ ਰਹੀ ਹੈ, ਤੂੰ ਕਿੱਥੇ ਸੀ? ਤੂੰ ਮੰਤਰੀ ਵੀ ਰਿਹਾ। ਹੁਣ ਸਾਰਾ ਪਤਾ ਕਿਤੇ ਛੱਡਦੇ ਆ, ਕੈਪਟਨ ਜ਼ਿੰਮੇਵਾਰ ਸੀ। ਕੈਪਟਨ ਜ਼ਿੰਮੇਵਾਰ ਸੀ, ਤੂੰ ਆਪਣੇ ਹਲਕੇ 'ਚ ਕੀ ਕਰਦਾ ਸੀ? 23 ਕਮੇਟੀਆਂ ਬਣੀਆਂ ਤੇਰੇ ਗਿੱਦੜਬਾਈ ਹਲਕੇ ਦੇ ਵਿੱਚ, ਜਿਨ੍ਹਾਂ ਨੇ ਕਮੇਟੀਆਂ ਦੇ ਉੱਤੇ ਤੂੰ ਪਰਚੇ ਪਵਾਏ ਐ ਪੁਲਿਸ ਤੋਂ, ਜਿਹੜੀਆਂ ਕਮੇਟੀਆਂ ਨਸ਼ਾ ਰੋਕਣ ਦੇ ਖਿਲਾਫ ਬਣੀਆਂ ਸੀ, ਨਸ਼ੇ ਦੇ ਖਿਲਾਫ। ਹੁਣ ਅੱਜ ਸਾਰੇ ਜਿਹੜੇ ਚਿੱਟੇ ਬਗਲੇ ਆ, ਨੀਲੇ ਮੋਰ ਕਹਿੰਦੇ ਹੁੰਦੇ ਆ, ਸਾਰੇ ਵੋਟਾਂ ਵਾਲੇ ਚੋਰ, ਇੱਕ ਪੁਰਾਣਾ ਨਾਰਾ ਕੰਧਾਂ 'ਤੇ ਲਿਖਿਆ ਪੜ੍ਹਦੇ ਹੁੰਦੇ ਸੀ। ਇਹ ਚਿੱਟੇ, ਨੀਲੇ, ਪੀਲੇ, ਕਾਲੇ ਸਾਰੇ ਇੱਕੋ ਜਿਹੇ ਆ। ਬਾਦਲਾਂ ਨੇ ਰਾਜ ਕਿਹੜਾ ਵਿਕਿਆ ਨਹੀਂ? ਅਸੀਂ ਇਹ ਨਹੀਂ ਕਹਿੰਦੇ 16 ਮਹੀਨੇ 'ਚ ਆ ਗਿਆ, 35-40 ਸਾਲ ਤੋਂ ਆਇਆ। ਬਾਦਲਾਂ ਦੇ ਰਾਜ 'ਚ ਬਥੇਰਾ ਵਿਕਿਆ, ਕਾਂਗਰਸਾਂ ਦੇ ਰਾਜ 'ਚ ਬਥੇਰਾ ਵਿਕਿਆ। ਜਾਣੇ ਜਿਹੜੀਆਂ ਗੱਲਾਂ ਲੋਕ ਅੱਕ ਕੇ ਲੋਕਾਂ ਨੂੰ ਐ ਸੀ ਕਿ ਇਹ 3 ਮਹੀਨਿਆਂ ਦੀ ਇਹਨੇ ਗਰੰਟੀ ਲਈ ਕੇਜਰੀਵਾਲ ਨੇ ਵੀ 3 ਮਹੀਨਿਆਂ 'ਚ ਖਤਮ। ਭਗਵੰਤ ਨੇ ਕਿਹਾ ਕਿ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਇਹ ਬੁਝਾ ਦਿਆਂਗੇ। ਉਹ ਗਰੰਟੀਆਂ ਕਿੱਥੇ? ਉਹ ਲਾਟਾਂ ਤਾਂ ਅੱਜ ਵੀ ਉੱਚੀਆਂ ਹੋ ਗਈਆਂ, ਉਹ ਭਗਵੰਤ ਕਿੱਥੇ ਹੈ? ਅੱਜ ਇੱਕ ਲਹਿਰ ਚੱਲੀ, ਲੋਕ ਉੱਠੇ, ਉਸ ਲੋਕ ਲਹਿਰ ਨੂੰ ਦਬਾਉਣ ਲਈ, ਝੋਟੇ ਵਰਗਿਆਂ ਨੂੰ ਦਬਾਉਣ ਲਈ ਤੁਸੀਂ ਲਹਿਰ ਨੂੰ ਬਦਨਾਮ ਕਰ ਰਹੇ ਹੋ, ਉਹਨਾਂ ਦੀ ਕਿਰਦਾਰਕੁਸ਼ੀ ਕਰਕੇ, ਪ੍ਰਾਪੇਗੰਡਾ ਕਰਕੇ। ਇਹਦਾ ਨਸ਼ੇੜੀ ਹੈ ਜੀ, ਇਹਦਾ ਫਰੋਤੀਆਂ ਲੈਂਦਾ ਜੀ, ਇਹਦਾ ਕੋਈ ਜਨਾਨੀ ਛੇੜਤੀ ਜੀ। ਹਾਲਾਂਕਿ ਉਹ ਜਨਾਨੀ ਦੇ ਸਾਹਮਣੇ ਆ ਗਈ, ਜਿਹੜੀ ਦਾ ਪਰਚਾ ਡੀਐਸਪੀ ਮੌੜ ਤੇ SHO ਮੌੜ ਨੇ ਤੇ ਦਿੱਤਾ ਬਠਿੰਡਾ ਪ੍ਰਸ਼ਾਸਨ ਨੇ, ਉਹ ਸਾਹਮਣੇ ਆ ਗਈ ਕਿ ਮੈਥੋਂ ਪ੍ਰਸ਼ਾਸਨ ਨੇ ਧੱਕੇ ਨਾਲ ਪਰਚਾ ਦਵਾਇਆ। ਹੁਣ ਕੀ ਡੀਐਸਪੀ ਮੌੜ SHO ਮੌੜ ਤੇ ਪਰਚਾ ਦਰਜ ਹੋਊ? ਕਿਸੇ ਤੋਂ ਜਬਰੀ ਧੱਕੇ ਨਾਲ ਬਿਆਨ ਦਬਾ ਕੇ ਪਰਚਾ ਦਵਾਉਣਾ, ਪੁਲਿਸ ਤੇ ਪਰਚਾ ਨਹੀਂ ਬਣਦਾ। ਇਹ ਕਾਨੂੰਨ ਦਾ ਰਾਗ ਲਾਪਦਾ, ਢੰਡੋਰਾ ਪਿੱਟਦੇ ਆ ਪੁਲਿਸ ਵਾਲੇ, ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਕਾਨੂੰਨ ਹੱਥ ਨਹੀਂ ਲੈਣਾ ਚਾਹੀਦਾ। ਹੁਣ ਕਾਨੂੰਨ ਕਿੱਥੇ ਆ? ਚਿੱਟੇ ਵਾਲਿਆਂ ਦੇ ਖਿਲਾਫ ਕਾਨੂੰਨ ਕਿੱਥੇ ਹੁੰਦਾ? ਸੋਲੇ ਰਾਜਜੀਤ SSP ਦੇ ਖਿਲਾਫ ਕਾਨੂੰਨ ਕਿੱਥੇ ਆ? ਅੱਜ ਤੱਕ ਨਹੀਂ ਲੱਭਿਆ। ਕਿੱਥੇ ਗਿਆ? ਧਰਤੀ ਖਾ ਗਈ, ਅਸਮਾਨ ਟੁੱਟ ਗਿਆ। ਸੋ ਇਹ ਸਾਰੇ ਉਹ ਤਮਾਮ ਸਵਾਲ ਨੇ ਜਿਹੜੇ ਲਗਾਤਾਰ ਲੋਕਾਂ ਦੇ ਜ਼ਿਹਨ 'ਚ ਸੀਗੇ। ਲੋਕ ਰੋਹ ਸੀ। ਅੱਜ ਪੰਜਾਬ ਦਾ ਕੋਈ ਜ਼ਿਲ੍ਹਾ, ਸ਼ਹਿਰ, ਕਸਬਾ, ਪਿੰਡ ਨਹੀਂ ਰਿਹਾ ਹੋਣਾ ਜਿੱਥੋਂ ਨਾ ਲੋਕ ਆਏ ਹੋਣ। ਲੋਕ ਹੜ੍ਹਾਂ 'ਚ ਰੁੱਝੇ ਹੋਏ ਨੇ, ਪਾਣੀਆਂ ਦੀ ਮਾਰ ਪਈ ਹੋਈ ਆ, ਲੋਕ ਭੱਜੇ ਹੋਏ ਨੇ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਪਿੰਡਾਂ ਨੂੰ, ਆਪਣੀਆਂ ਫਸਲਾਂ ਨੂੰ। ਉਹਦੇ ਬਾਵਜੂਦ ਵੀ ਲੋਕ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ। ਭਾਈ ਲੱਖੇ, ਜੇ ਗੱਲ ਕੀਤੀ ਜਾਵੇ, ਭਗਵੰਤ ਮਾਨ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹਾਂ, ਅਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹਾਂ, ਆਮ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਲਗਾਤਾਰ ਉਹ ਸੰਘਰਸ਼ ਦੀ ਕਹਿੰਦੇ ਅਸੀਂ ਪੈਰਵਾਈ ਕਰ ਰਹੇ ਹਾਂ। ਜਿਹੜੇ ਲੋਕ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਏ ਨੇ, ਕਹਿੰਦੇ ਸਾਡਾ ਵੀ ਪਜਾਮਾ ਲਿਬੜਿਆ ਹੋਇਆ। ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਉਹਨਾਂ ਦੀਆਂ। ਕੀ ਮੁੱਖ ਮੰਤਰੀ ਦਾ ਕੰਮ ਪਜਾਮਾ ਲਵੇੜਨਾ? ਫਿਰ ਤੂੰ ਛੱਡ ਉਧਰੋਂ ਮੁੱਖ ਮੰਤਰੀ ਵਾਲਾ ਕੰਮ ਛੱਡ, ਉਹਦੇ ਤੋਂ ਦੇ ਅਸਤੀਫਾ, ਆਪਣੇ ਖੇਤ ਆ ਜਾ, ਪਜਾਮਾ ਛੱਡ, ਨੀਕਰ ਛੱਡ, ਜੋ ਮਰਜ਼ੀ ਲਵੇੜੀ ਜਾਈ। ਯਾਰ ਕਿੰਨੀਆਂ ਹਲਕੀਆਂ ਗੱਲਾਂ ਨੇ, ਜਾਂ ਕਿੰਨੀਆਂ ਹਲਕੀਆਂ ਗੱਲਾਂ ਦੇ ਉੱਤੇ ਸਾਡੇ ਲੋਕ ਖੁਸ਼ ਹੁੰਦੇ ਨੇ, ਵਾਹ ਵਾਹ ਕਰਦੇ ਨੇ। ਦੇਖੋ ਮੁੱਖ ਮੰਤਰੀ ਪਾਣੀ 'ਚ ਵੜ ਗਿਆ, ਦੇਖੋ ਮੁੱਖ ਮੰਤਰੀ ਜਹਾਜ਼ 'ਤੇ ਨਹੀਂ ਆਇਆ, ਗੱਡੀ 'ਚ ਆਇਆ, ਦੇਖੋ ਸਾਡਾ ਫਲਾਨਾ ਬੰਦਾ ਰਾਜ ਸਭਾ ਦਾ ਬੋਰਾ ਚੱਕੀ ਫਿਰਦਾ। ਕਿੰਨੀਆਂ ਹੋਸ਼ੀਆਂ ਤੇ ਹਲਕੀਆਂ ਗੱਲਾਂ ਨੇ। ਇਹ ਪੰਜਾਬ ਦੇ ਮੁੱਦੇ ਨਹੀਂ ਆ। ਮੈਂ ਬਾਰ-ਬਾਰ ਲੋਕਾਂ ਨੂੰ ਪਿੱਟਦਾ, ਓਏ ਛੋਟੀਆਂ ਛੋਟੀਆਂ ਗੋਲੀਆਂ ਰਿਓੜੀਆਂ ਤੇ ਖੁਸ਼ ਹੋਣ ਵਾਲੇ ਲੋਕੋ। ਕਿਸੇ ਨੂੰ ਬਿਜਲੀ ਮੁਫਤ ਦਾ ਚਾਅ ਹੈ, ਕਿਸੇ ਨੂੰ ਬੱਸ ਦਾ ਸਫ਼ਰ ਮੁਫਤ ਕਰਤਾ ਉਹਦਾ ਚਾਅ ਚੜ੍ਹ ਜਾਂਦਾ ਹੈ, ਠੀਕ ਹੈ। ਕਿਸੇ ਨੂੰ ਕੋਈ ਮਾੜਾ ਮੋਟਾ ਨਿੱਜੀ ਕੰਮ ਕਰਤਾ ਉਹਦਾ ਚਾਅ ਚੜ੍ਹ ਜਾਂਦਾ ਹੈ। ਉਹ ਜਿਹੜੇ ਅਸਲ ਮੁੱਦੇ ਆ ਓਏ, ਉਹ ਕਿੱਥੇ ਨੇ? ਤੁਹਾਡਾ ਇੱਕ ਇੱਕ ਕਰਕੇ ਹੱਕ ਦੱਬਿਆ ਜਾ ਰਿਹਾ, ਖੋਇਆ ਜਾ ਰਿਹਾ, ਮਾਰਿਆ ਜਾ ਰਿਹਾ। ਚੰਡੀਗੜ੍ਹ ਰਾਜਧਾਨੀ ਦਾ ਬੜਾ ਚਿਰ ਦਾ ਰੌਲਾ, ਖੇੜਾ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਇੱਕ ਨਾਅਰਾ ਹੁੰਦਾ ਸੀ, ਕਿੱਥੇ ਗਏ ਉਹ ਨਾਅਰੇ? ਅੱਜ ਚੰਡੀਗੜ੍ਹ ਦੇ ਵਿੱਚੋਂ ਬਿਲਕੁਲ ਸਾਨੂੰ ਖਤਮ। ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ 10 ਏਕੜ ਜ਼ਮੀਨ ਦੇ ਦਿੱਤੀ ਗਈ ਚੰਡੀਗੜ੍ਹ ਦੇ ਸੈਂਟਰ ਨੇ। ਜਾਣੇ ਪੰਜਾਬ ਦਾ ਦਾਅਵਾ ਬਿਲਕੁਲ ਪਹਿਲੇ ਹੀ ਖਤਮ ਹੋ ਗਿਆ। 60-40 ਦੀ ਰੇਸੋ ਸੀ, 60 ਕਿੱਥੇ ਆ ਸੀ ਉੱਥੇ? 10 ਵੀ ਨਹੀਂ ਉੱਥੇ ਕਿਸੇ ਵੀ ਮਹਿਕਮੇ 'ਚ, ਕਿਸੇ ਵੀ ਨੌਕਰੀ 'ਚ। ਸਾਡੇ ਦਾ ਦਫ਼ਤਰ ਬਾਦਲ ਚੱਕ ਕੇ ਚੰਡੀਗੜ੍ਹੋਂ ਮਹਾਲੀ ਲੈ ਆਏ ਸੀਗੇ ਸਾਰੇ। ਅੱਜ ਤਾਂ ਆਪ ਹੀ ਦਾਅਵਾ ਛੱਡ ਕੇ। ਜਾਂ ਇਹ ਜਿਹੜੀਆਂ ਗੱਲਾਂ ਨੇ, ਹੁਣ BBMB ਆ, ਕੀ ਪੰਜਾਬ ਨੂੰ ਇਹ ਪਤਾ ਲੱਗਿਆ ਵੀ BBMB ਨੇ ਕਿੰਨਾ ਪਾਣੀ ਛੱਡਿਆ ਡੈਮਾਂ 'ਚੋਂ? ਜਦੋਂ ਸਾਡਾ ਹੈ ਹੀ ਨਹੀਂ ਕੁਛ ਉੱਥੇ, ਨਾ ਮੈਂਬਰ, ਨਾ ਦਾਅਵਾ, ਨਾ ਸਾਨੂੰ ਪਤਾ ਲੱਗੇ, ਨਾ ਵਾਸਤਾ। ਹੁਣ ਸਾਰਾ ਕੰਟਰੋਲ ਕੇਂਦਰ ਦੇ ਹੱਥ 'ਚ। ਬਿਜਲੀ ਪੈਦਾ ਹੁੰਦੀ ਹੈ ਡੈਮਾਂ ਤੋਂ, ਉਹ ਕੇਂਦਰ ਉਹਦਾ ਲਾਹਾ ਲੈਂਦਾ, ਫਾਇਲ ਲੈਂਦਾ, ਉਹ ਪਤਾ ਨਹੀਂ ਕਿਹਨੂੰ ਵੇਚਦਾ, ਕਿਹਨੂੰ ਭੇਜਦਾ। ਉਸ ਪਾਣੀ ਦਾ ਹੜਾ ਜਿਹੜਾ ਡੈਮਾਂ ਦਾ, ਉਹਦਾ ਸਾਰਾ ਜਿਹੜਾ ਲਾਹਾ ਰਾਜਸਥਾਨ ਤੇ ਦਿੱਲੀ ਲੈ ਰਹੀ ਹੈ। ਮਰਨ ਵੇਲੇ ਪੰਜਾਬ ਆ। ਮੇਰਾ ਸਵਾਲ ਇਹ ਸੀ ਵੀ ਤੁਹਾਡਾ ਕੰਮ ਪਹੁੰਚੇ ਚੱਕ ਕੇ ਪਾਣੀਆਂ 'ਚ ਵੜਨਾ ਨਹੀਂ ਆ। ਹੁਣ ਜੇ ਮੈਂ ਤੈਨੂੰ ਕਹਾਂ ਤੂੰ ਪੱਤਰਕਾਰੀ ਛੱਡ ਯਾਰ, ਤੂੰ ਕਹੀ ਚੱਕ ਕੇ ਆ ਜਾ, ਜਾਂ ਤੂੰ ਟੈਕਸੀ ਪਾ ਲਾ, ਇਹ ਕੰਮ ਥੋੜ੍ਹੀ ਹੈ।
ਤੇਰਾ ਇਹ ਕਿੱਤਾ ਵੀ ਹੈ ਤੇ ਤੇਰੇ 'ਚ ਕਲਾ ਵੀ ਹੈ। ਤੇਰਾ ਕੰਮ ਹੈ ਤੂੰ ਲੋਕਾਂ 'ਚ ਸੱਚਾਈ ਪੇਸ਼ ਕਰਨੀ ਹੈ। ਮੀਡੀਆ ਦਾ ਕੰਮ ਹੁੰਦਾ। ਬਿਲਕੁਲ। ਮੇਰਾ ਕੰਮ ਹੈ ਮੈਂ ਲੋਕਾਂ ਨੂੰ ਲਾਮਬੰਦ ਕਿਵੇਂ ਕਰਨਾ, ਸੰਘਰਸ਼ਾਂ ਦੇ ਰਾਹ ਕਿਵੇਂ ਤੋਰਨਾ, ਕਿਵੇਂ ਹੱਕਾਂ ਪ੍ਰਤੀ ਜਗਾਉਣਾ ਹੈ। ਮੈਂ ਲਗਾਤਾਰ ਜੋ ਕਰ ਰਿਹਾ, ਮੈਂ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਗੱਲ, ਪਾਣੀਆਂ ਦੀ ਗੱਲ, ਨਹਿਰਾਂ ਡੈਮਾਂ ਦੀ ਗੱਲ, ਰਾਜਧਾਨੀ ਦੀ ਗੱਲ, ਲਗਾਤਾਰ 10 ਸਾਲ ਤੋਂ ਮੁੱਦੇ ਭਾਲ ਰਿਹਾ। ਹੁਣ ਜੇ ਮੈਂ ਕਹਾਂ ਵੀ ਯਾਰ ਮੈਂ ਇਹ ਤਾਂ ਕੰਮ ਛੱਡਤੇ ਤਾਂ ਮੈਂ ਠੀਕ ਹੈ, ਤਾਂ ਮੈਂ ਠੀਕ ਹੈ, ਕੋਈ ਗੱਲ ਨਹੀਂ, ਬੋਲਣਾ ਨਹੀਂ, ਤੇ ਮੈਂ ਤਾਂ ਜੀ ਕਹੀ ਚੱਕ ਕੇ ਬੰਦ ਲਾਉਣ ਆ ਗਿਆ। ਇਹ ਮੇਰਾ ਕੰਮ ਨਹੀਂ ਹੈ ਕਹੀ ਚੱਕ ਕੇ ਬੰਦ ਲਾਉਣਾ। ਦੇਖੋ ਜਿਹੜੀ ਗੱਲ ਇੱਕ ਰਾਜ ਸਭਾ ਦਾ ਮੈਂਬਰ, ਇੱਕ ਲੋਕ ਸਭਾ ਦਾ ਮੈਂਬਰ, ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਦੇ ਅੱਗੇ, ਇੱਕ ਰਾਸ਼ਟਰਪਤੀ ਦੇ ਆਪਣਾ ਦੂਜਾ ਸਪੀਕਰ ਦੇ ਅੱਗੇ, ਇੱਕ ਗ੍ਰਹਿ ਮੰਤਰੀ ਦੇ ਅੱਗੇ, ਪੂਰੀ ਸਰਕਾਰ ਦੇ ਅੱਗੇ, 543 ਮੈਂਬਰਾਂ ਦੇ ਅੱਗੇ, ਪੂਰੇ ਦੁਨੀਆ ਦੇ ਮੀਡੀਆ ਦੇ ਅੱਗੇ ਸਾਡੀ ਗੱਲ ਰੱਖ ਸਕਦਾ ਹੈ। ਉਹ ਕਿਹੜੀ ਗੱਲ ਆ? ਹੁਣ ਵਾਰ-ਵਾਰ ਇਹ ਸਵਾਲ ਹੁੰਦਾ ਸੀ ਚਾਲ ਦਾ ਕਿ ਤੂੰ ਮੈਨੂੰ ਇੱਥੇ ਸੱਜਣ ਮਿਲੇ ਵਿਚਾਰੇ, ਉਹ ਕਹਿੰਦੇ ਯਾਰ ਬਾਈ ਵਾਕਈ ਤਾਂ ਤੇਰੀਆਂ ਗੱਲਾਂ ਠੀਕ ਆ, ਸੀਚੇਵਾਲ ਨੂੰ ਮਾੜਾ ਨਹੀਂ ਸੀ ਕਹਿਣਾ। ਮੈਂ ਕਿਹਾ ਤੁਹਾਨੂੰ ਮੈਨੂੰ ਜਵਾਬ ਦੇ ਕੇ ਜਾਓ, ਮੈਂ ਸੀਚੇਵਾਲ ਨੂੰ ਮਾੜਾ ਕਿਉਂ ਕਹਿਣਾ। ਪਹਿਲੀ ਗੱਲ, ਜੀਰੇ ਮੋਰਚਾ ਲੱਗਿਆ ਫੈਕਟਰੀ ਦੇ ਖਿਲਾਫ। ਬਿਲਕੁਲ। ਰਿਪੋਰਟਾਂ ਆ ਗਿਆ ਵੀ ਇੰਨਾ ਪਾਣੀ ਜ਼ਹਿਰੀਲਾ ਹੈ, ਇਹ ਪਸ਼ੂ ਵੀ ਮਰੇ, ਬੰਦੇ ਵੀ ਮਰੇ, ਬੰਦਿਆਂ ਦੇ ਪਸ਼ੂਆਂ ਦੇ ਪੀਣ ਦੀ ਤਾਂ ਗੱਲ ਦੂਰ ਹੈ, ਧਰਤੀ ਨੂੰ ਵੀ ਲਾਉਣ ਵਾਲਾ ਪਾਣੀ ਨਹੀਂ। ਖੁਦ ਸੀਚੇਵਾਲ ਆ ਕੇ ਮੰਨਿਆ ਪਾਣੀ ਦਾ ਬੁੱਕ ਭਰ ਕੇ ਉੱਥੇ ਬੋਰ ਤੋਂ ਕਿ ਪਾਣੀ ਵਾਕਈ ਮਾੜਾ ਹੈ। ਭੁਗਤਿਆ ਕਿਹਦੇ ਹੱਕ 'ਚ? ਫੈਕਟਰੀਆਂ ਦੇ ਹੱਕ 'ਚ। 12 ਜੂਨ ਨੂੰ ਸੀਚੇਵਾਲ ਲੁਧਿਆਣੇ ਆ ਕੇ ਵਿਧਾਨ ਸਭਾ ਦੀ ਕਮੇਟੀ ਲੈ ਕੇ 65 ਫੈਕਟਰੀਆਂ ਸੀਲ ਕਰਾ ਜਾਂਦਾ, ਜੋ ਬੁੱਢੇ ਦਰਿਆ ਰਾਹੀਂ ਪਾਣੀ ਪਾ ਰਹੀਆਂ ਸਤਲੁਜ, ਜੋ ਧਰਤੀ ਹੇਠਾਂ ਪਾਣੀ ਪਾ ਰਹੀਆਂ ਸੀ ਕੈਮੀਕਲ ਵਾਲਾ। 28 ਜੂਨ ਨੂੰ ਫੈਕਟਰੀਆਂ ਚੱਲ ਪੈਂਦੀਆਂ, ਉਦੋਂ ਸੀਚੇਵਾਲ ਕਿੱਥੇ ਆ? ਉਦੋਂ ਬੋਰੀ ਦਿਖਦੀ ਨਹੀਂ ਵੀ ਬੁੱਢੇ ਦਰਿਆ 'ਚ ਵੀ ਬੰਨ ਮਾਰਨਾ ਹੈ। ਇਹ ਮੈਂ ਸੁਣੋ ਨਾ, ਜਿਹੜੇ ਬੰਦੇ ਅੱਜ ਸਵਾਲ ਕਰਦੇ ਆ ਕਿ ਤੂੰ ਬੋਰੀ ਤੇ ਸਵਾਲ ਖੜਾ ਕਰਦਾ, ਮੈਂ ਕਹਿੰਦਾ ਅੱਜ ਕੀ ਸੀਚੇਵਾਲ ਵਰਗੇ 7 ਬੰਦੇ ਇਹਨਾਂ ਨੇ ਚੁਣਿਆ ਰਾਜ ਸਭਾ ਦੇ ਲਈ, ਕੀ ਉਹ 7 ਬੰਦੇ ਇਹ ਗੱਲ ਕਰਨਗੇ ਵੀ ਸਾਡੀ 55 ਲੱਖ ਕਰੋੜ ਦੀ ਰਾਇਲਟੀ ਬਣਦੀ ਆ ਰਾਜਸਥਾਨ ਬੰਨੀ ਪਾਣੀ ਦੀ, ਸਾਨੂੰ ਉਹ ਪੈਸਾ ਮਿਲ ਜੇ, ਪੰਜਾਬ ਦੇ ਸਾਰੇ ਰੋਣੇ ਧੋਣੇ ਧੋਤੇ ਜਾਣੇ ਆ, ਸਭ ਕਰਜ਼ੇ ਕੁਰਜ਼ੇ ਸਭ ਖਤਮ ਹੋ ਜਾਣੇ ਆ, ਬਾਰੀ ਨਾਰੇ ਹੋ ਜਾਣੇ ਆ ਪੰਜਾਬ ਦੇ। ਕੀ ਉਹਦਾ ਕਲੇਮ ਠੋਕਣਗੇ ਜਾ ਕੇ ਵੀ ਜੇ ਮਰਨ ਵੇਲੇ ਸਤਲੁਜ ਦੇ ਰਾਵੀ ਬਿਆਸ ਨਾਲ ਪੰਜਾਬ ਹੈ ਹੜ੍ਹਾਂ ਨਾਲ, ਤੇ ਅਸੀਂ ਪਾਣੀ ਕਿਉਂ ਦੇਗੇ ਬਈ? ਕੀ ਹੈ ਰੈਪਰਨ ਸਿਧਾਂਤ ਦੀ ਗੱਲ ਕਰਨਗੇ? ਜਦੋਂ ਰਿਪੇਰੀਅਨ ਲਾ ਦੀ ਲੀਡਰਾਂ ਨਾਲ ਗੱਲ ਕਰਦੇ ਤਾਂ ਭੱਜਦੇ ਨਜ਼ਰ ਆਉਂਦੇ ਨੇ। ਪਿਛਲੇ ਦਿਨੀ ਗੁਰਪ੍ਰੀਤ ਸਿੰਘ ਬਣਾ ਵਾਲੀ ਦੇ ਨਾਲ ਗੱਲ ਕੀਤੀ ਇੰਡੋਸ ਟੀਵੀ ਤੇ, ਤਾਂ ਉਹਨਾਂ ਨੇ ਭੱਜਦਿਆਂ ਨੇ ਨਜ਼ਰ ਆਏ ਨੇ। ਮੈਂ ਉਹੀ ਗੱਲ ਤੈਨੂੰ ਕਰ ਰਿਹਾ ਕਿ ਉਹਨਾਂ ਦਾ ਕੰਮ, ਜੋ ਆਵਾਜ਼ ਉਹ ਉਠਾ ਸਕਦਾ ਤੈਂ ਮੈਂ ਨਹੀਂ ਉਠਾ ਸਕਦੇ, ਜੋ ਆਵਾਜ਼ ਸਾਡੀ ਲੋਕ ਸਭਾ ਰਾਜ ਸਭਾ ਗੂੰਜਣੀ ਆ ਉਹ ਮੈਂਬਰ ਹੀ ਉਠਾ ਸਕਦੇ, ਉਹਨਾਂ ਦਾ ਕੰਮ ਉਹ ਆ। ਉਹਨੂੰ ਲੋਕਾਂ ਨੇ ਬੋਰੀਆਂ ਚੱਕਣ ਲਈ ਨਹੀਂ ਚੁਣਿਆ, ਚਾਹੇ ਸਰਕਾਰ ਨੇ ਚੁਣਤਾ, ਉਸ ਤੋਂ ਬਾਅਦ ਇਹਨਾਂ ਨੇ ਚੁਣੇ ਕਿਹੜੇ? ਇੱਕ ਤਾਂ ਚੁਣ ਲਿਆ ਲਵਲੀ ਯੂਨੀਵਰਸਿਟੀ ਵਾਲਾ, ਉਹਦਾ ਮਾਲਕ ਜਿਹੜਾ ਪੰਚਾਇਤੀ ਜ਼ਮੀਨ ਦੱਬੀ ਬੈਠਾ, ਉਹ ਰਾਜ ਸਭਾ ਮੈਂਬਰ ਆ। ਇੱਕ ਚੁਣ ਲਿਆ ਕਰੈਕਟਰੀ ਵਾਲਾ, ਉਹ ਇੰਗਲੈਂਡ 'ਚ ਭੰਗੜੇ ਪਾਉਂਦਾ ਫਿਰਦਾ, ਪੰਜਾਬ ਹੜ੍ਹਾਂ 'ਚ ਡੁੱਬਿਆ ਪਿਆ, ਨਸ਼ੇ 'ਚ ਡੁੱਬਿਆ ਪਿਆ। ਇੱਕੋ ਚੁਣਿਆ ਸਾਨੀ ਇਹਨਾਂ ਨੇ, ਗਾਉਣ ਵਾਲਾ ਕਲਾਕਾਰ। ਕਿਹੜਾ ਬੰਦਾ, ਕੋਈ ਪਾਠਕ ਚੁਣਿਆ ਇਹਨਾਂ ਨੇ? ਕਿਹੜਾ ਬੰਦਾ, ਜਿਹੜਾ ਬੰਦਾ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ, ਉੱਥੇ ਇੰਨੀ ਗੱਲ ਜ਼ਰੂਰ ਬੋਲ ਦੇਣਗੇ। ਤੁਸੀਂ ਯਾਦ ਰੱਖਿਓ, ਨਾਲ ਸੈਸ਼ਨ ਚੱਲ ਪਿਆ ਹੁਣ, ਜਿਹੜਾ ਮਾਨਸੂਨ ਸੈਸ਼ਨ ਚੱਲਣਾ, ਇਹਦੇ ਵਿੱਚ ਇੰਨੀ ਗੱਲ ਬੋਲ ਦੇਣਗੇ ਕਿ ਦੇਖੋ ਜੀ ਪੰਜਾਬ ਦਾ ਨੁਕਸਾਨ ਹੋ ਗਿਆ, ਪੰਜਾਬ ਨੂੰ ਤੁਸੀਂ 500-700 ਹਜ਼ਾਰ ਕਰੋੜ ਦਾ ਪੈਸੇ ਦੇ ਦਿਓ। ਗੱਲ ਪੈਸਿਆਂ ਦੀ ਨਹੀਂ ਹੈ, ਗੱਲ ਹੱਕ ਦੀ ਆ, ਗੱਲ ਭੀਖ ਦੀ ਨਹੀਂ। ਭੀਖ ਥੋੜੀ ਮੰਗਣੀ ਹੈ, ਹੱਕ ਆ ਯਾਰ ਪੰਜਾਬ ਦਾ, ਹੱਕ ਦੀ ਕਦੇ ਗੱਲ ਨਹੀਂ ਕਰਨਗੇ। ਉਹਦੇ ਭੀਖ ਮੰਗਣ ਝੋਲੀ ਕੱਢਣਗੇ, ਦੇਖੋ ਜੀ ਪੰਜਾਬ ਮਰ ਗਿਆ, ਤੁਸੀਂ 2000 ਕਰੋੜ ਰੁਪਈਆ 4 ਕਰੋੜ ਰੁਪਈਆ ਸਾਨੂੰ ਪੰਜਾਬ ਨੂੰ ਸਹਾਇਤਾ ਦਿਓ। ਉੱਥੇ ਨਾ ਰੈਪਰਨ ਸਿਧਾਂਤ ਦੀ ਗੱਲ ਹੋਣੀ ਹੈ, ਨਾ ਰਾਜਸਥਾਨ ਨੂੰ ਦਿੱਲੀ ਜਾਂਦੇ ਪਾਣੀ ਦੀ ਗੱਲ ਹੋਣੀ ਆ, ਨਾ BBMB ਦੀ ਗੱਲ ਹੋਣੀ ਆ, ਨਾ ਰਾਜਧਾਨੀ ਦੀ ਗੱਲ ਹੋਣੀ ਹੈ, ਨਾ ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਗੱਲ ਹੋਣੀ ਹੈ। ਜਿਹੜਾ ਗੱਲ ਕਰਦਾ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ। ਬਿਲਕੁਲ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੁਣ, ਪਰ ਪੰਜਾਬ ਦੇ ਨਾਲ ਖੜਿਆ ਕੌਣ ਆ? ਲੱਖੇ ਸਿਧਾਣੇ ਹੋਰਾਂ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕਿੱਥੇ ਗੱਲ, ਇਹ ਸੋਚੋ, ਕਿੱਥੇ ਉਹ 25-30 ਕੰਪਨੀਆਂ ਸੈਂਟਰ ਦੀਆਂ ਜਿਹੜੀਆਂ ਦਗੜ ਕਰਦੀਆਂ ਇੱਥੇ ਆਈਆਂ, ਸਾਰਾ ਪੰਜਾਬ ਸੀਲ ਕਰ ਲਿਆ, ਨੈੱਟ ਬੰਦ ਕਰਕੇ, ਕਰਫਿਊ ਲਾ ਕੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ, ਝੂਠੇ ਮੁਕੱਦਮੇ NSA ਲਾ ਕੇ ਉਹ ਸਾਂਭ ਸਿੱਟਦਾ। ਕੀ ਚੱਟੇ ਤਸਕਰਾਂ ਜਿੰਦੀ ਦੇ ਨਹੀਂ ਉਹਨਾਂ ਨੂੰ, ਜਿਹੜੇ ਸਾਡੀ ਜਵਾਨੀ ਨੂੰ ਕਤਲ ਕਰ ਰਹੇ ਨੇ, ਸਿੱਧੇ ਰੂਪ 'ਚ ਕਤਲ ਹੈ ਇਹ। ਜਿਹੜਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ, ਸਰਕਾਰਾਂ ਤੇ ਇੱਥੋਂ ਦੇ ਤਸਕਰ ਆ ਜਿਹੜੇ ਮਿਲੇ ਹੋਏ ਆ ਸਾਰੇ, ਉਹ ਉੱਥੇ ਨਹੀਂ ਦਿਖਦਾ ਕੁਛ। ਮੈਂ ਕੱਲ੍ਹ SSP ਨੂੰ ਇਹੀ ਸਵਾਲ ਕੀਤਾ ਸੀ ਮਾਨਸਾ ਨੂੰ, ਮੈਂ ਕਿਹਾ ਜੀ ਕੀ ਸਰਕਾਰ ਤੋਂ ਇਹ ਗੱਲਾਂ ਆਕੀ ਨੇ, ਬਾਗੀ ਨੇ ਤਸਕਰ, ਕੀ ਤੁਸੀਂ ਫੜ ਨਹੀਂ ਸਕਦੇ? ਉਹਦੇ ਚੁੱਪ ਨੇ। ਇੱਥੇ DSP ਆ,
1.5 ਮਹੀਨਾ ਪਹਿਲਾਂ ਝੋਟਾ ਪਹਿਲਾਂ ਫੜਿਆ ਸੀਗਾ, ਅਸੀਂ ਉਹਨੂੰ ਉਦੋਂ ਵੀ ਮਿਲੇ ਆਪਣੇ SSP ਮਾਨਸਾ ਨੂੰ, ਉਦੋਂ ਵੀ ਇਹ ਗੱਲ ਉੱਠੀ ਵੀ ਥੋੜਾ DSP ਇਹ ਸ਼ਾਮਲ ਹੈ, ਇਹਦਾ ਕੋਈ ਹੱਲ ਕਰੋ। ਅੱਜ ਤੱਕ ਉਹ DSP ਇੱਥੇ ਹੀ ਬੈਠਾ ਹੈ, ਉਹਦੀ ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਉਹਦੀ ਪ੍ਰਾਪਰਟੀ ਅਟੈਚ ਨਹੀਂ, ਕੁਝ ਹੋਰ ਨਹੀਂ ਵੀ ਇੰਨੀ ਪ੍ਰਾਪਰਟੀ ਬਣਾ ਕੇ ਮਿਲੀ। ਤੁਸੀਂ ਗੁਰਪ੍ਰੀਤ ਬਰਨਾਲੀ ਦੀ ਗੱਲ ਕੀਤੀ, ਪਿਛਲੇ ਵਾਰੀ ਝੋਟਾ ਫੜਿਆ ਨਾ ਤੇ ਗੁਰਪ੍ਰੀਤ ਬਰਨਾਲੀ ਨੇ ਇੱਕ ਪੋਸਟ ਪਾਈ ਕਿ ਮੈਂ ਜੀ ਬਾਹਰਲੇ ਮੁਲਕ ਸੀਗਾ, ਮੈਨੂੰ ਪਤਾ ਲੱਗਿਆ, ਮੈਂ ਲਗਾਤਾਰ ਸਰਕਾਰ ਦੇ ਰਾਬਤੇ 'ਚ ਅਸੀਂ ਝੋਟੇ ਨਾਲ ਖੜੇ ਹਾਂ। ਅੱਜ ਝੋਟੇ ਨਾਲ ਕਿੱਥੇ ਖੜਾ ਨਜ਼ਰ ਆਉਂਦਾ? ਕਿਸੇ 92 ਦੇ ਵਿੱਚੋਂ ਕਿਸੇ ਦੇ ਮੂੰਹ 'ਚੋਂ ਆਵਾਜ਼ ਨਿਕਲੀ ਨਸ਼ੇ ਦੇ ਖਿਲਾਫ, ਚਿੱਟੇ ਦੇ ਖਿਲਾਫ, ਝੋਟੇ ਦੇ ਹੱਕ 'ਚ। ਇਹਦਾ ਉਲਟੇ ਦਬਾਉਣ ਤੇ ਹੋ ਗਏ। ਬੌਕਰ ਦਾ ਜਿੰਨਾ IT ਸੈੱਲ ਹੈ, ਜਿੰਨੇ ਭਗਤ ਹੈ, ਉਹ ਦੂਜੇ ਲੋਟ ਹੋ ਗਏ। ਇਹ ਸਹੀ ਠਹਿਰਾ, ਇਹਨਾਂ ਦਾ ਇੰਨਾ ਜ਼ੋਰ ਲੱਗਿਆ ਇਹਨਾਂ ਦੇ IT ਸੈੱਲ ਦਾ ਤੇ ਇਹਨਾਂ ਦੇ ਭਗਤਾਂ ਦਾ ਵੀ ਉਹ ਜਿਹੜੀ ਜਨਾਨੀ ਹੈ ਬੇਅੰਤ ਕੌਰ, ਉਹਨੂੰ ਸਹੀ ਸਿੱਧ ਕਰਨਾ ਵੀ ਝੋਟਾ ਮਤਲਬ ਕਿ ਗਲਤ ਸੀ ਉੱਥੇ। ਇਹਨਾਂ ਦਾ ਇੰਨਾ ਜ਼ੋਰ ਲੱਗਿਆ ਵੀ ਜਿਹੜਾ ਇਹ ਨਸ਼ੇੜੀ ਸਾਬਤ ਕੀਤਾ ਪੁਲਿਸ ਨੇ, ਪ੍ਰਸ਼ਾਸਨ ਨੇ, ਵੀ ਇਹਨੂੰ ਨਸ਼ੇੜੀ ਸਾਬਤ ਕਰਕੇ ਲੋਕਾਂ ਦੇ ਬੱਚੇ ਦਾ ਕਿਰਦਾਰ ਮਾਰ ਦਿਓ। ਲੱਖੇ ਤੁਸੀਂ ਲਗਾਤਾਰ ਬੋਲਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਪੰਜਾਬੀ ਬੋਲੀ ਦੀ ਗੱਲ ਕਰਦੇ ਹੋ, ਕਿੰਨੇ ਕੁ ਲੋਕ ਤੁਹਾਡੇ ਨਾਲ ਆ ਕੇ ਖੜ ਜਾਂਦੇ ਨੇ? ਜਦੋਂ ਇਕੱਠ ਹੁੰਦਾ ਉਦੋਂ ਬੜੇ ਲੋਕ ਆ ਜਾਂਦੇ ਨੇ, 1-2 ਦਿਨਾਂ ਦੀ ਗੱਲ ਹੁੰਦੀ ਆ ਫਿਰ ਚਲੇ ਜਾਂਦੇ ਨੇ ਲੋਕ। ਅਸਲ ਨਾ ਲੋਕ ਅੱਕੇ ਪਏ ਆ, ਲੋਕਾਂ ਨੂੰ ਰਾਹ ਨਹੀਂ ਮਿਲਦਾ। ਲੋਕਾਂ ਨੂੰ ਰਾਹ ਕੇ ਦਿਖਿਆ ਸੀ ਵੀ ਆਹ ਕੋਈ ਬੌਕਰ ਵਾਲੇ ਕੁਝ ਕਰਨਗੇ, ਇਹਨਾਂ ਨੇ ਹੋਰ ਦਿੱਤਾ। ਲੋਕ ਨਹੀਂ ਮਾੜੇ, ਲੋਕ ਤਾਂ ਅੱਜ ਕਿੰਨਾ ਇਕੱਠ ਹੋਇਆ ਪਤਾ ਕਰ ਲੈਂਦਾ। ਪੰਜਾਬ ਦਾ ਕੋਈ ਪਿੰਡ, ਕੋਈ ਜ਼ਿਲ੍ਹਾ ਬਚਿਆ ਨਹੀਂ ਹੋਣਾ ਜਿੱਥੋਂ 1-2 ਬੰਦੇ ਨਾ ਆਏ ਹੋਣ, ਹਰ ਥਾਂ ਤੋਂ ਆਏ ਨਾ। ਤੇ ਇਹ ਵਿਚਾਰੇ ਪੰਜਾਬ ਦਰਦ ਲੈ ਕੇ ਤੁਰੇ ਫਿਰਦੇ ਆ ਨਾ। ਉਹ ਜਦੋਂ ਹੁਣ ਯਾਰ ਮੇਰੀ ਗੱਲ ਸੁਣੋ, ਹੁਣ ਲੋਕਾਂ ਦਾ ਹੀ ਕਸੂਰ ਆ। ਜੇ ਮੈਂ ਅੱਜ ਲੋਕਾਂ ਦੇ ਹੱਕ 'ਚ ਖੜਦਾ ਫਿਰਦਾ, ਮੈਂ ਅੱਜ ਲੋਕਾਂ ਦੇ ਦਰਦ ਦੀ ਗੱਲ ਕਰਦਾ, ਪੰਜਾਬ ਦੇ ਦਰਦ ਦੀ ਗੱਲ ਕਰਦਾ, ਲੋਕਾਂ ਦੀ ਹੱਕੀ ਮੈਂ ਲੜਾਈ ਲੜ ਰਿਹਾ, ਕੱਲ੍ਹ ਨੂੰ ਮੈਂ ਹੀ ਬਦਲ ਜਾ। ਲੋਕ ਥੋੜ੍ਹੀ ਕਸੂਰਵਾਰ ਆ। ਹੁਣ ਜੇ ਇਹਦਾ ਖੌਤੀ ਇਨਕਲਾਬੀ ਆਹ ਬੰਨ੍ਹ ਕੇ ਪੀਲੀ ਪੱਗ, ਜਿਹੜਾ ਕਿੱਕਲੀ ਜੀ ਪਾਉਂਦਾ ਹੁੰਦਾ ਸੀਗਾ, ਕਿੱਕਲੀ ਕਲੀਰ ਦੀ ਪੱਗ, ਸੁਖਬੀਰ ਦੀ ਚਿੱਟਾ ਮੇਰੇ ਭਾਈ ਦਾ, ਜੇ ਹੁਣ ਇਹੀ ਬਦਲ ਗਿਆ ਤੇ ਲੋਕ ਕੀ ਕਰਨ? ਲੱਖਾ ਵੀ ਕਿੱਕਲੀ ਪਾਉਂਦਾ ਸਟੇਜਾਂ 'ਤੇ ਚੜ੍ਹ ਕੇ। ਮੈਂ ਤਾਂ ਕਿੱਕਲੀ, ਇਹਦੀ ਕਿੱਕਲੀ ਦੀ ਸੁਣਾਈ ਆ ਵੀ ਇਹਦੀ ਕਿੱਕਲੀ ਲੋਕਾਂ ਨੇ ਜੋੜੀ ਆ, ਮੈਂ ਨਹੀਂ ਜੋੜੀ। ਮੈਂ ਤਾਂ ਕਦੇ ਫੇਸਬੁੱਕ ਤੋਂ ਪੜ੍ਹੀ ਆ, ਉਹ ਮੈਂ ਸੁਣਾਈ ਆ ਜੀ ਇਹਦੀ ਕਿੱਕਲੀ ਲੋਕ ਕਿਵੇਂ ਜੋੜ ਰਹੇ ਆ। ਕਿੱਕਲੀ ਕਲੀਰ ਦੀ ਪੀਲੀ ਪੱਗ, ਅਖੌਤੀ ਇਨਕਲਾਬੀ ਵੀਰ ਦੀ, ਸ਼ਰੇਆਮ ਚਿੱਟਾ ਵਿਕਾਈ ਦਾ, ਜੇ ਕੋਈ ਰੋਕੂ ਤਾਂ ਪੁਲਿਸ ਤੋਂ ਕਟਵਾਈ ਦਾ ਤੇ ਚੁਕਵਾਈ ਦਾ, ਪਹੁੰਚੇ ਟੰਗ ਕੇ ਹੜਾਂ 'ਚ ਜਾਈਦਾ, ਕੌਲੀ ਚੱਟ ਮੀਡੀਆ ਖਰੀਦ ਕੇ ਲੋਕਾਂ ਨੂੰ ਭਰਮਾਈ ਦਾ। ਹੁਣ ਇਹ ਇੱਥੇ ਮੀਡੀਆ ਦਾ ਸਵਾਲ ਹੁੰਦਾ, ਤੁਸੀਂ ਆ ਗਏ, ਬਹੁਤ ਵਿਚਾਰੇ ਹੋਰ ਭਰਾ ਇੱਥੇ ਆਏ ਜਿਹੜੇ ਦਰਦ ਰੱਖਦੇ ਆ ਪੰਜਾਬ ਦਾ, ਬਹੁਤ ਚੈਨਲ ਇਹੋ ਜਿਹੇ ਆ ਗਏ ਜਿਹੜਾ ਆਪਣੇ ਆਪ ਨੂੰ ਮੁੱਖ ਧਾਰਾ ਦੇ ਚੈਨਲ ਕਹਾਉਂਦੇ ਆ, ਵੱਡੇ ਚੈਨਲ ਕਹਾਉਂਦੇ ਆ, ਨਜ਼ਰ ਆਏ। ਫਿਰ ਕੌਲੀ ਚੱਟ ਕਿਉਂ ਨਾ ਕੱਗੇ? ਅੱਜ ਮੈਂ ਤਾਂ ਇਹ ਵੀ ਨਾਰਾ ਦਿੱਤਾ ਸਟੇਜ ਤੇ ਕਿ ਕੌਲੀ ਚੱਟ ਮੀਡੀਆ ਦਾ ਬਾਈਕਾਟ ਕਰੋ। ਇਹ ਵੀ ਕਿਹਾ ਜਾ ਰਿਹਾ ਕਿ ਹੜ੍ਹਾਂ ਨੇ ਬੜੇ ਕਹਿੰਦੇ ਇਹੋ ਜਿਹੇ ਬੰਦੇ ਬਾਹਰ ਕੱਢ ਲਏ ਜਿਹੜੇ ਖੱਡਾਂ ਦੇ ਵਿੱਚ ਬੜੇ ਬੈਠੇ ਸੀ। ਬਰਸਾਤੀ ਡੱਡੂ ਇਹਨਾਂ ਨੇ ਬਹੁਤ ਬਾਹਰ ਕੱਢੇ ਇਹੋ ਜਿਹੇ, ਬਹੁਤ ਚੈਨਲ, ਪੱਤਰਕਾਰ। ਉਹੀ ਆ ਨਾ ਵੀ ਉਹਨਾਂ ਨੂੰ ਉਹ ਤਾਂ ਡਰਾਮਾ ਦਿਖ ਗਿਆ ਕਰਨਾ, ਹੜ੍ਹ ਆ ਗਿਆ, ਆਹ ਡੁੱਬ ਗਿਆ, ਵਿਊ ਇਕੱਠੇ ਕਰਨੇ, TRP ਲੈਣੀ ਸੀ। ਆਹ ਹੜ੍ਹ ਨਹੀਂ ਦਿਖਦਾ। ਜਿਹੜੇ ਹੜ੍ਹ ਦੇ ਵਿੱਚ ਸਾਡੀ ਜਵਾਨੀ ਹੜ੍ਹ ਰਹੀ ਆ, ਨਸ਼ਿਆਂ ਦੇ ਹੜ੍ਹ 'ਚ। ਅੱਜ ਮੈਂ ਇਹ ਸਮਝਦਾ ਵੀ ਜਿਹੜਾ ਮੀਡੀਆ ਅੱਜ ਇਹ ਖਬਰ ਨਹੀਂ ਚਲਾਉਂਦਾ ਐਡੇ ਵੱਡੇ ਇਕੱਠ ਦੀ, ਐਡੀ ਵੱਡੀ ਤਰਾਸਦੀ ਆ ਪੰਜਾਬ ਦੀ ਨਸ਼ਾ, ਉਹ ਸਾਰੇ ਸਮਗਲਰਾਂ ਦੇ ਯਾਰ ਹੈ। ਯਾਦ ਰੱਖਿਓ, ਨਖੇੜਾ ਕਰ ਲਿਓ, ਉਹਨਾਂ ਕੌਲੀ ਚੱਟਾਂ ਦਾ ਬਾਈਕਾਟ ਕਰੋ। ਤੇ ਜਿੱਦੇ ਕਿਤੇ ਮਿਲ ਗਏ ਇੱਥੇ ਰੈਲੀਆਂ ਦੇ ਵਿੱਚ ਖੜਾ ਕੇ ਸਵਾਲ ਲੀਡਰਾਂ ਨੂੰ ਨਹੀਂ ਪੁੱਛਣੇ, ਉਹਨਾਂ ਨੂੰ ਨਹੀਂ ਪੁੱਛਣੇ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੱਖਾ ਸਿੰਘ ਸਿਧਾਣਾ ਕੀ ਕਰਨ ਜਾ ਰਹੇ ਨੇ? ਕਿਉਂਕਿ ਲਗਾਤਾਰ ਲੜਦੇ ਹੋ, ਲਗਾਤਾਰ ਲੜਦੇ ਰਹੇ ਹੋ। ਦੇਖੋ, ਲੜਨ ਵਾਲੀਆਂ ਧਿਰਾਂ ਤਾਕਤਵਰ ਹੈ, ਜਿਹਦੇ ਖਿਲਾਫ ਲੜ ਰਹੇ ਆ। ਜਿਹੜੀਆਂ ਧਿਰਾਂ ਇੱਥੇ ਲਗਾਤਾਰ ਹਕੂਮਤ ਕਰਦੀਆਂ ਨੇ, ਨਾਲ ਪ੍ਰਸ਼ਾਸਨ, ਨਾਲ ਉਹਨਾਂ ਕੋਲ ਮਸ਼ੀਨਰੀ ਦੀ ਤਾਕਤ, ਤੰਤਰ ਉਹਨਾਂ ਦੇ ਹੱਥ 'ਚ ਹੈ, ਮੀਡੀਆ ਵਿਕਿਆ ਹੋਇਆ ਉਹਨਾਂ ਦੇ ਹੱਥ 'ਚ ਹੈ। ਉਹਦੇ ਲਈ ਲੜਨ ਲਈ ਸਾਨੂੰ ਇਕੱਠੇ ਹੋ ਕੇ, ਲਾਮਬੰਦੀ ਕਰਕੇ, ਏਕਾ ਰੱਖ ਕੇ, ਕੋਈ ਕਿਸੇ ਵਿਚਾਰਧਾਰਾ ਦੇ ਵਿਚਾਰਧਾਰਾ ਦੀ ਗੱਲ ਨਹੀਂ ਹੈ। ਮਸਲਾ ਸਾਡੀ ਜਵਾਨੀ ਨੂੰ ਬਚਾਉਣ ਦਾ, ਪੰਜਾਬ ਦੀ ਹੋਂਦ ਨੂੰ ਬਚਾਉਣ ਦਾ। ਮੈਂ 2-3 ਸੁਝਾਅ ਇੱਥੇ ਰੱਖੇ ਸਟੇਜ ਤੇ ਵੀ। ਪਹਿਲਾ ਮੇਰਾ ਸੁਝਾਅ ਵੀ ਤੁਸੀਂ ਪਿੰਡਾਂ 'ਚ ਕਮੇਟੀਆਂ ਬਣਾਓ। ਬਿਲਕੁਲ। ਨਸ਼ਾ ਵੇਚਣ ਵਾਲਾ ਫੜੋ, ਫੜ ਕੇ ਉਹਨੂੰ ਲਿਜਾਓ ਥਾਣੇ, ਵੀਡੀਓ ਬਣਾ ਲਓ। 1 ਵਾਰੀ 2 ਵਾਰੀ 4 ਵਾਰੀ ਜੇ ਫੜਦੇ ਆ, ਛੱਡਦੇ ਆ, ਫੜਦੇ ਆ, ਛੱਡ ਦਿੰਦੇ ਆ, ਉਹਨੂੰ ਜਨਤਕ ਕਰੋ ਵੀ ਆਹ ਬੰਦੇ ਅਸੀਂ ਫੜੇ ਸੀ, ਪੁਲਿਸ ਨਹੀਂ ਛੱਡਦੇ। ਦੂਜੀ ਗੱਲ, ਪਿੰਡਾਂ 'ਚ ਇਹਨਾਂ ਦੇ MLA ਨੂੰ ਘੇਰ ਕੇ ਸਵਾਲ ਕਰੋ। ਜਦੋਂ ਇੱਕ ਤੇ ਕਿਸੇ ਪਿੰਡ ਆਉਂਦੇ ਆ, ਕੋਈ ਮੰਤਰੀ ਆਉਂਦਾ, MLA, ਉਹਨਾਂ ਨੂੰ ਘੇਰ ਕੇ ਸਵਾਲ ਕਰੋ ਕਿ ਯਾਰ ਇਹ ਨਸ਼ੇ ਬਾਰੇ ਤੁਹਾਡਾ ਕੀ ਸਟੈਂਡ ਹੈ? ਤੁਹਾਡੇ ਮੁੱਖ ਮੰਤਰੀ ਕਹਿੰਦੇ ਸੀ ਕਿ SSP ਤੇ ਥਾਣੇ ਦਾ SHO ਜ਼ਿੰਮੇਵਾਰ ਹੋਊਗਾ ਜਿੱਥੇ ਨਸ਼ਾ ਵਿਕਦਾ। ਤੁਹਾਡੇ MLA ਦੀ ਜ਼ਿੰਮੇਵਾਰੀ ਕੀ ਹੈ? ਤੁਸੀਂ ਇਸ ਗੱਲ ਨੂੰ ਲੈ ਕੇ ਸੱਤਾ 'ਚ ਆਏ ਹੋ।
ਤੀਜਾ ਮੇਰਾ ਹੈਗਾ ਵੀ ਜਦੋਂ ਕੋਈ ਨੌਜਵਾਨ ਮਰ ਜਾਂਦਾ ਹੈ, ਚਿੱਟੇ ਨਾਲ ਖੁਦਾ ਨਾ ਖਾਸਤਾ ਕਿਸੇ ਦੀ ਮੌਤ ਹੁੰਦੀ, ਉਹਨੂੰ ਸੰਸਕਾਰ ਨਾ ਕਰੋਗਾ, ਉਹਦੀ ਲਾਸ਼ ਫਰਿੱਜ 'ਚ ਰੱਖੋ ਤੇ ਥਾਣੇ ਦੇ ਮੂਹਰੇ ਲਿਜਾ ਕੇ ਰੱਖੋ, ਤੇ ਉੱਥੇ ਸੱਦੋ ਫਿਰ ਇਹਨਾਂ ਖੌਤੀ ਇਨਕਲਾਬੀਆਂ ਨੂੰ ਕਿ ਆਹ ਦੱਸੋ, ਆਹ ਸਾਡਾ ਪੁੱਤਾ ਮਰਿਆ ਪਿਆ, ਇਹ ਕਿਹਦੀ ਵਜ੍ਹਾ ਕਰਕੇ ਮਰਿਆ ਜੀ। ਬਿਲਕੁਲ ਇਹ ਫੇਰ ਇਹ ਲਹਿਰ ਚੱਲੂਗੀ। ਅਸੀਂ ਇਹ ਸੋਚਦੇ ਵੀ ਇੱਕ ਦਿਨ 'ਚ ਇਹਦਾ ਹੱਲ ਹੋ ਜੇ, ਇੱਕ ਦਿਨ 'ਚ ਇਹਦਾ ਹੱਲ ਨਹੀਂ ਨਿਕਲਣਾ। ਅੱਜ ਇਕੱਠ ਕੀਤਾ, ਸਰਕਾਰਾਂ ਦੇ ਉੱਤੇ ਦਬਾਅ ਬਣਿਆ, ਲਾਮਬੰਦੀ ਕਰਕੇ ਅੱਜ ਹਜ਼ਾਰਾਂ ਦੇ ਲੱਖਾਂ ਦੇ ਇਕੱਠ ਪੰਜਾਬ 'ਚ ਹੋਣ, ਹਰ ਜ਼ਿਲ੍ਹੇ 'ਚ ਹੋਣ, ਪਿੰਡੋਂ ਫਿਰ ਜਾ ਕੇ ਜੀ। ਤਾਂ ਅਸੀਂ ਬਹੁਤ ਬਹੁਤ ਸ਼ੁਕਰੀਆਂਗੇ। ਲੱਖਾ ਸਿੰਘ ਸਧਾਣਾ ਸਾਡੇ ਨਾਲ ਮੌਜੂਦ ਸਨ, ਤਾਂ ਲੱਖਾ ਸਿੰਘ ਸਧਾਣਾ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਲੱਖਾ ਸਿੰਘ ਸਧਾਣਾ ਨੇ ਕਿਹਾ ਕਿ ਕਿੰਨਾ ਟਾਈਮ ਅਸੀਂ ਉਹ ਕਹਿੰਦੇ ਨੇ ਕਿ ਪੁੱਤਾਂ ਦੇ ਮੋਢਿਆਂ ਆਪਣੀਆਂ ਲਾਸ਼ਾਂ ਨੂੰ ਆਪਣੇ ਮੋਢਿਆਂ ਤੇ ਚੱਕਦੇ ਰਵਾਂਗੇ, ਤੇ ਕਿੰਨਾ ਟਾਈਮ ਅਸੀਂ ਮੈਂ ਐਮਪੀ ਆ, ਲਾਸ਼ਾਂ ਕਿ ਮੈਂ ਮੰਤਰੀ ਆ, ਉਹਨਾਂ ਨੂੰ ਕਿ ਮੈਂ ਕੋਈ ਸਰਕਾਰ ਆ, ਕਿ ਮੈਂ ਪ੍ਰਸ਼ਾਸਨ ਆ। ਤੁਸੀਂ ਜੁੜੇ ਨਾ ਇੰਡੋਸ ਟੀਵੀ ਦੇ, ਪਰਚਾ ਦੇਣਾ ਮੇਰਾ ਕੰਮ ਥੋੜੀ ਹੈ। ਸਾਥੀ ਸੁਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਕਿਉਂ ਜੇਲ੍ਹ ਸਿੱਟਣਾ ਤਸਕਰ ਨੂੰ ਮੇਰਾ ਕੰਮ ਥੋੜੀ ਹੈ। ਤਸਵੀਰਾਂ ਤੋਂ ਮਾਨਸਾ ਤੋਂ ਦਿਖਾ ਰਹੇ ਹਾਂ, ਇੰਡੋਸ ਟੀਵੀ ਤੇ ਲਗਾਤਾਰ ਲੱਗੇ ਹੋਏ ਆ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰ ਇੱਕ ਮਾਨਸਾ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਹੋਇਆ, ਜਿੱਥੇ ਵੱਡੇ ਇਕੱਠ ਦੇ ਵਿੱਚ ਪ੍ਰਵਿੰਦਰ ਸਿੰਘ ਝੋਟੇ ਦੇ ਵਿੱਚ ਕਾਫੀ ਨੌਜਵਾਨ, ਕਾਫੀ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚੇ ਨੇ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਾਫੀ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਪਹੁੰਚੀਆਂ ਨੇ, ਹੋਰ ਲੋਕ ਵੀ ਜਿਹੜੇ ਕਿ ਪਹੁੰਚੇ ਨੇ। ਅਸੀਂ ਅੱਗੇ ਚੱਲ ਕੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਤਾਂ ਕਿ ਅੱਜ ਪ੍ਰਵਿੰਦਰ ਝੋਟਾ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਸੀ ਲਗਾਤਾਰ, ਤਾਂ ਉਸ ਨੂੰ ਲੈ ਕੇ ਕਾਫੀ ਕੁਝ ਜਿਹੜਾ ਕਿ ਉਹ ਵਾਇਰਲ ਹੋਇਆ ਹੈਗਾ। ਤਾਂ ਤਸਵੀਰਾਂ ਦੇ ਜ਼ਰੀਏ ਅਸੀਂ ਬਹੁਤ ਕੁਝ ਆ ਜਿਹੜਾ ਕਿ ਤੁਹਾਨੂੰ ਸਾਂਝਾ ਕਰਾਂਗੇ। ਨੰਗਲ ਦੇ ਵਿੱਚੋਂ ਆਉਂ ਤਾਂ ਜਿਹੜੀਆਂ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਨੇ। ਅੱਜ ਕੀ ਕੁਝ ਜਿਹੜਾ ਕਿ ਸਾਹਮਣੇ ਨਿਕਲਿਆ ਹੈਗਾ ਬਾਈ, ਅੱਜ ਤੁਸੀਂ ਇਕੱਠ ਦੇਖ ਕੇ ਤੁਹਾਨੂੰ ਆਪ ਨੂੰ ਪਤਾ ਲੱਗ ਗਿਆ ਹੋਣਾ, ਹਨਾ। ਇਹ ਮੈਂ ਤਾਂ ਇੱਕ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਸਮਝਦਾ ਕਿ ਬਾਈ ਜਿਹੜੇ ਨੌਜਵਾਨ, ਜਿਹੜੇ ਬਜ਼ੁਰਗ ਇੱਥੇ ਆਏ ਆ, ਉਹਨਾਂ ਦੇ ਬਾਈ ਅੰਦਰੋਂ ਜ਼ਮੀਰ ਜਾਗੇ ਆ। ਅੱਜ ਇੱਥੇ ਜਿਹਦੀਆਂ ਜ਼ਮੀਰਾਂ ਜਾਗੀਆਂ ਉਹ ਲੋਕ ਪਹੁੰਚੇ। ਸਾਰਿਆਂ ਨੂੰ ਪਤਾ ਕਿ ਕੀ ਹਾਲਤ ਹੈ ਪੰਜਾਬ ਦੀ, ਨਸ਼ੇ ਨਾਲ ਕੀ ਹਾਲਾਤ ਹੋ ਚੁੱਕੇ ਆ। ਸਾਰਿਆਂ ਨੂੰ ਪਤਾ। ਜਿਹੜੇ ਬੰਦੇ ਇੱਥੇ ਪਹੁੰਚੇ ਆ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਬਾਈ ਜੀ। ਕੋਈ ਜੇ ਹਾਲਾਤ ਦੀ ਗੱਲ ਕਰੀ ਜਾਵੇ, ਪ੍ਰਵਿੰਦਰ ਸਿੰਘ ਝੋਟੇ ਵਰਗੇ ਨੌਜਵਾਨ ਪਰਚਾ ਦਰਜ ਕਰ ਦਿੱਤਾ ਗਿਆ, ਜਿਹੜਾ ਨਸ਼ਿਆਂ ਦੇ ਖਿਲਾਫ ਬੋਲਦਾ ਸੀ, ਪਰ ਸਰਕਾਰ ਕਹਿੰਦੀ ਅਸੀਂ ਨਸ਼ਿਆਂ ਨੂੰ ਨੱਥ ਪਾ ਰਹੇ ਹਾਂ, ਠੱਲ ਰਹੇ ਹਾਂ। ਬਾਈ ਜੀ ਇਹ ਠੱਲ ਨਹੀਂ ਪੈ ਰਹੀ। ਪਹਿਲਾਂ ਆਪਾਂ ਅਕਾਲੀਆਂ ਵਾਲਾ ਕਹਿੰਦੇ ਰਹੇ ਕਿ ਉਹ ਚਿੱਟਾ ਲੈ ਕੇ ਆਏ, ਉਸ ਤੋਂ ਬਾਅਦ ਕੈਪਟਨ ਨੇ ਗੁੱਟ ਸਾਹਿਬ ਸੌ ਖਾਦੀ ਹੈ, ਠੀਕ ਹੈ ਜੀ। ਆਪਾਂ ਉਹਨਾਂ ਨੂੰ ਵੀ ਥੱਲੇ ਲਾਇਆ, ਉਹਨਾਂ ਨੇ ਪਾਰਟੀਆਂ ਨੂੰ ਥੱਲੇ ਲਾ ਕੇ ਇੱਕ ਤੀਜੀ ਪਾਰਟੀ ਚੁਣੀ ਸੀ ਬਾਈ। ਉਹਦਾ ਆਪਾਂ ਨੂੰ ਆਪਾਂ ਦੇਖ ਹੀ ਰਹੇ ਹਾਂ ਅੱਜ ਵੀ ਆਪਾਂ ਨੂੰ ਕਿੰਨਾ ਕੁ ਉਹਨਾਂ ਦਾ ਰਿਜ਼ਲਟ ਮਿਲਿਆ। ਪਿਛਲੇ 10 ਸਾਲਾਂ ਦੇ ਵਿੱਚ ਅਸੀਂ ਚਿੱਟਾ ਨਹੀਂ ਦੇਖਿਆ ਸੀ, ਜਿਹੜਾ ਆਹ ਸਾਲ 2 ਸਾਲ ਦੇ ਵਿੱਚ ਛੋਟਾ ਜਿਹਾ ਬੱਚਾ ਮਤਲਬ ਜਿਸ ਨੂੰ ਇਹ ਲੱਗਦਾ ਕਿ ਹਾਂ ਇਹ ਚਿੱਟਾ ਪੀਂਦਾ ਹੈ, ਉਹਦੀ ਜੇਬ ਚੋਂ ਬਾਈ ਜੀ ਪੂੜੀ ਨਾ ਨਿਕਲੇ, ਆਪਾਂ ਮੇਰੇ ਸਿਰ 'ਚ 20 ਛਿੱਤਰ ਮਾਰ ਰਹੇ ਹੋ। ਜੇਕਰ ਗੱਲ ਕੀਤੀ ਹੋਵੇ ਪੰਜਾਬ ਦੀ ਜਵਾਨੀ ਲਗਾਤਾਰ ਪ੍ਰਵਾਸ ਕਰ ਰਹੀ ਆ, ਪਰ ਫਿਰ ਪੰਜਾਬ ਦੇ ਵਿੱਚ ਐਡੇ ਵੱਡੇ ਇਕੱਠ ਹੋ ਰਹੇ ਨੇ, ਪੰਜਾਬ ਦੇ ਲੋਕ ਫਿਰ ਸਮਝਾ ਰਹੇ ਨੇ, ਪਰ ਪੰਜਾਬ ਦੀ ਜਵਾਨੀ ਸਮਝਣ ਨੂੰ ਤਿਆਰ ਨਹੀਂ। ਬਾਈ ਜੀ ਪੰਜਾਬ ਜਵਾਨੀ ਨੂੰ ਲਾਈ ਇਸ ਪਾਸੇ ਰੱਖਿਆ, ਸਾਡੇ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਸਰਕਾਰਾਂ ਕੋਲ। ਜੇ ਬਾਈ ਜੀ ਚਿੱਟਾ ਖਤਮ ਹੋ ਗਿਆ ਤੇ ਬਾਈ ਸਰਕਾਰ ਕੋਲ ਇੱਕ ਮੁੱਦਾ ਹੈ ਹੀ ਨਹੀਂ ਕੋਈ। ਵੋਟਾਂ ਆਪਾਂ ਤੋਂ ਕਿਹਦੇ ਨਾਮ ਤੇ ਲੈਣਗੇ ਬਾਈ? ਪਾਣੀਆਂ ਦੇ ਨਾਮ ਤੇ ਲੈਣਗੇ, ਸਾਨੂੰ ਚੰਗੇ ਫਸਲਾਂ ਦੇ ਰੇਟ ਦਿਵਾਉਣ ਦੇ ਨਾਮ ਤੇ ਲੈਣਗੇ। ਬਾਈ ਜੀ ਇਹਨਾਂ ਕੋਲ ਮੁੱਦਾ ਹੀ ਇੱਕ ਹੈ, ਨਾ ਇਹਨਾਂ ਕੋਲ ਇਹ ਮੁੱਦਾ ਹੀ ਤੁਹਾਨੂੰ ਚੰਗੇ ਐਜੂਕੇਸ਼ਨ ਦੇਵਾਂਗੇ, ਚੰਗੇ ਸਕੂਲ ਦੇਵਾਂਗੇ, ਚੰਗੇ ਮੈਡੀਕਲ ਕਾਲਜ ਦੇਵਾਂਗੇ। ਆ ਮਾਨਸਾ ਏਰੀਆ ਜਿੱਥੇ ਆਪਾਂ ਖੜੇ ਆ, ਤੁਸੀਂ ਇਹਦੇ ਵਿੱਚ ਬਾਈ ਜੀ ਇੱਕ ਵੀ ਕੋਈ ਮੈਡੀਕਲ ਕਾਲਜ ਨਹੀਂ, ਇੱਕ ਵੀ ਮੈਡੀਕਲ ਕਾਲਜ ਨਹੀਂ ਹੈਗਾ, ਠੀਕ ਹੈ। ਕੋਈ ਹਸਪਤਾਲ
ਨਹੀਂ ਹੈਗਾ। ਕੋਈ ਚੰਗਾ ਵਧੀਆ ਕੋਈ ਯੂਨੀਵਰਸਿਟੀ ਨਹੀਂ ਜਿੱਥੇ ਬੱਚੇ ਪੜ੍ਹ ਸਕਦੇ ਹੋਣ। ਬਸ ਕੋਈ ਬਈ ਜੀ ਇੱਥੇ ਇਹ ਅਸੀਂ ਨਸ਼ਾ ਖਤਮ ਕਰ ਦਿਆਂਗੇ। ਉਹ ਅੱਜ ਤੱਕ ਨਾ ਹੋਇਆ ਤੇ ਨਾ ਇਹਨਾਂ ਤੋਂ ਬਈ ਹੋਣਾ। ਜਿਹੜੇ ਨੌਜਵਾਨ ਕੋਈ ਨਸ਼ੇ ਨੂੰ ਖਤਮ ਕਰਨ ਦੇ ਲਈ ਪਹਿਲ ਕਦਮੀ ਕਰਦੇ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ। ਭਗਵੰਤ ਮਾਨ ਦੀ ਤਸਵੀਰ ਲੱਗੀ ਆ 10 ਜੂਨ ਨੂੰ ਕਿਹਾ ਗਿਆ ਕਿ ਮਾਨਸਾ ਦੇ ਵਿੱਚ ਅਸੀਂ ਪੰਜਾਬ ਸਰਕਾਰ ਲੋਕਾਂ ਨੂੰ ਸੁਵਿਧਾਵਾਂ ਦੇਗੀ, ਵਚਨਬੰਦ ਹੋਏਗੀ। ਇਹ ਕੀ ਸੁਵਿਧਾਵਾਂ ਦੇ ਕੇ ਗਈ ਹੈ ਜਿਹੜੀ 10 ਜੂਨ ਨੂੰ ਭਗਵੰਤ ਮਾਨ ਦੀ ਤਸਵੀਰ ਇੰਨਾ ਕੁਛ ਲਿਖਿਆ ਗਿਆ? ਇਹ ਇੱਥੋਂ ਲੱਗ ਜਾਓ, ਸਾਰੇ ਬਾਜ਼ਾਰ ਘੇੜਾ ਮਾਰੋ, ਤੁਹਾਨੂੰ ਆਪੇ ਪਤਾ ਲੱਗ ਜਾਏ ਬੋਰਡਾਂ ਤੋਂ ਹੋਲਡਿੰਗ ਦੇ ਨਾਲ ਨੌਜਵਾਨ ਕਰਨ ਦੇ ਲਈ ਦਿੱਤਾ ਗਿਆ। ਕੋਈ ਨਾ ਆਉਂਦੇ ਆ ਬਾਈ ਜੀ ਉਧਰ ਹੀ ਤੁਸੀਂ ਦੇਖ ਲਓ 10 ਸੜਕ ਦੇ ਉੱਪਰੋਂ ਜਿੰਨੀ ਹੋ ਗਏ ਨਾ ਉਹਨੇ ਬਾਈ ਅੱਜ ਸਾਡੀ ਸਰਕਾਰ ਆ ਘੱਗਰ ਕੇ ਸੀ। ਚਲੋ ਬਾਈ ਕੀ ਜਦੋਂ ਸਰਕਾਰ ਜੇ ਬਾਈ ਸਰਕਾਰ ਇੱਥੇ ਇਹ ਕੰਮਾਂ ਦਾ ਹੁੰਦਾ, ਸਰਕਾਰ ਦਾ ਕੰਮ ਇਹ ਬਾਈ ਜੀ ਲੋਕਾਂ ਦਾ ਪਿਛਲੇ ਜਿਹਦਾ ਲੰਗਰ ਖਾਲੀ ਗੱਟੇ ਦਾ ਬਾਈ ਲਾ ਰਿਹਾ ਆਪਦਾ। ਬਾਈ ਦੇ ਉਹ ਸਨ ਤੇ ਦੀ ਗੱਲ ਕੀਤੀ। ਅਸੀਂ ਚਾਹਾਂਗੇ ਥੋੜਾ ਜਿਹਾ ਲੇਟ ਹੋ ਗਿਆ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਨੂੰ, ਪਰ ਇਹ ਤਸਵੀਰਾਂ ਜਿੰਨੀਆਂ ਕੁ ਹੋ ਸਕੀਆਂ ਉਨੀ ਕੁ ਕਵਰੇਜ ਸਾਂਝੀ ਕਰਾਂਗੇ। ਇਹ ਕਚਹਿਰੀਆਂ ਦੇ ਵਿੱਚ ਜਿਹੜਾ ਕਿ ਇੱਕ ਪ੍ਰਦਰਸ਼ਨ ਹੋ ਰਿਹਾ, ਇੱਕ ਪ੍ਰੋਟੈਸਟ ਹੋ ਰਿਹਾ ਕਚਹਿਰੀਆਂ ਦੇ ਲਾਗੇ, ਤਾਂ ਉਹ ਤਸਵੀਰਾਂ ਨੇ, ਉੱਥੋਂ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਜ਼ਰੀਏ ਕੀ ਕੁਝ ਸਾਹਮਣੇ ਆਉਂਦਾ ਤਾਂ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆ ਜਿਹੜਾ ਕਿ ਉਹ ਵੀ ਖੜਾ ਹੋਇਆ, ਪਰ ਨੌਜਵਾਨੀ ਇੱਥੇ ਵੱਧ ਚੜ ਕੇ ਜਿਹੜੀ ਕਿ ਪਹੁੰਚ ਰਹੀ ਆ। ਚੱਲਦੇ ਰਹੋ ਮਾੜਾ ਮਾੜਾ ਵਕੀਲ ਸਾਹਿਬ, ਐਡਵੋਕੇਟ ਸਾਹਿਬ ਕਹਿੰਦੇ ਅਸੀਂ ਵੀ ਕੁਝ ਬੋਲਣਾ ਕਿਉਂਕਿ ਭੀੜ ਬੜੀ ਹੋ ਜਾਣੀ ਆ। ਤੁਸੀਂ ਗੱਡੀ ਲਾ ਕੇ ਆ ਜਾਓ, ਆਪਾਂ ਕਰ ਲੈਂਦੇ ਅੰਦਰ ਗੱਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਾਫੀ ਕੁਝ ਜਿਹੜਾ ਕਿ ਸਾਹਮਣੇ ਬਿਆਨ ਹੋਣਾ, ਕਿਉਂਕਿ ਅੱਜ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਇੱਕੋ ਇੱਕ ਮੁੱਦਾ ਜਿਹੜਾ ਕਿ ਨਸ਼ੇ ਦਾ। ਕੋਈ ਵੀ ਸਰਕਾਰ ਹੋਵੇ, ਹਰ ਇੱਕ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਅਬੋਹਰ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਆਜੋ ਉਰੇ ਆਜੋ, ਨੌਜਵਾਨ ਆ ਤਾਂ ਅਸੀਂ ਆਮ ਲੋਕਾਂ ਦੀ ਵੀ ਗੱਲ ਸੁਣਨੀ ਆ। ਅਸੀਂ ਕੋਈ ਵੱਡੇ ਚਿਹਰਿਆਂ ਨੂੰ ਨਹੀਂ ਫੜਨਾ। ਅੱਜ ਕਿੱਥੋਂ ਆਏ ਹੋ, ਕਿਹੜਾ ਇਲਾਕਾ ਪੈ ਜਾਂਦਾ, ਕਿੰਨਾ ਕੁ ਨਸ਼ਾ ਗਾ ਇਲਾਕੇ ਦੇ ਵਿੱਚ? ਆਪਾਂ ਜੀ ਫਤਿਹਗੜ੍ਹ ਸਾਹਿਬ ਤੋਂ ਆਏ ਜੀ। ਹਾਂਜੀ, ਤੇ ਅੱਜ ਕੱਲ੍ਹ ਦੇਖੋ ਜੀ ਹੁਣ ਚਿੱਟਾ ਸ਼ਰੇਆਮ ਵਿਕ ਰਿਹਾ ਜੀ। ਜਿਹੜਾ ਚਿੱਟਾ ਦੇਖ ਲਓ ਵੀ ਉਹ ਵੀ ਹੁਣ ਪਿੰਡਾਂ 'ਚ ਵੀ ਪਹਿਲਾਂ 10 ਘਰ ਵੇਚਦੇ ਸੀ, ਹੁਣ 15 ਘਰ ਵੇਚਣ ਲੱਗ ਗਏ ਜੀ, ਦੇਖ ਲਓ। ਹਾਂਜੀ, ਕਿੰਨਾ ਕੁ ਨਸ਼ਾ ਕਿੰਨਾ ਕੁ ਹੈਗਾ, ਜਿਹੜਾ ਨੌਜਵਾਨ ਕਿੰਨੇ ਕੁ ਜਿਹੜੇ ਕਿ ਓਵਰਡੋਜ਼ ਦੇ ਨਾਲ ਮਰ ਰਹੇ ਨੇ? ਓਵਰਡੋਜ਼ ਨਾਲ ਜੀ ਬਹੁਤ ਲੋਕ ਮਰ ਰਹੇ ਨੇ। ਦੇਖੋ ਜੀ ਪੰਜਾਬ ਵਿੱਚ ਜਿਹੜੀ ਦਿੱਲੀ ਹੈ, ਦਿੱਲੀ ਪੰਜਾਬ ਤੇ ਪੰਜਾਬ ਨੂੰ ਦੱਬਣ ਨੂੰ ਫਿਰਦੀ ਹੈ। ਮਤਲਬ ਵੀ ਜਿਹੜੀ ਦਿੱਲੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਉਹਨਾਂ ਨੇ ਕਬਜ਼ਾ ਕਰ ਲੈਣਾ ਹੈ, ਮੈਨੂੰ ਲੱਗਦਾ ਹੈ ਜੀ। ਬਿਲਕੁਲ, ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਹੋਰ ਅੱਗੇ ਚੱਲ ਕੇ ਸਾਂਝੀਆਂ ਕਰਦੇ ਹਾਂ, ਕਿਉਂਕਿ ਆਮ ਲੋਕਾਂ ਦੀ ਆਵਾਜ਼ ਹੈ ਜਿਹੜੀ ਕਿ ਉਹ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਮ ਲੋਕਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਕੁਝ ਹੈ ਜਿਹੜਾ ਕਿ ਉਹ ਸਾਹਮਣੇ ਆ ਰਿਹਾ। ਨਾ ਅਸੀਂ ਲਗਾਤਾਰ ਕੋਸ਼ਿਸ਼ ਆ ਕਿ ਉਹਨਾਂ ਲੋਕਾਂ ਦੇ ਨਾਲ ਗੱਲ ਕੀਤੀ ਜਾਵੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਜਿਹੜੇ ਲੋਕ ਨੌਜਵਾਨ ਜਿਹੜੇ ਕਿ ਇੱਥੇ ਗੱਲ ਕਰ ਰਹੇ ਨੇ। ਤਾਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਛ ਹੈ ਜਿਹੜਾ ਕਿ ਅਜਿਹਾ ਬਿਆਨ ਹੋਣਾ। ਸੁਖੀ ਤਸਵੀਰ ਦਿਖਾ ਦੇ, ਸਾਰੇ ਪੰਡਾਲ ਦੀ ਤਸਵੀਰ ਦਿਖਾ ਦੇ। ਤਾਂ ਦਰਸ਼ਨਪਾਲ ਜੀ ਇੱਧਰ ਨੂੰ ਆਜੋ ਮਾੜਾ ਜਿਹਾ ਆਪਾਂ ਗੱਲ ਕਰ ਲਈਏ। ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜੀ। ਤਾਂ ਸਾਡੇ ਨਾਲ ਕਿਸਾਨ ਆਗੂ ਦਰਸ਼ਨਪਾਲ ਜੀ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਧੰਨਵਾਦ। ਇੱਥੇ ਇਕੱਠ ਹੋਇਆ, ਇਕੱਠ ਦੇ ਵਿੱਚ ਕਾਫੀ ਕੁਝ ਸਾਹਮਣੇ ਆਇਆ। ਨੌਜਵਾਨ ਤੇ ਪਰਚਾ ਹੋ ਜਾਂਦਾ, ਲਗਾਤਾਰ ਧੱਕਾ ਕੀਤਾ ਜਾਂਦਾ। ਨੌਜਵਾਨ ਕਹਿੰਦਾ ਮੈਂ ਨਸ਼ਾ ਨਹੀਂ ਵਿਕਣ ਦੇਣਾ, ਪਰ ਫਿਰ ਵੀ ਨੌਜਵਾਨ ਨੂੰ ਡੋਪ ਟੈਸਟ ਦੇ ਵਿੱਚ ਸਾਹਮਣੇ ਲਿਆਂਦਾ ਜਾਂਦਾ। ਨਹੀਂ ਦੇਖੋ, ਡੋਪ ਟੈਸਟ ਕਿਹਨੇ ਕੀਤਾ ਹੈ, ਕਿਉਂ ਕਰਾਇਆ, ਉਹਦੇ ਪਿੱਛੇ ਮਨਸ਼ਾ ਹੀ ਗਲਤ ਹੈ। ਡੋਪ ਟੈਸਟ ਕਿਉਂ ਕਰਾਇਆ ਗਿਆ ਉਹਦਾ? ਜਿਹੜਾ ਨਸ਼ਾ ਐਕਚੁਅਲੀ ਨਸ਼ਿਆਂ ਦਾ ਵਪਾਰ ਐਡਾ ਬਲਕਿ ਵਿਸ਼ਾਲ ਹੈ, ਐਡਾ ਵੱਡਾ ਮਾਫੀਆ ਇਹ ਲੈ ਕੇ ਅਮਰੀਕਾ ਤੋਂ ਪੂਰੇ ਗਲੋਬ ਦੇ ਵਿੱਚ ਇਹਦਾ ਮਾਫੀਆ ਬਣਿਆ ਹੋਇਆ। ਮੈਕਸੀਕੋ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਕੋਲੰਬੀਆ ਹੋ ਗਿਆ, ਹਰ ਜਗ੍ਹਾ ਦੇ ਉੱਤੇ ਪੈਦਾਵਾਰ ਵੀ ਹੁੰਦੀ ਹੈ, ਉਹਨੂੰ ਰਿਫਾਈਨ ਕਰਕੇ ਡਿਫਰੈਂਟ ਜਿਹੜੇ ਨਸ਼ੇ ਤਿਆਰ ਕੀਤੇ ਜਾਂਦੇ ਨੇ। ਨੰਬਰ 1 ਨੰਬਰ 2 ਬਹੁਤ ਸਾਰੇ ਸਿੰਥੈਟਿਕ ਡਰੱਗਸ ਨੇ, ਜਿਨ੍ਹਾਂ ਜਿਹੜੇ ਸਿੰਥੈਟਿਕ ਡਰੱਗਸ ਨੇ ਉਹ ਮੋਰਫਿਨ ਟਾਈਪ, ਕੋਡੀਨ ਟਾਈਪ, ਡੀਆਕਸੀ ਪੌਕਸੀਫੀਨ ਵਗੈਰਾ, ਉਹ ਸਾਰੇ ਨੇ ਜਿਹੜੇ ਖੁੱਲ੍ਹੇਆਮ ਵਿਕ ਰਹੇ ਨੇ।
ਮਤਲਬ ਕਿ ਬੈਨ ਹੋਣ ਦੇ ਬਾਵਜੂਦ ਵੀ ਨਹੀਂ ਵੇਚਣੇ। ਬਹੁਤ ਸਾਰੀਆਂ ਦੁਕਾਨਾਂ ਐਸੀਆਂ ਨੇ ਜਿਨ੍ਹਾਂ ਦੇ ਉੱਤੇ ਵੇਚੇ ਜਾਂਦੇ ਨੇ। ਲੋਕ ਨੇ ਜਿਹੜੇ ਉਹ ਕੁਦਰਤੀ ਨਸ਼ੇ ਜਦੋਂ ਨਹੀਂ ਮਿਲਦੇ ਤਾਂ ਉਹਦੀ ਪ੍ਰਸੰਗ ਦੇ ਵਿੱਚ ਉਹ ਫਿਰ ਸਿੰਥੈਟਿਕ ਖਰੀਦਣੇ ਸ਼ੁਰੂ ਕਰ ਦਿੰਦੇ ਨੇ। ਤੇ ਸਿੰਥੈਟਿਕ ਨਸ਼ਿਆਂ ਦਾ ਇੱਕ ਤਾਂ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ, ਮਹਿੰਗੇ ਬਹੁਤ ਨੇ, ਲੁੱਟ ਬਹੁਤ ਹੁੰਦੀ ਹੈ ਤੇ ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਲੋਕ ਨੇ ਜਿਹੜੇ ਮਤਲਬ ਕਿ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਫਾਈਨੈਂਸ਼ੀਅਲੀ ਲੋਕਾਂ ਦਾ ਕਚੁੰਬਰ ਨਿਕਲ ਜਾਂਦਾ। ਇਸ ਕਰਕੇ ਇਹ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਉਹਨਾਂ ਸਿੰਥੈਟਿਕ ਨਸ਼ੇ ਵੇਚਣ ਵਾਲੇ ਲੋਕਾਂ ਦੇ ਵਿਰੁੱਧ ਇੱਕ ਮੁਹਿੰਮ ਸੀ। ਉਸ ਮੁਹਿੰਮ ਦੇ ਵਿੱਚ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਨਾ ਮੈਂ ਜਾਣਦਾ ਕਿ ਜਿੰਨੇ ਦੁੱਧ ਵਾਲੇ ਡੈਰੀਆਂ ਵਾਲੇ ਨੇ ਉਹਨਾਂ ਤੋਂ ਵੀ ਮਹੀਨਾ ਜਾਂਦਾ, ਜਿੰਨੇ ਕਮਿਸ਼ਨ ਨੇ ਉਹਨਾਂ ਕੋਲੋਂ ਵੀ ਮਹੀਨਾ ਜਾਂਦਾ, ਜਿੰਨੇ ਕੋਈ ਵੀ ਇਸ ਕਿਸਮ ਦੇ ਪ੍ਰੋਡਕਸ਼ਨ ਜਾਂ ਵੇਚਣ ਵਾਲੇ ਨੇ ਮਹੀਨਾ ਇਕੱਠਾ ਕਰਦੇ ਨੇ ਏਜੰਟ ਨੇ ਜਿਹੜੇ। ਪ੍ਰਸ਼ਾਸਨ ਕਹਿੰਦਾ ਇੱਕ ਮੈਡੀਕਲ ਵਾਲੇ ਦੀ ਮਾਨਹਾਨੀ ਹੋ ਗਈ ਆ, ਇਸ ਕਰਕੇ ਇਹਦੇ ਤੇ ਪਰਚਾ ਦਰਜ ਕੀਤਾ। ਮੈਡੀਕਲ ਵਾਲੇ ਤੋਂ ਹਫ਼ਤਾ ਮੰਗਦਾ ਸੀ, ਇਸ ਕਰਕੇ ਪ੍ਰਵਿੰਦਰ ਸਿੰਘ ਝੋਟੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਨਹੀਂ ਦੇਖੋ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਇਹ ਇੱਕ ਇਸ ਕਿਸਮ ਦਾ ਸਿਸਟਮ ਹੈ ਜਿਹਦੇ ਵਿੱਚ ਗਲਤ ਕੰਮ ਹੈ ਜਿਹੜਾ ਉਹ ਰਾਜ ਸੱਤਾ ਖੁਦ ਕਰਾਉਂਦੀ ਹੈ। ਰਾਜ ਸੱਤਾ ਦੇ ਜਿਹੜੇ ਬਿਊਰੋਕਰੇਟ ਨੇ, ਉਹਨਾਂ ਦੇ ਟੈਕਨੋਕਰੇਟ ਨੇ। ਮੈਂ ਤੁਹਾਨੂੰ ਮੈਂ ਸਿਹਤ ਮਹਿਕਮੇ ਨਾਲ ਜੁੜਿਆ ਰਿਹਾ। ਸਿਹਤ ਮਹਿਕਮੇ ਦਾ ਤੁਸੀਂ ਕਦੇ ਐਨਾਲਿਸਿਸ ਕਰ ਲਿਓ, ਜਿਹੜੇ ਵੀ ਡਿਸਟ੍ਰਿਕਟ ਲੈਵਲ ਦੇ ਅਫਸਰ ਨੇ, DHO ਨੇ, ਡਿਸਟ੍ਰਿਕਟ ਫੈਮਿਲੀ ਪਲੈਨਿੰਗ ਆਫਿਸਰ ਨੇ, DIOs ਵਗੈਰਾ ਨੇ, ਸਾਰੇ ਜਿਹੜੇ ਨੇ ਮਹੀਨਾ ਦੁਕਾਨਦਾਰਾਂ ਤੋਂ ਲੈਂਦੇ ਨੇ। ਕੁਆਲਿਟੀ ਕੰਟਰੋਲ ਬਿਲਕੁਲ ਨਹੀਂ ਕਰਦੇ, ਉਹ ਕੁਆਲਿਟੀ ਦੇਖਦੇ ਨਹੀਂ। ਸਿਮਿਲਰਲੀ ਇਹ ਜਿਹੜੇ ਕਮਿਸ਼ਨ ਸ਼ਾਪ ਨੇ, ਡਰੱਗ ਇੰਸਪੈਕਟਰ ਨੇ, ਜਿਹੜੇ ਸਰਕਾਰੀ ਅਫਸਰ ਨੇ ਜ਼ਿਲ੍ਹਿਆਂ ਦੇ, ਉਹ ਮਹੀਨਾ ਲੈ ਕੇ ਇਹਨਾਂ ਨੂੰ ਸ਼ਰੇਆਮ 2 ਨੰਬਰ ਦਾ ਕੰਮ ਕਰਨ ਦਾ ਜਿਹੜਾ ਸਮਾਂ ਦਿੰਦੇ ਨੇ, ਇਹ ਵੇਚਦੇ ਨੇ ਤੇ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਬਰਬਾਦ ਹੁੰਦੀ ਹੈ। ਇਸ ਲਈ ਇਹ ਲੋਕਾਂ ਵੱਲੋਂ ਲੜਿਆ ਜਾ ਰਿਹਾ ਅੰਦੋਲਨ ਇਹੀ ਇੱਕ ਸਮੇਂ ਦੇਸ਼ ਜਿਹੜੀ ਇੱਕ ਤਰ੍ਹਾਂ ਦੀ ਕਹਿ ਲਓ ਕਿ ਲੋਕਾਂ ਦੇ ਵਿੱਚ ਇੱਕ ਚੇਤਨਤਾ ਪੈਦਾ ਕਰੂਗਾ। ਲੜਾਈ, ਜਨਤਾ ਦੀ ਲੜਾਈ ਜਦੋਂ ਬਣ ਜਾਂਦੀ ਹੈ ਕੋਈ, ਉਦੋਂ ਸਮਾਜ ਅਤੇ ਸਰਕਾਰ ਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਬਦਲਣਾ ਪੈਂਦਾ। ਜੋ ਨਸ਼ਿਆਂ ਦੀ ਲੜਾਈ ਅੱਜ ਮੈਂ ਇੱਥੇ ਵੀ ਕਹਿਣਾ ਚਾਹੁੰਦਾ ਵੀ ਇਕੱਲੀ ਮਾਨਸਾ ਦੀ ਨਹੀਂ, ਇਹ ਮਾਨਸਾ ਵਾਲਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹਨੂੰ ਮੁੱਦੇ ਨੂੰ ਚੱਕਿਆ, ਲੇਕਿਨ ਇਹ ਇਸ਼ੂ ਪੰਜਾਬ ਦੇ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਸਾਂਝਾ ਮਸਲਾ ਬਣਾ ਕੇ ਇਹਦੇ ਤੇ ਚਰਚਾ ਹੋਣੀ ਚਾਹੀਦੀ। ਸਰਕਾਰ ਬੈਠ ਕੇ ਲੋਕਾਂ ਦੇ ਨੁਮਾਇੰਦਿਆਂ ਨਾਲ ਗੱਲ ਕਰੇ ਔਰ ਅਸੀਂ ਹੱਲ ਸੁਝਾਵਾਂਗੇ ਕਿ ਇਹਦੇ ਹੱਲ ਕੀ ਨੇ। ਡਾਕਟਰ ਸਾਹਿਬ, ਤੁਹਾਡੇ ਉੱਪਰ ਬੜੇ ਸਵਾਲ ਉੱਠਦੇ ਨੇ। ਕਹਿੰਦੇ ਕਿ ਕਿਸਾਨ ਜਥੇਬੰਦੀਆਂ ਹਰੇਕ ਜਗ੍ਹਾ ਤੇ ਪਹੁੰਚ ਜਾਂਦੀਆਂ ਨੇ। ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਵੀ ਪਿਛਲੀ ਦਿਨਾਂ ਦੇ ਦੌਰਾਨ ਇੱਕ ਬਿਆਨ ਦਿੱਤਾ ਸੀ, ਕਹਿੰਦੇ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਹੈ ਕਹਿੰਦਾ ਇਹਨਾਂ ਕੋਲ ਧਰਨਾ ਲਾਉਣ ਦੀ। ਅੱਜ ਕੀ ਵਜ੍ਹਾ ਗਈ ਕਿ ਜਗ੍ਹਾ ਗਈ ਆ? ਜੇ ਇਹ ਵਜ੍ਹਾ ਵੀ ਠੀਕ ਹੈ, ਜਗ੍ਹਾ ਵੀ ਠੀਕ ਹੈ। ਦੇਖੋ, ਅਸੀਂ ਕਿਸਾਨਾਂ ਦੇ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਇੱਕ ਆਪਣੀ ਥਾਂ ਬਣਾਈ ਹੈ ਸਮਾਜ ਦੇ ਅੰਦਰ। ਅੱਜ ਲੋਕ ਵੀ, ਬਾਕੀ ਜਥੇਬੰਦੀਆਂ ਵੀ, ਬਾਕੀ ਤਬਕੇ ਵੀ ਕਿਸਾਨ ਜਥੇਬੰਦੀਆਂ ਤੋਂ ਕੁਛ ਆਸ ਕਰਦੇ। ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਫਰਜ਼ ਪੂਰਾ ਕਰ ਰਹੀਆਂ ਨੇ। ਇਹ ਜਗ੍ਹਾ ਤੇ ਵਜ੍ਹਾ ਵਾਲਾ ਜਿਹੜਾ ਦੋਸ਼ ਬਿਲਕੁਲ ਗਲਤ ਹੈ। ਇਹ ਕਿਸਾਨ ਜਥੇਬੰਦੀਆਂ ਅਗਰ ਗਲਤ ਜਗ੍ਹਾ ਚੁਣ ਕੇ ਬਿਨਾਂ ਕਿਸੇ ਵਜ੍ਹਾ ਤੋਂ ਲਾਉਂਦੇ ਹੋਣੇ ਗਲਤ ਗੱਲ ਹੈ। ਇੱਦਾਂ ਕਹਿਣਾ ਕੋਈ ਫਾਇਦਾ ਨਹੀਂ। ਮੁੱਖ ਮੰਤਰੀ ਨੇ ਗਲਤ ਕਿਹਾ ਹੈ, ਭਗਵੰਤ ਮਾਨ ਉਹਨਾਂ ਨੂੰ ਸੋਚਣਾ ਚਾਹੀਦਾ। ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ, ਲੋਕਾਂ ਦੇ ਮੁੱਦਿਆਂ ਦੇ ਨਾਲ ਖੜਾ ਤੇ ਖੜਾ ਰਹੂਗਾ। ਇਸ ਕਰਕੇ ਵਜ੍ਹਾ ਵੀ ਸਹੀ ਹੈ ਤੇ ਜਗ੍ਹਾ ਵੀ ਸਹੀ ਹੈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਅੱਗੇ ਚੱਲ ਕੇ ਤੁਹਾਨੂੰ ਤਸਵੀਰਾਂ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਬਿਆਨ ਹੋਣਾ, ਕਿਉਂਕਿ ਅੱਜ ਇੱਕ ਵੱਡਾ ਇਕੱਠ ਆ ਜਿਹੜਾ ਕਿ ਮਾਨਸਾ ਦੇ ਵਿੱਚ ਸੱਦਿਆ ਗਿਆ। ਮਾਨਸਾ ਦੇ ਵਿੱਚ ਜੋ ਇਕੱਠ ਸੱਦਿਆ ਗਿਆ, ਉਸ ਇਕੱਠ ਦੇ ਵਿੱਚ ਅਗਵਾਈ ਕਰਦੇ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਲਗਾਤਾਰ ਉਹਨਾਂ ਤਸਕਰਾਂ ਦੇ ਖਿਲਾਫ ਡਟੇ ਰਵਾਂਗੇ ਜਿਹੜੇ ਤਸਕਰ ਨਸ਼ਾ ਵੇਚਦੇ ਨੇ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਕਾਫੀ ਕੁਝ ਆ ਜਿਹੜਾ ਕਿ ਉਹ ਸਾਂਝਾ ਕਰ ਰਹੇ ਹਾਂ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕਿਉਂਕਿ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਆਗੂਆਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕਰਾਉਣ ਦੀ ਜਿਹੜੀ ਕਿ ਗੱਲ ਕੀਤੀ ਜਾ ਰਹੀ ਆ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁਝ ਸਾਹਮਣੇ ਆ ਰਿਹਾ। ਸੰਵਿਧਾਨ ਦੇ ਬਾਰੇ ਲਿਖਿਆ ਗਿਆ ਸੀ ਕਿ ਜਿਹੜਾ ਭਾਰਤ ਦਾ ਸੰਵਿਧਾਨ ਉਹ ਠੋਸ ਵੀ ਹੈ ਤੇ ਲਚਕੀਲਾ ਵੀ ਹੈ। ਉਸ ਸਮੇਂ ਉਮਰ ਦੀ ਮੈਚੁਰਿਟੀ ਹੋਣ ਕਾਰਨ ਜਦੋਂ ਪ੍ਰੋਫੈਸਰ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਕਾਕਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ। ਅੱਜ ਗੱਲ ਉਹ ਸਮਝ ਦੇ ਵਿੱਚ ਆ ਗਈ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ ਤਾਂ ਸਾਡੇ ਨਾਲ ਕਾਕਾ ਸਿੰਘ ਕੋਡਾ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਬਈ ਥੋੜੀ ਸਾਈਡ ਦੇ ਦਿਓ, ਇੱਥੇ ਆ ਜਾਓ ਜੀ, ਆਜੋ ਆਵਾਜ਼ ਆਜੂ, ਸਾਰਾ ਕੁਝ ਗੁੰਡਾਗਰਦੀ ਕਰ ਰਹੇ ਲੋਕ, ਬਲੈਕ ਮਾਰਕੀਟੀਏ। ਕੋਡਾ ਸਾਹਿਬ, ਅੱਜ ਸੰਵਿਧਾਨ ਉਹਨਾਂ ਲਈ ਲਚੀਲਾ ਹੈ।
ਸਿਆਸਤ ਬੜੀ ਗੁੱਝੀ ਹੋ ਗਈ ਆ। ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਂਦੇ ਨੇ, ਕਿਸੇ ਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ, ਕਿਸੇ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਜਾਂਦਾ। ਅੱਜ ਦੇ ਹਾਲਾਤ ਕੀ ਕਹਿੰਦੇ ਨੇ? ਦੇਖੋ ਹਾਲਾਤ, ਨੌਜਵਾਨ ਮਰਨੇ ਸ਼ੁਰੂ ਹੋ ਗਏ। ਇਸ ਜਿਹੜਾ ਵਰਗ ਕੋਈ ਬਚਿਆ ਹੀ ਨਹੀਂ ਇਸ ਦਰਿਆ ਤੋਂ। ਜਿਵੇਂ ਮੈਨੂੰ ਲੱਗਦਾ ਵੀ ਇੱਕ ਛੋਟਾ ਜਿਹਾ ਹਿੱਸਾ ਸੀ ਪੰਜਾਬ ਤੇ ਹਰੇਕ ਪਾਸੋਂ ਮਾਰ ਪੈ ਰਹੀ ਹੈ, ਚਾਹੇ ਉਹ ਹੜ੍ਹ ਪੀੜਤਾਂ ਪਾਣੀ ਵਾਲੀ ਮਾਰ ਪੈ ਰਹੀ ਹੈ, ਚਾਹੇ ਉਹ ਨਸ਼ਿਆਂ ਵਾਲੀ ਜਿਹੜੀ ਮਾਰ ਪੈ ਰਹੀ ਹੈ। ਉਹ ਤੇ ਜੋ ਨੌਜਵਾਨਾਂ ਨੇ ਬੀੜਾ ਚੁੱਕਿਆ ਅੱਜ ਉਹ ਵਾਕਿਆ ਹੀ ਠੀਕ ਹੈ। ਸਰਕਾਰ ਉਸ ਮੂਵਮੈਂਟ ਨੂੰ ਦਬਾਉਣਾ ਚਾਹੁੰਦੀ ਹੈ। ਬਚਿਆ ਕਿਹਦਾ? ਸਿਆਸਤਦਾਨ ਦਾ ਬੱਚਾ ਨਹੀਂ ਬਚਿਆ, ਪੁਲਿਸ ਵਾਲਿਆਂ ਦਾ ਬੱਚਾ ਨਹੀਂ ਬਚਿਆ, ਪਟਵਾਰੀਆਂ ਦਾ ਨਹੀਂ। ਮੈਨੂੰ ਤਾਂ ਕੋਈ ਗਿਣਾਵੇ ਵੀ ਨਸ਼ਾ ਹੈ ਹੀ ਨਹੀਂ। ਤਕਰੀਬਨ ਸਾਰੇ ਘਰਾਂ ਦੇ ਵਿੱਚ ਘਰ ਕਰ ਗਿਆ ਨਸ਼ਾ। ਉਸ ਦੀ ਤਹਿਤ ਅੱਜ ਜਿਹੜੇ ਪੰਜਾਬ ਦੇ ਲੋਕ ਮਾਨਸਾ 'ਚ ਇਕੱਠੇ ਹੋਏ ਨੇ। ਅਸੀਂ ਜਿਹਦੇ ਤੋਂ ਇਹ ਨੌਜਵਾਨ ਉਹ ਗ੍ਰਿਫਤਾਰ ਹੋਇਆ, ਜਿਹਦੇ ਤੋਂ ਪ੍ਰਸ਼ਾਸਨ ਦੇ ਬਿਆਨ ਆਉਣੇ ਸ਼ੁਰੂ ਹੋਏ ਨੇ ਕਿ ਇਸ ਨੌਜਵਾਨ ਨੇ ਕਾਨੂੰਨ ਆਪਦੇ ਹੱਥ 'ਚ ਲੈਤਾ ਹੈ, ਤਾਂ ਜਿਹੜੇ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾਉਣਾ ਉਹ ਆਗਿਆ ਨਹੀਂ ਦਿੰਦਾ। ਠੀਕ ਹੈ, ਵਾਕਿਆ ਹੀ ਨਹੀਂ ਆਗਿਆ ਦਿੰਦਾ। ਪਰ ਪੁਲਿਸ ਕਿੱਥੇ ਸੀ? ਜਿਹੜਾ ਨੌਜਵਾਨਾਂ ਨੂੰ ਇਹ ਕੰਮ ਕਰਨਾ ਪਿਆ, ਕਿਉਂ ਕਰਨਾ ਪਿਆ? ਲੋਕਾਂ ਨੂੰ ਪੁਲਿਸ ਨੇ ਫੜਨਾ ਸੀ, ਪੁਲਿਸ ਤਾਂ ਨਾਲ ਜਾ ਕੇ ਖੜਦੀ ਹੈ। ਤਾਂ ਇਹਦੇ ਨਾਲ ਇਹੋ ਜਿਹੀ ਮੂਵਮੈਂਟ ਦੇ ਨਾਲ ਜਦੋਂ ਇਹ ਮੂਵਮੈਂਟ ਵਧੀ, ਅਸੀਂ ਉਹਦੀ ਮੀਟਿੰਗ ਕਰਕੇ ਆਏ ਹਾਂ। 17 ਨੂੰ ਇੱਥੇ ਨਾਨਕ ਸਿੰਘ ਨੂੰ ਮੰਗ ਪੱਤਰ ਵੀ ਦਿੱਤਾ, ਖੁਦ ਪੰਜਾਬ ਸਰਕਾਰ ਨੂੰ, ਕਿ ਮੁੱਖ ਮੰਤਰੀ ਦੇ ਕਹਿਣ ਤੇ ਬੰਦੇ ਫੜੇ ਆ ਜਾਂ ਨਾਨਕ ਸਿੰਘ ਕਹੇ ਵੀ ਐਸਐਸਪੀ ਦੇ ਕਹਿਣ ਤੇ ਫੜੇ। ਇਹ ਇਦਾਂ ਕਿਉਂ ਹੁੰਦਾ? ਕਿਉਂਕਿ ਪੁਲਿਸ ਵਾਲਿਆਂ ਦੇ ਬੱਚੇ ਵੀ ਤੁਸੀਂ ਕਿਹਾ ਕਿ ਲਪੇਟ ਦੇ ਵਿੱਚ ਆ ਨਸ਼ੇ ਦੇ ਵਿੱਚ, ਪਰ ਪੁਲਿਸ ਵਾਲੇ ਉਹਨਾਂ ਨੂੰ ਚੁੱਕ ਰਹੇ ਨੇ। ਪੁਲਿਸ ਵਾਲੇ ਕਿਉਂ ਚੁੱਕ ਰਹੇ ਨੇ ਜੇਕਰ ਪੁਲਿਸ ਵਾਲਿਆਂ ਦੇ ਬੱਚੇ ਨਸ਼ੇ ਦੀ ਲਪੇਟ 'ਚ ਆ? ਦੇਖੋ, ਪੁਲਿਸ ਵਾਲਿਆਂ ਨੂੰ ਸੋਚਣਾ ਪੈਣਾ। ਠੀਕ ਹੈ, ਮਜਬੂਰੀ ਹੈ ਨੌਕਰੀ ਕਰਨੀ, ਪਰ ਬੱਚਾ ਬਚਾਉਣਾ ਵੀ ਮਾਂ ਪਿਓ ਦਾ ਫਰਜ਼ ਬਣਦਾ ਨਾ। ਭਾਵੇਂ ਉਹ ਪੁਲਿਸ ਵਾਲਾ, ਭਾਵੇਂ ਕੋਈ ਮਜ਼ਦੂਰ ਵਰਗ 'ਚੋਂ ਹੈ, ਭਾਵੇਂ ਕਿਸਾਨੀ ਵਰਗ 'ਚੋਂ ਹੈ, ਜਿਹੜਾ ਵੀ ਪਿਓ ਕਿਤੇ ਵੀ ਸੰਸਥਾ 'ਚ ਕੰਮ ਕਰਦਾ ਹੈ, ਪਰ ਉਹਨੂੰ ਆਪਦਾ ਫਰਜ਼ ਆਪਦੇ ਬੇਟਾ ਨੂੰ ਬਚਾਉਣ ਵਾਸਤੇ ਕਰਨਾ ਚਾਹੀਦਾ ਹੈ। ਮੈਨੂੰ ਇਹ ਲੱਗਦਾ ਜਿਹੜੀ ਪੁਲਿਸ ਵਾਲੀ ਗੱਲ ਆ ਰਹੀ ਹੈ, ਪੁਲਿਸ ਵਾਲਿਆਂ ਨੂੰ ਰੋਲ ਆਪਦੇ ਪਿਓ ਵਾਲਾ ਨਿਭਾਉਣਾ ਚਾਹੀਦਾ ਹੈ ਕਿ ਜਿਹੜਾ ਨਸ਼ਾ ਪੰਜਾਬ 'ਚ ਵਿਕ ਰਿਹਾ ਹੈ ਇਹਨੂੰ ਰੋਕਣ ਤੇ ਜੇ ਸਰਕਾਰ ਉਹਨੂੰ ਦਾਖਲ ਉੱਤੋਂ ਦਬਾਉਂਦੀ ਹੈ ਤਾਂ ਇਹੋ ਜਿਹੇ ਸਮੇਂ ਦੇ ਵਿੱਚੋਂ ਕਿੰਨਾ ਕੁ ਚਿਰ ਕਰ ਲਓਗੇ ਤੁਸੀਂ ਨੌਕਰੀ? 5 ਸਾਲ ਕਰ ਲਓਗੇ, 10 ਸਾਲ ਕਰ ਲਓਗੇ, ਜੋ ਸਾਡੇ ਘਰ ਹੀ ਬਰਬਾਦ ਹੋ ਰਹੇ ਹੈ। ਤਾਂ ਮੈਨੂੰ ਲੱਗਦਾ ਸਿਆਣੇ ਅਫਸਰਾਂ ਨੂੰ, ਸਿਆਣੇ ਪੁਲਿਸ ਮੁਲਾਜ਼ਮਾਂ ਨੂੰ ਇਸ ਮੂਵਮੈਂਟ 'ਚ ਹਿੱਸਾ ਬਣਨਾ ਚਾਹੀਦਾ ਹੈ ਤੇ ਸਰਕਾਰ ਦੇ ਖਿਲਾਫ ਖੜਨਾ ਚਾਹੀਦਾ ਹੈ। ਕੀ ਲੱਗਦਾ ਵੀ ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕੀਤਾ ਜਾਊ ਅੱਜ ਦੇ ਇਕੱਠ ਤੋਂ ਬਾਅਦ, ਜਿਹੜਾ ਐਡਾ ਵੱਡਾ ਇਕੱਠ ਹੋਇਆ ਮਾਨਸਾ ਦੇ ਵਿੱਚ? ਦੇਖੋ, ਉਹ ਨੌਜਵਾਨਾਂ ਨੇ ਬੀੜਾ ਚੁੱਕਿਆ। ਇਹ ਪੁਲਿਸ ਦੀ ਸਰਕਾਰ ਦੀ ਮਰਜ਼ੀ ਹੈ ਕਿ ਉਹਨਾਂ ਨੂੰ ਰਿਹਾ ਕਰਦੀ ਹੈ, ਪਰ ਉਹਨੇ ਇੰਨਾ ਕੰਮ ਜਿਹੜਾ ਅੱਜ ਅੰਦਰ ਜਾਣ ਨਾਲ ਹੋਇਆ, ਮੈਨੂੰ ਲੱਗਦਾ ਬਾਹਰ ਰਹਿਣ ਕਰਕੇ ਨਹੀਂ ਹੋਣਾ ਸੀ। ਸਰਕਾਰ ਭਾਵੇਂ ਇਹਨੂੰ ਕੁਝ ਸੋਚੇ, ਮੈਨੂੰ ਲੱਗਦਾ ਹੈ ਜਿੰਨਾ ਜ਼ਿਆਦਾ ਚਿਰ ਜੇਲ੍ਹ 'ਚ ਰੱਖੂਗੀ ਸਰਕਾਰ, ਆਹ ਮੂਵਮੈਂਟ ਉਨੀ ਵਧੂਗੀ। ਇਹ ਪੰਜਾਬ ਦੀ ਗੱਲ ਕਰਦਾ ਉਹਨੂੰ ਜਾਂ ਤਾਂ ਜੇਲ੍ਹ ਮਿਲ ਜਾਂਦੀ ਹੈ ਤੇ ਜਾਂ ਫਿਰ ਗੋਲੀ ਮਿਲ ਜਾਂਦੀ ਹੈ। ਇਹ ਲਗਾਤਾਰ ਹੁੰਦਾ, ਕਦੋਂ ਤੱਕ ਹੁੰਦਾ ਰਹੂ ਪੰਜਾਬ ਦੇ ਨਾਲ? ਦੇਖੋ, ਜਿੰਨਾ ਚਿਰ ਲੋਕ ਚੇਤਨ ਨਹੀਂ ਹੁੰਦੇ, ਲੋਕ ਇਹਨਾਂ ਦੀ ਸਿਆਸਤ ਨਹੀਂ ਸਮਝਦੇ। ਲੱਗਦਾ ਤੁਹਾਨੂੰ ਵੀ ਲੋਕ ਚੇਤਨ ਹੋ ਜਾਣਗੇ? ਕਿਉਂਕਿ ਬੜੇ ਲੋਕ ਉਹਨਾਂ ਦੇ ਸਪੋਰਟਰ ਨੇ, ਬੜੇ ਪੋਸਟਰ ਲੱਗੇ ਦੇਖੇ ਨੇ ਇੱਥੇ। ਅਸੀਂ ਇਹਦੇ ਪਿਛਲੇ ਪਾਸੇ ਵੀ ਭਗਵੰਤ ਮਾਨ ਦਾ ਪੋਸਟਰ ਲੱਗਿਆ ਜਿਸ ਦੇ ਉੱਪਰ ਲਿਖਿਆ ਪਿਆ ਵੀ ਯੋਗ ਕਰਨਾ ਜ਼ਰੂਰੀ ਹੈ ਪਰ ਰੋਜ਼ ਕਰੋ ਇਸ ਨੂੰ। ਦੇਖੋ, ਪਹਿਲਾਂ ਜਿੰਨੀਆਂ ਗੱਲਾਂ ਦਾ ਸਾਡਾ ਮੁੱਖ ਮੰਤਰੀ ਵਿਰੋਧ ਕਰਦਾ ਰਿਹਾ, ਪਹਿਲਾਂ ਮਖੌਲ ਡਾਉਂਦਾ ਰਿਹਾ ਹੈ ਉਹ ਰਾਮਦੇਵ ਦਾ ਕਿ ਸਾਹ ਲੈਣਾ ਹੇਠਾਂ ਚੜਾਉਣਾ ਤਾਂ ਚੜਾਉਣਾ। ਅੱਜ ਉਹਨਾਂ ਦੀ ਉਸੇ ਲੈਣ ਨੂੰ ਗਾਹਾਂ ਤੋਰਨ ਲੱਗ ਗਿਆ ਮੁੱਖ ਮੰਤਰੀ। ਤਾਂ ਮੁੱਖ ਮੰਤਰੀ ਅੱਜ ਮੈਨੂੰ ਲੱਗਦਾ ਜਿਹੜੇ ਲੋਕਾਂ ਨੇ ਬਣਾਇਆ ਪੰਜਾਬ ਦੇ ਮੁੱਦਿਆਂ ਤੇ, ਇਹ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਸਰਕਾਰ ਪੰਜਾਬ ਦੀ 202 ਮਹੀਨਿਆਂ ਤੋਂ ਵੀ ਟੁੱਟਦੀ ਰਹੀ ਹੈ। ਟੁੱਟਦੀ ਕਿਦੋਂ ਰਹੀ ਹੈ? ਜਿਹੜੇ ਲੋਕ, ਜਿਹੜੇ ਐਮਐਲਏ, ਜਿਹੜੇ ਮੁੱਖ ਮੰਤਰੀ ਲੋਕਾਂ ਨਾਲ ਖੜਦੇ ਰਹੇ ਹੈ ਤੇ ਜਿਹੜੇ ਕੇਂਦਰ ਨਾਲ ਆੜੀ ਪਾਉਂਦੇ ਰਹੇ ਹੈ, ਉਹ ਸਰਕਾਰਾਂ ਚੱਲੀਆਂ ਨੇ। ਤਾਂ ਇਹ ਹੁਣ ਇਹਨਾਂ ਨੇ ਫੈਸਲਾ ਕਰਨਾ ਹੈ ਕਿ ਲੋਕਾਂ ਨੇ 92 ਜਿਤਾਏ ਨੇ, ਉਹ 92 ਲੋਕਾਂ ਦੀ ਭਾਵਨਾਵਾਂ ਮੁਤਾਬਕ, ਲੋਕਾਂ ਦੇ ਮਸਲੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਤਾਕਤ ਲੈ ਕੇ ਕਰਦਾ ਹੈ
ਜਾਂ ਦਿੱਲੀ ਤੋਂ ਕੇਸਰੀਵਾਲ ਦੀ ਸੋਚ ਲੈ ਕੇ ਕਰਦਾ। ਕੀ ਲੱਗਦਾ ਹੈਗਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹ ਕਹਿੰਦਾ ਮੈਂ ਪੰਜਾਬ ਦਾ, ਕਹਿੰਦਾ ਪੰਜਾਬ ਦੀ ਗੱਲ ਕਰ ਰਿਹਾ, ਹਰ ਇੱਕ ਜਗ੍ਹਾ ਤੇ ਜਾ ਕੇ ਪੰਜਾਬ ਦੀ ਹੀ ਗੱਲ ਕਰਾਂਗਾ। ਵੇਖੋ ਕਹਿਣ ਨੂੰ ਕੁਛ ਕਹੀ ਜਾਣ, ਸਵਾਲ ਇਕੱਲੇ ਵਿਅਕਤੀ ਦਾ ਨਹੀਂ, ਸਵਾਲ ਲੈਣ ਦਾ ਹੈ। ਜਿਹੜੀ ਨੀਤੀ ਹੈ ਉਹਦਾ, ਜਿਹੜੀ ਨੀਤੀ ਦੀ ਲਖੀਰ ਖਿੱਚੀ ਹੈ, ਕਿ ਉਹ ਲਖੀਰ ਤੋਂ ਪਾਸੇ ਨਿਕਲਦਾ ਭਗਵੰਤ ਮਾਨ, ਕਿ ਜਾਂ ਕੇਂਦਰ ਵਾਲੀ ਨੀਤੀ ਤੇ ਪਾਸ ਕਰਦਾ ਹੈ। ਸਵਾਲ ਪੰਜਾਬ ਨੂੰ ਹਰੇਕ ਪੁਲਿਸ ਵਾਲੇ ਵੀ ਕਹਿੰਦੇ ਨੇ, ਜਦੋਂ ਅਸੀਂ ਕਿਤੇ ਧਰਨਾ ਲਾਉਂਦੇ ਆ, ਜਿੱਦੇ ਕਿਤੇ ਘਰਾਉਂਦੇ ਆ, ਉਹ ਵੀ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤਾਂ। ਫਿਰ ਕਿਸਾਨਾਂ ਦੇ ਪੁੱਤਾਂ ਲਖੀਰ ਕਿਉਂ ਖਿੱਚੀ ਹੈ? ਕਿਸਾਨਾਂ ਦੇ ਪੁੱਤਾਂ ਤਾਂ ਆਓ ਬੈਠੋ ਬਰਾਬਰ, ਕਹਿਣ ਨੂੰ ਪੰਜਾਬ ਦੇ ਆ, ਪਰ ਜੋ ਹਾਲਾਤ ਹੈ, ਜੋ ਪੈਸਾ, ਜੋ ਦੀ ਨੀਤੀ ਹੈ, ਉਹਨਾਂ ਨੂੰ ਹਵਾ ਆ ਗਈ। ਉਹਨੂੰ ਵਰਤ ਰਿਹਾ ਹੈ ਕੇਸਰੀਵਾਲ ਕਿ ਪੰਜਾਬ ਦੇ ਲੋਕਾਂ ਦੀ ਤਾਕਤ, ਲੋਕਾਂ ਦਾ ਪੈਸਾ ਵਰਤ ਕੇ ਮੈਂ ਆਪਦਾ ਕੇਂਦਰ ਲੈਵਲ ਦਾ ਪਾਰਟੀ ਬਣਾ ਲਾਂ। ਪਰ ਇਹ ਪੰਜਾਬ ਵਾਲਿਆਂ ਨੂੰ ਸੋਚਣਾ ਬਣਦਾ ਹੈ ਕਿ ਦੁਖੀ ਹੋਏ ਜਾਂ ਅਕਾਲੀ ਜਾਂ ਕਾਂਗਰਸੀ ਜਾਂ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਸਰਕਾਰ ਬਣਾਈ ਹੈ। ਜੇ ਉਹਨਾਂ ਦੀ ਨਾਲ ਹੀ ਸਮਝੌਤੇ ਕਰਨੇ ਆ, ਉਹਨਾਂ ਨਾਲ ਹੀ ਇਕੱਠੇ ਇਲੈਕਸ਼ਨ ਲੜਨਾ ਹੈ, ਤਾਂ ਫਿਰ ਆ ਲੋਕਾਂ ਨੂੰ ਜਿਹੜੇ 92 ਦਿੱਤੇ ਆ, ਇਹ ਬੜਾ ਚਿਰ ਨਹੀਂ ਰਹਿਣੇ। ਕਿਉਂਕਿ ਅੱਜ ਕਾਂਗਰਸ ਨਾਲ ਸਮਝੌਤਾ ਕਰੀ ਬੈਠੇ ਨੇ ਕੇਂਦਰ ਲੈਵਲ ਦੇ, ਕੀ ਭਗਵੰਤ ਮਾਨ ਨੂੰ ਇਸ ਦੀ ਰਾਏ ਨਾਲ ਵਿੱਚ ਸਹਿਮਤ ਕਰ ਲਿਆ ਤੇ ਲੋਕਾਂ ਨੇ ਕਾਂਗਰਸ ਤੋਂ ਦੁਖੀ ਕਿਤੇ ਤੁਹਾਡੀ ਸਰਕਾਰ ਬਣਾਈ ਹੈ। ਫਿਰ ਇੱਥੇ ਕੈਪਟਨ ਦਾ ਕੀ ਰੌਲਾ, ਚੰਨੀ ਦਾ ਕੀ ਰੌਲਾ, ਜਾਂ ਬਾਦਲ ਦਾ ਕੀ ਰੌਲਾ? ਜੇ ਲੋਕਾਂ ਨੂੰ ਉਹਨਾਂ ਤੋਂ ਵੱਖਰੇਵੇਂ, ਇਹ ਤਾਂ ਖੇਤੀ ਮੰਤਰੀ ਦਾ ਬਿਆਨ ਆ ਗਿਆ ਕਿ ਐਡਾ ਵੱਡਾ ਹੜ੍ਹਾਂ ਨਾਲ ਨੁਕਸਾਨ ਹੋ ਗਿਆ, ਅਸੀਂ ਤਾਂ ਪੂਰਤੀ ਨਹੀਂ ਕਰ ਸਕਦੇ। ਜੇ ਕੇਂਦਰ ਦੇਊ ਤਾਂ ਫਿਰ ਕੁਝ ਮਿਲ ਸਕਦਾ। ਇਹਦਾ ਮਤਲਬ ਤੁਸੀਂ ਕੇਂਦਰ ਦੇ ਖਿਲਾਫ ਮੋਰਚਾ ਖੋਲੋ, ਕੇਂਦਰ ਦੇ ਖਿਲਾਫ ਮੋਰਚਾ ਖੋਲੋ। ਜਿੰਨਾ ਖਜ਼ਾਨੇ 'ਚ ਪੈਸਾ ਪਿਆ, ਜਿੰਨਾ ਉਹ ਲੋਕਾਂ ਨੂੰ ਦਿਓ ਕਿ ਇੰਨਾ ਪੈਸਾ ਅਸੀਂ ਵੰਡਤਾ, ਉਹ ਤੋਂ ਮੰਗ ਕਰੋ। ਉਹਨਾਂ ਦੇ ਖਿਲਾਫ ਧਰਨੇ ਤੇ ਬੈਠੋ। ਜੇ ਕੇਸਰੀਵਾਲ ਦੇ ਖਿਲਾਫ ਛਡਾਉਣ ਲਈ ਧਰਨਾ ਲਾ ਸਕਦੇ ਹੋ, ਲੋਕ ਮਰ ਰਹੇ, ਇਹਨਾਂ ਦੀ ਖਾਤਰ ਨਹੀਂ ਲਾ ਸਕਦੇ, ਤਾਂ ਇਹ ਸਰਕਾਰ ਨੂੰ ਲਾਜ਼ਮੀ ਸੋਚਣਾ ਪੈਣਾ। ਤੇ ਜਿਹੇ ਜਿਹੇ ਹਾਲਾਤ ਨੇ, ਵਾਕਿਆ ਤੁਸੀਂ ਸਵਾਲ ਜਿਹੜਾ ਸ਼ੁਰੂ ਕੀਤਾ ਸੀ ਪੰਜਾਬ ਦੀ, ਵਾਕਿਆ ਚਿੰਤਾ ਦਾ ਵਿਸ਼ਾ ਪੰਜਾਬ ਦਾ। ਸਾਰੇ ਲੋਕਾਂ ਨੂੰ ਇਕੱਠੇ ਬੈਠ ਕੇ ਸੋਚਣਾ ਪੈਣਾ। ਜਿਹੜੀ ਸਾਡੀ ਮਾੜੀ ਮੋਟੀ ਨੌਜਵਾਨੀ ਬੱਚੀ ਹੈ, ਉਹ ਬਾਹਰ ਨੂੰ ਜਾ ਰਹੀ ਹੈ। ਜਿਹੜੀ ਮਾੜੀ ਮੋਟੀ ਇੱਥੇ ਰਹਿ ਰਹੀ ਹੈ, ਉਹ ਆਹਾ ਨਸ਼ਿਆਂ ਦੇ ਦਰਿਆ 'ਚ ਡੁੱਬ ਰਹੀ ਹੈ। ਤਾਂ ਜਿਹੜੀ ਮਾੜੀ ਮੋਟੀ ਸਾਡੀ ਜਿਹੜੀ ਉਮਰ ਹੈ, ਆਪਾਂ ਸਮਝਾਉਂਦੇ ਰਹੇ ਹਾਂ, ਲੜ ਕਿਹਦੇ ਰਹੇ ਹਾਂ? ਬੱਚਿਆਂ ਲਈ। ਤੇ ਇਸ ਕਰਕੇ ਪੰਜਾਬ ਦੇ ਖਾਸ ਕਰਕੇ ਹਰੇਕ ਪਰਿਵਾਰ ਨੂੰ, ਹਰੇਕ ਵਰਗ ਨੂੰ ਇਸ ਮੁੱਦੇ ਤੇ, ਨਸ਼ੇ ਵਾਲੇ ਤੇ ਇਹ ਸੋਚਣਾ ਪੈਣਾ। ਸੋਚ ਕੇ ਅਸੀਂ ਇਹੋ ਜਿਹੀ ਲੜਾਈ ਬਣਾਈਏ, ਮਜਬੂਰ ਕਰੀਏ ਕਿ ਜਿਹੜੀ ਇੱਥੋਂ ਦੀ ਕੋਈ ਸਿਆਸਤ ਬਿਆਨ ਹੀ ਨਾ ਦੇ ਸਕੇ। ਹੁਣ ਇੱਥੋਂ ਦਾ ਨਸ਼ੇ ਤੇ ਜੇ ਇਹਨਾਂ ਦਾ ਪੱਖ ਸੁਣਨਾ ਹੋਵੇ ਵੀ ਪੁਲਿਸ ਬਹੁਤ ਕੁਝ ਕਰ ਰਹੀ ਹੈ, ਤਾਂ ਕਰ ਰਹੀ ਹੈ, ਪਰ ਲੋਕ ਆਹ ਜਿਹੜੇ ਕਮਲੇ ਨੇ, ਜਿਹੜੇ ਆ ਕੇ ਲੱਖਾਂ ਲੋਕ ਇੱਥੇ ਆ ਗਏ, ਤਾਂ ਇਸ ਇਲਾਕੇ ਤੋਂ ਲੋਕਾਂ ਨੂੰ ਵਿਸ਼ਵਾਸ ਉੱਠ ਚੁੱਕਿਆ ਇਹਨਾਂ ਤੋਂ। ਤਾਂ ਲੋਕਾਂ ਨੂੰ ਲੱਗਿਆ ਜੇ ਲੜਨਾ ਤਾਂ ਸਾਨੂੰ ਆਪ ਲੜਨਾ ਪੈਣਾ। ਅੱਜ ਦਾ ਇਕੱਠ ਤੋਂ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਫੌਰੀ ਜਿਹੜੇ ਸਾਡੇ ਨੌਜਵਾਨ ਫੜੇ ਆ, ਜਿਹੜੇ ਨੌਜਵਾਨਾਂ ਨੇ ਬੀੜਾ ਚੁੱਕਿਆ, ਉਹਨਾਂ ਨੂੰ ਰਿਹਾ ਕਰਕੇ 15 ਅਗਸਤ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਤੇ ਜਿਹੜੇ ਪੁਲਿਸ ਵਾਲੇ ਫੜੇ ਗਏ 10-10, 20-20 ਲੱਖ ਲੈ ਕੇ, ਉਹਨਾਂ ਨੂੰ ਉਸ ਦਿਨ ਕਾਲਾ ਦਿਨ ਮਨਾਉਣਾ ਚਾਹੀਦਾ, ਉਹਨਾਂ ਨੂੰ ਕਾਰਵਾਈ ਕਰਕੇ ਜੇਲ੍ਹ 'ਚ ਭੇਜਣਾ ਚਾਹੀਦਾ। ਤਾਂ ਹਾਲਾਤ ਇਹ ਹੈਗੇ, ਤੁਰਤ ਮੁੱਖ ਮੰਤਰੀ ਸੋਚੇ। ਕੱਲੇ ਐਸਐਸਪੀ ਤਾਂ ਮੈਨੂੰ ਨਹੀਂ ਲੱਗਦਾ ਤੇ ਬੱਸ ਦੀ ਗੱਲ ਆ, ਸਾਰੀ ਪੰਜਾਬ ਦੀ ਵਿਉਂਤਬੰਦੀ। ਜੇ ਕੱਲੇ ਮਾਨਸਾ ਦਾ ਮਸਲਾ ਹੁੰਦਾ ਤੇ ਘੁੰਮਣ ਕਲਾ ਕਿਉਂ ਪਰਚਾ ਹੁੰਦਾ? ਤਾਂ ਮਦਈ ਕਿਹੜਾ ਭਾਲਿਆ ਜਿਹੜਾ ਨਸ਼ਾ ਵੇਚਣਾ। ਤਾਂ ਇਸ ਕਰਕੇ ਲੋਕ ਖੁਦ ਸਰਕਾਰ ਫੈਸਲਾ ਲਵੇ, ਤੁਰਤ ਰਿਹਾ ਕਰੇ ਤੇ ਪੰਜਾਬ ਦੇ ਨਸ਼ਿਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਮੀਟਿੰਗ ਸੱਦੇ ਸਾਰਿਆਂ ਦੀ। ਬਹੁਤ ਧੰਨਵਾਦ। ਤਾਂ ਇਹ ਇਕੱਠ ਆ ਜਿਹੜਾ, ਇਹ ਇਕੱਠ ਉਹਨਾਂ ਲੋਕਾਂ ਦਾ ਜਿਹੜੇ ਲੋਕ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਆਏ ਨੇ। ਤਾਂ ਅਸੀਂ ਅੱਗੇ ਚੱਲ ਕੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਸੁਖੀ ਤਸਵੀਰਾਂ ਦਿਖਾ ਦੇ ਸਾਰੀਆਂ। ਇਹ ਇਕੱਠ ਦੇ ਲਈ ਪਹੁੰਚੇ ਨੇ ਲੋਕ। ਇਹ ਤਸਵੀਰਾਂ ਸਾਰੀਆਂ ਦਿਖਾ ਦੇ, ਲੋਕ ਇਕੱਠ ਦੇ ਲਈ ਪਹੁੰਚੇ ਨੇ ਤਾਂ ਕਿ ਪ੍ਰਵਿੰਦਰ ਸਿੰਘ ਝੋਟੇ ਨੂੰ ਰਿਹਾ ਕੀਤਾ ਜਾਵੇ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ। ਅਸੀਂ ਅੱਗੇ ਚੱਲ ਕੇ ਤਸਵੀਰ ਆ ਜਿਹੜੀ ਉਹ ਦਿਖਾਵਾਂਗੇ। ਨਾ ਅਸੀਂ ਅੱਗੇ ਚੱਲ ਕੇ ਬਹੁਤ ਕੁਝ ਜਿਹੜਾ ਕਿ ਸਾਹਮਣੇ ਨੇ ਆਉਣਾ। ਜਦੋਂ ਪਰਚਾ ਦਰਜ ਕੀਤਾ, ਅਸੀਂ ਉਸ ਦਿਨ ਤੋਂ ਬਾਅਦ ਇਹ ਕਿਹਾ ਸੀ ਕਿ ਪਹਿਲਾਂ ਸਾਡੀ ਡਿਊਟੀ ਸੀ ਕਿ ਕੇਵਲ ਮਾਨਸਾ ਡਿਸਟ੍ਰਿਕਟ ਇੱਥੇ ਆਏਗਾ।
ਬਾਕੀ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੱਡੀ ਲੜਾਈ ਦੀ ਤਿਆਰੀ ਕਰਾਂਗੇ ਔਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਡੀਸੀਆਂ ਨੂੰ ਦੱਸਾਂਗੇ ਕਿ ਮਾਨਸਾ ਜਿਹੜਾ ਕੁਝ ਹੋ ਰਿਹਾ ਉਹਦੇ ਨੂੰ ਕੰਟਰੋਲ ਕਰੋ। ਉਹ ਇਕੱਲੇ ਮਾਨਸਾ ਦਾ ਇਸ਼ੂ ਨਹੀਂ ਹੈ, ਪੂਰੇ ਪੰਜਾਬ ਦਾ ਇਸ਼ੂ ਹੈ, ਹਰ ਘਰ ਦਾ ਇਸ਼ੂ ਬਣ ਚੁੱਕਿਆ ਹੈ। ਸੋ ਇਸ ਕਰਕੇ ਹੁਣ ਬਹੁਤ ਸਮੇਂ ਤਾਂ ਲਗਾਤਾਰ ਬਣੇ ਹੋਏ ਆ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਨੌਜਵਾਨ ਪਹੁੰਚੇ ਨੇ। ਵਾਹਿਗੁਰੂ ਫਤਿਹ ਜੀ। ਤਾਂ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਬਣੇ ਹੋਏ ਹੋ। ਕਾਫੀ ਨੌਜਵਾਨੀ ਪਹੁੰਚੀ ਆ ਬਈ। ਪ੍ਰਵਿੰਦਰ ਸਿੰਘ ਝੋਟਾ ਇੱਕ ਨੌਜਵਾਨ ਸੀ, ਉਸ ਨੂੰ ਅੰਦਰ ਕਰ ਦਿੱਤਾ ਗਿਆ। ਤੁਹਾਡਾ ਕੀ ਵਿਚਾਰ ਆ ਉਸ ਦੇ ਬਾਰੇ, ਕਿਉਂਕਿ ਇਕੱਠ ਹੋਇਆ ਉਸ ਨੂੰ ਬਾਹਰ ਕੱਢਣ ਦੇ ਲਈ? ਵੀਰ ਜੀ ਝੋਟਾ ਵੀਰ ਬਿਲਕੁਲ ਤੁਹਾਨੂੰ ਸਭ ਨੂੰ ਪਤਾ ਜੀ ਨਿਰਦੋਸ਼ ਆ ਜੀ, ਠੀਕ ਹੈ ਜੀ। ਜੋ ਕੰਮ ਕਰ ਰਿਹਾ ਸੀ ਉਹ ਸਭ ਬਿਲਕੁਲ ਜੋ ਕੰਮ ਪੁਲਿਸ ਦਾ ਵਾ, ਜੋ ਕੰਮ ਉਹ ਕਰ ਰਿਹਾ ਸੀ, ਠੀਕ ਹੈ ਜੀ। ਸਭ ਨੂੰ ਪਤਾ ਪੰਜਾਬ ਦੇ ਵਿੱਚ ਨਸ਼ਾ ਕਿਸ ਪੱਧਰ ਤੇ ਵਿਕ ਰਿਹਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਪਤਾ ਵਾ ਵੀ ਜੇ ਇਕੱਠ ਹੋਊਗਾ ਤੇ ਸਰਕਾਰਾਂ ਨੂੰ ਪਤਾ ਲੱਗੂਗਾ, ਠੀਕ ਹੈ ਨਹੀਂ। ਬਾਕੀ ਭਾਜੀ ਤੁਸੀਂ ਸਮਝਦੇ ਆ ਸਾਰੀ ਗੱਲਬਾਤ ਮੇਰਾ ਵੀਰ। ਸੌਰੀ ਯਾਰ। ਕਿਹੜੇ ਇਲਾਕੇ ਤੋਂ ਆਏ ਹੋ ਤੁਸੀਂ? ਕਿਹੜੇ ਇਲਾਕੇ ਤੋਂ ਆਏ ਹੋ? ਜਲੰਧਰ ਤੋਂ ਜੀ। ਐਡੀ ਦੂਰ ਪਹੁੰਚੇ ਹੋ ਜਲੰਧਰ ਤੋਂ ਆ ਕੇ। ਜਿਹੜਾ ਨੌਜਵਾਨੀ ਦੇ ਵਿੱਚ ਕਾਫੀ ਜਿਹੜਾ ਕਿ ਪਹਿਲਾਂ ਦਾ ਪ੍ਰਵਾਸ ਕਰਨ ਦੀ ਗੱਲ ਆ, ਤੁਹਾਡੇ ਏਰੀਆ ਦੇ ਵਿੱਚ ਪ੍ਰਵਾਸ ਬਹੁਤ ਹੋ ਗਿਆ। ਉਸ ਤੋਂ ਬਾਅਦ ਇੱਥੇ ਲਗਾਤਾਰ ਨਸ਼ਿਆਂ ਦੀ ਜਿਹੜੀ ਮੁਹਿੰਮ ਉਹ ਸ਼ੁਰੂ ਹੋਈ ਆ। ਨਸ਼ਿਆਂ ਦੇ ਖਿਲਾਫ ਜਿਹੜਾ ਕੋਈ ਬੋਲਦਾ ਉਸ ਨੂੰ ਅੰਦਰ ਕਰ ਦਿੱਤਾ ਜਾਂਦਾ ਜਾਂ ਉਸ ਤੇ ਪਰਚੇ ਪਾ ਦਿੱਤੇ ਜਾਂਦੇ। ਉਹ ਪਰਚੇ ਜੀ ਉਹ ਸਰਕਾਰਾਂ ਦਾ ਆਪਦਾ ਨਸ਼ਾ ਵਿਕਦਾ ਜੀ। ਸਰਕਾਰਾਂ ਹੋਰ ਕੀ ਕਰਦੀਆਂ ਵਾ? ਹੁਣ ਸਾਡੇ ਵਰਗਾ ਨਸ਼ਾ ਜੇ ਕੋਈ ਕਰਦਾ ਵਾ ਮਰ ਜਾਂਦਾ, ਪੀੜ੍ਹੀ ਮੁਕਾਉਣੀ ਚਾਹੁੰਦੇ ਆ ਜੀ, ਠੀਕ ਆ ਜੀ। ਨਾ ਭੁੱਕੀ ਇੱਦਾਂ ਦਾ ਕੰਮ ਨਹੀਂ ਚਲਾਉਂਦੇ, ਠੀਕ ਆ ਜੀ। ਹੁਣ ਇਹ ਕੰਮ ਚੰਗਾ ਕਰਦਾ ਜੀ ਪਰਮਿੰਦਰ ਸਿੰਘ ਝੋਟਾ, ਇਹ ਬਹੁਤ ਵਧੀਆ ਕੰਮ ਕਰਦਾ ਵਾ। ਇਹਨੂੰ ਚਾਹੀਦਾ ਵਾ, ਅਸੀਂ ਇਹਦੇ ਮਗਰ ਆ ਜੀ, ਸਦਾ ਹੀ ਮਗਰ ਖੜੇ ਰਵਾਂਗੇ ਜੀ ਜਿੰਨਾ ਚਿਰ ਰਹੂ। ਸਪੈਸ਼ਲ ਇੱਥੇ ਆਏ ਸੀ ਜਾਂ ਫਿਰ ਗਾਂਹ ਜਾ ਰਹੇ ਸੀ? ਇੱਥੇ ਆਏ ਸੀ ਜੀ ਅਸੀਂ। ਹਾਂਜੀ 70-80 ਕਿਲੋਮੀਟਰ ਤੋਂ ਸਪੈਸ਼ਲ ਜੀ 7 ਵਜੇ ਤੁਰ ਕੇ ਆਏ। ਅਸੀਂ ਘਰ ਦੇ ਸਾਰੇ ਕੰਮ ਛੱਡ ਕੇ ਅਸੀਂ ਕਿਹਾ ਜੀ ਜਾਣਾ, ਅਸੀਂ ਉਹਦੇ ਮਗਰ ਆ ਜੀ। ਹਾਂਜੀ ਨਸ਼ਾ ਚੱਲ ਵੀ ਬਹੁਤ ਰਿਹਾ ਭਾਈ ਪੰਜਾਬ ਦੇ ਵਿੱਚ, ਕਿ ਜਵਾਨੀਆਂ ਖਾ ਗਈਆਂ, ਅੱਧੀਆਂ ਹੜਾ ਖਾਈ ਜਾਂਦਾ, ਅੱਧਾ ਕੁ ਨਸ਼ਾ ਖਾਈ ਜਾਂਦਾ, ਅੱਧਾ ਕੁ ਉੱਦਾਂ ਸਰਕਾਰਾਂ ਖਾਈ ਜਾਂਦੀਆਂ ਵਾ। ਇਹ ਸਾਰਾ ਕੁਛ ਜੀ ਸਰਕਾਰਾਂ ਦਾ ਕੀਤਾ ਕਰਾਇਆ ਜੀ। ਹਾਂਜੀ ਤਸਵੀਰ ਅਸੀਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਆ, ਬੜੀ ਦੂਰੋਂ ਚੱਲ ਕੇ ਆਏ ਨੇ ਨੌਜਵਾਨ। ਤਾਂ ਇਹਨਾਂ ਦੇ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਬਿਆਨ ਹੋ ਰਿਹਾ। ਹਰ ਇੱਕ ਜਥੇਬੰਦੀ ਪਹੁੰਚ ਰਹੀ ਹੈ ਇੱਥੇ। ਇੱਕ ਤਸਵੀਰ ਸੁੱਖੀ ਇਹ ਦਿਖਾ ਦੇ। ਇਹ ਤਸਵੀਰ ਆ ਪੰਜਾਬ ਦੇ ਮੁੱਖ ਮੰਤਰੀ ਦੀ। CM ਦੀ ਯੋਗਸ਼ਾਲਾ 20 ਜੂਨ 2023 ਦਿਨ ਮੰਗਲਵਾਰ, PAP ਗਰਾਊਂਡ ਜਲੰਧਰ। ਯੋਗ ਜ਼ਰੂਰੀ ਹੈ, ਰੋਜ਼ ਕਰੋ। ਤਾਂ ਇਹ ਤਸਵੀਰ ਲਿਖੀ ਹੋਈ ਆ। ਤਸਵੀਰ ਦੇ ਨਾਲ ਜਿਹੜੇ ਸਲੋਗਨ ਲਿਖੇ ਗਏ ਨੇ। ਤਾਂ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜੇਕਰ ਪੰਜਾਬ ਦੇ ਨੌਜਵਾਨ ਲਗਾਤਾਰ ਚਿੱਟੇ ਤੇ ਲੱਗਦੇ ਰਹੇ, ਪੰਜਾਬ ਦੇ ਨੌਜਵਾਨ ਲਗਾਤਾਰ ਮਰਦੇ ਰਹੇ, ਤਾਂ ਫਿਰ ਇਹ ਯੋਗ ਕੌਣ ਕਰੂ? ਇਹ ਸਵਾਲ ਖੜਾ ਹੁੰਦਾ। ਬੇਸ਼ੱਕ ਮੁੱਖ ਮੰਤਰੀ ਨੇ ਇਹ ਗੱਲਾਂ ਲਿਖਤੀਆਂ, ਪਰ ਦੂਸਰੇ ਪਾਸੇ ਚਿੱਟੇ ਦੇ ਖਿਲਾਫ ਜਿਹੜਾ ਕਿ ਇੱਕ ਵੱਡਾ ਇਕੱਠ ਹੋਇਆ ਹੋਇਆ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਬਹੁਤ ਕੁਝ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਅਸੀਂ ਤੁਹਾਡੇ ਨਾਲ ਜਿਹੜਾ ਕਿ ਸਾਂਝਾ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇੱਕ ਪਾਸੇ ਪੰਜਾਬ ਹੜ੍ਹਾਂ ਦੇ ਵਿੱਚ ਰੁੜ ਰਿਹਾ ਤੇ ਦੂਸਰੇ ਪਾਸੇ ਨੌਜਵਾਨੀ ਚਿੱਟੇ ਦੇ ਨਾਲ ਮਰ ਰਹੀ ਹੈ। ਤੇ ਉਹਨਾਂ ਨੂੰ ਰੋਕਣ ਦੇ ਲਈ ਜਦੋਂ ਕੋਈ ਤਹਈਆ ਕੀਤਾ ਜਾਂਦਾ ਤਾਂ ਉਹਨਾਂ ਨੂੰ ਪਰਚੇ ਪਾ ਦਿੱਤੇ ਜਾਂਦੇ ਆ ਜਾਂ ਫਿਰ ਜੇਲ੍ਹਾਂ ਦੇ ਵਿੱਚ ਡੱਕ ਕੀਤਾ ਜਾਂਦਾ। ਤਾਂ ਅੱਜ ਅਸੀਂ ਇੰਡੋਜ਼ TV ਆਸਟ੍ਰੇਲੀਆ ਤੋਂ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਤਾਂ ਅੱਜ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਕਰ ਰਹੇ ਹਾਂ। ਥੋੜ੍ਹੀ ਜਿਹੀ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਮੌਜੂਦ ਨੇ, ਚਮਕੌਰ ਸਿੰਘ ਸਿੱਧੂ। ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਧੰਨਵਾਦ ਜੀ ਤੁਹਾਡਾ। ਤਾਂ ਜੀ ਸ਼ੁਰੂਆਤ ਇਹੀ ਨਹੀਂ ਪਤਾ ਲੱਗ ਰਿਹਾ ਕਿ ਕਿੱਥੋਂ ਕਰੀਏ, ਕਿਵੇਂ ਕਰੀਏ, ਕਿਉਂਕਿ ਕਾਫੀ ਕੁਛ ਹੈ ਜਿਹੜਾ ਕਿ ਸਾਹਮਣੇ ਨਿਕਲ ਰਿਹਾ ਪਰ ਸਰਕਾਰਾਂ ਸੁਣ ਨਹੀਂ ਰਹੀਆਂ। ਅੱਜ ਇਹ ਨੌਜਵਾਨ ਦਾ ਇਕੱਠ ਹੋਇਆ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਨੌਜਵਾਨ ਇੱਕ ਜੇਲ੍ਹ ਦੇ ਵਿੱਚ ਆ। ਜੇਕਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਹ ਇਸ ਸੰਸਾਰ ਤੋਂ ਚਲੇ ਗਏ, ਪਰ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਹ ਦਰਅਸਲ ਸਰਕਾਰ ਦੇ ਜੂੰ ਤਾਂ ਨਹੀਂ ਸਰਕਦੀ ਵੀ ਇਹਦੇ ਵਿੱਚ ਸਰਕਾਰਾਂ ਹੀ ਮਿਲੀਆਂ ਹੋਈਆਂ ਨੇ। ਜਿਹੜੀ ਮੇਨ ਗੱਲ ਹੈ, ਕੋਈ ਝੋਟੇ ਦਾ ਸਵਾਲ ਨਹੀਂ ਇੱਥੇ। ਇਹ ਕੋਈ ਨਸ਼ਾ ਅੱਜ ਦਾ ਨਹੀਂ ਵਿਕਦਾ। ਜਿਹੜੇ ਮੈਡੀਕਲ ਨਸ਼ੇ ਵਾਲਿਆਂ ਦੀ ਇਹ ਗੱਲ ਕਰਦੇ ਆ, ਇਹਨਾਂ ਦੀ ਕੈਮਿਸਟ ਦੁਕਾਨਾਂ ਦੀ, ਇਹ ਘੱਟੋ ਘੱਟ ਪਿਛਲੇ 30-35 ਸਾਲਾਂ ਤੋਂ ਨਸ਼ਾ ਵੇਚਦੇ ਆ। ਕੋਈ ਅੱਜ ਦੇ ਨਹੀਂ ਵੇਚਦੇ ਇਹ। ਇਹਨਾਂ ਦੇ ਹਰ ਇੱਥੇ ਕੋਈ ਵੀ SSP ਆ ਜੇ, ਕੋਈ ਵੀ ਪੁਲਿਸ ਅਫਸਰ ਆ ਜੇ, ਹਰੇਕ ਨਾਲ ਇਹ ਪਹਿਲਾਂ ਹੀ ਇਹਨਾਂ ਦੀ ਉਹ ਮਤਲਬ ਉਹਦੇ ਵਾਸਤੇ ਉਹਨੂੰ ਕੋਈ ਨਵਾਂ ਉਪਰਾਲਾ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਸਿਸਟਮ ਬਣਿਆ ਹੋਇਆ ਹੈ
ਉਹ ਜਿਹੜਾ ਪੁਰਾਣਾ ਜਾਂਦਾ ਨਵੇਂ ਨੂੰ ਆਪੇ ਹੀ ਦੱਸ ਜਾਂਦਾ, ਉਹ ਆਟੋਮੈਟਿਕ ਹੀ ਚੱਲਦਾ ਰਹਿੰਦਾ। ਇਹਦੇ 'ਚ ਕੋਈ ਨਵੀਂ ਗੱਲ ਨਹੀਂ ਹੈ। ਜਿਹੜੀ ਗੱਲ ਹੁਣ ਝੋਟੇ ਨੇ ਤੇ ਕੇਸ ਵਾਲੀ ਹੈ, ਇਹ ਸਾਰੀ ਨਿਰਮੂਲ ਹੈ। ਜਿੱਥੋਂ ਤੱਕ ਉਹਦੇ ਪਿਛਲੇ ਕਰੈਕਟਰ ਦੀ ਗੱਲ ਕਰਦੇ, ਉਹ ਤਾਂ ਆਪ ਕਹਿੰਦਾ ਵੀ ਮੈਂ ਤਾਂ ਨਸ਼ਾ ਕਰਦਾ ਸੀ। ਜੇ ਤਾਂ ਉਹ ਕਿਹੜੇ ਇਸ ਗੱਲ ਤੋਂ ਮੁੱਕਰਦਾ ਹੈ? ਜੇ ਅੱਜ ਉਹ ਛੱਡ ਕੇ ਕਿਸੇ ਚੰਗੇ ਪਾਸੇ ਲੱਗਿਆ, ਇਹ ਥੋੜ੍ਹੀ ਹੈ ਵੀ ਉਹਨੂੰ ਆਪਾਂ ਉਸ ਗੱਲ ਨੂੰ ਰੋਕਣ ਲੱਗ ਜਾਈਏ ਬਜਾਏ ਇਹਨਾਂ ਨੂੰ ਰੋਕਣ ਦੀ ਬਜਾਏ। ਇਹ ਸਾਲਾ ਪ੍ਰਸ਼ਾਸਨ ਆ ਜਿਹੜਾ ਆਪਦੀ ਅਸਲ 'ਚ ਡਿਊਟੀ 'ਚ ਫੇਲ ਹੋ ਚੁੱਕਿਆ ਤੇ ਦੂਸਰਿਆਂ ਤੇ ਇਹਨੂੰ ਮਤਲਬ ਮੈਂ ਤਾਂ ਇਹ ਕਹੂੰਗਾ ਸਹੀ ਢੰਗ ਨਾਲ ਨਜਿੱਠਣ ਦੀ ਬਜਾਏ ਟੇਢੇ ਵਿੰਗੇ ਢੰਗ ਵਰਤਦੇ ਆ। ਕਾਰਨ ਕਿਉਂਕਿ ਸਰਕਾਰ ਦਾ ਪ੍ਰੈਸ਼ਰ ਹੈ ਵੀ ਇਹਨੂੰ ਪ੍ਰੈਸ਼ਰ ਨਹੀਂ ਦਬਾ ਦਿਓ ਤਾਂ ਕਿ ਲੋਕਾਂ ਦੇ ਵਿੱਚ ਇਹ ਮੁੱਦਾ ਹੀ ਨਾ ਬਣੇ। ਪਰ ਇਹ ਤੁਸੀਂ ਤੁਹਾਡੇ ਸਾਹਮਣੇ ਆ ਵੀ ਉਹ ਪ੍ਰੈਸ਼ਰ ਨਾ ਦਬਾਉਣ ਦੇ ਬਾਵਜੂਦ ਇਹਦਾ ਉਲਟਾ ਅਸਰ ਹੋਇਆ। ਸ਼ਾਇਦ ਇਹ ਸਾਰੇ ਪੰਜਾਬ ਲੈਵਲ ਦਾ ਹੀ ਕੋਈ ਮੁੱਦਾ ਬਣ ਜੇ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਹਰ ਇੱਕ ਜਗ੍ਹਾ ਤੇ ਜਾਂਦੇ ਹੋ, ਝੋਲੀ ਅੱਡ ਕੇ ਕਹਿ ਲਓ ਕਿ ਸਾਡੇ ਘਰ ਨੂੰ ਜਿੰਦਾ ਲੱਗ ਗਿਆ, ਕਿਸੇ ਦੇ ਹੋਰ ਘਰ ਨੂੰ ਜਿੰਦਾ ਨਾ ਲੱਗੇ। ਅੱਜ ਵੀ ਇਸ ਜਗ੍ਹਾ ਤੇ ਇਹੋ ਹੀ ਗੱਲਾਂ ਜਿਹੜੀਆਂ ਕਿ ਤੁਹਾਡੇ ਮੂੰਹੋਂ ਸੁਣਨ ਨੂੰ ਮਿਲੀਆਂ ਕਿ ਭਾਈ ਸਾਡਾ ਘਰ ਜਿਹੜਾ ਕਿ ਉਹਨਾਂ ਗੈਂਗਸਟਰਾਂ ਨੇ ਪੱਟਤਾ, ਸਾਡੇ ਘਰ ਨੂੰ ਜਿੰਦਾ ਲੱਗ ਗਿਆ, ਪਰ ਕਿਸੇ ਦੇ ਹੋਰ ਘਰ ਨੂੰ ਜਿੰਦਾ ਨਾ ਲੱਗੇ। ਝੋਟੇ ਦੀ ਸਪੋਰਟ ਕਰੋ ਵੱਧ ਤੋਂ ਵੱਧ। ਪਰ ਪੰਜਾਬ ਦੇ ਲੋਕ ਚੱਲਦੇ ਨੇ ਫਿਰ ਬੈਠ ਜਾਂਦੇ ਨੇ। ਇਸ ਬਾਰੇ ਕੀ ਵਿਚਾਰ ਨੇ? ਕਿਉਂਕਿ ਪੰਜਾਬ ਦੇ ਲੋਕ ਇੱਕ ਵਾਰ ਤਾਂ ਇਕੱਠੇ ਹੁੰਦੇ ਨੇ, ਬਾਅਦ ਦੇ ਵਿੱਚੋਂ ਖਿੰਡ ਖੁੰਡ ਜਾਂਦੇ ਨੇ। ਨਹੀਂ, ਅਸਲ ਵਿੱਚ ਨਾ ਸਾਨੂੰ ਛੋਟੇ ਛੋਟੇ ਲਾਲਚਾਂ 'ਚ ਨਾ ਲੋਕਾਂ ਨੇ ਵੰਡ ਲਿਆ। ਇਹ ਸਾਡੀ ਮਾਨਸਿਕਤਾ ਸਮਝ ਗਏ ਵੀ ਇਹਨਾਂ ਨੂੰ ਮੁਫਤ ਤੇ ਲਾ ਦਿਓ ਜਾਂ ਹੋਰ। ਇਹ ਸਾਰੇ ਨਾ ਅਸਲ 'ਚ ਪਲਾਨਡ ਪ੍ਰੋਗਰਾਮ ਨੇ, ਕੋਈ ਵੀ ਇਦਾਂ ਦੀ ਗੱਲ ਨਹੀਂ। ਇਹ ਤਾਂ ਧੁਰ ਦਿੱਲੀ ਤੋਂ ਲੈ ਕੇ ਪਲਾਨਡ ਸਾਰੀਆਂ ਬਣਾਈਆਂ ਹੋਈਆਂ ਸਕੀਮਾਂ ਨਾਲ ਸਾਨੂੰ ਸ਼ਿਕਾਰ ਬਣਾਇਆ ਜਾ ਰਿਹਾ, ਜਿਹੜੀ ਤਾਂ ਗੱਲ ਹੈਗੀ। ਪਰ ਹਰ ਬੰਦੇ ਦੀ ਉਹ ਗੱਲ ਸਮਝ 'ਚ ਨਹੀਂ ਆਉਂਦੀ। ਚਾਹੇ ਤਾਂ ਜਿਹੜਾ ਕੋਈ ਨਸ਼ੇ ਨਾਲ ਮਰਦਾ ਉਹ ਨਸ਼ੇ ਨਾਲ ਮਾਰ ਦਿਓ, ਬੇਰੁਜ਼ਗਾਰੀ ਵਾਲੇ ਮੁੰਡੇ ਬਾਹਰ ਭੱਜ ਜਾਣਗੇ। ਜਿਹੜਾ ਕੋਈ ਇਹਨਾਂ ਨੂੰ ਐਂ ਲੱਗਦਾ ਵੀ ਇਸ ਫੀਲਡ 'ਚੋਂ ਨਿਕਲ ਕੇ ਅੱਗੇ ਲੱਗ ਗਿਆ, ਕੋਈ ਯੋਗ ਅਗਵਾਈ ਕਿਸੇ ਸਮਾਜ ਨੂੰ ਦੇ ਸਕਦਾ, ਉਹਦੇ ਵਾਸਤੇ ਇਹਨਾਂ ਕੋਲ ਗੋਲੀਆਂ ਹੈਗੇ ਨੇ, ਗੈਂਗਸਟਰਵਾਦ ਹੈਗਾ। ਇਹ ਸਾਰਾ ਜਿਹੜੇ ਸਾਡੇ ਮੁੰਡੇ ਦੀ ਤੁਸੀਂ ਗੱਲ ਕਰਦੇ ਹੋ, ਠੀਕ ਹੈ। ਅਸੀਂ ਬਹੁਤੀਆਂ ਗੱਲਾਂ ਤਾਂ ਨਹੀਂ ਬੋਲਦੇ ਕਿਉਂਕਿ ਇਨਵੈਸਟੀਗੇਸ਼ਨ ਹੈ। ਅਸੀਂ ਉਸ ਦੇ ਕੇਸ ਦੇ ਵਿੱਚ ਕਿਤੇ ਰਹੇ, ਸਾਡੇ ਮੂੰਹੋਂ ਕੱਢੀ ਹੋਈ ਗੱਲ ਮਤਲਬ ਕਈ ਵਾਰੀ ਕੇਸ ਤੇ ਕੋਈ ਬੈਡ ਇਫੈਕਟ ਕਰਦੀ ਹੈ, ਇਸ ਕਰਕੇ ਨਹੀਂ ਬੋਲਦੇ। ਪਤਾ ਸਾਨੂੰ ਵੀ ਹੈ ਕਿਸੇ ਕੋਈ ਗੈਂਗਸਟਰਾਂ ਦੇ ਤਾਂ ਇਹ ਸਾਰੀ ਗੱਲਬਾਤ ਮੂੰਹ 'ਚ ਪਾਈ ਗਈ ਹੈ। ਇਹਨੂੰ ਕਤਲ ਕਰਨ ਵਾਲੇ ਤਾਂ ਹੋਰ ਲੋਕ ਨੇ, ਉਹ ਤਾਂ ਕੁਰਸੀਆਂ ਤੇ ਕਾਬਜ ਹੈ, ਉਹਨਾਂ ਤੋਂ ਅਸੀਂ ਨਿਆਂ ਮੰਗਦੇ ਫਿਰਦੇ ਹਾਂ। ਨਿਆਂ ਉਹਨਾਂ ਨੇ ਸਾਨੂੰ ਕੀ ਦੇਣਾ? ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਆ ਜਾਂਦੀਆਂ ਨੇ, ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਪਰ ਇਕੱਠ ਨਹੀਂ ਹੁੰਦਾ, ਅੰਮ੍ਰਿਤਪਾਲ ਵਾਲਾ ਕੇਸ ਆ ਜਾਂਦਾ, ਅਜਿਹਾ ਕੁਝ ਸਾਹਮਣੇ ਬੜਾ ਆਉਂਦਾ ਉਸ ਵਕਤ। ਪਰ ਉਸ ਤੋਂ ਬਾਅਦ ਫੇਰ ਤੁਸੀਂ ਜਲੰਧਰ ਦੇ ਵਿੱਚ ਜਾਂਦੇ ਹੋ, ਜਲੰਧਰ ਦੇ ਵਿੱਚ ਫੇਰ ਲੋਕ ਤੁਹਾਡੀ ਗੱਲ ਨਹੀਂ ਮੰਨਦੇ ਹੈਗੇ, ਨਹੀਂ ਸੁਣਦੇ ਹੈਗੇ। ਇਸ ਦੇ ਪਿੱਛੇ ਵੀ ਕੋਈ ਏਜੰਸੀਆਂ ਦੀ ਚਾਲ ਹੋ ਸਕਦੀ ਹੈ? ਨਹੀਂ, ਜਿੱਥੋਂ ਤੱਕ ਜਲੰਧਰ ਦੀ ਗੱਲ ਆ, ਦੇਖੋ ਆਪਾਂ ਆਪ ਦੀ ਗੱਲ ਰੱਖਣੀ, ਅਸੀਂ ਤਾਂ ਹੁਣ ਵੀ ਰੱਖਾਂਗੇ। ਕਿਸੇ ਤੋਂ ਗੱਲ ਕੋਈ ਜ਼ਬਰਦਸਤੀ ਮਨਾਈ ਨਹੀਂ ਜਾ ਸਕਦੀ। ਆਪਦੀ ਗੱਲ ਲੋਕਾਂ 'ਚ ਰੱਖੀ ਜਾ ਸਕਦੀ ਹੈ। ਜੇ ਉਹਨੂੰ ਚੰਗੀ ਲੱਗੂ ਲੋਕਾਂ ਨੂੰ ਮੰਨ ਲੈਣਗੇ, ਜੇ ਉਹ ਆਪਦਾ ਭਲਾ ਸੋਚਦੇ ਹੋਣਗੇ ਮੰਨ ਲੈਣਗੇ। ਜੇ ਹਜੇ ਵੀ ਇਹਨਾਂ ਨੂੰ ਇਹ ਚੰਗੇ ਲੱਗਦੇ ਨੇ ਤਾਂ ਫਿਰ ਉਹ ਥੋੜਾ ਸਮਾਂ ਪਾ ਕੇ ਮੰਨ ਜਾਣਗੇ। ਆਖਰ ਨੂੰ ਤਾਂ ਹਰ ਕਨਾਈਆ ਵਾਲ ਕਿੱਡੇ ਕਿੱਡੇ ਮੂਹਰੇ ਡਿੱਗੀ ਪੈਣੇ ਨੇ। ਆ ਤੁਹਾਡੇ ਸਾਹਮਣੇ ਹੀ ਹੈ, ਅੱਜ ਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੀ ਹੈ ਵੀ ਇੱਥੇ ਕੀ ਚੱਲ ਰਿਹਾ ਹੈ। ਇਹੀ ਗੱਲ ਅਸੀਂ ਉੱਥੇ ਕਹਿਣ ਗਏ ਸੀ ਵੀ ਇਹ ਬੰਦੇ ਠੀਕ ਕੰਮ ਨਹੀਂ ਕਰਦੇ ਭਾਈ, ਇਹ ਕਿਸੇ ਹੋਰ ਦੇ ਚਲਾਏ ਚੱਲ ਰਹੇ ਆ, ਇਹਨਾਂ ਦਾ ਆਪ ਦਾ ਕੋਈ ਵਿਜ਼ਨ ਨਹੀਂ। ਮੈਂ ਤਾਂ ਇਹਨੂੰ ਹਮੇਸ਼ਾ ਹੀ ਵਿਦਆਊਟ ਵਿਜ਼ਨ ਮੁੱਖ ਮੰਤਰੀ ਕਹਿਣਾ ਹੁੰਦਾ। ਜਿਹੜਾ ਸ਼ਾਮ ਨੂੰ ਸ਼ਰਾਬ ਪੀ ਲੈਂਦਾ, ਸਵੇਰੇ 10 ਵਜੇ ਤੱਕ ਉਹਨੂੰ ਸੁਰਤ ਨਹੀਂ ਆਉਂਦੀ, ਅਫਸਰ ਨੂੰ ਪਰਚੀ ਫੜਾਉਂਦੇ ਨੇ, ਜਿਵੇਂ ਜੀ ਕਰਦਾ ਉਵੇਂ ਪੜ੍ਹ ਕੇ ਗਾਹਾਂ ਹੋ ਜਾਂਦਾ ਉਹ। ਆਪਦਾ ਉਹਦਾ ਕੀ ਵਿਜ਼ਨ ਹੈ ਦੱਸ ਦਿਓ ਮੈਨੂੰ ਕੋਈ। ਤੁਸੀਂ ਛੱਡ ਦਿਓ ਗੱਲਾਂ, ਆਪਾਂ ਜਾਣਦੇ ਹੀ ਹਾਂ +2 ਪਾਸ ਬੰਦਾ ਹੈ, ਕਿੰਨੀ ਕੁ ਉਹਦੀ ਸਮਝ ਹੈ, ਕਿੰਨਾ ਕੁ ਪੜ੍ਹਿਆ ਲਿਖਿਆ ਹੈ, ਕਿੰਨੀ ਕੁ ਗੱਲ ਕਰਨ ਦੀ ਜਾਂਦਾ। ਕਮੇਡੀ ਕਰਕੇ ਅਸੀਂ ਲੋਕ ਆ, ਸਾਡੇ ਵੋਟਾਂ ਦੀ ਗਿਣਤੀ ਨਾਲ ਬੰਦਾ ਬਣਦਾ, ਵੋਟਾਂ ਪੈ ਗਈਆਂ ਬਣ ਗਿਆ। ਅਯੋਗ ਬੰਦੇ ਕਿਹੜਾ ਚੁਣੇ ਨਹੀਂ ਜਾਂਦੇ, ਡਾਕੂ ਚੁਣੇ ਜਾਂਦੇ ਨੇ, ਬਥੇਰਾ ਇੱਥੇ ਬਣੇ ਹੋਏ ਨੇ MP, ਅੱਧੋ ਵੱਧ ਤੇ ਕ੍ਰਿਮੀਨਲ ਕੇਸ ਨੇ। ਬੜੇ ਵਿਧਾਇਕਾਂ ਨਾਲ ਗੱਲ ਹੁੰਦੀ ਹੈ ਕਿ ਸਿੱਧੂ ਮੂਸੇਵਾਲੇ ਦਾ ਕੇਸ ਕਿੱਥੇ ਜੇ ਪਹੁੰਚਿਆ। ਵਿਧਾਇਕ ਕਹਿੰਦੇ ਨੇ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਇੱਥੇ ਕੋਈ ਮੁੱਦਾ ਨਹੀਂ ਬਣਦਾ ਅਜਿਹਾ। ਜਿਵੇਂ ਵਿਧਾਨ ਸਭਾ ਦਾ ਇਜਲਾਸ ਹੋਇਆ ਤਾਂ ਨਾਮ ਵੀ ਲਵਾਂਗੇ ਵਿਧਾਇਕ ਦਾ, ਬਜਿੰਦਰ ਸਿੰਗਲੇ ਨੂੰ ਸਵਾਲ ਕੀਤਾ ਗਿਆ, ਤੁਹਾਡੇ ਏਰੀਏ ਦਾ ਜਿਹੜਾ ਵਿਜੇ ਸਿੰਗਲਾ ਉਸ ਨੂੰ ਸਵਾਲ ਕੀਤਾ ਗਿਆ। ਉਹ ਕਹਿੰਦਾ ਕਿ ਇਹ ਤਾਂ ਇੱਥੇ ਕੋਈ ਮੁੱਦਾ ਨਹੀਂ ਸੀ, ਅੱਜ ਤਾਂ ਮੁੱਦਾ ਕੋਈ ਹੋਰ ਸੀਗਾ, ਸਿੱਧੂ ਮੂਸੇਵਾਲੇ ਵਾਲਾ ਤਾਂ ਕੋਈ ਮੁੱਦਾ ਹੀ ਨਹੀਂ। ਨਹੀਂ, ਇਹਨਾਂ ਦੇ ਮੁੱਦੇ ਤਾਂ ਅੱਜ ਵਾਲੇ ਨੇ ਨਾ। ਇਹ ਤਾਂ ਜਿਵੇਂ ਕਹਿੰਦੇ ਆ ਵੀ ਰੱਜੀਆਂ ਮੱਖੀਆਂ ਪਾਸੇ ਹੋ ਗਈਆਂ, ਭੁੱਖੀਆਂ ਬੈਠ ਗਈਆਂ। ਇਹਨਾਂ ਦੇ ਮੁੱਦੇ ਤਾਂ ਹੁਣ ਸਾਂਝਾਂ ਪਾਉਣੇ ਆ ਚੋਰਾਂ ਠੱਗਾਂ ਤੇ ਉਹਨਾਂ ਨਾਲ। ਇਹ ਇਹਨਾਂ ਨੂੰ ਮੁੱਦਾ ਲੱਗਦਾ ਹੀ ਨਹੀਂ ਵੀ ਕਿਸੇ ਦਾ ਘਰ ਉਜਾੜਤਾ, ਵਰਲਡ ਲੈਵਲ ਦਾ ਬੰਦਾ ਸੀ ਤੁਸੀਂ ਮਾਰਤਾ, ਤੁਹਾਡੀਆਂ ਏਜੰਸੀਆਂ ਨੇ ਮਰਵਾਇਆ। ਕੌਣ ਕਹਿੰਦਾ ਨਹੀਂ ਮਰਵਾਇਆ? 7 ਦਿਨ ਗਰਨੇਡ ਲੈ ਕੇ AK-47 ਲੈ ਕੇ ਇੱਥੇ ਗੱਡੀ ਫਿਰਦੀ ਰਹੀ, 7 ਦਿਨ ਲਗਾਤਾਰ ਫਿਰਦੇ ਰਹੇ ਉਹ। ਤੇ ਉਦੋਂ ਇਹਨਾਂ ਦਾ ਕਾਨੂੰਨ ਕਿੱਥੇ ਗਿਆ ਸੀਗਾ? ਗਰਨੇਡ ਉਹਦੇ 'ਚ ਸੀ, AK-47 ਉਹਦੇ 'ਚ ਸੀਗੇ, ਪਿਸਟਲ ਉਹਦੇ 'ਚ ਸੀਗੇ, ਇੰਨੇ ਬੰਦੇ ਸੀ, 3 ਗੱਡੀਆਂ ਸੀਗੀਆਂ। ਤੇ ਉਹ ਸਾਰਾ ਦਿਨ ਇੱਥੇ 7 ਦਿਨ ਗੇੜੇ ਦੇਈ ਗਈਆਂ ਨੇ। ਰੋਜ਼ ਦੇ ਪਿਛਲੇ 7-7 ਦਿਨਾਂ ਦੇ ਕੈਮਰੇ 'ਚ ਆ ਗਏ, 18 ਦੇ ਸਾਰੇ ਟਾਵਰ ਆ ਗਏ, ਜਿੱਥੇ ਜਾ ਕੇ ਠਹਿਰਦੇ ਰਹੇ। ਕਿਹਨੂੰ ਕੀ ਤੇ ਕਾਰਵਾਈ ਕੀਤੀ ਹੈ? ਇੱਕ ਗੋਲੀ ਮਾਰਨ ਵਾਲੇ ਨੂੰ ਫੜ ਲਿਆ, ਉਹ ਤਾਂ ਕਿਰਾਏ ਦੇ ਸੀ ਸਾਰੇ। ਜਿਹੜੇ ਇਹਦੇ ਅਸਲ ਇਹੀ ਆਪਣਾ ਇਹਨਾਂ ਨਾਲ ਰੌਲਾ ਚੱਲਦਾ ਨਾ। ਪਰ ਹੁਣ ਜਿਹੜੇ ਖੁਦ ਹੀ ਉਹਦੇ 'ਚ ਸ਼ਾਮਲ ਆ, ਉਹਨਾਂ ਨੇ ਕੀ ਤਾਂ ਗੱਲ ਸੁਣਨੀ ਹੈ ਕੀ ਨਾ ਸੁਣਨੀ। ਕੋਈ ਸਮਾਂ ਬਣ ਜਾਂਦਾ, ਕਈ ਵਾਰੀ ਕੋਈ ਚੇਂਜ ਹੋਊਗਾ, ਉਦੋਂ ਦੇਖੀ ਜਾਊ, ਹੋ ਸਕਦਾ ਰਾਹ ਪਾ ਜੇ। ਇਹ ਨਹੀਂ ਪਾਉਂਦੇ। 4 ਮਹੀਨੇ ਹੋ ਗਏ ਇੰਟਰਵਿਊ ਹੋਈ ਨੂੰ,
ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਤੁਹਾਡੇ ਖਰੜ ਦੇ ਸੀਆਈ ਸਟਾਫ 'ਚ ਉਹਦੀ ਇੰਟਰਵਿਊ ਹੋਈ ਹੈ ਔਰ ਤੁਹਾਡੇ ਡੀਸੀ ਨੂੰ ਪਤਾ ਹੈ। 2 ਬੰਦੇ ਕਰਨ ਤੇ ਕਰਾਉਣ ਵਾਲੇ ਨੇ, ਦੱਸੋ ਕੀ ਗੱਲ ਹੈ। ਤੁਹਾਡੇ ਜਿਹੜੀ ਕਾਲੇ ਪਰਦਿਆਂ ਵਾਲੀ ਇੰਟਰਵਿਊ ਪਹਿਲੀ ਇੰਟਰਵਿਊ ਆਈ ਹੈ ਸੀਆਈ ਖਰੜ ਸਟਾਫ 'ਚ ਹੋਈ ਹੈ, ਥਾਣੇ ਦੇ ਵਿੱਚ ਹੋਈ ਹੈ। ਦੱਸੋ, ਦਿਓ ਤਾਂ ਸਹੀ ਜਵਾਬ, ਜਾਂ ਕੰਡਮ ਕਰੋ ਗੱਲ ਨੂੰ ਵੀ ਨਹੀਂ ਹੋਈ। ਦੂਜੀ ਬਠਿੰਡੇ ਜੇਲ੍ਹ 'ਚ ਹੋਈ ਹੈ। ਤੁਸੀਂ ਆਪ ਇੰਟਰਵਿਊ ਕਰਵਾਓ, ਸਿਰਫ ਉਹਦੀ ਜਿਹੜੀ ਕਿਰਦਾਰਕੁਸ਼ੀ ਦੀ ਆਪਾਂ ਬਲ ਗੱਲ ਕਰਦੇ ਹਾਂ। ਨਵੀਂ ਤੋਂ ਨਵੀਂ ਗੱਲ ਘੜਦੇ ਨੇ ਵੀ ਉਹਦੀ ਕਿਵੇਂ ਨਾ ਕਿਵੇਂ ਕਿਰਦਾਰਕੁਸ਼ੀ ਕਰਕੇ ਇਸ ਮੁੱਦੇ ਨੂੰ ਖਤਮ ਕਰ ਦਈਏ। ਇਹ ਲੋਕਾਂ ਦੇ ਮਨਾਂ 'ਚ ਜਿਹੜੀਆਂ ਗੱਲਾਂ ਉਤਰ ਜਾਂਦੀਆਂ ਨੇ, ਇਹ ਐਂ ਖਤਮ ਨਹੀਂ ਹੁੰਦੀਆਂ। ਆਖਰ ਨੂੰ ਇਹ ਹੱਥਕੰਡੇ ਵਰਤਣ ਵਾਲੀ ਸਤਾ ਤੋਂ ਪਰੇ ਹੋ ਜਾਣਗੇ। ਜੇ ਗੱਲ ਕੀਤੀ ਜਾਵੇ ਮੀਡੀਆ ਦੀ ਕਿੰਨੀ ਕੁ ਭੂਮਿਕਾ ਰਹੀ ਹੈ, ਕਿਉਂਕਿ ਮੀਡੀਆ ਹਮੇਸ਼ਾ ਇਹ ਕਹਿੰਦਾ ਰਿਹਾ ਕਿ ਅਸੀਂ ਹਰ ਇੱਕ ਪੱਖ ਤੋਂ ਜਿਹੜੀ ਕਿ ਗੱਲ ਚੁੱਕ ਰਹੇ ਹਾਂ। ਮੀਡੀਆ ਦੀ ਕਿੰਨੀ ਕੁ ਭੂਮਿਕਾ ਰਹੀ ਹੈ, ਕਿਉਂਕਿ ਤੁਹਾਡੇ ਵਿੱਚ ਤੁਸੀਂ ਮੀਡੀਆ ਦੀ ਗੱਲ ਦੱਸੋ। ਅਸੀਂ 11 ਜਨ ਇੱਥੇ ਕੈਂਡਲ ਮਾਰਚ ਰੱਖਿਆ ਸੀਗਾ, ਸਵੇਰੇ ਘਰੇ ਭੋਗ ਪਾਇਆ, ਉਸ ਵੇਲੇ 60 ਤੋਂ 62 ਮੀਡੀਆ ਵਾਲੇ ਸਾਡੇ ਕੋਲੇ ਸੀਗੇ। ਜਦੋਂ ਅਸੀਂ ਮਾਨਸਾ ਨੂੰ ਤੁਰ ਲੱਗੇ 4 ਸੀ ਤਕਰੀਬਨ। ਸਾਨੂੰ ਉਹਦੇ ਚੋਂ 15 ਬੰਦੇ ਮੈਨੂੰ ਦੱਸ ਕੇ ਗਏ ਨੇ ਵੀ ਅੰਕਲ ਜੀ ਅਸੀਂ ਤਾਂ ਚੱਲੇ ਹਾਂ, ਸਾਨੂੰ ਸਾਡੇ ਮਾਲਕਾਂ ਦਾ ਸੁਨੇਹਾ ਆ ਗਿਆ, ਸਰਕਾਰ ਨੇ ਕਿਹਾ ਮੂਸਾ ਛੱਡ ਕੇ ਉਰੇ ਆ ਜਾਓ। ਫਿਰ ਇਹ ਮੀਡੀਆ ਕੀ ਹੈ, ਸਰਕਾਰ ਖਾਤਰ ਕੰਮ ਕਰਦਾ ਕਿ ਲੋਕਾਂ ਖਾਤਰ ਕਰਦਾ? ਠੀਕ ਹੈ, ਗਿਣਵੇਂ ਚੁਣਵੇਂ ਤੁਸੀਂ ਅੱਜ ਇੱਥੇ ਵੀ ਆਏ ਹੋ, ਹਰੇਕ ਤਾਂ ਗਿਣਵੇਂ ਚੁਣਵੇਂ ਆਉਂਦੇ, ਬਾਕੀ ਤਾਂ ਇਹਨਾਂ ਨੇ ਖਰੀਦ ਲਏ। 850 ਕਰੋੜ ਰੁਪਈਆ ਕਾਹਦੇ ਵਾਸਤੇ ਰੱਖੇ? ਇਸੇ ਕੰਮ ਨੂੰ ਰੱਖੇ। ਇੱਕ ਲਾਸਟ ਦੇ ਵਿੱਚ ਪੁੱਛਾਂਗੇ, ਤੁਸੀਂ ਲਗਾਤਾਰ ਬਲਤੇਜ ਪੰਨੂ ਦਾ ਨਾਮ ਲੈਂਦੇ ਹੋ। ਬਲਤੇਜ ਪੰਨੂ ਦੇ ਵੱਲੋਂ ਵੀ ਟਵੀਟ ਕੀਤੇ ਜਾਂਦੇ ਸੀ, ਉਹ ਪੋਸਟ ਹਲੇ ਤੱਕ ਵੀ ਪਈ ਹੈ ਜਿਹੜੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਦਡਰਾਅ ਕੀਤੀ ਗਈ ਸੀ। ਪਰ ਜਦੋਂ ਸਰਕਾਰ ਨੂੰ ਸਵਾਲ ਕਰਦੇ ਹੋ ਕਿ 4 ਬੰਦੇ ਸੀਗੇ ਸਿੱਧੂ ਮੂਸੇਵਾਲੇ ਕੋਲੇ, ਉਹ ਲੈ ਜਾਂਦੇ ਅਜਿਹਾ ਕੁਛ ਉਹ ਬੋਲ ਦਿੰਦੇ ਨੇ, ਜਵਾਬ ਤੋਂ ਭੱਜ ਜਾਂਦੇ ਨੇ ਸਵਾਲਾਂ। ਬਲਤੇਜ ਪੰਨੂ ਤਾਂ ਜਿਹੜਾ ਹੈ ਨਾ, ਉਹ ਤਾਂ ਕ੍ਰਿਮੀਨਲ ਆਦਮੀ ਹੈ। ਉਹਦਾ ਰਿਕਾਰਡ ਕੱਢ ਕੇ ਦੇਖ ਲਓ। ਕੈਨੇਡਾ ਦੇ ਵਿੱਚੋਂ ਉਹਦੇ ਖਿਲਾਫ ਕੋਰਟ ਨੇ ਸ਼ੂ ਕੀਤਾ ਹੈ, ਉੱਥੋਂ ਭੱਜ ਕੇ ਆ ਗਿਆ। $70,000 ਦਾ ਉਹਨੂੰ ਜੁਰਮਾਨਾ ਹੋਇਆ ਹੋਇਆ। ਬਲਾਤਕਾਰ ਦੇ ਕੇਸ ਉਹਤੇ ਚੱਲੇ ਹੋਏ ਨੇ। ਜਦੋਂ ਇਹੋ ਜਿਹੇ ਬੰਦੇ ਸਾਡੇ ਮੁੱਖ ਮੰਤਰੀ ਨੂੰ ਗਵਾਹੀ ਦੇਣਗੇ ਤੇ ਅਸੀਂ ਨਿਆਂ ਭਾਲਾਂਗੇ ਕਿੱਥੋਂ? ਇਹ ਕ੍ਰਿਮੀਨਲ ਲੋਕ ਨੇ, ਉਹ ਲੋਬੀ ਉਹਦੇ ਦੁਆਲੇ ਇਕੱਠੀ ਹੋ ਗਈ। ਇਹ ਸ਼ਾਮ ਨੂੰ ਸ਼ਰਾਬ ਪੀ ਲੈਂਦਾ, ਕੋਈ ਦੂਸਰੀ ਕੋਈ ਗੱਲ ਨਹੀਂ। ਇਹਨਾਂ ਬੰਦਿਆਂ ਨੇ, ਇਹਨਾਂ ਦੇ ਪੱਲੇ ਕੁਝ ਗੱਲਬਾਤ ਹੈ ਨਹੀਂ। ਇਹ ਤਾਂ ਕਿਤੋਂ ਹੋਰ ਸਿਸਟਮ ਚੱਲ ਰਿਹਾ ਹੈ। ਹੁਣ ਜਿੰਨਾ ਚਿਰ ਫਸੇ ਆ, ਉਹ ਤਾਂ ਫਿਰ ਹੁਣ ਟਾਈਮ ਲੰਘਾਉਣਾ ਹੀ ਪੈਣਾ ਜੀ। ਤਾਂ ਅਸੀਂ ਬਹੁਤ ਸ਼ੁਕਰੀਆ ਕਰਾਂਗੇ। ਸਾਡੇ ਨਾਲ ਚਮਕੌਰ ਸਿੰਘ ਸਿੱਧੂ ਮੂਸੇਵਾਲੇ ਮੌਜੂਦ ਸਨ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਸਨ। ਤਾਂ ਇੱਕ ਦੁੱਖ ਦੀ ਘੜੀ ਉਦੋਂ ਆਈ ਜਦੋਂ 29 ਮਈ ਨੂੰ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਪਰਿਵਾਰ ਆ ਉਸ ਦੁੱਖ ਦੀ ਘੜੀ ਦੇ ਵਿੱਚ ਪਿਸ ਰਿਹਾ, ਉਸ ਦੁੱਖ ਦੀ ਘੜੀ ਨੂੰ ਸਾਹਮਣੇ ਰੱਖ ਰਿਹਾ ਤੇ ਲਗਾਤਾਰ ਜਿਹੜੇ ਕਿ ਨਾਮ ਆ ਲੈ ਰਿਹਾ, ਕਹਿ ਰਿਹਾ ਕਿ ਸਾਡੇ ਪੁੱਤ ਦਾ ਇਨਸਾਫ ਆ ਹਲੇ ਤੱਕ ਨਹੀਂ ਮਿਲਿਆ। ਪਰ ਜੇਕਰ ਉੱਥੇ ਕੋਈ ਆਵਾਜ਼ ਚੁੱਕਦਾ ਜਾਂ ਕੋਈ ਬੋਲਦਾ ਤਾਂ ਉਸ ਦੇ ਉੱਪਰ ਵੀ ਜਿਹੜਾ ਕਿ ਸਰਕਾਰ ਦੇ ਵੱਲੋਂ ਜਾਂ ਵਿਰੋਧੀ ਧਿਰਾਂ ਦੇ ਵੱਲੋਂ ਸਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਸੀਂ ਲਗਾਤਾਰ ਅੱਜ ਇੱਥੇ ਮਾਨਸਾ ਤੋਂ ਜਿਹੜਾ ਇਕੱਠ ਹੋਇਆ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਨਸ਼ਿਆਂ ਦੀ ਤਸਕਰੀ ਵੱਧ ਰਹੀ ਆ ਤਾਂ ਲੋਕ ਇਕੱਠੇ ਹੋ ਰਹੇ ਨੇ। ਜੇਕਰ ਲੋਕ ਨਸ਼ਾ ਰੋਕਣ ਦੀ ਗੱਲ ਕਰਦੇ ਨੇ, ਨੌਜਵਾਨ ਨਸ਼ਾ ਰੋਕਣ ਦੀ ਗੱਲ ਕਰਦੇ ਨੇ, ਤਾਂ ਲਗਾਤਾਰ ਉਹਨਾਂ ਦੇ ਉੱਪਰ ਪਰਚੇ ਪਾਏ ਜਾਂਦੇ ਨੇ, ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ। ਜੇਕਰ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਉਸ ਨੂੰ ਗੋਲੀਆਂ ਮਿਲਦੀਆਂ ਨੇ ਜਾਂ ਫਿਰ ਜੇਲ੍ਹਾਂ ਮਿਲਦੀਆਂ ਨੇ। ਸਾਡੇ ਨਾਲ ਮਾਨ ਸਿੰਘ ਮਾਨ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ। ਤਾਂ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਨਸ਼ਿਆਂ ਦੀ ਗੱਲ ਹੋ ਰਹੀ ਆ, ਨਸ਼ਿਆਂ ਦੀ ਤਸਕਰੀ ਵੱਧਦੀ ਜਾ ਰਹੀ ਆ, ਸਰਕਾਰਾਂ ਮੂੰਹ ਮੋੜਦਿਆਂ ਨਜ਼ਰ ਆ ਰਹੀਆਂ ਨੇ। ਪ੍ਰਵਿੰਦਰ ਸਿੰਘ ਝੋਟੇ ਵਰਗਿਆਂ ਦੇ ਉੱਪਰ ਪਰਚੇ ਦਰਜ ਹੋ ਗਏ ਨੇ। ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਪੰਜਾਬ ਨੂੰ ਕਿਵੇਂ ਦੇਖਦੇ ਹੋ? ਕਿੱਥੇ ਖੜਾ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ? ਇਹ ਲਗਾਤਾਰ ਪੁਲਿਸ ਤੇ ਜਿਹੜਾ ਸਟੇਟ ਹੈ ਇਹ ਸੰਗਤ ਦੇ ਨਾਲ ਇਹ ਧੋਖਾ ਕਰਦਾ ਆਇਆ। ਜਦ ਤੋਂ ਸਟੇਟ ਹਾਵੀ ਹੋਇਆ ਪੰਜਾਬ 'ਚ, ਕਹਿਣ ਦਾ ਭਾਵ ਕਿ ਜਦ ਤੋਂ ਪ੍ਰੈਜ਼ੀਡੈਂਟ ਰੂਲ ਲੱਗਿਆ ਤੇ ਸਾਰੀ ਹਕੂਮਤ ਪੁਲਿਸ ਅਧੀਨ ਕਰਤੀ ਸੀਗੀ। ਗਵਰਨਰ ਰੂਲ 'ਚ KPS ਗਿੱਲ ਦੀ ਚੱਲਦੀ ਸੀ। ਉਦੋਂ ਕੋਈ ਹੋਰ ਚੀਫ ਸੈਕਟਰੀ ਨਹੀਂ ਸੀ, ਕੋਈ ਨਹੀਂ ਸੀ। ਪੁਲਿਸ ਨੇ ਸਾਰੀ ਐਡਮਿਨਿਸਟ੍ਰੇਸ਼ਨ ਤੇ ਕਬਜ਼ਾ ਕੀਤਾ ਸੀ। ਸਾਰੇ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੂੰ ਖਤਮ ਕਰਤਾ। ਕਹਿਣ ਦਾ ਭਾਵ ਜਿਵੇਂ ਮੈਡੀਕਲ ਅਫਸਰ ਹੁੰਦਾ ਜ਼ਿਲ੍ਹੇ ਦਾ, ਉਹਨੇ ਚੈੱਕ ਕਰਨਾ ਹੁੰਦਾ ਦੁਕਾਨਾਂ ਨੂੰ, ਉਹ ਵੀ ਪੁਲਿਸ ਨੂੰ ਜਾ ਕੇ ਲੀਕ ਕਰਕੇ ਉਹਨਾਂ ਨਾਲ ਸਿੱਧੀ ਟਾਈ ਅਪ ਕਰ ਰਹੀ ਹੈਗੀ ਹੈ। ਪੁਲਿਸ ਨੇ ਸਮਾਜ ਜਿਹੜਾ ਉਰੇ ਪੰਜਾਬ ਦਾ ਸੀ ਉਹਨੂੰ ਕਰਪਟ ਕੀਤਾ, ਨਸ਼ਿਆਂ 'ਚ ਪਾਇਆ। ਔਰ ਇਸ ਦੀ ਜਿਹੜੀ ਪਾਵਰ ਹੈ ਉਹਨੂੰ ਕੋਈ ਵੀ ਹਕੂਮਤ ਚੈੱਕ ਨਹੀਂ ਕਰ ਸਕੀ, ਕਿਉਂਕਿ ਜਿਹੜੇ ਜ਼ੁਲਮ ਪੁਲਿਸ ਨੇ ਕੀਤੇ ਸੀ, ਜੋ ਸਟੇਟ ਨੇ ਕਰਵਾਏ ਸੀ ਕਿ ਸਿੱਖਾਂ ਨੂੰ ਦਬਾ ਦਿਓ, ਕੁਚਲ ਦਿਓ, ਖਤਮ ਕਰ ਦਿਓ, ਉਹਦੇ ਵਿੱਚ ਸਭ ਕੁਝ ਜਾਇਜ਼ ਸੀ। ਇਹਨਾਂ ਨੂੰ ਨਸ਼ਿਆਂ ਤੇ ਲਾ ਦਿਓ, ਘਰਾਂ ਤੋਂ ਚੱਕ ਕੇ ਮਾਰ ਦਿਓ, ਇਹਨਾਂ ਦੀ ਪੋਸਟਮਾਰਟਮ ਠੀਕ ਨਹੀਂ ਹੋਣੇ, ਇਹਨਾਂ ਦਾ ਕੋਈ ਰਿਕਾਰਡ ਨਹੀਂ ਰੱਖਣਾ ਹੈਗਾ, ਮੈਡੀਕਲ ਅਫਸਰਾਂ ਨੇ ਕੋਈ ਇਹਨਾਂ ਦਾ ਠੀਕ ਇਲਾਜ ਨਹੀਂ ਕਰਨਾ ਹੈਗਾ। ਜੇ ਕੋਈ ਮੌਤ ਹੋਈ ਹੈ ਜੁਡੀਸ਼ੀਅਲ ਪੁਲਿਸ ਕਸਟਡੀ 'ਚ ਉਹ ਵੀ ਮਾਫ ਕਰ ਦਿੱਤੀ ਹੈਗੀ ਹੈ।
ਕੋਈ ਲਾਅ ਐਂਡ ਆਰਡਰ ਰੱਖਿਆ ਨਹੀਂ ਹੈਗਾ। ਉਸ ਦੇ ਨਤੀਜੇ ਸਾਨੂੰ ਅੱਜ ਦੇਖਦੇ ਹਾਂ, ਜਦ ਇਹ ਲੁੱਟੂ ਟੋਲੇ ਅਫਸਰਾਂ ਦੇ, ਜਿਨ੍ਹਾਂ ਨੇ ਲੈਂਡ ਮਾਫੀਆ, ਪ੍ਰਾਪਰਟੀ ਮਾਫੀਆ, ਸੈਂਡ ਮਾਫੀਆ ਸਾਰੇ 'ਚ ਹਿੱਸੇ ਪਾਏ ਹੋਏ ਆ। ਨਵੀਆਂ ਕਲੋਨੀਆਂ ਇਹ ਇਕੱਠੀਆਂ ਕਰਦੇ ਆ, ਕਿਉਂਕਿ ਇਹ ਸਾਰਾ ਪੈਸਾ ਇਕੱਠਾ ਕਰਦੇ ਆ। ਔਰ ਇਹ ਸਿਸਟਮ ਆਏ ਹੈ ਕਿ ਜਿਹੜਾ ਉਰੇ ਮੈਡੀਕਲ ਸਟੋਰ ਰਾਹੀਂ ਵਿਕਰੀ ਹੁੰਦੀ ਹੈ ਗਲਤ ਡਰੱਗਾਂ ਦੀ, ਉਹਦੇ ਕੇਸ ਨਹੀਂ ਲਿਖੇ ਜਾਂਦੇ। ਜਿਹੜੇ ਪਿੰਡਾਂ 'ਚ ਸਪਲਾਈ ਕਰਦੇ ਆ ਉਹ ਪੁਲਿਸ ਦੀ ਨੌਲੇਜ 'ਚ ਕਰਦੇ ਆ। ਇਹ ਸਾਰਾ ਸਿਸਟਮ ਹੈ ਇਹ ਕਰਪਟ ਹੋਇਆ ਹੋਇਆ, ਜਿਸ ਕਰਕੇ ਜੋ ਪਰਮਿੰਦਰ ਸਿੰਘ ਨੇ ਕੀਤਾ ਉਹ ਐਡੀ ਇੱਕ ਮਾੜੀ ਹੁਕੂਮਤ ਤੋਂ ਵੱਖਰੇ ਹੋ ਕੇ ਉਹਨੇ ਜਿਹੜਾ ਡਰੱਗ ਸਕੈਂਡਲ ਐਕਸਪੋਜ਼ ਕੀਤੇ ਆ, ਉਹਦੇ ਅੱਜ ਉਹੀ ਮਾਫੀਆ ਹਾਵੀ ਹੋ ਰਿਹਾ। ਤੇ ਇਹ ਪਹਿਲੀ ਵਾਰੀ ਹੈ ਜਿਹੜੀ ਸੰਗਤ ਇਕੱਠੇ ਹੀ ਹੋ ਕੇ ਉਸ ਹੁਕੂਮਤ ਦੇ ਬਰਖਲਾਫ ਖੜੀ ਹੈ। ਸੋ ਇਹ ਇਕੱਠ ਬਹੁਤ ਮਹੱਤਵਪੂਰਨ ਹੈ ਤੇ ਇਹਦੇ ਕਰਕੇ ਹੌਲੀ ਹੌਲੀ ਤਬਦੀਲੀ ਆਊਗੀ, ਜਮਹੂਰੀਅਤ ਰਾਹੀਂ ਆਊਗੀ। ਐਸਐਸਪੀ ਨਾਨਕ ਸਿੰਘ ਕਹਿੰਦੇ ਕਿ ਪ੍ਰਵਿੰਦਰ ਸਿੰਘ ਝੋਟੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਆਪਣੇ ਹੱਥ ਦੇ ਵਿੱਚ ਲਿਆ, ਇਸੇ ਕਰਕੇ ਉਸ ਨੂੰ ਚੁੱਕ ਕੇ ਅੰਦਰ ਕਰ ਦਿੱਤਾ ਗਿਆ। ਅਜਿਹਾ ਕੁਝ ਉਹਨਾਂ ਨੇ ਬਿਆਨ ਦਿੱਤਾ। ਸਰ ਨਾਨਕ ਸਿੰਘ, ਉਹਨਾਂ ਦੇ ਸਾਥੀ, ਹੋਰ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ ਜਿਨ੍ਹਾਂ ਨੇ ਇਸ ਕਾਨੂੰਨ ਤੇ ਹਾਲਾਤ ਨੂੰ ਇੰਨਾ ਮਾੜਾ ਕੀਤਾ, ਉਸ ਸਥਿਤੀ ਦੇ ਵਿੱਚ ਸਰ ਪਰਮਿੰਦਰ ਸਿੰਘ ਨੇ ਉਹ ਕਾਨੂੰਨ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ 6ਵੇਂ ਪਾਤਸ਼ਾਹ ਨੇ ਜ਼ਬਰ ਦੇ ਬਰਖਲਾਫ ਖੜਨ ਵਾਸਤੇ ਸਾਨੂੰ ਹੁਕਮ ਕੀਤਾ ਸੀ, ਉਸ ਕਾਨੂੰਨ ਅਧੀਨ ਆਪਣੀ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਬਚਾਉਣ ਵਾਸਤੇ ਇਹ ਡਰੱਗ ਮਾਫੀਆ ਐਕਸਪੋਜ਼ ਕੀਤਾ ਤੇ ਅਸੀਂ ਇਹਦੀ ਬਹੁਤ ਵੱਡੀ ਸ਼ਲਾਘਾ ਕਰਦੇ ਹਾਂ। ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਵਿੰਦਰ ਸਿੰਘ ਦੇ ਉੱਪਰ ਲਗਾਤਾਰ ਪਰਚੇ ਪਏ, ਪ੍ਰਵਿੰਦਰ ਸਿੰਘ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਲਗਾਤਾਰ ਜਿਹੜਾ ਕਿ ਉਸ ਦੇ ਘਰ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਉਸ ਦੇ ਘਰਦਿਆਂ ਉੱਪਰ ਵੀ ਤਸ਼ੱਦਦ ਕਰਨ ਦੀਆਂ ਜਿਹੜੀਆਂ ਕਿ ਗੱਲਾਂ ਕੀਤੀਆਂ ਗਈਆਂ। ਅਜਿਹਾ ਕੁਝ ਸਾਹਮਣੇ ਆਉਂਦਾ, ਪਰ ਮੁੱਖ ਮੰਤਰੀ ਨੇ ਇੱਥੇ ਇੱਕ ਸੁਖਿਆ ਤਸਵੀਰ ਦਿਖਾ ਦੇ ਪਿਛਲੇ ਪਾਸੇ। ਮੁੱਖ ਮੰਤਰੀ ਨੇ ਇੱਥੇ ਲਿਖਿਆ ਕਿ ਸੀਐਮ ਯੋਗਸ਼ਾਲਾ PAPA ਗਰਾਊਂਡ ਜਲੰਧਰ ਦੇ ਵਿੱਚ ਯੋਗ ਜ਼ਰੂਰੀ ਹੈ, ਰੋਜ਼ ਕਰੋ। ਅਜਿਹਾ ਕੁਝ ਲਿਖ ਦਿੰਦੇ ਨੇ, ਅਜਿਹੇ ਪੋਸਟਰ ਥਾਂ ਥਾਂ ਤੇ ਮਿਲ ਜਾਂਦੇ ਨੇ ਸੀਐਮ ਸਾਹਿਬ ਦੇ। ਉਹ ਕਹਿੰਦੇ ਕਿ ਅਸੀਂ ਪੰਜਾਬ ਨੂੰ ਪੰਜਾਬ ਬਣਾ ਰਹੇ ਹਾਂ, ਰੰਗਲਾ ਪੰਜਾਬ ਬਣਾ ਰਹੇ ਹਾਂ। ਮੇਰਾ ਖਿਆਲ ਹੈ ਕਹਿਣੀ ਤੇ ਕਰਨੀ ਦੇ ਬਿਲਕੁਲ ਇੱਕ ਨਹੀਂ ਹੈਗੇ। ਇਹਨਾਂ ਨੇ, ਮੈਨੂੰ ਯਾਦ ਹੈ ਜਦ ਬਰਗਾੜੀ 'ਚ ਭੋਗ ਪਿਆ ਸੀ ਗੁਰੂ ਸਾਹਿਬ ਦੇ ਸਰੂਪ, ਜਦ ਗੰਦੀ ਨਾਲੀ 'ਚ ਸੁੱਟ ਕੇ ਸਾੜ ਕੇ ਬਾਲ ਕੇ ਉੱਥੇ ਹੋਇਆ ਸੀ ਤੇ ਉਹਦਾ ਅਫਸੋਸ ਦਾ ਸ਼ੋਕ ਦਾ ਭੋਗ ਪਿਆ ਸੀ। ਇਹ ਖੁਦ ਸ਼ਰਾਬ ਪੀ ਕੇ ਉੱਥੇ ਸਟੇਜ ਤੇ ਲੁੜਕ ਰਹੇ ਸੀਗੇ, ਇਹਨਾਂ ਨੂੰ ਉੱਥੋਂ ਕੱਢਣਾ ਪਿਆ ਸੀਗਾ। ਜਿਹੜਾ ਸਟੇਟ ਦਾ ਮੁੱਖ ਮੰਤਰੀ ਆਪ ਨਸ਼ੇ ਦੇ ਅਧੀਨ ਇੱਕ ਆਪਣੇ ਆਪ ਮਰੀਜ਼ ਹੋਏ, ਉਹ ਅੱਜ ਸਾਨੂੰ ਯੋਗ ਵਿੱਦਿਆ ਰਾਹੀਂ ਉੱਤੇ ਚੱਕਣ ਦਾ ਮੇਰਾ ਨਹੀਂ ਖਿਆਲ ਕਿ ਉਹਦੀ ਨੀਤ ਇਹੋ ਜਿਹੀ ਹੈਗੀ ਕਿ ਉਹ ਕਰ ਸਕੇ। ਇਹ ਤਾਂ ਜਿਹੜਾ ਨੇ ਜਾ ਕੇ ਅਸਲ 'ਚ ਰੋਕਿਆ, ਜਿਵੇਂ ਪਰਮਿੰਦਰ ਸਿੰਘ ਨੇ ਰੋਕਿਆ, ਅਸੀਂ ਉਹਨਾਂ ਨੂੰ ਅੱਜ ਮੰਨਦੇ ਹਾਂ ਤੇ ਅਸੀਂ ਅੱਜ ਇਹ ਵੀ ਬੇਨਤੀ ਕਰਦੇ ਹਾਂ ਕਿ ਇਹ ਇਕੱਲਾ ਅੱਜ ਦਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਜਦ ਹੁਣ ਚੋਣ ਆਉਣਗੇ, ਜਿਹੜੀਆਂ ਪਾਰਟੀਆਂ ਨਸ਼ਾ ਵੰਡਦੀਆਂ ਉਹਨਾਂ ਨੂੰ ਸੰਗਤ ਪੱਕੇ ਹੱਥ ਫੜੇ, ਉਹਨਾਂ ਨੂੰ ਅੰਦਰ ਕਰੇ। ਮੈਂ ਖੁਦ ਆਪਣੇ ਵਿਰੋਧੀਆਂ ਤੇ ਕੇਸ ਪਾਇਆ ਸੀ ਜਦ ਵਿਧਾਨ ਸਭਾ 'ਚ ਲੜਿਆ ਸੀ, ਉਹ ਮੈਂ ਸਿਰੇ ਤਾਈਂ ਲੈ ਕੇ ਗਿਆ ਸੀਗਾ। ਸੋ ਇਹ ਜਿਹੜਾ ਸਾਡੇ ਘਰਾਂ ਤਾਈਂ ਆਪਣੇ ਬੱਚਿਆਂ ਨੂੰ ਬਰਬਾਦੀ ਲੈ ਕੇ ਆ ਰਿਹਾ ਨਸ਼ਾ, ਇਹਦੇ ਪੱਕੇ ਹੱਥ ਪਰਮਿੰਦਰ ਸਿੰਘ ਵਾਂਗੂ ਆਪਾਂ ਨੂੰ ਇਹਦੇ ਟੁੱਟ ਕੇ ਪੈਣਾ। ਤੁਸੀਂ ਕਿਹਾ ਕਿ ਜਿਹੜੀਆਂ ਪਾਰਟੀਆਂ ਨਸ਼ਾ ਵੰਡਦੀਆਂ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਆਮ ਆ, ਕਹਿੰਦੇ ਅਸੀਂ ਤਾਂ ਨਸ਼ਾ ਕੋਈ ਨਹੀਂ ਵੰਡ ਰਿਹਾ, ਨਾ ਹੀ ਅਸੀਂ ਕੋਈ ਕਿਸੇ ਦੇ ਘਰ ਦੇ ਵਿੱਚ ਪੈਸੇ ਦੇ ਕੇ ਆਏ ਆ। ਭਗਵੰਤ ਮਾਨ ਖੁਦ ਇਹੋ ਜਿਹੀਆਂ ਸਪੀਚਾਂ ਕਰਦੇ ਰਹੇ ਨੇ, ਕਹਿੰਦੇ ਸਾਨੂੰ ਸਬੂਤ ਦਿਓ, ਕਹਿੰਦੇ ਅਸੀਂ ਕਿੱਥੇ ਨਸ਼ਾ ਵੰਡਿਆ। ਮੈਂ ਜਿਹੜੇ ਚੋਣ ਆਪ ਲੜੇ ਆ ਉਹਦੇ ਵਿੱਚ ਜਿਹੜੀ ਵੰਡ ਹੋਈ ਹੈ ਨਸ਼ਿਆਂ ਦੀ, ਉਹਦੇ ਕੇਸ ਪਾਏ ਹੋਏ ਆ। ਉਹ ਮੈਂ ਉਸ ਸਮੇਂ ਦੇ ਅਕਾਲੀ ਦਲ ਦੇ ਨੁਮਾਇੰਦੇ ਦਿਦਾਰ ਸਿੰਘ ਭੱਟੀ ਦੇ ਬਰਖਲਾਫ ਪਾਇਆ ਸੀਗਾ। ਐਤਕਾਂ ਜਿੱਥੇ ਵੀ ਸਾਨੂੰ ਮਿਲੂਗਾ ਅਸੀਂ ਫੇਰ ਇਹਦੇ ਪਿੱਛੇ ਪਵਾਂਗੇ। ਜੀ ਤਾਂ ਬਹੁਤ ਧੰਨਵਾਦ। ਤਾਂ ਸਾਡੇ ਨਾਲ ਮਾਨ ਸਿੰਘ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਅਕਾਲੀ ਦਲ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਸੀ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੀ ਵੀ ਚੋਣ ਹੋਊਗੀ, ਜਿਹੜਾ ਕੋਈ ਪਾਰਟੀ ਦਾ ਨੁਮਾਇੰਦਾ ਨਸ਼ਾ ਬਣੂਗਾ ਤਾਂ ਉਸ ਦੇ ਖਿਲਾਫ ਅਸੀਂ ਕੇਸ ਪਾਵਾਂਗੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਅੱਜ ਕਵਰੇਜ ਕਰਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਲਗਾਤਾਰ ਅਫੀਮ ਭੁੱਕੀ ਦੀ ਮੰਗ ਕਰਨ ਵਾਲੇ ਡਾਕਟਰ ਰਣਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਅਫੀਮ ਦੀ ਖੇਤੀ ਹੋਵੇ ਜਾਂ ਭੁੱਕੀ ਦੀ ਖੇਤੀ ਹੋਵੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਕਿ ਉਹ ਖਤਮ ਕੀਤਾ ਜਾ ਸਕਦਾ। ਤਾਂ ਅਸੀਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਬਹੁਤ ਸਵਾਗਤ ਹੈ। ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਲਗਾਤਾਰ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਕਹਿੰਦੇ ਹੋ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ ਤੇ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋ ਜਾਊਗਾ। ਪਰ ਜਿਹੜਾ ਨਸ਼ਾ ਉਹ ਵੀ ਤਾਂ ਅਫੀਮ ਵੀ ਤਾਂ ਨਸ਼ਾ ਹੀ ਹੈ ਇੱਕ। ਨਹੀਂ ਬਾਈ ਜੀ, ਇੱਕ ਕੈਮੀਕਲ ਹੁੰਦਾ ਵਾ, ਇੱਕ ਧਰਤੀ ਮਾਂ ਦੀ ਹਿੱਕ ਦੇ ਵਿੱਚੋਂ ਪੈਦਾ ਹੁੰਦਾ ਵਾ। ਹੁਣ ਤੁਸੀਂ ਰੋਟੀ ਖਾ ਕੇ ਐਡੇ ਵੱਡੇ ਹੋਏ ਹੋ, ਤੁਸੀਂ ਰੋਟੀ ਖਾ ਕੇ ਵੱਡੇ ਹੋਏ ਹੋ,
ਤੇ ਰੋਟੀ ਧਰਤੀ ਮਾਂ ਦੇ ਵਿੱਚ ਪੈਦਾ ਹੁੰਦੀ ਹੈ। ਇਹ ਤਾਂ WHO ਨੇ ਭਾਰਤੀ ਲੀਡਰਾਂ ਨੂੰ ਖਰੀਦ ਕੇ ਇਹਨੂੰ ਅਫੀਮ ਡੋਡਿਆਂ ਨੂੰ ਇੱਕ ਘਾਤਕ ਨਸ਼ਾ ਸਿੱਧ ਕਰਤਾ। 1870 ਦੇ ਵਿੱਚ ਅਮਰੀਕੀ ਲੋਕ ਅਫੀਮ ਨੂੰ ਰੱਬ ਦੀ ਦਿੱਤੀ ਦੇਣ ਦੱਸਦੇ ਸੀ, ਤੇ 1839 ਦੇ ਵਿੱਚ ਤੇ 1842 ਦੇ ਵਿੱਚ ਇੰਗਲੈਂਡ ਤੇ ਚੀਨ ਦਾ ਯੁੱਧ ਹੋਇਆ ਸੀ ਅਫੀਮ ਦੇ ਪਿੱਛੇ। ਤੇ ਬਾਈ ਜੀ ਅਫੀਮ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਹੁਣ ਚੌਥਾ ਪੈਗ ਪੀ ਕੇ ਬੰਦਾ ਬਾਂਹ ਫੜਦਾ ਵਾ, ਚਾਹੇ ਤੁਸੀਂ ਡੋਡਿਆਂ ਦਾ ਪਹਿਲਾ ਕਾਰਡ ਲਾਓ, ਦੂਜਾ ਕਾਰਡ ਲਾਓ, ਤੀਜਾ ਕਾਰਡ ਲਾਓ, ਬੰਦਾ ਆਪਣੇ ਆਪ 'ਚ ਰਹਿੰਦਾ ਵਾ, ਭੈਣ ਜੀ ਕਰਦਾ ਵਾ, ਕਿਸੇ ਦੀ ਧੀ ਭੈਣ ਨੂੰ ਨਹੀਂ ਛੇੜਦਾ। ਅੱਜ ਤੁਸੀਂ ਮਾਰੂ ਨਸ਼ੇ ਦੇਖੋ, ਅੱਜ ਮਾਰੂ ਨਸ਼ੇ ਕਰਕੇ ਇੱਕ ਪਿਓ ਧੀ ਦੇ ਨਾਲ ਬਲਾਤਕਾਰ ਕਰ ਰਿਹਾ ਵਾ। ਕਪੂਰਥਲੇ ਦੇ ਵਿੱਚ ਚਲੇ ਜਾਓ, ਇੱਕ ਪੁੱਤ ਨੇ ਮਾਰੂ ਨਸ਼ੇ ਕਰਕੇ ਆਪਣੀ 70 ਸਾਲ ਦੀ ਮਾਂ ਦੇ ਨਾਲ ਬਲਾਤਕਾਰ ਕੀਤਾ। ਇਹਦੇ ਕਰਕੇ ਬਾਈ ਜੀ ਅਫੀਮ ਡੋਡਾ ਕੋਈ ਨਸ਼ਾ ਨਹੀਂ ਹੈਗਾ, ਇੱਕ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ। ਇਹ ਤਾਂ WHO ਨੇ ਭਾਰਤੀ ਲੀਡਰਾਂ ਨੂੰ ਖਰੀਦ ਕੇ ਅਫੀਮ ਡੋਡਿਆਂ ਨੂੰ ਘਾਤਕ ਨਸ਼ਾ ਸਿੱਧ ਕਰਤਾ। ਮੈਨੂੰ ਇੱਕ ਵੀ ਥਾਣਿਆਂ ਦੇ ਵਿੱਚ ਕੇਸ ਦਿਖਾ ਦਿਓ ਜਿਹੜਾ ਕਿ ਅਫੀਮ ਡੋਡੇ ਖਾ ਕੇ ਕਿਸੇ ਦਾ ਕੋਈ ਕੇਸ ਦਰਜ ਹੋਇਆ ਹੋਵੇ। ਅਫੀਮ ਡੋਡੇ ਨਸ਼ਾ ਨਹੀਂ, ਇਸ ਤਾਂ ਲੱਖਾਂ ਰੁਪਏ ਦਾ ਨਾਮ ਰੱਖਿਆ ਹੋਇਆ ਵਾ ਵੀ ਸਾਨੂੰ ਅਫੀਮ ਡੋਡਿਆਂ ਦਾ ਘਾਤਕ ਗੁਣਾਂ ਬਾਰੇ ਦੱਸੋ, ਸਾਡੇ ਤੋਂ ਜਿੱਤ ਦਿਓ। ਇੱਕ ਮੁਕਤਸਰ ਦੇ ਵਿੱਚ ਪਲਾਟ ਤੇ ਲੱਖਾਂ ਰੁਪਇਆ ਸਾਡੇ ਤੋਂ ਨਾਮ ਦਾ ਵਿੱਚ ਲੈ ਜਾਓ। ਭਾਈ ਜੀ ਅਫੀਮ ਡੋਡੇ ਨਸ਼ਾ ਨਹੀਂ, ਇੱਕ ਦਵਾਈ ਆ। ਡਾਕਟਰ ਸਾਹਿਬ ਲਗਾਤਾਰ ਜਿਹੜਾ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਦਵਾਈ ਆ, ਅਫੀਮ ਡੋਡੇ ਨਸ਼ਾ ਨਹੀਂ ਹੈਗੇ, ਪਰ ਜਿਨ੍ਹਾਂ ਦੇ ਘਰ ਪੱਟੇ ਗਏ ਅਫੀਮ ਡੋਡਿਆਂ ਦੇ ਨਾਲ ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਬਸੇਰਿਆਂ ਨੇ ਜ਼ਮੀਨਾਂ ਵੇਚਤੀਆਂ ਅਫੀਮ ਡੋਡੇ ਖਾ ਕੇ, ਭੁੱਕੀਆਂ ਖਾ ਕੇ। ਦੇਖੋ ਬਾਈ ਜੀ ਜਿਹੜੇ ਅਫੀਮ ਡੋਡੇ ਖਾ ਕੇ ਦੇਖੋ ਹਰ ਕੈਟਾਗਰੀ, ਇੱਕ ਤਾਂ ਸਾਡੇ ਮਹਿੰਗੀ ਹੈ, ਇੱਕ ਹਰ ਸਮਾਜ ਦੇ ਵਿੱਚ 2-4% ਵਿਹਲੜ ਵੀ ਹੁੰਦੇ ਨੇ। ਹਰ ਸਮਾਜ ਦੇ ਵਿੱਚ 2-4% ਵਿਹਲੜ ਵੀ ਹੁੰਦੇ ਨੇ, ਜਿੱਥੋਂ ਅਫੀਮ ਖਾਂਦੇ ਨੇ ਉੱਥੇ ਹੋਰ ਨਸ਼ੇ ਵੀ ਕਰਦੇ ਨੇ, ਕੋਈ ਕੰਮ ਨਹੀਂ ਕਰਦੇ। ਆ ਵੀਰ ਮੈਂ ਤੁਹਾਨੂੰ ਹੁਣ ਮੇਰੇ ਸਾਹਮਣੇ ਖੜਾ ਸੀਗਾ ਵੀਰ, ਇਹਦਾ ਪਿਓ ਅਫੀਮ ਤੇ ਡੋਡੇ ਖਾਂਦਾ ਸੀ। 2 ਕਿੱਲੇ ਸੀ, 2 ਕਿੱਲਿਆਂ ਤੋਂ 16 ਕਿੱਲੇ ਬਣਾ ਲਏ। 2-4% ਹਰ ਸਮਾਜ ਦੇ ਵਿੱਚ ਹੁੰਦੇ ਨੇ। ਪਰ ਬਾਈ ਜੀ ਅੱਜ ਦਾ ਤੁਸੀਂ ਦੇਖੋ ਸਮਾਜ, ਅੱਜ ਤੁਸੀਂ ਦੇਖੋ ਰੋਜ਼ 14 ਸਾਲ ਦੇ, 16 ਸਾਲ ਦੇ, 18 ਸਾਲ ਦੇ ਮੁੱਛ-ਮੁੱਛ ਗੱਭਰੂ ਚਿੱਟੇ ਦੇ ਨਾਲ ਮਰ ਰਹੇ ਨੇ, ਘਰਾਂ ਦੇ ਵਿੱਚ ਬਹਿਣ ਪੈ ਰਹੇ ਨੇ। ਫੀਮ ਡੋਡੇ ਖਾ ਕੇ ਕੋਈ ਮਰਦਾ ਤਾਂ ਨਹੀਂ ਹੈਗਾ, ਫੀਮ ਡੋਡੇ ਖਾ ਕੇ ਕੋਈ ਤਲਾਕ ਤਾਂ ਨਹੀਂ ਹੁੰਦਾ ਹੈਗਾ, ਫੀਮ ਡੋਡੇ ਖਾ ਕੇ ਕੋਈ ਐਕਸੀਡੈਂਟ ਤਾਂ ਨਹੀਂ ਕਰਦਾ, ਫੀਮ ਡੋਡੇ ਖਾ ਕੇ ਕੋਈ ਲੁੱਟਾ ਖੋਹਾ ਤਾਂ ਨਹੀਂ ਕਰਦਾ। ਤੇ ਅੱਜ ਤਾਂ ਤੁਸੀਂ ਦੇਖ ਲਓ ਚਿੱਟੇ ਵਾਲੇ ਜਿੱਥੇ ਲੁੱਟਾ ਖੋਹਾ ਕਰ ਰਹੇ ਨੇ, ਉੱਥੇ ਦੁਕਾਨਾਂ 'ਚ ਮਾਰ ਕੇ ਗੋਲੀਆਂ ਵੀ ਮਾਰ ਰਹੇ ਨੇ। ਭਾਈ ਭੈਣ ਦੇ ਨਾਲ ਬਲਾਤਕਾਰ ਕਰ ਗਿਆ, ਪੁੱਤ ਆਪਣੀ ਮਾਂ ਦੇ ਨਾਲ ਬਲਾਤਕਾਰ ਕਰ ਰਿਹਾ ਵਾ। ਬਾਈ ਜੀ ਅਫੀਮ ਡੋਡੇ ਮੁੱਖ ਲੋੜ ਵਾ। ਇਹ ਤਾਂ ਮੈਂ ਫੇਰ ਕਹਿਣਾ ਵਾ ਵੀ ਇਹਨੂੰ ਭਾਰਤੀ ਲੀਡਰਾਂ ਨੂੰ ਖਰੀਦ ਕੇ ਇੱਕ ਬੂਟੀ ਨੂੰ ਘਾਤਕ ਨਸ਼ਾ ਸਿੱਧ ਕਰਤਾ, ਜਦ ਕਿ ਇਹ ਸਮੇਂ ਦੀ ਮੁੱਖ ਲੋੜ ਆ। ਜੇ ਹੁਣ ਭਗਵੰਤ ਮਾਨ ਅਫੀਮ ਡੋਡਿਆਂ ਨੂੰ ਲਾਗੂ ਕਰ ਦੇਵੇ, ਆ ਦੇਖ ਲਓ ਚਿੱਟੇ ਨੂੰ ਪੁੱਛਣਾ ਤੱਕ ਨਹੀਂ ਕਿਸੇ ਨੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚੋਂ ਇਹ ਲਗਾਤਾਰ ਵੱਧਦਾ ਜਾ ਰਿਹਾ, ਮਾਵਾਂ ਪੁੱਤਾਂ ਦੀਆਂ ਲਾਸ਼ਾਂ ਤੇ ਸਿਹਰੇ ਬਣਦੀਆਂ ਨਜ਼ਰ ਆਉਂਦੀਆਂ ਨੇ। ਮਾਵਾਂ ਪੁੱਤਾਂ ਦੇ ਬਰਾਤ ਚੜ੍ਹਨ ਦੀ ਥਾਂ ਤੇ ਸਿਵਿਆਂ ਦੀ ਇੱਕ ਜਿਹੜੀ ਕਿ ਪੌੜੀ ਚੜ੍ਹਦੀਆਂ ਨੇ ਉਹ ਨਜ਼ਰ ਆ ਜਾਂਦੀਆਂ ਨੇ। ਦੇਖੋ ਬਾਈ ਜੀ ਇਹ ਸਿਲਸਿਲਾ ਤਾਂ ਉਸ ਦਿਨ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋਇਆ, ਅਸੀਂ ਬੜੇ ਕਹਿੰਦੇ ਆ ਚੌੜੇ ਹੋ ਕੇ ਵੀ ਅਸੀਂ ਇੰਦਰਾ ਗਾਂਧੀ ਮਾਰਤੀ। ਜਿੱਦਣ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਸੀਗਾ, ਉਸ ਦਿਨ ਤੋਂ ਹੀ ਪੰਜਾਬ ਨੂੰ ਖਤਮ ਕਰਨ ਦੀਆਂ ਪਲੈਨਿੰਗਾਂ ਸ਼ੁਰੂ ਹੋ ਗਈਆਂ ਸੀਗੀਆਂ। ਫਿਰ ਸਾਡੇ ਪੰਜਾਬ ਦੇ ਵਿੱਚ ਸਫੈਦਾ ਹੈ, ਰਾਜੀਵ ਗਾਂਧੀ ਨੇ ਪਹਿਲਾਂ ਆਪਣੀਆਂ ਏਜੰਸੀਆਂ ਨੂੰ ਬਿਠਾਇਆ, ਸਫੈਦਾ ਪੂਰੀ ਪਲੈਨਿੰਗ ਨਾਲ ਪੰਜਾਬ ਦੇ ਵਿੱਚ ਲੈ ਕੇ ਆਂਦਾ ਗਿਆ। ਕੀਟਨਾਸ਼ਕਾਂ ਸਾਡੇ ਪੰਜਾਬ ਦੇ ਵਿੱਚ ਪੂਰੀ ਪਲੈਨਿੰਗ ਨਾਲ ਲਿਆਂਦੀਆਂ ਗਈਆਂ। ਤੇ ਤੁਸੀਂ ਦੇਖੋ ਹਰ ਘਰ ਦੇ ਵਿੱਚ ਇਹਨਾਂ ਨੇ ਮਰੀਜ਼ ਪੈਦਾ ਕਰਤਾ। ਆ ਝੋਨਾ ਸਾਡੀ ਫਸਲ ਥੋੜਾ ਸੀਗੀ, ਆ ਝੋਨਾ ਸਾਡੇ ਇੱਥੇ ਲਾ ਕੇ ਹਰੇਕ ਸਾਲ ਇੱਕ ਝੋਨੇ ਦੀ ਨਕਲੀ ਝੀਲ ਬਣਦੀ ਆ ਜਿਹੜੀ ਕਿ 10 ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਪੀ ਜਾਂਦੀ ਹੈ। ਹੁਣ ਤਾਂ ਬਲਬੀਰ ਸਿੰਘ ਰਾਜੇਵਾਨ ਨੇ ਪ੍ਰੈਸ ਕਾਨਫਰੰਸ ਕਰਤੀ ਵੀ ਸਾਡੇ 4-5 ਸਾਲ ਦਾ ਪਾਣੀ ਬਚਿਆ ਵਾ। ਆ ਸਾਡੇ ਤਾਂ ਤੁਸੀਂ ਦੇਖੋ ਲੋਕ ਪਾਣੀ ਪਿੱਛੇ ਤਰਸਿਆ ਕਰਨਗੇ। ਇਹ ਬਾਈ ਜੀ ਭਾਰਤ ਦੇ ਦੇਸ਼ ਦੀ ਹਰੇਕ ਸਟੇਟ ਦਾ ਬੰਦਾ ਸਾਡੇ ਵਿੱਚ ਪੰਜਾਬ 'ਚ ਆਈ ਜਾਂਦਾ। ਇਹ ਬਾਈ ਜੀ ਪੂਰੀ ਪਲੈਨਿੰਗ ਦੇ ਨਾਲ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ ਵਾ, ਪੂਰੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਸਾਨੂੰ ਬਿਮਾਰ ਕਰਤਾ, ਪੂਰੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਵਾ। ਕਿੰਨੇ ਕੁ ਲੋਕ ਆ ਜਿਹੜੇ ਤੁਹਾਡੇ ਨਾਲ ਸਹਿਮਤ ਨੇ ਕਿ ਅਫੀਮ ਭੁੱਕੀ ਦੀ ਖੇਤੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ? 95% ਲੋਕ ਸਹਿਮਤ ਨੇ। 95% ਸਾਡੇ ਨਾਲ 95% ਲੋਕ ਸਹਿਮਤ ਨੇ। ਜਦੋਂ ਤੁਸੀਂ ਮਾਗੀ ਤੇ ਇਕੱਠ ਕੀਤਾ ਬਹੁਤ ਥੋੜੇ ਲੋਕ ਦੇਖਣ ਨੂੰ ਮਿਲੇ। ਇਦਾਂ ਨਾ ਹੁਣ ਦੇਖੋ ਜਿਹੜੇ ਲੋਕ ਵਿੱਚ ਤਾਂ ਸੰਗਦੇ ਨਹੀਂ ਆਉਂਦੇ ਹੈਗੇ। ਹੁਣ ਮੈਂ ਵੀ ਦੇਖ ਲਓ, ਮੈਂ ਇੱਥੇ ਆਇਆ, ਮੈਂ 170 ਕਿਲੋਮੀਟਰ, ਉਹ ਵੀ ਮੈਂ 2-4 ਬੰਦਿਆਂ ਦੀ ਗੱਡੇ ਵਾਲਿਆਂ ਦੀ ਭਰਾਵਾਂ ਨੂੰ ਬੇਨਤੀ ਕੀਤੀ, ਉਹ ਮੈਨੂੰ ਲੈ ਕੇ ਆਏ ਨੇ। ਬੰਦੇ ਬਹੁਤ ਆਉਣੇ ਚਾਹੁੰਦੇ ਨੇ ਪਰ ਬਾਈ ਜੀ ਉਹਨਾਂ ਕੋਲ ਸਰੋਤ ਨਹੀਂ ਹੈਗੇ। ਅਸੀਂ ਕਿਹੜਾ ਸੁਖਬੀਰ ਬਾਦਲ ਹੋਣਾ ਕਾਂਗਰਸ ਵਾਂਗੂ ਅਸੀਂ ਅਮੀਰ ਸਾਡੀ ਪਾਰਟੀ ਹੈ। ਬਹੁਤ ਜੇਕਰ ਚਾਹੁੰਦੇ ਨੇ ਸਾਰੇ ਅਫੀਮ ਡੋਡੇ ਹੁਣ ਇਕੱਠ ਕਰਨਾ ਚਾਹੁੰਦੇ ਨੇ, ਪਰ ਭਾਈ ਜੀ ਉਹਨਾਂ ਕੋਲ ਵਿਚਾਰੇ ਕੋਈ ਸਰੋਤ ਨਹੀਂ ਹੈਗੇ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ, ਪਿੰਡਾਂ ਦੇ ਵਿੱਚ ਲੌਸਮੈਂਟ ਕਰਾਉਂਦੇ ਆ, ਉੱਥੇ ਭੀੜ ਇਕੱਠੀ ਹੋ ਜਾਂਦੀ ਹੈ।
ਕਿੰਨਾ ਕੁ ਟਾਈਮ ਝੋਟੇ ਵਰਗੇ ਅੰਦਰ ਰਹਿਣਗੇ? ਜਿਹੜਾ ਪ੍ਰਵਿੰਦਰ ਸਿੰਘ ਝੋਟਾ ਇਸ ਤੋਂ ਉੱਪਰ ਪਰਚਾ ਪਾਤਾ, ਕਿੰਨਾ ਕੁ ਟਾਈਮ ਜਿਹੜੇ ਪੰਜਾਬ ਦੇ ਪੁੱਤ ਮੋਢਿਆਂ ਦਾ ਭਾਰ ਬਣਦੇ ਰਹਿਣਗੇ ਪਿਓਾਂ ਦਾ? ਦੇਖੋ ਬਾਈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ 85% ਪੰਜਾਬ ਦੇ ਲੋਕ ਮੁਰਦਾ ਨੇ। ਜਿੱਥੇ ਪੰਜਾਬ ਦੇ ਵਿੱਚ ਏਜੰਸੀਆਂ ਨੇ ਹਰ ਘਰ ਦੇ ਵਿੱਚ ਮਰੀਜ਼ ਪੈਦਾ ਕੀਤਾ, ਧਰਤੀ ਨੂੰ ਬੰਜਰ ਬਣਾਉਣ ਦੇ ਨੇੜੇ ਕਰਤਾ, ਪੰਜਾਬ ਉੱਥੇ 85% ਲੋਕਾਂ ਦੀਆਂ ਜ਼ਮੀਰਾਂ ਵੀ ਮਾਰੀਆਂ ਨੇ। ਇਹ ਤਾਂ ਅਕਾਲ ਪੁਰਖ ਪਰਮਾਤਮਾ ਕਿਰਪਾ ਕਰੇ, ਪੰਜਾਬ ਦੇ ਲੋਕਾਂ ਦੀ ਅਣਖ ਤੇ ਗੈਰਤ ਜਾਗੇ, ਪੰਜਾਬ ਦੇ ਵਿੱਚ ਇੱਕ ਲੋਕ ਰੋ ਉੱਠੇ ਤਾਂ ਪੰਜਾਬ ਨੂੰ ਬਚਾਇਆ ਜਾ ਸਕਦਾ, ਨਹੀਂ ਰੱਬ ਰੱਖਾ ਪੰਜਾਬ ਦਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਡਾਕਟਰ ਰਣਜੀਤ ਸਿੰਘ ਹੋਰਾਂ ਦਾ। ਲਗਾਤਾਰ ਇਹੋ ਹੀ ਕਹਿਣਾ ਕਿ ਅਫੀਮ ਦੀ ਖਸਖਸ ਦੀ ਜਿਹੜੀ ਖੇਤੀ ਆ ਉਹ ਹੋਣੀ ਚਾਹੀਦੀ ਆ। ਉਹ ਕਿਉਂ ਹੋਣੀ ਚਾਹੀਦੀ ਆ? ਇਹ ਡਾਕਟਰ ਰਣਜੀਤ ਸਿੰਘ ਹੋਰਾਂ ਨੇ ਦੱਸ ਹੀ ਦਿੱਤਾ ਕਿ ਜੇਕਰ ਖਸਖਸ ਦੀ ਖੇਤੀ ਹੋਊਗੀ ਤਾਂ ਪੰਜਾਬ ਬਚ ਸਕਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਜ ਲਗਾਤਾਰ ਤਸਵੀਰਾਂ ਮਾਨਸਾ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਜਦੋਂ ਕਿਤਾਬਾਂ ਪੜ੍ਹਦੇ ਹਾਂ ਬੜਾ ਕੁਝ ਲਿਖਿਆ ਜਾਂਦਾ ਕਿਤਾਬਾਂ ਦੇ ਵਿੱਚ। ਇੱਕ ਕਿਤਾਬ ਪੜ੍ਹ ਰਹੇ ਸੀ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਜਦੋਂ ਸਰਕਾਰਾਂ ਨਸ਼ੇ ਦੇ ਪੈਸੇ ਤੇ ਚੱਲਣ ਲੱਗ ਜਾਣ ਤਾਂ ਲੋਕਾਂ ਨੂੰ ਇਨਸਾਫ ਦੀ ਜਿਹੜੀ ਮੰਗ ਆ ਉਹ ਛੱਡ ਦੇਣੀ ਚਾਹੀਦੀ ਆ। ਤਾਂ ਕੁਝ ਅਜਿਹਾ ਹੀ ਹੋਇਆ ਪ੍ਰਵਿੰਦਰ ਸਿੰਘ ਝੋਟੇ ਦੇ ਨਾਲ। ਤਾਂ ਪ੍ਰਵਿੰਦਰ ਸਿੰਘ ਝੋਟੇ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਸਾਬਕਾ ਫੌਜੀ ਨੇ ਭੀਮ ਸਿੰਘ ਜੀ। ਜੀ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਫੌਜੀ ਸਾਹਿਬ, ਤੁਹਾਡਾ ਪੁੱਤਰ ਅੰਦਰ ਆ, ਤੁਸੀਂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚੋਂ, ਫਿਰ ਵੀ ਸਰਕਾਰ ਨੂੰ ਲਲਕਾਰ ਰਹੇ ਹੋ ਕਿ ਅਜਿਹੇ ਝੋਟੇ ਬੜੇ ਪੈਦਾ ਕਰਾਂਗੇ ਅਸੀਂ ਹੁਣ। ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ। ਉਹ ਕਾਲਪੁਰ ਬਾਗ ਦੇ ਲੜ ਲੱਗੇ ਆ ਤੇ ਇਹ ਸਰਕਾਰਾਂ ਦਾ ਤਾਂ ਕੰਮ ਹੀ ਹੁੰਦਾ ਤੇ ਪੁਲਿਸ ਦਾ ਵੀ ਇਹੀ ਕੰਮ ਹੈ। ਅਸੀਂ ਨਾ ਤਾਂ ਸਰਕਾਰ ਤੋਂ ਕਿਸੇ ਕੋਈ ਮੰਗ ਐਪਲੀਕੇਸ਼ਨ ਮੰਗ ਕਰਦੇ ਆ, ਨਾ ਪੁਲਿਸ ਤੋਂ। ਅਸੀਂ ਤਾਂ ਜੇ ਕੋਈ ਜਾਵਾਂਗੇ ਹਾਈ ਕੋਰਟ ਤੇ ਸੋਚ ਰੱਖਾਂਗੇ ਵੀ ਸਾਨੂੰ ਕੋਈ ਰਾਇਤ ਦੇਊਗੀ। ਤੇ ਇਹ ਸਰਕਾਰਾਂ ਤਾਂ ਝੂਠੀਆਂ ਗੱਲਾਂ ਕਰਕੇ ਬਣੇ ਹੁੰਦੇ ਨੇ। ਇਸੇ ਤਰ੍ਹਾਂ ਪੁਲਿਸ ਅਫਸਰਾਂ ਨੂੰ ਰਿਸ਼ਵਤ ਚਾਹੀਦੀ ਹੈ, ਚਾਹੇ ਉਹ ਬਿਲਕੁਲ ਡੀਜੀਪੀ ਹੋਵੇ, ਪਰ ਰਿਸ਼ਵਤ ਬਣਾ ਉਹਨੂੰ ਸਾਬਰ ਨਹੀਂ ਆਉਂਦਾ। ਉਹਨਾਂ ਦੇ ਖਰਚੇ ਇਹੋ ਜਿਹੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ। ਵੀ ਰਹੀ ਗੱਲ ਪ੍ਰਵਿੰਦਰ ਸਿੰਘ ਝੋਟੇ ਦੀ, ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਜੇ ਉਹਨੇ ਚੰਗਾ ਕੰਮ ਕੀਤਾ, ਅੱਜ ਪੰਜਾਬ ਦੇ ਲੋਕ ਮਾਨਸਾ ਪੈਰ ਰੱਖਣ ਨੂੰ ਥਾਂ ਨਹੀਂ ਮਿਲ ਰਿਹਾ। ਇੰਨਾ ਇਕੱਠ ਕਿਵੇਂ ਹੋ ਗਿਆ? ਇੰਨਾ ਇਕੱਠ ਦਾ ਖੁਦ ਮੁੱਖ ਮੰਤਰੀ ਭਗਵੰਤ ਮਾਨ ਜਾਂਦਾ, ਉੱਥੇ ਨਹੀਂ ਹੁੰਦਾ ਕਿ ਹੁੰਦਾ? ਦੱਸ ਦਿਓ ਕਿੱਥੋਂ ਹੈ। ਮੁੱਖ ਮੰਤਰੀ ਕਹਿੰਦਾ ਮੇਰੇ ਪੈਰ ਲਿਬੜਿਆ, ਮੈਂ ਪੰਜਾਬ ਦੇ ਲੋਕਾਂ ਨਾਲ ਖੜਾ। ਕਹਿੰਦਾ ਮੇਰੇ ਦੇਖੋ, ਕਹਿੰਦਾ ਪਹੁੰਚੇ ਲਿਬੜੇ ਪਿਆ। ਇੱਕ ਨੌਜਵਾਨ ਨਾਲ ਬਹਿਸ ਹੁੰਦੀ ਆ ਮੁੱਖ ਮੰਤਰੀ ਦੀ। ਉਹਦੇ ਪੈਰ ਨਹੀਂ ਲਿਬੜੇ ਜੀ, ਉਹ ਫੋਟੋ ਖਿਚਾਈ ਆ। ਉਹਦਾ ਤਾਂ ਹੈਲੀਕਾਪਟਰ ਤਾਂ ਤੇ ਜਹਾਜ਼ ਵਾਸਤੇ ਤਾਂ ਲੜਾਈ ਕਰਦਾ ਵੀ ਮੈਂ ਇਕੱਲਾ ਵਰਤੂੰਗਾ, ਜਦਕਿ ਗਵਰਨਰ ਨੂੰ ਵੀ ਉਹੀ ਹੈਲੀਕਾਪਟਰ ਵਰਤੋਂ ਨੂੰ ਤਾਂ ਕਹਿੰਦਾ ਮੈਂ ਤੈਨੂੰ ਦਿੰਦਾ ਨਹੀਂ, ਮੇਰਾ ਮੈਂ ਵਰਤੂੰਗਾ। ਉਹਦਾ ਜਹਾਜ਼ਾਂ ਦੇ ਝੂਟੇ ਲੈਂਦਾ, ਪੈਰ ਨਹੀਂ ਲਿਬੜਦੇ। ਉਹ ਭਗਵੰਤ ਮਾਨ ਨਹੀਂ ਰਿਹਾ। ਫੌਜੀ ਸਾਹਿਬ, ਜਿਹੜਾ ਭਗਵੰਤ ਮਾਨ ਲਗਾਤਾਰ ਆਵਾਜ਼ ਚੁੱਕਦਾ ਰਿਹਾ, ਕੈਸਟਾਂ ਦੇ ਵਿੱਚ ਕੁਲਫੀ ਗਰਮਾ ਗਰਮ ਵਰਗੀਆਂ ਕੈਸਟਾਂ ਸਾਹਮਣੇ ਲਿਆਂਦੀਆਂ, ਸਰਕਾਰਾਂ ਦੇ ਵਿਰੋਧ ਦੇ ਵਿੱਚ ਚੱਲਦਾ ਰਿਹਾ, ਅੱਜ ਖੁਦ ਸਿਸਟਮ ਦਾ ਹਿੱਸਾ। ਅੱਜ ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਇੱਕ ਪਰਚਾ ਹੋ ਜਾਂਦਾ। ਕਿਉਂ ਨਹੀਂ ਬੋਲ ਰਹੇ ਮੁੱਖ ਮੰਤਰੀ ਸਾਹਿਬ? ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਆ? ਦੇਖੋ ਜੀ, ਤੁਸੀਂ ਠੀਕ ਸਵਾਲ ਕੀਤਾ। ਜਦੋਂ ਕਾਫੀ ਪੁਰਾਣੇ ਜ਼ਮਾਨੇ 'ਚ ਦੇਖੋ ਡੇਢ ਪਲਾਨ ਤਾਂ MP ਰਹਿ ਲਿਆ, ਹੁਣ ਮੁੱਖ ਮੰਤਰੀ ਆ। ਉਹ ਤੋਂ ਪਹਿਲਾਂ ਹਾਰਦਾ ਵੀ ਰਿਹਾ। ਇਹ ਮਤਲਬ ਉਹ ਮੈਂ ਇਹਦੀਆਂ ਪਹਿਲਾਂ ਬਹੁਤ ਸੁਣਦਾ ਵੀ ਲੋਕ ਐਂ ਖਾ ਜਾਂਦੇ ਨੇ, ਬਜਰੀ ਬਰੇਤੀ ਐਂ ਖਾ ਜਾਂਦੇ ਨੇ, ਕਾਗਜ਼ ਐਂ ਖਾ ਜਾਂਦੇ ਨੇ। ਹਰੇਕ ਮਹਿਕਮੇ ਦੀ ਇਹ ਲਾਉਂਦਾ ਸੀ। ਈਵਨ ਇਹ ਉਹ ਸਟੂਡੈਂਟ ਬਣ ਕੇ ਬਹਿ ਜਾਂਦਾ, ਮੈਡਮਾਂ ਦੀਆਂ ਲਾਉਂਦਾ, ਸਕੂਲ 'ਚ ਕੀ ਹੁੰਦਾ। ਪਰ ਜਦੋਂ ਕੁਰਸੀ 'ਤੇ ਬਹਿ ਗਿਆ, ਹੁਣ ਉਹਦਾ ਖੋਪੜੀ ਜਿਹੜਾ ਦਿਮਾਗ ਹੈ ਉਹ ਖਤਮ ਹੈ। ਹੁਣ ਤਾਂ ਜੋ ਉਹਦੇ ਸਲਾਹਕਾਰ ਨੇ ਉਹੀ ਚਲਾਉਂਦੇ ਨੇ, ਜਾਂ ਜੋ ਉਹਦੇ ਮਾਨਸਾ ਦੇ ਟਾਊਟ ਨੇ ਉਹਨੂੰ ਗਲਤ ਰਿਪੋਰਟ ਦੇ ਰਹੇ ਨੇ। ਹੋਰ ਕੋਈ ਨਹੀਂ, ਆਹੀ ਗੱਲ ਹੈ। ਅਸੀਂ ਵੀ ਕਈ ਮਤਲਬ ਵੋਟਾਂ ਪਹਿਲੀਆਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਪੂਰਾ ਜ਼ੋਰ ਸ਼ੋਰ ਨਾਲ ਵੋਟਾਂ ਪਾਈਆਂ, ਸਪੋਰਟ ਕੀਤੀ ਹੈ। ਪਰ ਜਦੋਂ ਕੁੱਤਾ ਹਲਕ ਗਿਆ, ਹੁਣ ਅਸੀਂ ਵੀ ਇਹਨੂੰ ਕੁੱਤਾ ਹਲਕ ਗਿਆ ਕਹਿਣਾ ਹੀ ਹੈ, ਕਹਿੰਦੇ ਆ। ਇਹ ਵੀ ਹੁਣ ਇਹ ਕਹੇ ਵੀ ਇੱਕ ਮੁੱਖ ਮੰਤਰੀ ਨੂੰ ਕੁੱਤਾ ਹਲਕ ਗਿਆ ਕਹਿਣਾ, ਉਹ 'ਤੇ ਪਰਚਾ ਦਰਜ ਕਰੋ। ਨਾਨਕ ਸਿੰਘ ਨੂੰ ਕਹਿ ਦੇ, ਮੇਰੇ 'ਤੇ ਵੀ ਕਰੋ। ਉਹਦੇ ਨਾਲ ਅਸੀਂ ਦੋਨੇ ਪਿਓ ਪੁੱਤ ਇਕੱਠੇ ਹੋ ਜਾਾਂਗੇ। ਮੈਂ ਜਾ ਕੇ ਉਹਨੂੰ ਸ਼ਾਬਾਸ਼ ਦੇਵਾਂਗਾ ਵੀ ਸ਼ੇਰਾ ਕੋਈ ਗੱਲ ਨਹੀਂ, ਤੇ ਆਪਾਂ ਸਾਰੇ ਪੰਜਾਬ ਤੱਕ ਲਾਮਬੰਦ ਹੋਵਾਂਗੇ। ਇੱਕ ਜ਼ਿਲ੍ਹਾ ਕੱਢਿਆ ਕਰਾਂਗੇ ਰੋਜ਼, ਫਿਰ ਦੂਜਾ, ਤੀਜਾ, ਜਿੰਨੇ 27 28 ਜ਼ਿਲ੍ਹੇ ਨੇ। ਅਸੀਂ, ਮੈਂ, ਮੇਰੀ ਵਾਈਫ, ਮੇਰਾ ਬੇਟਾ, ਉਹਦੀ ਵਾਈਫ, ਉਹਦੇ ਬੱਚੇ ਵੀ ਉਹਨਾਂ ਚਿਰ ਦਮ ਨਹੀਂ ਲੈਂਦੇ ਜਿੰਨਾ ਚਿਰ ਨਸ਼ੇ ਨੂੰ ਬੰਦ ਨਹੀਂ ਕਰਦੇ। ਕੰਮ ਸਰਕਾਰ ਦਾ, ਕੰਮ ਪੁਲਿਸ ਦਾ ਹੈ, ਉਹ ਨਹੀਂ ਕਰਦੀ। ਆਹ ਲੋਕ ਕਰਨਗੇ, ਆਹ ਲੋਕ ਜਿਹੜੇ ਆਏ ਨੇ।
ਫੌਜੀ ਸਾਹਿਬ ਤੁਸੀਂ ਕਿਹਾ ਕਿ ਅਸੀਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਜਾਵਾਂਗੇ, ਦੂਜੇ ਜ਼ਿਲ੍ਹੇ ਤੋਂ ਤੀਜੇ ਜ਼ਿਲ੍ਹੇ ਜਾਵਾਂਗੇ, ਤੀਜੇ ਜ਼ਿਲ੍ਹੇ ਤੋਂ ਸਾਰਾ ਪੰਜਾਬ ਕੱਢਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ। ਪਰ ਸਿੱਧੂ ਮੂਸੇਵਾਲੇ ਦੇ ਕਤਲ ਹੋਏ ਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਉਸਦੇ ਮਾਂ-ਬਾਪ ਲਗਾਤਾਰ ਜਾ ਰਹੇ ਨੇ। ਤਾਏ ਨਾਲ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹ ਵੀ ਕਹਿੰਦੇ ਅਸੀਂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰਾਂਗੇ, ਸਾਡਾ ਕੰਮ ਆ ਹੋਕਾ ਦੇਣਾ। ਪਰ ਲੋਕ ਕਿੰਨੇ ਕੁ ਖੜਦੇ ਨੇ ਨਾਲ, ਇਹ ਕਹਿੰਦੇ ਲੋਕਾਂ ਦਾ ਕੰਮ ਆ। ਜਲੰਧਰ ਦੇ ਵਿੱਚੋਂ ਫੇਰ ਲੋਕਾਂ ਨੇ ਆਮ ਆਦਮੀ ਪਾਰਟੀ ਦਾ MP ਬਣਾ ਕੇ ਤੋਰਤਾ। ਤੁਸੀਂ ਕਹਿ ਰਹੇ ਹੋ ਹੁਣ ਅਸੀਂ ਜਾਵਾਂਗੇ ਪਿੰਡਾਂ ਦੇ ਵਿੱਚ, ਕੀ ਲੱਗਦਾ ਵੀ ਲੋਕ ਤੁਹਾਡੇ ਨਾਲ ਖੜਨਗੇ, ਲੋਕ ਤੁਹਾਡੀ ਗੱਲ ਸੁਣਨਗੇ? ਸੁਣੋ ਜੀ, ਜਿਹੜਾ ਤੁਸੀਂ ਕਿਹਾ ਵੀ ਜਲੰਧਰ ਤੋਂ ਆਮ ਆਦਮੀ ਪਾਰਟੀ ਦਾ ਜਿੱਤਿਆ ਤਾ, ਝਾੜੂ ਵਾਲਾ ਜਿੱਤਿਆ ਤਾ ਨਾ, ਮੈਨੂੰ ਐਂ ਦੱਸੋ ਇਹ ਸੰਗਰੂਰ ਤੋਂ ਇਹਦਾ ਹਲਕਾ ਉੱਥੋਂ ਕਹਿੰਦਾ ਜਿੱਤਿਆ। ਜਦੋਂ ਉੱਥੋਂ ਲੋਕਾਂ ਨੇ ਭਗਵੰਤ ਮਾਨ ਦੀ ਟੂਹੀ ਕੁੱਟਤੀ, ਫਿਰ ਇਹਨਾਂ ਨੇ ਸੋਚਿਆ ਹੁਣ ਆਪਾਂ ਆਮ ਆਦਮੀ ਪਾਰਟੀ ਵਾਲੀ ਗੱਲ ਛੱਡੋ, ਖਾਸ ਹੋ ਜਾਓ। ਇਹਨਾਂ ਨੇ ਕਿਹਾ ਆਪਣੀ ਬੇਇੱਜ਼ਤੀ ਹੋਊਗੀ, ਕੁੱਲ ਅਫਸਰ ਖਿੱਚਦਾ, ਕੁੱਲ ਥਾਣੇਦਾਰ ਖਿੱਚਦੇ, ਸਰਪੰਚਾਂ ਨੂੰ ਕਹਤਾ ਤੁਹਾਡੇ ਨਾਲ ਐਂ ਕਰਾਂਗੇ, ਜੇ ਜ਼ਿਲ੍ਹੇ ਸਰਪੰਚ ਦੇ ਪਿੰਡ 'ਚੋਂ ਘੱਟ ਵੋਟ ਪਊਗੀ ਗ੍ਰਾਂਟ ਨਹੀਂ ਦਿੰਦੇ, ਅੰਦਰ ਕਰਾਂਗੇ। ਸਭ ਡਰਾ ਕੇ ਜਿਹੜਾ ਰਹਿੰਦਾ ਖੁੰਦਾ ਸੀ ਉਹਨੂੰ ਨਸ਼ੇ ਦੇ ਕੇ ਜਾਂ ਪੈਸੇ ਦੇ ਕੇ, ਇਹ ਉਹੀ ਪਹਿਲਾਂ ਵਾਲੀ ਲੋਕਾਂ ਵਾਲੀ ਪਾਰਟੀਆਂ ਦੀ ਰਵਾਇਤ ਨਾਲ ਵੀ ਸਾਡੀ ਬੇਇੱਜ਼ਤੀ ਨਾ ਹੋ ਜੇ, ਇਹਨਾਂ ਨੇ ਪੈਸਾ ਹੀ ਵੰਡਿਆ, ਨਸ਼ੇ ਵੀ ਵੰਡੇ ਨੇ। ਐਂ ਜਿੱਤੀ ਆ ਜਲੰਧਰ ਵਾਲੀ ਵੀ ਉਹ ਪਹਿਲਾਂ ਬੇਇੱਜ਼ਤੀ ਹੋ ਗਈ ਸੀ ਡਾਂਗ ਦੇ ਜ਼ੋਰ ਨਾਲ, DGP ਦੇ ਜ਼ੋਰ ਨਾਲ, ਮਤਲਬ ਜਾਂ ਕਹਿ ਲਓ ਡਾਇਰੈਕਟਰ ਪੰਚਾਇਤ ਵਾਲਾ ਵੀ ਕਹਿ ਦੂਗਾ, BDO ਕਹਿ ਦੂਗਾ ਸਰਪੰਚਾਂ ਵੋਟਾਂ ਘੱਟ ਗਈਆਂ ਤੇਰੇ ਪਿੰਡ 'ਚੋਂ, ਝਾੜੂ ਨੂੰ ਨਾ ਇੱਥੇ ਨਾ ਬਣੀ, ਉਲਟਾ ਵੀ ਤੇਰੀ ਸਰਪੰਚੀ ਕੈਂਸਲ ਵੀ ਕਰ ਸਕਦੇ ਨੇ। ਇਹ ਐਂ ਜਿੱਤੀ ਹੈ ਜੀ ਇਹ। ਫੌਜੀ ਸਾਹਿਬ ਆਖਰ ਦੇ ਵਿੱਚ ਸਵਾਲ ਪੁੱਛਾਂਗੇ, ਪਰਵਿੰਦਰ ਸਿੰਘ ਝੋਟੇ ਨੂੰ ਕਿੰਨੇ ਕੁ ਵਾਰ ਮਿਲ ਚੁੱਕੇ ਹੋ ਜਦੋਂ ਦਾ ਉਹਨਾਂ ਨੂੰ ਅਰੈਸਟ ਕੀਤਾ ਗਿਆ, ਜਦੋਂ ਦਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ? ਸਿਰਫ 1.5 ਮਿੰਟ, ਇੱਕ ਦਿਨ 1.5 ਮਿੰਟ ਸ਼ੁਰੂ ਮਿਲਣ ਦਿੱਤਾ ਗਿਆ, ਹੋਰ ਕਿਸੇ ਨੂੰ ਨਹੀਂ। 15 ਮੁੰਡੇ ਮਿਲਣ ਗਏ ਸੀ ਤੇ ਉਹ ਤੋਂ ਬਾਅਦ ਕਹਿੰਦੇ ਸਮਾਨ ਕੋਈ ਨਹੀਂ ਦੇਣਾ, ਪੈਸਾ ਕੋਈ ਨਹੀਂ ਦੇਣਾ, ਵੀ ਉਹ ਭੁੱਖਾ ਰਹੇ। ਅੱਛਾ ਠੀਕ ਆ ਭਾਈ, ਅਸੀਂ 1.5 ਮਿੰਟ ਦੇ ਵਿੱਚ ਉਹਨੂੰ ਪੁੱਛਿਆ, ਉਹਨੇ ਆਪ ਹੀ ਕਹਿਤਾ ਕੋਈ ਗੱਲ ਨਹੀਂ, ਮੈਂ ਜੇ ਲੱਗਿਆ ਟਾਈਮ ਫੋਨ ਕਰੂੰਗਾ, ID ਬਣ ਗਈ ਉਦੋਂ ਮੈਂ ਬੋਲੂੰਗਾ। ਵੀ ਹੁਣ ਨਾ ਤੁਹਾਨੂੰ ਮੈਂ ਦੱਸਦਾ, ਉਦੋਂ ਤੁਸੀਂ ਨਾਲ ਮੀਡੀਆ ਵਾਲਾ ਹੋਊਗਾ ਉਹਨੂੰ ਦੇ ਦਿਓ, ਨਾਲੇ ਉਹ ਕਰ ਲਿਓ, ਰਿਕਾਰਡ ਕਰ ਲਿਓ। ਉਹਦੀ ਜਦੋਂ ਆਈ ਪਾਤੀ ਉਦੋਂ ਬਾਅਦ ਉਹ ਬੰਦ ਕਰਤਾ ਕੰਮ ਇਹਨਾਂ ਨੇ। ਤੇ ਉਹ ਤੋਂ ਬਾਅਦ ਇਹ ਆ ਵੀ ਸਾਨੂੰ ਇਹ ਪਤਾ ਲੱਗ ਗਿਆ ਸੀ ਜਦੋਂ ਉੱਥੇ ਗਏ ਗੇਟ ਤੇ ਵੀ ਇਸ ਨੂੰ ਘਟੀਆ ਮਿਆਦ ਦਾ ਖਾਣਾ ਦਿੱਤਾ ਜਾ ਰਿਹਾ ਹੈ। ਉਹ ਜੇਲ੍ਹ ਮੰਤਰੀ ਨੂੰ ਵੀ ਚਾਹੀਦਾ ਹੈ, ਜੇ ਉਹਦੇ 'ਚ ਅਣਖ ਹੈ। ਜੇ ਜੇਲ੍ਹ ਮੰਤਰੀ ਨਹੀਂ ਕਰਦਾ, ਮੈਂ ਬੇਨਤੀ ਕਰੂੰਗਾ ਮਾਨਸਾ ਕੋਰਟ ਦੇ ਸੈਸ਼ਨ ਜੱਜ ਸਾਹਿਬ ਨੂੰ ਵੀ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ ਉਹ ਹੁਣ ਇਹਨਾਂ ਨੇ ਝੂਠੇ ਪਰਚੇ ਪਾਏ ਨੇ, ਉਹ ਕੈਦੀ ਨਹੀਂ ਹੈ, ਉਹ ਇੱਕ ਇਨਸਾਫ ਪਸੰਦ ਕੈਦੀ ਹੋ ਗਿਆ। ਵੀ ਇਨਸਾਫ ਪਸੰਦ ਕੈਦੀ ਦੀ ਖਾਣੇ ਪਾਣੀ ਦੀ, ਰਹਿਣ ਸਹਿਣ ਦੀ, ਮਨੁੱਖੀ ਅਧਿਕਾਰਾਂ ਮੁਤਾਬਕ ਗੌਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ, ਤਾਂ ਇਹ ਤਸਵੀਰ ਆ, ਭਾਵੁਕ ਵੀ ਕਰਦੀ ਆ ਤਸਵੀਰ, ਕਿਉਂਕਿ ਅਸੀਂ ਜਿਹੜੀ ਗੱਲਬਾਤ ਕੀਤੀ ਆ ਉਹ ਗੱਲਬਾਤ ਕਾਫੀ ਜਿਹੜੀ ਕਿ ਭਾਵੁਕ ਸੀ। ਬਜ਼ੁਰਗ ਪਿਤਾ ਹਲੇ ਵੀ ਚੜ੍ਹਦੀ ਕਲਾ ਦੇ ਵਿੱਚ ਆ। ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਪਿੰਡ-ਪਿੰਡ ਜਾਵਾਂਗੇ, ਪੰਜਾਬ ਦੇ ਸ਼ਹਿਰ-ਸ਼ਹਿਰ ਜਾਵਾਂਗੇ ਤੇ ਪੰਜਾਬ ਦੇ ਜ਼ਿਲ੍ਹੇ-ਜ਼ਿਲ੍ਹੇ ਜਾਵਾਂਗੇ, ਜਿੰਨਾ ਟਾਈਮ ਸਾਡੇ ਪੁੱਤ ਦੀ ਰਿਹਾਈ ਨਹੀਂ ਹੁੰਦੀ ਤੇ ਜਿੰਨਾ ਟਾਈਮ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਨਹੀਂ ਹੁੰਦਾ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਪੰਜਾਬ ਸਰਕਾਰ ਦੇ ਖਿਲਾਫ ਵੱਡਾ ਇਕੱਠ ਹੋਇਆ ਮਾਨਸਾ ਦੇ ਵਿੱਚ, ਤਾਂ ਦਲ ਖਾਲਸਾ ਤੋਂ ਬਾਬਾ ਹਰਦੀਪ ਸਿੰਘ ਮਹਾਰਾਜ ਤੋਂ ਪਹੁੰਚੇ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਪਰਵਿੰਦਰ ਸਿੰਘ ਝੋਟੇ ਦੀ ਰਿਹਾਈ ਨੂੰ ਕੀ ਕਹਿੰਦੀ ਆ ਸਰਕਾਰ? ਕੋਈ ਗੱਲਬਾਤ ਹੋਈ ਇਕੱਠ ਦੇ ਦੌਰਾਨ, ਕੋਈ ਸੁਨੇਹਾ ਆਇਆ ਹੋਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਜਿਹੜਾ ਉਹਨਾਂ ਨੇ ਪਰਚੇ ਕਰਦੀ ਹੈ ਨਾ ਸਰਕਾਰ, ਸਾਨੂੰ ਜਿਸ ਮੁੱਦੇ ਨੂੰ ਅਸੀਂ ਲੈ ਕੇ ਚੱਲਦੇ ਹਾਂ ਉਹ ਤੋਂ ਭੜਕਾਉਣ ਵਾਸਤੇ, ਵੀ ਇਹ ਧਰਨੇ ਮੁੜ ਕੇ ਪਰਚਿਆਂ ਨੂੰ ਰੱਦ ਕਰਾਉਣ ਵਾਸਤੇ, ਰਿਹਾਈਆਂ ਵਾਸਤੇ ਸ਼ੁਰੂ ਹੋ ਜਾਣਗੇ। ਜੋ ਆਪਣਾ ਇਹਨਾਂ ਦਾ ਅਸਲੀ ਮਸਤਕ ਆ ਉਤੋਂ ਇਹ ਪਾਸੇ ਚਲੇ ਜਾਣਗੇ। ਤੇ ਮੈਨੂੰ ਲੱਗਦਾ ਵੀ ਉਹ ਸੰਘਰਸ਼ੀ ਕਿਹੜਾ ਹੁੰਦਾ ਜਿਹਦੇ ਵਿੱਚ ਪਰਚੇ ਨਾ ਹੋਣ, ਗ੍ਰਿਫਤਾਰੀਆਂ ਨਾ ਹੋਣ, ਸ਼ਹੀਦੀਆਂ ਨਾ ਹੋਣ। ਤੇ ਮੈਂ ਸਮਝਦਾ ਵੀ ਸਾਨੂੰ ਅਸਲ ਉਸੇ ਹੀ ਲਾਈਨ ਨੂੰ ਲੱਗੇ ਲੈ ਕੇ ਚੱਲਣਾ ਚਾਹੀਦਾ। ਨਸ਼ਿਆਂ ਵਾਲੀ ਨੂੰ, ਜਦੋਂ ਅਸੀਂ ਨਸ਼ਿਆਂ ਵਾਲੀ 'ਚ ਕਾਮਯਾਬ ਹੋ ਗਏ ਨਾ, ਰਿਹਾਈਆਂ ਤਾਂ ਸਾਡੀਆਂ ਆਪਦੇ ਆਪ ਹੋ ਜਾਣੀਆਂ ਨੇ। ਇਸ ਵਾਸਤੇ ਸਾਨੂੰ ਜ਼ਿਆਦਾ ਜਿਹੜੀ ਟਾਰਗੇਟ ਜਿਹੜਾ ਆ ਰਿਹਾਈ ਨਾਲੋਂ, ਸਾਨੂੰ ਜ਼ਿਆਦਾ ਤਰਜੀਹ ਨਸ਼ੇ ਬੰਦ ਕਰਾਉਣ ਤੇ, ਸਮਗਲਰਾਂ ਨੂੰ ਨੱਥ ਪਾਉਣ ਤੇ ਉਹਦੇ ਤੇ ਦੇਣੀ ਚਾਹੀਦੀ ਆ। ਲੱਖਾ ਸਿਧਾਣਾ ਬੜੇ ਸਮੇਂ ਤੋਂ ਲੱਗਿਆ ਹੋਇਆ, ਪੰਜਾਬੀ ਬੋਲੀ ਦੀ ਗੱਲ ਕਰ ਰਿਹਾ ਲੱਖਾ ਸਿੰਘ ਸਿਧਾਣਾ, ਲਗਾਤਾਰ ਨਸ਼ੇ ਦੀ ਗੱਲ ਕਰ ਰਿਹਾ ਲੱਖਾ ਸਿੰਘ ਸਿਧਾਣਾ, ਪਰ ਲੱਖਾ ਸਿੰਘ ਸਿਧਾਣਾ ਦੇ ਉੱਪਰ ਵੀ ਉਲਟਾ ਚਿੱਟੇ ਦਾ ਪਰਚਾ ਪਾ ਦਿੱਤਾ ਗਿਆ ਸੀ। ਇਹਦਾ ਦੇਖੋ, ਕੋਈ ਵੀ ਚੰਗਾ ਕੰਮ ਕਰੂਗਾ ਨਾ ਇਸ ਸਮਾਜ ਦੇ ਵਿੱਚ, ਇੱਕ ਇਹ ਜਿਹੜਾ ਇੱਥੋਂ ਦਾ ਸਮਾਜ ਆ,
ਇਹ ਮਾੜੇ ਅਨਸਰਾਂ ਨੂੰ ਤੇ ਪ੍ਰਮੋਟ ਕਰਦਾ। ਚੰਗਾ ਕੋਈ ਵੀ ਕੰਮ ਕਰਨ ਵਾਲਾ, ਉਹ ਕੋਈ ਵੀ ਕਰਦਾ ਹੋਵੇ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਸਮਾਜ ਦੇ ਵਿੱਚ ਕੋਈ ਚੰਗੀ ਗੱਲ ਨਾ ਲੈ ਆਵੇ। ਇਸ ਵਾਸਤੇ ਜਿੰਨਾ ਚਿਰ ਤੁਸੀਂ ਇੱਕ ਲੀਹ ਬਣਾ ਕੇ ਚੱਲੋਗੇ ਵੀ ਅਸੀਂ ਪੰਜਾਬੀ ਤੇ ਵੀ ਕੰਮ ਕਰਨਾ, ਅਸੀਂ ਨਸ਼ਿਆਂ ਤੇ ਵੀ ਕਰਨਾ, ਜ਼ੁਲਮ ਦੇ ਖਿਲਾਫ ਲੜਨਾ ਅਸੀਂ, ਤੇ ਫਿਰ ਤੁਹਾਡੇ ਤੇ ਪਰਚੇ ਪੈਣਗੇ। ਪਹਿਲੋਂ ਵੀ ਪੈਂਦੇ ਆਏ ਆ, ਗਾਂ ਵੀ ਪੈਂਦੇ ਰਹਿਣਗੇ, ਤੇ ਸਾਨੂੰ ਉਹਨਾਂ ਪਰਚਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਲੜਾਈਆਂ ਜਿਹੜੀਆਂ ਨੇ ਇਹ ਲੜੀਆਂ ਹੀ ਜਿੱਤੀਆਂ ਜਾਂਦੀਆਂ ਨੇ, ਤੇ ਲੜਾਈਆਂ ਸਾਨੂੰ ਲੜਨੀਆਂ ਪੈਣਗੀਆਂ। ਪੰਜਾਬ ਦੀ ਫਿਤਰਤ ਆ ਵੀ ਜਦੋਂ ਇਹ ਲੜਾਈ 'ਚੋਂ ਬਾਹਰ ਹੋਇਆ, ਸੰਘਰਸ਼ ਤੋਂ ਪਾਸੇ ਹੋਇਆ ਆ, ਇਹ ਉਦੋਂ ਹੀ ਇਹ ਥੱਲੇ ਡਾਉਣ ਗਿਆ ਆ ਜਿੰਨਾ ਚਿਰ ਪੰਜਾਬ ਸੰਘਰਸ਼ ਦੇ ਵਿੱਚ ਰਹੂਗਾ। ਨਹੀਂ ਤੇ ਨਾ ਹੀ ਖੁਦਕਸ਼ੀਆਂ ਹੁੰਦੀਆਂ ਸੀ ਜਦੋਂ ਸਾਡੀ ਮੂਵਮੈਂਟ ਚੱਲਦੀ ਸੀ, ਖਾੜਕੂ ਮੂਵਮੈਂਟ ਚੱਲਦੀ ਸੀ, ਕਿਤੇ ਕੋਈ ਕਿਸਾਨ ਖੁਦਕਸ਼ੀ ਨਹੀਂ ਸੀ ਕਰਦਾ, ਕਿਤੇ ਕੋਈ ਇਹੋ ਜਿਹੀ ਨੌਬਤ ਨਹੀਂ ਸੀ ਆਉਂਦੀ, ਕਿਤੇ ਬਲਾਤਕਾਰ ਨਹੀਂ ਸੀ ਹੁੰਦਾ, ਕਿਤੇ ਨਸ਼ਾ ਨਹੀਂ ਸੀ। ਹਾਲਾਂਕਿ ADGP ਦਾ ਸ਼ਸ਼ੀ ਕਾਂਤ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਤੁਹਾਨੂੰ ਕਿਤੇ ਨਾ ਕਿਤੇ ਮਿਲ ਜਾਊਗਾ, ਉਹਦਾ ਸਪੈਸ਼ਲ ਇਹ ਬਿਆਨ ਦਿੱਤਾ ਸੀ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਖਾੜਕੂ ਮੂਵਮੈਂਟ ਸਿਖਰਾਂ ਤੇ ਰਹੀ ਆ, ਉਹਨਾਂ ਚਿਰ ਪੰਜਾਬ ਦੇ ਵਿੱਚ ਕੋਈ ਅਲਾਮਤ ਮਾੜੀ, ਕਿਸੇ ਨਾਲ ਕੋਈ ਬਲਾਤਕਾਰ, ਕੋਈ ਨਸ਼ਾ ਪੰਜਾਬ ਦੇ ਵਿੱਚ ਹੈ ਨਹੀਂ ਸੀ। ਉਸ ਤੋਂ ਬਾਅਦ ਸਾਰਾ ਕੁਝ ਆਇਆ ਹੈ। ਤੁਸੀਂ ਕਿਹਾ ਕਿ ਖਾੜਕੂ ਮੂਵਮੈਂਟ ਰਹੀ ਆ, ਪਰ ਆਪਦੇ ਹੀ ਕਈ ਵਾਰ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਖਾੜਕੂ ਮੂਵਮੈਂਟ 'ਚੋਂ ਖੱਟਿਆ ਕੀ ਆ, 2-2.5 ਲੱਖ ਮੁੰਡਾ ਮਰਵਾ ਲਿਆ, ਫਿਰ ਵੀ ਉੱਥੇ ਦੀ ਉੱਥੇ ਹੀ ਰਹੇ ਆ। ਨਹੀਂ, ਇਹ ਤਾਂ ਹੁਣ ਜਿਹਨੂੰ ਸਮਝ ਹੀ ਨਹੀਂ ਗਈ, ਮੈਂ ਉਹਦੀ ਗੱਲ ਤਾਂ ਉਹ ਤਾਂ ਇਹ ਗੱਲ ਕਰ ਲੇ, ਜਾਂ ਜਿੰਨੇ ਸਾਡੇ ਨੌਜਵਾਨਾਂ ਨੂੰ ਡਰਾਉਣਾ ਆ ਵੀ ਉਹ 'ਚੋਂ ਯਾਰ ਖੱਟਿਆ ਕੀ, ਇਹ ਗੱਲਾਂ ਤਾਂ ਕਿਤੇ ਬੈਠ ਕੇ ਅਸਲ ਕਰਨ ਵਾਲੀਆਂ ਜਾਂ ਕਿਤਾਬਾਂ ਪੜ੍ਹਨ ਤੋਂ ਪਤਾ ਲੱਗਦਾ ਵੀ ਅਸੀਂ ਉਹ 'ਚੋਂ ਖੱਟਿਆ ਕੀ ਆ ਤੇ ਅਸੀਂ ਗਵਾਇਆ ਕੀ ਆ। ਮੈਂ ਇਹ ਗੱਲ ਕਹਿਣਾ ਕਿ 78 ਤੋਂ 95 ਤੱਕ ਦਾ ਤੁਸੀਂ ਲੇਖਾ ਜੋਖਾ ਕਰ ਲਓ, ਸਾਡੀਆਂ ਸ਼ਹੀਦੀਆਂ ਹੋਈਆਂ, ਕੁਰਬਾਨੀਆਂ ਹੋਈਆਂ, ਅਸੀਂ ਬੜੇ ਬੜੇ ਕੰਮ ਵੀ ਕੀਤੇ, TC ਵਾਲੇ ਬੇਰ ਵੀ ਤੋੜੇ ਨੇ, ਜਿਨ੍ਹਾਂ ਨੇ ਸਾਡੀ ਪੱਗ ਲਾਈ ਸੀ ਨਾ, ਅਸੀਂ ਉਹਨਾਂ ਨੂੰ ਜ਼ਮੀਨ 'ਚ ਵੀ ਧਸਾਇਆ ਆ, ਤੇ ਕੀ ਉਹ ਪ੍ਰਾਪਤੀਆਂ ਨਹੀਂ ਸੀ? ਲਲਿਤ ਮਾਕਣ ਵਰਗੇ, ਇੰਦਰਾ ਗਾਂਧੀ ਵਰਗੇ, ਬੇਅੰਤ ਵਰਗੇ, ਜਨ ਵੈਦਿਆ ਵਰਗੇ, ਕੀ ਉਹ ਪ੍ਰਾਪਤੀਆਂ ਨਹੀਂ ਸੀ? ਉਹ ਕੀ ਨੁਕਸਾਨ ਸੀ ਸਾਡਾ? ਇਹਦਾ ਮਤਲਬ ਉਹਨਾਂ ਨੂੰ ਛੱਡ ਦਿੰਦੇ ਤੇ ਸਾਡੇ ਜੇ 4 ਸੁੱਖਾਂ ਤੇ ਜਿੰਦਾ ਫਾਂਸੀ ਨਾ ਲੱਗਦੇ ਤੇ ਕੋਈ ਪ੍ਰਾਪਤੀ ਸੀ? ਇਹ ਗੱਲ ਵੀ ਇਹਨਾਂ ਨੂੰ ਪੁੱਛਣੀ ਚਾਹੁੰਦੇ ਆ। ਤੁਸੀਂ 95 ਤੱਕ ਦਾ ਲੇਖਾ ਜੋਖਾ ਕਰ ਲਓ, ਕੱਲ੍ਹ ਨੂੰ ਸਾਡਾ ਦੇਸ਼ ਬਣਨਾ ਆ, ਆਜ਼ਾਦੀ ਆਉਣੀ ਆ, ਸਾਡਾ ਆਪਣਾ ਦੇਸ਼ ਖਾਲਿਸਤਾਨ ਬਣਨਾ। ਇਹ ਨੌਜਵਾਨ 78 ਤੋਂ ਲੱਗ ਕੇ ਹੁਣ ਤੱਕ ਜੋ ਵੀ ਖਾਲਸੇ ਮੂਵਮੈਂਟ ਦੇ ਵਿੱਚ ਸੰਘਰਸ਼ ਦੇ ਵਿੱਚ ਰਹੇ ਨੇ, ਉਹ ਇੱਕ ਸ਼ਹੀਦਾਂ ਦੀ ਕਤਾਰ ਦੇ ਵਿੱਚ ਹੋਣਗੇ। ਇਹ ਸਾਡੇ ਸ਼ਹੀਦ ਨੇ, ਜਿਵੇਂ ਅਸੀਂ ਆਜ਼ਾਦੀ ਤੋਂ ਪਹਿਲਿਆਂ ਨੂੰ ਸ਼ਹੀਦ ਮੰਨਦੇ ਹਾਂ, 47 ਤੋਂ ਪਹਿਲਿਆਂ ਨੂੰ ਜਿਹਨੇ ਲੜਾਈ ਲੜੀ ਆ, ਇਸੇ ਤਰ੍ਹਾਂ ਹੀ ਸਾਡੇ ਇਹ ਸ਼ਹੀਦ ਹੋਣਗੇ। ਪਰ ਉਸ ਤੋਂ ਬਾਅਦ ਤੁਸੀਂ ਲੇਖਾ ਜੋਖਾ ਕਰੋ, ਮੇਰੀ ਗੱਲ ਇਸ ਨੂੰ ਧਿਆਨ ਰੱਖ ਲਿਓ, ਤੁਸੀਂ ਖੁਦ ਡਾਟਾ ਕਢਵਾ ਲਿਓ 95 ਤੋਂ ਹੁਣ ਤੱਕ ਦਾ ਡਾਟਾ, ਵੀ ਖੁਦਕਸ਼ੀਆਂ ਕਿੰਨੀਆਂ ਹੋਈਆਂ ਨੇ, ਚਿੱਟੇ ਨਾਲ, ਨਸ਼ਿਆਂ ਨਾਲ, ਤੇ ਫਾਹ ਲੈ ਕੇ ਜਾਂ ਹੋਰ ਕਈ ਕਿਸਮਾਂ ਨਾਲ ਕਿੰਨੇ ਗੁਣਾ ਉਸ ਤੋਂ ਵੱਧ ਮੌਤਾਂ ਹੋਈਆਂ ਨੇ। ਉਹਦਾ ਜ਼ਿੰਮੇਵਾਰ ਕੌਣ ਆ? ਉਹਨੂੰ ਨੁਕਸਾਨ ਕਿਉਂ ਨਹੀਂ ਮੰਨਦੇ? ਜਿਹੜਾ ਨੁਕਸਾਨ ਹੋਇਆ ਉਹਨੂੰ ਤਾਂ ਨੁਕਸਾਨ ਹੀ ਨਹੀਂ ਮੰਨਦੇ, ਤੇ ਜਿਹੜਾ ਨੁਕਸਾਨ ਨਹੀਂਗਾ, ਜਿਹੜੀ ਅਸੀਂ ਲੜਾਈ ਆਪਣੀ ਹੋਂਦ ਦੀ ਲੜਾਈ ਲੜੀ ਆ, ਅਸੀਂ ਨਸਲ ਦੀ ਲੜਾਈ ਲੜੀ ਆ, ਉਹਨੂੰ ਅਸੀਂ ਨੁਕਸਾਨ ਮੰਨਦੇ, ਉਹਨੂੰ ਅਸੀਂ ਕਾਲੇ ਦਿਨ ਵੀ ਕਹਿ ਦਿੰਦੇ ਆ। ਕਾਲੇ ਦਿਨ ਉਹ ਨਹੀਂ ਸੀ, ਉਹ ਸੁਨਹਿਰੀ ਦਿਨ ਸੀ ਸਾਡੀ ਕੌਮ ਵਾਸਤੇ। ਅੱਜ ਜਿਹੜੇ ਦਿਨ ਨੇ ਚੱਲ ਰਹੇ ਉਸ 95 ਤੋਂ ਮਗਰੋਂ ਹੁਣ ਤੱਕ ਤੁਸੀਂ ਆਈ ਜਾਂਦੇ ਜੇ, ਨਿਤ ਕਾਲੇ ਤੋਂ ਕਾਲਾ, ਅਗਲੇ ਤੋਂ ਅਗਲਾ ਕਾਲਾ, ਉਸ ਤੋਂ ਜ਼ਿਆਦਾ ਕਾਲਾ ਦਿਨ ਹੁੰਦੇ ਨੇ। ਕਾਲੇ ਦਿਨ ਹੁਣ ਚੱਲ ਰਹੇ ਨੇ, ਉਦੋਂ ਕੋਈ ਕਾਲੇ ਦਿਨ ਨਹੀਂ ਸੀ। ਤੇ ਉਹ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਨੇ, ਜਿਹਨੂੰ ਕਿਸੇ ਨੂੰ ਸ਼ੱਕ ਹੈ ਉਹ ਬੈਠ ਕੇ ਗੱਲਬਾਤ ਕਰ ਸਕਦਾ। ਲਗਾਤਾਰ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਇੱਕ ਮੁਹਿੰਮ ਜਿਹੜੀ ਉਹ ਸ਼ੁਰੂ ਹੋਈ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦੇਣਾ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਭਾਨਾ ਸਿੰਘ ਸਿੱਧੂ ਅੱਗੇ ਲੱਗੇ ਹੋਏ ਨੇ, ਨਾਲ ਲੱਖਾ ਸਿੰਘ ਸਧਾਣਾ ਨੇ, ਪ੍ਰਵਿੰਦਰ ਸਿੰਘ ਝੋਟਾ ਨੇ, ਤੇ ਹੋਰ ਕਾਫੀ ਨੌਜਵਾਨ ਨੇ ਜਿਹੜੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਬਈ ਬਹੁਤ ਬਹੁਤ ਸਵਾਗਤ ਆ ਪਹਿਲਾਂ ਦਾ। ਧੰਨਵਾਦ ਜੀ, ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਲਗਾਤਾਰ ਮੁਹਿੰਮ ਸ਼ੁਰੂ ਹੋਈ ਆ ਕਿ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ ਦੇਣਾ, ਪਿਓਾਂ ਦੇ ਮੋਢਿਆਂ ਤੇ ਇਸ ਵਾਰ ਪੁੱਤਾਂ ਦਾ ਭਾਰ ਨਹੀਂ ਪੈਣ ਦੇਣਾ। ਪਰ ਸਰਕਾਰ ਕੀ ਚਾਹੁੰਦੀ ਹੈਗੀ? ਸਰਕਾਰ ਤਾਂ ਜਿਹੜਾ ਕੋਈ ਸਰਕਾਰ ਚਾਹੁੰਦੀ ਆ, ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਸ਼ਰੇਆਮ ਨਸ਼ਾ ਵਿਕਾਉਣਾ। ਸਰਕਾਰ ਤਾਂ ਕਹਿੰਦੀ ਵੀ ਜਿਹੜਾ ਨਸ਼ਾ ਵੇਚਦਾ ਉਹਤੇ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜਿਹੜਾ ਛਡਾਉਣ ਦੀ ਗੱਲ ਕਰੂ ਉਹਨੂੰ ਅਸੀਂ ਜੇਲ੍ਹ ਛੱਟਾਂਗੇ, ਉਹਦੇ ਅਸੀਂ ਪਰਚਾ ਪਾਵਾਂਗੇ। ਜੇ ਜੇਲ੍ਹ 'ਚ ਸਿੱਟਤਾ, ਬਾਹਰ ਕਿਹਨਾਂ ਲੋਕਾਂ ਨੇ ਕਢਾ ਲਿਆ, ਇਸ ਤੋਂ ਬਾਅਦ ਉਹਦੇ ਅਸੀਂ ਜਿਹੜੀ ਕੋਈ ਹੋਰ ਧਾਰਾ ਉਹਨੂੰ, ਜਿਵੇਂ ਕਿ ਉਹਦੀ ਕਿਰਦਾਰ ਕੁਸ਼ੀ ਕਰਾਂਗੇ ਵੀ ਕਿਸੇ ਮੰਨ ਕੇ ਚੱਲ ਜਨਾਨੀ ਨੂੰ, ਔਰਤ ਨੂੰ ਕਹਿ ਕੇ, ਜਿਹੜੇ ਅਣਖੀ ਬੰਦੇ ਹੁੰਦੇ ਨੇ ਨਾ, ਉਹ ਔਰਤਾਂ ਵਾਲੇ ਜਦੋਂ ਕੰਮ ਤੋਂ ਇਹ ਤੋਂ ਬਹੁਤ ਡਰਦੇ ਹੁੰਦੇ ਨੇ, ਉਹਨਾਂ ਦੇ ਦਾਗ ਲਾਉਂਦੇ ਨੇਗੇ। ਉਹ ਕਹਿੰਦੀ ਸਰਕਾਰ ਕਹਿੰਦੀ ਉਹ ਤੋਂ ਅਸੀਂ ਬਿਆਨ ਦਵਾ ਕੇ, ਕਿਸੇ ਦੇ ਵੀ ਅਸੀਂ ਜਨਾਨੀ ਤੋਂ ਬਿਆਨ ਦਵਾ ਕੇ, ਸਰਕਾਰ ਕਹਿੰਦੀ ਅਸੀਂ ਕੀ ਕਰਾਂਗੇ, ਅਸੀਂ ਉਹ ਤੋਂ ਪਰਚਾ ਬਲਾਤਕਾਰ ਦਾ ਪਵਾਵਾਂਗੇ। ਪਰ ਜਦੋਂ ਬਲਾਤਕਾਰ ਦਾ ਪਰਚਾ ਤੋਂ ਬਿਆਨ ਦਵਾ ਕੇ ਪਵਾਤਾ, ਫਿਰ ਵੀਡੀਓ ਵੀ ਸਾਹਮਣੇ ਆ ਗਈ, ਮਤਲਬ ਧੱਕੇ ਨਾਲ ਸਰਕਾਰ ਨੇ ਜਿਹੜਾ ਧੱਕੇ ਨਾਲ ਪਰਚਾ ਦਵਾਇਆ। ਸਰਕਾਰ ਕਹਿੰਦੀ ਫਿਰ ਵੀ ਇਹ ਠੀਕ ਹੈ ਜੀ। ਇਸ ਤੋਂ ਵੱਡੀ ਗੱਲ ਕੀ ਹੋਊਗੀ? ਸਰਕਾਰ ਇਹ ਕਹਿੰਦੀ ਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ
ਕਿਹੜਾ ਸੰਵਿਧਾਨ ਬਣਾਇਆ ਹੋਇਆ ਡਾਕਟਰ ਭੀਮ ਰਾਓ ਅੰਬੇਦਕਰ ਨੇ, ਜਿਹੜਾ ਸੰਵਿਧਾਨ ਹੈ ਉਹਦੀ ਅਸੀਂ ਗਲਤ ਵਰਤੋਂ ਕਰਾਂਗੇ। ਸਰਕਾਰ ਇਹ ਕਹਿੰਦੀ ਹੈ ਵੀ ਜਿਹਦੇ ਸੰਵਿਧਾਨ ਉਹ ਸਰਕਾਰ ਲਈ, ਉਹ ਕਹਿੰਦੇ ਵੀ ਜਿਹੜੇ ਵੱਡੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ, ਲੋਕਾਂ ਨੇ ਕੁਰਬਾਨੀਆਂ ਦੇ ਕੇ ਸਾਡੇ ਲਈ ਸੰਵਿਧਾਨ ਜਿਹੜਾ ਸਾਡੇ ਲਈ ਬਣਾਇਆ ਸੀਗਾ, ਲੀਡਰ ਕਹਿੰਦੇ ਅਸੀਂ ਉਹ ਆਪਣੇ ਤਰੀਕੇ ਨਾਲ ਸੰਵਿਧਾਨ ਨੂੰ ਚਲਾਵਾਂਗੇ, ਲੋਕਾਂ ਦੇ ਤਰੀਕੇ ਨਾਲ ਸੰਵਿਧਾਨ ਨੂੰ ਨਹੀਂ ਚਲਾਉਂਦੇ। ਇਹ ਗੱਲ ਕਹਿੰਦੀ ਹੈ ਸਰਕਾਰ ਵੀ ਜਿਹੜਾ ਲੋਕਾਂ ਲਈ ਸੰਵਿਧਾਨ ਬਣਿਆ ਉਹ ਲੋਕਾਂ ਲਈ ਸੰਵਿਧਾਨ ਨਹੀਂ ਸੀ ਬਣਿਆ। ਜਿਹੜੇ ਐਡੇ ਐਡੇ ਸ਼ਹੀਦਾਂ ਐਡੇ ਬੜੀਆਂ ਕੁਰਬਾਨੀਆਂ ਦੇ ਗਏ, ਭਗਤ ਸਿੰਘ ਵਰਗੇ ਸਾਡੇ ਗੁਰੂ ਸਾਹਿਬਾਨ ਸ਼ਹੀਦਾਂ ਦੇ ਗਏ, ਉਹ ਲੀਡਰ ਕਹਿੰਦੇ ਸਾਡੇ ਲਈ ਸੰਵਿਧਾਨ ਬਣਿਆ, ਸੀ ਉਹਦੀ ਆਪਣੇ ਤਰੀਕੇ ਨਾਲ ਜਿਹਦੇ ਤੇ ਮਰਜ਼ੀ ਧਾਰਾ ਲਾ ਕੇ ਐਕਟ ਲਾਵਾਂਗੇ, ਜਿਹਦੇ ਮਰਜ਼ੀ ਕਾਨੂੰਨ ਲਾਵਾਂਗੇ। ਸਰਕਾਰ ਇਹ ਕਹਿੰਦੀ ਹੈ। ਭਗਵੰਤ ਮਾਨ ਕਹਿੰਦਾ ਮੈਂ ਆਮ ਘਰ ਚੋਂ ਉੱਠਿਆ, ਕਹਿੰਦਾ ਮੇਰੇ ਪੈਰ ਵੀ ਲਿਬੜਿਆ। ਪਿਛਲੇ ਦਿਨੀ ਤੁਸੀਂ ਵੀ ਹੜ੍ਹਾਂ ਦੇ ਵਿੱਚ ਦੇਖੀ ਹੋਣੀ ਆ ਤਸਵੀਰ ਇੱਕ, ਕਹਿੰਦਾ ਮੈਨੂੰ ਐਂ ਕਹਿਣਾ, ਮੈਂ ਗੱਲ ਸੁਣ, ਚੱਲ ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਮੈਂ ਤੇਰੀ ਗੱਲ ਨੂੰ ਮੰਨ ਗਿਆ, ਤੇਰੇ ਕੋਲੇ ਸਮਾਂ ਨਹੀਂ ਹੈਗਾ। ਜਿਹੜੇ ਤੂੰ ਕਹਿਣਾ, ਪਹਿਲੀ ਗੱਲ ਤੂੰ ਟਵੀਟ ਕਰ ਦੇਣਾ ਮੇਰੀ ਪ੍ਰਸ਼ਾਸਨ ਤੇ ਨਿਗਾਹ, ਮੇਰੀ ਇਹ ਨਿਗਾਹ, ਪਹਿਲਾਂ ਤਾਂ ਪ੍ਰਸ਼ਾਸਨ ਦਾ ਜਾ ਕੇ ਉੱਥੇ ਹਾਲ ਦੇਖ ਲੈ ਵੀ ਤੇਰਾ ਪ੍ਰਸ਼ਾਸਨ, ਤੇਰੇ ਲੀਡਰ ਉੱਥੇ ਜਾ ਰਹੇ ਨੇਗੇ, ਉੱਥੇ ਲੋਕਾਂ ਨੂੰ ਜਾ ਕੇ ਪੁੱਛੋ। ਤੇਰਾ ਐਮਐਲਏ, ਸਰਦੂਲਗੜ੍ਹ ਦਾ ਐਮਐਲਏ ਜਾਂ ਕੋਈ ਤੇਰਾ ਹੋਰ ਐਮਐਲਏ ਸਾਡੇ ਨਾਲ 2 ਘੰਟੇ ਲੋਕਾਂ ਦੀ ਸੇਵਾ ਦੀ ਲਾ ਦੀ, ਜਿਵੇਂ ਅਸੀਂ ਕਰਦੇ ਹਾਂ। ਜੇ ਸਾਡੇ ਨਾਲ 2 ਘੰਟੇ ਕੱਟ ਗਿਆ ਤਾਂ ਕਹਿ ਦਾਂਗੇ ਅਸੀਂ ਵੀ ਇਹਨਾਂ ਦੇ ਐਮਐਲਏ ਬੜੇ ਵਧੀਆ ਨੇਗੇ ਜੀ, ਬੜੇ ਵਧੀਆ ਬੰਦੇ ਨੂੰ ਟਿਕਟਾਂ ਦਿੱਤੀਆਂ। ਜੇ ਨਾ ਡਿੱਗਿਆ ਤਾਂ ਮੈਨੂੰ ਭਾਨਾ ਸਿੱਧੂ ਨਾ ਕਹੀਂ, ਕੱਲਾ ਕੁੜਤੇ ਪਜਾਮੇ 'ਚ ਫੋਟੋਆਂ ਖਿਚਾਉਣ ਜਾਣਦੇ ਨੇ ਯਾਰ। ਆਓ ਸਾਡੇ ਨਾਲ ਲੋਕਾਂ ਦਾ ਬਰਾਬਰ ਕੰਮ ਕਰਾ ਕੇ ਦਿਖਾਓ। ਜਿਹੜਾ ਭਗਵੰਤ ਮਾਨ ਬਾਈ ਇਹ ਗੱਲਾਂ ਕਰਦਾ ਸੀਗਾ ਵੋਟਾਂ ਤੋਂ ਪਹਿਲਾਂ, ਸਿਵਿਆਂ ਦੀ ਚੁੱਲ੍ਹਿਆਂ ਦੀ ਅੱਗ ਬੁਝ ਗਈ, ਸਿਵਿਆਂ ਦੇ ਵਿੱਚ ਲਾਟਾਂ ਪੈ ਰਹੀਆਂ ਨੇ। ਅੱਜ ਉਹ ਅੱਜ ਲੋਕ ਕਹਿੰਦੇ ਇਹਦੀ ਸਰਕਾਰ ਦੇ ਵਿੱਚ 10 ਗੁਣਾ ਨਸ਼ਾ ਵੱਧ ਗਿਆ, 10 ਗੁਣਾ। ਕਰੋ ਗੱਲ, ਦਿਓ ਜਵਾਬ, ਕੀ ਦਿੰਦੇ ਹੋ ਪੰਜਾਬ ਦੇ ਲੋਕਾਂ ਨੂੰ, ਜਵਾਬ ਦਿਓ। ਤੁਹਾਨੂੰ ਕੱਲ ਨੂੰ ਇਹ ਵੀ ਸਵਾਲ ਖੜੇ ਹੋ ਜਾਣਗੇ ਕਿ ਭਾਨਾ ਤਾਂ ਸੋਸ਼ਲ ਮੀਡੀਆ ਤੇ ਬੋਲੀ ਜਾਂਦਾ ਰਹਿੰਦਾ, ਆਪ ਨਹੀਂ ਮਰੀ ਜਾਂਦਾ ਰਹਿੰਦਾ। ਹਾਂ, ਇਹ ਤਾਂ ਗੱਲ ਸੋਸ਼ਲ ਮੀਡੀਆ ਲਈ ਗੱਲ ਤਾਂ ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ ਕਿ ਤੂੰ ਪਹਿਲਾਂ ਲੀਡਰਾਂ ਦੀ ਮੰਜੀ ਬਹੁਤ ਠੋਕੀ ਹੈ, ਤੇਰਾ ਧੰਨਵਾਦ। ਭਗਵੰਤ ਮਾਨ ਦਾ ਸਾਥ ਦੇਣ ਵਾਲੇ, ਭਗਵੰਤ ਮਾਨ ਦਾ ਜਦੋਂ ਕੋਈ ਬੋਰਡ ਨਹੀਂ ਸੀ ਪਿੰਡਾਂ ਦੇ ਵਿੱਚ ਲਾਉਂਦਾ ਜਾਂ ਕੋਈ ਪੋਲਿੰਗ ਬੂਥ ਨਹੀਂ ਸੀ ਕੱਢਦਾ, ਉਦੋਂ ਭਾਨੇ ਵਰਗਾ ਨਹੀਂ ਖੋਲ੍ਹੇ ਨੇਗੇ। ਭਗਵੰਤ ਮਾਨ ਨੇ ਮੰਜੀ ਉਹਨਾਂ ਦੀ ਵੀ ਠੋਕੀ ਹੈ। ਅੱਜ ਵਿਰੋਧੀ ਉਹ ਵੀ ਮੰਨਦੇ ਨੇ ਕਿ ਸਾਡੀ ਮੰਜੀ ਠੋਕੀ ਹੈ ਨੌਜਵਾਨਾਂ ਨੇ, ਅੱਜ ਅਸੀਂ ਜਮਾਂ ਇਹਨਾਂ ਨੇ ਕੱਖੋਂ ਹੌਲੇ ਕਰਤੇ। ਹੁਣ ਤੂੰ ਵੀ ਇਹ ਗੱਲ ਸੋਚ ਲੈ, ਮੰਜੀ ਤੇਰੀ ਵੀ ਉਨੀ ਠੁਕੂਗੀ, ਤੈਨੂੰ ਵੀ ਅਸੀਂ, ਜੇ ਅਸੀਂ ਸੋਸ਼ਲ ਮੀਡੀਆ ਚੜਾਉਣ ਵਾਲੇ ਆ, ਸੋਸ਼ਲ ਮੀਡੀਆ ਵਾਲੇ ਗੱਲ ਸੁਣ ਲੈ, ਸੋਸ਼ਲ ਮੀਡੀਆ ਸਭ ਤੋਂ ਵੱਡੀ ਪਾਵਰ ਹੈ, ਸੋਸ਼ਲ ਮੀਡੀਆ 'ਤੇ ਤੇਰੀ ਮੰਜੀ ਠੋਕਣਗੇ, ਇਹ ਗੱਲ ਯਾਦ ਰੱਖ ਲਈ। ਨਹੀਂ, ਤੁਸੀਂ ਕਿਹਾ ਕਿ ਮੰਜੀ ਠੋਕਣ ਨੇ, ਪਛਤਾਵਾ ਹੋ ਰਿਹਾ ਕਿ ਅਸੀਂ ਭਗਵੰਤ ਮਾਨ ਦੀ ਸਪੋਰਟ ਕਰੀ, ਅਸੀਂ ਪੋਲਿੰਗ ਬੂਥ ਲਾਏ, ਪਛਤਾਵਾ ਹੋ ਰਿਹਾ ਅੱਜ? ਪਛਤਾਵਾ, ਮੇਰੀ ਗੱਲ ਸੁਣ, ਪਛਤਾਵਾ ਉਹ ਬੰਦੇ ਨੂੰ ਹੁੰਦਾ ਜੇ ਕੋਈ ਬੰਦਾ ਮੰਨ ਕੇ ਚੱਲ ਗਲਤ ਕੰਮ ਕਰੇ। ਅਸੀਂ ਜਿਹੜੀ ਲੋਕਾਂ ਨੇ, ਇਕੱਲੇ ਮੈਂ ਨਹੀਂ ਸੀ, ਸਾਰੇ ਪੰਜਾਬ ਨੇ 92 ਸੀਟਾਂ ਦਿੱਤੀਆਂ ਨੇ, ਸਮਝ ਆਈ ਗੱਲ? ਇਕੱਲੇ ਸਾਰੇ ਨੌਜਵਾਨ ਖੜੇ ਨੇ, ਇਹਨਾਂ ਨੇ ਜਿਤਾਇਆ, ਠੀਕ ਹੈ। ਜਦੋਂ ਜਿਤਾਇਆ ਤਾਂ ਪਛਤਾਵਾ ਤਾਂ ਸਾਰਿਆਂ ਨੂੰ ਵੈਸੇ ਹੋ ਰਿਹਾ, ਪਰ ਪਛਤਾਵਾ ਤਾਂ ਕੋਈ ਗੱਲ ਨਹੀਂ। ਉਹਨਾਂ ਨੂੰ ਤੁਸੀਂ ਖੁੰਡ ਪੱਟਤੇ, ਇਹ ਤਾਂ ਜੀ ਬੜਾ ਜਲਦੀ ਪੱਟ ਦਾਂਗੇ ਇਹਨਾਂ ਦਾ। ਅਸੀਂ, ਤੂੰ ਫਿਕਰ ਨਾ ਕਰ, ਧੌਣ 'ਚੋਂ ਕਿੱਲਾ ਬੜਾ ਜਲਦੀ ਕੱਢ ਦਾਂਗੇ, ਅੱਧਾ ਕੱਢਤਾ ਅੱਧਾ ਕੱਢ ਦਾਂਗੇ, ਫਿਕਰ ਨਾ ਕਰੋ। ਇਹਨਾਂ ਦਾ ਹੰਕਾਰ ਗਮਾਨ, ਜਿਹੜਾ ਇਹ ਗੱਲ ਕਹਿੰਦਾ ਸੀਗਾ ਕਿ ਹੋਰਾਂ ਲੀਡਰਾਂ ਦੇ ਰੋੜੇ ਮਾਰੋ, ਲੀਡਰਾਂ ਤੇਰਾਂ ਦੇ ਬਰਾਬਰ ਰੋੜੇ ਵੱਜਣਗੇ, ਬਸ ਇਹ ਚੀਜ਼ ਦਾ ਧਿਆਨ ਰੱਖ ਲੈ। ਤੁਸੀਂ ਲਗਾਤਾਰ ਬੋਲਦੇ ਹੋ ਕਿ ਲੀਡਰਾਂ ਦੇ ਰੋੜੇ ਪੈਣਗੇ। ਪਿਛਲੇ ਦਿਨਾਂ ਦੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਰਿਹਾ ਕਿ ਲੀਡਰਾਂ ਦੇ ਰੋੜੇ ਮਾਰੋ, ਹੁਣ ਭਾਈ ਤੇਰੇ ਲੀਡਰਾਂ ਦੇ ਵੀ ਰੋੜੇ ਵੱਜਣਗੇ। ਪਿਛਲੇ ਦਿਨਾਂ ਦੇ ਦੌਰਾਨ ਇਸੇ ਗੱਲਾਂ ਕਰਕੇ ਜੇਲ੍ਹ ਕੱਟ ਕੇ ਆਏ ਹੋਗੇ। ਜੇਲਾਂ ਕੀ ਕਰਨਾ, ਜੇਲਾਂ ਦਾ ਮੇਰਾ ਦਾਦਾ ਬਥੇਰਾ ਟਾਈਮ ਰਿਹਾ, ਜੇਲਾਂ 'ਚ ਹੋਰ ਭੇਜਦੇ ਨੇ। ਜੇਲਾਂ ਕਿੱਡੀ ਕੁ ਵੱਡੀ ਗੱਲ ਨੇ, ਜੇਲਾਂ ਸਾਡੇ ਲਈ ਬਣੀਆਂ ਨੇਗੀਆਂ, ਜੇਲਾਂ ਦਾ ਕੋਈ ਪਰਵਾਹ ਨਹੀਂ ਹੈਗੀ। ਬਥੇਰਾ ਉਹਨਾਂ ਨੇ ਜ਼ੋਰ ਲਾਇਆ ਵੀ ਤੂੰ ਵੀਡੀਓ ਪਾ ਦੇ, ਮਾਫੀ ਮੰਗ ਲਾ, ਨਾ ਅਸੀਂ ਤਾਂ ਆਪਦੇ ਸਟੈਂਡ ਤੇ ਖੜਾਂਗੇ। ਤੁਸੀਂ ਜਿਹੜੇ ਗੱਲਾਂ ਕਰਦੇ ਸੀ ਐਮਐਲਏ, ਦੇਖੋ ਜੀ ਜਿਹੜੀਆਂ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੇ ਸੀਗੇ, ਕੋਈ ਤੁਹਾਡੇ 'ਚੋਂ ਕਿਸੇ ਦਾ ਸਟੈਂਡ ਹੈਗਾ? ਜਵਾਬ ਦਿਓ, ਕਿਹਦਾ ਸਟੈਂਡ ਹੈਗਾ? ਆ ਜਿੰਨੇ ਮੰਤਰੀ ਸ਼ਾਂਤਰੀ ਅਨਮੋਲ ਗਗਨ ਮਾਰਗ ਵਰਗੇ ਬਣੇ ਫਿਰਦੇ ਨੇ, ਤੁਹਾਡਾ ਕਿਹਦਾ ਸਟੈਂਡ ਹੈਗਾ ਕਿਸੇ ਗੱਲ ਤੇ? ਟੀਚਰਾਂ ਦੀ ਗੱਲ ਕਰਦੇ, ਟੀਚਰ ਤੁਸੀਂ ਕੁੱਟੇ, ਲੋਕ ਤੁਸੀਂ ਕੁੱਟੇ, ਗਲਤ ਪਰਚੇ ਤੁਸੀਂ ਪਾਏ, ਤੁਹਾਡਾ ਸਟੈਂਡ ਕਿੱਥੇ ਮੈਨੂੰ ਦੱਸੋ? ਤੁਹਾਡੇ ਕੇਜਰੀਵਾਲ ਦਾ ਸੁਪਰੀਮੋ ਦਾ ਸਟੈਂਡ ਕਿੱਥੇ ਆ? ਸੁਪਰੀਮੋ ਤੁਹਾਡੇ ਨੇ ਮਾਫੀ ਮੰਗੀ ਆ ਮਜੀਠੀਏ ਤੋਂ, ਤੁਹਾਡੇ ਸੁਪਰੀਮੋ ਦਾ ਸਟੈਂਡ ਕਿੱਥੇ ਆ? ਤੁਹਾਡੇ ਕਿਹੜੇ ਸੁਪਰੀਮੋ ਨੂੰ ਤੁਸੀਂ ਆਪਦਾ ਉਸਤਾਦ ਮੰਨਦੇ ਹੋ? ਕਿਹਨੂੰ ਤੁਸੀਂ ਸੁਪਰੀਮੋ ਕਹਿਣਾ? ਤੁਹਾਡੇ ਸੁਪਰੀਮੋ ਦਾ ਕੋਈ ਸਟੈਂਡ ਹੀ ਨਹੀਂ ਹੈਗਾ। ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਕੋਈ ਸਟੈਂਡ ਨਹੀਂ ਹੈਗਾ। ਰਾਹੁਲ ਗਾਂਧੀ ਨੂੰ ਬੁਰਾ ਬੋਲਦਾ ਜਾਂ ਹੱਥ ਮਿਲਾਉਣ ਲਈ ਪਿੱਛੇ ਲੈਲਣੀਆਂ ਕੱਢਦਾ ਫਿਰਦਾ। ਤੁਹਾਡੇ ਸੀਐਮ ਦਾ ਕਿਤੇ ਸਟੈਂਡ ਆ? ਜਵਾਬ ਦਿਓ ਜਵਾਬ ਮੰਗਦਾ ਮੈਂ। ਅੱਜ ਵਾਲੇ ਇਕੱਠ ਚੋਂ ਕੀ ਨਿਕਲਿਆ, ਜੇਕਰ ਅੱਜ ਵਾਲੇ ਇਕੱਠ ਦੀ ਗੱਲ ਕਰੀਏ? ਇਕੱਠਾਂ 'ਚ ਬਥੇਰਾ ਕੁਛ ਨਿਕਲਦਾ, ਉਹ ਪੈ ਨੇਗੇ, ਸਾਹ ਸੁੱਕੇ ਪੈ ਨੇਗੇ। ਜਾ ਕੇ ਦੇਖ ਲੈ ਸਰਕਾਰ ਦੇ ਨਾਲੇ ਪ੍ਰਸ਼ਾਸਨ ਦੇ, ਜਾ ਕੇ ਦੇਖ ਲੈ ਕਿਵੇਂ ਮੰਜੀ ਠੋਕੀ ਪਈ ਹੈ। ਮੰਜੀ ਅੱਜ ਵਾਲਾ ਇਕੱਠ ਇਹ ਮੰਜੀ ਠੋਕੂਗਾ ਇਹਨਾਂ ਦੀ, ਕਿ ਤੂੰ ਦੇਖਦਾ ਜਾਈਂ ਕਿ ਇਹਨਾਂ ਦੇ ਜੇ ਨਾ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਤਾ, ਨਾ ਇਹਨਾਂ ਦੇ ਐਮਐਲਏ, ਕੋਈ ਅਗਲੀ ਵਾਰੀ ਇਹਨੂੰ ਕੋਈ ਸੀਟ ਹੀ ਨਹੀਂ ਆਉਣੀ। ਇਹ ਜਲੰਧਰ ਵਾਲੀ ਜਿਮਣੀ ਚੋਣ ਜਿੱਤ ਕੇ ਖੁਸ਼ ਹੁੰਦੇ ਨੇ। 20-15% ਵੋਟ ਪਈ ਹੈ ਤੁਹਾਨੂੰ ਜਲੰਧਰ ਵਾਲੀ ਜਿਮਣੀ ਚੋਣ 'ਚੋਂ, 12 ਲੱਖ 'ਚੋਂ 1,80,000 ਵੋਟ ਪਈ ਹੈ। ਕਿਹੜੀ ਥੋੜੀ ਜਿੱਤ ਹੈ? ਸਰਕਾਰੀ ਤੰਤਰ ਮੰਤਰ ਸਾਰਾ ਕੁਝ ਲਾ ਕੇ ਤੁਸੀਂ ਜਿਮਣੀ ਚੋਣ ਜਿੱਤੋ, ਇਹ ਕਾਹਦੀ ਜਿੱਤ ਹੈ? ਜਿੱਤਣਾ ਲੋਕਾਂ ਨੇ ਦਿਲ ਜਿੱਤੋ, ਜਿਵੇਂ ਪਹਿਲਾਂ ਤੁਸੀਂ ਦਿਲ ਜਿੱਤੇ ਸੀਗੇ ਉਵੇਂ ਦਿਲ ਜਿੱਤੋ, ਜਿਵੇਂ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਕਰਦਾ ਸੀ, ਉਹ ਸਟੈਂਡ ਤੇ ਆ। ਫਿਰ ਬਾਤ ਕਰਾਂਗੇ। ਧੰਨਵਾਦ ਬਹੁਤ ਜੀ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਨਾ ਸਿੰਘ ਸਿੱਧੂ ਮੌਜੂਦ ਸਨ। ਤਾਂ ਇਹਨਾਂ ਨੇ ਕਿਹਾ ਕਿ ਲੋਕਾਂ ਦੇ ਦਿਲ ਜਿੱਤਣੇ ਬਹੁਤ ਜ਼ਰੂਰੀ ਨੇ।
ਦੇਖਦੇ ਹਾਂ ਕਿ ਲੋਕਾਂ ਦਾ ਦਿਲ ਸਰਕਾਰ ਜਿੱਤਦੀ ਆ ਜਾਂ ਫਿਰ ਇਸੇ ਤਰ੍ਹਾਂ ਧਰਨੇ ਮੁਜ਼ਾਹਰੇ ਹੁੰਦੇ ਨੇ। ਤੁਸੀਂ ਜੁੜੇ ਰਹਿਣਾ ਇੰਡੋਲਸ ਟੀਵੀ ਦੇ ਨਾਲ। ਬੜੇ ਕੁਝ ਸਲੋਗਨ ਲਿਖੇ ਜਾਂਦੇ ਨੇ, ਬੜਾ ਕੁਝ ਲਿਖਿਆ ਜਾਂਦਾ ਪੰਜਾਬ ਦੇ ਉੱਪਰ। ਬੜੀ ਜਿਹੜੀ ਕਿ ਇੱਕ ਅੱਜ ਭੀੜ ਪਈ ਹੋਈ ਆ। ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਵਿੱਚੋਂ ਲੰਘ ਰਹੇ ਨੇ। ਦੂਜੇ ਪਾਸੇ ਨੌਜਵਾਨੀ ਚਿੱਟੇ ਦਾ ਸ਼ਿਕਾਰ ਹੋ ਰਹੀ ਹੈ। ਜੇਕਰ ਕੋਈ ਆਵਾਜ਼ ਚੁੱਕਦਾ ਤਾਂ ਚਿੱਟੇ ਦੇ ਖਿਲਾਫ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਜਾਂਦਾ। ਇਸੇ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ। ਮਾਨਸਾ ਦੇ ਵਿੱਚ ਇਕੱਠ ਹੋਇਆ, ਇਕੱਠ ਦੇ ਦੌਰਾਨ ਅਸੀਂ ਗੱਲਬਾਤ ਕਰਾਂਗੇ। ਬਾਈ ਅਮਤੋਜ ਮਾਨ ਸਾਡੇ ਨਾਲ ਮੌਜੂਦ ਨੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ। ਬਾਈ ਇਕੱਠ ਹੋਇਆ, ਚਿੱਟੇ ਦੀ ਖਿਲਾਫ ਆਵਾਜ਼ ਚੁੱਕੀ ਜਾਂਦੀ ਆ, ਪਰਚੇ ਦਿੱਤੇ ਜਾਂਦੇ ਨੇ, ਲਗਾਤਾਰ ਅੰਦਰ ਸੁੱਟ ਦਿੱਤਾ ਜਾਂਦਾ, ਬੜੇ ਸਲੋਗਨ ਲਿਖੇ ਜਾਂਦੇ ਨੇ, ਬੜੀਆਂ ਫੋਰਸਾਂ ਬਣ ਜਾਂਦੀਆਂ ਨੇ, ਪਰ ਫਿਰ ਵੀ ਅਜਿਹੇ ਨਸ਼ਿਆਂ ਦੇ ਉੱਪਰ ਕਾਬੂ ਨਹੀਂ ਪੈਂਦਾ। ਇਸੇ ਲਈ ਤਾਂ ਅੱਜ ਇਕੱਠ ਹੋਇਆ ਠਾਠਾਂ ਮਾਰਦਾ। ਇਹ ਇਕੱਠ ਕਿਉਂ ਹੋਇਆ? ਇਸੇ ਕਰਕੇ ਹੋਇਆ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਸੀਗਾ। ਇਸੇ ਲਈ ਲੋਕ ਆ ਗਏ। ਆਂਦੇ ਇਹ ਤਾਂ ਆਂਦੇ ਨਾ ਤੁਸੀਂ ਸਾਡੇ ਕੰਮ 'ਚ ਦਖਲ ਦਿੱਤਾ। ਉਹ ਆਂਦੇ ਹਾਂ ਦਿੱਤਾ ਦਖਲ, ਤੁਸੀਂ ਨਹੀਂ ਰੋਕ ਰਹੇ ਤਾਂ ਅਸੀਂ ਰੋਕਾਂਗੇ ਨਸ਼ਾ। ਇੱਕ ਪਰਮਿੰਦਰ ਨੂੰ ਫੜਿਆ, ਕਿੰਨੇ ਪਰਮਿੰਦਰ ਬੈਠੇ ਨੇ, ਕਿੰਨੀਆਂ ਸਮਿਤੀ ਬਣ ਗਈ ਨਾ, ਇੱਕ ਕਮੇਟੀ ਬਣ ਗਈ ਨਾ। ਉਹਦੇ ਪਿੰਡ 'ਚ ਜਾ ਕੇ ਐਕਸਪੋਜ਼ ਕਰਾਂਗੇ। ਇਹ ਕਮਾਲ ਦੀ ਗੱਲ ਹੈ। ਇਹ ਆਪਣੇ ਆਪ 'ਚ ਬਹੁਤ ਕਮਾਲ ਦੀ ਗੱਲ ਹੈ। ਜੇ ਮਾਨਸਾ 'ਚੋਂ ਬਣ ਸਕਦੀਆਂ ਕਮੇਟੀਆਂ ਪਿੰਡਾਂ 'ਚ ਜਾ ਕੇ ਐਕਸਪੋਜ਼ ਕਰਨ, ਪਿੰਡ ਵਾਲਿਆਂ ਨੂੰ ਨਾਲ ਲੈਣ, ਤਾਂ ਇਹ ਬਾਕੀ ਪੰਜਾਬ 'ਚ ਵੀ ਬਣਨਗੀਆਂ। ਬਈ ਜੇਕਰ ਗੱਲ ਕੀਤੀ ਜਾਵੇ ਕਮੇਟੀ ਬਣ ਜਾਂਦੀ ਹੈ, ਕਮੇਟੀ ਦੇ ਮਗਰ ਪੈਰਵਾਈ ਕਰਨ ਵਾਲਾ ਕੋਈ ਵੀ ਨਹੀਂ ਹੁੰਦਾ। ਜਦੋਂ ਇੱਕ ਵਾਰ ਇਕੱਠ ਦਿਖਾਤਾ ਲੋਕਾਂ ਨੇ, ਬਾਅਦ ਦੇ ਵਿੱਚੋਂ ਹੌਲੀ ਹਟਦੇ ਹਟ ਜਾਂਦੇ। ਇਹ ਜ਼ਿੰਮੇਵਾਰੀਆਂ ਲੈਣੀਆਂ ਪੈਣਗੀਆਂ। ਲੋਕ ਇੱਕ ਵਾਰੀ ਆਉਂਦੇ ਹੁੰਦੇ ਆ, ਫਿਰ ਦੂਜੀ ਵਾਰੀ ਆਉਣਗੇ ਜਦੋਂ ਵੱਡਾ ਇਕੱਠ ਮਹੀਨੇ ਬਾਅਦ ਸੱਦਿਆ ਜਾਊਗਾ। ਜਿਹੜੀਆਂ ਉਹ ਬੁਲਾਉਣ ਵਾਲੇ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਉਹਨਾਂ ਦਾ ਕੰਮ ਹੈ ਇਸ ਨੂੰ ਕੰਟੀਨਿਊ ਕਰਨਾ। ਇਸੇ ਲਈ ਕਮੇਟੀ ਬਣੀ ਹੈ। ਕਮੇਟੀ ਦੇ ਵਿੱਚ ਜਿਹੜੇ ਮੁੰਡੇ ਤੁਸੀਂ ਖੜੇ ਵੇਖੇ ਆ ਉੱਤੇ, ਉਹ ਇੱਥੇ ਕੰਮ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਉਹ ਪਿੰਡਾਂ 'ਚ ਵੀ ਕੰਮ ਕਰਨਗੇ। ਔਰ ਫਿਰ ਇੱਕ ਹੋਰ ਗੱਲ ਸਭ ਤੋਂ ਅਹਿਮ ਪਤਾ ਕੀ ਹੈ? ਪਹਿਲਾਂ ਇਹ ਗੱਲਾਂ ਹੁੰਦੀਆਂ ਸੀ, ਜਮਾਂ ਨਹੀਂ ਹੁੰਦੀਆਂ ਸੀ। ਪਹਿਲਾਂ ਤਾਂ ਕੋਈ ਗੱਲ ਹੀ ਨਹੀਂ ਕਰਦਾ ਸੀ। ਕਿਹੜਾ ਪਰਮਿੰਦਰ ਹੁੰਦਾ ਸੀ ਪਹਿਲਾਂ ਕਿ ਜਾ ਕੇ ਛਿੱਤਰਾਂ ਦਾ ਹਾਰ ਪਾ ਕੇ ਗੇੜਾ ਕਢਾਵੇ ਨਸ਼ੇ ਵੇਚਣ ਵਾਲੇ ਦਾ? ਕੋਈ ਨਹੀਂ ਹੁੰਦਾ ਸੀ। ਹੁਣ ਤਾਂ ਹੋ ਗਏ ਨਾ। ਸੋ ਦਿਨੋਂ ਦਿਨ ਆਪਾਂ ਬੈਟਰ ਆਪਦੇ ਲੋਕ ਲਹਿਰ ਜਿਹਨੂੰ ਬਣਾਉਣਾ ਕਹਿੰਦੇ, ਲੋਕ ਆਪ ਰਿਐਕਟ ਕਰਨ ਲੱਗ ਜਾਣ, ਜਿਹਦੇ ਨਾਲ ਮੈਂ ਉਹਨਾਂ ਸੱਚੀ ਮੁੱਚੀ ਦੀ ਤਰੱਕੀ ਹੁੰਦੀ ਹੈ, ਉਹ ਸ਼ੁਰੂ ਹੋ ਗਿਆ। ਜਦੋਂ ਲੋਕ ਰਿਐਕਟ ਕਰਦੇ ਆ ਫਿਰ ਲੋਕਾਂ ਦੇ ਉੱਪਰ ਪਰਚੇ ਹੁੰਦੇ ਆ। ਲੋਕਾਂ ਨੂੰ ਕਿਹਾ ਜਾਂਦਾ ਕਿ ਇਹ ਲਾ ਐਂਡ ਆਰਡਰ ਦੀ ਸਥਿਤੀ ਆਪਣੇ ਹੱਥ ਦੇ ਵਿੱਚ ਲੈ ਰਹੇ ਨੇ, ਤੇ ਫਿਰ ਲੋਕਾਂ ਦੇ ਨਾਲ ਲੋਕ ਖੜਦੇ ਵੀ ਨੇ ਨਾ ਕਿ ਨਾਲ। ਅੱਜ ਵੇਖ ਲਓ ਕਿੰਨੇ ਲੋਕ ਨੇ। ਕੁੜੀ ਨੇ ਬਿਆਨ ਦਿੱਤਾ ਸੀ ਮੇਰੇ ਨਾਲ ਛੇੜਛਾੜ ਕੀਤੀ, ਪੁਲਿਸ ਨੇ ਆਹੀ ਕਿਹਾ ਸੀ ਨਾ। ਅੱਜ ਕੁੜੀ ਦਾ ਬਿਆਨ ਆ ਗਿਆ ਕਿ ਮੈਥੋਂ ਧੱਕੇ ਨਾਲ ਇਹ ਬਿਆਨ ਦਵਾਇਆ ਗਿਆ। ਇਹ ਕਿਵੇਂ ਆ ਗਿਆ ਬਿਆਨ? ਉਹਨੂੰ ਕਿਸੇ ਡੀਜੀਪੀ ਨੇ ਨਹੀਂ ਕਿਹਾ, ਉਹਨੂੰ ਲੋਕਾਂ ਦਾ ਦਬਾਅ ਆਇਆ ਔਰ ਉਹਦੀ ਆਤਮਾ ਜਾਗਰਤ ਹੋਈ ਔਰ ਆਪਦੀ ਜ਼ਮੀਰ ਤੋਂ ਸੱਚ ਬੋਲੀ, ਉਹ ਤਾਂ ਹੋ ਪਾਇਆ। ਤੁਸੀਂ ਅਮਰਤਪਾਲ ਸਿੰਘ ਦੇ ਹੱਕ 'ਚ ਬੋਲੇ ਉਦੋਂ। ਅਮਰਤਪਾਲ ਸਿੰਘ ਡਿਬਰੂਗੜ੍ਹ ਬੈਠੇ ਨੇ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ। ਪ੍ਰਵਿੰਦਰ ਸਿੰਘ ਝੋਟੇ ਨੇ ਨਸ਼ੇ ਬੰਦ ਕਰਨ ਦੀ ਗੱਲ ਕੀਤੀ। ਪ੍ਰਵਿੰਦਰ ਸਿੰਘ ਝੋਟੇ ਦੇ ਉੱਪਰ ਪਰਚਾ ਦੇ ਕੇ ਉਹ ਵੀ ਜੇਲ੍ਹ ਦੇ ਵਿੱਚ ਕਰ ਦਿੱਤਾ ਗਿਆ। ਦੇਖੋ ਪਰਮਿੰਦਰ ਤਾਂ ਬਹੁਤ ਜਲਦੀ ਬਾਹਰ ਆਊਗਾ, ਇਹ ਪੱਕੀ ਗੱਲ ਹੈ। ਔਰ ਰਹੀ ਅੰਮ੍ਰਿਤਪਾਲ ਦੀ ਗੱਲ, ਉਹ ਵੀ ਆ ਜਾਣਗੇ ਬਾਹਰ, ਕੋਈ ਗੱਲ ਨਹੀਂ। ਕਿੰਨਾ ਕੁ ਚਿਰ ਤੁਸੀਂ ਦੇਖੋ ਧੱਕੇ ਨਾਲ ਕਿੰਨਾ ਕੁ ਚਿਰ ਯਾਰ। ਇੱਥੇ 1975 'ਚ ਐਮਰਜੈਂਸੀ ਲਾਈ ਸੀ, ਕਿੰਨਾ ਚਿਰ ਭਾਈ ਸੀ ਅੰਦਰ ਬੰਦੇ। ਉਹ ਪ੍ਰੋਬਲਮ ਇਹ ਸੀ ਕਿ ਲੋਕਾਂ ਨੇ ਆਪਦੇ ਵੱਲੋਂ ਭੇਜੇ ਸੀਗੇ ਸਾਡੇ ਲਈ ਲੜਨਗੇ, ਉਹ ਜਾ ਕੇ ਉਹਨਾਂ ਨਾਲ ਰਲ ਗਏ। ਸਾਡਾ ਧਿਆਨ ਇੱਕੋ ਗੱਲ ਤੇ ਹੋਣਾ ਚਾਹੀਦਾ ਕਿ ਜਿਹੜੇ ਬੰਦਿਆਂ ਨੂੰ ਅਸੀਂ ਚੁਣ ਕੇ ਅੱਗੇ ਭੇਜ ਗਏ ਉਹ ਸਾਡੇ ਵੱਲ ਦੇ ਰਹਿ ਜਾਣ, ਉਹ ਉਹਨਾਂ ਨਾਲ ਨਾ ਹੋ ਜਾਣ, ਜਿਹੜਾ ਕਿ ਆਮ ਤੌਰ ਤੇ ਹੋ ਜਾਂਦਾ ਹੈ। ਹੁਣ ਆ ਜਿਹੜੇ 92 ਆਪਾਂ ਚੁਣ ਕੇ ਭੇਜੇ ਆ, ਇਹ ਕੁਛ ਹੋਰ ਕਰਨ ਪਜਾਮੇ ਟੰਗ ਕੇ ਪਾਣੀ 'ਚ ਖੜੇ ਤਾਂ ਹੋ ਗਏ ਆ ਕੇ ਹੜਾਂ ਕਰਕੇ। ਉਹ ਕਿੰਨਾ ਕੁ ਕੰਮ ਕਰ ਰਹੇ ਆ ਉਹ ਬਾਅਦ ਦੀ ਗੱਲ ਹੈ। ਪਹਿਲੇ ਤਾਂ ਯਾਰ ਮਹਿਲ 'ਚੋਂ ਹੀ ਨਹੀਂ ਨਿਕਲੇ ਅਸੀਂ 4 ਸਾਲ ਤੱਕ। ਕਮ ਸੇ ਕਮ ਅਸੀਂ ਖੇਤਾਂ 'ਚ ਤਾਂ ਠੱਲ ਲਏ। ਇਹ ਨਹੀਂ ਕਰਨਗੇ, ਜਿੱਥੇ ਪਹਿਲੇ ਗਏ ਇਹ ਵੀ ਜਾਣਗੇ। ਜਿੰਨਾ ਕੁ ਕਰ ਲਿਆ ਉਹਨਾਂ ਕੁ ਮੁਬਾਰਕ ਸਹੀ। ਚੱਲ ਹਟ ਪਾਸੇ, ਅਗਲਾ ਸਹੀ। ਅਗਲਾ ਕੌਣ ਆਊਗਾ? ਅਗਲਾ ਗੱਲ ਇਹੀ ਹੈ ਨਾ, ਸਵਾਲ ਇਹੀ ਖੜੇ ਹੁੰਦੇ ਵੀ ਅਗਲਾ ਕੌਣ ਆਊਗਾ। ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਕਿਸਾਨਾਂ ਦੇ ਉੱਪਰ ਬੜਾ ਵਿਸ਼ਵਾਸ ਰੱਖਿਆ ਲੋਕਾਂ ਨੇ। ਬਾਅਦ ਦੇ ਵਿੱਚੋਂ ਲੋਕਾਂ ਨੇ ਉਹਨਾਂ ਨੂੰ ਹੀ ਨਹੀਂ ਵੋਟਾਂ ਪਾਈਆਂ ਆਗੂਆਂ ਨੂੰ। ਇਹ ਧੋਖੇ ਹੁੰਦੇ ਰਹਿਣਗੇ, ਜਿਵੇਂ ਕਿ ਉਹਨਾਂ 'ਚੋਂ ਕੁਝ ਬੰਦੇ ਗਲਤ ਵੀ ਨਿਕਲ ਗਏ। ਇਹੋ ਜਿਹੇ ਧੋਖੇ ਹੁੰਦੇ ਰਹਿਣਗੇ। ਸਾਨੂੰ ਅੱਗੇ ਵੱਧਦੇ ਰਹਿਣਾ ਪਊਗਾ। ਜੇ ਹੁਣ ਅੱਜ ਕਿੰਨੇ ਪੱਖੀ, ਪਹਿਲਾਂ ਦੱਸੋ 2 ਪੱਖੀ ਮੁਕਾਬਲਾ ਹੁੰਦਾ ਸੀ, ਹੁਣ 5 ਕੇ 4 ਪੱਖੀ ਮੁਕਾਬਲਾ ਹੋਣ ਲੱਗ ਗਿਆ। ਅਗਲੀ ਵਾਰੀ ਇਹ 6 ਪੱਖੀ ਜਾਂ 7 ਪੱਖੀ ਨਹੀਂ ਹੋਊਗਾ, ਇਹ ਕੌਣ ਕਹਿ ਸਕਦਾ? ਲੋਕ ਆਉਂਦੇ ਰਹਿਣਗੇ ਸ਼ੇਰਾ, ਲੋਕਾਂ 'ਚੋਂ ਹੀ ਲੋਕ ਨਿਕਲਦੇ ਨੇ। ਔਰ ਜਿਹੜੇ ਲੋਕ ਆ ਅੰਦੋਲਨ ਚਲਾਉਂਦੇ ਨੇ ਨਾ, ਇਹਨਾਂ 'ਚੋਂ ਹੀ ਲੀਡਰ ਪੈਦਾ ਹੋ ਜਾਂਦੇ ਨੇ। ਭਗਵੰਤ ਨਾਲ ਕਮ ਸੇ ਕਮ ਇੱਕ ਗੱਲ ਤਾਂ ਸਾਬਤ ਹੋ ਗਈ ਨਾ, ਭਗਵੰਤ ਮਾਨ ਇੱਕ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਸਕਦਾ ਤਾਂ ਬਾਕੀ ਕਿਉਂ ਨਹੀਂ ਬਣ ਸਕਦੇ? ਜੇ ਆਮ 92 ਬੰਦੇ MLA ਬਣ ਸਕਦੇ ਨੇ ਤਾਂ ਆਮ ਬਾਕੀ ਦੇ ਕਿਉਂ ਨਹੀਂ ਬਣ ਸਕਦੇ? ਕਿਉਂ ਨਹੀਂ ਬਣ ਸਕਦੇ? ਬਣ ਗਏ ਯਾਰ। ਬਈ ਇਹ ਵੀ ਸਵਾਲ ਬੜਾ ਵੱਡਾ ਗਾ, ਜਿਹੜਾ ਕਿ
ਪਿਓ ਆ ਜਿਹੜੇ ਆਪਣੇ ਪੁੱਤਾਂ ਦਾ ਭਾਰ ਕਿੰਨਾ ਟਾਈਮ ਮੋਢਿਆਂ ਤੇ ਰੱਖਦੇ ਰਹਿਣਗੇ, ਕਿੰਨਾ ਟਾਈਮ ਜਿਹੜਾ ਲਾਸ਼ਾਂ ਤੇ ਸਿਹਰੇ ਬਣਦੀਆਂ ਰਹਿਣੀਆਂ ਮਾਵਾਂ। ਆਹੀ ਆ ਜਾਗਰਤੀ ਬਚਾਊਗੀ ਜਦੋਂ ਅਸੀਂ ਸਮਾਜਿਕ ਬਾਈਕ ਦੇਖੋ ਇੱਕ ਬੰਦੇ ਨੂੰ ਫੜ ਕੇ ਪੁਲਿਸ ਲੈ ਜੇ ਤੇ ਉਹਨੂੰ ਛਡਾ ਲਿਆ ਜਾਵੇ, ਉਹ ਦਬਾਅ ਉਹਨਾਂ ਨਹੀਂਗਾ ਹੁੰਦਾ ਹੈ, ਪਰ ਉਹਨਾਂ ਦਬਾਅ ਨਹੀਂ ਜਿੰਨਾ ਇਹ ਹੈ ਕਿ ਤੈਨੂੰ ਸਾਰੇ ਨੇੜੇ ਤੇੜੇ ਦੇ ਘਰ ਥੂ ਕਰਨ ਲੱਗ ਜਾਣ, ਤੇਰੇ ਨਾਲ ਸਮਾਜਿਕ ਬਾਈਕਾਟ ਕਰ ਦੇਣ, ਇਹ ਦਬਾਅ ਬਹੁਤ ਵੱਡਾ ਹੁੰਦਾ ਹੈ। ਇਹ ਜਦੋਂ ਆਪਾਂ ਸ਼ੁਰੂ ਕਰ ਲਿਆ ਨਾ ਲੋਕ ਲਹਿਰ ਦੇ ਤੌਰ ਤੇ, ਤਾਂ ਤੂੰ ਵੇਖੀ ਬਾਕੀ ਸਾਰੀਆਂ ਚੀਜ਼ਾਂ ਚੇਂਜ ਹੋ ਜਾਣਗੀਆਂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਬਾਈ ਅਮਤੋਜ ਮਾਨ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਕਿਉਂਕਿ ਇਹ ਗੱਲਬਾਤ ਚਿੱਟੇ ਨੂੰ ਲੈ ਕੇ ਹੈ। ਚਿੱਟੇ ਦੀ ਇੱਕ ਮੁਹਿੰਮ ਸ਼ੁਰੂ ਹੋਈ, ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ, ਨਸ਼ੇ ਦੇ ਖਿਲਾਫ ਖੜੇ ਹੋਏ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧ ਰਿਹਾ ਤੇ ਪੰਜਾਬ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਆ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਅਸੀਂ ਲਗਾਤਾਰ ਲੱਗੇ ਹੋਏ ਹਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਜਿਹੜੇ ਪੰਜਾਬ ਦੇ ਪੱਖ ਦੇ ਵਿੱਚ ਖੜੇ ਨੇ। ਤਾਂ ਸਾਡੇ ਨਾਲ ਰਕੇਸ਼ ਟਕੈਤ ਜੀ ਮੌਜੂਦ ਨੇ, ਯੂਪੀ ਤੋਂ ਆਏ ਨੇ, ਵਿਸ਼ੇਸ਼ ਚੱਲ ਕੇ ਤਾਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ। ਧੰਨਵਾਦ ਜੀ, ਧੰਨਵਾਦ। ਟਕੈਤ ਸਾਹਿਬ, ਪੰਜਾਬ ਦਾ ਦੌਰਾ ਕੀਤਾ, ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਘੁੰਮ ਰਹੇ ਹੋ, ਪੰਜਾਬ ਦੇ ਹਾਲਾਤ ਕਿਵੇਂ ਦੇ ਲੱਗ ਰਹੇ ਨੇ, ਪਹਿਲਾਂ ਇਹੀ ਪੁੱਛ ਰਹੇ ਨੇ ਤੁਹਾਡੇ। देखो हालात पंजाब की सबसे बड़ी दिक्कत ये है कि यहाँ का जो यूथ है वो नशे पर जा रहा है और उसके खिलाफ ये अभियान चला है, तो हम इसका पूरा समर्थन रहेंगे। कुछ पंजाब का यूथ बाहर चला गया और कुछ नशे पर चला गया, तो पंजाब की जो बाहर जो एक मैसेज है वो ये है कि पंजाब धीरे धीरे ख़त्म हो रहा है, पंजाब से जो युवा है ख़त्म हो रहा है, पंजाब का नशा धीरे धीरे पूरे देश भर में फैल रहा है। ये एक मैसेज है। हम इस मैसेज को कैसे ख़त्म करेंगे, उसके लिए जो अभियान चलाए, जो परविंदर भाई ने, परविंदर चोट्टा ने जो अभियान चलाया है, हम इस अभियान के साथ में उसका साथ देंगे। ਟਕੈਤ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਜਦੋਂ ਐਂਟਰ ਹੁੰਦੇ ਹੋ, ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਕਿ ਗੁਰੂਆਂ ਦੀ ਧਰਤੀ ਆ, ਪੀਰਾਂ ਦੀ ਧਰਤੀ ਆ, ਪੀਰ ਪੈਗੰਬਰਾਂ ਦੀ ਧਰਤੀ ਆ। ਪੰਜਾਬ ਦੇ ਵਿੱਚ ਕੋਈ ਭੇਦਭਾਵ ਨਹੀਂ ਰੱਖਿਆ ਜਾਂਦਾ। ਬੇਸ਼ੱਕ ਹੜ੍ਹ ਆਉਣ, ਬੇਸ਼ੱਕ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਲੋਕ ਇਕੱਠੇ ਹੋ ਜਾਂਦੇ ਨੇ। ਅੱਜ ਵੀ ਇੱਥੇ ਇਕੱਠੇ ਹੋਏ ਨੇ। ਕੀ ਲੱਗਦਾ ਵੀ ਅੰਦੋਲਨ ਆ ਜਿਹੜਾ ਇਹ ਕਿੰਨਾ ਕੁ ਲੰਬਾ ਚੱਲੂ, ਕਿੰਨਾ ਕੁ ਵੱਧਦਾ ਫੁੱਲਦਾ ਰਹੂਗਾ? ये लंबा चलेगा क्योंकि इसमें दोनों तरह से मूवमेंट चलाना पड़ेगा। इसमें सामाजिक स्तर पे भी चलाना पड़ेगा और थोड़ा सा टाइट स्तर पे भी चलाना पड़ेगा, तो दोनों ही उससे ये मुक्त अभियान होगा। जो बच्चे नशा करते हैं वो सामाजिक स्तर से मानेंगे, जो नशा बेचते हैं उनके खिलाफ टाइट रवैया अख्तियार करना पड़ेगा, तो जब ये अभियान चल पाएगा। ਲਗਾਤਾਰ ਪੰਜਾਬ ਦੇ ਲੋਕਾਂ ਨਾਲ ਸਵਾਲ ਕਰ ਰਹੇ ਹਾਂ ਕਿ ਪਿਓਾਂ ਦੇ ਮੋਢਿਆਂ ਦੇ ਉੱਪਰ ਕਿੰਨਾ ਟਾਈਮ ਪੁੱਤਾਂ ਦੀਆਂ ਲਾਸ਼ਾਂ ਦਾ ਭਾਰ ਰਹੂਗਾ ਤੇ ਕਿੰਨਾ ਟਾਈਮ ਮਾਵਾਂ ਆਪਣੇ ਪੁੱਤਾਂ ਦੇ ਲਾਸ਼ਾਂ ਦੇ ਸਿਹਰੇ ਬਣਦਿਆਂ ਨਜ਼ਰ ਆਉਣਗੀਆਂ। दोबारा बताओ। ਲਗਾਤਾਰ ਪੰਜਾਬ ਦੇ ਲੋਕਾਂ ਨਾਲ ਸਵਾਲ ਕਰ ਰਹੇ ਹਾਂ ਕਿ ਪੰਜਾਬ ਦੇ ਪਿਓ ਜਿਹੜੇ ਹੈਗੇ ਆ ਪੁੱਤਾਂ ਦੇ, ਉਹਨਾਂ ਦੇ ਮੋਢਿਆਂ ਤੇ ਕਿੰਨਾ ਟਾਈਮ ਜਿਹੜਾ ਕਿ ਭਾਰ ਰਹੂਗਾ ਲਾਸ਼ਾਂ ਦਾ, ਤੇ ਕਿੰਨਾ ਟਾਈਮ ਮਾਵਾਂ ਨੇ ਜਿਹੜੀਆਂ ਉਹ ਸਿਹਰੇ ਬਣਦੀਆਂ ਨਜ਼ਰ ਆਉਣਗੀਆਂ ਤੇ ਬਰਾਤਾਂ ਨੂੰ ਕਿੰਨਾ ਟਾਈਮ ਨਕਾਰਦੀਆਂ ਰਹਿਣਗੀਆਂ। बिल्कुल ठीक बात है। इसका खिलाफ अभियान में इसमें हम हिस्सा बनेंगे और ये पंजाब नशा मुक्त होगा। हमको एक इस तरह की टीम चाहिए थी जो पंजाब में इसकी अगुवाई कर सके। आज वो नौजवानों की टीम मिली, देखा, इनसे संपर्क करेंगे और जहाँ जहाँ पे भी अभियान चलेगा हम इस अभियान के हिस्सा रहेंगे और दो स्तर से ये मूवमेंट ख़त्म होगा। जो बच्चे नशा करते हैं वो सामाजिक स्तर से मानेंगे, जो नशा बेचते हैं उनके खिलाफ टाइट कार्रवाई होगी। जब मानेंगे तो दो स्तर पे ये आंदोलन चलाना पड़ेगा। ਜਦੋਂ ਕੋਈ ਸਟੇਟ ਦੀ ਗੱਲ ਕਰਨੀ ਚਾਹੁੰਦਾ, ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੁੰਦਾ, ਉਹਨਾਂ ਦੇ ਉੱਪਰ ਲਗਾਤਾਰ ਪਰਚੇ ਪੈਣੇ ਸ਼ੁਰੂ ਹੋ ਜਾਂਦੇ ਨੇ, ਲਗਾਤਾਰ ਉਹਨਾਂ ਨੂੰ ਅੱਤਵਾਦੀ ਖਾਲਿਸਤਾਨੀ ਕਿਹਾ ਜਾਂਦਾ। आंदोलन होता है तो आंदोलन की पहली सीढ़ी जेल से होती है, शुरुआत थाने से शुरुआत होती है। जो नशा करने वाले लोग हैं, जो बेचने वाले लोग हैं, जो बड़े व्यापारी हैं, उनके खिलाफ अगर आप जाओगे तो हलचल पैदा होती है, तो वे पैसे के दम पे उसको दबाने का कोशिश करते हैं। जैसे किसान आंदोलन को दबाने की कोशिश करी, तो जो समाज में काम करता है तो उसके खिलाफ ये एलिगेशन लगते हैं। उनसे घबराने की ज़रूरत नहीं, आप अपनी मुहिम पे लगे रहो, उसमें सब लोगों का साथ हमको मिलेगा। ਟਕੈਤ ਸਾਹਿਬ, ਆਖਰ ਦੇ ਵਿੱਚ ਇੱਕ ਸਵਾਲ ਆ। ਤੁਸੀਂ ਕਿਹਾ ਕਿ ਜਦੋਂ ਅੰਦੋਲਨ ਕਰਦੇ ਆ ਪਰਚੇ ਪੈਂਦੇ ਆ, ਲਗਾਤਾਰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਪੰਜਾਬ ਤਾਂ ਜੰਮਿਆਂ ਹੀ ਪਰਚਿਆਂ ਦੇ ਵਿੱਚੋਂ ਆ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਇੱਕ ਕਹਾਵਤ ਸਾਹਮਣੇ ਆਉਂਦੀ ਰਹੀ ਹੈਗੀ। ਪੰਜਾਬ ਦੇ ਲੋਕ ਆਖਰ ਕਦੋਂ ਤੱਕ ਜਿਹੜੇ ਕਿ ਇਸ ਤਸ਼ੱਦਦ ਦੇ ਵਿੱਚੋਂ ਦੀ ਗੁਜ਼ਰਦੇ ਰਹਿਣਗੇ, ਕਦੋਂ ਤੱਕ ਜਿਹੜੇ ਕਿ ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਆਗੂ ਇਸ ਤਸ਼ੱਦਦਾਂ ਦੇ ਵਿੱਚੋਂ ਗੁਜ਼ਰਦੇ ਰਹਿਣਗੇ? करेंगे, सरकार से इस संबंध में भी बातचीत करेंगे। इन वो किसी पे पर्चे दर्ज नहीं होंगे, ये भी बात हम करेंगे और ये भी जेल से बाहर आएगा और ये अभियान चलेगा। या तो पुलिस
बेचने वालों के खिलाफ कार्रवाई करेगी, नहीं तो सामाजिक स्तर पे उनके खिलाफ कार्रवाई करनी पड़ेगी, उनके सामाजिक बहिष्कार करने पड़ेंगे। ਬਿਲਕੁਲ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਕੇਸ਼ ਟਕੈਤ ਜੀ ਮੌਜੂਦ ਸਨ, ਯੂਪੀ ਤੋਂ ਆਏ ਨੇ, ਬਕਾਇਦਾ ਯੂਪੀ ਤੋਂ ਇੱਥੇ ਪੰਜਾਬ ਦੇ ਲਈ ਪਹੁੰਚੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਇਸ ਮੁਹਿੰਮ ਦੇ ਵਿੱਚ ਪਹੁੰਚੇ ਨੇ। ਕਿਸਾਨ ਆਗੂਆਂ ਦੇ ਨਾਲ ਜਦੋਂ ਗੱਲਬਾਤ ਕਰਨੀ ਚਾਹੁੰਦੇ ਆ ਤਾਂ ਕਿਸਾਨ ਆਗੂ ਕਹਿੰਦੇ ਨੇ ਕਿ ਇਹ ਜਿਹੜੇ ਪਰਚੇ ਨੇ ਇਹ ਸੰਘਰਸ਼ਾਂ ਦੇ ਮੈਡਲ ਹੁੰਦੇ ਨੇ। ਜਦੋਂ ਸੰਘਰਸ਼ ਸ਼ੁਰੂ ਹੁੰਦਾ ਤਾਂ ਪਰਚਾ ਜ਼ਰੂਰੀ ਹੁੰਦਾ, ਕਿਉਂਕਿ ਉਹਨਾਂ ਦੇ ਉੱਪਰ ਪਰਚਾ ਪੈਣਾ ਵੀ ਲਾਜ਼ਮੀ ਆ। ਤਾਂ ਅਸੀਂ ਗੱਲਬਾਤ ਅੱਗੇ ਚੱਲਦੇ ਕਰਦੇ ਰਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਜ ਤਸਵੀਰਾਂ ਮਾਨਸਾ ਤੋਂ। ਬੂਟਾ ਸਿੰਘ ਸ਼ਾਦੀਪੁਰ ਲਗਾਤਾਰ ਮੁਹਿੰਮ ਸ਼ੁਰੂ ਕਰ ਰਹੇ ਨੇ, ਰਵਾਇਤੀ ਨਸ਼ਿਆਂ ਦੇ ਉੱਪਰ ਗੱਲਬਾਤ ਕਰ ਰਹੇ ਨੇ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੈਮੀਕਲ ਨਸ਼ੇ, ਚਿੱਟਾ ਵਗੈਰਾ ਦੇ ਖਿਲਾਫ ਹੋ ਖੜੇ ਨੇ। ਰਵਾਇਤੀ ਨਸ਼ੇ ਕੀ ਨੇ ਤੇ ਕੈਮੀਕਲ ਨਸ਼ੇ ਕੀ ਨੇ ਇਹ ਤਾਂ ਸਾਰਿਆਂ ਨੂੰ ਪਤਾ, ਪਰ ਅਸੀਂ ਬੂਟਾ ਸਿੰਘ ਸ਼ਾਦੀਪੁਰ ਤੋਂ ਵੀ ਪੁੱਛਦੇ ਹਾਂ। ਕਿਸਾਨ ਆਗੂ ਨੇ ਸ਼ਾਦੀਪੁਰ ਜੀ, ਰਵਾਇਤੀ ਨਸ਼ਿਆਂ ਦੇ ਉੱਪਰ ਤੁਸੀਂ ਲਗਾਤਾਰ ਜਿਹੜੀ ਕਿ ਗੱਲ ਕਰ ਰਹੇ ਹੋ ਤੇ ਕੈਮੀਕਲਾਂ ਦੇ ਵਿਰੋਧ ਦੇ ਵਿੱਚ ਗੱਲ ਕਰ ਰਹੇ ਹੋ, ਇਸ ਦਾ ਫਰਕ ਕੀ ਆ? ਕਿਉਂਕਿ ਨਸ਼ਾ ਤਾਂ ਨਸ਼ਾ ਹੁੰਦਾ। ਜਿਹੜਾ ਰਵਾਇਤੀ ਨਸ਼ੇ ਆ ਹਨਾ, ਉਹਦੇ ਵਿੱਚ ਆਪਣੇ ਡਾਕਟਰ ਮੈਂਬਰ ਪਾਰਲੀਮੈਂਟ ਰਹੇ ਆ ਇੱਥੋਂ ਆਪਣੇ ਤੋਂ ਪਟਿਆਲੇ ਤੋਂ ਵੀ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ, ਬੜਾ ਉਹਨਾਂ ਨੇ ਕਸ਼ਮਕਸ਼ ਕੀਤੀ ਵੀ ਇਹ ਹੋਣੇ ਚਾਹੀਦੇ ਆ। ਹੋਰ ਵੀ ਲੋਕ ਲੱਗੇ, ਡਾਕਟਰ ਰਣਜੀਤ ਐਕੋ ਵੀ ਲੱਗਿਆ ਹੋਇਆ। ਔਰ ਅਸੀਂ ਵੀ, ਸਾਡੀ ਵੀ ਜਥੇਬੰਦੀ ਵੱਲੋਂ ਇਹਦੀ ਕੋਸ਼ਿਸ਼ ਆ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਜਿਹੜੇ ਸਥੈਂਟਿਕ ਨਸ਼ੇ ਨੇ ਉਹਨਾਂ ਤੋਂ ਬਚਾਉਣਾ ਚਾਹੁੰਦੇ ਆ, ਚਿੱਟੇ ਫਿੱਕੇ ਵਾਲੇ ਜਿਹੜੇ ਨਸ਼ੇ ਲਾਉਂਦੇ ਆ ਮੁੰਡੇ ਉਹਨਾਂ ਤੋਂ ਬਚਾਉਣਾ ਚਾਹੁੰਦੇ ਆ, ਤੇ ਰਵਾਇਤੀ ਨਸ਼ੇ ਜਿਹੜੇ ਨੇ ਉਹ ਸਰਕਾਰਾਂ ਨੂੰ ਉਹਨਾਂ ਦੀ ਪਰਮਿਸ਼ਨ ਦੇਣੀ ਪਊਗੀ, ਜਿਵੇਂ ਕੋਈ ਸਟੇਟਾਂ ਦੇ ਵਿੱਚ ਚੱਲ ਰਿਹਾ। ਇਹ ਤਾਂ ਹੀ ਬਚ ਸਕਦੇ ਨੇ, ਕਿਉਂਕਿ ਸਾਰੀਆਂ ਟੋਟਲ ਦਵਾਈਆਂ ਦੇ ਵਿੱਚ ਅਫੀਮ ਹੈ ਜਿਹੜੀ ਉਹ ਪੈਂਦੀ ਆ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਨੌਜਵਾਨੀ ਨੂੰ ਬਚਾਉਣ ਵਾਸਤੇ ਜਿਹੜੇ ਰਵਾਇਤੀ ਨਸ਼ੇ ਨੇ ਉਹ ਉਹਨਾਂ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਤੇ ਇਹ ਸਟੈਂਟਿੰਗ ਨਸ਼ੇ ਜਿਹੜੇ ਨੇ ਆਟੋਮੈਟਿਕਲੀ ਬੰਦ ਹੋ ਜਾਣਗੇ। ਸਰਕਾਰਾਂ ਨੂੰ ਹੋ ਸਕਦਾ ਇਹਨਾਂ ਜ਼ੋਰ ਨਾ ਲਾਣਾ ਪਵੇ। ਜਦੋਂ ਦੇ ਇਹਨਾਂ ਨੇ ਬੰਦ ਕੀਤੇ ਆ, ਇੱਧਰ ਜ਼ੋਰ ਲਾ ਰਹੇ ਨੇ, ਉਦੋਂ ਦੇ ਇੰਨੇ ਮਹਿੰਗੇ ਉਹ ਨਸ਼ੇ ਹੋ ਗਏ, ਹਰ ਇੱਕ ਦੀ ਪਕੜ ਤੋਂ ਬਾਹਰ ਹੋ ਗਏ ਨੇ। ਤੇ ਸਾਰੇ ਮੁੰਡੇ ਜਿਹੜੇ ਨੇ, ਨੌਜਵਾਨ ਲਾ ਲਓ ਜਾਂ ਹੋਰ ਲਾ ਲਓ, ਕੋਈ ਗੋਲੀਆਂ ਤੇ ਲੱਗ ਗਿਆ, ਕੋਈ ਚਿੱਟੇ ਤੇ ਲੱਗ ਗਿਆ, ਕੋਈ ਕਾਲੇ ਤੇ ਲੱਗ ਗਿਆ। ਇਹੀ ਕਾਰਨ ਹੈ ਉਹਨਾਂ ਦੇ ਮਰਨ ਦਾ। ਉਹਨਾਂ ਨੂੰ ਮਰਨ ਤੋਂ ਬਚਾਉਣ ਵਾਸਤੇ ਜਿਹੜੇ ਸੁਹਾਗ ਉੱਜੜ ਰਹੇ ਨੇ, ਠੀਕ ਹੈ ਕਿ ਨਹੀਂ, ਉਹਨਾਂ ਨੂੰ ਬਚਾਉਣ ਵਾਸਤੇ ਸਥੈਂਟਿਕ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਰਵਾਇਤੀ ਨਸ਼ੇ ਲਿਆਉਣੇ ਬਹੁਤ ਜ਼ਰੂਰੀ। ਕਈ ਮਾਵਾਂ ਰੋਂਦੀਆਂ ਦੇਖੀਆਂ ਨੇ, ਮਾਵਾਂ ਕਹਿੰਦੀਆਂ ਨੇ ਕਿ ਸਾਡਾ ਘਰ ਤਾਂ ਅਫੀਮ ਨੇ ਪੱਟਤਾ ਸੀ, ਤੇਰਾ ਪਿਓ ਅਫੀਮ ਖਾਂਦਾ ਸੀ, ਸਾਰੀ ਜ਼ਮੀਨ ਵੇਚ ਕੇ ਖਾ ਗਿਆ। ਕੀ ਅਫੀਮ ਦੇ ਨਾਲ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ? ਨਹੀਂ, ਇਹ ਤਾਂ ਚਲੋ ਠੀਕ ਹੈ, ਕਿਸੇ ਘਰ ਦੀ ਕੁਦਰਤੀ ਤੌਰ ਤੇ ਕੋਈ ਕਹਾਣੀ ਇਹੋ ਜਿਹੀ ਹੋ ਸਕਦੀ ਹੈ, ਲੇਕਿਨ ਮੈਂ ਇੱਕ ਗੱਲ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ। 90 ਸਾਲ ਦਾ ਕੋਈ ਬਜ਼ੁਰਗ ਹੋਵੇ ਜਿਹੜਾ ਨਸ਼ਾ ਖਾਂਦਾ ਹੋਵੇ, 90 ਸਾਲ ਦਾ, 95 ਸਾਲ ਦਾ, ਠੀਕ ਹੋਵੇਗਾ, ਉਹਦਾ ਟੈਸਟ ਕਰਾ ਲਿਓ। ਤੇ 30-32 ਸਾਲ ਵਾਲਾ ਜਿਹੜਾ ਟੀਕੇ ਲਾ ਰਿਹਾ, ਉਹਦਾ ਟੈਸਟ ਤੁਸੀਂ ਕੋਈ ਕਰਾ ਕੇ ਦੇਖ ਲਿਓ, ਉਹਦੀ ਮਸ਼ੀਨਰੀ ਸਾਰੀ ਫੇਲ ਆਊਗੀ। ਜਿਹੜਾ 95 ਸਾਲ ਵਾਲਾ, ਮੇਰਾ ਖਿਆਲ ਉਹਦੇ ਠੀਕ ਹੋਊਗੀ ਉਹਦੀ ਅਜੇ ਵੀ। ਇਸ ਕਰਕੇ ਇਹਦਾ ਆਹੀ ਫਰਕ ਆ, ਬਸ ਫਰਕ ਆਹੀ ਹੈ ਉਹਦਾ, ਫਰਕ ਆਹੀ ਹੈ। ਜਿਨ੍ਹਾਂ ਨੇ ਫੀਮ ਖਾ ਕੇ ਜ਼ਮੀਨਾਂ ਵੇਖੋ, ਅਗਵਾਈ ਭਰੀ ਗਈ ਮੌਕੇ ਦੇ ਉੱਤੇ। ਕੋਈ ਸਥੈਂਟਿਕ ਨਸ਼ੇ ਵਾਲਾ, ਮੈਨੂੰ ਇੱਕ ਵੀ ਸਥੈਂਟਿਕ ਨਸ਼ੇ ਵਾਲਾ ਇੱਕ ਵੀ ਵਿਖਾ ਦਿਓ ਜਿਹਨੇ ਇਹ ਗੱਲ ਕਹੀ ਹੋਵੇ ਕਿ ਉਹਨੇ ਜ਼ਮੀਨ ਬਚਾਈ ਹੈ ਜਾਂ ਬਣਾਈ ਹੈ, ਹਨਾ। ਤੇ ਇਹ ਨਸ਼ਾ ਜਿਹੜਾ ਫੀਮ ਵਾਲੇ ਆ ਨਾ, ਉਹ ਦਿਨੇ ਵੀ ਕੰਮ ਕਰਦਾ, ਰਾਤ ਵੀ ਕਰਦਾ। ਤੇ ਜਦੋਂ ਭੁੱਕੀ ਖਾਣ ਵਾਲਾ ਬੰਦਾ ਜਿਹੜਾ ਇੱਕ ਚਮਚਾ ਭੁੱਕੀ ਖਾ ਕੇ, ਮਿਹਨਤੀ ਬੰਦਾ ਜਿਹੜਾ, ਉਹ ਵੀ ਮਿਹਨਤ ਕਰਕੇ ਪੂਰੀ ਦਿਹਾੜੀ ਲਾ ਕੇ ਆਪਣੇ ਬੱਚਿਆਂ ਦਾ ਪੇਟ ਪਾਲ ਲੈਂਦਾ। ਤੇ ਜੇ ਉਹਨੂੰ ਭੁੱਕੀ ਨਹੀਂ ਨਾ ਮਿਲਦੀ, ਪੈਸਾ ਨਹੀਂ ਹੈਗਾ ਉਹਦੇ ਕੋਲ, ਤੇ ਗੋਲੀਆਂ ਖਾ ਕੇ ਜਾਵੇ, ਕੋਈ ਦਿਹਾੜੀ ਤੇ ਨਹੀਂ ਲੈ ਕੇ ਜਾਂਦਾ। ਰਕਸ਼ੇ ਵਾਲੇ ਨੇ ਗੋਲੀਆਂ ਖਾਧੀਆਂ, ਹੁਣ ਉਹਦੇ ਰਕਸ਼ੇ ਤੇ ਕੋਈ ਨਹੀਂ ਬਹਿੰਦਾ, ਕੋਈ ਵੀ ਆਂਦਾ ਉੱਥੇ ਸੁੱਟ ਦੂਗਾ ਕਿਤੇ। ਤੇ ਜੇ ਭੁੱਕੀ ਖਾਧੀ ਹੋਵੇ ਨਾ, 3 ਸਵਾਰੀਆਂ ਦੀ ਗੁੰਜਾਇਸ਼ ਹੋਵੇ, 4 ਭਾਗ ਲੈ ਜਾਂਦਾ ਜੇ, ਤੇ ਵਧੀਆ ਤਰੀਕੇ ਦੇ ਨਾਲ ਆਪਣਾ ਕਰਦਾ, ਕੰਮ ਚਲਾਉਂਦਾ ਜੇ। ਇਸ ਕਰਕੇ ਮੰਗ ਕਰਦਾ ਸਟੈਂਟਿਕ ਨਸ਼ਿਆਂ ਨੂੰ ਬੰਦ ਕਰਨਾ। ਕਿਤੇ ਇਹ ਸਵਾਲ ਨਾ ਖੜੇ ਹੋਣ ਵੀ ਨਸ਼ਾ ਬੰਦ ਕਰਾਉਂਦੇ ਆਪਦੀਆਂ ਲੈ ਕੇ ਬਹਿ ਗਏ। ਨਹੀਂ, ਬਿਲਕੁਲ ਅੱਜ ਦਾ ਨਹੀਂ ਨਾ। ਅਸੀਂ ਤਾਂ ਇੱਕ ਹਫ਼ਤਾ ਲਾਈ ਰੱਖਿਆ ਪਟਿਆਲੇ, ਪੂਰਾ ਪ੍ਰੋਟੈਸਟ ਕੀਤਾ। ਇੱਕ ਹਫ਼ਤਾ ਸੀ ਟੋਲ ਟੈਕਸ ਦੇ ਉੱਤੇ, ਇੱਕ ਹਫ਼ਤਾ ਪੂਰਾ ਪ੍ਰੋਟੈਸਟ ਕੀਤਾ ਔਰ ਮੰਗ ਪੱਤਰ ਸਰਕਾਰ ਨੂੰ ਦਿੱਤਾ ਹੈ। ਹੁਣ ਜਲਦੀ ਅਸੀਂ ਇਹਦਾ ਮੰਗ ਪੱਤਰ ਫੇਰ ਸਿਹਤ ਮੰਤਰੀ ਨੂੰ ਦੇਣ ਵਾਸਤੇ ਜਾ ਰਹੇ ਹਾਂ, ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਕਿ ਜੇ ਦੂਜੀਆਂ ਸਟੇਟਾਂ ਦੇ ਵਿੱਚ ਦਿੱਤੀ ਹੈ ਜਿਨ੍ਹਾਂ 'ਚ ਪਰਮਿਸ਼ਨ, ਤੇ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਯਾਰ? ਪੰਜਾਬ ਨੂੰ ਕਿਉਂ ਲੱਗੇ ਹੋ ਮਾਰਨ? ਪੰਜਾਬ ਮਰ ਗਿਆ ਯਾਰ। ਪੰਜਾਬ ਦੇ ਵਿੱਚ ਅੱਧੀ ਜਵਾਨੀ ਬਾਹਰ ਚਲੀ ਗਈ, ਅੱਧੀ ਨਸ਼ਿਆਂ ਨਾਲ ਮਰ ਚਲੀ, ਰਹਿ ਕੀ ਗਿਆ ਇੱਥੇ? ਅਜੇ ਵੀ ਸਬਰ ਕਰ ਲਓ, ਅਜੇ ਵੀ ਤਰਸ ਕਰ ਲਓ ਪੰਜਾਬ ਦੇ ਉੱਤੇ। ਪੰਜਾਬ ਦੀ ਜਵਾਨੀ ਨੂੰ ਬਚਾ ਲਓ ਯਾਰ ਜੇਕਰ ਤੁਸੀਂ। ਕੀ ਲੱਗਦਾ ਵੀ ਪੰਜਾਬ ਖਤਮ ਹੋ ਗਿਆ? ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਨੇ ਅੰਦੋਲਨ ਲੜਿਆ, ਐਡਾ ਵੱਡਾ ਅੰਦੋਲਨ ਜਿੱਤ ਕੇ ਪੰਜਾਬ ਦੇ ਵਿੱਚ ਵਾਪਸ ਆ ਗਏ। ਇਹ ਕਹਿੰਦੇ ਕਿ ਆਪ ਹੀ ਆਗੂ ਮਰੀ ਜਾਂਦੇ ਰਹਿੰਦੇ ਆ ਵੀ ਪੰਜਾਬ ਮਰ ਗਿਆ, ਪੰਜਾਬ ਖੱਪ ਗਿਆ, ਪੰਜਾਬ ਖਤਮ ਹੋ ਗਿਆ। ਇਹ ਉਹਨਾਂ ਘਰਾਂ ਨੂੰ ਐਂ ਕਰਨ ਜਿਹੜੇ ਇਹ ਗੱਲਾਂ ਕਹਿੰਦੇ ਨੇ, ਉਹਨਾਂ ਘਰਾਂ 'ਚ ਚੱਲ ਕੇ ਜਿੱਥੇ 70 ਵਿਸ਼ੇ ਨੇ, ਉਹਨਾਂ ਘਰਾਂ 'ਚ ਆਪਾਂ ਵੇਖੀਏ। ਇਹ ਮਰਦਾ ਨਹੀਂ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਖਤਮ ਨਹੀਂ ਹੁੰਦੀ। ਵੇਖੋ ਜੇ ਦਿੱਲੀ ਮੋਰਚਾ ਲੱਗਿਆ ਤੇ ਕਿਵੇਂ ਲੋਕਾਂ ਨੇ ਅੱਗੇ ਲੱਗ ਕੇ ਕੰਮ ਕੀਤਾ,
ਸਭ ਤੋਂ ਵੱਧ ਰੋਲ ਪੰਜਾਬ ਨੇ ਕੀਤਾ। ਹਰ ਇੱਕ ਚੀਜ਼ ਉੱਥੇ ਪਹੁੰਚਾਉਣ ਦਾ ਯਤਨ ਕੀਤਾ, ਹਰ ਇੱਕ ਸ਼ੈ ਵਾਧੂ ਕੀਤੀ। ਜੇ ਹੁਣ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਵੀ ਸਾਰੀ ਜਵਾਨੀ ਜਿਹੜੀ ਹੈ ਜਿੱਥੇ ਕੋਈ ਨਹੀਂ ਪਹੁੰਚ ਸਕਿਆ, ਸਰਕਾਰਾਂ ਆਪਣੀਆਂ ਹੀ ਨਹੀਂ, ਉੱਥੇ ਤੁਹਾਡੇ ਨੌਜਵਾਨਾਂ ਨੇ, ਪੰਜਾਬ ਵਾਲਿਆਂ ਨੇ ਚੀਜ਼ ਪਹੁੰਚਾਈ। ਉੱਥੇ ਹਰ ਇੱਕ ਚੀਜ਼ ਲੋਕਾਂ ਨੂੰ ਕੱਢ ਕੇ ਲਿਆਂਦਾ, ਮੋਢਿਆਂ ਦੇ ਚੁੱਕ ਕੇ ਬੀਬੀਆਂ ਨੂੰ ਬਾਹਰ ਲੈ ਕੇ ਆਉਂਦੇ ਇੰਨੇ ਪਾਣੀ ਦੇ ਵਿੱਚੋਂ। ਇਹ ਪੰਜਾਬ ਦੀ ਜਵਾਨੀ ਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਏ। ਇਹਦੇ ਉੱਤੇ ਹਰ ਇੱਕ ਨੂੰ ਇਹ ਤਰਸ ਆਉਂਦਾ ਜਦੋਂ ਕਿਸੇ ਤੇ ਭੀੜ ਬਣਦੀ ਏ। ਇਹ ਲੋਕ ਆਪ ਮੁਹਾਰੇ ਆਪਣੇ ਆਪ ਉੱਥੇ ਜਾਂਦੇ ਨੇ, ਠੀਕ ਹੈ, ਮਰਦਾ ਨਹੀਂ ਹੈ ਬਿਲਕੁਲ ਵੀ। ਪਰ ਵੇਖੋ ਨਾ ਯਾਰ, ਗਿਣਤੀ ਕਰਕੇ ਵੇਖੋ ਕਿੰਨੀ ਵਾਰ ਚਲੀ ਗਈ ਦੁਨੀਆ, ਕਿੰਨੇ ਰੋਜ਼। ਮੈਂ ਕਿ ਹੁਣੀ ਗੱਲ ਕਰ ਰਿਹਾ ਸੀ, ਐਡਾ ਮਾੜਾ ਨਸ਼ਾ ਹੈ ਉਹ ਯਾਰ, ਜਿਹੜਾ ਲਾਉਣ ਵਾਲਾ ਨਸ਼ਾ, ਮੇਰਾ ਖਿਆਲ ਉਹਨੂੰ ਵੀ ਸ਼ਾਇਦ ਪਤਾ ਹੋਊਗਾ ਵੀ ਜਦੋਂ ਮੈਂ ਸੂਈ ਅੰਦਰ ਲਵਾੜਤੀ ਸੂਈ ਤੇ ਬਾਹਰ ਕੱਢਣ ਤੋਂ ਪਹਿਲਾਂ ਜਿਹੜੀ ਮੇਰੀ ਜਾਨ ਨਿਕਲ ਜਾਣੀ, ਉਹ ਫਿਰ ਵੀ ਲਾ ਲੈਂਦਾ। ਕੀ ਉਹਦੀ ਮਜਬੂਰੀ ਹੈ? ਇੰਨਾ ਮਤਲਬ ਉਹ ਮਜਬੂਰ ਹੋਇਆ ਹੁੰਦਾ ਬੰਦਾ, ਸੂਈ ਲਾ ਲੈਂਦਾ, ਨਿਕਲਦੀ ਨਹੀਂ, ਜਾਨ ਨਿਕਲ ਜਾਂਦੀ ਹੈ। ਕਿਉਂ ਨਹੀਂ ਸਰਕਾਰਾਂ ਉਧਰ ਵੇਂਦੀਆਂ? ਕਿਉਂ ਨਹੀਂ ਸਰਕਾਰਾਂ ਉਹ ਨਸ਼ੇ ਨੂੰ ਬੰਦ ਕਰਦੀਆਂ? ਬੰਦ ਕਰਨੇ ਚਾਹੀਦੇ ਨੇ। ਅੱਜ ਤੁਸੀਂ ਮੂਹਰੇ ਲੱਗੇ ਹੋ, ਲੋਕ ਜੁੜਨਗੇ ਤੁਹਾਡੇ ਨਾਲ, ਕਿਉਂਕਿ ਕਿਸਾਨ ਆਗੂਆਂ ਨੇ ਆ ਕੇ ਗੈਰ ਰਾਜਨੀਤਿਕ ਧੜੇ ਬਣਾ ਲਏ, ਰਾਜਨੀਤਿਕ ਧੜੇ ਬਣਾ ਲਏ, ਲੋਕ ਜੁੜਨਗੇ ਹੁਣ ਤੁਹਾਡੇ ਨਾਲ। ਯਾਰ ਵੇਖੋ, ਲੋਕ ਨਾਲ ਹੀ ਨੇ ਸਾਡੇ, ਲੋਕ ਬਾਹਰ ਕੋਈ ਨਹੀਂ ਗਏ, ਕੋਈ ਗੱਲ ਨਹੀਂ ਹੁੰਦੀ। ਇਸੇ ਤਰ੍ਹਾਂ ਜਦੋਂ ਕੋਈ ਮੂਵਮੈਂਟ ਚੱਲਦੀ ਹੈ ਨਾ, ਕਈ ਵਾਰ ਬੰਦਾ ਭੁੱਲਣ ਹਾਰੇ, ਬੰਦੇ ਕੋਲੋਂ ਗਲਤੀਆਂ ਹੁੰਦੀਆਂ ਨੇ, ਬੰਦਾ ਹੈ ਹੀ ਭੁੱਲਣ ਆ ਰਿਹਾ, 20 ਵਾਰ ਹੋ ਸਕਦੇ। ਕਿਸੇ ਨੂੰ ਜੇ ਕੋਈ ਗਲਤੀ ਮੰਨਦਾ ਹੋਊਗਾ ਤੇ ਉਹਨਾਂ ਨੂੰ ਪਤਾ ਯਾਰ ਸੇਵਾ ਤਾਂ ਸਾਡੇ ਵਾਸਤੇ ਕਰਦੇ ਨੇ, ਕੋਈ ਮੰਗਤਾ ਨਹੀਂ ਰਹਿ ਕਿਸੇ ਤੋਂ, ਸੇਵਾ ਹੋ ਰਹੀ ਨਾ। ਨੌਜਵਾਨੀ ਬਚਾਉਣ ਵਾਸਤੇ ਸਾਰਾ ਪੰਜਾਬ ਇੱਕ ਮੁੱਠ ਹੈ। ਜੇ ਯੂਪੀ ਤੋਂ ਵੀ ਹੁਣ ਟਕੈਤ ਸਾਹਿਬ ਨੂੰ ਜਾਂਦੇ ਤੋਂ ਵੀ ਇਸੇ ਗੱਲ ਵਾਸਤੇ ਆਏ ਨੇ। ਸਾਰਾ ਪੰਜਾਬ ਇੱਕ ਮੁੱਠ ਹੈ, ਹਰ ਮਸਲੇ ਤੇ, ਇਕੱਲੇ ਇਸੇ ਤੇ ਨਹੀਂ, ਹਰ ਮਸਲੇ ਤੇ ਇੱਕ ਮੁੱਠ ਹੈ, ਇੱਕ ਮੁੱਠ ਰਹੂਗਾ। ਔਰ ਸਰਕਾਰਾਂ ਨੂੰ ਨੱਥ ਪਾ ਕੇ ਰੱਖਾਂਗੇ, ਸਿੱਧੀਆਂ ਕਰਕੇ ਚਲਾਵਾਂਗੇ, ਜਿਵੇਂ ਅੜਕ ਵੈਰਕ ਨੂੰ ਚਲਾਈ। ਹਾਂ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ ਕਿਸਾਨ ਆਗੂ ਮੌਜੂਦ ਸਨ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਸਿੱਧੇ ਹੋ ਕੇ ਸਰਕਾਰ ਨੂੰ ਟੱਕਰਾਂਗੇ। ਦੇਖਦੇ ਹਾਂ ਕਿ ਕਦੋਂ ਤੱਕ ਟੱਕਰਦੇ ਆ ਸਰਕਾਰ ਨੂੰ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਪੰਜਾਬ ਸਰਕਾਰ ਤੋਂ ਲਗਾਤਾਰ ਸਵਾਲ ਪੁੱਛ ਰਹੇ ਨੇ ਲੱਖਾ ਸਿੰਘ ਸਿਧਾਣਾ। ਤਾਂ ਜੇਕਰ ਗੱਲ ਕੀਤੀ ਜਾਵੇ, ਅੱਜ ਪ੍ਰਵਿੰਦਰ ਸਿੰਘ ਝੋਟੇ ਦੇ ਹੱਕ ਦੇ ਵਿੱਚ ਵੱਡਾ ਇਕੱਠ ਹੋਇਆ। ਇਹ ਇਕੱਠ ਕੀ ਸੀ? ਇਸ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ। ਸਾਡੇ ਨਾਲ ਲੱਖਾ ਸਿੰਘ ਸਿਧਾਣਾ ਮੌਜੂਦ ਨੇ, ਹੜ੍ਹਾਂ ਦੇ ਵਿੱਚ ਵੀ ਜਾਂਦੇ ਨੇ ਤੇ ਕਿਤੇ ਪੰਜਾਬ ਦੇ ਪੁੱਤਾਂ ਦੀ ਗੱਲ ਵੀ ਕਰਦੇ ਨੇ। ਬਾਈ ਬਹੁਤ ਬਹੁਤ ਸਵਾਗਤ ਆ। ਸ਼ੁਕਰੀਆ ਬਾਈ, ਸਟਾਰਟਿੰਗ ਇੱਥੋਂ ਕਰ ਲਈ ਕਿ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੁੰਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਹਾਲਾਤ, ਕਦੇ ਹੜ੍ਹਾਂ ਦੇ ਵਿੱਚ ਜਾਂਦੇ ਹੋ, ਕਦੇ ਪੰਜਾਬ ਦੇ ਪੁੱਤਾਂ ਦੀ ਗੱਲ ਕਰਦੇ ਹੋ। ਹਾਲਾਤ ਨਾਜ਼ੁਕ ਅੱਜ ਦੇ ਨਹੀਂ ਆ, 47 ਤੋਂ ਬਾਅਦ ਦੀ ਹੈ। ਕਦੇ ਸਾਨੂੰ ਨਕਸਲਵਾੜੀ ਕਹਿ ਕੇ ਮਾਰ ਦਿੰਦੇ ਆ, ਕਦੇ ਸਾਨੂੰ ਅੱਤਵਾਦੀ ਕਹਿ ਕੇ ਮਾਰ ਦਿੰਦੇ ਆ, ਕਦੇ ਵੱਖਵਾਦੀ ਕਹਿ ਕੇ ਮਾਰ ਦਿੰਦੇ ਆ, ਕਦੇ ਚਿੱਟੇ ਨਾਲ ਮਾਰ ਦਿੰਦੇ ਆ, ਕਦੇ ਹੜ੍ਹਾਂ ਨਾਲ ਮਾਰ ਦਿੰਦੇ ਆ, ਕਦੇ ਪ੍ਰਵਾਸ ਕਰਾ ਦਿੰਦੇ ਆ, ਕਦੇ ਕਿਸਾਨੀ ਨੂੰ ਮਾਰਤਾ, ਕਦੇ ਸਾਡੇ ਮਜ਼ਦੂਰਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ। ਜਾਣੇ ਇੱਕ ਪਾਸਿਓਂ ਮਾਰ ਨਹੀਂ, ਚਾਰ ਸਪੇਰੋਂ ਮਾਰ ਆ। ਕੁੱਤੀ ਚੋਰ ਸਭ ਇਕੱਠੇ ਹੋ ਗਏ ਆ। ਸਭ ਲੰਗ ਲਾਣਾ ਇੱਥੇ ਕਰ ਰਾਜਾ ਵੜਿੰਗ ਡਰਾਮੇ ਕਰਦਾ ਆ ਕੇ ਬਹਿ ਕੇ ਗਿਆ ਇੱਥੇ ਮੋਰਚੇ 'ਚ ਕਿ ਅਸੀਂ ਤੁਹਾਡੇ ਨਾਲ ਹੈ। ਤੂੰ 5 ਸਾਲ ਕਿੱਥੇ, ਕਿਹੜੀ ਖੁੱਡ 'ਚ ਵੜਿਆ ਸੀ? ਤੇਰੀ ਸਰਕਾਰ ਰਹੀ ਹੈ, ਤੂੰ ਕਿੱਥੇ ਸੀ? ਤੂੰ ਮੰਤਰੀ ਵੀ ਰਿਹਾ। ਹੁਣ ਸਾਰਾ ਪਤਾ ਕਿਤੇ ਛੱਡਦੇ ਆ, ਕੈਪਟਨ ਜ਼ਿੰਮੇਵਾਰ ਸੀ। ਕੈਪਟਨ ਜ਼ਿੰਮੇਵਾਰ ਸੀ, ਤੂੰ ਆਪਣੇ ਹਲਕੇ 'ਚ ਕੀ ਕਰਦਾ ਸੀ? 23 ਕਮੇਟੀਆਂ ਬਣੀਆਂ ਤੇਰੇ ਗਿੱਦੜਬਾਈ ਹਲਕੇ ਦੇ ਵਿੱਚ, ਜਿਨ੍ਹਾਂ ਨੇ ਕਮੇਟੀਆਂ ਦੇ ਉੱਤੇ ਤੂੰ ਪਰਚੇ ਪਵਾਏ ਐ ਪੁਲਿਸ ਤੋਂ, ਜਿਹੜੀਆਂ ਕਮੇਟੀਆਂ ਨਸ਼ਾ ਰੋਕਣ ਦੇ ਖਿਲਾਫ ਬਣੀਆਂ ਸੀ, ਨਸ਼ੇ ਦੇ ਖਿਲਾਫ। ਹੁਣ ਅੱਜ ਸਾਰੇ ਜਿਹੜੇ ਚਿੱਟੇ ਬਗਲੇ ਆ, ਨੀਲੇ ਮੋਰ ਕਹਿੰਦੇ ਹੁੰਦੇ ਆ, ਸਾਰੇ ਵੋਟਾਂ ਵਾਲੇ ਚੋਰ, ਇੱਕ ਪੁਰਾਣਾ ਨਾਰਾ ਕੰਧਾਂ 'ਤੇ ਲਿਖਿਆ ਪੜ੍ਹਦੇ ਹੁੰਦੇ ਸੀ। ਇਹ ਚਿੱਟੇ, ਨੀਲੇ, ਪੀਲੇ, ਕਾਲੇ ਸਾਰੇ ਇੱਕੋ ਜਿਹੇ ਆ। ਬਾਦਲਾਂ ਨੇ ਰਾਜ ਕਿਹੜਾ ਵਿਕਿਆ ਨਹੀਂ? ਅਸੀਂ ਇਹ ਨਹੀਂ ਕਹਿੰਦੇ 16 ਮਹੀਨੇ 'ਚ ਆ ਗਿਆ, 35-40 ਸਾਲ ਤੋਂ ਆਇਆ। ਬਾਦਲਾਂ ਦੇ ਰਾਜ 'ਚ ਬਥੇਰਾ ਵਿਕਿਆ, ਕਾਂਗਰਸਾਂ ਦੇ ਰਾਜ 'ਚ ਬਥੇਰਾ ਵਿਕਿਆ। ਜਾਣੇ ਜਿਹੜੀਆਂ ਗੱਲਾਂ ਲੋਕ ਅੱਕ ਕੇ ਲੋਕਾਂ ਨੂੰ ਐ ਸੀ ਕਿ ਇਹ 3 ਮਹੀਨਿਆਂ ਦੀ ਇਹਨੇ ਗਰੰਟੀ ਲਈ ਕੇਜਰੀਵਾਲ ਨੇ, ਵੀ 3 ਮਹੀਨਿਆਂ 'ਚ ਖਤਮ। ਭਗਵੰਤ ਨੇ ਕਿਹਾ ਕਿ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਇਹ ਬੁਝਾ ਦਿਆਂਗੇ। ਉਹ ਗਰੰਟੀਆਂ ਕਿੱਥੇ? ਉਹ ਲਾਟਾਂ ਤਾਂ ਅੱਜ ਵੀ ਉੱਚੀਆਂ ਹੋ ਗਈਆਂ, ਉਹ ਭਗਵੰਤ ਕਿੱਥੇ ਹੈ? ਅੱਜ ਇੱਕ ਲਹਿਰ ਚੱਲੀ, ਲੋਕ ਉੱਠੇ, ਉਸ ਲੋਕ ਲਹਿਰ ਨੂੰ ਦਬਾਉਣ ਲਈ, ਝੋਟੇ ਵਰਗਿਆਂ ਨੂੰ ਦਬਾਉਣ ਲਈ ਤੁਸੀਂ ਲਹਿਰ ਨੂੰ ਬਦਨਾਮ ਕਰ ਰਹੇ ਹੋ, ਉਹਨਾਂ ਦੀ ਕਿਰਦਾਰਕੁਸ਼ੀ ਕਰਕੇ, ਪ੍ਰਾਪੇਗੰਡਾ ਕਰਕੇ। ਇਹ ਤਾਂ ਨਸ਼ੇੜੀ ਹੈ ਜੀ, ਇਹ ਤਾਂ ਫਰੋਤੀਆਂ ਲੈਂਦਾ ਜੀ, ਇਹਦਾ ਕੋਈ ਜਨਾਨੀ ਛੇੜਤੀ ਜੀ। ਹਾਲਾਂਕਿ ਉਹ ਜਨਾਨੀ ਦੇ ਸਾਹਮਣੇ ਆ ਗਈ, ਜਿਹੜੀ ਦਾ ਪਰਚਾ ਡੀਐਸਪੀ ਮੌੜ ਤੇ SHO ਮੌੜ ਨੇ ਤੇ ਦਿੱਤਾ ਬਠਿੰਡਾ ਪ੍ਰਸ਼ਾਸਨ ਨੇ, ਉਹ ਸਾਹਮਣੇ ਆ ਗਈ ਕਿ ਮੈਥੋਂ ਪ੍ਰਸ਼ਾਸਨ ਨੇ ਧੱਕੇ ਨਾਲ ਪਰਚਾ ਦਵਾਇਆ। ਹੁਣ ਕੀ ਡੀਐਸਪੀ ਮੌੜ SHO ਮੌੜ ਤੇ ਪਰਚਾ ਦਰਜ ਹੋਊ? ਕਿਸੇ ਤੋਂ ਜਬਰੀ ਧੱਕੇ ਨਾਲ ਬਿਆਨ ਦਬਾ ਕੇ ਪਰਚਾ ਦਵਾਉਣਾ, ਪੁਲਿਸ ਤੇ ਪਰਚਾ ਨਹੀਂ ਬਣਦਾ। ਇਹ ਕਾਨੂੰਨ ਦਾ ਰਾਗ ਲਾਪਦਾ, ਢੰਡੋਰਾ ਪਿੱਟਦੇ ਆ ਪੁਲਿਸ ਵਾਲੇ, ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਕਾਨੂੰਨ ਹੱਥ ਨਹੀਂ ਲੈਣਾ ਚਾਹੀਦਾ। ਹੁਣ ਕਾਨੂੰਨ ਕਿੱਥੇ ਆ? ਚਿੱਟੇ ਵਾਲਿਆਂ ਦੇ ਖਿਲਾਫ ਕਾਨੂੰਨ ਕਿੱਥੇ ਹੁੰਦਾ? ਸੋਲੇ ਰਾਜਜੀਤ SSP ਦੇ ਖਿਲਾਫ ਕਾਨੂੰਨ ਕਿੱਥੇ ਆ? ਅੱਜ ਤੱਕ ਨਹੀਂ ਲੱਭਿਆ। ਕਿੱਥੇ ਗਿਆ? ਧਰਤੀ ਖਾ ਗਈ, ਅਸਮਾਨ ਟੁੱਟ ਗਿਆ। ਸੋ ਇਹ ਸਾਰੇ ਉਹ तमाम ਸਵਾਲ ਨੇ ਜਿਹੜੇ ਲਗਾਤਾਰ ਲੋਕਾਂ ਦੇ ਜ਼ਿਹਨ 'ਚ ਸੀਗੇ।
ਲੋਕ ਰੋਹ ਸੀ। ਅੱਜ ਪੰਜਾਬ ਦਾ ਕੋਈ ਜ਼ਿਲ੍ਹਾ, ਸ਼ਹਿਰ, ਕਸਬਾ, ਪਿੰਡ ਨਹੀਂ ਰਿਹਾ ਹੋਣਾ ਜਿੱਥੋਂ ਨਾ ਲੋਕ ਆਏ ਹੋਣ। ਲੋਕ ਹੜ੍ਹਾਂ 'ਚ ਰੁੱਝੇ ਹੋਏ ਨੇ, ਪਾਣੀਆਂ ਦੀ ਮਾਰ ਪਈ ਹੋਈ ਹੈ, ਲੋਕ ਭੱਜੇ ਹੋਏ ਨੇ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਪਿੰਡਾਂ ਨੂੰ, ਆਪਣੀਆਂ ਫਸਲਾਂ ਨੂੰ। ਉਹਦੇ ਬਾਵਜੂਦ ਵੀ ਲੋਕ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ। ਭਾਈ ਲੱਖੇ, ਜੇ ਗੱਲ ਕੀਤੀ ਜਾਵੇ, ਭਗਵੰਤ ਮਾਨ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹਾਂ, ਅਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹਾਂ, ਆਮ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਲਗਾਤਾਰ ਉਹ ਸੰਘਰਸ਼ ਦੀ ਕਹਿੰਦੇ ਅਸੀਂ ਪੈਰਵਾਈ ਕਰ ਰਹੇ ਹਾਂ। ਜਿਹੜੇ ਲੋਕ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਏ ਨੇ, ਕਹਿੰਦੇ ਸਾਡਾ ਵੀ ਪਜਾਮਾ ਲਿਬੜਾ ਹੋਇਆ। ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਉਹਨਾਂ ਦੀਆਂ। ਕੀ ਮੁੱਖ ਮੰਤਰੀ ਦਾ ਕੰਮ ਪਜਾਮਾ ਲਵੇੜਨਾ? ਫਿਰ ਤੂੰ ਛੱਡ ਉਧਰੋਂ ਮੁੱਖ ਮੰਤਰੀ ਵਾਲਾ ਕੰਮ ਛੱਡ, ਉਹਦੇ ਤੋਂ ਦੇ ਅਸਤੀਫਾ, ਆਪਣੇ ਖੇਤ ਆ ਜਾ, ਪਜਾਮਾ ਛੱਡ, ਨੀਕਰ ਛੱਡ, ਜੋ ਮਰਜ਼ੀ ਲਵੇੜੀ ਜਾਈ। ਯਾਰ ਕਿੰਨੀਆਂ ਹਲਕੀਆਂ ਗੱਲਾਂ ਨੇ, ਜਾਂ ਕਿੰਨੀਆਂ ਹਲਕੀਆਂ ਗੱਲਾਂ ਦੇ ਉੱਤੇ ਸਾਡੇ ਲੋਕ ਖੁਸ਼ ਹੁੰਦੇ ਨੇ, ਵਾਹ ਵਾਹ ਕਰਦੇ ਨੇ। ਦੇਖੋ ਮੁੱਖ ਮੰਤਰੀ ਪਾਣੀ 'ਚ ਵੜ ਗਿਆ, ਦੇਖੋ ਮੁੱਖ ਮੰਤਰੀ ਜਹਾਜ਼ ਤੇ ਨਹੀਂ ਆਇਆ, ਗੱਡੀ 'ਚ ਆਇਆ, ਦੇਖੋ ਸਾਡਾ ਫਲਾਨਾ ਬੰਦਾ ਰਾਜ ਸਭਾ ਦਾ ਬੋਰਾ ਚੱਕੀ ਫਿਰਦਾ। ਕਿੰਨੀਆਂ ਹੋਸ਼ੀਆਂ ਤੇ ਹਲਕੀਆਂ ਗੱਲਾਂ ਨੇ। ਇਹ ਪੰਜਾਬ ਦੇ ਮੁੱਦੇ ਨਹੀਂ ਆ। ਮੈਂ ਬਾਰ-ਬਾਰ ਲੋਕਾਂ ਨੂੰ ਪਿੱਟਦਾ, ਓਏ ਛੋਟੀਆਂ ਛੋਟੀਆਂ ਗੋਲੀਆਂ ਰਿਓੜੀਆਂ ਤੇ ਖੁਸ਼ ਹੋਣ ਵਾਲੇ ਲੋਕੋ। ਕਿਸੇ ਨੂੰ ਬਿਜਲੀ ਮੁਫਤ ਦਾ ਚਾਅ ਹੈ, ਕਿਸੇ ਨੂੰ ਬੱਸ ਦਾ ਸਫ਼ਰ ਮੁਫਤ ਕਰਤਾ ਉਹਦਾ ਚਾਅ ਚੜ੍ਹ ਜਾਂਦਾ ਹੈ, ਠੀਕ ਹੈ। ਕਿਸੇ ਨੂੰ ਕੋਈ ਮਾੜਾ ਮੋਟਾ ਨਿੱਜੀ ਕੰਮ ਕਰਤਾ ਉਹਦਾ ਚਾਅ ਚੜ੍ਹ ਜਾਂਦਾ ਹੈ। ਉਹ ਜਿਹੜੇ ਅਸਲ ਮੁੱਦੇ ਆ ਓਏ, ਉਹ ਕਿੱਥੇ ਨੇ? ਤੁਹਾਡਾ ਇੱਕ ਇੱਕ ਕਰਕੇ ਹੱਕ ਦੱਬਿਆ ਜਾ ਰਿਹਾ, ਖੋਇਆ ਜਾ ਰਿਹਾ, ਮਾਰਿਆ ਜਾ ਰਿਹਾ। ਚੰਡੀਗੜ੍ਹ ਰਾਜਧਾਨੀ ਦਾ ਬੜਾ ਚਿਰ ਦਾ ਰੌਲਾ, ਖੇੜਾ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਇੱਕ ਨਾਅਰਾ ਹੁੰਦਾ ਸੀ, ਕਿੱਥੇ ਗਏ ਉਹ ਨਾਅਰੇ? ਅੱਜ ਚੰਡੀਗੜ੍ਹ ਦੇ ਵਿੱਚੋਂ ਬਿਲਕੁਲ ਸਾਨੂੰ ਖਤਮ। ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ 10 ਏਕੜ ਜ਼ਮੀਨ ਦੇ ਦਿੱਤੀ ਗਈ ਚੰਡੀਗੜ੍ਹ ਦੇ ਸੈਂਟਰ ਨੇ। ਜਾਣੀ ਪੰਜਾਬ ਦਾ ਦਾਅਵਾ ਬਿਲਕੁਲ ਪਹਿਲੇ ਹੀ ਖਤਮ ਹੋ ਗਿਆ। 60-40 ਦੀ ਰੇਸੋ ਸੀ, 60 ਕਿੱਥੇ ਅਸੀਂ ਉੱਥੇ, 10 ਵੀ ਨਹੀਂ ਉੱਥੇ। ਕਿਸੇ ਵੀ ਮਹਿਕਮੇ 'ਚ, ਕਿਸੇ ਵੀ ਨੌਕਰੀ 'ਚ ਸਾਡੇ ਦਾ ਦਫ਼ਤਰ ਬਾਦਲ ਚੱਕ ਕੇ ਚੰਡੀਗੜ੍ਹੋਂ ਮਹਾਲੀ ਲਿਆਏ ਸੀਗੇ ਸਾਰੇ। ਅੱਜ ਆਪ ਹੀ ਦਾਅਵਾ ਛੱਡ ਕੇ। ਜਾਂ ਇਹ ਜਿਹੜੀਆਂ ਗੱਲਾਂ ਨੇ, ਹੁਣ BBMB ਆ, ਕੀ ਪੰਜਾਬ ਨੂੰ ਇਹ ਪਤਾ ਲੱਗਿਆ ਵੀ BBMB ਨੇ ਕਿੰਨਾ ਪਾਣੀ ਛੱਡਿਆ ਡੈਮਾਂ 'ਚੋਂ, ਜਦੋਂ ਸਾਡਾ ਹੈ ਹੀ ਨਹੀਂ ਕੁਛ ਉੱਥੇ? ਨਾ ਮੈਂਬਰ, ਨਾ ਦਾਅਵਾ, ਨਾ ਸਾਨੂੰ ਪਤਾ ਲੱਗੇ, ਨਾ ਵਾਸਤਾ। ਹੁਣ ਸਾਰਾ ਕੰਟਰੋਲ ਕੇਂਦਰ ਦੇ ਹੱਥ 'ਚ। ਬਿਜਲੀ ਪੈਦਾ ਹੁੰਦੀ ਹੈ ਡੈਮਾਂ ਤੋਂ, ਉਹ ਕੇਂਦਰ ਉਹਦਾ ਲਾਹਾ ਲੈਂਦਾ, ਫਾਇਲ ਲੈਂਦਾ, ਉਹ ਪਤਾ ਨਹੀਂ ਕਿਹਨੂੰ ਵੇਚਦਾ, ਕਿਹਨੂੰ ਭੇਜਦਾ। ਉਸ ਪਾਣੀ ਦਾ ਹੜਾ ਜਿਹੜਾ ਡੈਮਾਂ ਦਾ, ਉਹਦਾ ਸਾਰਾ ਜਿਹੜਾ ਲਾਹਾ ਰਾਜਸਥਾਨ ਤੇ ਦਿੱਲੀ ਲੈ ਰਹੀ ਹੈ। ਮਰਨ ਵੇਲੇ ਪੰਜਾਬ ਆ। ਮੇਰਾ ਸਵਾਲ ਇਹ ਸੀ ਵੀ ਤੁਹਾਡਾ ਕੰਮ ਪਹੁੰਚੇ ਚੱਕ ਕੇ ਪਾਣੀਆਂ 'ਚ ਵੜਨਾ ਨਹੀਂ ਆ। ਹੁਣ ਜੇ ਮੈਂ ਤੈਨੂੰ ਕਹਾਂ ਤੂੰ ਪੱਤਰਕਾਰੀ ਛੱਡ ਯਾਰ, ਤੂੰ ਕਹੀ ਚੱਕ ਕੇ ਆ ਜਾ, ਜਾਂ ਤੂੰ ਟੈਕਸੀ ਪਾ ਲਾ, ਇਹ ਕੰਮ ਥੋੜੀ ਹੈ। ਤੇਰਾ ਇਹ ਕਿੱਤਾ ਵੀ ਹੈ ਤੇ ਤੇਰੇ 'ਚ ਕਲਾ ਵੀ ਹੈ। ਤੇਰਾ ਕੰਮ ਹੈ ਤੂੰ ਲੋਕਾਂ 'ਚ ਸੱਚਾਈ ਪੇਸ਼ ਕਰਨੀ ਹੈ। ਮੀਡੀਆ ਦਾ ਕੰਮ ਹੁੰਦਾ। ਬਿਲਕੁਲ ਮੇਰਾ ਕੰਮ ਹੈ ਮੈਂ ਲੋਕਾਂ ਨੂੰ ਲਾਮਬੰਦ ਕਿਵੇਂ ਕਰਨਾ, ਸੰਘਰਸ਼ਾਂ ਦੇ ਰਾਹ ਕਿਵੇਂ ਤੋਰਨਾ ਹੈ, ਕਿਵੇਂ ਹੱਕਾਂ ਪ੍ਰਤੀ ਜਗਾਉਣਾ ਹੈ। ਮੈਂ ਲਗਾਤਾਰ ਜੋ ਕਰ ਰਿਹਾ, ਮੈਂ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਗੱਲ, ਪਾਣੀਆਂ ਦੀ ਗੱਲ, ਨਹਿਰਾਂ ਡੈਮਾਂ ਦੀ ਗੱਲ, ਰਾਜਧਾਨੀ ਦੀ ਗੱਲ, ਲਗਾਤਾਰ 10 ਸਾਲ ਤੋਂ ਮੁੱਦੇ ਵਾਰ ਰਿਹਾ। ਹੁਣ ਜੇ ਮੈਂ ਕਹਾਂ ਵੀ ਯਾਰ ਮੈਂ ਇਹ ਤਾਂ ਕੰਮ ਛੱਡਤੇ ਤਾਂ ਮੈਂ ਠੀਕ ਹੈ, ਤਾਂ ਮੈਂ ਠੀਕ ਹੈ, ਕੋਈ ਗੱਲ ਨਹੀਂ, ਬੋਲਣਾ ਨਹੀਂ, ਤੇ ਮੈਂ ਤਾਂ ਜੀ ਕਹੀ ਚੱਕ ਕੇ ਬੰਦ ਲਾਉਣ ਆ ਗਿਆ। ਇਹ ਮੇਰਾ ਕੰਮ ਨਹੀਂ ਹੈ ਕਹੀ ਚੱਕ ਕੇ ਬੰਦ ਲਾਉਣਾ। ਦੇਖੋ ਜਿਹੜੀ ਗੱਲ ਇੱਕ ਰਾਜ ਸਭਾ ਦਾ ਮੈਂਬਰ, ਇੱਕ ਲੋਕ ਸਭਾ ਦਾ ਮੈਂਬਰ, ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਦੇ ਅੱਗੇ, ਇੱਕ ਰਾਸ਼ਟਰਪਤੀ ਦੇ, ਆਪਣਾ ਦੂਜਾ ਸਪੀਕਰ ਦੇ ਅੱਗੇ, ਇੱਕ ਗ੍ਰਹਿ ਮੰਤਰੀ ਦੇ ਅੱਗੇ, ਪੂਰੀ ਸਰਕਾਰ ਦੇ ਅੱਗੇ, 543 ਮੈਂਬਰਾਂ ਦੇ ਅੱਗੇ, ਪੂਰੇ ਦੁਨੀਆ ਦੇ ਮੀਡੀਆ ਦੇ ਅੱਗੇ ਸਾਡੀ ਗੱਲ ਰੱਖ ਸਕਦਾ ਹੈ। ਉਹ ਕਿਹੜੀ ਗੱਲ ਆ? ਹੁਣ ਵਾਰ-ਵਾਰ ਇਹ ਸਵਾਲ ਹੁੰਦਾ ਸੀ ਚਾਲ ਦਾ ਕਿ ਤੂੰ ਮੈਨੂੰ ਇੱਥੇ ਸੱਜਣ ਮਿਲੇ ਵਿਚਾਰੇ, ਉਹ ਕਹਿੰਦੇ ਯਾਰ ਬਾਈ ਵਾਕਈ ਤਾਂ ਤੇਰੀਆਂ ਗੱਲਾਂ ਠੀਕ ਆ, ਸੀਚੇਵਾਲ ਨੂੰ ਮਾੜਾ ਨਹੀਂ ਸੀ ਕਹਿਣਾ। ਮੈਂ ਕਿਹਾ ਤੁਹਾਨੂੰ ਮੈਨੂੰ ਜਵਾਬ ਦੇ ਕੇ ਜਾਓ, ਮੈਂ ਸੀਚੇਵਾਲ ਨੂੰ ਮਾੜਾ ਕਿਉਂ ਕਹਿਣਾ। ਪਹਿਲੀ ਗੱਲ, ਜੀਰੇ ਮੋਰਚਾ ਲੱਗਿਆ ਫੈਕਟਰੀ ਦੇ ਖਿਲਾਫ। ਬਿਲਕੁਲ ਰਿਪੋਰਟਾਂ ਆ ਗਿਆ ਵੀ ਇੰਨਾ ਪਾਣੀ ਜ਼ਹਿਰੀਲਾ ਹੈ, ਇਹ ਪਸ਼ੂ ਵੀ ਮਰੇ, ਬੰਦੇ ਵੀ ਮਰੇ। ਬੰਦਿਆਂ ਦੇ, ਪਸ਼ੂਆਂ ਦੇ ਪੀਣ ਦੀ ਤਾਂ ਗੱਲ ਦੂਰ ਹੈ, ਧਰਤੀ ਨੂੰ ਵੀ ਲਾਉਣ ਵਾਲਾ ਪਾਣੀ ਨਹੀਂ। ਖੁਦ ਸੀਚੇਵਾਲ ਆ ਕੇ ਮੰਨਿਆ ਪਾਣੀ ਦਾ ਬੁੱਕ ਭਰ ਕੇ ਉੱਥੇ ਬੋਰ ਤੋਂ ਕਿ ਪਾਣੀ ਵਾਕਈ ਮਾੜਾ ਹੈ। ਭੁਗਤਿਆ ਕਿਹਦੇ ਹੱਕ 'ਚ? ਫੈਕਟਰੀਆਂ ਦੇ ਹੱਕ 'ਚ। 12 ਜੂਨ ਨੂੰ ਸੀਚੇਵਾਲ ਲੁਧਿਆਣੇ ਆ ਕੇ ਵਿਧਾਨ ਸਭਾ ਦੀ ਕਮੇਟੀ ਲੈ ਕੇ 65 ਫੈਕਟਰੀਆਂ ਸੀਲ ਕਰਾ ਜਾਂਦਾ, ਜੋ ਬੁੱਢੇ ਦਰਿਆ ਰਾਹੀਂ ਪਾਣੀ ਪਾ ਰਹੀਆਂ ਸਤਲੁਜ, ਜੋ ਧਰਤੀ ਹੇਠਾਂ ਪਾਣੀ ਪਾ ਰਹੀਆਂ ਸੀ ਕੈਮੀਕਲ ਵਾਲਾ। 28 ਜੂਨ ਨੂੰ ਫੈਕਟਰੀਆਂ ਚੱਲ ਪੈਂਦੀਆਂ, ਉਦੋਂ ਸੀਚੇਵਾਲ ਕਿੱਥੇ ਆ? ਉਦੋਂ ਬੋਰੀ ਦਿਖਦੀ ਨਹੀਂ ਵੀ ਬੁੱਢੇ ਦਰਿਆ 'ਚ ਵੀ ਬੰਨ ਮਾਰਨਾ ਹੈ। ਇਹ ਮੈਂ ਸੁਣੋ ਨਾ, ਜਿਹੜੇ ਬੰਦੇ ਅੱਜ ਸਵਾਲ ਕਰਦੇ ਆ ਕਿ ਤੂੰ ਬੋਰੀ ਤੇ ਸਵਾਲ ਖੜਾ ਕਰਦਾ, ਮੈਂ ਕਹਿੰਦਾ ਅੱਜ ਕੀ ਸੀਚੇਵਾਲ ਵਰਗੇ 7 ਬੰਦੇ ਇਹਨਾਂ ਨੇ ਚੁਣਿਆ ਰਾਜ ਸਭਾ ਦੇ ਲਈ, ਕੀ ਉਹ 7 ਬੰਦੇ ਇਹ ਗੱਲ ਕਰਨਗੇ ਵੀ ਸਾਡੀ 55 ਲੱਖ ਕਰੋੜ ਦੀ ਰਾਇਲਟੀ ਬਣਦੀ ਆ ਰਾਜਸਥਾਨ ਬੰਨੀ ਪਾਣੀ ਦੀ?
ਸਾਨੂੰ ਉਹ ਪੈਸਾ ਮਿਲ ਜੇ ਪੰਜਾਬ ਦੇ ਸਾਰੇ ਰੋਣੇ ਧੋਣੇ ਧੋਤੇ ਜਾਣੇ ਆ, ਸਭ ਕਰਜ਼ੇ ਕੁਰਜ਼ੇ ਸਭ ਖਤਮ ਹੋ ਜਾਣੇ ਆ, ਬਾਰੀ ਨਾਰੇ ਹੋ ਜਾਣੇ ਆ ਪੰਜਾਬ ਦੇ। ਕੀ ਉਹਦਾ ਕਲੇਮ ਠੋਕਣਗੇ ਜਾ ਕੇ ਵੀ ਜੇ ਮਰਨ ਵੇਲੇ ਸਤਲੁਜ ਰਾਵੀ ਬਿਆਸ ਨਾਲ ਪੰਜਾਬ ਹੈ ਹੜ੍ਹਾਂ ਨਾਲ, ਤੇ ਅਸੀਂ ਪਾਣੀ ਕਿਉਂ ਦੇਈਏ ਬਈ? ਕੀ ਹੈ ਰੈਪਰ ਸਿਧਾਂਤ ਦੀ ਗੱਲ ਕਰਨਗੇ? ਜਦੋਂ ਰਿਪੇਰੀਅਨ ਲਾ ਦੀ ਲੀਡਰਾਂ ਨਾਲ ਗੱਲ ਕਰਦੇ ਤਾਂ ਭੱਜਦੇ ਨਜ਼ਰ ਆਉਂਦੇ ਨੇ। ਪਿਛਲੇ ਦਿਨੀ ਗੁਰਪ੍ਰੀਤ ਸਿੰਘ ਬਣਾ ਵਾਲੀ ਦੇ ਨਾਲ ਗੱਲ ਕੀਤੀ ਇੰਡੋਸ ਟੀਵੀ ਤੇ, ਤਾਂ ਉਹਨਾਂ ਨੇ ਭੱਜਦਿਆਂ ਨੇ ਨਜ਼ਰ ਆਏ ਨੇ। ਮੈਂ ਉਹੀ ਗੱਲ ਤੈਨੂੰ ਕਰ ਰਿਹਾ ਕਿ ਉਹਨਾਂ ਦਾ ਕੰਮ ਜੋ ਆਵਾਜ਼ ਉਹ ਉਠਾ ਸਕਦਾ ਤੈਂ ਮੈਂ ਨਹੀਂ ਉਠਾ ਸਕਦੇ। ਜੋ ਆਵਾਜ਼ ਸਾਡੀ ਲੋਕ ਸਭਾ ਰਾਜ ਸਭਾ ਗੂੰਜਣੀ ਆ ਉਹ ਮੈਂਬਰ ਹੀ ਉਠਾ ਸਕਦੇ। ਉਹਨਾਂ ਦਾ ਕੰਮ ਉਹ ਆ। ਉਹਨੂੰ ਲੋਕਾਂ ਨੇ ਬੋਰੀਆਂ ਚੱਕਣ ਲਈ ਨਹੀਂ ਚੁਣਿਆ, ਚਾਹੇ ਸਰਕਾਰ ਨੇ ਚੁਣਤਾ। ਉਸ ਤੋਂ ਬਾਅਦ ਇਹਨਾਂ ਨੇ ਚੁਣੇ ਕਿਹੜੇ? ਇੱਕ ਤਾਂ ਚੁਣ ਲਿਆ ਲਵਲੀ ਯੂਨੀਵਰਸਿਟੀ ਵਾਲਾ, ਉਹਦਾ ਮਾਲਕ ਜਿਹੜਾ ਪੰਚਾਇਤੀ ਜ਼ਮੀਨ ਦੱਬੀ ਬੈਠਾ, ਉਹ ਰਾਜ ਸਭਾ ਮੈਂਬਰ ਹੈ। ਇੱਕ ਚੁਣ ਲਿਆ ਕ੍ਰਿਕਟ ਜੀ ਵਾਲਾ, ਉਹ ਇੰਗਲੈਂਡ 'ਚ ਭੰਗੜੇ ਪਾਉਂਦਾ ਫਿਰਦਾ, ਪੰਜਾਬ ਹੜ੍ਹਾਂ 'ਚ ਡੁੱਬਿਆ ਪਿਆ, ਨਸ਼ੇ 'ਚ ਡੁੱਬਿਆ ਪਿਆ। ਇੱਕੋ ਚੁਣਿਆ ਸਾਨੀ ਇਹਨਾਂ ਨੇ ਗਾਉਣ ਵਾਲਾ ਕਲਾਕਾਰ। ਕਿਹੜਾ ਬੰਦਾ ਕੋਈ ਪਾਠਕ ਚੁਣਿਆ ਇਹਨਾਂ ਨੇ? ਕਿਹੜਾ ਬੰਦਾ ਜਿਹੜਾ ਬੰਦਾ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ, ਉੱਥੇ ਇੰਨੀ ਗੱਲ ਜ਼ਰੂਰ ਬੋਲ ਦੇਣਗੇ। ਤੁਸੀਂ ਯਾਦ ਰੱਖਿਓ, ਆਉਣ ਵਾਲਾ ਸੈਸ਼ਨ ਚੱਲ ਪਿਆ ਹੁਣ, ਜਿਹੜਾ ਮਾਨਸੂਨ ਸੈਸ਼ਨ ਚੱਲਣਾ, ਇਹਦੇ ਵਿੱਚ ਇੰਨੀ ਗੱਲ ਬੋਲ ਦੇਣਗੇ ਕਿ ਦੇਖੋ ਜੀ ਪੰਜਾਬ ਦਾ ਨੁਕਸਾਨ ਹੋ ਗਿਆ, ਪੰਜਾਬ ਨੂੰ ਤੁਸੀਂ 500-700 ਹਜ਼ਾਰ ਕਰੋੜ ਦਾ ਪੈਸੇ ਦੇ ਦਿਓ। ਗੱਲ ਪੈਸਿਆਂ ਦੀ ਨਹੀਂ ਹੈ, ਗੱਲ ਹੱਕ ਦੀ ਆ, ਗੱਲ ਭੀਖ ਦੀ ਨਹੀਂ। ਭੀਖ ਥੋੜੀ ਮੰਗਣੀ ਹੈ, ਹੱਕ ਆ ਯਾਰ ਪੰਜਾਬ ਦਾ। ਹੱਕ ਦੀ ਕਦੇ ਗੱਲ ਨਹੀਂ ਕਰਨਗੇ, ਉਹਦੇ ਭੀਖ ਮੰਗਣ ਝੋਲੀ ਕੱਢਣਗੇ। ਦੇਖੋ ਜੀ ਪੰਜਾਬ ਮਰ ਗਿਆ, ਤੁਸੀਂ 2000 ਕਰੋੜ ਰੁਪਈਆ 4 ਕਰੋੜ ਰੁਪਈਆ ਸਾਨੂੰ ਪੰਜਾਬ ਨੂੰ ਸਹਾਇਤਾ ਦਿਓ। ਉੱਥੇ ਨਾ ਰੈਫਰੈਂਸ ਸਿਧਾਂਤ ਦੀ ਗੱਲ ਹੋਣੀ ਹੈ, ਨਾ ਰਾਜਸਥਾਨ ਨੂੰ ਦਿੱਲੀ ਜਾਂਦੇ ਪਾਣੀ ਦੀ ਗੱਲ ਹੋਣੀ ਆ, ਨਾ BBMB ਦੀ ਗੱਲ ਹੋਣੀ ਆ, ਨਾ ਰਾਜਧਾਨੀ ਦੀ ਗੱਲ ਹੋਣੀ ਹੈ, ਨਾ ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਗੱਲ ਹੋਣੀ ਹੈ। ਜਿਹੜਾ ਗੱਲ ਕਰਦਾ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ। ਬਿਲਕੁਲ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੁਣ, ਪਰ ਪੰਜਾਬ ਦੇ ਨਾਲ ਖੜਿਆ ਕੌਣ ਆ? ਲੱਖੇ ਸਿਧਾਣੇ ਹੋਰਾਂ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕਿੱਥੇ ਗੱਲ ਇਹ ਸੋਚੋ, ਕਿੱਥੇ ਉਹ 25-30 ਕੰਪਨੀਆਂ ਸੈਂਟਰ ਦੀਆਂ ਜਿਹੜੀਆਂ ਦਗੜ ਕਰਦੀਆਂ ਇੱਥੇ ਆਈਆਂ, ਸਾਰਾ ਪੰਜਾਬ ਸੀਲ ਕਰ ਲਿਆ, ਨੈੱਟ ਬੰਦ ਕਰਕੇ, ਕਰਫਿਊ ਲਾ ਕੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ, ਝੂਠੇ ਮੁਕੱਦਮੇ NSA ਲਾ ਕੇ ਉਹ ਸਾਂਭ ਸਿੱਟਦਾ। ਕੀ ਚੱਟੇ ਦੇ ਤਸਕਰਾਂ ਜਿੰਦੀ ਦੇ ਨਹੀਂ ਉਹਨਾਂ ਨੂੰ, ਜਿਹੜੇ ਸਾਡੀ ਜਵਾਨੀ ਨੂੰ ਕਤਲ ਕਰ ਰਹੇ ਨੇ, ਸਿੱਧੇ ਰੂਪ 'ਚ ਕਤਲ ਹੈ ਇਹ। ਜਿਹੜਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ, ਸਰਕਾਰਾਂ ਤੇ ਇੱਥੋਂ ਦੇ ਤਸਕਰ ਆ ਜਿਹੜੇ ਮਿਲੇ ਹੋਏ ਆ ਸਾਰੇ, ਉਹ ਉੱਥੇ ਨਹੀਂ ਦਿਖਦਾ ਕੁਛ। ਮੈਂ ਕੱਲ੍ਹ SSP ਨੂੰ ਇਹੀ ਸਵਾਲ ਕੀਤਾ ਸੀ ਮਾਨਸਾ ਨੂੰ, ਮੈਂ ਕਿਹਾ ਜੀ ਕੀ ਸਰਕਾਰ ਤੋਂ ਇਹ ਗੱਲਾਂ ਆਕੀ ਨੇ, ਬਾਗੀ ਨੇ ਤਸਕਰ, ਕੀ ਤੁਸੀਂ ਫੜ ਨਹੀਂ ਸਕਦੇ? ਉਹਦੇ ਚੁੱਪ ਨੇ। ਇੱਥੇ DSP ਆ, 1.5 ਮਹੀਨਾ ਪਹਿਲਾਂ ਝੋਟਾ ਪਹਿਲਾਂ ਫੜਿਆ ਸੀਗਾ, ਅਸੀਂ ਉਹਨੂੰ ਉਦੋਂ ਵੀ ਮਿਲੇ ਆਪਣੇ SSP ਮਾਨਸਾ ਨੂੰ, ਉਦੋਂ ਵੀ ਇਹ ਗੱਲ ਉੱਠੀ ਵੀ ਥੋੜ੍ਹਾ DSP ਇਹ ਸ਼ਾਮਲ ਹੈ, ਇਹਦਾ ਕੋਈ ਹੱਲ ਕਰੋ। ਅੱਜ ਤੱਕ ਉਹ DSP ਇੱਥੇ ਹੀ ਬੈਠਾ ਹੈ, ਉਹਦੀ ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਉਹਦੀ ਪ੍ਰਾਪਰਟੀ ਅਟੈਚ ਨਹੀਂ, ਕੁਝ ਹੋਰ ਨਹੀਂ ਵੀ ਇੰਨੀ ਪ੍ਰਾਪਰਟੀ ਬਣਾ ਕੇ ਮਿਲੀ। ਤੁਸੀਂ ਗੁਰਪ੍ਰੀਤ ਬਰਨਾਲੀ ਦੀ ਗੱਲ ਕੀਤੀ, ਫਿਰ ਪਿਛਲੇ ਵਾਰੀ ਝੋਟਾ ਫੜਿਆ ਨਾ, ਤੇ ਗੁਰਪ੍ਰੀਤ ਬਰਨਾਲੀ ਨੇ ਇੱਕ ਪੋਸਟ ਪਾਈ ਕਿ ਮੈਂ ਜੀ ਬਾਹਰਲੇ ਮੁਲਕ ਸੀਗਾ, ਮੈਨੂੰ ਪਤਾ ਲੱਗਿਆ, ਮੈਂ ਲਗਾਤਾਰ ਸਰਕਾਰ ਦੇ ਰਾਬਤੇ 'ਚ ਅਸੀਂ ਝੋਟੇ ਨਾਲ ਖੜੇ ਹਾਂ। ਅੱਜ ਝੋਟੇ ਨਾਲ ਕਿੱਥੇ ਖੜਾ ਨਜ਼ਰ ਆਉਂਦਾ? ਕਿਸੇ 92 ਦੇ ਵਿੱਚੋਂ ਕਿਸੇ ਦੇ ਮੂੰਹ 'ਚੋਂ ਆਵਾਜ਼ ਨਿਕਲੀ ਨਸ਼ੇ ਦੇ ਖਿਲਾਫ, ਚਿੱਟੇ ਦੇ ਖਿਲਾਫ, ਝੋਟੇ ਦੇ ਹੱਕ 'ਚ? ਇਹਦਾ ਉਲਟੇ ਦਬਾਉਣ ਤੇ ਹੋ ਗਏ। ਬੌਕਰ ਦਾ ਜਿੰਨਾ IT ਸੈੱਲ ਹੈ, ਜਿੰਨੇ ਭਗਤ ਹੈ, ਉਹ ਦੂਜੇ ਲੋਟ ਹੋ ਗਏ। ਇਹ ਸਹੀ ਠਹਿਰਾ, ਇਹਨਾਂ ਦਾ ਇੰਨਾ ਜ਼ੋਰ ਲੱਗਿਆ ਇਹਨਾਂ ਦੇ IT ਸੈੱਲ ਦਾ ਤੇ ਇਹਨਾਂ ਦੇ ਭਗਤਾਂ ਦਾ, ਵੀ ਉਹ ਜਿਹੜੀ ਜਨਾਨੀ ਹੈ ਬੇਅੰਤ ਕੌਰ, ਉਹਨੂੰ ਸਹੀ ਸਿੱਧ ਕਰਨਾ ਵੀ ਝੋਟਾ ਮਤਲਬ ਕਿ ਗਲਤ ਸੀ। ਉੱਥੇ ਇਹਨਾਂ ਦਾ ਇੰਨਾ ਜ਼ੋਰ ਲੱਗਿਆ ਵੀ ਜਿਹੜਾ ਇਹ ਨਸ਼ੇੜੀ ਸਾਬਤ ਕੀਤਾ ਪੁਲਿਸ ਨੇ, ਪ੍ਰਸ਼ਾਸਨ ਨੇ, ਵੀ ਇਹਨੂੰ ਨਸ਼ੇੜੀ ਸਾਬਤ ਕਰਕੇ ਲੋਕਾਂ ਦੇ ਵਿੱਚ ਇਹਦਾ ਕਿਰਦਾਰ ਮਾਰ ਦਿਓ। ਲੱਖੇ, ਤੁਸੀਂ ਲਗਾਤਾਰ ਬੋਲਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਪੰਜਾਬੀ ਬੋਲੀ ਦੀ ਗੱਲ ਕਰਦੇ ਹੋ, ਕਿੰਨੇ ਕੁ ਲੋਕ ਤੁਹਾਡੇ ਨਾਲ ਆ ਕੇ ਖੜ ਜਾਂਦੇ ਨੇ? ਜਦੋਂ ਇਕੱਠ ਹੁੰਦਾ ਉਦੋਂ ਬੜੇ ਲੋਕ ਆ ਜਾਂਦੇ ਨੇ, 1-2 ਦਿਨਾਂ ਦੀ ਗੱਲ ਹੁੰਦੀ ਆ ਫਿਰ ਚਲੇ ਜਾਂਦੇ ਨੇ ਲੋਕ। ਅਸਲ ਨਾ ਲੋਕ ਅੱਕੇ ਪਏ ਆ, ਲੋਕਾਂ ਨੂੰ ਰਾਹ ਨਹੀਂ ਮਿਲਦਾ। ਲੋਕਾਂ ਨੂੰ ਰਾਹ ਦਿਖਿਆ ਸੀ ਵੀ ਆਹ ਕੋਈ ਬੌਕਰ ਵਾਲੇ ਕੁਛ ਕਰਨਗੇ, ਇਹਨਾਂ ਨੇ ਹੋਰ ਦਿੱਤਾ। ਲੋਕ ਨਹੀਂ ਮਾੜੇ, ਲੋਕ ਤਾਂ ਅੱਜ ਕਿੰਨਾ ਇਕੱਠ ਹੋਇਆ ਪਤਾ ਕਰ ਲੈਂਦਾ। ਪੰਜਾਬ ਦਾ ਕੋਈ ਪਿੰਡ, ਕੋਈ ਜ਼ਿਲ੍ਹਾ ਬਚਿਆ ਨਹੀਂ ਹੋਣਾ ਜਿੱਥੋਂ 1-2 ਬੰਦੇ ਨਾ ਆਏ ਹੋਣ, ਹਰ ਥਾਂ ਤੋਂ ਆਏ ਨਾ। ਤੇ ਇਹ ਵਿਚਾਰੇ ਪੰਜਾਬ ਦਰਦ ਲੈ ਕੇ ਤੁਰੇ ਫਿਰਦੇ ਆ ਨਾ। ਉਹ ਜਦੋਂ ਹੁਣ ਯਾਰ ਮੇਰੀ ਗੱਲ ਸੁਣੋ, ਹੁਣ ਲੋਕਾਂ ਦਾ ਇਹ ਕਸੂਰ ਆ ਜੇ ਮੈਂ ਅੱਜ ਲੋਕਾਂ ਦੇ ਹੱਕ 'ਚ ਖੜਦਾ ਫਿਰਦਾ, ਮੈਂ ਅੱਜ ਲੋਕਾਂ ਦੇ ਦਰਦ ਦੀ ਗੱਲ ਕਰਦਾ, ਪੰਜਾਬ ਦੇ ਦਰਦ ਦੀ ਗੱਲ ਕਰਦਾ, ਲੋਕਾਂ ਦੀ ਹੱਕੀ ਮੈਂ ਲੜਾਈ ਲੜ ਰਿਹਾ, ਕੱਲ੍ਹ ਨੂੰ ਮੈਂ ਹੀ ਬਦਲ ਜਾ। ਲੋਕ ਥੋੜ੍ਹੀ ਕਸੂਰਵਾਰ ਆ। ਹੁਣ ਜੇ ਇਹਦਾ ਖੌਤੀ ਇਨਕਲਾਬੀ ਆਹ ਬੰਨ੍ਹ ਕੇ ਪੀਲੀ ਪੱਗ, ਜਿਹੜਾ ਕਿੱਕਲੀ ਜੀ ਪਾਉਂਦਾ ਹੁੰਦਾ ਸੀਗਾ, ਕਿੱਕਲੀ ਕਲੀਰ ਦੀ ਪੱਗ, ਸੁਖਬੀਰ ਦੀ ਚਿੱਟਾ ਮੇਰੇ ਭਾਈ ਦਾ, ਜੇ ਹੁਣ ਇਹੀ ਬਦਲ ਗਿਆ
ਤੇ ਲੋਕ ਕੀ ਕਰਨ? ਲੱਖਾ ਵੀ ਕਿੱਕਲੀ ਪਾਉਂਦਾ ਸਟੇਜਾਂ ਤੇ ਚੜ੍ਹ ਕੇ। ਮੈਂ ਤਾਂ ਇਹਦੀ ਕਿੱਕਲੀ ਦੀ ਸੁਣਾਈ ਆ ਵੀ ਇਹਦੀ ਕਿੱਕਲੀ ਲੋਕਾਂ ਨੇ ਜੋੜੀ ਆ, ਉਹ ਮੈਂ ਨਹੀਂ ਜੋੜੀ। ਮੈਂ ਤਾਂ ਕਦੇ ਫੇਸਬੁੱਕ ਤੋਂ ਪੜ੍ਹੀ ਆ, ਉਹ ਮੈਂ ਸੁਣਾਈ ਆ ਜੀ, ਇਹਦੀ ਕਿੱਕਲੀ ਲੋਕ ਕਿਵੇਂ ਜੋੜ ਰਹੇ ਆ। ਕਿੱਕਲੀ ਕਲੀਅਰ ਦੀ, ਪੀੜੀ ਪੱਗ, ਅਖੌਤੀ ਇਨਕਲਾਬੀ ਵੀਰ ਦੀ, ਸ਼ਰੇਆਮ ਚਿੱਟਾ ਬਕਾਈ ਦਾ, ਜੇ ਕੋਈ ਰੋਕੂ ਤਾਂ ਪੁਲਿਸ ਤੋਂ ਕਟਵਾਈ ਦਾ ਤੇ ਚੁਕਵਾਈ ਦਾ। ਪਹੁੰਚੇ ਟੰਗ ਕੇ ਹੜਾਂ 'ਚ ਜਾਈਦਾ, ਕੌਲੀ ਚੱਟ ਮੀਡੀਆ ਖਰੀਦ ਕੇ ਲੋਕਾਂ ਨੂੰ ਭਰਮਾਈ ਦਾ। ਹੁਣ ਇਹ ਇੱਥੇ ਮੀਡੀਆ ਦਾ ਸਵਾਲ ਹੁੰਦਾ। ਤੁਸੀਂ ਆ ਗਏ, ਬਹੁਤ ਵਿਚਾਰੇ ਹੋਰ ਭਰਾ ਇੱਥੇ ਆਏ ਜਿਹੜੇ ਦਰਦ ਰੱਖਦੇ ਆ ਪੰਜਾਬ ਦਾ, ਬਹੁਤ ਚੈਨਲ ਇਹੋ ਜਿਹੇ ਆ ਗਏ ਜਿਹੜਾ ਆਪਣੇ ਆਪ ਨੂੰ ਮੁੱਖ ਧਾਰਾ ਦੇ ਚੈਨਲ ਕਹਾਉਂਦੇ ਆ, ਵੱਡੇ ਚੈਨਲ ਕਹਾਉਂਦੇ ਆ, ਨਜ਼ਰ ਆਏ। ਫਿਰ ਕੌਲੀ ਚੱਟ ਕਿਉਂ ਨਾ ਕੱਗੇ? ਅੱਜ ਮੈਂ ਤਾਂ ਇਹ ਵੀ ਨਾਰਾ ਦਿੱਤਾ ਸਟੇਜ ਤੇ ਕਿ ਕੌਲੀ ਚੱਟ ਮੀਡੀਆ ਦਾ ਬਾਈਕਾਟ ਕਰੋ। ਇਹ ਵੀ ਕਿਹਾ ਜਾ ਰਿਹਾ ਕਿ ਹੜ੍ਹਾਂ ਨੇ ਬੜੇ ਕਹਿੰਦੇ ਇਹੋ ਜਿਹੇ ਬੰਦੇ ਬਾਹਰ ਕੱਢ ਲਏ ਜਿਹੜੇ ਖੱਡਾਂ ਦੇ ਵਿੱਚ ਬੜੇ ਬੈਠੇ ਸੀ। ਬਰਸਾਤੀ ਡੱਡੂ ਇਹਨਾਂ ਨੇ ਬਹੁਤ ਬਾਹਰ ਕੱਢੇ ਇਹੋ ਜਿਹੇ, ਬਹੁਤ ਚੈਨਲ, ਪੱਤਰਕਾਰ। ਉਹੀ ਆ ਨਾ ਵੀ ਉਹਨਾਂ ਨੂੰ ਉਹ ਤਾਂ ਡਰਾਮਾ ਦਿਖ ਗਿਆ ਕਰਨਾ, ਹੜ੍ਹ ਆ ਗਏ, ਉਹ ਆਹ ਡੁੱਬ ਗਿਆ, ਵਿਊ ਇਕੱਠੇ ਕਰਨੇ, TRP ਲੈਣੀ ਸੀ। ਆਹ ਹੜ੍ਹ ਨਹੀਂ ਦਿਖਦਾ ਜਿਹੜੇ ਹੜ੍ਹ ਦੇ ਵਿੱਚ ਸਾਡੀ ਜਵਾਨੀ ਹੜ੍ਹ ਰਹੀ ਆ, ਨਸ਼ਿਆਂ ਦੇ ਹੜ੍ਹ 'ਚ। ਅੱਜ ਮੈਂ ਇਹ ਸਮਝਦਾ ਵੀ ਜਿਹੜਾ ਮੀਡੀਆ ਅੱਜ ਇਹ ਖਬਰ ਨਹੀਂ ਚਲਾਉਂਦਾ ਐਡੇ ਵੱਡੇ ਇਕੱਠ ਦੀ, ਐਡੀ ਵੱਡੀ ਤਰਾਸਦੀ ਆ ਪੰਜਾਬ ਦੀ ਨਸ਼ਾ,